Good morning ਜੀ ਸਾਰਿਆਂ ਨੂੰ and welcome to the Forex Training ਜਿਨ੍ਹਾਂ ਨੇ basically ਇਹ ਟ੍ਰੇਨਿੰਗ ਉਹਨਾਂ ਲਈ ਹੈ ਜਿਨ੍ਹਾਂ ਨੂੰ ਨਹੀਂ ਪਤਾ ਕੁਝ ਵੀ Forex ਬਾਰੇ ਤਾਂ they want to know more, they eager to know more um, what Forex is ਤੇ Forex ਜਿੱਦਾਂ ਸੋ Forex ਕਿੱਦਾਂ ਕਰੀਦੀ ਆ ਕਿੱਦਾਂ ਟ੍ਰੇਡਿੰਗ ਕਰੀਦੀ ਆ ਸੋ ਬਹੁਤ ਸਾਰੇ ਲੋਕਾਂ ਦੇ ਕੁਐਸਚਨ ਹੁੰਦੇ ਆ ਸੋ this is the day we will cover everything ਆਪਾਂ ਸਾਰਾ ਕੁਝ ਕਵਰ ਕਰਾਂਗੇ ਅੱਜ ਜੋ ਵੀ ਅਸੀਂ ਕਰਨਾ ਆ ਸੋ ਐਟ ਐਨੀ ਮੂਮੈਂਟ ਕਿਸੇ ਨੂੰ ਆਵਾਜ਼ ਨਾ ਸੁਣਦੀ ਹੋਵੇ ਜਾਂ ਵੀਡੀਓ ਨਾ ਆਉਂਦੀ ਹੋਵੇ ਪਲੀਜ਼ ਡੂ ਚੈਟ ਤੁਸੀਂ ਚੈਟ ਤੇ ਮੈਸੇਜ ਕਰ ਸਕਦੇ ਆ ਸੋ ਆਈ ਕੈਨ ਹੈਵ ਅ ਲੁੱਕ ਇਨਟੂ ਇਟ ਐਸ ਵੈਲ so let's move towards ਆਪਣੀ first slide. So welcome to Dhanda the Great Academy and ਇਹ ਅਕੈਡਮੀ ਮੈਂ ਬਣਾਈ ਆ ਲੋਕਾਂ ਦੀ ਹੈਲਪ ਕਰਨ ਦੇ ਲਈ ਜਿਹਨਾਂ ਲੋਕਾਂ ਨੂੰ ਨਹੀਂ ਪਤਾ ਇਨਵੈਸਟਿੰਗ ਬਾਰੇ ਜਿਹੜੇ ਲੋਕੀ ਜਾਣਨਾ ਚਾਹੁੰਦੇ ਆ ਮੋਰ ਅਬਾਊਟ ਇਨਵੈਸਟਿੰਗ ਸੋ ਤਾਂ ਕਿ ਬਾਕੀ ਸਾਰਿਆਂ ਦੀ ਹੈਲਪ ਹੋ ਸਕੇ ਬਾਕੀ ਸਾਰੇ ਵੀ ਲਰਨ ਕਰ ਸਕਣ ਕਿ ਇਹ ਇਨਵੈਸਟਿੰਗ ਹੁੰਦੀ ਕੀ ਆ ਕਿੱਦਾਂ ਅਸੀਂ ਇਸ ਵਰਲਡ ਦੇ ਵਿੱਚ ਐਂਟਰ ਕਰ ਸਕਦੇ ਆ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਇਸ ਦੁਨੀਆ ਦੇ ਵਿੱਚ ਧਿਆਨ ਨਾਲ ਕਰਨੀਆਂ ਪੈਂਦੀਆਂ ਕੀ ਦੇਖਣਾ ਪੈਂਦਾ ਕੀ ਸਿੱਖਣਾ ਪੈਂਦਾ ਸੋ ਇਹ ਸਿਰਫ ਜਸਟ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕਾਂ ਨੂੰ ਨਹੀਂ ਕੁਝ ਪਤਾ ਮਾਰਕੀਟ ਦੇ ਵਿੱਚ ਤਾਂ ਕਿ ਉਹ ਰੋਂਗ ਹੱਥਾਂ 'ਚ ਨਾ ਪੈ ਜਾਣ ਤਾਂ ਕਿ ਦੇयर ਇਜ਼ ਅ ਲੋਟ ਆਫ ਫਰਾਡ ਹੈਪਨ ਬਹੁਤ ਸਾਰਾ ਫਰਾਡ ਹੁੰਦਾ ਆ ਇਸ ਮਾਰਕੀਟ ਦੇ ਵਿੱਚ ਸੋ ਇਸ ਕਰਕੇ ਉਸ ਫਰਾਡ ਤੋਂ ਸੇਵ ਕਰਨ ਦੇ ਲਈ ਆਮ ਟਰਾਈਂਗ ਮਾਈ ਬੈਸਟ ਜਿੰਨਾ ਵੀ ਮੇਰੇ ਤੋਂ ਬਣ ਸਕਦਾ ਹੈ ਜਿੰਨਾ ਵੀ ਮੇਰੇ ਤੋਂ ਟਾਈਮ ਡੈਡੀਕੇਟ ਹੋ ਸਕਦਾ ਇਸ ਮਾਮਲੇ ਦੇ ਵਿੱਚ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ I can teach people. It is designed to order try to help novice trader ਠੀਕ ਹੈ ਸੋ ਤਾਂ ਕਿ ਉਹ ਜਿਹੜੇ necessary skills ਜਾਂ knowledge ਉਹਨਾਂ ਨੂੰ ਚਾਹੀਦੀ ਹੈ as a successful trader ਉਹ ਹਾਸਲ ਕਰ ਸਕਣ I strongly suggest that you only start actually trading forex once you gain the appropriate knowledge ਬਹੁਤ ਸਾਰੇ ਲੋਕੀ ਬਹੁਤ ਕੁਇਕਲੀ forex ਦੇ ਵਿੱਚ ਛਾਲ ਮਾਰ ਦਿੰਦੇ ਆ ਕਿ ਹਾਂ ਬਸ ਸਾਨੂੰ ਪਤਾ ਲੱਗ ਗਿਆ ਜਾਂ ਸਾਨੂੰ ਕਿਸੇ ਨੇ ਸਿਗਨਲ ਦੇ ਦੇਣੇ ਆ ਜਾਂ ਅਸੀਂ ਇੱਕ ਦੋ ਦਿਨ ਪ੍ਰੈਕਟਿਸ ਕਰ ਲਈ ਆ ਤਾਂ ਅਸੀਂ ਦੱਸ ਇਟ ਅਸੀਂ ਹੁਣ ਪੈਸੇ ਪਾ ਕੇ ਆਪਣੀ ਟ੍ਰੇਡਿੰਗ ਕਰ ਸਕਦੇ ਆ ਇਟ ਡਸਨਟ ਵਰਕ ਲਾਈਕ ਦੈਟ ਇਹਦੇ ਲਈ ਬਹੁਤ ਸਾਨੂੰ ਡੈਡੀਕੇਸ਼ਨ ਦੇ ਨਾਲ ਲਰਨ ਕਰਨੀਆਂ ਪੈਣੀਆਂ ਚੀਜ਼ਾਂ ਬਹੁਤ ਸਾਰਾ ਮਾਰਕੀਟ ਦੇ ਵਿੱਚ ਮਟੀਰੀਅਲ ਜਿਹੜਾ ਸਾਨੂੰ ਦੇਖਣਾ ਪੈਂਦਾ ਐਵਰੀਡੇ ਨਿਊਜ਼ ਦੇਖਣੀ ਪੈਂਦੀ ਆ ਇਵੈਂਟਸ ਦੇਖਣੇ ਪੈਂਦੇ ਆ ਟੈਕਨੀਕਲਸ ਲਰਨੇ ਪੈਂਦੇ ਆ ਬਹੁਤ ਕੁਛ ਹੈ ਜਿਹੜਾ ਮੈਂ ਤੁਹਾਨੂੰ ਅੱਜ ਜਿਹੜੇ ਬੇਸਿਕਸ ਆ ਜਿਹੜੇ ਬੇਸਿਕ ਰੂਲ ਆ ਟ੍ਰੇਡਿੰਗ ਦੇ ਕਿਹੜੀ ਨੌਲੇਜ ਤੁਹਾਨੂੰ ਚਾਹੀਦੀ ਆ ਟ੍ਰੇਡਿੰਗ ਦੇ ਵਿੱਚ ਐਜ਼ ਅ ਸਕਸੈਸਫੁਲ ਟ੍ਰੇਡਰ ਸੋ ਆਈ ਵਿਲ ਟਰਾਈ ਟੂ ਗਿਵ ਯੂ ਗਾਈਜ਼ ਹੈਂਡਸ ਔਨ experience with that. To become a profitable trader, you need to get educated, well practiced. Although it is relatively easy to start, there are significant risks involved. ਇਹਦੇ ਚ risk ਬਹੁਤ ਜ਼ਿਆਦਾ ਹੈ ਕਿਉਂਕਿ ਆਪਾਂ when it's in this business, money is your product. ਕਿਉਂਕਿ ਜਦੋਂ ਪੈਸਾ ਪ੍ਰੋਡਕਟ ਹੋਵੇ ਤੇ ਬਹੁਤ ਸਾਰੀ ਦੁਨੀਆ ਹੀ ਪੈਸੇ ਨੂੰ ਪਿਆਰ ਕਰਦੀ ਆ ਬਿਕੋਜ਼ ਵਿਦਆਊਟ ਮਨੀ ਯੂ ਕਾਂਟ ਇਵਨ ਸਰਵਾਈਵ ਅ ਡੇ ਹੇਅਰ ਇਨ ਦਿਸ ਵਰਲਡ ਸੋ ਇਸ ਕਰਕੇ ਇਹ ਬਹੁਤ ਇੰਪੋਰਟੈਂਟ ਆ ਵੈਨ ਯੂ ਟ੍ਰੀਟ ਮਨੀ ਐਜ਼ ਅ ਪ੍ਰੋਡਕਟ ਨਾਟ ਐਜ਼ ਅ ਸਮਥਿੰਗ ਯੂ ਲਵ ਇਹ ਬਹੁਤ ਇੰਪੋਰਟੈਂਟ ਸੋ ਇਹਦੇ ਨਾਲ ਰਿਸਕ ਇਨਵੋਲਵ ਹੁੰਦੇ ਆ ਪੈਸਾ ਤੁਸੀਂ ਗਵਾ ਸਕਦੇ ਆ ਬਿਕੋਜ਼ ਯੂ ਬਿਕਮ ਮੋਰ ਫੀਅਰਫੁਲ ਤੁਹਾਡੇ ਚ ਫੀਅਰ ਫੈਕਟਰ ਆ ਜਾਂਦਾ ਆ ਤੁਹਾਨੂੰ ਤੁਸੀਂ ਗ੍ਰੀਡੀ ਹੋ ਜਾਂਦੇ ਆ ਸੋ ਦੇਰ ਇਜ਼ ਲੋਡਸ ਆਫ ਥਿੰਗਸ ਯੂ ਕੈਨ ਡੂ with this matter. So ਅੱਜ ਆਪਾਂ ਗੱਲ ਕਰਾਂਗੇ ਫੋਰੈਕਸ ਹੁੰਦੀ ਕੀ ਆ ਪਹਿਲਾਂ
So we start with the forex ਹੁੰਦੀ ਕੀ ਆ। ਸੋ ਫੋਰੈਕਸ ਇਹਨੂੰ ਬੇਸਿਕਲੀ ਆਪਾਂ ਬਹੁਤ ਸਾਰੇ ਡਿਫਰੈਂਟ ਨਾਮਸ ਦੇ ਨਾਲ ਜਾਣਦੇ ਆ। ਐਫਐਕਸ ਟ੍ਰੇਡਿੰਗ ਵੀ ਸਾਦੇ ਆ, ਸਪੌਟ ਟ੍ਰੇਡਿੰਗ ਵੀ ਸਾਦੇ ਆ, ਆਪਾਂ ਇਹਨੂੰ ਫੋਰਨ ਐਕਸਚੇਂਜ ਟ੍ਰੇਡਿੰਗ, ਫੋਰੈਕਸ ਟ੍ਰੇਡਿੰਗ। ਬੇਸਿਕਲੀ ਇਹ ਬਹੁਤ ਕਨਸਟੈਂਟਲੀ ਐਕਸਚੇਂਜ ਤੇ ਜਦ ਇਹ ਜਿਹੜੀ ਐਕਸਚੇਂਜ ਹੁੰਦੀ ਆ ਜਿਹਦੇ ਤੇ ਅਸੀਂ ਫੋਰੈਕਸ ਟ੍ਰੇਡ ਕਰਦੇ ਆ, ਇਹ ਬੇਸਿਕਲੀ ਕਨਸਟੈਂਟਲੀ ਇੱਕ ਐਕਸਚੇਂਜ ਤੋਂ ਦੂਜੀ ਐਕਸਚੇਂਜ ਦੇ ਵਿੱਚ ਸ਼ਿਫਟ ਹੁੰਦੀ ਆ। ਸੋ ਇਸੇ ਕਰਕੇ ਜਿਹੜੀ ਐਕਸਚੇਂਜ ਆ ਹਮੇਸ਼ਾ ਔਨ ਰਹਿੰਦੀ ਆ। 5 ਦਿਨ 24 ਘੰਟੇ। ਸੋ ਉਹ 24 ਘੰਟਿਆਂ ਦੇ ਵਿੱਚੋਂ ਤੇ 5 ਦਿਨਾਂ ਦੇ ਵਿੱਚ ਇਹ ਸਿਰਫ ਉਸੇ ਟਾਈਮ ਆਫ ਹੁੰਦੀ ਹੈ ਜਿਹੜੇ ਟਾਈਮ ਤੇ ਦੁਨੀਆ ਦੇ ਵਿੱਚ ਕੋਈ ਐਕਸਚੇਂਜ ਨਹੀਂ ਖੁੱਲੀ ਹੁੰਦੀ। ਜਦੋਂ ਵੀ ਦੁਨੀਆ ਦੀਆਂ ਜਦੋਂ ਹੁਣ ਮੰਨ ਲਓ ਆਸਟ੍ਰੇਲੀਆ ਦੇ ਵਿੱਚ ਦਿਨ ਚੜਿਆ ਆ, ਆਸਟ੍ਰੇਲੀਆ ਤੋਂ ਇਹ ਪਾਸ ਹੋ ਕੇ ਚਾਈਨਾ ਚਲ ਜਾਣੀ ਹੈ, ਚਾਈਨਾ ਤੋਂ ਇੰਡੀਆ, ਇੰਡੀਆ ਤੋਂ ਅਰੇਬੀਅਨ ਵਰਲਡ, ਅਰੇਬੀਅਨ ਤੋਂ ਯੂਰਪ, ਯੂਰਪ ਤੋਂ ਅਮਰੀਕਾ। ਸੋ ਪਰ ਜਦੋਂ ਐਕਸਚੇਂਜਾਂ ਸਾਰੀਆਂ ਕੰਟਰੀਆਂ ਨੇ ਖੋਲ੍ਹਦੀਆਂ ਆ, ਕਈ ਵਾਰ ਉਹਦੇ ਚ ਛੋਟਾ ਜਿਹਾ ਗੈਪ ਹੁੰਦਾ ਆ, ਅੱਧੇ ਘੰਟੇ ਦਾ, 40 ਮਿੰਟ ਦਾ, ਘੰਟੇ ਦਾ, ਉਹੀ ਟਾਈਮ ਸਿਰਫ ਇਹ ਬੰਦ ਹੁੰਦੀ ਆ। ਅਦਰਵਾਈਜ਼ 5 ਦਿਨ 24 ਘੰਟੇ ਐਕਸਚੇਂਜ ਜਿਹੜੀ ਆ ਹਮੇਸ਼ਾ ਖੁੱਲੀ ਰਹਿੰਦੀ ਆ। ਸੋ ਇਹਦੇ ਚ ਨੋਰਮਲੀ ਜਿਹੜੀ ਫੋਰੈਕਸ ਮਾਰਕੀਟ, ਇਹਦੇ ਚ ਰੋਜ਼ $6.6 ਟ੍ਰਿਲੀਅਨ ਤੋਂ ਵੀ ਜ਼ਿਆਦਾ ਦਾ ਬਿਜ਼ਨਸ ਹੁੰਦਾ ਆ। $6.6 ਟ੍ਰਿਲੀਅਨ ਕਹਿਣ ਦੀ ਗੱਲ ਆ, ਪਰ ਇਹ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਪੈਸਾ ਇਹਦੇ ਵਿੱਚ ਮੂਵ ਹੁੰਦਾ ਆ ਐਵਰੀ ਡੇ। ਸੋ ਇਸ ਕਰਕੇ ਜੇ ਆਪਾਂ ਥੋੜਾ ਜਿਹਾ ਚੰਕ ਲੈ ਵੀ ਲੈਂਦੇ ਆ, ਆਪਾਂ $10, $100, $1000 ਕੱਢ ਵੀ ਲੈਂਦੇ ਆ, $5000 ਕੱਢ ਵੀ ਲੈਂਦੇ ਆ, ਇਟ ਡਜ਼ਨਟ ਅਫੈਕਟ ਦ ਮਾਰਕੀਟ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਲੋਕੀ ਰੋਜ਼ ਆਉਂਦੇ ਆ ਜਿਹੜੇ ਬਿਨਾਂ ਸਿੱਖੇ ਆਉਂਦੇ ਆ। ਬਹੁਤ ਇਹਦੇ ਚ ਇੱਕ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਹੈ ਇਹ ਆ ਕਿ ਇਹਦੇ ਚ 90% ਲੋਕੀ ਜਿਹੜੇ ਆ ਪੈਸਾ ਲੂਜ਼ ਕਰਦੇ ਆ ਇਸ ਮਾਰਕੀਟ ਦੇ ਵਿੱਚ। ਸੋ ਇਹ ਦੇਖੋ ਕਿ ਹੁਣ ਜੇ ਤੁਸੀਂ ਸਿੱਖਣ ਲੱਗੇ ਆ ਤੇ ਤੁਹਾਡਾ ਆਈਡੀਆ ਆ ਕਿ ਤੁਸੀਂ ਇਸ ਮਾਰਕੀਟ ਦੇ ਵਿੱਚ ਆਪਣਾ ਬਿਜ਼ਨਸ ਵਾਂਗੂ ਇਹਨੂੰ ਜੁਆਇਨ ਕਰਨਾ ਆ, ਤਾਂ ਇਹ ਸੋਚ ਕੇ ਆਇਓ ਕਿ ਇਹਦੇ ਚ 90% ਲੋਕੀ ਜਿਹੜੇ ਆ ਉਹ ਪੈਸਾ ਨਹੀਂ ਬਣਾਉਂਦੇ, ਉਹ ਐਕਚੁਅਲੀ ਜਿੰਨਾ ਪੈਸਾ ਮਾਰਕੀਟ ਦੇ ਵਿੱਚ ਲੈ ਕੇ ਆਉਂਦੇ ਆ ਉਹ ਲੂਜ਼ ਕਰਕੇ ਜਾਂਦੇ ਆ। ਸਾਰਿਆਂ ਨਾਲੋਂ ਵੱਡਾ ਰੀਜ਼ਨ ਇਹੀ ਹੈ, ਦੇ ਡੋਂਟ ਲਰਨ। ਉਹ ਲਰਨ ਕਰਕੇ ਨਹੀਂ ਆਉਂਦੇ, ਉਹ ਪੈਸੇ ਦੀ ਗਰੀਡ ਕਰਕੇ ਆਉਂਦੇ ਆ। ਤੋ ਇਹ ਬਹੁਤ ਇੰਪੋਰਟੈਂਟ ਚੀਜ਼ ਆ ਜਿਹੜੀ ਤੁਹਾਨੂੰ ਦਿਮਾਗ ਦੇ ਵਿੱਚ ਘਰ ਕਰ ਜਾਣੀ ਚਾਹੀਦੀ ਹੈ ਕਿ ਇਸ ਮਾਰਕੀਟ ਵਿੱਚ ਉਦੋਂ ਹੀ ਆਇਓ ਜਦੋਂ ਤੁਹਾਨੂੰ ਲੱਗਦਾ ਕਿ ਤੁਸੀਂ ਜਿਹੜੇ ਦੁਨੀਆ ਦੇ ਟੌਪ 10% ਲੋਕੀ ਆ ਉਹਨਾਂ ਦੇ ਵਿੱਚੋਂ ਆ, ਜਾਂ ਤੁਸੀਂ ਉਹਨਾਂ ਵਰਗੇ ਬਣ ਸਕਦੇ ਆ ਜਿਹੜੇ ਲੋਕੀ ਇਸ ਮਾਰਕੀਟ ਦੇ ਵਿੱਚ ਪੈਸਾ ਕਮਾਉਂਦੇ ਆ। ਹੋਰ ਫਾਈਨੈਂਸ਼ੀਅਲ ਮਾਰਕੀਟਾਂ ਵਾਂਗੂ ਇਹਦੇ ਚ ਸੈਂਟਰਲ ਲੋਕੇਸ਼ਨ ਨਹੀਂ ਹੁੰਦੀ, ਜਿੱਦਾਂ ਬਾਕੀ ਆਪਾਂ ਹੁਣ ਲੰਡਨ ਸਟਾਕ ਐਕਸਚੇਂਜ ਹੋ ਗਈ, ਨਿਊਯਾਰਕ ਸਟਾਕ ਐਕਸਚੇਂਜ ਹੋ ਗਈ, ਕੋਈ ਵੀ ਮਾਰਕੀਟ ਹੈ ਉਹਨਾਂ ਦੀਆਂ ਸੈਂਟਰਲ ਲੋਕੇਸ਼ਨ ਹੁੰਦੇ, ਉਹਨਾਂ ਦੇ ਹੈੱਡ ਆਫਿਸ ਹੁੰਦੇ ਆ। ਫੋਰੈਕਸ ਮਾਰਕੀਟ ਇਦਾਂ ਦੀ, ਇਹਨਾਂ ਦਾ ਕੋਈ ਹੈੱਡ ਆਫਿਸ ਨਹੀਂ, ਇਹਨਾਂ ਦੀ ਕੋਈ ਸੈਂਟਰਲ ਲੋਕੇਸ਼ਨ ਨਹੀਂ। ਇਹ ਸਾਰੀਆਂ ਜਿੰਨੀਆਂ ਮਾਰਕੀਟਾਂ ਆ ਦੁਨੀਆ ਦੀਆਂ, ਇਹ ਉਹਨਾਂ ਦੇ ਵਿੱਚ ਘੁੰਮਦੀ ਆ। ਇਟਸ ਜਸਟ ਨੋਨ ਸਟਾਪ, ਇਟ ਕਨਸਟੈਂਟਲੀ ਜੰਪਿੰਗ ਬਿਟਵੀਨ ਦ ਐਕਸਚੇਂਜਸ। ਫੋਰੈਕਸ ਮਾਰਕੀਟ ਜਿਹੜੀ ਆ ਓਬਵੀਅਸਲੀ ਇਹ ਬੈਂਕਾਂ ਦਾ ਨੈਟਵਰਕ ਆ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਕਨੈਕਟ ਹੋਏ ਹੁੰਦੇ ਆ ਤੇ ਬ੍ਰੋਕਰ ਜਿਹੜੇ ਆ ਸਾਨੂੰ ਜਿਹੜੀ ਇਹਦੀ ਕਨੈਕਟੀਵਿਟੀ ਪ੍ਰੋਵਾਈਡ ਕਰਦੇ ਆ। ਸੋ ਆਪਾਂ ਜਦੋਂ ਵੀ ਫੋਰੈਕਸ ਮਾਰਕੀਟ ਦੇ ਵਿੱਚ ਜਾਂਦੇ ਆ, ਉਹ ਜਿਹੜੀ ਬ੍ਰੋਕਰ ਹੁੰਦੇ ਆ, ਕਿਉਂਕਿ ਆਪਾਂ ਨੂੰ ਬ੍ਰੋਕਰ ਦਾ ਅਕਾਊਂਟ ਚਾਹੀਦਾ ਹੁੰਦਾ ਹਮੇਸ਼ਾ, ਤੇ ਜਿਹੜਾ ਬ੍ਰੋਕਰ ਆ ਉਹ ਸਾਨੂੰ ਕਨੈਕਟੀਵਿਟੀ ਪ੍ਰੋਵਾਈਡ ਕਰਦਾ ਆ, ਅਸੀਂ ਕਿੱਦਾਂ ਬੈਂਕਾਂ ਦੇ ਨੈਟਵਰਕ ਤੇ ਜਿਹੜੇ ਵੱਡੇ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਆ ਇਹਨਾਂ ਦੇ ਨੈਟਵਰਕਸ ਦੇ ਨਾਲ ਕਨੈਕਟ ਹੋਣਾ ਆ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਬਣ ਜਾਂਦਾ ਹੈ ਇਹਦਾ ਮੇਨ ਜਰੀਆ ਵੀ ਇਹੀ ਆ। ਇਹ ਤਾਂ ਹੀ ਰਿਟੇਲ ਟ੍ਰੇਡਰਸ ਨੂੰ ਇਹਦਾ ਐਕਸੈਸ ਦਿੱਤਾ ਗਿਆ ਆ, ਤਾਂ ਕਿ ਲੋਕੀ ਐਕਚੁਅਲੀ ਆਉਣ ਇਹਦੇ ਵਿੱਚ ਨਾਟ ਟੂ ਮੇਕ ਮਨੀ ਬਟ ਟੂ ਲੂਜ਼ ਮਨੀ, ਬਟ ਟੂ ਪੰਪ ਮੋਰ ਮਨੀ। ਇਸ ਇਸ ਮਾਰਕੀਟ ਦੇ ਵਿੱਚ ਜ਼ਿਆਦਾ ਪੈਸਾ ਪੰਪ ਹੋਵੇ, ਕਿਉਂਕਿ ਰਿਟੇਲ ਟ੍ਰੇਡਰਸ ਜਿਹੜੇ ਆ ਉਹ ਇਸ ਗਰੀਡ ਨਾਲ ਆਉਣਗੇ, ਤਾਂ ਉਹ ਗਰੀਡ ਦੇ ਨਾਲ ਉਹ ਮਾਰਕੀਟ ਨੂੰ ਇੰਨੀ ਜ਼ਿਆਦਾ ਅੰਡਰਸਟੈਂਡ ਨਹੀਂ ਕਰਦੇ, ਉਹਨਾਂ ਦੇ ਕੋਲ ਇੰਨੀ ਐਜੂਕੇਸ਼ਨ ਨਹੀਂ ਹੁੰਦੀ, ਇੰਨੀ ਅੰਡਰਸਟੈਂਡਿੰਗ ਨਹੀਂ ਹੁੰਦੀ। ਇਸ ਕਰਕੇ ਬਹੁਤ ਸਾਰੇ ਲੋਕੀ ਹਮੇਸ਼ਾ ਪੈਸਾ ਲੂਜ਼ ਕਰਕੇ ਜਾਂਦੇ ਆ। ਸੋ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 24 ਘੰਟੇ ਚੱਲਦੀ ਹੈ ਟ੍ਰੇਡ, 5 ਦਿਨ ਮੰਡੇ ਤੋਂ ਲੈ ਕੇ ਫਰਾਈਡੇ ਤੱਕ, ਡਿਪੈਂਡ ਕਰਦਾ ਕਿ ਕਿੱਥੇ ਮੰਡੇ ਆ ਦੁਨੀਆ ਦੇ ਵਿੱਚ ਤੇ ਕਿੱਥੇ ਫਰਾਈਡੇ ਆ ਦੁਨੀਆ ਦੇ ਵਿੱਚ। ਸੋ ਇਸ ਕਰਕੇ ਹਮੇਸ਼ਾ ਇਹ ਇੰਪੋਰਟੈਂਟ ਆ, ਤੁਸੀਂ ਫੋਰੈਕਸ ਦਾ ਟਾਈਮ ਐਪ ਆਪਣੇ ਫੋਨ ਦੇ ਉੱਤੇ ਡਾਊਨਲੋਡ ਕਰ ਸਕਦੇ ਆ, ਜੇ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਹੁਣ ਕਿਹੜੀ ਐਕਸਚੇਂਜ ਖੁੱਲੀ ਹੋਈ ਹੈ ਤੇ ਮਾਰਕੀਟ ਸਾਡੀ ਚੱਲਦੀ ਹੈ ਜਾਂ ਨਹੀਂ ਚੱਲਦੀ। ਸੋ ਨੋਰਮਲੀ ਟ੍ਰੈਡੀਸ਼ਨਲੀ ਜਿਹੜੀ ਆ ਫੋਰੈਕਸ ਆ ਇਹ ਸਿਰਫ ਬੈਂਕਾਂ ਦੇ ਲਈ ਹੁੰਦੀ ਸੀ। ਤੁਹਾਨੂੰ ਯਾਦ ਹੋਣਾ ਕਿ ਜਦੋਂ ਪਹਿਲੇ ਟਾਈਮਾਂ ਦੇ ਉੱਤੇ ਲੋਕੀ ਬਾਹਰ ਜਾਂਦੇ ਹੁੰਦੇ ਸੀ ਹੋਰਾਂ ਕੰਟਰੀਆਂ ਦੇ ਵਿੱਚ, ਇੰਡੀਆ ਤੋਂ, ਪਾਕਿਸਤਾਨ ਤੋਂ, ਜਾਂ ਹੋਰਾਂ ਕਿਹੜੀ ਕਿਸੇ ਵੀ ਕੰਟਰੀ ਤੋਂ ਤੁਸੀਂ ਦੂਜੀ ਕੰਟਰੀ ਦੇ ਵਿੱਚ ਟਰੈਵਲ ਕਰਦੇ ਹੁੰਦੇ ਸੀ, ਤਾਂ ਤੁਹਾਨੂੰ ਐਕਸਚੇਂਜ ਰੇਟ ਮਿਲਦਾ ਹੁੰਦਾ ਸੀਗਾ। ਤੁਸੀਂ ਜਾਣਾ ਉਸ ਕੰਟਰੀ ਦੀ, ਉੱਥੇ ਕਰੰਸੀ ਯੂਜ਼ ਕਰਨੀ ਆ, ਤੇ ਕਰੰਸੀ ਯੂਜ਼ ਕਰਨ ਦੇ ਲਈ ਤੁਹਾਨੂੰ ਉੱਥੋਂ ਐਕਸਚੇਂਜ ਰੇਟ ਜਿਹੜਾ ਆ ਉਹ ਲੈਣਾ ਪੈਂਦਾ ਸੀਗਾ। ਸੋ ਇਹ ਉਹੀ ਐਕਸਚੇਂਜ ਰੇਟ ਆ ਜਿਹੜਾ ਐਕਚੁਅਲੀ ਇਟ ਟਰਨਸ ਇਨਟੂ ਰਿਟੇਲ ਸੈਕਟਰ, ਜਿਹੜਾ ਟਰਨਸ ਇਨਟੂ ਫੋਰੈਕਸ ਮਾਰਕੀਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਫੋਰੈਕਸ ਐਕਸਚੇਂਜ। ਠੀਕ ਹੈ। ਸੋ ਇਹ ਉਹ ਪਹਿਲਾਂ ਤਾਂ ਕਮਰਸ਼ੀਅਲ ਹੁੰਦਾ ਸੀਗਾ ਕਿ ਬੈਂਕਾਂ ਤੋਂ ਬੈਂਕਾਂ, ਜਿੱਦਾਂ ਇੱਕ ਕੰਟਰੀ ਤੋਂ ਕੋਈ ਇੰਪੋਰਟ ਐਕਸਪੋਰਟ ਕਰਨਾ, ਬਿਜ਼ਨਸ ਕਰਨਾ, ਲੋਕਾਂ ਨੇ ਉਹ ਬੇਸਿਕਲੀ ਜਸਟ ਟੂ ਬਿਜ਼ਨਸਿਸ। ਪਰ 1971 ਤੋਂ ਬਾਅਦ ਇਹਨੂੰ ਐਕਚੁਅਲੀ
ਫ੍ਰੀਲੀ ਫਲੋਟ ਕਰ ਦਿੱਤਾ ਗਿਆ ਮਾਰਕੀਟ ਦੇ ਵਿੱਚ, ਤਾਂ ਕਿ ਲੋਕੀ ਜਿਹੜੇ ਆ ਇਹਦੀ ਐਡਵਾਂਟੇਜ ਲੈ ਸਕਣ। ਅੱਜ ਹੁਣ ਜੇ ਆਪਾਂ ਗੱਲ ਕਰੀਏ, ਹੁਣ ਜਿੰਨੇ ਵੀ ਇੰਪੋਰਟਰ ਐਕਸਪੋਰਟਰ ਆ, ਜਾਂ ਕੋਈ ਪੋਰਟਫੋਲੀਓ ਮੈਨੇਜਰ ਹੁੰਦੇ ਆ, ਜਾਂ ਮਲਟੀਨੈਸ਼ਨਲ ਕਾਰਪੋਰੇਸ਼ਨਸ ਹੁੰਦੀਆਂ ਆ, ਡੇ ਟ੍ਰੇਡਰ ਆ, ਲੌਂਗ ਟਰਮ ਹੋਲਡਰ ਆ, ਹੈਜ ਫੰਡ ਯੂਜ਼ਰਸ ਆ, ਉਹ ਸਾਰੇ ਹੀ ਇਸ ਮਾਰਕੀਟ ਨੂੰ ਯੂਜ਼ ਕਰਦੇ ਆ। ਪਰ ਇੱਕ ਜਿਹੜੀ ਇਹਦੇ 'ਚ ਚੀਜ਼ ਹੁੰਦੀ ਆ ਮਾਰਕੀਟ ਦੇ ਵਿੱਚ, ਉਹ ਇਹ ਆ ਕਿ ਜਿਹੜੇ 90% ਇਹਦੇ ਵਿੱਚ ਰੋਜ਼ ਦੇ ਟ੍ਰੇਡ ਹੁੰਦੇ ਆ ਨਾ, ਉਹ ਇੱਕ ਸਪੈਕੂਲੇਟਿਵ ਹੁੰਦੇ ਆ, ਮਤਲਬ ਅੰਦਾਜ਼ੇ ਨਾਲ ਗੈਸ ਕਰਕੇ ਲੋਕੀ ਟ੍ਰੇਡਿੰਗ ਕਰਦੇ ਆ। ਨੋਟ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਕਿ 골ਡ ਉੱਪਰ ਜਾਣਾ, 골ਡ ਥੱਲੇ ਜਾਣਾ, ਆਹ ਕਰੰਸੀ ਸਟਰੋਂਗ ਹੋਣੀ, ਆਹ ਕਰੰਸੀ ਵੀਕ ਹੋਣੀ ਆ। ਸਿਰਫ 90% ਟ੍ਰੇਡ ਜਿਹੜੇ ਉਹ ਅੰਦਾਜ਼ੇ ਨਾਲ ਕੀਤੇ ਜਾਂਦੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਐਜੂਕੇਸ਼ਨ ਨਹੀਂ ਹੁੰਦੀ ਐਕਚੁਅਲੀ ਇਹਨਾਂ ਨੂੰ ਕਿਹੜੀ ਚੀਜ਼ ਹੈ ਜਿਹੜੀ ਇਫੈਕਟ ਕਰਦੀ ਹੈ। ਸੋ ਅੱਜ ਮੈਂ ਤੁਹਾਨੂੰ ਇਹ ਚੀਜ਼ ਸਿਖਾਊਂਗਾ, ਉਹ ਟੌਪ ਜਿਹੜੇ 10% ਲੋਕਾਂ ਦੇ ਵਿੱਚ ਹੈ, ਕਿੱਦਾਂ ਜਾਣਾ ਆ, ਉਹ ਲੋਕੀ ਕਿੱਦਾਂ ਸੋਚਦੇ ਆ, ਕੀ ਉਹਨਾਂ ਨੂੰ ਪਤਾ ਆ ਜਿਹੜਾ ਆਮ ਰਿਟੇਲਰ ਨੂੰ ਨਹੀਂ ਪਤਾ ਹੁੰਦਾ, ਜਿਹਦੇ ਲਈ ਆਮ ਰਿਟੇਲਰ ਕਦੀ ਆਪਣੀ ਐਫਰਟ ਵੀ ਨਹੀਂ ਪਾਉਂਦਾ। ਕਿਉਂਕਿ ਮੋਸਟਲੀ ਛੋਟੇ ਰਿਟੇਲਰ ਜਿਹੜੇ ਆ, ਉਹ ਟਾਈਮ ਦੇ ਵਿੱਚ ਐਫਰਟ ਨਹੀਂ ਪਾਉਂਦੇ, ਤੇ ਟਾਈਮ ਹੀ ਇਸ ਮਾਰਕੀਟ ਦੇ ਲਈ ਸਾਰਿਆਂ ਨਾਲੋਂ ਜ਼ਰੂਰੀ ਹੈ। ਅਸੀਂ ਸਾਰੇ ਇਹ ਸੋਚ ਕੇ ਪਰੇ ਹੋਏ ਨੇ, ਲੈ ਇਹਨੂੰ ਹਫਤਾ ਲੱਗਣਾ ਲਰਨ ਕਰਨ ਨੂੰ, 2 ਮਹੀਨੇ ਲੱਗਣੇ, 5 ਮਹੀਨੇ ਲੱਗਣੇ, 6 ਮਹੀਨੇ ਲੱਗਣੇ ਲਰਨ ਕਰਨ ਨੂੰ। ਇਫ ਯੂ ਡੋਂਟ ਲਰਨ ਇਟ, ਤੁਹਾਡਾ ਟਾਈਮ ਤਾਂ ਲੰਘੀ ਜਾਣਾ ਐਨੀਵੇ। ਟਾਈਮ ਇਜ਼ ਕੰਪਲੀਟਲੀ ਅ ਮਿਥ, ਕਿਉਂਕਿ ਇਹਦਾ ਕਿਸੇ ਨੇ ਕੋਈ ਸਟਾਪ ਨਹੀਂ ਕਰ ਸਕਦਾ ਇਹਨੂੰ, ਚਾਹੇ ਤੁਹਾਡੀਆਂ ਘੜੀਆਂ ਤੇ ਆ, ਚਾਹੇ ਕਿਤੇ ਵੀ ਆ ਦੁਨੀਆ ਦੇ ਵਿੱਚ, ਇਹ ਟਾਈਮ ਨੂੰ ਕੋਈ ਨਹੀਂ ਸਟਾਪ ਕਰ ਸਕਦਾ। ਤੁਸੀਂ 올ਡ ਹੋਈ ਜਾਣਾ, ਗਰੋ ਹੋਈ ਜਾਣਾ ਆ, ਇਹਦੇ देयर इज नो ਸਟਾਪੇਜ। ਸੋ ਜੇ ਤੁਸੀਂ ਇਹ ਸੋਚ ਕੇ ਕਿਸੇ ਚੀਜ਼ ਨੂੰ ਲਰਨ ਕਰਨੋਂ ਹਟ ਜਾਓਗੇ ਕਿ ਇਹਨੂੰ ਟਾਈਮ ਲੱਗਣਾ ਆ, ਆਲਵੇਸ ਰਿਮੈਂਬਰ, ਕੋਈ ਡਾਕਟਰ ਆ ਉਹਨੂੰ 5 ਸਾਲ ਲੱਗਦੇ ਆ, ਕੋਈ ਅਕਾਊਂਟੈਂਟ ਆ ਉਹਨੂੰ 4 ਸਾਲ ਲੱਗਦੇ ਆ। ਸੋ ਡਿਫਰੈਂਟ ਡਿਫਰੈਂਟ ਪ੍ਰੋਫੈਸ਼ਨ ਦੇ ਵਿੱਚ ਜਾਣ ਦੇ ਲਈ ਇੰਨਾ ਟਾਈਮ ਜਿਹੜਾ ਆ ਡੈਡੀਕੇਟ ਕਰਨਾ ਪੈਂਦਾ ਆ। ਠੀਕ ਹੈ, ਫੋਰੈਕਸ ਦੇ ਵਿੱਚ ਇਟਸ ਲੀਸਟ ਅਮਾਉਂਟ ਆਫ ਟਾਈਮ ਯੂ ਨੀਡ, ਪਰ ਇਹਦੇ ਚ ਸਕਸੈਸਫੁਲ ਹੋਣ ਦੇ ਲਈ ਤੁਹਾਨੂੰ ਤੁਹਾਡੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਇਸ ਮਾਰਕੀਟ ਦੀ। ਇਹਦੇ ਤੇ ਟ੍ਰੇਡ ਕੀ ਹੁੰਦਾ ਆ, ਮਾਰਕੀਟ ਦੇ ਵਿੱਚ ਆਪਾਂ ਟ੍ਰੇਡ ਕੀ ਕਰਦੇ ਆ। ਸੋ ਜਦੋਂ ਫੋਰੈਕਸ ਟ੍ਰੇਡਿੰਗ ਆਪਾਂ ਬਾਈ ਤੇ ਸੈਲ ਕਰਦੇ ਆ, ਆਪਾਂ ਇਹਦੇ ਚ ਐਕਚੁਅਲੀ ਕਰੰਸੀ ਜਿਹੜੀ ਹੁੰਦੀ ਆ, ਕਿਸੇ ਵੀ ਕੰਟਰੀ ਦੀ ਕਰੰਸੀ ਆ, ਜਦੋਂ ਵੀ ਆਪਾਂ ਕੋਈ ਵੀ ਟ੍ਰੇਡ ਕਰਦੇ ਆ, ਆਪਾਂ ਇੱਕ ਉਸ ਕੰਟਰੀ ਦੀ ਕਰੰਸੀ ਨੂੰ ਟ੍ਰੇਡ ਕਰ ਰਹੇ ਹੁੰਦੇ ਆ, ਇੱਕ ਕਰੰਸੀ ਨੂੰ ਦੂਜੀ ਕਰੰਸੀ ਦੇ ਅਗੇਂਸਟ ਆਪਾਂ ਟ੍ਰੇਡ ਕਰ ਰਹੇ ਹੁੰਦੇ ਆ। ਸੋ ਇਸੇ ਕਰਕੇ ਹਮੇਸ਼ਾ ਜਦੋਂ ਵੀ ਆਪਾਂ ਦੇਖਦੇ ਆ ਕਿ ਇਹਦੇ ਵਿੱਚ ਪੇਅਰ ਹੁੰਦੇ ਆ, ਜਦੋਂ ਆਪਾਂ ਦੇਖਦੇ ਆ ਕਿ ਇਹਦੇ ਚ ਯੂਰੋ ਯੂਐਸਡੀ ਹੁੰਦਾ ਆ, ਜਾਂ ਯੂਐਸਡੀ ਜੇਪੀਵਾਈ ਹੁੰਦਾ ਆ, ਉਹਦਾ ਮਤਲਬ ਇਹੀ ਹੁੰਦਾ ਕਿ ਅਸੀਂ ਯੂਰੋ ਨਾਲ ਯੂਐਸ ਡਾਲਰ ਖਰੀਦ ਰਹੇ ਆ, ਯੂਐਸਡੀ ਜੇਪੀਵਾਈ ਦੇ ਵਿੱਚ ਹੁੰਦਾ ਆ ਡਾਲਰ ਦੇ ਨਾਲ, ਅਮਰੀਕਨ ਡਾਲਰ ਦੇ ਨਾਲ ਅਸੀਂ ਜੈਪਨੀਜ਼ ਯੈਨ ਖਰੀਦ ਰਹੇ ਆ। ਇੱਕ ਥੋੜੀ ਕਨਫਿਊਜ਼ਿੰਗ ਹੋ ਜਾਂਦੀ ਹੈ ਕਈਆਂ ਲੋਕਾਂ ਦੇ ਲਈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਲਈ ਇਹ ਨੋਰਮਲ ਐਵਰੀਡੇ ਚੀਜ਼ ਨਹੀਂ ਹੈਗੀ, ਨੋਰਮਲ ਐਵਰੀਡੇ ਅੰਡਰਸਟੈਂਡਿੰਗ ਨਹੀਂ ਹੈਗੀ ਕਿ ਇਹ ਐਕਚੁਅਲੀ ਕੀ ਆ। ਇਹ ਹੁੰਦਾ ਐਕਸਚੇਂਜ ਰੇਟ, ਇੱਕ ਕਰੰਸੀ ਤੋਂ ਦੂਜੀ ਕਰੰਸੀ ਜਿਹੜਾ ਐਕਸਚੇਂਜ ਰੇਟ ਹੁੰਦਾ ਆ, ਜਿਹੜਾ ਮੈਂ ਤੁਹਾਨੂੰ ਹੋਰ ਬ੍ਰੇਕਡਾਊਨ ਕਰਕੇ ਫਰਦਰ ਤੁਹਾਨੂੰ ਦੱਸੂਗਾ। ਸੋ ਇਸ ਕਰਕੇ ਇਹਦੇ ਚ ਇੱਕ ਸਾਰਿਆਂ ਨੂੰ ਕਨਫਿਊਜ਼ਿੰਗ ਪਾਰਟ ਇਹਦੇ ਚ ਇਹ ਹੁੰਦਾ, ਤੁਸੀਂ ਫਿਜ਼ੀਕਲੀ ਕੁਝ ਓਨ ਨਹੀਂ ਕਰਦੇ। ਸੋ ਈਵਨ ਤੁਸੀਂ ਇੱਕ ਲੋਟ ਦਾ ਟ੍ਰੇਡ ਲਾਇਆ ਆ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ $1 ਲੱਖ ਜਿਹੜਾ ਤੁਸੀਂ ਉਹਦੇ ਨਾਲ ਤੁਸੀਂ ਜੈਪਨੀਜ਼ ਯੈਨ ਖਰੀਦ ਰਹੇ ਆ। ਸੋ ਜਿੰਨੇ ਵੀ ਜੈਪਨੀਜ਼ ਯੈਨ ਹੋਊਗੇ $1 ਦੇ ਅਗੇਂਸਟ, ਉਹਨੇ ਨੂੰ ਉਹ ਮਲਟੀਪਲਾਈ ਹੋ ਜਾਊਗਾ, ਡਿਪੈਂਡ ਕਰਦਾ ਤੁਹਾਡਾ ਟ੍ਰੇਡ ਸਾਈਜ਼। ਸੋ ਤੁਹਾਡੇ ਲਈ ਉਹ ਫਿਜ਼ੀਕਲੀ ਤੁਹਾਡੇ ਹੱਥ 'ਚ ਉਹਨਾਂ ਪੈਸਾ ਨਹੀਂ ਹੈਗਾ, ਪਰ ਐਕਚੁਅਲੀ ਤੁਸੀਂ ਬਹੁਤ ਵੱਡੇ ਵੱਡੇ ਟ੍ਰੇਡ ਕਰ ਰਹੇ ਆ। ਇਸੇ ਕਰਕੇ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਹਮੇਸ਼ਾ ਰਿਸਕ ਮੈਨੇਜਮੈਂਟ ਕਰਨੀ ਚਾਹੀਦੀ ਹੈ, ਛੋਟੇ ਤੋਂ ਛੋਟਾ ਟ੍ਰੇਡ ਕਰਨਾ ਚਾਹੀਦਾ, ਤਾਂ ਕਿ ਤੁਹਾਨੂੰ ਐਕਚੁਅਲੀ ਪਹਿਲਾਂ ਅੰਡਰਸਟੈਂਡਿੰਗ ਹੋ ਸਕੇ ਮਾਰਕੀਟ ਘੁੰਮਦੀ ਕਿੱਦਾਂ, ਚੱਲਦੀ ਕਿੱਦਾਂ ਆ। ਠੀਕ ਹੈ, ਸੋ ਜਦੋਂ ਵੀ ਤੁਸੀਂ ਕਰੰਸੀ ਦੇ ਵਿੱਚ ਕਿਸੇ 'ਚ ਵੀ ਟ੍ਰੇਡ ਕਰਦੇ ਆ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ ਐਕਚੁਅਲੀ ਜਿਹੜੀ ਵੀ ਕਰੰਸੀ ਦੇ ਵਿੱਚ ਟ੍ਰੇਡ ਕਰਨ ਲੱਗੇ ਆ, ਉਹ ਉਸ ਕੰਟਰੀ ਦੇ ਵਿੱਚ ਤੁਸੀਂ ਸ਼ੇਅਰ ਬਾਏ ਕਰ ਰਹੇ ਆ। ਸੋ ਜਿੱਦਾਂ ਅਮਰੀਕਨ ਡਾਲਰ ਹੋ ਗਿਆ, ਉਹ ਅਮਰੀਕਾ ਦਾ ਇੱਕ ਸ਼ੇਅਰ ਆ, ਅਮਰੀਕਨ ਇਕਨੋਮੀ ਦਾ ਇੱਕ ਸ਼ੇਅਰ ਆ। ਪਾਉਂਡ ਦੇ ਵਿੱਚ ਟ੍ਰੇਡ ਕਰਦੇ ਆ, ਉਹ ਇੰਗਲੈਂਡ ਦਾ ਇੱਕ ਸ਼ੇਅਰ ਆ। ਯੂਰੋਪੀਅਨ ਯੂਰੋ ਕਰੰਸੀ ਬਾਈ ਕਰਦੇ ਆ, ਉਹਦੇ ਵਿੱਚ ਟ੍ਰੇਡ ਕਰਦੇ ਆ, ਤਾਂ ਐਕਚੁਅਲੀ ਯੂਰੋ ਦਾ ਯੂਰੋਪੀਅਨ, ਪੂਰੀ ਯੂਰੋਪੀਅਨ ਯੂਨੀਅਨ ਦੇ ਵਿੱਚ ਤੁਹਾਡਾ ਉਹ ਇੱਕ ਸ਼ੇਅਰ ਤੁਸੀਂ ਬਾਏ ਕਰ ਰਹੇ ਆ। ਸੋ ਇਸੇ ਤਰ੍ਹਾਂ ਜਦੋਂ ਆਪਾਂ ਕੰਪਨੀਆਂ ਕਿਸੇ ਚ ਇਨਵੈਸਟ ਕਰਨਾ, ਟੈਸਲਾ ਦੇ ਵਿੱਚ, ਮਾਈਕਰੋਸਾਫਟ ਦੇ ਵਿੱਚ ਆਪਾਂ ਸ਼ੇਅਰ ਬਾਏ ਕਰਦੇ ਆ, ਆਪਾਂ ਉਹ ਕੰਪਨੀ ਦਾ ਇੱਕ ਹਿੱਸਾ ਓਨ ਕਰਦੇ ਆ। ਠੀਕ ਹੈ, ਸੋ ਇਸੇ ਤਰ੍ਹਾਂ ਕਰੰਸੀ ਵੀ ਹੁੰਦੀ ਆ। ਸੋ ਕਰੰਸੀਆਂ ਜਿਹੜੀਆਂ ਤੇ ਰੀਪ੍ਰੈਜ਼ੈਂਟ ਕੰਟਰੀਜ਼, ਸੋ ਕਰੰਸੀਆਂ ਜਿਹੜੀਆਂ ਕੰਟਰੀ ਨੂੰ ਰੀਪ੍ਰੈਜ਼ੈਂਟ ਕਰਦੀਆਂ। ਸੋ ਫੋਰੈਕਸ ਐਕਸਚੇਂਜ ਦੇ ਉੱਤੇ ਟ੍ਰੇਡ ਕੀ ਹੁੰਦਾ ਆ। ਸੋ ਪਹਿਲਾਂ ਤਾਂ ਜਿਹੜੀਆਂ ਪ੍ਰਾਈਸਿਸ ਹੁੰਦੀਆਂ ਐਕਸਚੇਂਜ ਦੀਆਂ, ਕਿੱਦਾਂ ਇਹ ਪ੍ਰਾਈਸਿਸ ਫਲਕਚੁਏਟ ਹੁੰਦੀਆਂ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਫੈਕਟ ਕਰਦੀਆਂ, ਕਿਉਂਕਿ ਆਪਾਂ ਹਰ ਵੇਲੇ ਜਿਹੜੀ ਆਪਾਂ ਜਦੋਂ ਵੀ
ਟ੍ਰੇਡ ਪਲੇਸ ਹੁੰਦਾ ਆ, ਆਪਾਂ ਜਦੋਂ ਵੀ ਟ੍ਰੇਡਿੰਗ ਕਰਦੇ ਆ ਆਪਾਂ ਦੋ ਕੰਟਰੀਆਂ ਦੀ ਕਰੰਸੀ ਲੈਂਦੇ ਆ, ਪਰ ਉਹ ਕਰੰਸੀ ਆਪਾਂ ਕੀ ਸੋਚ ਕੇ ਲੈਂਦੇ ਆ। ਸੋ ਇੱਥੇ ਜਿਹੜੇ ਆ ਹੁਣ 90% ਲੋਕੀ ਆ ਜਿਹੜੇ ਨਹੀਂ ਬਿਨਾਂ ਕੀ ਲਰਨ ਕੀਤੇ ਆਉਂਦੇ, ਉਹਨਾਂ ਦੇ ਵਿੱਚ ਤੇ ਤੁਹਾਡੇ ਵਿੱਚ ਇੱਥੋਂ ਇਹ ਡਿਫਰੈਂਸ ਪੈਣਾ ਸ਼ੁਰੂ ਹੋ ਜਾਏਗਾ ਕਿ ਵਾਟ ਥਿੰਗ, ਕਿਹੜੀਆਂ ਉਹ ਚੀਜ਼ਾਂ ਆ ਜਿਹੜੀਆਂ ਐਕਚੁਅਲੀ ਕਰੰਸੀ ਨੂੰ ਇਫੈਕਟ ਕਰਦੀਆਂ। ਸਾਰਿਆਂ ਨੂੰ ਇੰਪੋਰਟੈਂਟ ਹੁੰਦੀ ਪੋਲੀਟੀਕਲ ਸਟੇਬਿਲਿਟੀ, ਕਿਸੇ ਵੀ ਕੰਟਰੀ ਦੇ ਵਿੱਚ ਪੋਲੀਟੀਕਲੀ ਕਿੱਦਾਂ ਮੂਵਮੈਂਟ ਚੱਲ ਰਹੀ ਆ, ਉੱਥੇ ਦੀ ਗਵਰਨਮੈਂਟ ਕਿੰਨੀ ਸਟੇਬਲ ਆ, ਉੱਥੇ ਦੀ ਗਵਰਨਮੈਂਟ ਕਿੰਨੇ ਵਧੀਆ ਡਿਸੀਜਨ ਬਣਾ ਸਕਦੀ ਆ ਕਿਉਂਕਿ ਉਹਨਾਂ ਦੀ ਮੈਜੋਰਟੀ ਆ ਪਾਰਲੀਮੈਂਟਸ ਦੇ ਵਿੱਚ ਉੱਥੇ ਦੀਆਂ ਦੇ ਵਿੱਚ। ਇਨਫਲੇਸ਼ਨ, ਕਿਸੇ ਕੰਟਰੀ ਦੇ ਵਿੱਚ ਮਹਿੰਗਾਈ ਕਿੰਨੀ ਆ, ਠੀਕ ਆ, ਘਟ ਰਹੀ ਆ ਮਹਿੰਗਾਈ, ਵੱਧ ਰਹੀ ਆ ਮਹਿੰਗਾਈ, ਇਹ ਚੀਜ਼ਾਂ ਦੇ ਨਾਲ ਉਸ ਕੰਟਰੀ ਦੀ ਕਰੰਸੀ ਇਫੈਕਟ ਹੁੰਦੀ ਆ। ਇੰਟਰਸਟ ਰੇਟ, ਕਿਸੇ ਕੰਟਰੀ ਦੇ ਵਿੱਚ ਇੰਟਰਸਟ ਰੇਟ ਕੀ ਆ, ਜ਼ਿਆਦਾ ਇੰਟਰਸਟ ਰੇਟ ਆ, ਘੱਟ ਇੰਟਰਸਟ ਰੇਟ ਆ। ਸੋ ਜਿੱਦਾਂ ਇੰਟਰਸਟ ਰੇਟ ਘੱਟ ਹੋਵੇ ਤਾਂ ਉਸ ਕੰਟਰੀ ਦੇ ਵਿੱਚ ਬਹੁਤ ਇਨਵੈਸਟਮੈਂਟ ਨਹੀਂ ਹੁੰਦੀ, ਉਸ ਕੰਟਰੀ ਦੇ ਵਿੱਚ ਕਰੰਸੀ ਦੀ ਵੈਲਿਊਏਸ਼ਨ ਨਹੀਂ ਹੁੰਦੀ ਕਿਉਂਕਿ ਉੱਥੇ ਲੋਕਾਂ ਨੂੰ ਕੁਝ ਮਿਲਦਾ ਨਹੀਂ ਪੈਸੇ ਦੇ ਨਾਲ, ਮਤਲਬ ਉਹਦੇ ਪੈਸੇ ਦੇ ਵਿੱਚ ਉਹਦਾ ਕੋਈ ਇੰਟਰਸਟ, ਜੇ ਬੈਂਕਾਂ 'ਚ ਰੱਖ ਦਿਓ ਤੁਹਾਨੂੰ ਕੁਝ ਮਿਲਦਾ ਨਹੀਂ ਉਹਦੇ ਵਿੱਚੋਂ, ਤੁਹਾਨੂੰ ਕੋਈ ਬੈਂਕਾਂ ਨੇ ਕੋਈ ਪ੍ਰੋਫਿਟ ਨਹੀਂ ਦੇਣਾ ਉਸ ਕਰੰਸੀ ਦਾ। ਸੋ ਇਸ ਕਰਕੇ ਲੋਕੀ ਸਪੈਂਡ ਕਰਨ ਲੱਗ ਪੈਂਦੇ ਆ। ਪਰ ਜਦੋਂ ਇੰਟਰਸਟ ਰੇਟ ਵੱਧਦਾ ਆ, ਲੋਕੀ ਸੋਚਣ ਲੱਗ ਪੈਂਦੇ ਕਿ ਜੇ ਮੈਂ $100 ਰੱਖਾਂ ਤਾਂ ਮੈਨੂੰ ਇੰਨਾ ਇੰਟਰਸਟ ਰੇਟ ਪੈ ਕੇ ਸਾਲ ਬਾਅਦ 110 ਮਿਲ ਜਾਣੇ, 120 ਮਿਲ ਜਾਣੇ ਆ। ਸੋ ਪੀਪਲ ਸਟਾਰਟ ਪੁਟਿੰਗ ਮਨੀ ਇਨ ਅ ਬੈਂਕ, ਠੀਕ ਹੈ। ਜਿੰਨੀ ਵੋਲਿਊਮ, ਜਿੰਨੀ ਸਰਕੂਲੇਸ਼ਨ ਜਿਹੜੀ ਆ ਪੈਸੇ ਦੀ ਘਟ ਜਾਣੀ ਆ ਉਸ ਕਰੰਸੀ ਦੇ ਵਿੱਚ, ਕਿਉਂਕਿ ਬਹੁਤ ਸਾਰਾ ਪੈਸਾ ਬੈਂਕਾਂ ਦੇ ਵਿੱਚ ਚਲੇ ਗਿਆ, ਉਹਦੇ ਨਾਲ ਉਸ ਪੈਸੇ ਦੀ ਵੈਲਿਊ ਵੱਧ ਜਾਂਦੀ ਆ, ਮਤਲਬ ਉਹ ਕਰੰਸੀ ਜਿਹੜੀ ਆ ਸਟਰੋਂਗ ਹੋ ਜਾਂਦੀ ਹੈ। ਸੋ ਇਸ ਕਰਕੇ ਆਪਾਂ ਦੇਖਿਆ ਹੋਣਾ ਕਿ ਹੁਣ ਜਿੱਦਾਂ ਜਿੱਦਾਂ ਦੁਨੀਆ ਦੇ ਵਿੱਚ ਕਰੰਸੀਆਂ ਦੇ ਇੰਟਰਸਟ ਰੇਟ ਵਧੇ ਆ, ਉਦਾਂ ਉਦਾਂ ਉਸ ਕੰਟਰੀ ਦੀਆਂ ਕਰੰਸੀਆਂ ਵੀ ਸਟਰੋਂਗ ਹੋਈਆਂ ਆ। ਪਰ ਹੁਣ ਜਿੱਦਾਂ ਜਿੱਦਾਂ ਇਹ ਆਈ ਜਾਣਾ ਕਿ ਕਰੰਸੀਆਂ ਦੇ ਦੁਨੀਆ ਦੇ ਵਿੱਚ ਇੰਟਰਸਟ ਰੇਟ ਘਟਣੇ ਸ਼ੁਰੂ ਹੋ ਜਾਣੇ ਆ, ਉਦਾਂ ਉਦਾਂ ਉਹ ਜਿਹੜੀਆਂ ਕਰੰਸੀਆਂ ਆ ਹੋਰ ਵੀਕ ਹੋਣੀਆਂ ਸ਼ੁਰੂ ਹੋ ਜਾਣੀਆਂ। ਇਕਨੋਮਿਕ ਜਿਹੜੀ ਫੈਕਟਰ ਹੁੰਦੇ ਆ ਇਹ ਵੀ ਬਹੁਤ ਇਫੈਕਟ ਕਰਦੇ ਆ। ਕੁਝ ਕਿਸੇ ਕੰਟਰੀ ਦੇ ਵਿੱਚ ਕਿੰਨੀ ਗਰੋਥ ਹੋ ਰਹੀ ਆ, ਕਿਸੇ ਕੰਟਰੀ ਵਿੱਚ ਕਿੰਨੀਆਂ ਫੈਕਟਰੀਆਂ ਲੱਗੀਆਂ ਆ, ਕਿਸੇ ਕੰਟਰੀ ਦੇ ਵਿੱਚ ਕਿੰਨੀ ਫੈਕਟਰੀ ਪ੍ਰੋਡਕਸ਼ਨ ਹੋ ਰਹੀ ਆ, ਉੱਥੇ ਕਿੰਨੀਆਂ ਜੌਬਾਂ, ਕਿੰਨੀਆਂ ਨਹੀਂ ਜੌਬਾਂ, ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਛੋਟੇ ਛੋਟੇ ਫੈਕਟਰ ਕਰੰਸੀ ਦੀ ਵੈਲਿਊ ਤੈਅ ਕਰਦੇ ਆ। Political condition is in issuing country, in some cases government may try to control the price. So ਕਈਆਂ ਕੰਟਰੀਆਂ ਦੇ ਵਿੱਚ ਗਵਰਨਮੈਂਟਸ ਜਿਹੜੀਆਂ ਆ ਉਹ ਕਰੰਸੀ ਦੀ ਪ੍ਰਾਈਸ ਨੂੰ ਕੰਟਰੋਲ ਕਰਦੀ, ਜਿੱਦਾਂ ਮੋਸਟਲੀ ਚਾਈਨਾ। ਚਾਈਨਾ ਦੇ ਅੱਜ ਵੀ ਚਾਈਨਾ ਦੀ ਕਰੰਸੀ ਨੂੰ ਬਹੁਤ ਟ੍ਰੇਡਰ ਜਿਹੜੇ ਆ ਉਹ ਕੌਨਫੀਡੈਂਸ ਨਾਲ ਟ੍ਰੇਡ ਨਹੀਂ ਕਰਦੇ। ਸਿੰਪਲ ਰੀਜ਼ਨ ਹੈ ਕਿ ਉਹ ਮੈਨੀਪੂਲੇਟਡ ਬਹੁਤ ਹੁੰਦੀ ਆ। ਨਾਰਥ ਕੋਰੀਆ ਹੋ ਗਿਆ, ਉਹਨਾਂ ਦੀ ਕਰੰਸੀ ਨੂੰ ਕੋਈ ਟ੍ਰੇਡ ਨਹੀਂ ਕਰਦਾ। ਦੇਰ ਆਰ ਸੋ ਮੈਨੀ ਕੰਟਰੀਜ਼ ਇਨ ਦਿਸ ਵਰਲਡ ਜਿਨ੍ਹਾਂ ਦੀ ਕਰੰਸੀਆਂ ਨੂੰ ਟ੍ਰੇਡ ਨਹੀਂ ਕੀਤਾ ਜਾਂਦਾ ਕਿਉਂਕਿ ਉਹ ਕਰੰਸੀਆਂ ਜਿਹੜੀਆਂ ਉੱਥੇ ਦੀ ਗਵਰਨਮੈਂਟ ਆਪਣੀ ਮਰਜ਼ੀ ਦੇ ਨਾਲ ਤੈਅ ਕਰਦੀ ਹੈ, ਜਿਹੜੀ ਕਿ ਬਾਕੀ ਦੁਨੀਆ ਦੇ ਵਿੱਚ ਉਹ ਅਸੈਪਟਡ ਨਹੀਂ ਹੁੰਦੀਆਂ। ਸੋ ਇਸ ਕਰਕੇ ਅਸੀਂ ਉਹਨੂੰ ਰੈਗੂਲਰ ਜਿਹੜੇ ਇਦਾਂ ਦੇ ਪਲੇਟਫਾਰਮਸ ਆ ਉਹਨਾਂ ਦੇ ਵਿੱਚ ਐਡ ਨਹੀਂ ਕਰਦੇ। ਸੋ ਇਹ ਪਰ ਇਹ ਜੋ ਮਰਜ਼ੀ ਗਵਰਨਮੈਂਟ ਕਰ ਲਵੇ, ਪਰ ਇਹ ਹੁੰਦਾ ਕਿ ਕੋਈ ਵੀ ਗਵਰਨਮੈਂਟ ਜਿਹੜੀ ਆ ਉਹ ਕਿਸੇ ਵੀ ਕਰੰਸੀ ਨੂੰ ਲੌਂਗ ਟਰਮ ਤੱਕ ਇੰਸਪਾਇਰ, ਜਿੱਦਾਂ ਉਹਨੂੰ ਇਫੈਕਟ ਨਹੀਂ ਕਰ ਸਕਦੀ। ਉਹ ਥੋੜੇ ਟੈਂਪਰੇਰੀ ਮਾਰਕੀਟ ਦੇ ਵਿੱਚ ਫੇਕ ਫਿਗਰਸ ਲਿਆ ਕੇ ਜਾਂ ਹੋਰ ਚੀਜ਼ਾਂ ਦੇ ਨਾਲ ਜਿਹੜੀਆਂ ਚੀਜ਼ਾਂ ਆਪਾਂ ਟ੍ਰੇਡ ਵੀ ਕਰਦੇ ਆ, ਉਹਨਾਂ ਗਵਰਨਮੈਂਟਸ ਦੇ ਵੱਲੋਂ ਵੀ ਕਈ ਵਾਰ ਟਰਾਈ ਕੀਤੀ ਜਾਂਦੀ ਆ, ਪਰ ਉਹ ਲੌਂਗ ਟਰਮ ਤੱਕ ਉਹਨਾਂ ਨੂੰ ਮੈਨੀਪੂਲੇਟ ਨਹੀਂ ਕਰ ਸਕਦੇ। ਸੋ ਇਸ ਕਰਕੇ ਇੱਕ ਥੋੜੇ ਚਿਰ ਬਾਅਦ, ਇੱਕ ਥੋੜੀ ਵੋਲਟੀਲਿਟੀ ਤੋਂ ਬਾਅਦ ਉਹ ਪ੍ਰਾਈਸਿਸ ਬੈਕ ਟੂ ਨੋਰਮਲ ਆ ਜਾਂਦੀਆਂ ਹੁੰਦੀਆਂ। ਸੋ ਇਹ ਬਹੁਤ ਇਸ ਮਾਰਕੀਟ ਦੇ ਵਿੱਚ ਇਹ ਬਹੁਤ ਇੰਪੋਰਟੈਂਟ ਪਾਰਟ ਹੈ ਕਿਉਂਕਿ ਇਸ ਮਾਰਕੀਟ ਨੂੰ ਕੋਈ ਵੀ ਇੱਕ ਗਵਰਨਮੈਂਟ, ਇੱਕ ਬੰਦਾ ਇਨਫਲੂਐਂਸ ਨਹੀਂ ਕਰ ਸਕਦਾ। ਇਸ ਕਰਕੇ ਇਸ ਮਾਰਕੀਟ ਦੇ ਵਿੱਚ ਸਾਰਿਆਂ ਨੂੰ ਜ਼ਿਆਦਾ ਟਰਸਟ ਪਾਇਆ ਜਾਂਦਾ ਹੈ ਕਿਉਂਕਿ ਇਹਨੂੰ ਆਲ ਅਰਾਊਂਡ ਦ ਵਰਲਡ ਡਿਫਰੈਂਟ ਐਕਸਚੇਂਜਸ ਦੇ ਥਰੂ ਇਹ ਐਕਸਚੇਂਜ ਘੁੰਮਦੀ ਹੈ। ਸੋ ਇਹ ਬਹੁਤ ਇੰਪੋਰਟੈਂਟ ਹੈ, ਇਹਦੀ ਕੋਈ ਫਿਜ਼ੀਕਲ ਲੋਕੇਸ਼ਨ ਨਹੀਂ ਹੁੰਦੀ, ਇਹਨੂੰ ਤੁਸੀਂ ਡਿਫਰੈਂਟ ਐਕਸਚੇਂਜਸ ਦੇ ਵਿੱਚ ਇਹ ਘੁੰਮਦੀ ਰਹਿੰਦੀ ਹੈ। ਸੋ ਆਪਾਂ ਇਹਨੂੰ ਕਹਿੰਦੇ ਆ ਕਰੰਸੀ ਮਾਰਕੀਟ ਕੰਸੀਡਰ ਐਨ ਓਵਰ ਦ ਕਾਊਂਟਰ OTC ਔਰ ਇੰਟਰਬੈਂਕ ਮਾਰਕੀਟ ਐਸ ਵੈਲ ਕਿਉਂਕਿ ਇੰਟਾਇਰ ਮਾਰਕੀਟ ਇਜ਼ ਰਨ ਵਿਦਨ ਅ ਨੈਟਵਰਕ ਆਫ ਬੈਂਕਸ ਐਂਡ ਬ੍ਰੋਕਰਸ। ਸੋ ਇਹ ਜਿਹੜੀ ਸਾਰੀ ਮਾਰਕੀਟ ਆ ਇਹ ਬੈਂਕਾਂ ਦੇ ਬ੍ਰੋਕਰਾਂ ਦੇ ਵਿੱਚ ਰਨ ਹੁੰਦੀ ਆ। ਸੋ ਇਸ ਕਰਕੇ ਇਹਨੂੰ ਕਨਸਟੈਂਟਲੀ ਤੁਸੀਂ ਟ੍ਰੇਡ ਕਰ ਸਕਦੇ। ਸੋ ਜਿਹੜੀਆਂ ਕਰੰਸੀਆਂ ਟ੍ਰੇਡਡ ਹੁੰਦੀਆਂ, ਠੀਕ ਹੈ, ਸੋ ਦੁਨੀਆ ਦੇ ਵਿੱਚ US ਡਾਲਰ ਜਿਹੜਾ ਆ ਇਹ ਸਾਰਿਆਂ ਨਾਲੋਂ ਜ਼ਿਆਦਾ ਤੇ ਮੋਸਟ ਟ੍ਰੇਡ ਹੋਣ ਵਾਲੀ ਕਰੰਸੀ ਹੈ, ਠੀਕ ਹੈ। ਸੋ ਹਮੇਸ਼ਾ ਇਹ ਯਾਦ ਰੱਖਿਓ, ਇਹਨਾਂ ਦੇ ਹਰੇਕ ਕਰੰਸੀ ਦੇ ਨਾਮ ਹੁੰਦੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਦੁਨੀਆ ਦੇ ਵਿੱਚ ਜਿੰਨੀਆਂ ਵੀ ਕਰੰਸੀਆਂ ਆ, ਕਈ ਵਾਰ ਜਦੋਂ ਆਪਾਂ ਡਿਫਰੈਂਟ ਐਨਲਿਸਟ ਦੀਆਂ ਰਿਪੋਰਟਾਂ ਪੜ੍ਹਦੇ ਆ, ਡਿਫਰੈਂਟ ਨਿਊਜ਼ ਵੈਬਸਾਈਟਾਂ ਦੇ ਉੱਤੇ ਦੇਖਦੇ ਆ, ਤੇ ਉਹਨਾਂ ਦੇ ਵਿੱਚ ਸਾਰਿਆਂ ਨੂੰ ਇੰਪੋਰਟੈਂਟ ਜ਼ਿਆਦਾ ਇਹਨਾਂ ਦੇ ਕਰੰਸੀਆਂ ਦੀ ਕਈ ਵਾਰ ਨਿਕਨੇਮ ਯੂਜ਼ ਕੀਤੇ ਹੁੰਦੇ, ਜਿੱਦਾਂ ਡਾਲਰ ਨੂੰ ਬਕ ਕਹਿੰਦੇ ਆ, ਠੀਕ ਆ, ਯੂਰੋ ਨੂੰ ਫਾਈਬਰ ਕਹਿੰਦੇ ਆ, ਜੈਪਨੀਜ਼ ਯੈਨ ਨੂੰ ਯੈਨੀ ਕਹਿੰਦੇ ਆ, ਪਰ ਜਿਹੜਾ ਪਾਉਂਡ ਹੁੰਦਾ ਉਹਨੂੰ ਕੇਬਲ ਸਾਦੇ ਆ, ਜਿਹੜਾ ਸਵਿਸ ਫਰੈਂਕ ਹੁੰਦਾ ਹੈ ਉਹਨੂੰ ਸਵਿਸੀ, ਕੈਨੇਡੀਅਨ ਡਾਲਰ ਨੂੰ ਲੂਨੀ, ਅੱਜ ਵੀ ਲੋਕੀ ਨੋਰਮਲ ਲੈਂਗੁਏਜ ਦੇ ਵਿੱਚ ਵੀ ਉੱਥੇ ਲੂਨੀ ਯੂਜ਼ ਕਰਦੇ ਆ, ਆਸਟ੍ਰੇਲੀਆ ਦੇ ਵਿੱਚ ਅਸ਼ੀ ਤੇ ਨਿਊਜ਼ੀਲੈਂਡ ਡਾਲਰ ਨੂੰ ਕੀਵੀ ਸਾਦੇ ਆ।
ਸੋ ਇਸ ਕਰਕੇ ਇੰਪੋਰਟੈਂਟ ਹੁੰਦਾ ਕਿ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਛੋਟੇ-ਛੋਟੇ ਜਿਹੜੇ ਨੇਮ ਦਿੱਤੇ ਹੁੰਦੇ ਆ, ਕਿਉਂਕਿ ਜਦੋਂ ਤੁਸੀਂ ਕਿਸੇ ਐਨਾਲਿਸਟ ਦੀ ਰਿਪੋਰਟ ਪੜ੍ਹਦੇ ਆ, ਕਈ ਵਾਰ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਉਹ ਐਨਾਲਿਸਟ ਕੀ ਕਹਿ ਰਿਹਾ, ਮਤਲਬ ਉਹਨੂੰ ਮਤਲਬ ਲੂਨੀ ਤੋਂ ਕੀ ਮਤਲਬ ਆ, ਫਾਈਬਰ ਤੋਂ ਕੀ ਮਤਲਬ ਆ, ਕੇਬਲ ਤੋਂ ਕੀ ਮਤਲਬ ਆ, ਬਕ ਤੋਂ ਕੀ ਮਤਲਬ ਆ। ਸੋ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਤੁਹਾਨੂੰ। ਦੁਨੀਆ ਦੇ ਵਿੱਚ 90% ਜਿਹੜੀਆਂ ਟ੍ਰਾਂਜੈਕਸ਼ਨ ਹੈ ਨਾ, ਉਹ ਯੂਐਸ ਡਾਲਰ ਇਨਵੋਲਵਡ ਹੁੰਦਾ ਆ। ਤਾਂ ਯੂਰੋ ਜਿਹੜੀ ਆ, ਯੂਰਪੀਅਨ ਯੂਨੀਅਨ ਦੀ ਕਰੰਸੀ, ਉਹਦਾ 35% ਸ਼ੇਅਰ ਹੁੰਦਾ ਆ। ਠੀਕ ਹੈ, ਕੰਪਲੀਟ, ਕਿਉਂਕਿ 90% ਡਾਲਰ ਤੇ 35% ਯੂਰਪੀਅਨ ਯੂਰੋ ਜਿਹੜੀ ਯੂਜ਼ ਹੁੰਦੀ ਆ। ਸੋ ਉਸ ਤੋਂ ਇਲਾਵਾ ਜਿਹੜੇ ਬਾਕੀ, ਜਿੱਦਾਂ ਪਾਉਂਡ ਹੋ ਗਿਆ, ਜੈਪਨੀਜ਼ ਯੈਨ ਹੋ ਗਈ, ਸਵਿਸ ਫਰੈਂਕ ਹੋ ਗਈ, ਕੈਨੇਡੀਅਨ ਡਾਲਰ, ਆਸਟ੍ਰੇਲੀਅਨ ਡਾਲਰ, ਨਿਊਜ਼ੀਲੈਂਡ ਡਾਲਰ, ਇਹ ਉਸ ਤੋਂ ਬਾਅਦ ਆਉਂਦੇ ਆ। ਸੋ ਇਹ ਕਰੰਸੀਆਂ ਦੇ ਵਿੱਚ ਜਿਹੜੇ ਡਿਫਰੈਂਟ ਲੈਟਰ ਸਿੰਬਲਸ ਆ, ਕੀ ਮਤਲਬ ਹੁੰਦਾ ਆ। ਠੀਕ ਆ, ਸੋ ਜਦੋਂ ਹਰੇਕ ਕਰੰਸੀ ਜਿਹੜੀ ਆ, ਹਰੇਕ ਪੇਅਰ ਜਿਹੜੀ ਆ, ਉਹ 3 ਲੈਟਰ ਰਿਪਰੈਜ਼ੈਂਟ ਕਰਦੀ ਆ। ਉਹਦੇ ਜਿੱਦਾਂ ਹੁਣ ਆਸਟ੍ਰੇਲੀਅਨ ਡਾਲਰ ਆ, AUD, ਆਸਟ੍ਰੇਲੀਅਨ AU, ਉਹਦਾ ਜਿਹੜੇ ਪਹਿਲੇ 2 ਅੱਖਰ ਹੁੰਦੇ ਆ, ਉਹ ਕੰਟਰੀ ਰਿਪਰੈਜ਼ੈਂਟ ਕਰਦੇ ਆ, D ਡਾਲਰ, ਉਹਦੀ ਕਰੰਸੀ ਦਾ ਨਾਮ। JPY, ਜੈਪਨੀਜ਼, JP, and then yen, YN, Swiss franc, CHF, Swiss franc, CAD, Canadian dollar. So the most traded ਜਿਹੜੇ ਕਰੰਸੀ ਪੇਅਰਸ ਆ ਦੁਨੀਆ ਤੇ, ਉਹ ਹੈਗੇ ਆ ਯੂਰੋ ਐਂਡ US ਡਾਲਰ। ਦੁਨੀਆ ਦੀ ਸਾਰਿਆਂ ਨਾਲੋਂ ਜ਼ਿਆਦਾ ਟ੍ਰੇਡ ਹੋਣ ਵਾਲੀ ਜਿਹੜੀ ਪੇਅਰ ਆ, ਇਹ ਹੈਗੀ ਆ ਯੂਰੋ ਐਂਡ US ਡਾਲਰ। ਇਸੇ ਕਰਕੇ ਜੇ ਕਦੀ ਵੀ ਤੁਸੀਂ ਯੂਰੋ ਜਾਂ US ਡਾਲਰ ਦਾ ਟ੍ਰੇਡ ਚੁੱਕੋਗੇ, it takes the longest comparing to any other trade pair to give you the results. ਇਹ ਸਾਰਿਆਂ ਨਾਲੋਂ ਜ਼ਿਆਦਾ ਲੌਂਗ ਟਾਈਮ ਲੈਂਦੀ ਹੈ ਇਹ ਪੇਅਰ ਸਾਨੂੰ ਰਿਜ਼ਲਟ ਦੇਣ ਲਈ, ਕਿਉਂਕਿ ਇਹਦੇ ਵਿੱਚ ਬਾਇਰਸ ਤੇ ਸੈਲਰਸ ਬਾਕੀ ਸਾਰੀਆਂ ਪੇਅਰਸ ਦੇ ਨਾਲੋਂ ਜ਼ਿਆਦਾ ਹੁੰਦੇ ਆ ਆਲ ਦਾ ਟਾਈਮ। ਦੂਜੇ ਨੰਬਰ ਤੇ ਜਿਹੜੀ ਆ US ਡਾਲਰ, JPY, ਜੈਪਨੀਜ਼ ਯੈਨ ਜਿਹੜੀ ਆ, ਇਹ ਦੂਜੇ ਨੰਬਰ ਤੇ ਆ। US ਡਾਲਰ, ਸਵਿਸ ਫਰੈਂਕ, ਇਹ ਤੀਜੇ ਨੰਬਰ ਦੇ ਉੱਤੇ ਆ, ਕਿਉਂਕਿ US ਡਾਲਰ ਜਿਹੜਾ ਆ, ਇਹ ਗੋਲਡ ਕਮੋਡਿਟੀਜ਼ ਦੇ ਉੱਤੇ ਬੇਸਡ ਆ। ਸਵਿਸ ਫਰੈਂਕ ਜਿਹੜਾ, ਇਹ ਗੋਲਡ ਦੇ ਉੱਤੇ ਬੇਸਡ ਆ, ਕਿਉਂਕਿ ਇਹਨਾਂ ਦੇ ਗੋਲਡ ਰਿਜ਼ਰਵਸ ਬਹੁਤ ਆ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਆ ਕਰੰਸੀਜ਼ ਦੇ ਐਗਜ਼ਿਸਟ ਹੋਣ ਦਾ ਜਿਹੜਾ ਰੀਜ਼ਨ ਆ, ਇਸ ਕਰਕੇ ਇਹਨਾਂ ਦੀ ਇੰਪੋਰਟੈਂਸ ਜ਼ਿਆਦਾ ਹੁੰਦੀ ਹੈ ਕਿ ਜਦੋਂ ਗੋਲਡ ਪ੍ਰਾਈਜ਼ਾਂ ਮੂਵ ਹੁੰਦੀਆਂ ਜਾਂ ਫਿਊਲ ਦੀਆਂ ਪ੍ਰਾਈਜ਼ਾਂ ਮੂਵ ਹੁੰਦੀਆਂ। ਜਾਪਾਨ ਆ ਜਿਹੜਾ, ਉਹ ਦੁਨੀਆ ਦੇ ਵਿੱਚ ਸਾਰਿਆਂ ਜ਼ਿਆਦਾ ਇੰਪੋਰਟ ਕਰਦਾ ਆ। ਅਮਰੀਕਾ ਜਿਹੜਾ ਆ, ਉਹ ਦੁਨੀਆ ਵਿੱਚ ਸਾਰਿਆਂ ਜ਼ਿਆਦਾ ਐਕਸਪੋਰਟ ਕਰਦਾ ਆ ਚਾਈਨਾ ਤੋਂ ਬਾਅਦ। ਸੋ ਇਹ ਜਿਹੜੀਆਂ ਫੈਕਟ ਆ, ਇਹ ਕਰੰਸੀ ਦੇ ਵਿੱਚ ਦਿਸਦੇ ਹੁੰਦੇ ਆ। ਸੋ ਚੌਥੇ ਨੰਬਰ ਤੇ ਸਾਰਿਆਂ ਜ਼ਿਆਦਾ ਬ੍ਰਿਟਿਸ਼ ਪਾਉਂਡ ਤੇ US ਡਾਲਰ ਜਿਹੜਾ ਯੂਜ਼ ਹੁੰਦਾ ਹੈ। ਤੋ ਜਿਹੜੀਆਂ ਇਹ ਕਰੰਸੀਆਂ ਜਿਹੜੀਆਂ ਮੋਸਟਲੀ ਜ਼ਿਆਦਾ ਪੇਅਰ ਟ੍ਰੇਡ ਹੁੰਦੀਆਂ, ਇਹਨਾਂ ਨੂੰ ਆਪਾਂ ਕਹਿੰਦੇ ਆ ਮੇਜਰ ਕਰੰਸੀਆਂ। ਜਦੋਂ ਵੀ ਆਪਾਂ ਕਦੀ ਤੁਸੀਂ ਚਾਹੇ MT5 ਜਿਹੜਾ ਆ ਪਲੇਟਫਾਰਮ ਆਪਾਂ ਯੂਜ਼ ਕਰਦੇ ਆ, ਜਾਂ ਉਦਾਂ ਵੀ ਕਿਤੇ ਟ੍ਰੇਡਿੰਗ ਵਿਊ ਤੇ ਵੀ ਜਾਂਦੇ ਆ, ਜਾਂ ਕਿਤੇ ਵੀ, ਉੱਥੇ ਕਰੰਸੀਆਂ ਦੀ ਲਿਸਟ ਆਉਂਦੀ ਆ। ਪਰ ਜਦੋਂ ਪੁੱਛਦੇ ਆ ਤੁਹਾਨੂੰ ਮੇਜਰਸ, ਉੱਥੇ ਲਿਖਦਾ, ਜਦੋਂ ਤੁਸੀਂ ਮੇਜਰਸ ਤੇ ਕਲਿੱਕ ਕਰਦੇ ਆ, ਤਾਂ ਤੁਹਾਨੂੰ ਜਿਹੜੇ ਸਿਰਫ ਥੋੜੀਆਂ ਕਰੰਸੀਆਂ ਦੇ ਪੇਅਰਸ ਹੀ ਦਿਸਦੇ ਆ। ਦੈਟਸ ਦਾ ਰੀਜ਼ਨ ਮੇਨ ਕਿ ਇਹ ਜਿਹੜੀਆਂ ਮੇਜਰਸ ਤੇ ਮਾਈਨਰਸ ਕਰੰਸੀਜ਼ ਹੁੰਦੀਆਂ, ਮੇਜਰ ਜਿਹੜੀਆਂ ਸਾਰਿਆਂ ਨੂੰ ਜ਼ਿਆਦਾ ਟ੍ਰੇਡ ਹੁੰਦੀਆਂ ਆ। ਠੀਕ ਹੈ, ਸੋ ਜਿਹੜੀਆਂ ਲਿਸਟ ਹੁੰਦੀਆਂ ਕੰਸਿਸਟੈਂਟ ਆਫ ਮੇਜਰ, ਉਹ US ਡਾਲਰ ਹੁੰਦਾ, ਯੂਰਪੀਅਨ ਹੁੰਦੀ ਆ, GBP ਹੁੰਦੀ ਆ, JPY ਹੁੰਦੀ ਆ, AUD, CHF, CAD, ਇਹ ਸਾਰੀਆਂ ਹੀ ਮੇਜਰ ਯੂਜ਼ ਹੋਣ ਵਾਲੀਆਂ ਕਰੰਸੀ। ਵੈਨ ਕੋਡਿੰਗ ਕਰੰਸੀ ਪੇਅਰ, ਜਿਹੜੀ ਪਹਿਲੀ ਕਰੰਸੀ ਹੁੰਦੀ ਆ, ਜਦੋਂ ਆਪਾਂ ਕੋਈ ਵੀ ਕਰੰਸੀ ਨੂੰ ਕੋਟ ਕਰਦੇ ਆ, ਪਹਿਲੀ ਕਰੰਸੀ ਜਿਹੜੀ ਹੁੰਦੀ ਆ, ਉਹਨੂੰ ਕਹਿੰਦੇ ਆ ਬੇਸ ਕਰੰਸੀ। ਸੋ ਹਮੇਸ਼ਾ ਇਹ ਯਾਦ ਰੱਖਿਓ, ਪਹਿਲੀ ਕਰੰਸੀ ਕਿਸੇ ਵੀ ਪੇਅਰ ਦੇ ਵਿੱਚ ਹੁੰਦੀ ਆ ਬੇਸ ਕਰੰਸੀ, ਤੇ ਦੂਜੀ ਕਰੰਸੀ ਜਿਹਦਾ USD, JPY ਹੋ ਗਿਆ, ਉਹ ਚ USD ਜਿਹੜਾ ਬੇਸ ਕਰੰਸੀ ਹੁੰਦਾ ਆ, ਤੇ ਜਿਹੜਾ JPY ਆ, ਉਹਨੂੰ ਕਹਿੰਦੇ ਆ ਕੋਟ ਕਰੰਸੀ। ਸੋ ਇੱਕ ਡਾਲਰ ਦੇ ਨਾਲ ਅਸੀਂ ਕਿੰਨੇ ਜੈਪਨੀਜ਼ ਯੈਨ ਖਰੀਦ ਸਕਦੇ ਆ। ਸੋ ਤੁਹਾਨੂੰ ਹਮੇਸ਼ਾ ਉਹਦੀ ਵੈਲਿਊ ਹੁੰਦੀ ਆ ਡਿਸਾਈਡ ਕੀਤੀ ਹੋ। ਸੋ ਫੋਰ ਐਗਜ਼ਾਮਪਲ, ਜਦੋਂ ਆਪਾਂ ਕੋਟ ਕਰਦੇ ਹਾਂ ਕਰੰਸੀ ਨੂੰ, ਰਾਈਟ, ਸੋ ਆਪਾਂ ਕਰਦੇ ਹਾਂ ਯੂਰੋ USD। ਸੋ ਆਪਾਂ ਜਦੋਂ ਵੀ ਦੇਖਦੇ ਹਾਂ ਯੂਰੋ USD ਦਾ ਰੇਟ ਇਹ ਹੁੰਦਾ 1.3500, ਹੈ ਨਾ। ਸੋ ਇਹਦਾ ਮਤਲਬ ਇਹ ਆ ਕਿ ਜਦੋਂ ਆਪਾਂ ਯੂਰੋ ਤੇ USD ਦਾ ਟ੍ਰੇਡ ਕਰ ਰਹੇ ਹਾਂ, ਉਦੋਂ ਅਸੀਂ ਪਹਿਲੀ ਬੇਸ ਕਰੰਸੀ ਜਿਹੜੀ, ਉਹਦਾ ਮਤਲਬ ਹੁੰਦਾ ਇੱਕ ਹਮੇਸ਼ਾ ਹੁੰਦਾ ਕਿ $1 ਤੋਂ ਸਟਾਰਟ ਕਰੀਦਾ। ਉਹ 1 ਯੂਰੋ ਦੇ ਨਾਲ ਅਸੀਂ $1.35 ਬਾਏ ਕਰ ਰਹੇ ਹਾਂ। ਸੋ ਇਹਦਾ ਮਤਲਬ, ਰੇਟ ਦਾ ਮਤਲਬ ਇਹ ਹੁੰਦਾ ਆ, 1 ਯੂਰੋ ਦੇ ਨਾਲ ਅਸੀਂ $1.35 ਬਾਏ ਕਰ ਰਹੇ ਹਾਂ। ਸੋ ਇਸ ਕਰਕੇ ਹਮੇਸ਼ਾ ਉਹ ਜਿਹੜੀ ਟ੍ਰੇਡ ਹੁੰਦਾ ਆ, ਉਹ $1.35 1 ਯੂਰੋ ਦਾ ਹੁੰਦਾ ਆ। ਸੋ ਬੇਸ ਕਰੰਸੀ ਆਲਵੇਸ ਇਕੁਅਲ ਟੂ 1। ਠੀਕ ਹੈ, ਜਿੱਦਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਯੂਰੋ ਜਿਹੜੀ ਆ, ਜਾਂ ਪਹਿਲੀ ਕਰੰਸੀ ਜਿਹੜੀ ਵੀ ਆ, ਉਹ ਹਮੇਸ਼ਾ ਇੱਕ ਹੁੰਦੀ ਆ, ਇੱਕ ਨੰਬਰ ਰਿਪਰੈਜ਼ੈਂਟ ਕਰਦੀ, ਕਿ 1 ਯੂਰੋ, 1 ਪਾਉਂਡ, 1 ਡਾਲਰ,
ਠੀਕ ਆ, ਤੇ ਉਹ ਦੂਜੀ ਜਿਹੜਾ ਰੇਟ ਉੱਥੇ ਰਿਪਰੈਜ਼ੈਂਟ ਹੁੰਦਾ ਹੁੰਦਾ, ਉਹ $1 ਨਾਲ ਤੁਸੀਂ ਦੂਜੀ ਕਿੰਨੀ ਕਰੰਸੀ ਖਰੀਦ ਸਕਦੇ ਆ, ਉਹਦਾ ਰੇਟ ਹਮੇਸ਼ਾ ਇੱਥੇ ਰਿਪਰੈਜ਼ੈਂਟ ਹੁੰਦਾ। ਸੋ ਇਹ ਚੀਜ਼ ਬਹੁਤ ਇੰਪੋਰਟੈਂਟ ਹੈ, ਇਹਨੂੰ ਅੰਡਰਸਟੈਂਡ ਕਰਨਾ ਕਿ ਇਹ ਰੇਟ ਕੀ ਚੀਜ਼ ਹੁੰਦਾ ਹੈ। ਠੀਕ ਹੈ, ਸੋ ਜਦੋਂ ਵੀ ਆਪਾਂ ਕਰੰਸੀ ਕੋਟ ਹੁੰਦੀ ਆ ਡਾਲਰ ਦੇ ਅਗੇਂਸਟ, ਉਹਨੂੰ ਕਹਿੰਦੇ ਆ ਡਾਇਰੈਕਟ ਰੇਟ, ਕਿ ਇਹਦਾ ਕਰੰਸੀ ਦਾ ਡਾਇਰੈਕਟ ਰੇਟ ਕੀ ਆ। ਸੋ ਵਾਟ ਟੇਕ ਪਲੇਸ ਵਾਂਸ ਟ੍ਰੇਡ ਇਟ, ਜਦੋਂ ਟ੍ਰੇਡ ਆਪਾਂ ਪਲੇਸ ਕਰਦੇ ਆ ਉਦੋਂ ਕੀ ਹੁੰਦਾ ਆ। ਸੋ ਤੁਸੀਂ ਬ੍ਰਿਟਿਸ਼ ਪਾਉਂਡ ਤੇ ਯੂਐਸਡੀ ਡਾਲਰ ਨਾਲ ਬਾਈ ਕਰਦੇ, ਬ੍ਰਿਟਿਸ਼ ਪਾਉਂਡ ਨਾਲ ਯੂਐਸਡੀ ਡਾਲਰ ਬਾਈ ਕਰਦੇ ਆ। ਸੋ ਜਦੋਂ ਮੰਨ ਲਓ ਜੀਬੀਪੀ ਯੂਐਸਡੀ ਪੇਅਰ ਆ, ਕਿ ਅਸੀਂ ਪਾਉਂਡ ਨੂੰ ਜਦੋਂ ਵੈਲਿਊ ਦੇ ਵਿੱਚ ਇਨਕਰੀਜ਼ ਹੋਣਾ ਆ, ਸੋ ਜਦੋਂ ਸਾਨੂੰ ਲੱਗਦਾ ਕਿ ਜਿਹੜਾ ਪਾਉਂਡ ਆ ਉਹ ਸਟਰੋਂਗ ਹੋਣਾ ਆ ਡਾਲਰ ਦੇ ਅਗੇਂਸਟ, ਅਸੀਂ ਕਰਦੇ ਆ ਜੀਬੀਪੀ ਯੂਐਸਡੀ ਨੂੰ ਬਾਏ ਕਰਦੇ ਆ, ਮਤਲਬ ਸਟਰੋਂਗ ਹੋਣਾ ਆ, ਬਾਏ ਬਾਏ ਕਰਦੇ ਆ, ਮਤਲਬ ਪਹਿਲੀ ਕਰੰਸੀ ਨੂੰ ਹੀ ਹਮੇਸ਼ਾ ਇਹਨੇ ਰਿਪਰੈਜ਼ੈਂਟ ਕਰਨਾ ਕਿ ਸਾਨੂੰ ਜੇ ਪਾਉਂਡ ਸਟਰੋਂਗ ਹੋਏਗਾ ਤਾਂ ਸਾਨੂੰ ਉਹ ਸਟਰੋਂਗ ਹੋਣ ਤੋਂ ਜ਼ਿਆਦਾ ਯੂਐਸ ਡਾਲਰ ਮਿਲਣਗੇ। ਪਰ ਜੇ ਸਾਨੂੰ ਲੱਗਦਾ ਕਿ ਪਾਉਂਡ ਜਿਹੜਾ ਆ ਉਹ ਡਾਲਰ ਦੇ ਅਗੇਂਸਟ ਵੀਕ ਹੋਏਗਾ, ਤਾਂ ਉਹਦੇ ਵਿੱਚ ਅਸੀਂ ਕੀ ਕਰਾਂਗੇ, ਅਸੀਂ ਜੀਬੀਪੀ ਯੂਐਸਡੀ ਨੂੰ ਸੈਲ ਕਰਾਂਗੇ। ਠੀਕ ਹੈ, ਡੋਂਟ ਵਰੀ, ਹਲੇ ਮੈਂ ਤੁਹਾਨੂੰ ਇਹਦੇ ਬਾਰੇ ਹੋਰ ਵੀ ਦੱਸੂਗਾ, ਪ੍ਰੋਪਰ ਐਕਸਪਲੇਨ ਕਰਕੇ ਕਿ ਕਿੱਦਾਂ ਆਪਾਂ ਇਹਨੂੰ ਕਰਦੇ ਹਾਂ। ਪਰ ਜੋ ਵੀ ਹੁੰਦਾ ਆ ਇਹ ਦੋ ਕਰੰਸੀਆਂ ਦੇ ਵਿੱਚ ਹੀ ਹੁੰਦਾ ਆ। ਸੋ ਜੇ ਇਹ ਪਹਿਲੀ ਕਰੰਸੀ ਸਟਰੋਂਗ ਹੁੰਦੀ ਆ, ਅਸੀਂ ਇਹਨੂੰ ਬਾਏ ਕਰਾਂਗੇ, ਮਤਲਬ ਉਸ ਟ੍ਰੇਡ ਨੂੰ ਬਾਏ ਪਲੇਸ ਕਰਾਂਗੇ। ਜੇ ਕਰੰਸੀ ਵੀਕ ਹੋ ਰਹੀ ਆ ਜਾਂ ਆਹ ਕਰੰਸੀ ਜਿਹੜੀ ਆ ਸਟਰੋਂਗ ਹੋ ਰਹੀ ਆ, ਸੋ ਪਹਿਲੀ ਕਰੰਸੀ ਆਟੋਮੈਟਿਕਲੀ ਵੀਕ ਹੋ ਜਾਣੀ ਆ, ਤਾਂ ਵੀ ਅਸੀਂ ਸੈਲ ਹੀ ਕਰਾਂਗੇ, ਕਿਉਂਕਿ ਸਾਨੂੰ ਇਹ ਪਤਾ ਕਿ ਜੀਬੀਪੀ ਯੂਐਸਡੀ ਦਾ ਪੇਅਰ ਆ ਇਹ ਏਦਾਂ ਹੀ ਰਹਿਣਾ ਆ, ਇਹ ਯੂਐਸਡੀ ਜੀਬੀਪੀ ਨਹੀਂ ਬਣਨਾ, ਜੀਬੀਪੀ ਯੂਐਸਡੀ ਹੀ ਰਹਿਣਾ ਹਮੇਸ਼ਾ ਸਾਡੀਆਂ ਪਲੇਟਫਾਰਮਸ ਦੇ ਉੱਤੇ। ਸੋ ਜਿਹੜੀਆਂ ਡੋਮੀਨੈਂਟ ਬੇਸ ਕਰੰਸੀਜ਼ ਹੁੰਦੀਆਂ ਆ, ਸੋ ਯੂਰੋ ਦੇ ਵਿੱਚ ਡੋਮੀਨੈਂਟ ਮਤਲਬ ਹੁੰਦਾ ਕਿ ਕਿਹੜੀ ਕਰੰਸੀ ਜਿਹੜੀ ਆ ਪਹਿਲੇ ਨੰਬਰ ਤੇ ਆਉਂਦੀ ਆ, ਮਤਲਬ ਬੇਸ ਕਰੰਸੀ ਹੁੰਦੀ ਆ। ਸੋ ਸਾਰਿਆਂ ਨਾਲੋਂ ਜਿਹੜੀ ਵੱਡੀ ਬੇਸ ਕਰੰਸੀ ਆ ਉਹ ਹੈਗੀ ਯੂਰੋ। ਯੂਰੋ ਦੇ ਵਿੱਚ ਜਿੱਦਾਂ ਯੂਰੋ ਯੂਐਸਟੀ, ਯੂਰੋ ਜੀਬੀਪੀ, ਯੂਰੋ ਸੀਐਚਐਫ, ਯੂਰੋ ਜੇਪੀਵਾਈ, ਯੂਰੋ ਕੈਡ, ਇਹ ਮਤਲਬ ਸਾਰੀਆਂ ਮੇਜਰਸ ਜਿਹੜੇ ਆ ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੀ ਆ, ਬੇਸ ਕਰੰਸੀ ਆ ਸਾਰਿਆਂ ਦੀ। ਦੂਜੇ ਨੰਬਰ ਤੇ ਜਿਹੜੀ ਸਾਰਿਆਂ ਨਾਲੋਂ ਸਟਰੋਂਗ ਬੇਸ ਕਰੰਸੀ ਹੈਗੀ ਆ ਪਾਉਂਡ। ਪਾਉਂਡ ਦੇ ਵਿੱਚ ਪਾਉਂਡ ਯੂਐਸਟੀ, ਪਾਉਂਡ ਸੀਐਚਐਫ, ਪਾਉਂਡ ਜੇਪੀਵਾਈ, ਪਾਉਂਡ ਕੈਡ। ਤੀਜੇ ਨੰਬਰ ਤੇ ਜਿਹੜੀ ਸਾਰਿਆਂ ਨਾਲ ਡੋਮੀਨੈਂਟ ਕਰੰਸੀ ਆ ਉਹ ਹੈਗੀ ਆ ਡਾਲਰ, ਡਾਲਰ ਕੈਡ, ਡਾਲਰ ਜੇਪੀਵਾਈ, ਡਾਲਰ ਸੀਐਚਐਫ। ਇਹ ਸਿਰਫ ਆਪਾਂ ਮੇਜਰਸ ਨੂੰ ਕੰਪੇਅਰ ਕਰਦੇ ਆ, ਇਹ ਤੋਂ ਇਲਾਵਾ ਹੋਰ ਵੀ ਬਹੁਤ ਪੇਅਰਸ ਹੁੰਦੀਆਂ ਆ, ਪਰ ਇਹ ਸਾਰਿਆਂ ਨਾਲੋਂ ਜ਼ਿਆਦਾ ਯੂਰੋ ਜਿਹੜੀ ਆ ਸਾਰਿਆਂ ਨਾਲੋਂ ਜ਼ਿਆਦਾ ਪਹਿਲੇ ਨੰਬਰ ਤੇ ਹੁੰਦੀ ਆ, ਪਾਉਂਡ ਦੂਜੇ ਨੰਬਰ ਤੇ ਡਾਲਰ ਜਿਹੜਾ ਆ ਤੀਜੇ ਨੰਬਰ ਤੇ ਸਾਰਿਆਂ ਨਾਲੋਂ ਜ਼ਿਆਦਾ ਬੇਸ ਕਰੰਸੀ ਹੁੰਦੀ ਆ। ਸੋ ਇਹਨਾਂ ਜਦੋਂ ਆਪਾਂ ਟ੍ਰੇਡਿੰਗ ਕਰਦੇ ਆ, ਰਾਈਟ, ਸੋ ਆਪਾਂ ਇਹਦੇ ਵਿੱਚ ਪ੍ਰੋਫਿਟ ਜਿਹੜਾ ਆ, ਲਾਸ ਜਿਹੜਾ ਮਾਰਜਨ ਆ, ਅਸੀਂ ਪੈਸੇ ਨਾਲ ਨਹੀਂ ਕਾਊਂਟ ਕਰਦੇ। ਐਜ਼ ਅ ਸੈਡ ਮਨੀ ਇਜ਼ ਅਵਰ ਪ੍ਰੋਡਕਟ, ਇਹਦੇ ਚ ਜਿਹੜਾ ਪੈਸਾ ਹੈ ਉਹ ਸਾਡਾ ਪ੍ਰੋਡਕਟ ਆ, ਇਜ਼ ਨਾਟ ਸਮਥਿੰਗ ਅਸੀਂ ਬਿਜ਼ਨਸ ਪੈਸੇ ਦੇ ਨਾਲ ਹੀ ਡੀਲ ਕਰਦੇ ਹਾਂ, ਸਾਨੂੰ ਕਿੰਨਾ ਪ੍ਰੋਫਿਟ ਹੈ ਕਿੰਨਾ ਲਾਸ ਹੋਇਆ ਨਾ। ਸੋ ਇਸ ਕਰਕੇ ਇਹਦੇ ਵਿੱਚ ਅਸੀਂ ਇੱਕ ਟਰਮ ਯੂਜ਼ ਕਰਦੇ ਹਾਂ, ਪਿਪ। ਪਿਪ ਹੁੰਦੀ ਆ ਪਰਸੈਂਟੇਜ ਇਨ ਪੁਆਇੰਟ। ਇਹ ਮੈਂ ਤੁਹਾਨੂੰ ਹੁਣ ਇਹਨੂੰ ਥੋੜਾ ਜਿਹਾ ਡਿਟੇਲ ਦੇ ਨਾਲ ਸਮਝਾਉਣਾ ਕਿ ਕਿਉਂ ਇਹ ਜਿਹੜੇ ਪੇਅਰਸ ਹੈ ਡਿਫਰੈਂਟ ਡਿਫਰੈਂਟ ਪੁਆਇੰਟਸ ਦੇ ਵਿੱਚ ਡਿਵਾਈਡਡ ਹੋਏ ਹੁੰਦੇ ਆ ਡੈਸੀਮਲ ਤੋਂ ਬਾਅਦ। ਪਿਪ ਜਿਹੜਾ ਆ ਇਹ ਮੈਥਡ ਆ, ਅਸੀਂ ਪ੍ਰੋਫਿਟ ਤੇ ਲਾਸ ਕੈਲਕੂਲੇਟ ਕਰਦੇ ਆ। ਸੋ ਜਦੋਂ ਵੀ ਤੁਸੀਂ ਮੇਰੇ, ਕਈ ਵਾਰ ਮੈਂ ਰਿਜ਼ਲਟ ਡਿਕਲੇਅਰ ਕਰਦਾ ਹੁੰਦਾ ਐਵਰੀ ਵੀਕ ਦੇ ਜਾਂ ਐਵਰੀ ਮੰਥ ਦੇ, ਅਸੀਂ ਉੱਥੇ ਦੱਸੀਦਾ ਕਿ ਅਸੀਂ ਇੰਨੇ ਪਿਪ ਪ੍ਰੋਫਿਟ ਬਣਾਇਆ। ਠੀਕ ਆ, 1000 ਪਿਪ ਪ੍ਰੋਫਿਟ ਬਣਾਇਆ, 10,000 ਪਿਪ ਪ੍ਰੋਫਿਟ ਬਣਾਇਆ। ਜਿਹੜਾ ਇੱਕ ਪਿਪ ਆ ਐਵਰੇਜ, ਇਹਦੀ ਹਰੇਕ ਦੀ ਕਰੰਸੀ ਦੇ ਹਿਸਾਬ ਨਾਲ ਪਿਪ ਦੀ ਵੈਲਿਊ ਡਿਫਰੈਂਟ ਹੁੰਦੀ ਆ, ਪਰ ਅਸੀਂ ਐਵਰੇਜ ਕਹਿੰਦੇ ਆ $10, ਕਿਉਂਕਿ ਜਿਹੜੀ ਮੇਨ ਪੇਅਰਸ ਹੈ ਯੂਰੋ ਯੂਐਸਡੀ ਹੋ ਗਈ, ਯੂਰੋ ਜੀਬੀਪੀ ਹੋ ਗਈ, ਗੋਲਡ ਹੋ ਗਿਆ, ਇਹ ਸਾਰੀ ਮੋਸਟਲੀ $10 ਐਵਰੇਜ ਕਾਊਂਟ ਕਰਦੇ ਆ। ਸੋ ਕਿਉਂਕਿ ਦੁਨੀਆ ਦੇ ਵਿੱਚ 90% ਜਿਹੜੀ ਯੂਐਸ ਡਾਲਰ ਟ੍ਰੇਡ ਹੁੰਦਾ ਆ, ਸੋ 35% ਯੂਰੋ ਟ੍ਰੇਡ ਹੁੰਦੀ ਹੈ, ਇਸ ਕਰਕੇ ਉਹ $10 ਨੂੰ ਅਸੀਂ ਐਵਰੇਜ ਲੈ ਕੇ can I please ask guys to stop these drawings please?
Okay guys, sorry about that. ਸੋ ਜਦੋਂ ਪਿਪ ਜਿਹੜੀ ਹੁੰਦੀ ਆ, ਇਹ ਬਹੁਤ ਇੰਪੋਰਟੈਂਟ ਮੈਟਰ ਹੈ ਜਿਹੜਾ ਤੁਹਾਨੂੰ ਇਸ ਕਰਕੇ ਆ ਸਟਾਪ ਐਂਡ ਕਲੀਅਰ ਸਕਰੀਨ, ਕਿਉਂਕਿ ਇਹ ਬਹੁਤ ਇੰਪੋਰਟੈਂਟ ਮੈਟਰ ਹੈ ਜਿਹੜਾ ਤੁਹਾਨੂੰ ਅੰਡਰਸਟੈਂਡ ਕਰਨਾ ਪੈਂਦਾ ਹੈ, ਕਿਉਂਕਿ ਇਹ ਬੇਸਿਕ ਫਾਊਂਡੇਸ਼ਨ ਆ ਤੁਹਾਡੀ ਕਿਸੇ ਵੀ ਜਦੋਂ ਵੀ ਤੁਸੀਂ ਫੋਰੈਕਸ ਮਾਰਕੀਟ ਦੇ ਵਿੱਚ ਐਂਟਰ ਹੋਣਾ ਆ, ਤੁਹਾਨੂੰ ਇਹ ਪਿਪਸ ਕਾਊਂਟ ਕਰਨੀਆਂ ਆਉਣੀਆਂ ਚਾਹੀਦੀਆਂ ਆ। ਸੋ ਕਿੱਦਾਂ ਪਿਪਸ ਹੁੰਦੀਆਂ ਆ, ਠੀਕ ਆ। ਸੋ ਜਿਹੜੀਆਂ ਜਿੰਨੀਆਂ ਵੀ ਮੋਸਟਲੀ ਕਰੰਸੀਜ਼ ਹੁੰਦੀਆਂ ਆ, ਉਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ 5 ਡਿਜਿਟ ਹੁੰਦੇ ਆ ਡੈਸੀਮਲ ਤੋਂ ਬਾਅਦ। ਸੋ ਬਹੁਤ ਸਾਰੀਆਂ ਕਰੰਸੀਆਂ ਦਾ ਕਨਵਰਜਨ ਰੇਟ ਜਦੋਂ ਤੁਸੀਂ ਦੇਖਦੇ ਆ ਇੰਟਰਨੈਟ ਦੇ ਉੱਤੇ, ਬਹੁਤ ਸਾਰੀਆਂ ਕਰੰਸੀਆਂ ਦੇ ਵਿੱਚ 5 ਡਿਜਿਟ ਹੁੰਦੇ ਆ, ਕਈ ਕਰੰਸੀਆਂ ਦੇ ਵਿੱਚ 3 ਡਿਜਿਟ ਹੁੰਦੇ ਆ, ਤੇ ਕਈਆਂ ਦੇ ਵਿੱਚ 2 ਡਿਜਿਟ ਹੁੰਦੇ ਆ। ਸੋ ਜਿੱਦਾਂ 골ਡ ਹੋ ਗਿਆ, ਸਿਲਵਰ ਹੋ ਗਿਆ, 2 ਡਿਜਿਟ ਹੁੰਦੇ, ਜਾਂ ਕਿ ਸਟਾਕਸ ਹੋ ਗਿਆ 2 ਡਿਜਿਟ ਹੁੰਦੇ ਆ। ਪਰ ਜਦੋਂ ਆਪਾਂ JPY ਨੂੰ ਪੇਅਰ ਕਰਦੇ ਆ, ਉਹ 3 ਡਿਜਿਟਸ ਹੁੰਦੇ ਆ। ਪਰ ਬਾਕੀ ਜਿਹੜੀਆਂ ਮੋਸਟਲੀ ਮੇਨ ਕਰੰਸੀਜ਼ ਆ, ਜਿੱਦਾਂ ਯੂਰੋ ਹੋ ਗਈ ਜਾਂ ਯੂਰੋ USD, ਯੂਰੋ GBP, ਜਿੰਨੀਆਂ ਵੀ ਉਹ ਸਾਰੀਆਂ 5 ਪੇਅਰਸ ਹੁੰਦੀਆਂ, 5 ਡੈਸੀਮਲ ਹੁੰਦੇ ਆ ਪੁਆਇੰਟ। ਸੋ ਫੋਰ ਐਗਜ਼ਾਮਪਲ ਜਦੋਂ ਆਪਾਂ ਯੂਰੋ USD ਕਰਦੇ ਆ, ਉਹਦਾ ਮਤਲਬ ਇਹ ਹੁੰਦਾ ਆ ਜਿਹੜੀ ਪਿਪ ਵੈਲਿਊ ਹੁੰਦੀ ਆ, ਆਪਾਂ ਜਦੋਂ ਵੀ ਸੋ ਇੱਕ ਜਿਹੜਾ ਸਿਨੈਰੀਓ ਤੁਸੀਂ ਇਹਦੇ 'ਚ ਇਹ ਦੇਖਣਾ ਆ, ਜੇ 5 ਡੈਸੀਮਲ ਤੋਂ ਬਾਅਦ ਜੇ 5 ਨੰਬਰ ਆ, ਅਸੀਂ ਆਖਰੀ ਨੰਬਰ ਕੱਟ ਦੇਣਾ, ਸੋ 4 ਰਹਿ ਜਾਣੇ ਆ। ਜੇ 3 ਨੰਬਰ ਹੈ ਡੈਸੀਮਲ ਤੋਂ ਬਾਅਦ, ਅਸੀਂ 1 ਕੱਟ ਦੇਣਾ, ਆਖਰੀ 2 ਰਹਿ ਜਾਣੇ ਆ। ਜੇ ਡੈਸੀਮਲ ਤੋਂ ਬਾਅਦ 2 ਨੰਬਰ ਆ, ਅਸੀਂ 1 ਕੱਟ ਦੇਣਾ, 1 ਨੰਬਰ ਰਹਿ ਜਾਣਾ ਆ। ਸੋ ਇਸੇ ਤਰੀਕੇ ਨਾਲ ਅਸੀਂ ਆਖਰੀ ਨੰਬਰ ਹਮੇਸ਼ਾ ਕੱਟ ਦੇਣਾ ਆ ਪਿਪ ਨੂੰ ਕਾਊਂਟ ਕਰਨ ਦੇ ਲਈ। ਫੋਰ ਐਗਜ਼ਾਮਪਲ ਜਿੱਦਾਂ ਨੋਰਮਲੀ ਹੁੰਦਾ ਹੈ ਕਿ ਜਦੋਂ ਤੁਸੀਂ ਦੇਖਦੇ ਆ ਯੂਰੋ USD, ਉਹ ਹੁੰਦਾ 1.33770, ਉਹ ਇੱਕ ਹੋਰ ਪੇਅਰ ਹੁੰਦਾ, ਨੰਬਰ ਹੁੰਦਾ ਉਹਦੇ ਪਿੱਛੇ, ਆਪਾਂ ਉਹਨੂੰ ਨਹੀਂ ਕਾਊਂਟ ਕਰਨਾ। ਸੋ ਇਹਦੇ ਵਿੱਚ ਫੋਰ ਐਗਜ਼ਾਮਪਲ ਜੇ ਸਿੰਗਲ ਪਿਪ ਇਕੁਅਲ ਟੂ ਦ ਸਮੋਲੈਸਟ ਚੇਂਜ ਦ ਫੋਰਥ ਡੈਸੀਮਲ ਪਲੇਸ, ਠੀਕ ਆ। ਸੋ ਜਿਹੜੀ ਸਿੰਗਲ ਪਿਪ ਹੁੰਦੀ ਆ, ਉਹ ਹੁੰਦੀ ਆ ਇੱਕ ਜਿਹੜਾ ਚੇਂਜ ਹੋਣਾ ਚੌਥੇ ਨੰਬਰ ਦੇ ਵਿੱਚ, ਉਹ ਹੁੰਦਾ 1 ਪਿਪ। ਸੋ ਜੇ ਫੋਰ ਐਗਜ਼ਾਮਪਲ 1.3377 ਚੇਂਜ ਹੋ ਕੇ 1.3378 ਹੋ ਜਾਂਦਾ, ਮਤਲਬ 1 ਪਿਪ ਦਾ ਚੇਂਜ ਹੋ ਗਿਆ। So therefore, the code currency any USD pair then pip always equal to 1 to 100th of the cent. So ਜਦੋਂ ਮੰਨ ਲਓ ਆਪਾਂ ਨੋਰਮਲ ਆਪਾਂ ਇਹ ਬ੍ਰੋਕਰ ਐਕਸਚੇਂਜ ਜਾਂਦੇ ਆ, ਆਪਾਂ ਉਹਨਾਂ ਨੂੰ ਦਿੰਦੇ ਕਿ ਸਾਨੂੰ $1 ਦੇ ਵਿੱਚ ਇੰਨੀ ਜੈਪਨੀਜ਼ ਯੈਨ ਦੇ ਦਿਓ। ਉਹ ਜਾਂ ਉਹਨਾਂ ਨੇ ਕੀ ਕਰਨਾ ਹੈ, ਜਦੋਂ ਵੀ ਆਪਾਂ ਡਾਲਰ ਦੀ ਕਰੰਸੀ ਐਕਸਚੇਂਜ ਹੋਣੀ ਹੈ, ਜਿਹੜਾ ਸੈਂਟ ਆ ਉਹ 100 ਦੇ ਨਾਲ ਡਿਵਾਈਡ ਹੁੰਦਾ ਜਦੋਂ ਆਪਾਂ ਟ੍ਰੇਡਿੰਗ ਕਰਦੇ ਆ। ਸੋ ਜਿੰਨੇ ਆਪਾਂ ਨੂੰ ਸੈਂਟ ਮਿਲਦੇ ਆ, ਆਪਾਂ 100 ਦੇ ਨਾਲ ਉਹਨੂੰ ਡਿਵਾਈਡ ਕਰਦੇ ਆ। ਸੋ ਇਸੇ ਕਰਕੇ ਜਿਹੜੀ ਡੈਸੀਮਲ ਤੋਂ ਬਾਅਦ ਵੈਲਿਊ ਹੁੰਦੀ ਨਾ, ਉਹ ਵੱਡੀ ਹੁੰਦੀ ਆ ਬਹੁਤ, ਕਿਉਂਕਿ ਇਹਨੂੰ 100 ਦੇ ਨਾਲ, ਇੱਕ ਜਿਹੜਾ ਸੈਂਟ ਆ ਉਹਨੂੰ 100 ਦੇ ਨਾਲ ਡਿਵਾਈਡ ਕੀਤਾ ਹੁੰਦਾ ਆ। ਸੋ ਚਲੋ ਐਕਚੁਅਲੀ ਮੈਂ ਤੁਹਾਨੂੰ ਦਿਖਾਉਣਾ ਇੱਥੇ। ਫੋਰ ਐਗਜ਼ਾਮਪਲ ਦਿਸ ਵਨ, ਇਹ ਸਾਰਿਆਂ ਨੂੰ ਬੈਸਟ ਐਗਜ਼ਾਮਪਲ ਮੈਂ ਤੁਹਾਨੂੰ ਦੇ ਸਕਦਾ ਕਿ ਪਿਪਸ ਨੂੰ ਅਸੀਂ ਕਿੱਦਾਂ ਕੈਲਕੂਲੇਟ ਕਰਦੇ। ਸੋ ਜਦੋਂ ਆਪਾਂ ਯੂਰੋ USD ਨੂੰ ਬਾਏ ਕਰਨਾ ਆ, ਸੋ ਉਹਦੇ ਚ 5 ਡਿਜਿਟ ਹੁੰਦੇ ਆ, ਅਸੀਂ 5ਵਾਂ ਡਿਜਿਟ ਕੱਢ ਦੇਣਾ, ਸਿਰਫ 4 ਡਿਜਿਟ ਕਾਊਂਟ ਕਰਨੇ ਆ। ਸੋ ਜਦੋਂ ਆਪਾਂ ਯੂਰੋ USD ਨੂੰ ਬਾਏ ਕੀਤਾ 1.3530 ਤੇ $1 ਯੂਰੋ ਨਾਲ ਅਸੀਂ $1.35 ਤੇ 30 ਜਿਹੜੀ ਉਹਦੀ ਪਿਪ ਦੀ ਸੌਰੀ ਜਿਹੜੀ ਉਹਦੀ ਸੈਂਟ ਦੀ 100th ਵੈਲਿਊ ਹੁੰਦੀ ਆ 3530, ਅਸੀਂ ਉਹਨੂੰ ਬਾਏ ਕੀਤਾ, ਤੇ ਬਾਅਦ ਵਿੱਚ ਅਸੀਂ ਬਾਏ ਕਰਕੇ ਅਸੀਂ ਉਹਨੂੰ $1.3542 ਤੇ ਸੈਲ ਕਰ ਦਿੱਤਾ। ਸੋ ਹੁਣ ਇਸ ਨੰਬਰ ਦੇ ਵਿੱਚ ਤੇ ਇਸ ਨੰਬਰ ਦੇ ਵਿੱਚ ਫਰਕ ਕੀ ਆ? 1.3530, 1.3542, 30 ਨੰਬਰ, 42 ਨੰਬਰ। ਸੋ ਇਹ ਕਿੰਨੇ ਨੰਬਰ ਦਾ ਫਰਕ ਆ? 30, 40, 10 ਤੇ 2 12 ਨੰਬਰ ਦਾ ਫਰਕ ਹੈ। ਸੋ ਡਿਫਰੈਂਸ ਇਜ਼ 12 ਪਿਪਸ। ਸੋ ਇਹ 12 ਨੰਬਰ ਦਾ ਜਿਹੜਾ ਡਿਫਰੈਂਸ ਹੈ ਰਿਪਰੈਜ਼ੈਂਟ ਕੀ ਹੈ 12 ਪਿਪਸ ਜਿਹੜੀਆਂ ਆ। ਸੋ ਇਸੇ ਕਰਕੇ ਅਸੀਂ ਇਹ ਛੋਟੀ ਜਿਹੀ ਪਿਪ ਦੀ ਵੈਲਿਊ ਇੱਕ ਦੀ $10 ਹੁੰਦੀ ਆ। ਸੋ ਇਸ ਕਰਕੇ ਇਹਨੂੰ ਕਦੀ ਵੀ ਇਗਨੋਰ ਨਹੀਂ ਕਰਨਾ ਕਿ ਇਹ ਕਿੱਦਾਂ ਇਹਨੂੰ ਅਸੀਂ ਕਰੀਏ ਜਾਂ ਕਿੱਦਾਂ ਇਹਨੂੰ ਲਰਨ ਕਰੀਏ। ਸੋ ਇਹ ਬਹੁਤ ਸਿੰਪਲ ਤਰੀਕਾ ਹੈ, ਸਿਰਫ 5ਵਾਂ ਨੰਬਰ ਜਿਹੜਾ ਹੈ ਡੈਸੀਮਲ ਕੱਢ ਦੇਣਾ ਆ। ਜੇ ਤੁਸੀਂ JPY ਪੇਅਰਸ ਟ੍ਰੇਡ ਕਰਦੇ ਆ, ਇਹਦੇ ਚ 3 ਨੰਬਰ ਹੁੰਦੇ ਆ, ਅਸੀਂ ਸਿਰਫ 2 ਕਾਊਂਟ ਕਰਨੇ ਆ, ਤੀਜਾ ਨੰਬਰ ਜਿਹੜਾ ਉਹਨੂੰ ਕੱਢ ਦੇਣਾ। ਸੋ ਜੇ ਅਸੀਂ USD JPY ਬਾਈ ਕੀਤਾ ਆ 110.51 ਤੇ, ਦੈਨ ਉਹ ਥੱਲੇ ਚਲੇ ਗਿਆ 110.31 ਤੇ। ਸੋ ਹੁਣ ਜਦੋਂ ਆਪਾਂ ਵੇਚਿਆ, ਅਸੀਂ ਘਾਟੇ ਦੇ ਵਿੱਚ ਵੇਚਿਆ, ਠੀਕ ਹੈ। ਸੋ 110.51, 110.31, ਸੋ 20 ਨੰਬਰ ਦਾ ਡਿਫਰੈਂਸ ਆ। ਉਹਦਾ ਮਤਲਬ ਹੋ ਗਿਆ ਕਿ ਉਹ -20 ਹੋ ਗਿਆ, ਕਿਉਂਕਿ ਥੱਲੇ ਚਲ ਗਈ ਉਹਦੀ ਪੇਅਰ 51 ਤੋਂ 31। ਸੋ ਇਹਦੇ ਵਿੱਚ ਪ੍ਰੋਫਿਟ ਤੇ ਲਾਸ ਅਸੀਂ ਇਦਾਂ ਕੈਲਕੂਲੇਟ ਕਰਦੇ ਹਾਂ। ਜਦੋਂ ਪਲੱਸ ਹੋ ਜਾਂਦੇ 51 ਤੋਂ 71 ਹੋ ਜਾਣੇ, ਮਤਲਬ ਸਾਨੂੰ ਪ੍ਰੋਫਿਟ ਹੋ ਗਿਆ, 51 ਤੋਂ 31 ਹੋ ਗਿਆ, ਲਾਸ ਹੋ ਗਿਆ।
ਤੋ ਜਦੋਂ ਆਪਾਂ ਗੋਲਡ ਬਾਏ ਕਰਦੇ ਆ, ਗੋਲਡ ਦੇ ਵਿੱਚ ਕੰਪਲੀਟਲੀ ਡਿਫਰੈਂਟ ਹੁੰਦਾ, ਇਹ ਚ ਸਿਰਫ 2 ਡੈਸੀਮਲ ਹੁੰਦੇ ਆ, ਇਸ ਕਰਕੇ ਅਸੀਂ ਸਿਰਫ ਪਹਿਲਾ ਡੈਸੀਮਲ ਹੀ ਯੂਜ਼ ਕਰਨਾ ਆ। ਸੋ ਸੋ ਵਿਦ ਗੋਲਡ ਦੇ ਵਿੱਚ ਕੀ ਹੁੰਦਾ ਕਿ ਜਦੋਂ ਗੋਲਡ ਮੰਨ ਲਓ 1690.40 ਦਾ ਆ, ਐਂਡ ਅਸੀਂ ਬਾਅਦ ਵਿੱਚ ਲੇਟਰ ਔਨ ਸੈਲ ਕਰਤਾ 1699.20 ਦਾ। ਸੋ ਡਿਫਰੈਂਸ ਕੀ ਆ? 4 ਤੇ 2 ਆਪਾਂ ਜ਼ੀਰੋ ਕਾਊਂਟ ਨਹੀਂ ਕਰਨਾ ਇਹਦੇ ਵਿੱਚ, ਠੀਕ ਹੈ। 2 ਨੰਬਰ 4 ਮਾਈਨਸ 2 2 ਰਹਿ ਗਿਆ, 80 90 ਮਾਈਨਸ 89, ਸੋ ਦੈਟਸ 10 ਐਕਚੁਅਲੀ ਹੋ ਗਿਆ 10 12 ਪਿਪ ਹੋ ਗਿਆ ਟੋਟਲ, ਠੀਕ ਹੈ। ਕਿਉਂਕਿ ਆਦੇ ਵਿੱਚ ਜਿਹੜਾ ਆ ਡੈਸੀਮਲ ਤੋਂ ਪਹਿਲਾਂ ਦੀ ਵੈਲਿਊ ਆ ਗਈ, ਸੋ ਇਹਦੇ ਵਿੱਚ 1 ਨੰਬਰ ਦਾ ਫਰਕ 10 ਨੰਬਰ ਦਾ ਫਰਕ ਹੋ ਗਿਆ, ਤੇ ਪਲੱਸ 2 ਨੰਬਰ ਇੱਥੋਂ ਹੋ ਗਏ 12, ਸੋ ਜਿਹੜਾ ਟੋਟਲ ਪ੍ਰੋਫਿਟ ਹੋ ਗਿਆ 12 ਪਿਪਸ ਹੋ ਗਿਆ। ਸੋ ਇਹਦੇ ਨਾਲ ਅਸੀਂ ਪ੍ਰੋਫਿਟ ਤੇ ਲਾਸ ਇਦਾਂ ਕੈਲਕੂਲੇਟ ਕਰਦੇ ਹਾਂ। ਬਿਡ ਤੇ ਆਸਕ ਪ੍ਰਾਈਸ, ਜਦੋਂ ਵੀ ਤੁਸੀਂ ਟ੍ਰੇਡ ਕਰਦੇ ਆ ਕੋਈ ਵੀ ਫੋਰੈਕਸ ਕਰੰਸੀ, ਉਹਦੇ ਚ ਇੱਕ ਬਿਡ ਪ੍ਰਾਈਸ ਹੁੰਦੀ ਆ, ਇੱਕ ਆਸਕ ਪ੍ਰਾਈਸ ਹੁੰਦੀ ਆ। ਬਿਡ ਪ੍ਰਾਈਸ ਹੁੰਦੀ ਆ ਬਾਏ, ਜਿਹਨੂੰ ਅਸੀਂ ਬਾਏ ਕਰਨਾ ਹੁੰਦਾ ਇਸ ਕਰੰਸੀ ਨੂੰ ਉਸ ਪ੍ਰਾਈਸ ਤੇ, ਆਸਕ ਹੁੰਦਾ ਸੈਲ ਕਰਨਾ ਹੁੰਦਾ। ਸੋ ਇਹਦੀ ਜੇ ਮੈਂ ਸਿੱਧੀ ਜਿਹੀ ਐਗਜ਼ਾਮਪਲ ਦੇ ਸਕਦਾ ਹਾਂ, ਜਿੱਦਾਂ ਹੁਣ ਮੰਨ ਲਓ ਤੁਸੀਂ ਕੈਨੇਡਾ ਹੌਲੀਡੇ ਚੱਲੇ ਆ, ਤੁਸੀਂ ਉਥੋਂ ਇੱਥੋਂ ਇੰਗਲੈਂਡ ਤੋਂ ਆਪਣੇ ਪਾਉਂਡ ਲੈ ਗਏ, ਅਸੀਂ ਉੱਥੇ 에ਅਰਪੋਰਟ ਤੇ ਰੇਟ ਐਕਸਚੇਂਜ ਕੀਤਾ ਕਿ ਅਸੀਂ ਕੈਨੇਡੀਅਨ ਆਪਣੇ ਇੰਗਲੈਂਡ ਡਾਲਰ ਪਾਉਂਡ ਦੇ ਕੈਨੇਡੀਅਨ ਡਾਲਰ ਲੈਣੇ ਆ। ਸੋ ਸਾਨੂੰ ਜੋ ਰੇਟ ਮਿਲੇਗਾ, ਸੋ ਮੰਨ ਲਓ ਇੱਥੇ ਜਿੱਦਾਂ ਹੁਣ ਯੂਰੋ ਤੋਂ ਯੂਐਸਡੀ ਆ, ਰਾਈਟ, ਸਾਨੂੰ ਜਦੋਂ ਅਸੀਂ ਬਾਏ ਕਰਨੇ ਆ ਯੂਰੋ ਨਾਲ ਯੂਐਸਡੀ, ਸਾਨੂੰ ਜਿਹੜਾ ਰੇਟ ਮਿਲੇਗਾ ਉਹ ਆ ਮਿਲੇਗਾ 1.8217, ਠੀਕ ਹੈ। ਸੋ 1.8217 ਇਹ ਰੇਟ ਮਿਲਦਾ ਜਦੋਂ ਅਸੀਂ ਯੂਰੋ ਦੇ ਨਾਲ ਡਾਲਰ ਬਾਏ ਕਰਨਾ ਆ। ਪਰ ਜਦੋਂ ਹੁਣ ਮੰਨ ਲਓ ਅਸੀਂ ਹੌਲੀਡੇ ਫਿਨਿਸ਼ ਹੋ ਗਿਆ, ਸਾਡੇ ਕੋਲ ਕਰੰਸੀ ਰਹਿ ਗਈ, ਹੁਣ ਬਚ ਗਈ, ਅਸੀਂ ਕਿਹਾ ਨਾ ਵਾਪਸ 에ਅਰਪੋਰਟ ਤੇ ਕਹਿਣਾ ਅਸੀਂ ਹੁਣ ਵਾਪਸ ਜਿਹੜੇ ਆ ਡਾਲਰ ਵੇਚ ਕੇ ਯੂਰੋ ਲੈਣੀ ਆ, ਤੇ ਜਦੋਂ ਅਸੀਂ ਡਾਲਰ ਵੇਚ ਕੇ ਯੂਰੋ ਲੈਣੇ ਸਾਨੂੰ ਆ ਰੇਟ ਮਿਲਣਾ। ਸੋ ਹਮੇਸ਼ਾ ਰੇਟ ਘੱਟ ਮਿਲਦਾ ਆ ਤਾਂ ਕਿ ਜਿਹੜਾ ਇਹਦਾ ਜਿਹੜਾ ਫਰਕ ਆ ਉਹ ਕਵਰ ਕੀਤਾ ਜਾ ਸਕੇ। ਸੋ ਜਿਹੜਾ ਇਹ ਰੇਟ ਦਾ ਮੋਸਟਲੀ ਫਰਕ ਹੁੰਦਾ ਆ ਬਿਡ ਤੇ ਆਸਕ, ਇਹ ਹੁੰਦਾ ਆ ਕਮਿਸ਼ਨ। ਜਿੰਨੀਆਂ ਵੀ ਐਕਸਚੇਂਜਾਂ ਜਿਹੜੀਆਂ ਉਹ ਤੁਹਾਨੂੰ 에ਅਰਪੋਰਟ ਤੇ ਚਾਹੇ ਬੈਠੇ ਆ, ਚਾਹੇ ਉਹ ਕਿਤੇ ਵੀ ਆਨਲਾਈਨ ਤੁਸੀਂ ਮਨੀ ਟ੍ਰਾਂਸਫਰ ਕਰਦੇ ਆ, ਇਹ ਜਿਹੜਾ ਫਰਕ ਹੁੰਦਾ ਨਾ ਇਹ ਉਹਨਾਂ ਦਾ ਕਮਿਸ਼ਨ ਹੁੰਦਾ ਆ। ਇਸੇ ਕਰਕੇ ਹਮੇਸ਼ਾ ਜਦੋਂ ਵੀ ਤੁਸੀਂ ਬਾਏ ਕਰਦੇ ਆ ਤੁਹਾਨੂੰ ਜ਼ਿਆਦਾ ਪ੍ਰਾਈਸ ਮਿਲਦੀ ਆ, ਜਦੋਂ ਸੈਲ ਕਰਦੇ ਆ ਤੁਹਾਨੂੰ ਘੱਟ ਪ੍ਰਾਈਸ ਮਿਲਦੀ ਆ ਉਹ ਲੋਕਲ ਕਰੰਸੀ ਦੇ ਵਿੱਚ। ਸੋ ਇਹ ਜਿਹੜਾ ਫਰਕ ਹੁੰਦਾ ਆ, ਇਹ ਜਿਹੜੇ ਜਿੰਨੇ ਵੀ ਬੈਂਕਾਂ ਵਾਲੇ ਹੁੰਦੇ ਜਾਂ ਫੋਰੈਕਸ ਵਾਲੇ ਹੁੰਦੇ ਆ, ਇਹ ਸਾਰੇ ਹੀ ਉਹਨਾਂ ਨੂੰ ਕਮਿਸ਼ਨ ਜਿਹੜਾ ਆ ਆਪਣਾ ਇਸ ਰੇਟ ਦੇ ਵਿੱਚੋਂ ਕੱਢਦੇ ਆ, ਚਾਹੇ ਤੁਸੀਂ 골ਡ ਟ੍ਰੇਡ ਕਰਨਾ ਹੈ, ਚਾਹੇ ਤੁਸੀਂ JPY ਜਾਂ ਹੋਰ ਕੋਈ ਕਰੰਸੀ ਦੁਨੀਆ ਦੇ ਵਿੱਚ ਟ੍ਰੇਡ ਕਰਨੀ ਆ। ਸੋ ਇਹ ਹਮੇਸ਼ਾ ਬਿਡ ਦਾ ਮਤਲਬ ਹੁੰਦਾ ਆ ਬਾਏ ਪ੍ਰਾਈਸ ਆ, ਆਸਕ ਦਾ ਹੁੰਦਾ ਆ ਸੈਲ ਪ੍ਰਾਈਸ ਆ ਵਾਲੀ ਆ। ਇਹ ਹਮੇਸ਼ਾ ਇਕੱਠੀਆਂ ਹੀ ਹੁੰਦੀਆਂ ਪ੍ਰਾਈਜ਼ਾਂ। ਸੋ ਤੁਹਾਨੂੰ ਕਦੀ ਵੀ ਕੋਈ ਵੀ ਐਕਸਚੇਂਜ ਚਲ ਜਾਓ ਕਿਤੇ ਵੀ, ਤੁਹਾਨੂੰ ਇਹ ਪ੍ਰਾਈਜ਼ਾਂ ਜਿਹੜੀਆਂ ਆ ਸੈਪਰੇਟ ਨਹੀਂ ਦਿਸਣਗੀਆਂ, ਤੁਹਾਨੂੰ ਇਕੱਠੀਆਂ ਹੀ ਦਿਸਣਗੀਆਂ। ਹਰੇਕ ਫੋਰੈਕਸ ਐਕਸਚੇਂਜ ਦੇ ਵਿੱਚ ਇਹ ਬੋਰਡ ਦੇ ਉੱਤੇ ਇਕੱਠੀਆਂ ਲਿਖੀਆਂ ਹੁੰਦੀਆਂ। ਸੋ ਇਹਦੇ ਚ ਫਾਇਦਾ ਕੀ ਆ? ਹੁਣ ਜੇ ਤੁਸੀਂ ਦੇਖੋ ਨੋਰਮਲੀ ਇਹ ਤਾਂ ਫਿਰ ਸਟਾਕ ਮਾਰਕੀਟ ਵਾਂਗੂ ਹੋ ਗਈ, ਕਿਉਂਕਿ ਇੱਕ ਤਰ੍ਹਾਂ ਨਾਲ ਆਪਾਂ ਕਰੰਸੀਆਂ ਵੀ ਤਾਂ ਸਟਾਕ ਮਾਰਕੀਟ ਦੇ ਸ਼ੇਅਰ ਹੀ ਆ। ਕਿਸੇ ਕੰਟਰੀ ਦੇ ਵਿੱਚ ਆਪਾਂ ਕਰੰਸੀ ਨੂੰ ਬਾਏ ਕਰ ਰਹੇ ਹਾਂ, ਸੈਲ ਕਰ ਰਹੇ ਹਾਂ, ਅਸੀਂ ਉਸ ਕੰਟਰੀ ਦਾ ਸਟਾਕ ਬਾਏ ਕਰ ਰਹੇ ਹਾਂ। ਸੋ why don't we take them under stock market? ਸੋ ਮੈਂ ਤੁਹਾਨੂੰ ਹੁਣ ਇਹਦਾ ਫਰਕ ਦੱਸਦਾ ਕਿ ਕੀ ਜਿਹੜਾ ਹੁੰਦਾ ਆ, ਇਹ ਕਿਹੜੀ ਚੀਜ਼ ਹੈ ਜਿਹੜੀ ਇਹਨੂੰ ਸਟਾਕ ਮਾਰਕੀਟ ਦੇ ਅੰਦਰ ਨਹੀਂ ਜਾਣ ਦਿੰਦੀ। ਇੱਕ ਤਾਂ ਇਹਦੇ ਚ ਲਿਕੁਇਡਿਟੀ ਪੈਸਾ ਬਹੁਤ ਹੁੰਦਾ ਹੈ, ਸਾਰਿਆਂ ਨੂੰ ਜ਼ਿਆਦਾ ਪੈਸਾ ਸਟਾਕ ਮਾਰਕੀਟ ਨਾਲੋਂ ਜ਼ਿਆਦਾ ਪੈਸਾ ਵੀ ਫੋਰੈਕਸ ਐਕਸਚੇਂਜ ਦੇ ਵਿੱਚ ਹੁੰਦਾ ਹੈ। ਦੂਜਾ 24 ਘੰਟੇ ਟ੍ਰੇਡਿੰਗ ਐਬਿਲਿਟੀ ਹੁੰਦੀ ਆ। ਫੋਰੈਕਸ ਮਾਰਕੀਟ ਜਿਹੜੀ ਆ ਉਹ ਸਿਰਫ ਐਕਸਚੇਂਜ ਦੀ ਟਾਈਮ ਤੇ ਲਿਮਿਟ ਕਰਦੀ ਆ। ਸੋ ਜੇ ਤੁਸੀਂ ਕੋਈ ਨਿਊਯਾਰਕ ਸਟਾਕ ਐਕਸਚੇਂਜ ਦਾ ਸ਼ੇਅਰ ਬਾਏ ਕਰਨਾ ਆ, ਨੈਸਡੈਕ ਦਾ ਬਾਏ ਕਰਨਾ ਆ, ਉਹ ਤੁਹਾਨੂੰ ਉਹ ਜਦੋਂ ਨੈਸਡੈਕ ਔਨ ਹੋਣਾ ਆ ਉਦੋਂ ਹੀ ਵੇਟ ਕਰਨੀ ਪੈਣੀ ਆ, ਠੀਕ ਹੈ। ਅਸੀਂ ਉਸ ਤੋਂ ਇਲਾਵਾ ਹੋਰ ਟਾਈਮ ਦੇ ਉੱਤੇ ਉਹਨਾਂ ਦੇ ਸਟਾਕ ਨਹੀਂ ਬਾਏ ਕਰ ਸਕਦੇ। ਇਹਦੇ ਵਿੱਚ ਇਦਾਂ ਨਹੀਂ ਹੈਗਾ, ਇਹਦੇ ਵਿੱਚ ਕਿਉਂਕਿ ਕੋਈ ਸੈਂਟਰਲ ਐਕਸਚੇਂਜ ਨਹੀਂ ਹੈਗੀ, ਸੋ ਇਹ 24 ਘੰਟੇ ਖੁੱਲੀ ਰਹਿੰਦੀ ਆ। ਡਿਪੈਂਡ ਕਰਦਾ ਕਿ ਐਸ ਲੌਂਗ ਐਸ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਸਟਾਕ ਮਾਰਕੀਟ ਖੁੱਲੀ ਆ। ਟ੍ਰੇਡਿੰਗ ਟੂ ਮਾਰਜਨ ਲੀਵਰੇਜ, ਸੋ ਇਹ ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਫੈਕਟਰ ਹੈ ਜਿਹੜਾ ਇਹਨੂੰ ਸਟਾਕ ਮਾਰਕੀਟ ਨਾਲੋਂ ਵੱਖਰਾ ਕਰਦਾ ਹੈ, ਉਹਨੂੰ ਕਹਿੰਦੇ ਆ ਲੀਵਰੇਜ, ਠੀਕ ਹੈ। ਟ੍ਰੇਡਿੰਗ ਔਨ ਮਾਰਜਨ, ਅਸੀਂ ਮਾਰਜਨ ਤੇ ਲੀਵਰੇਜ ਤੇ ਇਹਦੇ ਵਿੱਚ ਕੰਮ ਕਰਦੇ ਹਾਂ। ਹੁਣ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦਿੰਦਾ ਆ। ਜਿਹੜਾ ਫੋਰੈਕਸ ਬ੍ਰੋਕਰ ਹੁੰਦਾ ਆ, ਉਹ ਤੁਸੀਂ ਨੋਟ ਕੀਤਾ ਹੋਣਾ ਕਿ ਕਦੀ ਵੀ ਤੁਸੀਂ ਜਦੋਂ ਅਕਾਊਂਟ ਖੋਲੋਗੇ ਨਾ, ਉੱਥੇ ਹੁੰਦਾ ਕਿ ਤੁਸੀਂ ਲੀਵਰੇਜ ਕਿੰਨੀ ਲੈਣੀ ਆ। ਸੋ ਲੀਵਰੇਜ ਹੁੰਦਾ ਆ 100 to 1, 200 to 1, 500 to 1। ਸੋ ਉਹਦਾ ਮਤਲਬ ਕੀ ਹੁੰਦਾ ਆ? ਸੋ ਜੇ ਮੰਨ ਲਓ ਆਪਾਂ 200 to 1 ਲੀਵਰੇਜ ਸਿਲੈਕਟ ਕਰ ਲਈ ਅਕਾਊਂਟ ਦੇ ਵਿੱਚ, ਉਹਦਾ ਮਤਲਬ ਇਹ ਹੁੰਦਾ ਆ
$100 ਜਦੋਂ ਤੁਸੀਂ ਆਪਣੀ ਜੇਬ ਚੋਂ ਪਾਉਣਾ ਆ, ਸੋ ਜਿਹੜਾ ਤੁਸੀਂ $100 ਆਪਣਾ ਡਿਪੋਜ਼ਿਟ ਕਰ ਰਹੇ ਆ, ਉਹਦੇ ਨਾਲ ਤੁਸੀਂ ਐਕਚੁਅਲੀ 20,000 ਵਰਥ ਆਫ ਕਰੰਸੀਜ਼ ਬਾਏ ਕਰ ਸਕਦੇ ਆ। ਸੋ 200 to 1, ਸੋ $100 ਨੂੰ 200 ਨਾਲ ਮਲਟੀਪਲਾਈ ਕਰਤਾ ਉਹਨਾਂ ਨੇ ਤੁਹਾਨੂੰ ਐਕਚੁਅਲੀ ਤੁਸੀਂ $100 ਦਿੱਤਾ ਉਹਨਾਂ ਨੂੰ ਬ੍ਰੋਕਰ ਨੂੰ, ਪਰ ਉਹਨਾਂ ਨੇ ਮਲਟੀਪਲਾਈ ਕਰਕੇ ਉਹਨੂੰ 200 ਨਾਲ ਤੁਹਾਨੂੰ $20,000 ਦੀ ਪਾਵਰ ਦੇ ਦਿੱਤੀ ਆ। ਹੁਣ ਸੋਚਣ ਦੀ ਗੱਲ ਇਹ ਆ, ਇਹ 20,000 ਤੁਸੀਂ ਵਿਡਰੋ ਨਹੀਂ ਕਰ ਸਕਦੇ, ਇਹ ਸਿਰਫ ਤੁਹਾਨੂੰ ਪਾਵਰ ਆ। ਸੋ ਪਾਵਰ ਲੀਵਰੇਜ ਜਿਹੜੀ ਹੁੰਦੀ ਆ ਹਮੇਸ਼ਾ, ਜਿੱਦਾਂ ਮੰਨ ਲਓ ਅਸੀਂ ਘਰ ਲੈਂਦੇ ਆ, ਠੀਕ ਹੈ, ਸੋ ਘਰ ਲੈਂਦੇ ਆ ਤੇ ਘਰ ਦੇ ਵਿੱਚ ਕੀ ਹੁੰਦਾ ਆ, ਤੁਸੀਂ 10,000 ਪਾਉਂਡ ਡਿਪੋਜ਼ਿਟ ਦਿੱਤਾ ਆ, ਤੁਹਾਨੂੰ ਬੈਂਕ ਨੇ ਦਿੱਤਾ $1,00,000 ਉਤੋਂ ਘਰ ਬਾਏ ਕਰਨ ਦੇ ਲਈ। ਸੋ ਤੁਸੀਂ ਸਿਰਫ $10,000 ਦਿੱਤਾ, ਜਦ ਕਿ ਤੁਸੀਂ ਬੈਂਕ ਨੂੰ ਬਾਰ ਮੰਥਲੀ ਕਿਸ਼ਤਾਂ ਦੇ ਵਿੱਚ ਉਹ ਘਰ ਦੀ ਪ੍ਰਾਈਸ ਪੇ ਕਰ ਰਹੇ ਆ, ਠੀਕ ਹੈ। ਪਰ ਜਦੋਂ ਤੁਸੀਂ ਕੱਲ ਨੂੰ ਅਫੋਰਡ ਨਾ ਹੋਈਆਂ ਕਿਸ਼ਤਾਂ, ਤੁਸੀਂ ਟਾਈਮ ਦੇ ਉੱਤੇ ਕਿਸ਼ਤ ਨਾ ਦੇ ਸਕੇ, ਉਹ ਬੈਂਕਾਂ ਤੋਂ ਵਾਪਸ ਘਰ ਲੈ ਲੈਂਦੀਆਂ, ਸੋ ਯੂ ਲੂਜ਼ ਆਊਟ ਔਨ ਐਵਰੀਥਿੰਗ। ਸੋ ਇਹਦੇ ਚ ਕੰਪਲੀਟਲੀ ਉਹੀ ਟਰਮ ਆ, ਪਰ ਇਸ ਕੰਪਲੀਟਲੀ ਡਿਫਰੈਂਟ। ਇਹਦੇ ਚ ਇਦਾਂ ਹੁੰਦਾ ਕਿ ਤੁਹਾਨੂੰ ਜਿਹੜੀ ਆ 20,000 ਦੀ ਪਾਵਰ ਮਿਲੀ ਆ, ਤੁਸੀਂ ਇਹਨੂੰ ਵਿਡਰੋ ਨਹੀਂ ਕਰ ਸਕਦੇ, ਜਿੱਦਾਂ ਤੁਸੀਂ ਘਰ ਵੇਚ ਕੇ ਸਾਰੇ ਪੈਸੇ ਨਹੀਂ ਲੈ ਸਕਦੇ ਵੀ ਨਜ਼ਰ ਬੈਂਕ ਦਾ ਲੋਨ ਪਿਆ ਆ। ਸੋ ਇਹਦੇ ਵਿੱਚ ਵੀ ਇਹਨੂੰ ਵਿਡਰੋ ਨਹੀਂ ਕਰ ਸਕਦੇ। ਸੋ ਇਹਦੇ ਚ ਜਦੋਂ ਤੁਸੀਂ ਲਾਸ ਜਾਂ ਪ੍ਰੋਫਿਟ ਬਣਾਉਣਾ ਆ, ਹੁਣ $100 ਦੇ ਉੱਤੇ ਜੇ ਤੁਹਾਨੂੰ $20,000 ਦੀ ਪਾਵਰ ਮਿਲਦੀ ਆ ਬਾਏ ਸੈਲ ਕਰਨ ਦੀ, ਸੋ ਜੇ 20,000 ਤੋਂ ਤੁਸੀਂ ਗਾਂ $10,000 ਪ੍ਰੋਫਿਟ ਬਣਾ ਲਿਆ, ਠੀਕ ਹੈ, ਸੋ ਉਹ ਸਾਡਾ ਬਣ ਜਾਣਾ 10,100 ਬੈਲੈਂਸ ਤੁਹਾਡਾ, ਜਿਹੜਾ ਤੁਸੀਂ ਵਿਡਰੋ ਕਰ ਸਕਦੇ ਆ। ਪਰ ਜਦੋਂ ਤੁਸੀਂ 20,000 ਨੂੰ ਲਾਸ ਕਰਨਾ ਹੈ, ਹੁਣ ਇਹ ਗੱਲ ਬਹੁਤ ਧਿਆਨ ਨਾਲ ਸੁਣਿਓ, ਜਦੋਂ 20,000 ਨੂੰ ਲਾਸ ਕਰਨਾ ਆ, ਉਹਦੇ ਵਿੱਚੋਂ ਐਜ਼ ਲੌਂਗ ਐਜ਼ ਤੁਸੀਂ $100 ਲੂਜ਼ ਕਰ ਲਿਆ, ਯੂ ਆਊਟ। ਉਹਨਾਂ ਨੇ ਤੁਹਾਨੂੰ ਚੁੱਕ ਕੇ ਬਾਹਰ ਮਾਰਨਾ ਕਿ ਤੁਹਾਡਾ $100 ਖਤਮ ਹੋ ਗਿਆ, ਤੁਹਾਡੀ ਲੀਵਰੇਜ ਫਿਨਿਸ਼ ਹੋ ਗਈ, ਦੈਟਸ ਇਟ, ਯੂ ਕਾਂਟ ਟ੍ਰੇਡ ਐਨੀ ਮੋਰ, ਸੋ ਯੂ ਆਰ ਆਊਟ। ਸੋ ਇਹ ਇੱਕ ਤਰ੍ਹਾਂ ਨਾਲ ਗਰੀਡ ਹੈ, ਜਿੱਦਾਂ ਮੱਛੀ ਨੂੰ ਨਹੀਂ ਬੇਟ ਨਾਲ ਲੋਕੀ ਅਟਰੈਕਟ ਕਰਦੇ, ਇਹ ਜਿਹੜੀ ਲੀਵਰੇਜ ਆ, ਇਹ ਐਕਚੁਅਲੀ ਟ੍ਰੇਡਰਸ ਦੇ ਲਈ ਇੱਕ ਬੇਟ। ਪਰ ਮੈਂ ਇਹਨੂੰ ਕਿੱਦਾਂ ਬ੍ਰੇਕ ਕੀਤਾ, ਦਿਸ ਇਜ਼ ਵਾਟ ਆਈ ਅੰਡਰਸਟੈਂਡ। ਮੇਰੇ ਸਾਰਿਆਂ ਨਾਲੋਂ ਪਹਿਲਾਂ ਇਸ ਮਾਰਕੀਟ ਨੂੰ ਬ੍ਰੇਕ ਕਰਨ ਦਾ ਜਿਹੜਾ ਸਿਸਟਮ ਸੀਗਾ, ਜਿਹੜੀ ਚੀਜ਼ ਮੈਂ ਅੰਡਰਸਟੈਂਡ ਕੀਤੀ ਆ, ਮੈਂ ਇਹ ਸੋਚਿਆ ਕਿ ਇਹ ਲਾਲਚ ਆ, ਇਟਸ ਅ ਬੇਟ, ਹਨਾ। ਜਦੋਂ ਮੈਂ ਇਹ ਗੱਲ ਪਤਾ ਮੇਰੇ ਦਿਮਾਗ 'ਚ ਆਈ ਕਿ ਇਹ ਬੇਟ, ਇਹ ਜਿੱਦਾਂ ਸਾਨੂੰ ਲੂਰ ਕਰਦੇ ਆ ਮਾਰਕੀਟ ਦੇ ਵਿੱਚ ਆਉਣ ਦੇ ਲਈ, ਅਸੀਂ $100 ਪਾਉਂਦੇ ਆ, ਸਾਨੂੰ ਕਹਿੰਦੇ ਆ ਲਓ ਜੀ 19,900 ਪਾਉਂਡ ਹੋਰ ਲਓ, 20,000 ਟੋਟਲ ਹੋ ਗਿਆ, ਤੁਸੀਂ ਟ੍ਰੇਡਿੰਗ ਕਰੋ ਹੁਣ। ਸੋ ਇਹ ਤੁਸੀਂ ਦੇਖ ਨਹੀਂ ਸਕਦੇ, ਤੁਸੀਂ ਇਹ ਤੁਹਾਡੀ ਉਹਦੇ ਵਿੱਚ ਹੁੰਦਾ ਨਹੀਂ, ਤੁਸੀਂ ਯੂ ਕਾਂਟ ਸੀ, ਯੂ ਕੈਨ ਓਨਲੀ ਸੀ $100 ਤੁਹਾਡੇ ਅਕਾਊਂਟ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਅੱਗੇ ਆ ਕੇ ਦਿਖਾਉਣਾ ਕਿੱਦਾਂ ਹੁੰਦੀ ਆ। ਸੋ ਤੁਸੀਂ ਉਹ ਦੇਖ ਨਹੀਂ ਸਕਦੇ, ਠੀਕ ਹੈ, ਪਰ ਇਹ ਉੱਥੇ ਐਗਜ਼ਿਸਟ ਹੁੰਦਾ ਆ। ਮੈਂ ਕਿੱਦਾਂ ਕੈਲਕੂਲੇਟ ਕਰਨਾ, ਆਈ ਵਿਲ ਸ਼ੋ ਯੂ ਫਰਦਰ ਡਾਊਨ। ਸੋ ਜੇ ਸੇਮ ਹੀ ਜੇ ਉਹ $100 ਦੀ ਜਗ੍ਹਾ ਅਸੀਂ $1,000 ਪਾ ਕੇ ਟ੍ਰੇਡਿੰਗ ਕਰਦੇ ਹਾਂ, ਹੁਣ ਇੱਥੇ ਫਰਕ ਦੇਖਿਓ, $100 ਦੀ ਜਗ੍ਹਾ $1,000 ਪਾ ਕੇ ਟ੍ਰੇਡਿੰਗ ਕਰਦੇ ਆ, ਸੇਮ ਅਕਾਊਂਟ ਦੇ ਵਿੱਚ ਸਾਨੂੰ $2,00,000 ਦੀ ਪਾਵਰ ਮਿਲਦੀ ਆ ਟ੍ਰੇਡਿੰਗ ਕਰਨ ਦੀ। ਨਾਓ ਯੂ ਅੰਡਰਸਟੈਂਡ, $100 ਪਾਓਗੇ ਤਾਂ $20,000 ਦੀ ਪਾਵਰ ਮਿਲਦੀ ਹੈ, ਜੇ 1,000 ਪਾਓਗੇ ਤਾਂ $2,00,000 ਦੀ ਪਾਵਰ ਹੋ ਜਾਂਦੀ ਹੈ, ਕਿਉਂਕਿ ਜਿੰਨਾ ਵੀ ਪੈਸਾ ਅਸੀਂ ਪਾਉਨੇ ਆ, ਉਹ ਉਹਨੂੰ 200 ਨਾਲ ਗੁਣਾ ਕਰੀ ਜਾ ਰਹੇ ਆ, 200 ਨਾਲ ਮਲਟੀਪਲਾਈ ਕਰੀ ਜਾ ਰਹੇ ਆ, ਕਿਉਂਕਿ ਉਹ 200 ਆ। ਪਰ ਜੇ ਇੱਥੇ 500 to 1 ਲੀਵਰੇਜ ਯੂਜ਼ ਕਰਦੇ ਆ, ਇੱਥੇ $100 ਪਾਵਾਂਗੇ ਤਾਂ ਸਾਨੂੰ $50,000 ਦੀ ਪਾਵਰ ਮਿਲੂਗੀ, ਇੱਥੇ $1,000 ਪਾਵਾਂਗੇ ਤਾਂ ਸਾਨੂੰ $5,00,000 ਦੀ ਪਾਵਰ ਮਿਲੇਗੀ। ਏਦਾਂ ਹੁੰਦਾ ਲੀਵਰੇਜ ਦਾ ਫਰਕ। ਪਰ ਜਦੋਂ ਇਹ ਮੈਨੂੰ ਪਤਾ ਲੱਗਾ ਕਿ ਇਹ ਜਿਹੜੇ ਲੋਕੀ ਆ, ਇਹ ਫਾਈਨੈਂਸ਼ੀਅਲ ਵਰਲਡ ਜਿਹੜਾ ਇਹ ਤੁਹਾਨੂੰ ਇਹ ਦਿਸ ਇਜ਼ ਦ ਡਿਫਰੈਂਸ ਬਿਟਵੀਨ ਟੌਪ 5% ਪੀਪਲ ਇਨ ਦ ਵਰਲਡ, what how they think to make money in the trading market. First thing they do is tackle the leverage. ਉਹ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਚੀਜ਼ ਟੈਕਲ ਕਰਦੇ ਉਹ ਕਰਦੇ ਆ ਲੀਵਰੇਜ। ਇਹਦੀ ਜਿਹੜੀ ਗਰੀਡ ਹੈ ਨਾ ਲੀਵਰੇਜ ਦੀ, ਇਹ ਸਾਰਿਆਂ ਨੂੰ ਡੋਬ ਲੈਂਦੀ ਹੈ। 90% people go bust because of the leverage. So how did I manage to protect myself? ਮੈਂ ਐਕਚੁਅਲੀ ਇਸ ਲੀਵਰੇਜ ਨੂੰ ਬੈਨੀਫਿਟ ਲੈਣ ਦੀ ਬਜਾਏ ਮੈਂ ਇਹਨੂੰ ਐਜ਼ ਅ ਡਿਫੈਂਡ ਯੂਜ਼ ਕੀਤਾ ਆਪਣੀ। ਕਿਉਂਕਿ ਜਦੋਂ ਮੈਂ $1,000 1,500 ਪਾਉਂਡ ਪਾ ਕੇ ਆਪਣੀ ਟ੍ਰੇਡਿੰਗ ਸਟਾਰਟ ਕੀਤੀ, ਮੈਨੂੰ ਜਿੰਨੀ ਪਾਵਰ ਮਿਲੀ ਸੀਗੀ ਉਹਨੂੰ ਕਰਨ ਦੀ, ਟ੍ਰੇਡਿੰਗ ਕਰਨ ਦੀ, ਸੋ ਮੈਨੂੰ ਸਿਖਾਇਆ ਇਹ ਗਿਆ ਸੀਗਾ ਡਿਫਰੈਂਟ ਬ੍ਰੋਕਰਸ ਕਿ ਐਜ਼ ਲੌਂਗ ਐਜ਼ ਤੁਸੀਂ 100% ਤੁਹਾਡਾ ਮਾਰਜਨ ਰਹਿ ਜਾਂਦਾ ਆ, ਯੂ ਫਾਈਨ। ਉਹ ਇਦਾਂ ਕਹਿੰਦੇ 200% ਮਾਰਜਨ ਰਹਿ ਜਾਂਦਾ, ਯੂ ਪਰਫੈਕਟਲੀ ਫਾਈਨ। ਮੈਂ ਉਸੇ ਤਰੀਕੇ ਨਾਲ ਆਪਣੇ ਅਕਾਊਂਟ ਨੂੰ ਸਟ੍ਰੈਚ ਕਰੀ ਜਾ ਰਿਹਾ। ਪਰ ਮੈਂ ਕੀ ਲਰਨ ਕੀਤਾ ਕਿ ਜਿੰਨਾ ਵੱਡਾ ਮਾਰਜਨ ਤੁਸੀਂ ਛੱਡਦੇ ਆ, ਮਤਲਬ ਜਿੰਨੀ ਵੱਡੀ ਅਮਾਉਂਟ ਨੂੰ ਤੁਸੀਂ ਬਿਨਾਂ ਟ੍ਰੇਡਿੰਗ ਕੀਤੇ ਆਪਣੇ ਅਕਾਊਂਟ ਦੇ ਵਿੱਚ ਰੱਖਦੇ ਆ, ਓਨਾ ਹੀ ਤੁਸੀਂ ਜ਼ਿਆਦਾ ਪ੍ਰੋਟੈਕਟ ਕਰਦੇ ਆ ਆਪਣੇ ਆਪ ਨੂੰ, ਗਲਤੀਆਂ ਘੱਟ ਕਰਦੇ ਆ। ਇਹ ਕਿੱਦਾਂ ਸੋਚਣਾ ਆ, ਕਿੱਦਾਂ ਕਰਨਾ ਆ, ਸ਼ੋ ਯੂ ਇਨ ਨੈਕਸਟ ਅਗਲੀ ਮੇਰੇ ਕੋਲ ਹੋਰ ਪ੍ਰੈਜੈਂਟੇਸ਼ਨ ਆ, ਮੈਂ ਇਸੇ ਬੇਸ ਦੇ ਉੱਤੇ ਬਣਾਈ ਹੋ, ਵਿਚ ਔਨ ਆਈ ਵਿਲ ਸ਼ੋ ਯੂ। ਪਰ ਬਿਕੋਜ਼ ਇਹ ਦੋ ਧਾਰੀ ਤਲਵਾਰ ਵਾਂਗ ਹੁੰਦੀ ਆ,
ਸੋ ਇਹਦੇ 'ਚ ਉਸੇ ਤਰੀਕੇ ਦੇ ਨਾਲ ਤੁਸੀਂ ਮਾਰਕੀਟ ਨੂੰ ਕੱਟ ਵੀ ਸਕਦੇ ਆ ਤੇ ਮਰ ਵੀ ਸਕਦੇ ਆ। ਸੋ ਇਸ ਕਰਕੇ ਇਹਨੂੰ ਤਲਵਾਰ ਨੂੰ ਯੂਜ਼ ਕਿੱਦਾਂ ਕਰਨਾ ਲੀਵਰੇਜ ਨੂੰ, ਇਹ ਸਾਰਿਆਂ ਨੂੰ ਇੰਪੋਰਟੈਂਟ ਫੈਕਟ, ਇਹਨੂੰ ਚਾਹੇ ਲਿਖ ਕੇ ਰੱਖ ਲਓ ਕਿ ਲੀਵਰੇਜ ਜਿਹੜਾ ਆ ਇਹਨੂੰ ਅੰਡਰਸਟੈਂਡ ਕਰਨਾ ਤੇ ਇਹਨੂੰ ਲੀਵਰੇਜ ਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਤੁਹਾਡਾ ਫਸਟ ਸਟੈਪ ਆ ਟ੍ਰੇਡਿੰਗ ਵਰਲਡ ਦੇ ਵਿੱਚ। ਨੋ ਵਨ ਕੈਨ ਕਾਰਨਰ ਦ ਮਾਰਕੀਟ। ਦੁਨੀਆ ਦੇ ਵਿੱਚ ਕੋਈ ਵੀ ਇਸ ਮਾਰਕੀਟ ਨੂੰ ਕਾਰਨਰ ਨਹੀਂ ਕਰ ਸਕਦਾ। ਜਿੱਦਾਂ ਮੰਨ ਲਓ ਹੁਣ ਅਮਰੀਕਾ ਦੇ ਵਿੱਚ ਕੁਝ ਹੋ ਗਿਆ, ਅਮਰੀਕਾ ਮਾਰਕੀਟ ਦੇ ਵਿੱਚ ਸਾਰੇ ਜਿੰਨੇ ਵੀ ਸਟਾਕ ਆ ਉਹ ਸਾਰੇ ਡਿੱਗਣ ਲੱਗ ਪੈਣੇ ਕਿ ਹਾਂ ਭਾਈ ਅਮਰੀਕਾ ਦਾ ਬੁਰਾ ਹਾਲ ਆ। ਪਰ ਟ੍ਰੇਡਿੰਗ ਮਾਰਕੀਟ ਦੇ ਵਿੱਚ ਇਦਾਂ ਨਹੀਂ ਹੁੰਦਾ, ਕਿਉਂਕਿ ਟ੍ਰੇਡਿੰਗ ਮਾਰਕੀਟ ਦੇ ਵਿੱਚ ਜੇ ਅਮਰੀਕਾ 'ਚ ਕੁਝ ਹੋਊਗਾ ਤਾਂ ਅਮਰੀਕਨ ਪੇਅਰਸ ਇਫੈਕਟ ਹੋਣੇ ਆ, ਦੂਜੀਆਂ ਕੰਟਰੀਆਂ ਦੇ ਪੇਅਰਸ ਨਹੀਂ ਇਫੈਕਟ ਹੋਣੇ। ਸੋ ਇਸ ਕਰਕੇ ਇਹਨੂੰ ਮਾਰਕੀਟ ਨੂੰ ਇੱਕ ਕੰਟਰੀ ਜਾਂ ਇੱਕ ਕੰਟੀਨੈਂਟ ਜਿਹੜਾ ਇਨਫਲੂਐਂਸ ਨਹੀਂ ਕਰ ਸਕਦਾ। ਸਮਾਲ ਅਕਾਊਂਟ ਮਿਨੀਮਮਸ, ਤੁਸੀਂ ਛੋਟੇ ਤੋਂ ਛੋਟੇ ਇਨਵੈਸਟਮੈਂਟ ਦੇ ਨਾਲ ਇਹਦੇ 'ਚ ਆ ਸਕਦੇ ਆ, ਤੁਹਾਨੂੰ ਤੁਸੀਂ ਵੱਡੀ ਤੋਂ ਵੱਡੀ ਅਮਾਉਂਟ ਬਣਾ ਸਕਦੇ ਐਜ਼ ਲੌਂਗ ਐਜ਼ ਯੂ ਡੂ ਇਟ, ਲਰਨ ਇਟ ਪ੍ਰੋਪਰਲੀ ਐਂਡ ਡੂ ਇਟ ਪ੍ਰੋਪਰਲੀ। ਪਰ ਜੇ ਤੁਸੀਂ ਸਟਾਕ ਮਾਰਕੀਟ 100 ਪਾਉਂਡ ਲੈ ਕੇ ਆਉਂਦੇ ਆ, ਇਟ ਆਲ ਡਿਪੈਂਡ ਔਨ ਤੁਹਾਡਾ ਉਹ ਸਟਾਕ ਦੀ ਕੈਲਕੂਲੇਸ਼ਨ ਕਿੰਨੀ ਹੁੰਦੀ ਆ। ਸੋ ਮਾਈਟ ਗਿਵ ਯੂ 10% ਗਰੋਥ, ਮਾਈਟ ਗਿਵ ਯੂ 3000% ਗਰੋਥ, ਪਰ ਇਟ ਆਲ ਡਿਪੈਂਡ ਔਨ ਪਿਓਰ ਟੂ ਯੂਰ ਨੌਲੇਜ ਕਿ ਕਿਹੜੀ ਕੰਪਨੀ 'ਚ ਇਨਵੈਸਟ ਕਰ ਰਿਹਾ। ਪਰ ਇਹਦੇ 'ਚ ਤੁਸੀਂ $100 ਨਾਲ ਆਰਾਮ ਨਾਲ ਸਟਾਰਟ ਕਰ ਸਕਦੇ ਆ ਟੂ ਗੈਟ ਪਾਵਰ ਵਰਥ $20,000। ਕਮਿਸ਼ਨ, ਨੋ ਕਮਿਸ਼ਨ। ਸੋ ਇਹਦੇ 'ਚ ਬਹੁਤ ਸਾਰੇ ਬ੍ਰੋਕਰ ਜਿਹੜੇ ਹੁੰਦੇ ਆ ਸਿਰਫ ਸਪਰੈਡ ਦੇ ਨਾਲ ਹੀ ਤੁਹਾਨੂੰ ਫੀਸ ਚਾਰਜ ਕਰਦੇ, ਡੋਂਟ ਚਾਰਜ ਐਨੀ ਕਮਿਸ਼ਨ। ਸਮ ਬ੍ਰੋਕਰਸ ਦੇ ਚਾਰਜ ਕਮਿਸ਼ਨ। ਸੋ ਇਹ ਥੋੜੀ ਐਡਵਾਂਟੇਜ ਹੁੰਦੀ ਹੈ। ਕਾਂਸਟੈਂਟ ਟ੍ਰੇਡਿੰਗ ਐਕਸ਼ਨ, ਸੋ ਇਹਦੇ 'ਚ ਕਾਂਸਟੈਂਟਲੀ ਤੁਹਾਡੇ ਕੋਲ ਕੋਈ ਨਾ ਕੋਈ ਟ੍ਰੇਡ ਕਰਨ ਦੀ ਓਪਰਚੁਨਿਟੀ ਹੁੰਦੀ ਆ। ਤੁਸੀਂ ਇਹਨੂੰ ਕਨਸਟੈਂਟਲੀ ਕੋਈ ਨਾ ਕੋਈ ਟ੍ਰੇਡ, ਇਹ ਨਹੀਂ ਕਿ ਮੈਂ ਇੰਗਲੈਂਡ ਦੇ ਹਿਸਾਬ ਨਾਲ ਟ੍ਰੇਡਿੰਗ ਕਰਦਾ ਤਾਂ ਮੈਂ ਅਮਰੀਕਾ ਦੇ ਹਿਸਾਬ ਨਾਲ ਟ੍ਰੇਡਿੰਗ ਨਹੀਂ ਕਰ ਸਕਦਾ। ਨੋ, ਮੈਂ ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਅਮਰੀਕਾ ਇੰਗਲੈਂਡ ਜਾਂ ਅਮਰੀਕਾ ਦੇ ਹਿਸਾਬ ਨਾਲ ਟ੍ਰੇਡਿੰਗ ਕਰਦਾ ਤਾਂ ਰਾਤ ਨੂੰ ਮੈਂ ਆਸਟ੍ਰੇਲੀਅਨ ਦੀ ਐਕਸਚੇਂਜ ਦੇ ਹਿਸਾਬ ਨਾਲ ਟ੍ਰੇਡਿੰਗ ਨਹੀਂ ਕਰ ਸਕਦਾ। ਨਾ, ਯੂ ਕੈਨ ਡੂ ਇਟ। ਸੋ ਜਿੱਦਾਂ ਡਿਪੈਂਡ ਕਰਦਾ ਤੁਸੀਂ ਦੁਨੀਆ ਦੇ ਵਿੱਚ ਕਿਹੜੇ ਪਾਰਟ ਦੇ ਵਿੱਚੋਂ, ਤੁਸੀਂ ਉਸੇ ਪਾਰਟ ਦੇ ਵਿੱਚ ਉਸੇ ਟਾਈਮ ਦੇ ਉੱਤੇ ਟ੍ਰੇਡਿੰਗ ਕਰ ਸਕਦੇ ਆ, ਐਜ਼ ਲੌਂਗ ਐਜ਼ ਤੁਸੀਂ ਅੰਡਰਸਟੈਂਡ ਕਰਦੇ ਆ ਕਿ ਤੁਹਾਡਾ ਪੈਟਰਨ ਕੀ ਆ ਉਸ ਮਾਰਕੀਟ ਦਾ, ਕਿੰਨੀ ਲਿਕੁਇਡਿਟੀ ਆਉਂਦੀ ਆ। ਤੇ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ ਫੈਕਟਰ, ਇੱਕ ਹੋਰ ਜਿਹੜਾ ਮੇਨ ਇੰਪੋਰਟੈਂਟ ਫੈਕਟਰ ਆ ਟ੍ਰੇਡਿੰਗ ਮਾਰਕੀਟ ਦਾ, ਯੂ ਕੈਨ ਡੂ ਸ਼ਾਰਟ ਸੈਲਿੰਗ ਵਿਦਾਊਟ ਐਨੀ ਰਿਸਟ੍ਰਿਕਸ਼ਨ। ਠੀਕ ਹੈ। ਸੋ ਸ਼ਾਰਟ ਸੈਲਿੰਗ ਜਿਹੜੀ ਆ, ਜਦੋਂ ਆਪਾਂ ਬਹੁਤ ਤੁਸੀਂ ਸੁਣਿਆ ਹੋਣਾ ਪਰ ਤੁਹਾਨੂੰ ਇਹ ਨਹੀਂ ਪਤਾ ਹੋਣਾ ਕਿ ਮੈਂ ਮੇਰੇ ਕੋਲ ਟ੍ਰੇਡ 212 ਆ, ਮੈਂ ਸ਼ੇਅਰ ਬਾਏ ਕਰਦਾ ਆ, ਪਰ ਮੈਂ ਸ਼ੇਅਰਾਂ ਨੂੰ ਸੈਲ ਕਰਕੇ ਬਾਹਰ ਨਿਕਲ ਸਕਦਾ, ਪਰ ਮੈਂ ਸੈਲ ਕਰਕੇ ਪ੍ਰੋਫਿਟ ਨਹੀਂ ਬਣਾ ਸਕਦਾ। ਸੋ ਟ੍ਰੇਡਿੰਗ ਦੇ ਵਿੱਚ ਇਹ ਚੀਜ਼ ਜਿਹੜੀ ਆ, ਤੁਸੀਂ ਜੇ ਤੁਸੀਂ ਸਟਾਕ ਦੀ ਟ੍ਰੇਡਿੰਗ ਕਰ ਰਹੇ ਆ, ਤੁਹਾਨੂੰ ਪਤਾ ਕਿ ਕੰਪਨੀ ਕੋਈ ਵਧੀਆ ਕਰ ਰਹੀ ਹੈ, ਅਸੀਂ ਸਟਾਕ ਬਾਏ ਕਰ ਲਿਆ, ਅਸੀਂ ਜਿੰਨਾ ਸਟਾਕ ਪ੍ਰਾਈਸ ਉੱਪਰ ਨੂੰ ਗਈ ਪ੍ਰੋਫਿਟ ਬਣਾਇਆ। ਪਰ ਹੁਣ ਜੇ ਕੋਈ ਕੰਪਨੀ ਬੈਡ ਕਰ ਰਹੀ ਹੈ, ਕਿਸੇ ਕੰਪਨੀ ਦੀਆਂ ਬੈਡ ਅਰਨਿੰਗਸ ਆਈਆਂ ਆ, ਜੇ ਅਸੀਂ ਟ੍ਰੇਡਿੰਗ ਯੂਜ਼ ਕਰਦੇ ਹਾਂ, ਲੀਵਰੇਜ ਯੂਜ਼ ਕਰਦੇ ਹਾਂ, ਅਸੀਂ ਉਸੇ ਸਟਾਕ ਨੂੰ ਸੈਲ ਕਰ ਸਕਦੇ ਹਾਂ, ਮਤਲਬ ਸੈਲ ਦਾ ਟ੍ਰੇਡ ਓਪਨ ਕਰ ਸਕਦੇ ਹਾਂ, ਕਿਉਂਕਿ ਅਸੀਂ ਇਹ ਅਸਿਊਮ ਕਰ ਰਹੇ ਹਾਂ ਕਿ ਇਸ ਕੰਪਨੀ ਦਾ ਸਟਾਕ ਜਿਹੜਾ ਹੁਣ ਇਹ ਥੱਲੇ ਡਿੱਗੇਗਾ, ਤੇ ਜਦੋਂ ਥੱਲੇ ਡਿੱਗੇਗਾ ਸਾਨੂੰ ਇਹ ਪ੍ਰੋਫਿਟ ਦੇ ਕੇ ਜਾਏਗਾ। ਠੀਕ ਹੈ, ਕਿਉਂਕਿ ਜਦੋਂ ਜਿੱਦਾਂ ਜਿੱਦਾਂ ਸਟਾਕ ਥੱਲੇ ਡਿੱਗਣਾ, ਅਸੀਂ ਇਹਦੇ ਚ ਪ੍ਰੋਫਿਟ ਬਣਾ ਰਹੇ ਹਾਂ, ਸੋ ਅਸੀਂ ਸ਼ਾਰਟ ਸੈਲ ਕਰ ਰਹੇ ਹਾਂ। ਸੋ ਇਸ ਕਰਕੇ ਇਸ ਮਾਰਕੀਟ ਦੇ ਵਿੱਚ ਜਿਹੜੀ ਨੋਰਮਲ ਸਟਾਕ ਮਾਰਕੀਟ ਨਾਲ ਡਿਫਰੈਂਸ ਇਹੀ ਆ ਕਿ ਇਹਦੇ ਚ ਸ਼ਾਰਟ ਸੈਲਿੰਗ ਜਿੱਦਾਂ ਮਰਜ਼ੀ ਕਰ ਸਕਦੇ, ਤੁਹਾਨੂੰ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਡਿਸਐਡਵਾਂਟੇजेस, ਸੋ ਜਿਹੜੀਆਂ ਇਹਦੀਆਂ ਮੇਨ ਡਿਸਐਡਵਾਂਟੇजेस ਕੀ ਆ ਇਹ ਮਾਰਕੀਟ ਦੇ ਵਿੱਚ, ਪਹਿਲਾਂ ਤਾਂ ਇਹਦੇ ਚ ਕੋਈ ਸੈਂਟਰਲ ਐਕਸਚੇਂਜ ਨਹੀਂ। ਸੋ ਡਿਸਐਡਵਾਂਟੇਜ ਇਹਦੀ ਇਸ ਤਰੀਕੇ ਨਾਲ ਆ ਕਿ ਵਨ ਆਫ ਦਾ ਮੇਨ ਵੀਕਨੈਸ ਜਿਹੜੀ ਆ ਕਿ ਇਹ ਕੋਈ ਮੈਕੈਨਿਜ਼ਮ ਨਹੀਂ ਹੈਗਾ ਇਸ ਮਾਰਕੀਟ ਦਾ। ਜਿਹੜੀ ਵੀ ਮਾਰਕੀਟ ਦੁਨੀਆ ਦੇ ਵਿੱਚ ਓਪਨ ਹੁੰਦੀ ਹੈ, ਇਹ ਜੰਪ ਕਰਦੀ ਆ ਉਸੇ ਮਾਰਕੀਟ ਦੇ ਅਕੋਰਡਿੰਗ ਟੂ, ਸਾਰੀ ਦੁਨੀਆ ਨੂੰ ਟ੍ਰੇਡ ਕਰਾਉਂਦੀ ਆ। ਸੋ ਈਚ ਮਾਰਕੀਟ, ਫੋਰੈਕਸ ਮਾਰਕੀਟ ਸਰਵਸ ਅ ਪ੍ਰਾਈਵੇਟ ਐਕਸਚੇਂਜ, ਜਿਹੜੇ ਕਈ ਟ੍ਰੇਡਰ ਆ, ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਟ੍ਰੇਡ ਬ੍ਰੋਕਰ ਜਿਹੜਾ ਆ ਉਹਦੇ ਗਾਂ ਬ੍ਰੋਕਰ ਕੌਣ ਆ, ਜਾਂ ਉਹ ਡਾਇਰੈਕਟਲੀ ਬੈਂਕ ਨਾਲ ਹੀ ਕੰਮ ਕਰਦਾ ਹੈ, ਜਾਂ ਉਹ ਡਾਇਰੈਕਟਲੀ ਫੋਰੈਕਸ ਕਿਹੜੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨਾਲ ਕੰਮ ਕਰਦਾ ਹੈ, ਜਾਂ ਇਹਦੇ 'ਚ ਕੋਈ ਸੈਂਟਰਲਾਈਜ਼ਡ ਡੇਟਾ ਪੁਆਇੰਟ ਨਹੀਂ ਹੁੰਦਾ, ਕਿਉਂਕਿ ਮਾਰਕੀਟ ਰੋਜ਼ ਇਨਫਲੂਐਂਸ ਹੁੰਦੀ ਆ, ਮਾਰਕੀਟ ਦੇ ਵਿੱਚ ਰੋਜ਼ ਇਕਨੋਮਿਕ ਰਿਜ਼ਲਟ ਆਉਂਦੇ ਆ। ਸੋ ਇਸ ਕਰਕੇ ਇਹਦੇ ਵਿੱਚ ਕੋਈ ਕੰਟਰੋਲ ਨਹੀਂ ਹੁੰਦਾ ਕਿਸੇ ਦਾ। ਸੋ ਸਾਨੂੰ ਪਤਾ ਨਹੀਂ ਹੁੰਦਾ ਕਿ ਮਾਰਕੀਟ ਨੇ ਕਿੱਧਰ ਨੂੰ ਜਾਣੀ। ਹਮੇਸ਼ਾ ਦੋ ਇਕਨੋਮੀਜ਼ ਹੁੰਦੀਆਂ ਇਹਦੇ ਵਿੱਚ, ਜਦੋਂ ਵੀ ਤੁਸੀਂ ਫੋਰੈਕਸ ਨੂੰ ਟ੍ਰੇਡ ਕਰਦੇ ਆ, ਤੁਸੀਂ ਦੋ ਕੰਟਰੀਆਂ ਦੀਆਂ ਇਕਨੋਮੀਆਂ ਦੀ ਕਰੰਸੀ ਨੂੰ ਟ੍ਰੇਡ ਕਰਦੇ ਆ। ਸੋ ਤੁਹਾਨੂੰ ਇਹ ਨਹੀਂ ਪਤਾ, ਇਹ ਪਤਾ ਹੋਣਾ ਚਾਹੀਦਾ ਕਿ ਉਹਨਾਂ ਕੰਟਰੀਆਂ ਦੇ ਵਿੱਚ ਕੀ ਹੋ ਰਿਹਾ। ਜੇ ਤੁਹਾਨੂੰ ਨੌਲੇਜ ਨਹੀਂ ਹੈਗੀ ਕਿ ਜੇ ਤੁਸੀਂ ਯੂਐਸਡੀ ਜੇਪੀਵਾਈ ਕਰ ਰਹੇ ਆ ਟ੍ਰੇਡ, ਜੇ ਤੁਹਾਨੂੰ ਇਹ ਨਹੀਂ ਨੌਲੇਜ ਕਿ ਯੂਐਸਡੀ ਦੇ ਵਿੱਚ ਕੀ, ਅਮਰੀਕਾ ਦੇ ਵਿੱਚ ਕੀ ਹੋ ਰਿਹਾ ਤੇ ਜਾਪਾਨ ਦੇ ਵਿੱਚ ਕੀ ਹੋ ਰਿਹਾ ਆ, ਦੈਨ ਯੂ ਮਾਈਟ ਐਂਡ ਅਪ ਲੂਜ਼ਿੰਗ ਮੋਸਟ ਆਫ ਟਾਈਮ ਦੋਸ ਪੇਅਰਸ, ਕਿਉਂਕਿ ਤੁਸੀਂ ਸਹੀ ਤਰੀਕੇ ਨਾਲ ਟ੍ਰੇਡ ਨਹੀਂ ਲਓਗੇ। ਸੋ ਇਸ ਕਰਕੇ ਇਹ ਨਿਊਜ਼ ਇਵੈਂਟਸ ਜਿਹੜੇ ਆ, ਇਹ ਬਹੁਤ ਇਫੈਕਟ ਕਰਦੇ ਆ ਇਸ ਮਾਰਕੀਟ ਨੂੰ।
ਸੋ ਨੈਕਸਟ ਪਾਰਟ ਜਿਹੜਾ ਆਪਾਂ ਹੁਣ ਦ ਫਰਸਟ ਪਾਰਟ ਇਜ਼ ਕਵਰਡ ਆਪਾਂ ਜਿਹੜਾ ਬੇਸਿਕਸ ਸੀਗੇ, ਠੀਕ ਹੈ। ਹੁਣ ਦਿਸ ਇਜ਼ ਇਟਸ ਲਾਈਕ ਟੂਲਸ। ਸੋ ਮੈਂ ਹੁਣ ਤੁਹਾਨੂੰ ਟੂਲਸ ਦੇਣ ਲੱਗਾ ਆ, ਕਿਹੜੀ ਕਿਹੜੀ ਡਿਫਰੈਂਟ ਡਿਫਰੈਂਟ ਇਦਾਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਧਿਆਨ ਰੱਖਣਾ ਪੈਂਦਾ ਹੈ ਕਿ ਕਿੱਦਾਂ ਕੈਲਕੂਲੇਟ ਕਰਨਾ, ਕਿੱਦਾਂ ਦੇਖਣਾ ਆ, ਕੀ ਅਸੀਂ ਇਸ ਮਾਰਕੀਟ ਦੇ ਵਿੱਚ ਕਿੱਦਾਂ ਇਹਨੂੰ ਡੀਲ ਕਰਨਾ ਬੇਸਿਕਲੀ। ਸੋ ਦੇयर इज ਡਿਫਰੈਂਟ ਡਿਫਰੈਂਟ ਫੈਕਟਰਸ ਆ। ਸੌਰੀ। ਸੋ ਦ ਡੀਲਿੰਗ ਇਜ਼ ਪਹਿਲਾਂ ਜਿਹੜੀ ਚੀਜ਼ ਸਾਰਿਆਂ ਨੂੰ ਇੰਪੋਰਟੈਂਟ ਸਪਰੈਡ। ਸੋ ਤੁਹਾਨੂੰ ਯਾਦ ਹੋਣਾ ਮੈਂ ਪਹਿਲਾਂ ਦੱਸਿਆ ਸੀ ਬਾਈ ਬਿਡ ਐਂਡ ਆਸਕ ਪ੍ਰਾਈਸ। ਜਿਹੜਾ ਬਿਡ ਤੇ ਆਸਕ ਪ੍ਰਾਈਸ ਜਿਹੜੀ ਹੁੰਦੀ ਆ ਕਰੰਸੀ ਦੇ ਵਿੱਚ, ਉਹਦਾ ਜਿਹੜਾ ਡਿਫਰੈਂਸ ਹੁੰਦਾ ਆ, ਜਿਸ ਲੈਵਲ ਤੇ ਤੁਸੀਂ ਪ੍ਰਾਈਸ ਬਾਈ ਕਰ ਸਕਦੇ ਆ, ਜਿਸ ਲੈਵਲ ਤੇ ਤੁਸੀਂ ਪ੍ਰਾਈਸ ਸੈਲ ਕਰ ਸਕਦੇ ਆ, ਉਹਦਾ ਜਿਹੜਾ ਗੱਭੇ ਵਾਲਾ ਡਿਫਰੈਂਸ ਹੁੰਦਾ ਉਹਨੂੰ ਕਹਿੰਦੇ ਸਪਰੈਡ। ਸੋ ਸਪਰੈਡ ਜਿਹੜਾ ਆ, ਇਹਨੂੰ ਦੋ ਜਿਹਨੂੰ ਇਹਨੂੰ ਜਿਹੜੇ ਬਹੁਤ ਸਾਰੇ ਬ੍ਰੋਕਰਸ ਆ, ਇਹ ਡਿਫਰੈਂਟ ਹੁੰਦਾ ਹਰੇਕ ਬ੍ਰੋਕਰ ਦੇ ਹਿਸਾਬ ਨਾਲ, ਕਿਉਂਕਿ ਉਹ ਜਿਹੜਾ ਡਿਫਰੈਂਟ ਹੁੰਦਾ ਨਾ ਸਪਰੈਡ ਦਾ, ਉਹ ਡਿਪੈਂਡ ਡੀਲ ਕਰਦਾ ਕਿ ਉਹ ਤੁਹਾਨੂੰ ਕਿੰਨੀ ਫੀਸ ਚਾਰਜ ਕਰਦੇ ਆ। ਸੋ ਬਹੁਤ ਸਾਰੇ ਬ੍ਰੋਕਰ ਕਹਿੰਦੇ ਆ ਕਮਿਸ਼ਨ ਫ੍ਰੀ ਤੁਸੀਂ ਸਾਡੇ ਨਾਲ ਟ੍ਰੇਡਿੰਗ ਕਰ ਸਕਦੇ ਆ, ਪਰ ਐਕਚੁਅਲੀ ਉਹ ਕਮਿਸ਼ਨ ਫ੍ਰੀ ਨਹੀਂ ਹੁੰਦੀ। ਉਹਨਾਂ ਨੇ ਸਪਰੈਡ ਵਧਾਇਆ ਹੁੰਦਾ ਆ ਕਿ ਜਿਹੜਾ ਦੋ ਪ੍ਰਾਈਸਾਂ ਦਾ ਡਿਫਰੈਂਸ ਆ, ਉਹਦੇ ਵਿੱਚ 1-2 ਸੈਂਟ, ਸੌਰੀ ਪਾਰਡਨ ਮੀ, 1-2 ਸੈਂਟ ਹੋਰ ਐਡ ਕਰ ਦਿੰਦੇ ਆ, ਜਿਹਦੇ ਨਾਲ ਉਹਦਾ ਜਿਹੜਾ ਗੈਪ ਆ ਵੱਧ ਜਾਂਦਾ ਤੇ ਉਹਨਾਂ ਦਾ ਪ੍ਰੋਫਿਟ ਵੱਧ ਜਾਂਦਾ ਹੈ। ਸੋ ਦ ਸਪਰੈਡ ਇਜ਼ ਵੇਅਰ ਦ ਮਾਰਕੀਟ ਮੇਕਸ ਹਿਜ਼ ਮਨੀ, ਠੀਕ ਹੈ। ਇਨ ਜਨਰਲ ਸਮਾਲਰ ਸਪਰੈਡਸ ਆਰ ਬੈਟਰ ਫॉर ਫੋਰੈਕਸ ਟ੍ਰੇਡਰਸ। ਸੋ ਜੇ ਛੋਟਾ ਤੋਂ ਛੋਟਾ ਸਪਰੈਡ ਜਿਹੜਾ, ਇਸ ਕਰਕੇ ਹਮੇਸ਼ਾ ਵੀ ਜਦੋਂ ਆਪਾਂ ਬ੍ਰੋਕਰ ਦੇ ਨਾਲ ਟ੍ਰੇਡਿੰਗ ਕਰਦੇ ਆ, ਸਾਨੂੰ ਇਹ ਪਤਾ ਹੋਣਾ ਚਾਹੀਦਾ ਆ ਕਿ ਇਹਨਾਂ ਦਾ ਸਪਰੈਡ ਕਿੰਨਾ ਆਫਰ ਕਰਦੇ ਆ। ਸੋ ਨੋਰਮਲੀ ਉਹਨਾਂ ਨੂੰ ਆਪਣੀਆਂ ਵੈਬਸਾਈਟਾਂ ਤੇ ਡਿਕਲੇਅਰ ਕਰਨਾ ਪੈਂਦਾ ਕਿ ਯੂਰੋ ਯੂਐਸਡੀ ਦਾ ਇੰਨਾ ਸਪਰੈਡ ਆ, ਯੂਰੋ ਜੇਪੀਵਾਈ ਦਾ ਇੰਨਾ ਸਪਰੈਡ ਆ, ਯੂਐਸਡੀ ਜੇਪੀਵਾਈ ਦਾ ਇੰਨਾ ਸਪਰੈਡ ਆ, ਗੋਲਡ ਦਾ ਇੰਨਾ ਸਪਰੈਡ ਆ, ਤਾਂ ਕਿ ਉਹ ਸਪਰੈਡ ਦਿਖਾ ਕੇ ਦੂਜੇ ਜਿਹੜੇ ਟ੍ਰੇਡਰਸ ਆ ਉਹਨਾਂ ਨੂੰ ਅਟਰੈਕਟ ਕਰ ਸਕਣ ਕਿ ਅਸੀਂ ਸਾਰਿਆਂ ਨਾਲੋਂ ਲੋਐਸਟ ਸਪਰੈਡ ਦੇ ਰਹੇ ਹਾਂ। ਸੋ ਇਟਸ ਵੈਰੀ ਇੰਪੋਰਟੈਂਟ, ਕਦੀ ਵੀ ਬ੍ਰੋਕਰ ਨੂੰ ਸਾਈਨ ਅਪ ਕਰਨਾ ਹੋਵੇ, ਤੁਸੀਂ ਹਮੇਸ਼ਾ ਉਹਦਾ ਸਪਰੈਡ ਕੰਪੇਅਰ ਕਰਨਾ ਆ। ਤੇ ਇਹਦੇ ਚ ਵੈਲਿਊ ਕੀ ਹੁੰਦੀ ਹੈ, ਵੈਲਿਊ ਰਿਲੇਸ਼ਨਸ਼ਿਪ ਐਂਡ ਵੈਲਿਊ ਕੀ ਹੁੰਦਾ ਆ। ਸੋ ਫੰਡਾਮੈਂਟਲ ਟ੍ਰੇਡਿੰਗ ਜਿਹੜੀ ਆ ਬੇਸਿਕਲੀ ਸਾਰੇ ਸੇਮ ਹੁੰਦੇ ਆ, ਜਿਸ ਬੇਸ ਦੇ ਉੱਤੇ ਆਪਾਂ ਟ੍ਰੇਡ ਕਰਦੇ ਕਿ ਦੋ ਕਰੰਸੀਆਂ ਹੁੰਦੀਆਂ, ਦੋਨਾਂ ਕੰਟਰੀਆਂ ਦੇ ਵਿੱਚ ਕੁਝ ਵੀ ਹੋ ਰਿਹਾ ਇਕਨੋਮਿਕਲੀ, ਪੋਲੀਟੀਕਲੀ, ਫਾਈਨੈਂਸ਼ਲੀ, ਉਹ ਇਫੈਕਟ ਕਰਦਾ ਕਰੰਸੀ ਦੀ ਪ੍ਰਾਈਸ ਨੂੰ। ਸੋ ਤੁਸੀਂ ਐਕਸਚੇਂਜ ਕਰਦੇ ਆ ਇੱਕ ਆਈਟਮ ਦੂਜੀ ਆਈਟਮ ਦੇ ਨਾਲ, ਇੱਕ ਕਰੰਸੀ ਦੂਜੀ ਕਰੰਸੀ ਦੇ ਨਾਲ। ਸੋ ਬੇਸਿਕਲੀ ਫੰਡਾਮੈਂਟਲ ਇਹਦਾ ਕੀ ਹੈ ਕਿ ਅਸੀਂ ਇੱਕ ਚੀਜ਼ ਦੇ ਕੇ ਦੂਜੀ ਚੀਜ਼ ਬਾਏ ਕਰ ਰਹੇ ਹਾਂ, ਇੱਕ ਕਰੰਸੀ ਦੇ ਕੇ ਦੂਜੀ ਕਰੰਸੀ ਨੂੰ ਬਾਏ ਕਰ ਰਹੇ ਆ। ਸੋ ਇਹ ਬੇਸਿਕਲੀ ਇਹਦਾ ਫੰਡਾਮੈਂਟਲ ਆ ਸਟਾਕ ਐਕਸਚੇਂਜ ਦਾ, ਠੀਕ ਹੈ। ਪਰ ਮੇਨ ਚੀਜ਼ ਜਿਹੜੀ ਇਹ ਆ ਕਿ ਈਵਨ ਜਦੋਂ ਕੁਛ ਵੀ ਤੁਸੀਂ ਕਰ ਰਹੇ ਆ, ਈਵਨ ਤੁਸੀਂ ਸਟਾਕ ਵੀ ਟ੍ਰੇਡ ਕਰ ਰਹੇ ਆ ਜਾਂ ਗੋਲਡ ਟ੍ਰੇਡ ਕਰ ਰਹੇ ਆ ਜਾਂ ਫਿਊਲ ਟ੍ਰੇਡ ਕਰ ਰਹੇ ਆ, ਸੋ ਹਮੇਸ਼ਾ ਉਹਦੇ ਵਿੱਚ ਇੱਕ ਨਾ ਇੱਕ ਕਰੰਸੀ ਇਨਵੋਲਵਡ ਹੁੰਦੀ ਆ। ਸੋ ਜਦੋਂ ਮੰਨ ਲਓ ਆਪਾਂ ਮਾਈਕਰੋਸਾਫਟ ਦੇ ਸ਼ੇਅਰ ਬਾਏ ਕਰ ਰਹੇ ਆ, ਠੀਕ ਹੈ, ਕਿ ਸਾਨੂੰ ਮਾਈਕਰੋਸਾਫਟ ਦੇ ਇੰਨੇ ਸ਼ੇਅਰ ਚਾਹੀਦੇ, 10 ਸ਼ੇਅਰ ਚਾਹੀਦੇ ਆ। ਸੋ ਉਹਦੀ ਵੈਲਿਊ ਜਿਹੜੀ ਆ ਉਹ ਡਿਪੈਂਡ ਕਰੇਗਾ ਯੂਐਸ ਡਾਲਰ, ਕਿ ਮਾਈਕਰੋਸਾਫਟ ਦੇ ਵਿੱਚ ਜੇ ਤੁਸੀਂ $200 ਸਪੈਂਡ ਕਰਦੇ ਸਾਨੂੰ ਇੱਕ ਸ਼ੇਅਰ ਮਿਲੇਗਾ, $1000 ਸਪੈਂਡ ਕਰਦੇ ਆ ਤਾਂ 5 ਸ਼ੇਅਰ ਮਿਲਣਗੇ। ਸੋ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਹਮੇਸ਼ਾ ਦੋ ਚੀਜ਼ਾਂ ਜਿਹੜੀਆਂ ਹਮੇਸ਼ਾ ਪਾਰਟ ਹੁੰਦੀਆਂ ਆ, ਇੱਕ ਕਰੰਸੀ ਤੇ ਦੂਜਾ ਜਿਹੜੀ ਵੀ ਕਰੰਸੀ ਤੁਸੀਂ ਉਸ ਕਰੰਸੀ ਨਾਲ ਬਾਏ ਕਰ ਰਹੇ ਆ, ਜਾਂ ਸਟਾਕ ਬਾਏ ਕਰ ਰਹੇ ਆ, ਜਾਂ ਕਮੋਡਿਟੀ ਬਾਏ ਕਰ ਰਹੇ ਆ। ਸੋ ਇਸੇ ਕਰਕੇ ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕਿਉਂ ਜਿਹੜੀ ਯੂਐਸ ਡਾਲਰ ਆ ਉਹ 90% ਕਿਉਂ ਟ੍ਰੇਡ ਹੁੰਦਾ ਹੈ। ਤੁਸੀਂ ਕੋਈ ਸਟਾਕ ਬਾਏ ਕਰਨਾ, ਮਾਈਕਰੋਸਾਫਟ ਯੂਐਸਡੀ, ਠੀਕ ਹੈ, ਟੈਸਲਾ ਯੂਐਸਡੀ, ਦੁਨੀਆ ਦਾ ਕੋਈ ਵੀ ਸਟਾਕ ਹੈ, ਚਾਹੇ ਉਹ ਭਾਵੇਂ ਇੰਗਲੈਂਡ ਦੇ ਵਿੱਚ ਐਗਜ਼ਿਸਟ ਕਰਦਾ, ਚਾਹੇ ਉਹ ਚਾਈਨਾ 'ਚ ਐਗਜ਼ਿਸਟ ਕਰਦਾ, ਪਰ ਜਦੋਂ ਤੁਸੀਂ ਫੋਰੈਕਸ ਐਕਸਚੇਂਜ ਦੇ ਉੱਤੇ ਬਾਏ ਕਰਦੇ ਹੋ, ਤੁਸੀਂ ਹਮੇਸ਼ਾ ਉਹਨੂੰ ਯੂਐਸ ਡਾਲਰ ਨਾਲ ਹੀ ਬਾਏ ਕਰਦੇ ਆ, ਕਿਉਂਕਿ ਦੈਟਸ ਅ ਸਟੈਂਡਰਡਾਈਜ਼ਡ ਕਰੰਸੀ। ਤੁਸੀਂ ਆਪਣੀ ਲੋਕਲ ਕਰੰਸੀ ਦੇ ਵਿੱਚ ਵੀ ਟ੍ਰੇਡਿੰਗ ਕਰ ਸਕਦੇ ਹੋ। ਬਹੁਤ ਸਾਰੇ ਬ੍ਰੋਕਰ ਦੇ ਆਫਰ ਟ੍ਰੇਡ ਇਨ ਪਾਉਂਡ, ਟ੍ਰੇਡ ਇਨ ਯੂਰੋ, ਟ੍ਰੇਡ ਇਨ ਆਸਟ੍ਰੇਲੀਅਨ ਡਾਲਰ, ਕੈਨੇਡੀਅਨ ਡਾਲਰ, ਇਟਸ ਈਜ਼ੀ, ਤੁਸੀਂ ਅੰਡਰਸਟੈਂਡ ਕਰ ਸਕਦੇ। ਪਰ ਉਹਦੇ ਚ ਸਾਰੀ ਵੀਕਨੈਸ ਕੀ ਹੁੰਦੀ ਆ, ਜਦੋਂ ਉਹ ਐਕਸਚੇਂਜ ਰੇਟ ਹੁੰਦੇ ਆ ਤਾਂ ਦੈਨ ਯੂ ਐਂਡ ਅਪ ਸਮਟਾਈਮ ਲੂਜ਼ਿੰਗ ਪਾਰਟ। ਜਦੋਂ ਪਰ ਡਾਲਰ ਨਾਲ ਟ੍ਰੇਡਿੰਗ ਕਰਦੇ ਆ ਦੈਨ ਯੂ ਹੈਵ ਵਨ ਸੈਂਟਰਲਾਈਜ਼ਡ ਪਾਰਟ, ਤੇ ਜਦੋਂ ਤੁਸੀਂ ਡਾਲਰ ਵਿਡਰੋ ਕਰਾਉਣੇ ਹੁੰਦੇ ਆ ਉਸ ਅਕਾਊਂਟ ਦੇ ਵਿੱਚੋਂ, ਯੂ ਵੇਟ ਫॉर द ਡਾਲਰ ਟੂ ਗੋ ਵੀਕ, ਕਿਉਂਕਿ ਜਦੋਂ ਡਾਲਰ ਵੀਕ ਹੋ ਜਾਂਦਾ ਤੁਹਾਡੀ ਕਰੰਸੀ ਦੇ ਅਗੇਂਸਟ, ਤੁਹਾਨੂੰ ਜ਼ਿਆਦਾ ਡਾਲਰ ਮਿਲਦੇ ਆ, ਠੀਕ ਹੈ, ਪਰ ਜਦੋਂ ਸਟਰੋਂਗ ਹੋ ਜਾਂਦਾ ਆ ਤੁਹਾਨੂੰ ਤੁਹਾਡੀ ਕਰੰਸੀ ਜ਼ਿਆਦਾ ਮਿਲਦੀ ਆ। ਸੋ ਇਸ ਕਰਕੇ ਇਹ ਬਹੁਤ ਵੈਰੀ ਸਟ੍ਰੈਟੇਜਿਕਲੀ ਤੁਸੀਂ ਇਹ ਚੀਜ਼ਾਂ ਨੂੰ ਡਿਸਾਈਡ ਕਰ ਸਕਦੇ ਆ ਕਿ ਨਾਟ ਜਸਟ ਟੇਕਿੰਗ ਅ ਪ੍ਰੋਫਿਟ ਫਰੋਮ ਦ ਟ੍ਰੇਡਸ ਯੂ ਡੂਇੰਗ, ਪਰ ਐਕਚੁਅਲੀ ਐਕਸਚੇਂਜ ਰੇਟ ਜਦੋਂ ਤੁਸੀਂ ਉਹਨੂੰ ਪੈਸੇ ਨੂੰ ਵਿਡਰੋ ਵੀ ਕਰਦੇ ਆ।
ਠੀਕ ਹੈ। ਸੋ ਪੈਸੇ ਉਦੋਂ ਪਾਓ ਟ੍ਰੇਡਿੰਗ ਅਕਾਊਂਟ ਦੇ ਵਿੱਚ ਜਦੋਂ ਤੁਹਾਡੀ ਜਿਹੜੀ ਕਰੰਸੀ ਆ ਸਟਰੋਂਗ ਆ ਅਗੇਂਸਟ ਯੂਐਸ ਡਾਲਰ, ਤੇ ਕਢਾਓ ਉਦੋਂ ਜਦੋਂ ਯੂਐਸ ਡਾਲਰ ਸਟਰੋਂਗ ਆ ਤੁਹਾਡੀ ਕਰੰਸੀ ਦੇ ਅਗੇਂਸਟ, ਤਾਂ ਕਿ ਤੁਹਾਨੂੰ ਤੁਹਾਡੀ ਕਰੰਸੀ ਜ਼ਿਆਦਾ ਮਿਲ ਸਕੇ। ਸੋ ਇਸ ਕਰਕੇ ਇਹ ਚੀਜ਼ ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਪਰ ਇਹਨਾਂ ਨੂੰ ਹਮੇਸ਼ਾ ਚੇਤੇ ਰੱਖਣਾ ਬਹੁਤ ਜ਼ਰੂਰੀ ਹੈ। ਸੋ ਦੂਜਾ ਗੋਲਡ ਕਮੋਡਿਟੀਜ਼, ਗੋਲਡ ਹੋ ਗਿਆ, ਚਾਂਦੀ ਹੋ ਗਈ, ਕਾਫੀ ਹੋ ਗਈ, ਕਣਕ ਹੋ ਗਈ, ਛੱਲੀਆਂ ਹੋ ਗਈਆਂ। ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਆ ਤੁਸੀਂ ਟ੍ਰੇਡ ਕਰ ਸਕਦੇ ਆ ਫੋਰੈਕਸ ਮਾਰਕੀਟ ਦੇ ਉੱਤੇ, ਉਹ ਸਾਰੇ ਹੀ ਯੂਐਸ ਡਾਲਰ ਨਾਲ ਟ੍ਰੇਡ ਹੁੰਦੇ ਆ। ਤੇਲ ਹੋ ਗਿਆ ਯੂਐਸ ਡਾਲਰ ਨਾਲ ਟ੍ਰੇਡ ਹੁੰਦਾ ਹੈ, WTI XAU। ਸੋ ਕੋਈ ਵੀ ਚੀਜ਼ ਆ ਹਮੇਸ਼ਾ ਯੂਐਸ ਡਾਲਰ ਇਨਵੋਲਵ ਹੁੰਦਾ ਹੈ। ਹੁਣ ਸਪਰੈਡ ਤੋਂ ਬਾਅਦ ਜਿਹੜਾ ਸੈਕਿੰਡ ਸਾਈਜ਼ ਆ ਸਾਡੇ ਕੋਲ ਇਹ ਹੁੰਦਾ ਕਿ ਜਦੋਂ ਅਸੀਂ ਟ੍ਰੇਡ ਖੋਲਦੇ ਆ, ਜਦੋਂ ਕੋਈ ਵੀ ਟ੍ਰੇਡ ਟੇਕ ਪਲੇਸ ਹੁੰਦਾ ਆ, ਉਹਦੇ ਵਿੱਚ ਜਿਹੜਾ ਸਾਈਜ਼ ਹੁੰਦਾ ਉਸ ਟ੍ਰੇਡ ਦਾ ਉਹ ਕੀ ਡਿਫਾਈਨ ਕਰਦਾ। ਸੋ ਆਪ ਤੁਸੀਂ ਇਹ ਤਾਂ ਦੇਖ ਲਿਆ ਕਿ ਜੇ ਮੈਂ $100 ਪਾਉਣਾ ਮੈਨੂੰ $20,000 ਦਾ ਟ੍ਰੇਡ ਕਰਨ ਦੀ ਪਾਵਰ ਮਿਲਦੀ ਆ। ਜੇ ਮੈਂ $1000 ਪਾਉਣਾ ਤਾਂ ਮੈਨੂੰ $2 ਲੱਖ ਟ੍ਰੇਡ ਕਰਨ ਦੀ ਪਾਵਰ ਮਿਲਦੀ ਹੈ। ਪਰ ਜਦੋਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਟ੍ਰੇਡਿੰਗ ਦੇ ਵਿੱਚ ਉੱਥੇ ਸਾਈਜ਼ ਹੁੰਦਾ 1 ਲੋਟ, ਉਹਨੂੰ ਚੇਂਜ ਕਰਕੇ ਤੁਸੀਂ 0.50 ਕਰ ਸਕਦੇ ਆ, 0.10 ਕਰ ਸਕਦੇ ਆ, ਜਾਂ 0.01 ਕਰ ਸਕਦੇ ਆ। ਸੋ ਜਦੋਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਹਾਡੇ ਕੋਲ ਇਦਾਂ ਦਾ ਬ੍ਰੋਕਰ ਹੋਣਾ ਚਾਹੀਦਾ ਜਿਹੜਾ ਬ੍ਰੋਕਰ ਤੁਹਾਨੂੰ ਮਾਈਕਰੋ ਲੋਟ ਦੇ ਵਿੱਚ ਟ੍ਰੇਡਿੰਗ ਕਰਨ ਦੀ ਪਾਵਰ ਦਿੰਦਾ ਹੈ। ਦ ਰੀਜ਼ਨ ਮੈਂ ਹੁਣ ਤੁਹਾਨੂੰ ਐਕਸਪਲੇਨ ਕਰਦਾ ਮੈਂ ਕਿਉਂ ਕਹਿੰਦਾ ਹੁੰਦਾ ਇਸ ਚੀਜ਼ ਨੂੰ। ਸੋ ਜਨਰਲ ਰੂਲ ਜਿਹੜਾ ਆ ਬਹੁਤ ਸਾਰੀਆਂ ਕਰੰਸੀਆਂ ਜਿਹੜੀਆਂ ਆ ਉਹ ਇੱਕ ਲੋਟ ਸਾਈਜ਼ ਦੇ ਵਿੱਚ ਟ੍ਰੇਡ ਕਰਦੀਆਂ ਆ। ਸੋ ਜਿਹਨੂੰ ਆਪਾਂ ਕਹਿੰਦੇ ਆ ਸਾਈਜ਼ ਆਫ ਦਾ ਟ੍ਰੇਡ, ਲੋਟ ਉਹਨੂੰ ਸਾਦੇ ਅਸੀਂ ਕਿ 1 ਲੋਟ, 2 ਲੋਟ, 5 ਲੋਟ ਦਾ ਟ੍ਰੇਡ ਲਾਇਆ ਜਾਂ ਨਹੀਂ ਲਾਇਆ। ਤੇ ਮੈਂ ਹੁਣ ਕਿਉਂ ਤੁਹਾਨੂੰ ਇੱਕ ਹੋਰ ਚੀਜ਼ ਦੱਸੂਗਾ ਕਿ ਕਿੱਦਾਂ ਬਹੁਤ ਸਾਰੇ ਲੋਕੀ ਜਿਹੜੇ ਤੁਹਾਨੂੰ ਬਹੁਤ ਸਾਰੇ ਰਿਜ਼ਲਟ ਦਿਖਾਉਂਦੇ ਆ ਇੰਟਰਨੈਟ ਦੇ ਉੱਤੇ, ਕਿ ਮੈਂ $10 ਦਾ ਟ੍ਰੇਡ ਕੀਤਾ, 10 ਲੋਟ ਦਾ ਟ੍ਰੇਡ ਕੀਤਾ, 50 ਲੋਟ ਦਾ ਟ੍ਰੇਡ ਕੀਤਾ। ਕਿਉਂ ਫਰਾਡ ਹੁੰਦੇ ਮੋਸਟ ਆਫ ਦਾ 99% ਆਫ ਦਾ ਟਾਈਮ ਜਿਹੜੇ ਤੁਹਾਨੂੰ ਬ੍ਰੋਕਰ ਦਿਖਾਉਂਦੇ ਆ, ਜਿਹੜੇ ਆ ਸੋਸ਼ਲ ਮੀਡੀਆ ਇਨਫਲੂਐਂਸਰ ਹੁੰਦੇ ਆ, ਤੁਹਾਨੂੰ ਅਕਾਊਂਟ ਦਿਖਾਉਂਦੇ ਆ, ਉਹਨਾਂ ਵਿੱਚ 10 20 ਲੋਟ ਦੀ ਟ੍ਰੇਡਿੰਗ ਕੀਤੀ ਹੁੰਦੀ ਹੈ। ਕਿਉਂ ਫਰਾਡ ਕਿਉਂ ਹੁੰਦਾ ਆ, ਕਿਉਂ, ਕਿੱਦਾਂ ਤੁਸੀਂ ਉਹਨੂੰ ਗੈਸ ਕਰ ਸਕਦੇ ਇਸ ਚੀਜ਼ ਨੂੰ। ਯੂ ਵਿਲ ਗੈਟ ਦਿਸ ਪਾਵਰ ਨਾਓ। ਫੋਰ ਐਗਜ਼ਾਮਪਲ, ਜਦੋਂ ਆਪਾਂ ਇੱਕ ਲੋਟ ਦੀ ਟ੍ਰੇਡਿੰਗ ਕਰਦੇ ਆ, ਠੀਕ ਹੈ, ਜਦੋਂ ਵੀ ਆਪਾਂ ਟ੍ਰੇਡ ਓਪਨ ਕਰਨਾ ਹੈ, ਮੈਟਾ ਟ੍ਰੇਡਰ 5 ਹੈ ਜਾਂ ਕੋਈ ਵੀ ਹੋਰ ਟ੍ਰੇਡਿੰਗ ਪਲੇਟਫਾਰਮ ਯੂਜ਼ ਕਰਦੇ ਆ, ਆਪਾਂ ਯੂਰੋ USD ਦਾ ਟ੍ਰੇਡ ਕਰਨ ਲੱਗੇ ਆ, ਅਸੀਂ ਉਹਦਾ ਸਾਈਜ਼ ਰੱਖਿਆ ਇੱਕ ਲੋਟ। ਸੌਰੀ, ਬਹੁਤ ਚਿਰ ਹੋ ਗਿਆ ਮੈਨੂੰ ਬੋਲਦੇ ਨੂੰ ਇੰਨਾ, ਸੋ ਦੈਟਸ ਵਾਈ ਆਮ ਕੀਪ ਗੈਟਿੰਗ ਦਿਸ ਕਨਸਟੈਂਟ ਕਫ, ਅਦਰਵਾਈਜ਼ ਆਈ ਵਾਸ ਓਕੇ ਟਿਲ ਯੈਸਟਰਡੇ। ਕੱਲ ਲੋਹੜੀ ਮਨਾਈ ਆ, ਮੂੰਗਫਲੀ ਬਹੁਤ ਖਾਧੀ ਹੋਈ ਆ, ਸੋ ਦੈਟਸ ਅਨਦਰ ਪ੍ਰੋਬਲਮ ਐਸ ਵੈਲ। ਸੋ ਜਦੋਂ ਅਸੀਂ ਟ੍ਰੇਡ ਪਲੇਸ ਕਰਦੇ ਆ ਯੂਰੋ USD, ਇੱਕ ਲੋਟ ਟ੍ਰੇਡ ਪਲੇਸ ਕਰ ਰਹੇ ਆ, ਉਹਦਾ ਮਤਲਬ ਇਹ ਹੁੰਦਾ ਆ ਕਿ ਇੱਕ ਲੋਟ ਦਾ ਟ੍ਰੇਡ ਜਿਹੜਾ ਆ 1 ਲੱਖ ਯੂਰੋ ਹੁੰਦਾ ਆ। ਠੀਕ ਹੈ। ਸੋ ਜੇ ਤੁਸੀਂ $100 ਪਾਇਆ ਆ, ਤੁਸੀਂ ਉਹਦੇ ਚ 1 ਲੱਖ ਯੂਰੋ ਦਾ ਟ੍ਰੇਡ ਨਹੀਂ ਕਰ ਸਕਦੇ, ਕਿਉਂਕਿ ਤੁਹਾਡਾ ਜਿਹੜਾ ਟ੍ਰੇਡ ਸਾਈਜ਼ ਹੈ ਉਹ ਸਿਰਫ 20,000 ਮੈਕਸਿਮਮ ਆ। ਸੋ ਇੱਥੇ ਲੱਖ ਚਾਹੀਦਾ, ਸੋ ਉਹਦੇ ਲਈ ਤੁਹਾਨੂੰ $1000। ਸੋ ਇੱਥੋਂ ਪਤਾ ਲੱਗੂਗਾ ਤੁਹਾਨੂੰ ਕਿਉਂ ਤੁਹਾਡਾ ਜਿਹੜਾ ਡਿਪੋਜ਼ਿਟ ਆ ਮੈਟਰ ਕਰਦਾ ਆ। ਸੋ ਜਦੋਂ ਤੁਹਾਡਾ $1000 ਪਾਇਆ, ਉਹਦੇ ਨਾਲ ਸਾਨੂੰ $2 ਲੱਖ ਦੀ ਪਾਵਰ ਮਿਲਦੀ ਆ। ਸੋ ਤੁਸੀਂ ਆਹ ਟ੍ਰੇਡ ਕਰ ਸਕਦੇ ਆ। ਸੋ ਦਿਸ ਇਜ਼ ਹਾਊ ਯੂ ਥਿੰਕ। ਜਦੋਂ ਤੁਸੀਂ ਯੂਰੋ USD ਦਾ ਇੱਕ ਲੋਟ ਦਾ ਟ੍ਰੇਡ ਕਰਨਾ ਆ, ਉਹਦਾ ਮਤਲਬ ਇਹ ਹੁੰਦਾ ਕਿ ਅਸੀਂ 1 ਲੱਖ ਯੂਰੋ ਦੇ ਨਾਲ ਕਿੰਨੇ ਪਾਉਂਡ ਖਰੀਦ ਰਹੇ ਹਾਂ। ਐਕਸ ਨੰਬਰ ਆਫ ਪਾਉਂਡ ਡਿਪੈਂਡ ਕਰਦਾ ਐਕਸਚੇਂਜ ਰੇਟ ਦੇ ਉੱਤੇ। ਸੋ ਜੇ $1 1 ਯੂਰੋ ਦਾ ਐਕਸਚੇਂਜ ਜਿਹੜਾ ਰੇਟ ਆ ਉਹ 1.35 ਆ, ਸੋ ਅਸੀਂ ਜਦੋਂ ਟ੍ਰੇਡ ਓਪਨ ਕਰ ਰਹੇ ਆ, ਉਹਦਾ ਮਤਲਬ ਇਹ ਹੁੰਦਾ ਕਿ ਅਸੀਂ 1 ਲੱਖ ਯੂਰੋ ਦੇ ਨਾਲ ਅਸੀਂ ਉਹਨਾਂ ਨੂੰ 1 ਲੱਖ ਯੂਰੋ ਦਿੱਤਾ ਟੈਚੀ ਚ ਪਾ ਕੇ, ਤੇ ਉਹਨਾਂ ਨੇ ਸਾਨੂੰ $1,35,000 ਦੇ ਦਿੱਤੇ ਟੈਚੀ ਚ ਪਾ ਕੇ, ਆਹ ਲਓ ਤੁਹਾਡੇ ਡਾਲਰ। ਸੋ ਅਸੀਂ 1 ਲੱਖ ਯੂਰੋ ਦੇ ਕੇ 1,35,000 ਉਹਨਾਂ ਤੋਂ ਡਾਲਰ ਲੈ ਲਏ। ਸੋ ਦਿਸ ਇਜ਼ ਹਾਊ ਟ੍ਰੇਡ ਟੇਕ ਪਲੇਸ। ਪਰ ਕਿਉਂਕਿ ਇਹਦੇ ਚ ਕੁਝ ਫਿਜ਼ੀਕਲ ਨਹੀਂ ਹੁੰਦਾ, ਇਟਸ ਆਲ ਡਿਜੀਟਲ ਵਰਲਡ। ਸੋ ਇਹਦੇ ਚ ਕਈ ਵਾਰ ਬਹੁਤ ਸਾਰੇ ਲੋਕੀ ਕਨਫਿਊਜ਼ ਹੁੰਦੇ ਕਿ ਹੈ ਹਾਊ ਕਮ ਮੈਂ ਇੰਨੇ ਪੈਸੇ ਦੀ ਟ੍ਰੇਡ ਆ। ਪਰ ਐਕਚੁਅਲੀ ਐਵਰੀ ਟਾਈਮ ਤੁਸੀਂ ਟ੍ਰੇਡ ਕਰਦੇ ਆ ਇੱਕ ਲੋਟ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ 1 ਲੱਖ ਜਿਹੜਾ ਯੂਰੋ ਆ ਉਹ ਦੇ ਰਹੇ ਆ $1,34,000 ਲੈਣ ਦੇ ਲਈ। ਇਸ ਕਰਕੇ ਉਹਨੂੰ ਆਪਾਂ ਕਹਿੰਦੇ ਇੱਕ ਲੋਟ ਦੀ ਟ੍ਰੇਡਿੰਗ। ਠੀਕ ਹੈ। ਹੁਣ ਇਹਦੇ ਚ ਹੁੰਦਾ ਮਿਨੀ ਲੋਟ। ਸੋ ਮਿਨੀ ਲੋਟ ਹੁੰਦਾ ਜਦੋਂ ਆਪਾਂ ਇਸ ਟ੍ਰੇਡ ਦਾ ਸਾਈਜ਼ ਜਿਹੜਾ ਸਮਾਲ ਕਰਕੇ ਉਹਨੂੰ ਕਰ ਦਿੰਦੇ 0.10। ਸੋ ਮਤਲਬ ਇਹਦਾ ਇੱਕ ਲੋਟ ਦਾ 10ਵਾਂ ਹਿੱਸਾ। ਸੋ 10ਵਾਂ ਹਿੱਸਾ ਕੀ ਹੋ ਗਿਆ, ਹੁਣ ਜਦੋਂ ਵੀ ਆਪਾਂ ਟ੍ਰੇਡ ਸ਼ੁਰੂ ਕਰਨਾ ਹੈ ਯੂਰੋ USD ਦਾ, ਆਪਾਂ 0.10 ਸਿਲੈਕਟ ਕੀਤਾ ਸਾਈਜ਼, ਉਹਦਾ ਮਤਲਬ ਇਹ ਹੁੰਦਾ ਕਿ 10,000 ਯੂਰੋ। ਸੋ ਲੱਖ ਤੋਂ ਸਿੱਧੇ 10,000 ਤੇ ਆ ਗਏ ਆਪਾਂ। ਠੀਕ ਹੈ। ਸੋ ਮਤਲਬ ਥੋੜੇ ਅਕਾਊਂਟ ਵਾਲੇ, ਜਿਹੜੇ ਥੋੜੇ ਡਿਪੋਜ਼ਿਟ ਵਾਲੇ ਲੋਕੀ ਆ, ਉਹ ਇਸ ਟ੍ਰੇਡ ਨੂੰ ਕਰ ਸਕਦੇ ਆ। ਠੀਕ ਹੈ।
ਪਰ ਜਦੋਂ ਆਪਾਂ ਮਾਈਕਰੋ ਸਾਈਜ਼ ਤੇ ਆ ਜਾਂਦੇ ਆ 0.01, ਉਹਦਾ ਮਤਲਬ ਇਹ ਹੁੰਦਾ ਕਿ ਸੇਮ ਟ੍ਰੇਡ ਜਿਹੜਾ ਅਸੀਂ 1 ਲੱਖ ਯੂਰੋ ਦਿੰਦੇ ਪਏ ਸੀ, ਹੁਣ ਅਸੀਂ ਇਸੇ ਟ੍ਰੇਡ ਦੇ ਨਾਲ 0.01 ਨਾਲ ਅਸੀਂ ਸਿਰਫ 1000 ਯੂਰੋ ਦੇ ਰਹੇ ਹਾਂ, ਕਿਉਂਕਿ ਸਾਡੇ ਅਕਾਊਂਟ ਦੇ ਵਿੱਚ 20000 ਯੂਰੋ ਪਿਆ ਆ, ਅਸੀਂ ਟ੍ਰੇਡ ਕਰ ਸਕਦੇ ਹਾਂ ਉਹਦੇ ਵਿੱਚੋਂ ਸਿਰਫ ਅਸੀਂ 1000 ਯੂਰੋ ਦਾ ਹੀ ਟ੍ਰੇਡ ਕਰ ਰਹੇ ਹਾਂ, ਅਸੀਂ ਜਿਹੜਾ 90000 ਯੂਰੋ ਸੇਵ ਕਰ ਰੱਖ ਰਹੇ ਹਾਂ। ਠੀਕ ਹੈ, ਸੋ ਇਸੇ ਕਰਕੇ ਟ੍ਰੇਡ ਦਾ ਸਾਈਜ਼ ਜਿਹੜਾ ਆ ਬਹੁਤ ਇੰਪੋਰਟੈਂਟ ਹੁੰਦਾ ਹੈ। ਜੇ ਤੁਹਾਡੇ ਕੋਲ 50,000 20,000 ਯੂਰੋ ਦੀ ਪਾਵਰ ਆ, ਤੁਸੀਂ ਆਹ ਟ੍ਰੇਡ ਕਰ ਰਹੇ ਹੋ, ਠੀਕ ਹੈ, ਸੋ ਤੁਸੀਂ 0.10, ਸੋ ਤੁਸੀਂ 10,000 ਯੂਰੋ ਆਲਰੇਡੀ ਕੰਜ਼ਿਊਮ ਕਰਤਾ, ਮਤਲਬ ਤੁਹਾਡਾ ਅੱਧਾ ਅਕਾਊਂਟ ਬੈਲੈਂਸ ਗਿਆ, ਜਿੰਨੀ ਤੁਹਾਡੀ ਅਕਾਊਂਟ ਦੀ ਪਾਵਰ ਹੈ ਨਾ, ਤੁਹਾਡਾ ਅੱਧਾ ਬੈਲੈਂਸ ਗਿਆ ਉਹਦੇ ਚ। ਸੋ ਉਹ ਹੁਣ ਰੱਬ ਦੇ ਸਹਾਰੇ ਆ ਕਿ ਤੁਸੀਂ ਸਹੀ ਕੀ ਸੋਚ ਕੇ ਟ੍ਰੇਡ ਲਿਆ ਹੈ। ਜੇ ਤਾਂ ਪ੍ਰੋਫਿਟ ਜਾਂਦਾ ਆ, ਵੈਲ ਡਨ, ਤੁਹਾਡਾ ਪ੍ਰੋਫਿਟ ਹੈ, ਪਰ ਜੇ ਉਹ ਲਾਸ ਚ ਜਾਂਦਾ ਆ, ਤਾਂ ਹੁਣ ਜਿੰਨਾ ਵੀ ਲਾਸ ਹੋਣਾ ਆ, ਐਟਲੀਸਟ ਯੂ ਗੋਨਾ ਲੂਜ਼ ਹਾਫ ਆਫ ਯੂਰ ਅਕਾਊਂਟ। ਠੀਕ ਹੈ, ਕਿਉਂਕਿ ਉਹਦਾ ਸਾਈਜ਼ ਏਡਾ ਵੱਡਾ ਆ, ਤੇ ਜਿੰਨਾ ਛੋਟੇ ਸਾਈਜ਼ ਨਾਲ ਟ੍ਰੇਡ ਕਰੋਗੇ ਉਹਨੇ ਪ੍ਰੋਫਿਟ ਵੀ ਘੱਟ ਹੁੰਦਾ, ਲਾਸ ਵੀ ਘੱਟ ਹੁੰਦਾ ਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਨਵੀਂ ਟ੍ਰੇਡਿੰਗ, ਪਹਿਲੀ ਵਾਰ ਟ੍ਰੇਡਿੰਗ ਸ਼ੁਰੂ ਕਰਦੇ ਆ, ਹਮੇਸ਼ਾ ਹਮੇਸ਼ਾ ਦੋ ਵਾਰੀ ਚੈੱਕ ਕਰਨਾ ਹੈ, ਕੋਈ ਵੀ ਟ੍ਰੇਡ ਓਪਨ ਹੋਣ ਤੋਂ ਪਹਿਲਾਂ ਤੁਹਾਡਾ ਲੋਟ ਸਾਈਜ਼ 0.01 ਤੋਂ ਵੱਡਾ ਨਹੀਂ ਹੋਣਾ ਚਾਹੀਦਾ, ਅੰਟਿਲ ਯੂ ਕੈਨ ਡਬਲ ਅਪ ਦੈਟ ਅਕਾਊਂਟ। ਜਿੰਨੇ ਤੁਸੀਂ ਡਿਪੋਜ਼ਿਟ, ਜੇ $100 ਡਿਪੋਜ਼ਿਟ ਕੀਤਾ ਆ, ਜਿੰਨਾ ਚਿਰ ਉਹ 200 ਨਹੀਂ ਹੋ ਜਾਂਦਾ, ਤੁਸੀਂ ਮਾਈਕਰੋ ਸਾਈਜ਼ ਦਾ ਟ੍ਰੇਡ ਜਿਹੜਾ ਆ ਉਹ ਚੇਂਜ ਨਹੀਂ ਕਰਨਾ। ਦੈਟਸ ਸਮਥਿੰਗ ਯੂ ਗੋਟ ਟੂ ਕੀਪ ਇਟ ਇਨ ਯੋਰ ਹੈਡ ਆਲ ਦ ਟਾਈਮ। ਸਲਿਪੇਜ, ਇਹ ਵੀ ਇੱਕ ਟਰਮ ਅਸੀਂ ਯੂਜ਼ ਕਰਦੇ ਹਾਂ ਟ੍ਰੇਡਿੰਗ ਦੇ ਵਿੱਚ। ਸਲਿਪੇਜ ਹੁੰਦੀ ਆ ਜਿਹੜੇ ਟਾਈਮ ਦੇ ਉੱਤੇ ਅਸੀਂ ਟ੍ਰੇਡ ਸ਼ੁਰੂ ਕਰਨਾ ਆ, ਅਸੀਂ ਬਾਏ ਜਾਂ ਸੈਲ ਆਰਡਰ ਪਲੇਸ ਕੀਤਾ ਆ, ਤੇ ਐਕਚੁਅਲੀ ਜਿਹੜੇ ਟਾਈਮ ਦੇ ਉੱਤੇ ਉਹ ਆਰਡਰ ਟ੍ਰਿਗਰ ਹੋਇਆ ਆ। ਸੋ ਜੇ ਮੰਨ ਲਓ $1.35-40 ਦੇ ਉੱਤੇ ਅਸੀਂ ਡਾਲਰ ਬਾਏ ਟ੍ਰੇਡ ਕੀਤਾ, ਪਰ ਉਹ ਟ੍ਰਿਗਰ ਹੋਇਆ $1.35-60 ਦੇ ਉੱਤੇ, ਮਤਲਬ 20 ਪਿਪਸ ਦਾ ਫਰਕ ਪਾ ਕੇ ਟ੍ਰਿਗਰ ਹੋਇਆ। ਨੋਰਮਲੀ ਇਹ ਜਿਹੜਾ ਆ ਸਲਿਪੇਜ ਬਹੁਤ ਘੱਟ ਹੁੰਦੀ ਹੈ ਅੱਜ ਕੱਲ, ਪਰ ਸਟਿਲ ਦੇयर ਸਲਿਪੇਜ ਡਸ ਐਗਜ਼ਿਸਟ ਜਦੋਂ ਮਾਰਕੀਟ ਬਹੁਤ ਵੋਲੇਟਾਈਲ ਹੋ ਜਾਂਦੀ, ਜਦੋਂ ਮਾਰਕੀਟ ਬਹੁਤ ਤੇਜ਼ੀ ਨਾਲ ਘੁੰਮਦੀ ਆ। ਤੁਸੀਂ ਬਾਏ ਆਰਡਰ ਪ੍ਰੈਸ ਕੀਤਾ ਹੈ, ਉਹ ਜਿੱਥੇ ਪ੍ਰੈਸ ਕੀਤਾ ਐਕਚੁਅਲੀ ਉਹ ਤੋਂ ਬਹੁਤ ਉੱਪਰ ਜਾ ਕੇ ਓਪਨ ਹੋਇਆ, ਜਾਂ ਤੁਸੀਂ ਪ੍ਰੋਫਿਟ ਲੈਣਾ ਚਾਹਿਆ, ਤੁਸੀਂ ਸੈਲ ਕੀਤਾ ਆ, ਮਾਰਕੀਟ ਥੱਲੇ ਡਰੋਪ ਹੋ ਰਹੀ ਆ, ਤੇ ਉਹ ਜਦੋਂ ਤੁਸੀਂ ਸੈਲ ਕੀਤਾ ਆ, ਉਹ ਮਾਰਕੀਟ ਫਿਰ ਵਾਪਸ ਆ ਗਈ, ਤੇ ਕਈ ਵਾਰ ਸਾਡਾ ਜਿਹੜਾ ਪ੍ਰੋਫਿਟ ਹੈ ਉਹ ਘਟ ਜਾਂਦਾ ਹੈ। ਸੋ ਇਹਨੂੰ ਸਾਡੇ ਸਲਿਪੇਜ, ਕਿ ਮਤਲਬ ਜਿਹੜਾ ਐਗਜ਼ੈਕਟ ਨੰਬਰ ਦੇ ਤੁਸੀਂ ਬਟਨ ਦੱਬਿਆ ਸੀ, ਆਰਡਰ ਜਿਹੜਾ ਆ ਉਹ ਡਿਫਰੈਂਟ ਨੰਬਰ ਤੇ ਜਾ ਕੇ ਟ੍ਰਿਗਰ ਹੋਇਆ। ਸੋ ਨੋਰਮਲੀ ਇਹ ਫਰਕ ਜ਼ਿਆਦਾਤਰ ਤਾਂ ਪੈਂਦਾ ਹੁੰਦਾ ਜਦੋਂ ਤੁਸੀਂ ਟ੍ਰੇਡਿੰਗ ਕਰਦੇ ਆ, ਮਾਰਕੀਟ ਬਹੁਤ ਤੇਜ਼ ਹੁੰਦੀ ਆ, ਵੋਲੇਟਾਈਲ ਹੁੰਦੀ, ਜਦੋਂ ਕੋਈ ਇਵੈਂਟ ਚੱਲ ਰਹੇ ਹੁੰਦੇ ਮਾਰਕੀਟ ਦੇ ਵਿੱਚ, ਜਾਂ ਤੁਹਾਡਾ ਜਿਹੜਾ ਇੰਟਰਨੈਟ ਆ ਉਹ ਵਧੀਆ ਨਹੀਂ ਹੈਗਾ, ਤੁਹਾਡੀ ਕੋਈ ਡਿਵਾਈਸ ਜਿਹੜੀ ਆ ਸਲੋ ਬਹੁਤ ਆ, ਕਿਉਂਕਿ ਜਦੋਂ ਤੁਸੀਂ ਉੱਤੇ ਕੋਈ ਪ੍ਰੈਸ ਕਰਦੇ ਆ ਚੀਜ਼, ਇਟ ਟੇਕਸ ਲੌਂਗਰ ਟੂ ਰਿਐਕਟ। ਸੋ ਇਸ ਕਰਕੇ ਹਮੇਸ਼ਾ ਜਦੋਂ ਵੀ ਤੁਸੀਂ ਟ੍ਰੇਡਿੰਗ ਕਰਦੇ ਆ, ਤੁਹਾਨੂੰ ਇਹ ਮੇਕ ਸ਼ੋਰ ਕਰਨਾ ਪੈਂਦਾ, ਇੱਕ ਪਹਿਲਾਂ ਜੇ ਤੁਸੀਂ ਨਵੇਂ ਆ, ਪਹਿਲਾਂ ਤੁਸੀਂ ਕਦੀ ਵੀ ਵੋਲੇਟਾਈਲ ਟਾਈਮ ਦੇ ਉੱਤੇ ਟ੍ਰੇਡਿੰਗ ਨਹੀਂ ਕਰਨੀ, ਮਤਲਬ ਜਦੋਂ 1:30 ਵੱਜਦਾ ਆ ਜਾਂ 7 ਵਜੇ ਸਵੇਰ ਦੇ, ਜਦੋਂ ਮਾਰਕੀਟ ਵੋਲੇਟਾਈਲ ਹੋਣ ਦਾ ਟਾਈਮ ਹੁੰਦਾ, ਜਦੋਂ ਬਹੁਤ ਸਾਰੇ ਇਵੈਂਟ ਹੋ ਰਹੇ ਹੁੰਦੇ ਆ, ਉਹਦੇ ਲਈ ਤੁਹਾਨੂੰ ਇਕਨੋਮਿਕ ਕੈਲੰਡਰ ਦੇਖਣਾ ਪੈਂਦਾ। ਤੇ ਜਦੋਂ ਵੀ ਉਹ ਇਵੈਂਟ ਹੋ ਰਹੇ ਹੁੰਦੇ ਆ, ਉਦੋਂ ਤੁਸੀਂ ਟ੍ਰੇਡਿੰਗ ਨਹੀਂ ਕਰਨੀ, ਕਿਉਂਕਿ ਮਾਰਕੀਟ ਬਹੁਤ ਤੇਜ਼ੀ ਨਾਲ ਉੱਪਰ ਥੱਲੇ ਜਾਂਦੀ ਹੁੰਦੀ ਹੈ, ਤੇ ਤੁਹਾਨੂੰ ਕਈ ਵਾਰ ਪਤਾ ਵੀ ਨਹੀਂ ਲੱਗਦਾ ਕਿ ਤੁਸੀਂ ਲਾਸ ਲਿਆ ਕਿ ਪ੍ਰੋਫਿਟ ਲਿਆ। ਕਈ ਵਾਰ ਤੁਸੀਂ ਕੋਈ ਟ੍ਰੇਡ ਕਲੋਜ਼ ਕੀਤਾ ਹੁੰਦਾ ਛੋਟੇ ਜਿਹਾ ਪ੍ਰੋਫਿਟ ਦੇ ਵਿੱਚ, ਪਰ ਉਹ ਐਕਚੁਅਲੀ ਜਦ ਤੱਕ ਕਲੋਜ਼ ਹੋਇਆ ਇਟ ਗੇਵ ਯੂ ਲਾਸ। ਸੋ ਇਹ ਜਿਹੜੀ ਸਲਿਪੇਜ ਹੁੰਦੀ ਹੈ, ਇਸ ਚੀਜ਼ ਨੂੰ ਅੰਡਰਸਟੈਂਡ ਕਰਨੀ ਪੈਂਦੀ ਹੈ। ਇਸ ਕਰਕੇ ਵਧੀਆ ਕੰਪਿਊਟਰ, ਵਧੀਆ ਇੰਟਰਨੈਟ ਕਨੈਕਸ਼ਨ ਹੋਣਾ, ਵਧੀਆ ਮੋਬਾਈਲ ਹੋਣਾ ਬਹੁਤ ਜ਼ਰੂਰੀ ਹੈ ਟ੍ਰੇਡਿੰਗ ਕਰਨ ਦੇ ਲਈ। ਦੂਜਾ ਜਿਹੜੀ ਜਨਰਲ ਟਰਮ ਅਸੀਂ ਯੂਜ਼ ਕਰਦੇ ਹਾਂ, ਉਹਨੂੰ ਕਹਿੰਦੇ ਆ ਲੌਂਗ ਤੇ ਸ਼ਾਰਟ ਟ੍ਰੇਡਿੰਗ। ਜਦੋਂ ਵੀ ਅਸੀਂ ਟ੍ਰੇਡਿੰਗ ਦੇ ਵਿੱਚ ਟ੍ਰੇਡਿੰਗ ਕਰਦੇ ਹਾਂ, ਲੌਂਗ ਪੋਜੀਸ਼ਨ ਜਿਹੜੀਆਂ ਅਸੀਂ ਕਹਿੰਦੇ ਆ, ਅਸੀਂ ਇਸ ਚੀਜ਼ ਨੂੰ ਬਾਏ ਕਰ ਰਹੇ ਹਾਂ। ਸੋ ਜਦੋਂ ਵੀ ਕਦੀ ਵੀ ਤੁਸੀਂ ਇਹ ਚੀਜ਼ ਪੜ੍ਹੋ ਨਾ ਕਿ ਲੌਂਗ, ਆਮ ਗੋਇੰਗ ਲੌਂਗ ਇਨ ਦਿਸ ਟ੍ਰੇਡ, ਜਿੱਦਾਂ ਯੂਰੋ ਯੂਐਸਟੀ ਆ, ਕਿਸੇ ਨੇ ਕਹਿਤਾ ਆਮ ਗੋਇੰਗ ਲੌਂਗ ਇਨ ਯੂਰੋ ਯੂਐਸਟੀ। ਸੋ ਜਦੋਂ ਇਹ ਚੀਜ਼ ਤੁਸੀਂ ਕਦੀ ਲਿਖੀ ਪੜ੍ਹੀ ਆ ਕਿਤੇ ਨਾ, ਉਹਦਾ ਮਤਲਬ ਇਹ ਹੁੰਦਾ ਕਿ ਮੈਂ ਯੂਰੋ ਯੂਐਸਟੀ ਨੂੰ ਬਾਏ ਕਰਨ ਜਾ ਰਿਹਾ। ਜੇ ਕਿਤੇ ਇਹ ਲਿਖਿਆ ਪੜਿਆ ਕਿ ਮੈਂ ਆਮ ਗੋਇੰਗ ਟੂ ਸ਼ਾਰਟ ਯੂਰੋ ਯੂਐਸਡੀ, ਉਹਦਾ ਮਤਲਬ ਇਹ ਆ ਕਿ ਮੈਂ ਯੂਰੋ ਯੂਐਸਡੀ ਨੂੰ ਸੈਲ ਕਰਨ ਜਾ ਰਿਹਾ, ਕਿਉਂਕਿ ਤੁਸੀਂ ਸਿਰਫ ਜਾਂ ਬਾਏ ਕਰ ਸਕਦੇ ਆ ਜਾਂ ਸੈਲ ਕਰ ਸਕਦੇ ਆ। ਇਹਦੇ ਵਿੱਚ ਸਿਰਫ ਦੋ ਚੀਜ਼ਾਂ ਹੀ ਟੇਕ ਪਲੇਸ ਕਰਦੀਆਂ ਟ੍ਰੇਡਿੰਗ ਦੇ ਵਿੱਚ, ਕੋਈ ਕਨਫਿਊਜ਼ਨ ਨਹੀਂ, ਬਾਏ ਜਾਂ ਸੈਲ। ਪਰ ਸਾਰਿਆਂ ਨਾਲੋਂ ਵੱਡੀ ਕਨਫਿਊਜ਼ਨ ਉਹ ਬਾਏ ਸੈਲ ਦੇ ਵਿੱਚ ਇਹ ਆ, ਤੁਹਾਡਾ ਟ੍ਰੇਡ ਸਾਈਜ਼। ਠੀਕ ਹੈ, ਟ੍ਰੇਡ ਸਾਈਜ਼ ਤੇ ਉਹਦਾ ਪ੍ਰਾਈਸ ਲੈਵਲ ਤੇ ਉਹਦੀ ਵੋਲੇਟਿਲਿਟੀ ਮਾਰਕੀਟ ਦੀ ਕਿੰਨੀ ਹੈ, ਉਹ ਤੁਹਾਨੂੰ ਚੀਜ਼ਾਂ ਹਮੇਸ਼ਾ ਯਾਦ ਰੱਖਣੀ ਚਾਹੀਦੀਆਂ। ਸੋ ਸ਼ਾਰਟ ਦਾ ਮਤਲਬ ਹੁੰਦਾ ਜਦੋਂ ਅਸੀਂ ਕੋਈ ਚੀਜ਼ ਸੈਲ ਕਰਨੀ ਹੈ, ਲੌਂਗ ਦਾ ਮਤਲਬ ਹੁੰਦਾ ਜਦੋਂ ਅਸੀਂ ਕੋਈ ਚੀਜ਼ ਬਾਏ ਕਰਨੀ ਹੈ। ਸੋ ਮਾਰਜਨ, ਸੋ ਆ ਦੇਖੋ ਹੁਣ ਮੈਂ, ਦਿਸ ਇਜ਼ ਵਾਈ ਆਈ ਗॉट ਦਿਸ ਮਾਰਜਨ ਥਿੰਗ ਹੇਅਰ। ਸੋ ਜਦੋਂ ਮੰਨ ਲਓ ਹੁਣ ਇਹਦੇ ਚ ਮੈਂ $1000 ਡਿਪੋਜ਼ਿਟ ਕਰਾਇਆ ਇਸ ਅਕਾਊਂਟ ਦੇ ਵਿੱਚ,
ਠੀਕ ਹੈ। ਸੋ $1000 ਹੀ ਮੈਨੂੰ ਇੱਥੇ ਦੱਸਣਾ ਹੈ ਕਿ ਮੇਰਾ ਟੋਟਲ ਜਿਹੜਾ ਬੈਲੈਂਸ ਆ $1000 ਆ, ਪਰ ਐਕਚੁਅਲੀ ਇਹ $1000 ਡਿਪੈਂਡ ਕਰਦਾ ਕਿ ਮੇਰੀ ਕਿੰਨੀ ਲੀਵਰੇਜ ਆ, ਇਹ ਉਸ ਹਿਸਾਬ ਨਾਲ ਮਲਟੀਪਲਾਈ ਹੋ ਚੁੱਕਾ ਆ। ਸੋ ਜੇ 1000 ਨੂੰ ਮਲਟੀ 500 ਯੂਰੋ 500 ਲੀਵਰੇਜ ਵਾਲਾ ਟ੍ਰੇਡ ਆ 500 to 1, ਉਹਦਾ ਮਤਲਬ ਮੇਰਾ ਜਿਹੜਾ 1000 ਆ ਉਹ $5 ਲੱਖ ਦੀ ਮੈਨੂੰ ਹੁਣ ਪਾਵਰ। ਸੋ ਇਹ ਐਕਚੁਅਲੀ 1000 ਜਿਹੜਾ ਇਕੁਅਲ ਟੂ $5 ਲੱਖ ਆ। ਠੀਕ ਹੈ। ਸੋ ਉਹਦੇ ਚ ਕੀ ਜਦੋਂ ਬੈਲੈਂਸ ਹੁੰਦਾ ਇਦਾਂ ਤੁਹਾਡਾ ਬੈਲੈਂਸ ਦਿਸ ਜਾਂਦਾ, ਜਦੋਂ ਤੁਸੀਂ ਮੋਬਾਈਲ ਦੇ ਉੱਤੇ ਦੇਖਦੇ ਜਾਂ ਕੰਪਿਊਟਰ ਤੇ ਦੇਖਦੇ ਆ, ਤੁਹਾਨੂੰ ਆਹ ਚੀਜ਼ਾਂ ਮੇਨ ਜਿਹੜਾ ਸਾਡਾ ਅਕਾਊਂਟ ਦਾ ਡੈਸ਼ਬੋਰਡ ਹੈ ਇਹ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹਰ ਇੱਕ ਚੀਜ਼ ਆ, ਸਿਰਫ 6 ਚੀਜ਼ਾਂ 5 ਚੀਜ਼ਾਂ ਆ ਇੱਥੇ ਜਿਹੜੀਆਂ ਤੁਹਾਨੂੰ ਅੰਡਰਸਟੈਂਡ ਕਰਨੀਆਂ ਪੈਂਦੀਆਂ, ਬੈਲੈਂਸ, ਇਕੁਇਟੀ, ਮਾਰਜਨ, ਫ੍ਰੀ ਮਾਰਜਨ, ਮਾਰਜਨ ਲੈਵਲ। ਠੀਕ ਹੈ। ਬੈਲੈਂਸ ਜਿੰਨੇ ਤੁਸੀਂ ਪੈਸੇ ਪਾਏ ਹੋਏ ਆ, ਇਕੁਇਟੀ ਜਿੰਨਾ ਤੁਹਾਡਾ ਪ੍ਰੋਫਿਟ ਜਾਂ ਲਾਸ ਹੋ ਰਿਹਾ ਆ ਉਹਨੂੰ ਕੱਟਣ ਤੋਂ ਬਾਅਦ ਕੀ ਬਚਿਆ ਤੁਹਾਡੇ ਕੋਲ, ਮਤਲਬ ਕਰੰਟ ਅਕਾਊਂਟ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਤੁਹਾਡੇ ਕੋਲ ਇੰਨੇ ਪੈਸੇ ਐਕਚੁਅਲੀ ਪਏ ਆ, ਕਿਉਂਕਿ ਸਾਡੇ ਜਿਹੜੇ ਦੋਨੇ ਟ੍ਰੇਡ ਆ ਲਾਸ ਦੇ ਵਿੱਚ ਚੱਲ ਰਹੇ ਆ। ਸੋ ਤੁਹਾਡਾ ਲਾਸ ਜਿਹੜਾ $3.16 ਆ ਪੈਨੀਆਂ ਤੇ 996.84 ਤੁਹਾਡੇ ਕੋਲ ਬਾਕੀ ਰਹਿ ਗਿਆ, ਬਾਕੀ ਮਤਲਬ ਜਿੰਨੇ ਪੈਸੇ ਪਏ ਹੋਏ ਆ। ਮਾਰਜਨ, ਮਾਰਜਨ ਦਾ ਮਤਲਬ ਇੱਥੇ $31। ਸੋ ਬਹੁਤ ਲੋਕੀ ਕਨਫਿਊਜ਼ ਹੋ ਜਾਂਦੇ ਇੱਥੇ। ਮਾਰਜਨ ਦਾ ਮਤਲਬ ਇਹ ਆ ਕਿ ਜਿੰਨੀ ਕਾਸਟ ਹੋਈ ਆ ਇਹਨਾਂ ਦੋਨਾਂ ਟ੍ਰੇਡ ਨੂੰ ਓਪਨ ਕਰਨ ਦੀ। ਠੀਕ ਹੈ। ਮਤਲਬ ਯੂਐਸ ਗੋਲਡ ਦਾ ਟ੍ਰੇਡ ਓਪਨ ਕਰਨ ਤੇ ਜੀਬੀਪੀ ਨਿਊਜ਼ੀਲੈਂਡ ਦਾ ਟ੍ਰੇਡ ਓਪਨ ਕਰਨ ਦੀ ਜਿਹੜੀ ਕਾਸਟ ਆ ਉਹ ਹੈਗੀ ਆ $31.87। ਠੀਕ ਹੈ। ਸੋ ਇਹ ਬਹੁਤ ਇੰਪੋਰਟੈਂਟ ਆ। ਸੋ ਆ ਜਦੋਂ ਵੀ ਤੁਸੀਂ ਇਹ ਪਾਰਟ ਦੇਖਣਾ ਹੈ ਤੁਹਾਨੂੰ ਦੇਖਣਾ ਕਿ ਤੁਹਾਡੇ ਕਿੰਨੇ ਟ੍ਰੇਡ ਓਪਨ ਹੋਏ ਆ, ਜਿੰਨੇ ਵੀ ਟ੍ਰੇਡ ਤੁਹਾਡੇ ਓਪਨ ਹੋਏ ਹੋ ਆ, ਜਿੰਨੇ ਵੀ ਟ੍ਰੇਡ ਓਪਨ ਹੋਏ ਆ ਉਹ ਤੁਹਾਡਾ ਇੰਨਾ ਪੈਸਾ ਖਾ ਰਹੇ ਆ, ਉਹ ਸਿਰਫ ਓਪਨ ਹੋਣ ਦੇ ਵਿੱਚ ਉਹਨਾਂ ਨੇ ਇੰਨਾ ਪੈਸਾ ਸਪੈਂਡ ਕੀਤਾ ਹੈ। ਸੋ ਇਕੁਇਟੀ ਇਹਦੇ ਚ ਕਨਫਿਊਜ਼ ਨਹੀਂ ਹੋਣਾ, ਮਾਰਜਨ ਹੈ ਜਿਹਦੇ ਵਿੱਚ ਕਿੰਨਾ ਆਹ ਦੋ ਟ੍ਰੇਡ ਕਰਨ ਦੇ ਲਈ ਜਿੰਨਾ ਖਰਚਾ ਆਇਆ ਤੁਹਾਡਾ। ਠੀਕ ਹੈ। ਮਤਲਬ ਇਹ ਅਸੀਂ ਜਿੱਦਾਂ ਹੁਣ ਮੰਨ ਲਓ ਕਾਰ ਕਿਰਾਏ ਤੇ ਲਈ ਆ, ਕਾਰ ਜਿਹੜਾ ਕਿਰਾਏ ਤੇ ਲੈਣ ਦੇ ਲਈ ਤੁਸੀਂ ਕਿੰਨਾ ਕਿਰਾਇਆ ਦੇਣਾ ਹੈ। ਠੀਕ ਹੈ। ਸੋ ਹੁਣ ਉਹ ਕਿਰਾਇਆ ਲੈ ਕੇ ਮਾਈਨਸ ਤੇ ਪਲੱਸ ਉਹ ਆ ਇਹਦਾ ਸਾਈਨ ਜਿੰਨਾ ਉਹਦੇ ਚ ਫਿਊਲ ਯੂਜ਼ ਹੋ ਰਿਹਾ ਆ। ਠੀਕ ਹੈ। ਸੋ ਇਹ ਘਾਟਾ ਹੋ ਰਿਹਾ, ਸੋ ਅਸੀਂ ਫਿਊਲ ਯੂਜ਼ ਕਰ ਰਹੇ ਹਾਂ, ਉਹ $3.16 ਪੈਣੀ ਸਾਡੇ ਐਕਸਟਰਾ ਉੱਪਰ ਕਾਸਟ ਹੋਏ ਆ। ਫ੍ਰੀ ਮਾਰਜਨ, ਫ੍ਰੀ ਮਾਰਜਨ ਉਹ ਮਾਰਜਨ ਆ ਜਿਹਦੇ ਵਿੱਚ ਅਸੀਂ ਜਿੰਨੇ ਸਾਡਾ ਘਾਟਾ ਚੱਲ ਰਿਹਾ ਇੱਥੇ ਤੇ ਜਿੰਨਾ ਸਾਡਾ ਆਹ ਕਾਸਟ ਆਈ ਆ ਇਹ ਕੱਢ ਕੇ ਮਾਈਨਸ ਕਰਕੇ ਸਾਡੇ ਕੋਲ ਫ੍ਰੀ ਮਾਰਜਨ ਸਾਡਾ ਜਿਹੜਾ ਕੰਪਲੀਟਲੀ ਸਾਡੇ ਕੋਲ ਐਕਚੁਅਲੀ ਕੀ ਬਚਿਆ ਹੋਇਆ ਸਾਡੇ ਅਕਾਊਂਟ ਦੇ ਵਿੱਚ। ਠੀਕ ਹੈ। ਉਹਨਾਂ ਨੇ 골ਡ ਵੀ ਬਾਏ ਕੀਤਾ ਆ, ਜੀਬੀਪੀ ਨਿਊਜ਼ੀਲੈਂਡ ਦਾ ਟ੍ਰੇਡ ਵੀ ਬਾਏ ਕੀਤਾ ਆ, ਉਹ ਬਾਏ ਕਰਨ ਤੋਂ ਬਾਅਦ ਆ ਘਾਟਾ ਟੇਕ ਆਨ ਕਰਨ ਤੋਂ ਬਾਅਦ ਸਾਡੇ ਕੋਲ ਕੀ ਬਚਿਆ ਜਿਹਦੇ ਨਾਲ ਅਸੀਂ ਹੋਰ ਟ੍ਰੇਡਿੰਗ ਕਰ ਸਕਦੇ ਹਾਂ, ਉਹ ਹੈਗਾ ਆ ਮਾਰਜਨ 965 964 97। ਠੀਕ ਹੈ। ਮਾਰਜਨ ਲੈਵਲ ਪਰਸੈਂਟੇਜ ਜਿਹੜੀ ਆ ਇਹ ਬਹੁਤ ਇੰਪੋਰਟੈਂਟ ਫੈਕਟਰ ਆ ਟ੍ਰੇਡਿੰਗ ਦਾ। ਸੋ ਥੀਸ ਟੂ ਫ੍ਰੀ ਮਾਰਜਨ ਐਂਡ ਮਾਰਜਨ ਲੈਵਲ ਪਰਸੈਂਟੇਜ ਆਰ ਬਿਲੋਂਗ ਟੂ ਈਚ ਅਦਰ। ਸੋ ਜਦੋਂ ਵੀ ਤੁਸੀਂ ਟ੍ਰੇਡਿੰਗ ਕਰਨੀ ਆ ਜਿਹੜਾ ਪਾਰਟ ਆ ਮਾਰਜਨ ਲੈਵਲ ਦਾ, ਮੇਰੇ ਹਿਸਾਬ ਦੇ ਨਾਲ ਜੇ ਹਿਸਾਬ ਨਾਲ ਮੈਂ ਵਧੀਆ ਤਰੀਕੇ ਨਾਲ ਟ੍ਰੇਡਿੰਗ ਹਮੇਸ਼ਾ ਕਰਦਾ ਆ, ਇਟ ਹੈਜ਼ ਟੂ ਸਟੇ ਅਬਵ 1000। ਠੀਕ ਹੈ। ਸੋ ਮਾਰਜਨ ਲੈਵਲ ਜਿਹੜਾ ਆ ਇਹਨੂੰ ਇਹਦੇ ਤੋਂ 1000 ਤੋਂ ਉੱਪਰ ਰਹਿਣਾ ਚਾਹੀਦਾ ਆ। ਜੇ 1000 ਤੋਂ ਥੱਲੇ ਡ੍ਰੌਪ ਹੁੰਦਾ ਯੂ ਨਾਟ ਗੋਇੰਗ ਟੂ ਓਪਨ ਐਨੀ ਮੋਰ ਟ੍ਰੇਡਸ। ਸੋ ਜਦੋਂ ਵੀ ਤੁਹਾਨੂੰ ਇਹ ਨਾ ਪਤਾ ਲੱਗੇ ਕਿ ਮੈਂ ਕਿੰਨੇ ਕੇ ਟ੍ਰੇਡ ਓਪਨ ਕਰ ਸਕਦਾ ਆਪਣੇ ਅਕਾਊਂਟ ਦੇ ਵਿੱਚ, ਕਿੰਨੇ ਸਾਈਜ਼ ਦੇ ਟ੍ਰੇਡ ਓਪਨ ਕਰ ਸਕਦਾ, ਸੋ ਜਦੋਂ ਇੱਕ ਟ੍ਰੇਡ ਓਪਨ ਕਰਨ ਤੋਂ ਬਾਅਦ ਤੁਹਾਡੇ ਕੋਲ ਜਿਹੜਾ ਮਾਰਜਨ ਲੈਵਲ ਆ 1000 ਤੋਂ ਥੱਲੇ ਡੈਪਿਆ, ਯੂ ਨਾਟ ਗੋਇੰਗ ਟੂ ਓਪਨ ਐਨੀ ਮੋਰ ਟ੍ਰੇਡ। ਠੀਕ ਹੈ। ਸੋ ਉਹ ਹਮੇਸ਼ਾ ਟ੍ਰੇਡ ਤੁਸੀਂ ਉਹਨੂੰ ਬੰਦ ਕਰ ਦੇਣਾ ਟ੍ਰੇਡ ਲੈਣ ਤੋਂ। ਸੋ ਜਿਹੜਾ ਟ੍ਰੇਡ ਚੱਲਦਾ ਆ ਯੂ ਨੀਡ ਟੂ ਵੇਟ ਫॉर दैट ਟ੍ਰੇਡ ਟੂ ਗਿਵ ਯੂ ਪ੍ਰੋਫਿਟ অর ਲਾਸ। ਸੋ ਇਸ ਕਰਕੇ ਹਮੇਸ਼ਾ ਇੰਪੋਰਟੈਂਟ ਹੁੰਦਾ ਆ ਤੁਹਾਡਾ ਪ੍ਰੋਫਿਟ ਤੇ ਲਾਸ ਉਹਦੇ ਵਿੱਚ ਤੈਅ ਕਰਨਾ ਕਿ ਕਿੰਨਾ ਪ੍ਰੋਫਿਟ ਲੈਣਾ ਹੈ ਤੇ ਕਿੰਨਾ ਮੈਂ ਲਾਸ ਲੈਣਾ ਹੈ। ਠੀਕ ਹੈ। ਸੋ ਬੈਲੈਂਸ $1000, ਇਕੁਇਟੀ ਜਿਹੜੀ ਆ 996 ਜਿਹੜੇ ਆ ਉਹ ਕੱਢ ਕੇ ਤੁਹਾਡਾ ਟੋਟਲ ਲਾਸ ਕਿੰਨਾ ਚੱਲ ਰਿਹਾ ਆ ਜਾਂ ਪ੍ਰੋਫਿਟ। ਜੇ ਪ੍ਰੋਫਿਟ ਚੱਲ ਰਿਹਾ ਤਾਂ ਇਹ ਪਲੱਸ ਹੋਏਗਾ, ਜੇ ਲਾਸ ਚੱਲ ਰਿਹਾ ਤੇ ਮਾਈਨਸ ਹੋਏਗਾ। ਠੀਕ ਹੈ। ਇਕੁਇਟੀ ਜਿਹੜੀ ਆ ਬੈਲੈਂਸ ਤੋਂ। ਮਾਰਜਨ ਜਿਹੜਾ ਆ ਮਾਰਜਨ ਦੇ ਵਿੱਚ ਜਦੋਂ ਅਸੀਂ 골ਡ ਬਾਏ ਕਰਨ ਜਾ ਰਹੇ ਹਾਂ, ਅਸੀਂ ਉਹ ਸ਼ਾਪ ਵਾਲੇ ਨੂੰ ਕਿਹਾ ਕਿ ਸਾਨੂੰ ਭਾਈ 10 ਗ੍ਰਾਮ 골ਡ ਦੇ ਦੇ, ਉਹਨੇ ਕਿਹਾ ਕਿ ਤੁਹਾਨੂੰ ਇਹ $10 ਜਾਂ ਮੈਨੂੰ $20 ਦੇਣੇ ਪੈਣੇ ਆ ਇਹ 골ਡ ਲੈਣ ਲਈ, ਕਿ ਮੈਂ ਮਤਲਬ ਮੈਂ ਕਿਰਾਏ ਤੇ ਲਿਆ ਉਹ 골ਡ ਉਹਨਾਂ ਚਿਰ। ਅਸੀਂ ਇਹ ਕਿਰਾਏ ਤੇ ਲੈ ਰਹੇ ਹਾਂ, ਰੈਂਟ ਤੇ ਲੈ ਰਹੇ ਹਾਂ 골ਡ, ਜੀਬੀਪੀ ਨਿਊਜ਼ੀਲੈਂਡ ਸਾਰਾ ਕੁਝ। ਤਾਂ ਅਸੀਂ ਉਹ ਰੈਂਟ ਤੇ ਇਸ ਕੌਨਫੀਡੈਂਸ ਨਾਲ ਰਹਿ ਰਹੇ ਹਾਂ ਕਿ ਇਹਦੀ ਪ੍ਰਾਈਸ ਵਧੂਗੀ, ਮੈਂ ਬਾਏ ਕੀਤਾ ਹੋਇਆ ਇਹਦੀ ਪ੍ਰਾਈਸ ਵਧੂਗੀ 골ਡ ਦੀ ਤਾਂ ਮੈਂ ਜ਼ਿਆਦਾ ਪੈਸੇ ਕਮਾਉਂਗਾ। ਅਸੀਂ ਉਹਨੂੰ ਕਿਹਾ ਕਿ ਤੂੰ ਓਕੇ, ਉਹਨੇ ਕਿਹਾ ਕਿ ਮੈਨੂੰ $20 ਦੇ ਦੇ ਰੈਂਟ ਤੇ ਲੈ ਜਾ ਇੰਨਾ 골ਡ।
ਸੋ ਮੈਂ $20 ਦੇ ਕੇ 골ਡ ਰੈਂਟ ਤੇ ਲੈ ਲਿਆ, ਉਹ $20 ਜਿਹੜੇ ਆ ਮੇਰੇ ਮਾਰਜਨ ਚ ਐਡ ਹੋ ਗਏ, ਠੀਕ ਹੈ। ਤੇ ਜਦੋਂ ਮੈਂ GBP ਨਿਊਜ਼ੀਲੈਂਡ ਗਿਆ ਟ੍ਰੇਡਿੰਗ ਕਰਨ, ਉਹਨੇ 11 ਪੌਂਡ 87 ਪੈਨੀਆਂ ਮੰਗੇ, ਮੈਂ ਉਹ 11 ਪੌਂਡ 87 ਪੈਨੀਆਂ ਉਹਨੂੰ ਦੇ ਦਿੱਤੇ, ਉਹਦੇ ਲਈ ਆਹ ਟ੍ਰੇਡ ਖੋਲ ਲਿਆ ਮੈਂ, ਠੀਕ ਆ। ਇਹ ਮੇਰੀ ਕਾਸਟ ਆ ਉਹ ਟ੍ਰੇਡ ਓਪਨ ਕਰਨ ਦੀ, ਠੀਕ ਹੈ। ਸੋ ਉਹ ਟ੍ਰੇਡ ਓਪਨ ਹੋਣ ਤੋਂ ਬਾਅਦ ਜਦੋਂ ਇਹ ਟ੍ਰੇਡ ਪ੍ਰੋਫਿਟ ਚ ਬੰਦ ਹੋ ਗਿਆ ਨਾ, ਆਹ ਜਦੋਂ ਟ੍ਰੇਡ $3 ਮਾਈਨਸ ਤੋਂ ਚੇਂਜ ਹੋ ਕੇ $6 ਹੋ ਗਿਆ ਤੇ ਮੈਂ ਬੰਦ ਕਰਤਾ, ਆਹ ਜਿਹੜਾ ਉਹਨਾਂ ਨੇ ਮੈਨੂੰ ਮਾਰਜਨ ਜਿਹੜਾ ਮੇਰਾ ਬਲੌਕ ਕੀਤਾ ਸੀ, ਇਹਨਾਂ ਨੇ ਮੈਨੂੰ ਵਾਪਸ ਐਡ ਕਰ ਦੇਣਾ, ਠੀਕ ਆ, ਤੇ ਪਲੱਸ ਮੇਰਾ ਪ੍ਰੋਫਿਟ ਉਹਦੇ ਚ ਐਡ ਹੋ ਜਾਣਾ। ਸੋ ਮੈਂ ਐਕਚੁਅਲੀ ਇਹ ਸਿਰਫ ਰੈਂਟ ਦੇ ਉੱਤੇ ਮੇਰੇ ਪੈਸੇ ਉਹਨਾਂ ਨੇ ਹੋਲਡ ਕੀਤੇ ਹੋਏ ਆ, ਜੇ ਮੈਂ ਲਾਸ ਕਰ ਗਿਆ ਉਹ ਮੇਰਾ ਆਹ ਲਾਸ ਕੱਟ ਜਾਣਾ, ਇਹ ਪੈਸੇ ਮੇਰੇ ਵਾਪਸ ਟ੍ਰੇਡ ਦੇ ਵਿੱਚ ਆਏ ਨੇ। ਉਹ ਜਿੱਦਾਂ ਉਹਨਾਂ ਨੇ ਕਿ ਮਤਲਬ ਸਾਨੂੰ ਇੱਕ ਤਰ੍ਹਾਂ ਨਾਲ ਰੈਂਟ ਅਮਾਉਂਟ ਕਹਿੰਦੇ ਸਿਕਿਉਰਿਟੀ ਅਮਾਉਂਟ ਰੱਖੀ ਹੋਈ ਆ ਤੁਹਾਡੇ ਟ੍ਰੇਡ ਦੀ ਉਹ, ਠੀਕ ਹੈ। ਸੋ ਸਾਰਿਆਂ ਨੂੰ ਇੰਪੋਰਟੈਂਟ ਚੀਜ਼ ਜਿਹੜੀ ਅੰਡਰਸਟੈਂਡ ਕਰਨੀ ਆ ਫ੍ਰੀ ਮਾਰਜਨ ਤੇ ਮਾਰਜਨ ਪਰਸਨ ਲੈਵਲ। ਮਾਰਜਨ ਲੈਵਲ ਜਿਹੜਾ ਆ ਹਮੇਸ਼ਾ ਹੀ 1000 ਤੋਂ ਉੱਪਰ ਹੋਣਾ ਚਾਹੀਦਾ। ਜੇ ਤੁਹਾਡਾ ਅਕਾਊਂਟ 1000 ਤੋਂ ਥੱਲੇ ਰਹਿੰਦਾ ਆ ਕਨਸਟੈਂਟਲੀ, ਮੀਨਸ ਯੂ ਆਰ ਨਾਟ ਡੂਇੰਗ ਅ ਗੁੱਡ ਟ੍ਰੇਡਿੰਗ। ਯੂ ਨੀਡ ਟੂ ਮੇਕ ਸ਼ੋਰ ਤੁਹਾਡਾ ਜਿਹੜੀ ਲੀਵਰੇਜ ਆ ਉਹ ਐਜ਼ ਅ ਡਿਫੈਂਸ ਮੈਕੈਨਿਜ਼ਮ ਤੁਹਾਨੂੰ 1000% ਤੋਂ ਉੱਪਰ ਹੀ ਰੱਖ ਰਹੇ ਹਾਂ ਅਸੀਂ। 2000 ਰੱਖੋਗੇ ਬਾਹਲਾ ਹੀ ਵਧੀਆ ਆ, ਠੀਕ ਹੈ। ਜੇ ਤੁਹਾਡਾ ਅਕਾਊਂਟ ਵੱਡਾ ਆ, ਜੇ ਤੁਸੀਂ ਜਿੱਦਾਂ ਮੰਨ ਲਓ ਉਹ 'ਚ $5000 ਪਾਇਆ, $10000 ਪਾਇਆ, ਉਹਦੇ ਲਈ ਜਿੰਨਾ ਜ਼ਿਆਦਾ ਵੱਡਾ ਮਾਰਜਨ ਰੱਖੋਗੇ, ਜਿੰਨਾ ਵੱਡਾ ਅਕਾਊਂਟ ਆ, ਓਨੀ ਹੀ ਜ਼ਿਆਦਾ ਪ੍ਰੋਟੈਕਸ਼ਨ ਹੈ ਤੁਹਾਡੇ ਪੈਸੇ ਦੀ, ਠੀਕ ਹੈ। ਇਸ ਟੀਚਿਸ ਯੂ ਕਿ ਕਿੰਨਾ ਅਸੀਂ ਰਿਸਕ ਫ੍ਰੀ ਹੋ ਕੇ ਟ੍ਰੇਡ ਕਰਨਾ ਆ। ਜਿੱਦਾਂ ਵੱਡਾ ਮਾਰਜਨ ਰੱਖਾਂਗੇ ਓਨਾ ਹੀ ਘੱਟ ਰਿਸਕ ਰਹੇਗਾ, ਠੀਕ ਹੈ। ਸੋ ਰਿਸਕ ਹੁੰਦਾ ਕੀ ਆ, ਸੋ ਇਹਦੇ ਰਿਸਕ ਮੈਨੇਜਮੈਂਟ ਜਿਹੜੀ ਹੁੰਦੀ ਆ, ਇਟਸ ਅਬਾਊਟ ਓਪਨਿੰਗ ਅ ਪੋਜੀਸ਼ਨ ਦੈਟ ਇਜ਼ ਸੂਟੇਬਲ ਫॉर द ਬੈਲੈਂਸ, ਠੀਕ ਹੈ। ਸੋ ਸੋ ਰਿਸਕ ਜਿਹੜਾ ਮੈਨੇਜਮੈਂਟ ਆ ਇਸ ਅਬਾਊਟ ਓਪਨਿੰਗ ਪੋਜੀਸ਼ਨ ਦੈਟ ਆਰ ਸੂਟੇਬਲ ਫॉर द ਬੈਲੈਂਸ, ਠੀਕ ਹੈ। ਇਹ ਰਿਸਕ ਜਦੋਂ ਅਸੀਂ ਕੋਈ ਵੀ ਪੋਜੀਸ਼ਨ ਓਪਨ ਕਰਦੇ ਆ ਸਾਡੇ ਟ੍ਰੇਡਿੰਗ ਅਕਾਊਂਟ ਦੇ ਵਿੱਚ, ਉਹ ਜਿਹੜੀ ਆ ਪੋਜੀਸ਼ਨ ਆ ਉਹਨਾਂ ਚਿਰ ਜਦੋਂ ਪੋਜੀਸ਼ਨ ਓਪਨ ਹੁੰਦੀ ਆ ਸਾਡਾ ਰਿਸਕ ਸਟਾਰਟ ਹੋ ਜਾਂਦਾ ਉਸ ਪੋਜੀਸ਼ਨ ਨਾਲ, ਠੀਕ ਹੈ। ਸੋ ਵੈਨ ਯੂ ਡੋਂਟ ਹੈਵ ਐਨੀ ਪੋਜੀਸ਼ਨ ਓਪਨਡ ਯੂ ਆਰ ਨਾਟ ਟੇਕਿੰਗ ਐਨੀ ਰਿਸਕ, ਠੀਕ ਹੈ। ਸੋ ਜਿੰਨਾ ਚਿਰ ਸਾਡੇ ਕੋਲ ਕੋਈ ਰਿਸਕ, ਸਾਡੀ ਕੋਈ ਪੋਜੀਸ਼ਨ ਓਪਨ ਨਹੀਂ ਟ੍ਰੇਡਿੰਗ ਅਕਾਊਂਟ ਦੇ ਵਿੱਚ, ਉਹਨਾਂ ਚਿਰ ਸਾਨੂੰ ਕੋਈ ਰਿਸਕ ਨਹੀਂ ਹੈਗਾ। ਸਾਡਾ ਕੋਈ ਮਾਰਜਨ ਲੈਵਲ ਰੀਡਿੰਗ ਨਹੀਂ ਹੈਗੀ, ਸਾਡਾ ਕੁਛ ਨਹੀਂ, ਕਿਉਂਕਿ ਸਾਡਾ ਅਕਾਊਂਟ ਬਿਲਕੁਲ ਅਨਟੱਚ ਆ। The moment in which you open a position depending on your capital and the position you are taking, ਠੀਕ ਹੈ। ਸੋ ਜੇ ਇਸ ਮੂਵਮੈਂਟ ਦੇ ਵਿੱਚ ਤੁਸੀਂ ਓਪਨ ਜਦੋਂ ਤੁਸੀਂ ਓਪਨ ਕਰਦੇ ਆ ਪੋਜੀਸ਼ਨ, ਉਸੇ ਵੇਲੇ ਤੁਹਾਡਾ ਜਿਹੜਾ ਰਿਸਕ ਆ ਉਹ ਸਟਾਰਟ ਹੋ ਜਾਂਦਾ, ਕਿਉਂਕਿ ਉਹ ਤੁਹਾਡਾ ਮਾਰਜਨ ਜਿਹੜਾ ਆ ਲਾਸ ਜਿਹੜਾ ਮਾਰਜਨ ਜਿਹੜਾ ਸਾਡੇ ਅਕਾਊਂਟ ਦੇ ਵਿੱਚ ਆ ਉਹ ਯੂਜ਼ ਕਰਨਾ ਪੈਂਦਾ। ਸੋ ਤੁਹਾਡਾ ਰਿਸਕ ਸਟਾਰਟ ਹੋ ਗਿਆ ਐਜ਼ ਸੂਨ ਐਜ਼ ਯੂ ਓਪਨ ਅ ਟ੍ਰੇਡ। ਇਫ ਯੂ ਓਪਨ ਅਨਦਰ ਪੋਜੀਸ਼ਨ, ਜੇ ਤੁਸੀਂ ਇੱਕ ਟ੍ਰੇਡ ਤੋਂ ਬਾਅਦ ਦੂਜਾ ਟ੍ਰੇਡ ਓਪਨ ਕਰਦੇ ਆ, ਉਹਦੇ ਨਾਲ ਜਿਹੜਾ ਰਿਸਕ ਆ ਉਹ ਵੱਧ ਜਾਣਾ ਹੁਣ ਹੋਰ। ਸੋ ਰਿਸਕ ਇਜ਼ ਇਨਕਰੀਜ਼ਡ, ਮਾਰਜਨ ਲੈਵਲ ਵਿਲ ਡ੍ਰੌਪ। ਸੋ ਜਿੱਦਾਂ ਇਹਦਾ ਆਪਾਂ ਟ੍ਰੇਡ ਓਪਨ ਕਰੀ ਜਾਣੇ ਆ ਨਾ ਇੱਥੇ ਇੱਥੇ, ਸੋ ਉਦਾਂ ਜਿਹੜਾ ਸਾਡਾ ਮਾਰਜਨ ਲੈਵਲ ਆ ਵਧੀ ਜਾਣਾ ਆ, ਤੇ ਮਾਰਜਨ ਵਧੀ ਜਾਣਾ ਆ ਤੇ ਮਾਰਜਨ ਲੈਵਲ ਡ੍ਰੌਪ ਹੋ ਜਾਣਾ। ਮਤਲਬ ਜਦੋਂ ਟ੍ਰੇਡ ਓਪਨ ਕਰੀ ਜਾਣੇ ਆ, ਜਿੰਨਾ ਉਹ ਟ੍ਰੇਡ ਓਪਨ ਕਰਨ ਤੇ ਸਾਡਾ ਖਰਚਾ ਆਇਆ ਆ, ਜਿਹੜੀ ਉਹਨਾਂ ਨੇ ਸਿਕਿਉਰਿਟੀ ਰੱਖੀ ਸਾਡੇ ਤੋਂ, ਉਹ ਜਿਹੜੀ ਆ ਉਹ ਜਿਹੜੀ ਸਾਡੀ ਮਾਰਜਨ ਲੈਵਲ ਪਰਸੈਂਟੇਜ ਆ ਉਹ ਸਾਡੇ ਟੋਟਲ ਮਾਰਜਨ ਲੈਵਲ ਡ੍ਰੌਪ ਹੋ ਜਾਣਾ, ਕਿਉਂਕਿ ਇਹ ਜਿਹੜੀ ਆ ਮਾਈਨਸ ਹੋ ਜਾਣੀ ਸਾਡੇ ਬੈਲੈਂਸ ਦੇ ਵਿੱਚ, ਠੀਕ ਹੈ। ਸੋ ਇਸ ਕਰਕੇ ਸਾਰਿਆਂ ਨੂੰ ਇੰਪੋਰਟੈਂਟ ਫੈਕਟਰ ਜਿਹੜਾ ਕਨਸੈਂਟਰੇਸ਼ਨ ਆ ਇਸ ਲੈਵਲ ਤੇ ਹੋਣਾ ਚਾਹੀਦਾ, ਮਾਰਜਨ ਲੈਵਲ। ਜਿੰਨੇ ਟ੍ਰੇਡ ਖੋਲੀ ਜਾਣੇ ਆ, ਜਿਵੇਂ ਇੱਥੇ ਇੱਕ ਹੋਰ ਟ੍ਰੇਡ ਖੋਲੂਗਾ, ਇਹ 3000 ਤੋਂ ਘੱਟ ਕੇ 2000 ਵੀ ਹੋ ਸਕਦਾ, 1000 ਵੀ ਹੋ ਸਕਦਾ। ਸੋ ਇਸ ਕਰਕੇ ਜਦੋਂ ਵੀ ਤੁਸੀਂ ਆਖਰੀ ਟ੍ਰੇਡ ਓਪਨ ਕਰਨਾ ਆ, ਸਾਰਿਆਂ ਨੂੰ ਪਹਿਲਾਂ ਤੁਸੀਂ ਇਹ ਦੇਖਣਾ ਕਿ ਤੁਹਾਡਾ ਮਾਰਜਨ ਲੈਵਲ ਕਿੰਨਾ ਪਿਆ ਹਲੇ। ਸੋ ਰਿਸਕ ਜਿਹੜਾ ਆ ਬਹੁਤ ਇੰਪੋਰਟੈਂਟ ਆ, ਇਹਨੂੰ ਕੈਲਕੂਲੇਟ ਕਰਨਾ ਬਿਫੋਰ ਐਵਰੀ ਸਿੰਗਲ ਟ੍ਰੇਡ, ਠੀਕ ਹੈ। ਸੋ ਇਫ ਯੂ ਹੈਵ ਓਪਨ ਫਿਊ ਪੋਜੀਸ਼ਨਸ, ਜੇ ਤੁਸੀਂ ਆਲਰੇਡੀ ਪੋਜੀਸ਼ਨਾਂ ਤੁਹਾਡੇ ਟ੍ਰੇਡਸ ਓਪਨ ਆ ਤੇ ਤੁਸੀਂ ਉਹਨਾਂ ਚੋਂ ਇੱਕ ਬੰਦ ਕਰ ਦਿੱਤੀ ਆ ਪੋਜੀਸ਼ਨ ਪ੍ਰੋਫਿਟ ਦੇ ਵਿੱਚ ਜਾਂ ਲਾਸ ਦੇ ਵਿੱਚ ਜੋ ਵੀ ਆ, ਪਰ ਸੋ ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਐਕਸਪੋਜ਼ਰ ਆ ਤੁਹਾਡਾ ਰਿਸਕ ਦੇ ਵਿੱਚ ਉਹ ਘਟ ਜਾਏਗਾ ਤੇ ਤੁਹਾਡਾ ਜਿਹੜਾ ਮਾਰਜਨ ਲੈਵਲ ਆ ਉਹ ਵੱਧ ਜਾਏਗਾ ਜੇ ਪ੍ਰੋਫਿਟ 'ਚ ਬੰਦ ਕਰਦੇ ਆ। ਜੇ ਘਾਟੇ 'ਚ ਬੰਦ ਕਰਦੇ ਆ ਦੈਨ ਯੋਰ ਰਿਸਕ ਇਜ਼ ਸਟਿਲ ਸੇਮ, ਬਿਕੋਜ਼ ਸਾਡੇ ਬਾਕੀ ਟ੍ਰੇਡ ਵੀ ਜਿਹੜੇ ਘਾਟੇ ਚੱਲ ਰਹੇ ਆ, ਤੁਸੀਂ ਇੱਕ ਘਾਟੇ ਵਾਲਾ ਟ੍ਰੇਡ ਬੰਦ ਕਰ ਦਿੱਤਾ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ ਟੂ ਅੰਡਰਸਟੈਂਡ ਕਿ ਜਦੋਂ ਵੀ ਤੁਸੀਂ ਰਿਸਕ ਕੈਲਕੂਲੇਟ ਕਰ ਰਹੇ ਆ, every time you close the position your risk will decrease, ਜਦੋਂ ਤੁਸੀਂ ਪੋਜੀਸ਼ਨ ਓਪਨ ਕਰਦੇ ਆ ਰਿਸਕ will increase।
ਸੋ ਇਸ ਤੋਂ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਮਾਰਜਨ ਲੈਵਲ ਇਜ਼ ਡ੍ਰੋਪਿੰਗ, ਦ ਰਿਸਕ ਇਜ਼ ਗੈਟਿੰਗ ਹਾਇਰ। ਸੋ ਜਦੋਂ ਮਾਰਜਨ ਦਾ ਲੈਵਲ ਜਿਹੜਾ ਆ ਉਹ ਡ੍ਰੌਪ ਹੁੰਦਾ ਹੈ, ਘਟਦਾ ਪਿਆ ਆ, ਰਿਸਕ ਜ਼ਿਆਦਾ ਆ, ਮਾਰਜਨ ਦਾ ਲੈਵਲ ਵੱਧ ਰਿਹਾ ਆ, ਰਿਸਕ ਘਟ ਰਿਹਾ ਆ। ਸੋ ਇਹ ਚੀਜ਼ ਬਹੁਤ ਹੀ ਇੰਪੋਰਟੈਂਟ ਆ ਦਿਮਾਗ ਦੇ ਵਿੱਚ ਤੁਹਾਡੇ ਘਰ ਕਰਨੀ, ਕਿ ਮਾਰਜਨ ਲੈਵਲ ਨੂੰ ਹਰ ਵੇਲੇ ਅਸੀਂ ਚੈੱਕ ਕਰਦੇ ਰਹਿਣਾ ਪੈਣਾ, every time you open a trade or close a trade। ठीक है, so following the following margin levels are valid only in case you are using proper diversification strategy। ठीक है, so ਇਹ ਹੁੰਦਾ ਹੈ ਜਦੋਂ ਤੁਸੀਂ ਜਦੋਂ ਵੀ ਤੁਸੀਂ diversification strategy ਯੂਜ਼ ਕਰਦੇ ਆ ਜਿੱਥੇ ਘੱਟੋ ਘੱਟ 6 ਟ੍ਰੇਡ ਹੋਣ ਤੇ ਉਹ 6 ਟ੍ਰੇਡ ਹੀ ਸੇਮ ਕਰੰਸੀ ਦੇ ਨਾ ਹੋਣ, ਮਤਲਬ 2 ਟ੍ਰੇਡ ਤੋਂ ਜ਼ਿਆਦਾ ਇੱਕ ਕਰੰਸੀ ਇਨਵੋਲਵ ਨਾ ਹੋਵੇ, ਜਿੱਦਾਂ USD JPY ਹੋ ਗਿਆ, ਯੂਰੋ USD ਹੋ ਗਿਆ, ਫਿਰ ਤੀਜਾ ਟ੍ਰੇਡ ਜਿਹੜਾ ਹੋ ਗਿਆ ਆ GBP ਯੂਰੋ GBP ਹੋ ਗਿਆ, ਚੌਥਾ ਟ੍ਰੇਡ ਹੈ ਜਿਹੜਾ GBP CAD ਹੋ ਗਿਆ, ਪੰਜਵਾਂ ਟ੍ਰੇਡ ਹੈ ਜਿਹੜਾ ਉਹ AUD NZD ਹੋ ਗਿਆ, ਛੇਵਾਂ ਟ੍ਰੇਡ ਹੈ CAD JPY ਜਾਂ CAD ਯੂ نو CHF ਹੋ ਗਿਆ। ਸੋ ਡਿਫਰੈਂਟ ਟ੍ਰੇਡ ਲੈਵਲ ਹੁੰਦੇ, ਸੋ ਤੁਹਾਡੀ ਉਹ ਡਿਵਰਸੀਫਾਈ ਹੋ ਜਾਂਦਾ, ਉਹਦੇ ਨਾਲ ਤੁਹਾਡਾ ਅਕਾਊਂਟ ਦਾ ਰਿਸਕ ਘੱਟ ਰਹਿੰਦਾ ਹੈ ਜਿੰਨੇ ਤੁਸੀਂ ਜ਼ਿਆਦਾ ਡਿਫਰੈਂਟ ਕਰੰਸੀਆਂ ਦੇ ਟ੍ਰੇਡ ਕਰਦੇ ਆ। ਜੇ ਇੱਕੋ ਕਰੰਸੀ ਨੂੰ ਤੁਸੀਂ ਟ੍ਰੇਡ ਕਰੀ ਜਾਓਗੇ ਉਹਦੇ ਨਾਲ ਵੀ ਰਿਸਕ ਵੱਧਦਾ ਆ, ਕਿਉਂਕਿ ਉਹਦੇ ਨਾਲ ਕੀ ਹੁੰਦਾ ਆ ਕਿ ਇੱਕੋ ਕਰੰਸੀ ਦੇ ਇੱਕ ਕੰਟਰੀ ਦੇ ਵਿੱਚ ਜੇ ਕੁਝ ਰੋਂਗ ਹੋ ਗਿਆ ਤਾਂ ਇਟ ਕੈਨ ਡ੍ਰੌਪ ਆਲ ਯੋਰ ਟ੍ਰੇਡਸ ਗੋ ਐਂਡ ਦੈਨ ਤੁਹਾਡਾ ਘਾਟਾ ਜਿਹੜਾ ਆ ਵੱਧ ਜਾਣਾ। ਠੀਕ ਹੈ, ਸੋ ਪ੍ਰੋਪਰ ਡਿਵਰਸੀਫਿਕੇਸ਼ਨ ਜਿਹੜੀ ਆ ਉਹਦੇ ਨਾਲ ਵੀ ਤੁਹਾਡਾ ਰਿਸਕ ਜਿਹੜਾ ਉਹ ਡ੍ਰੌਪ ਹੋ ਜਾਂਦਾ ਆ। ਸੋ ਰਿਸਕ ਮੈਨੇਜਮੈਂਟ, ਸੋ ਮਾਰਜਨ ਲੈਵਲ ਜਿਹੜਾ 800 ਤੋਂ 1000 ਹੋਵੇ ਉਹਨੂੰ ਸਾਦੇ ਗੋਲਡਨ ਜ਼ੋਨ, ਮਤਲਬ ਇਹ ਕੰਸੀਡਰ ਕੀਤਾ ਹੁੰਦਾ ਕਿ ਪਰਫੈਕਟ ਮਿਡਲ ਡਿਵਰਸੀਫਿਕੇਸ਼ਨ ਸਟ੍ਰੈਟਜੀ ਆ। ਸੋ ਇਸ ਵਧੀਆ ਡਿਵਰਸੀਫਾਈਡ ਟ੍ਰੇਡ ਕਰਦੇ ਆ, ਤੁਹਾਡਾ ਜਿਹੜਾ ਮਾਰਜਨ ਜਿਹੜਾ 800 ਤੋਂ 1000 ਆ, ਮਤਲਬ ਆਈ ਆਲਵੇਸ ਸੇ ਨਾਟ ਇਵਨ 800 ਤੋਂ 1000, 1000 ਤੋਂ ਵੀ ਉੱਪਰ, 1000 ਤੋਂ ਉੱਪਰ ਹੀ ਰਹਿਣਾ ਚਾਹੀਦਾ ਹਮੇਸ਼ਾ। ਠੀਕ ਹੈ, ਸੋ ਤੁਸੀਂ ਹੱਲੇ ਵੀ ਗੁੱਡ ਸੇਫਟੀ ਬੈਕਅਪ ਆਪਣੇ ਅਕਾਊਂਟ ਦੇ ਲਈ ਛੱਡ ਰਹੇ ਆ। ਜੇ ਮਾਰਜਨ ਲੈਵਲ 5000 ਤੋਂ ਉੱਪਰ ਆ, ਉਹ ਪਿਓਰ ਵੇਸਟ ਆਫ ਟ੍ਰੇਡਿੰਗ ਪਾਵਰ ਹੁੰਦਾ, ਮਤਲਬ ਕਿ ਬਹੁਤ ਸਾਰਾ ਤੁਸੀਂ ਜਿਹੜਾ ਲੀਵਰੇਜ ਹੈ ਜਾਂ ਬਹੁਤ ਸਾਰੇ ਜਿਹੜਾ ਤੁਹਾਡਾ ਤੁਸੀਂ ਡਿਪੋਜ਼ਿਟ ਕੀਤਾ ਹੋਇਆ ਆਪਣੇ ਅਕਾਊਂਟ ਦੇ ਵਿੱਚ, ਤੁਸੀਂ ਉਹਨੂੰ ਕੰਪਲੀਟਲੀ ਯੂਜ਼ ਨਹੀਂ ਕਰ ਰਹੇ, ਤੁਸੀਂ ਉਹਨੂੰ ਯੂਟਿਲਾਈਜ਼ ਨਹੀਂ ਕਰ ਰਹੇ। ਸੋ ਮੋਸਟਲੀ ਇਟਸ ਓਕੇ ਟੂ ਕੀਪ ਇਟ ਐਜ਼ ਅ ਬੈਕਅਪ, ਕੋਈ ਨੁਕਸਾਨ ਨਹੀਂ ਹੁੰਦਾ, ਪਰ ਇਟਸ ਜਸਟ ਬੀ ਆਲਵੇਜ਼ ਸੇ ਕਿ ਯੂ ਕੈਨ ਸਟਿਲ ਯੂਜ਼, ਯੂ ਕੈਨ ਸਟਿਲ ਓਪਨ ਸਮ ਮੋਰ ਟ੍ਰੇਡਸ, ਯੂ ਕੈਨ ਸਟਿਲ ਯੂਟਿਲਾਈਜ਼ ਦ ਟ੍ਰੇਡਿੰਗ ਪਾਵਰ। ਮਾਰਜਨ ਲੈਵਲ ਬਿਲੋ 300, ਜੇ ਮਾਰਜਨ ਲੈਵਲ 300 ਤੋਂ ਘਟ ਜਾਂਦਾ ਆ ਤਾਂ ਮਤਲਬ ਇਸ ਕਾਲਡ ਡੇਂਜਰਸ। ਇਫ ਮਾਰਜਨ ਲੈਵਲ ਗੋਸ ਬਿਲੋ 100%, ਸੋ 300% ਮਤਲਬ ਜਦੋਂ ਚਲੇ ਗਿਆ ਤੁਸੀਂ ਸੋਚਣ ਲੱਗ ਪੈਣਾ ਕਿ ਹੁਣ ਮੇਰਾ ਅਕਾਊਂਟ ਡੇਂਜਰ ਦੇ ਵਿੱਚ ਆ। ਜਦੋਂ 100% ਤੋਂ ਵੀ ਚਲੇ ਗਿਆ, ਇਟਸ ਵੈਰੀ ਡੇਂਜਰਸ ਲੈਵਲ, ਮਤਲਬ ਤੁਹਾਡਾ ਅਕਾਊਂਟ ਦੇ ਵਿੱਚ ਸਾਰੇ ਹੀ ਟ੍ਰੇਡਸ ਮੋਸਟਲੀ ਲਾਸ ਦੇ ਵਿੱਚ ਹੋਊਗੇ ਜਦੋਂ ਇਸ ਲੈਵਲ ਦੇ ਉੱਤੇ ਤੁਹਾਡਾ ਅਕਾਊਂਟ ਚਲੇ ਗਿਆ, ਜਾਂ ਤੁਸੀਂ ਕਨਸਟੈਂਟਲੀ ਟ੍ਰੇਡ ਓਪਨ ਕਰੀ ਜਾ ਰਹੇ ਹੋ ਬਿਨਾਂ ਕੁਝ ਸੋਚੇ ਸਮਝੇ ਕਿ ਤੁਹਾਡਾ ਮਾਰਜਨ ਲੈਵਲ ਘਟ ਰਿਹਾ ਤੇ ਤੁਹਾਡਾ ਉਹਦੇ ਨਾਲ ਟ੍ਰੇਡ ਓਪਨ ਬਾਰ-ਬਾਰ ਟ੍ਰੇਡ ਓਪਨ ਕਰੀ ਜਾਓਗੇ, ਮਾਰਜਨ ਲੈਵਲ ਘਟੀ ਜਾਣਾ। ਸੋ 100% ਤੱਕ ਪਹੁੰਚਣ ਦਾ ਮਤਲਬ ਹੁੰਦਾ ਕਿ ਡੇਂਜਰਸ। ਠੀਕ ਹੈ, ਸੋ ਦ ਪ੍ਰੋਬਲਮ ਇਜ਼ that every daily movement can put you at risk in few trades go against you at this stage। ਸੋ ਜੇ ਹੁਣ ਕੋਈ ਵੀ ਮਾਰਕੀਟ ਦੇ ਵਿੱਚ ਵੋਲੇਟਿਲਿਟੀ ਹੋ ਜਾਂਦੀ ਹੈ, ਵੋਲੇਟਿਲਿਟੀ ਦਾ ਮਤਲਬ ਜਦੋਂ ਮਾਰਕੀਟ ਇੱਕਦਮ ਹੀ ਸਡਨਲੀ ਮੂਵ ਹੁੰਦੀ ਹੈ ਕਿਸੇ ਇਵੈਂਟ ਦੇ ਇਫੈਕਟ ਕਰਕੇ, ਜਦੋਂ ਹੁਣ ਅਮਰੀਕਾ ਦੇ ਵਿੱਚ ਇੰਟਰਸਟ ਰੇਟ ਵੱਧ ਗਿਆ, ਉਹਨੇ ਮਾਰਕੀਟ ਇੱਕਦਮ ਹੀ ਮੂਵ ਕਰਨੀ ਹੈ, ਜਿਹਨੂੰ ਕਹਿੰਦੇ ਵੋਲੇਟਿਲਿਟੀ, ਮਤਲਬ ਫਿਊ ਸੈਕਿੰਡਸ ਦੇ ਵਿੱਚ ਮਾਰਕੀਟ ਦੀਆਂ ਕੈਂਡਲਸ ਹਿਊਜਲੀ ਮੂਵਸ। ਅਮਰੀਕਾ ਨੇ ਇੰਟਰਸਟ ਰੇਟ ਘਟਾਤਾ, ਉਦੋਂ ਹੀ ਵੋਲੇਟਿਲਿਟੀ ਆਉਣੀ ਆ। ਜਦੋਂ ਵੀ investing.com ਦੇ ਉੱਤੇ ਜਾਂਦੇ ਆ ਤੁਸੀਂ, ਇਵੈਂਟਸ ਕੈਲੰਡਰ ਦੇ ਵਿੱਚ ਜਾਂਦੇ ਆ, ਇਕਨੋਮਿਕ ਇਵੈਂਟਸ ਦੇ ਵਿੱਚ, ਉਹਦੇ ਵਿੱਚ ਜਾ ਕੇ ਇਹ ਦੇਖਣਾ ਆ ਕਿ ਜਿਹੜਾ 3 ਸਟਾਰ ਇਵੈਂਟ ਹੁੰਦੇ ਆ, 3 ਬੁਲਸ ਬਣੇ ਹੁੰਦੇ ਉਹਨਾਂ ਦੇ ਮੋਰੇ, ਉਹ ਜਿਹੜੇ ਇਵੈਂਟ ਹੁੰਦੇ ਆ ਉਹ ਸਾਰਿਆਂ ਨੂੰ ਜ਼ਿਆਦਾ ਇਫੈਕਟ ਕਰਦੇ ਆ। ਪਰ ਜਦੋਂ ਉਹ ਇਵੈਂਟ ਹੁੰਦੇ ਆ ਮੋਸਟ ਆਫ ਟਾਈਮ ਮਾਰਕੀਟ ਵੋਲੇਟਾਈਲ ਹੋ ਜਾਂਦੀ ਆ ਉਸ ਟਾਈਮ ਦੇ ਉੱਤੇ। ਸੋ ਜਦੋਂ ਮਾਰਜਨ ਕਾਲ 100 ਤੇ ਥੱਲੇ ਚਲ ਜਾਂਦੇ ਆ, ਠੀਕ ਆ, ਸੋ ਦਿਸ ਇੰਡੀਕੇਟਰ ਟੂ ਵੈਰੀ ਹਾਈ ਰਿਸਕ, ਬਹੁਤ ਹਾਈ ਰਿਸਕ ਹੁੰਦਾ ਇਹਦਾ ਮਤਲਬ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਹਾਡਾ ਅਕਾਊਂਟ ਬੰਦ ਹੋ ਜਾਣਾ ਜਾਂ ਕੁਝ ਵੀ ਆ, ਹਨਾ। ਸੋ ਇਹਦਾ ਮਤਲਬ ਹੱਲੇ ਵੀ ਤੁਸੀਂ ਇਹਨੂੰ ਰਿਕਵਰ ਕਰ ਸਕਦੇ ਆ। ਸੋ ਰਿਕਵਰ ਕਿੱਦਾਂ ਕਰ ਸਕਦੇ ਆ? ਜਿੰਨੇ ਵੀ ਪ੍ਰੋਫਿਟ ਵਾਲੇ ਟ੍ਰੇਡਸ ਆ ਉਹਨਾਂ ਨੂੰ ਬੰਦ ਕਰ ਦੇਣਾ ਆ। ਘਾਟੇ ਵਾਲੇ ਟ੍ਰੇਡਸ ਨੂੰ ਨਹੀਂ ਬੰਦ ਕਰਨਾ, ਕਿਉਂਕਿ ਘਾਟੇ ਵਾਲੇ ਟ੍ਰੇਡਸ ਨੂੰ ਸਾਨੂੰ ਕੋਈ ਬੈਨੀਫਿਟ ਨਹੀਂ ਦੇਣਾ। ਸੋ ਜਿੰਨੇ ਵੀ ਪ੍ਰੋਫਿਟ ਵਾਲੇ ਟ੍ਰੇਡਸ ਆ ਪਹਿਲਾਂ ਉਹਨਾਂ ਨੂੰ ਬੰਦ ਕਰਨਾ ਹੈ। ਫਿਰ ਜਦੋਂ ਦੁਬਾਰਾ ਫਿਰ ਤੁਹਾਨੂੰ ਲੱਗਦਾ ਕਿ ਹੁਣ ਥੋੜੇ ਚਿਰ ਬਾਅਦ ਇਹ ਅਕਾਊਂਟ ਲੈਵਲ ਫਿਰ 100% ਚਲ ਗਿਆ, ਦੈਨ ਯੂ ਕੈਨ ਸਟਾਰਟ ਕਲੋਜ਼ਿੰਗ ਦੋਸ ਟ੍ਰੇਡ ਜਿਹੜੇ ਘਾਟੇ ਵਾਲੇ ਆ, ਜਿਹੜੇ ਲੋਐਸਟ ਲਾਸ ਦੇ ਰਹੇ ਆ, ਵੱਡੇ ਲਾਸ ਵਾਲੇ ਨਹੀਂ, ਕਿਉਂਕਿ ਵੱਡੇ ਲਾਸ ਵਾਲੇ ਟ੍ਰੇਡ ਬੰਦ ਕਰੋਗੇ ਤਾਂ ਯੂ ਜਸਟ ਗੋਨ, ਯੂ ਨੋ ਹੈਲਪਿੰਗ ਯੂਰ ਅਕਾਊਂਟ ਐਟ ਆਲ। ਸੋ
ਮੇਕ ਸ਼ੋਰ ਕਰਨਾ ਹੈ ਕਿ ਪ੍ਰੋਪਰਲੀ ਡਿਵਰਸਿਫਾਈਡ ਹੈ ਯੂਰ ਟ੍ਰੇਡਿੰਗ, ਤੁਹਾਡੇ ਕੋਲ ਡਿਫਰੈਂਟ ਪੇਸ ਦੀ ਟ੍ਰੇਡਿੰਗ ਕਰ ਰਹੇ ਹਾਂ ਅਸੀਂ। ਤੁਹਾਡੇ ਜਿਹੜਾ ਪੋਜੀਸ਼ਨਸ ਆ, ਮਾਰਜਨ ਲੈਵਲ ਆ, ਉਹ ਹਮੇਸ਼ਾ 1000 ਤੋਂ ਉੱਪਰ ਰਹਿੰਦਾ ਆ। ਜਦੋਂ 100 ਤੇ ਆ ਗਿਆ, ਦਿਸ ਇਜ਼ ਯੂ ਹੈਵ ਟੂ ਕੀਪ ਦ ਸਟੈਪਸ, ਯੂ ਹੈਵ ਟੇਕ ਸਟਾਰਟ ਟੇਕਿੰਗ ਦ ਐਕਸ਼ਨ ਬੇਸਿਕਲੀ। ਜਦੋਂ 70% ਤੇ ਰਹਿ ਗਿਆ ਮਾਰਜਨ ਲੈਵਲ, ਜਦੋਂ 70% ਤੇ ਮਾਰਜਨ ਲੈਵਲ ਰਹਿ ਗਿਆ, ਉਦੋਂ ਤੁਹਾਨੂੰ ਈਮੇਲ ਆਉਣੀ ਆ, ਜੋ ਮਾਰਜਨ ਲੈਵਲ ਇਜ਼ ਬਿਲੋ। ਤੁਹਾਨੂੰ ਹਰੇਕ ਬ੍ਰੋਕਰ ਜਿਹੜਾ ਆ ਉਹ 70% ਦੇ ਤੋਂ ਤੁਹਾਨੂੰ ਈਮੇਲ ਕਰਦਾ ਕਿ ਤੁਹਾਨੂੰ ਜਾਂ ਤਾਂ ਡਿਪੋਜ਼ਿਟ ਕਰਨਾ ਪੈਣਾ ਤੁਹਾਡੇ ਅਕਾਊਂਟ ਦੇ ਵਿੱਚ, ਜਾਂ ਤੁਹਾਨੂੰ ਆਪਣੇ ਟ੍ਰੇਡ ਕਲੋਜ਼ ਕਰਨੇ ਪੈਣੇ ਆ ਟੂ ਕੀਪ ਦ ਮਾਰਜਨ ਲੈਵਲ ਹਾਇਰ ਦੈਨ 70%। ਪਰ ਜੇ ਉਹ ਮਾਰਜਨ ਲੈਵਲ 30% ਤੇ ਚਲ ਜਾਂਦਾ, ਸੋ ਨਾਓ ਦਿਸ ਇਜ਼ ਵੇਅਰ ਇਟ ਗੈਟ ਆਲ ਸਟ੍ਰੈਚ। ਜਦੋਂ ਮਾਰਜਨ ਲੈਵਲ 30% ਤੋਂ ਥੱਲੇ ਚਲ ਜਾਂਦਾ ਆ, ਤੁਹਾਡੇ ਅਕਾਊਂਟ ਜਿਹੜੇ ਜਿੰਨੇ ਵੀ ਟ੍ਰੇਡ ਖੁੱਲੇ ਹੋਏ ਆ ਨਾ, ਉਹ ਆਪਣੇ ਆਪ ਬੰਦ ਹੋਣੇ ਸ਼ੁਰੂ ਹੋ ਜਾਣੇ ਆ। ਮਤਲਬ ਇਦੋਂ ਇਹਨੂੰ ਕਹਿੰਦੇ ਲਿਕੁਇਡਿਟੀ, ਬੈਂਕਰਪਸੀ ਹੋਣੀ ਤੁਹਾਡੇ ਅਕਾਊਂਟ ਦੇ ਵਿੱਚ। ਸੋ ਇਸੇ ਕਰਕੇ ਜਦੋਂ ਵੀ ਤੁਸੀਂ ਟ੍ਰੇਡਿੰਗ ਲੈਂਦੇ ਆ, ਕੋਈ ਵੀ ਟ੍ਰੇਡ ਲੈਂਦੇ ਆ, ਉਹਦੀ ਰਿਸਕ ਮੈਨੇਜਮੈਂਟ ਕਰਨੀ ਕਿਉਂ ਜ਼ਰੂਰੀ ਆ, ਕਿ ਉਹ ਜਿਹੜਾ ਟ੍ਰੇਡ ਆ ਉਹ ਤੁਹਾਨੂੰ ਕਿਸੇ ਵੀ ਹਾਲਤ ਦੇ ਵਿੱਚ ਤੁਹਾਡੇ ਅਕਾਊਂਟ ਨੂੰ ਇਸ ਲੈਵਲ ਤੇ ਨਾ ਲੈ ਕੇ ਜਾਵੇ। ਕਿਉਂਕਿ ਜਦੋਂ ਵੀ ਉਹ ਟ੍ਰੇਡ 30% ਲੈ ਕੇ ਜਾ ਗਿਆ, ਸੋ ਇਹ ਉਸ ਉਹਦੇ ਵਿੱਚ ਤੁਹਾਡੇ ਜਿਹੜੇ ਟ੍ਰੇਡ ਆ ਉਹ ਇੱਕ ਇੱਕ ਕਰਕੇ ਜਿਹੜੇ ਆ ਬੰਦ ਹੋਣੇ ਸ਼ੁਰੂ ਹੋ ਜਾਣੇ। ਠੀਕ ਹੈ, if your margin goes below 30%, the loss has become nearly as big as your capital। ਸੋ 30% ਜਿਹੜਾ ਆ ਉਹ ਤੁਹਾਡੀ ਐਕਚੁਅਲੀ ਕੈਪੀਟਲ ਆ, ਤੁਸੀਂ ਜਿੰਨਾ ਡਿਪੋਜ਼ਿਟ ਕਰਾਇਆ। ਸੋ ਤੁਹਾਡਾ ਜਿਹੜਾ ਲਾਸ ਆ, ਹੁਣ ਉਹ ਤੁਹਾਡੀ ਸਾਰੀ ਕੈਪੀਟਲ ਖਾ ਚੁੱਕਾ ਆ। ਸੋ ਤੁਸੀਂ ਕਿਉਂਕਿ ਹੁਣ ਇਹ ਜ਼ਿਆਦਾ ਲੂਜ਼ ਨਹੀਂ ਕਰ ਸਕਦੇ, ਸੋ ਨੈਗੇਟਿਵ ਟ੍ਰੇਡ ਵਿਲ ਸਟਾਰਟ ਔਨ ਦੇਅਰ ਓਨ। ਸੋ ਜਿਹੜੇ ਘਾਟੇ ਵਾਲੇ ਟ੍ਰੇਡ ਆ, ਜਿਹੜੇ ਸਾਰਿਆਂ ਤੋਂ ਜ਼ਿਆਦਾ ਘਾਟਾ ਦੇ ਰਹੇ ਆ ਤੁਹਾਨੂੰ, ਉਹ ਪਹਿਲਾਂ ਬੰਦ ਹੋਣੇ ਸ਼ੁਰੂ ਹੋਣਗੇ। ਸੋ ਨਾਓ ਉਹ ਕਿਉਂਕਿ ਉਹ ਬੰਦ ਹੋ ਜਾਣੇ ਆ, ਤਾਂ ਤੁਹਾਡੀ ਇਕੁਇਟੀ ਨੂੰ ਕੋਈ ਫਰਕ ਨਹੀਂ ਪੈਣਾ, ਉਹ ਉਹਨਾਂ ਚਿਰ ਬੰਦ ਹੋਈ ਜਾਣੇ ਆ ਜਿੰਨਾ ਚਿਰ ਤੁਹਾਡਾ ਮਾਰਜਨ ਲੈਵਲ ਆ 30% ਤੋਂ ਵੱਧ ਆ ਗਈ। ਠੀਕ ਹੈ, ਜਦੋਂ ਵੱਧ ਗਿਆ ਉਹਨੇ ਫਿਰ ਬੰਦ ਕਰ ਦੇਣੇ, ਫਿਰ ਸਟਾਪ ਹੋ ਜਾਣਾ, ਟ੍ਰੇਡ ਬੰਦ ਕਰ ਦੋ। ਜਦੋਂ ਫੇਕ 30% ਤੋਂ ਘੱਟ ਆ ਗਿਆ, ਉਹਨੇ ਫੇਕ ਕਲੋਜ਼ ਕਰਨੇ ਸ਼ੁਰੂ ਕਰ ਦੇਣੇ, ਆਟੋਮੈਟਿਕਲੀ ਇਟ ਵਿਲ ਹੈਪਨ। ਸੋ ਤੁਹਾਡਾ ਕੋਈ ਇਹਦੇ ਚ ਹੱਥ ਨਹੀਂ ਹੋਏਗਾ। ਸੋ ਇਸ ਕਰਕੇ ਇਸ ਲੈਵਲ ਤੱਕ ਤੁਹਾਡਾ ਅਕਾਊਂਟ ਕਿਸੇ ਵੀ ਕੰਡੀਸ਼ਨ ਦੇ ਵਿੱਚ ਕਦੀ ਵੀ ਆਉਣਾ ਨਹੀਂ ਚਾਹੀਦਾ। ਜੇ ਆ ਵੀ ਗਿਆ, ਜੇ ਤੁਹਾਡਾ ਮਾਰਜਨ ਲੈਵਲ 70% ਤੱਕ ਆ ਵੀ ਗਿਆ, ਉਹਦੇ ਚ ਦੋ ਤਰੀਕੇ ਹੁੰਦੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਾਂ ਤਾਂ ਤੁਸੀਂ ਡਿਪੋਜ਼ਿਟ ਕਰ ਸਕਦੇ ਹੋ। ਠੀਕ ਹੈ, ਸੋ ਡਿਪੋਜ਼ਿਟ ਕਰ ਲਓ, ਉਹਨੂੰ ਫਿਲ ਕਰ ਲਓ ਕਿ ਤੁਹਾਡਾ ਕਿੰਨਾ ਗੈਪ ਹੈ ਉਹਦੇ ਵਿੱਚ, ਜਾਂ ਤੁਸੀਂ ਉਹਨੂੰ ਸੋਲਡ ਕਰ ਦਿਓ ਜਿੰਨੇ ਵੀ ਤੁਹਾਡੇ ਪ੍ਰੋਫਿਟ ਵਾਲੇ ਟ੍ਰੇਡਸ ਆ। ਠੀਕ ਹੈ, ਸੋ ਪ੍ਰੋਫਿਟ ਵਾਲੇ ਟ੍ਰੇਡਸ ਨੂੰ ਜਿਹੜੇ ਉਹਨਾਂ ਨੂੰ ਵੇਚ ਕੇ ਤੁਸੀਂ ਉਹ ਸਾਰੇ ਹੀ ਆਪਣੇ ਮਾਰਜਨ ਲੈਵਲ ਨੂੰ ਵਧਾ ਸਕਦੇ ਹੋ। ਸੋ ਇਹ ਰਿਸਕ ਮੈਨੇਜਮੈਂਟ ਆ, ਇਟਸ ਅ ਵੈਰੀ ਇੰਪੋਰਟੈਂਟ ਪਾਰਟ। ਨਹੀਂ ਸਮਝ ਲੱਗੂਗਾ, ਯੂ ਕੈਨ ਰੀਡ, ਤੁਸੀਂ ਦੁਬਾਰਾ ਇਸ ਰਿਕਾਰਡਿੰਗ ਨੂੰ ਦੇਖ ਸਕਦੇ ਆ ਬਾਅਦ ਚੋਂ। ਸੋ ਆਈ ਵਿਲ ਮੇਕ ਸ਼ੋਰ ਕਿ ਮੈਂ ਅਪਲੋਡ ਕਰੂੰਗਾ YouTube ਦੇ ਉੱਤੇ, ਐਂਡ ਦੈਨ ਯੂ ਕੈਨ ਵਾਚ ਦਿਸ ਟ੍ਰੇਡਿੰਗ ਅਗੇਨ ਐਂਡ ਅਗੇਨ। ਠੀਕ ਹੈ, ਸੋ ਨਾਓ ਹੁਣ ਆਪਾਂ ਚੱਲਦੇ ਆ ਆਰਡਰ ਟਾਈਪਸ। ਸੋ ਜਦੋਂ ਵੀ ਆਪਾਂ ਸੌਫਟਵੇਅਰ ਯੂਜ਼ ਕਰਨਾ, ਜਿਹੜਾ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਣਾ ਕਿ ਕਿੱਦਾਂ ਆਪਾਂ ਸੌਫਟਵੇਅਰ ਯੂਜ਼ ਕਰਦੇ ਆ, ਜਦੋਂ ਆਰਡਰ ਪਲੇਸ ਕਰਦੇ ਆ ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਆਰਡਰ ਜਿਹੜੇ ਸਾਰਿਆਂ ਨੂੰ ਇੰਪੋਰਟੈਂਟ ਹੁੰਦੇ ਆ। ਇੱਕ ਹੁੰਦਾ ਮਾਰਕੀਟ ਆਰਡਰ, ਜਿਹੜਾ ਅਸੀਂ ਆਰਡਰ ਦੇਅਰ ਐਂਡ ਦੈਨ ਉਦੋਂ ਹੀ ਬਾਏ ਕਰਨਾ ਹੁੰਦਾ, ਉਦੋਂ ਹੀ ਸੈਲ ਕਰਨਾ ਹੁੰਦਾ। ਮਤਲਬ ਅਸੀਂ ਰੈਡੀ ਆ ਬਾਏ ਤੇ ਸੈਲ ਕਰਨ ਲਈ, ਅਸੀਂ ਆਪਣਾ ਸਾਰਾ ਹੋਮਵਰਕ ਕਰ ਲਿਆ ਆ, ਅਸੀਂ ਉਦੋਂ ਰੈਡੀ ਆ ਬਾਏ ਐਂਡ ਸੈਲ ਕਰ ਲਈ। ਦੂਜੇ ਹੁੰਦੇ ਆ ਪੈਂਡਿੰਗ ਆਰਡਰ। ਪੈਂਡਿੰਗ ਆਰਡਰ ਉਹ ਆਰਡਰ ਹੁੰਦੇ ਆ ਜਦੋਂ ਸਾਨੂੰ ਲੱਗਦਾ ਕਿ ਮਾਰਕੀਟ ਨੇ ਹੱਲੇ ਥੋੜਾ ਜਿਹਾ ਉੱਪਰ ਨੂੰ ਜਾਣਾ ਆ, ਫੇਰ ਥੱਲੇ ਡਿੱਗੂਗੀ, ਜਾਂ ਮਾਰਕੀਟ ਨੇ ਹੱਲੇ ਥੋੜਾ ਜਿਹਾ ਹੋਰ ਥੱਲੇ ਜਾਣਾ, ਫੇਰ ਉੱਪਰ ਨੂੰ ਆਏਗੀ। ਪਰ ਅਸੀਂ ਉਦੋਂ ਬਿਜ਼ੀ ਹੋਣਾ ਆ, ਸਾਡੇ ਕੋਲ ਉਦੋਂ ਟਾਈਮ ਨਹੀਂ ਹੋਣਾ, ਜਾਂ ਅਸੀਂ ਹੋ ਵੀ ਸਕਦਾ ਕਿ ਅਸੀਂ ਬਿਜ਼ੀ ਹੋ ਜਾਈਏ, ਜਾਂ ਕੁਝ ਹੋਰ ਸਾਡਾ ਪੈਂਡਿੰਗ ਕੰਮ ਆ ਜਾਵੇ। ਸੋ ਅਸੀਂ ਕਰਦੇ ਹਾਂ, ਅਸੀਂ ਪੈਂਡਿੰਗ ਟ੍ਰੇਡ ਯੂਜ਼ ਕਰ ਸਕਦੇ ਹਾਂ। ਸੋ ਅਸੀਂ ਇੱਕ ਪ੍ਰਾਈਸ ਦੇ ਕੇ ਕੋਈ ਵੀ ਆਰਡਰ ਆ ਕਿ ਜੇ ਮਾਰਕੀਟ ਇੰਨੀ ਥੱਲੇ ਨੂੰ ਜਾਵੇ, ਇਸ ਪ੍ਰਾਈਸ ਉੱਤੇ ਜਾਵੇ, ਤਾਂ ਆਹ ਚੀਜ਼ ਬਾਏ ਹੋ ਜਾਵੇ, ਉਹ ਆਪਣੇ ਆਪ ਹੀ ਟ੍ਰਿਗਰ ਹੋ ਜਾਣਾ। ਤੁਹਾਨੂੰ ਪਹਿਲਾਂ ਆਰਡਰ ਸੈੱਟ ਕਰਨਾ ਪੈਣਾ। ਇਹ ਕਿੱਦਾਂ ਕਰਨੇ ਆ, ਆਈ ਵਿਲ ਟੀਚ ਯੂ ਐਸ ਵੈਲ। ਤੇ ਇਦਾਂ ਹੀ ਹੈ, ਜੇ ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਤੁਹਾਨੂੰ ਲੱਗਦਾ ਕਿ ਉੱਪਰ ਨੂੰ ਜਾਣ ਤੋਂ ਬਾਅਦ ਮਾਰਕੀਟ ਥੱਲੇ ਡਿੱਗੇਗੀ, ਸੋ ਤੁਸੀਂ ਇਹ ਸੈੱਟ ਕਰ ਦੇਣਾ ਕਿ ਮਾਰਕੀਟ ਇਸ ਲੈਵਲ ਤੱਕ ਜਾਵੇ, ਤੇ ਆਹ ਪੇਅਰ ਜਿਹੜੀ ਮੇਰੀ ਇਸ ਲੈਵਲ ਤੇ ਬਾਏ ਸੈਲ ਹੋ ਜਾਵੇ, ਤੇ ਫਿਰ ਜਦੋਂ ਉਹ ਮਾਰਕੀਟ ਥੱਲੇ ਆਊਗੀ ਉੱਥੋਂ, ਤਾਂ ਤੁਹਾਨੂੰ ਪ੍ਰੋਫਿਟ ਦਿਖ ਜਾਏਗੀ। ਸੋ ਇਹ ਆਟੋਮੈਟਿਕਲੀ ਇਹ ਜਿਹੜੇ ਆਰਡਰ ਆ ਟ੍ਰਿਗਰ ਹੋ ਜਾਣਗੇ ਆਪਣੇ ਆਪ ਹੀ, ਜਦੋਂ ਰੀਚ ਟੂ ਦ ਸਪੈਸਿਫਿਕ ਪ੍ਰਾਈਸ। ਤੇ ਮਾਰਕੀਟ ਦੇ ਜਿਹੜੇ ਆਹ ਆਰਡਰ ਆ, ਇਹ ਉਸੇ ਵੇਲੇ ਜਦੋਂ ਤੁਸੀਂ ਕਰੰਟ ਹੁਣ ਟ੍ਰੇਡਿੰਗ ਕਰਦੇ ਪਏ ਆ, ਜਦੋਂ ਤੁਸੀਂ ਸਿਰਫ ਬਾਏ ਐਂਡ ਸੈਲ ਪ੍ਰੈਸ ਕਰਨਾ ਹੈ, then you end up placing the order। ਸੋ ਬਾਏ ਐਂਡ ਸੈਲ ਦੇ ਵਿੱਚ ਜਿਹੜੇ ਪੈਂਡਿੰਗ ਆਰਡਰ ਹੁੰਦੇ, ਉਹਦੇ ਚ ਇੱਕ ਹੁੰਦੇ ਆ ਲਿਮਿਟ ਆਰਡਰ, ਇੱਕ ਹੁੰਦੇ ਆ ਸਟਾਪ ਆਰਡਰ। ਸੋ ਬਾਏ ਲਿਮਿਟ, ਸੈਲ ਲਿਮਿਟ। ਸੋ ਬਾਏ ਲਿਮਿਟ, ਸੈਲ ਲਿਮਿਟ ਦਾ ਫਰਕ ਕੀ ਹੁੰਦਾ ਆ? ਸੋ ਜਿੱਦਾਂ ਐਰੋ ਆ, ਠੀਕ ਹੈ, ਸੋ ਆ ਜਿਹੜਾ ਡਾਟ ਆ, ਇਹ ਤੁਹਾਡੀ ਕਰੰਟ ਮਾਰਕੀਟ ਪ੍ਰਾਈਸ ਆ। ਸੋ ਬਾਏ ਲਿਮਿਟ ਦਾ ਮਤਲਬ ਇਹ ਹੁੰਦਾ ਆ ਕਿ ਮੈਂ ਯੂਰੋ USD ਬਾਏ ਕਰਨਾ ਆ, ਪਰ ਮੈਨੂੰ ਲੱਗਦਾ ਕਿ ਯੂਰੋ USD ਹਲੇ ਥੱਲੇ ਜਾਏਗਾ,
ਠੀਕ ਹੈ, ਕਿਉਂਕਿ ਸਪੋਰਟ ਲਾਈਨ ਜਿਹੜੀ ਉਹਦੀ ਥੱਲੇ ਆ ਹਲੇ। ਸੋ ਉਸ ਲਾਈਨ ਤੇ ਜਾ ਕੇ ਮੈਂ ਬਾਏ ਕਰਨਾ ਚਾਹੁੰਦਾ ਆ। ਸੋ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉੱਪਰ ਆਏਗਾ, ਕਿਉਂਕਿ ਪਹਿਲਾਂ ਵੀ ਇਹ ਪੈਟਰਨ ਯੂਜ਼ ਕਰ ਚੁੱਕਾ ਆ, ਜਾਂ ਮੈਨੂੰ ਪਤਾ ਕਿ ਆਹ ਇਵੈਂਟ ਆਉਣ ਵਾਲਾ ਤੇ ਇਸ ਇਵੈਂਟ ਦਾ ਇਹ ਰਿਜ਼ਲਟ ਹੋਣਾ, ਤੇ ਜਦ ਤੱਕ ਇਹ ਜਿਹੜਾ ਮੈਨੂੰ ਆਹ ਚੀਜ਼ ਬੈਨੀਫਿਟ ਦੇ ਕੇ ਜਾਏਗੀ, ਇਸ ਪ੍ਰਾਈਸ ਤੱਕ ਜਾਣਾ ਚਾਹੀਦਾ। ਸੋ ਬਾਏ ਲਿਮਿਟ ਹੁੰਦਾ ਆ ਆਰਡਰ, ਇਹ ਜਿਹੜਾ ਹੁੰਦਾ ਅਸੀਂ ਪੈਂਡਿੰਗ, ਆਟੋਮੈਟਿਕਲੀ ਪੈਂਡਿੰਗ ਇਸ ਪ੍ਰਾਈਸ ਤੇ ਰੀਚ ਕਰੂਗਾ। ਸੋ ਇਹਦਾ ਮਤਲਬ ਮਾਰਕੀਟ ਇੱਥੇ ਆ, ਅਸੀਂ ਕਹਿੰਦੇ ਆ ਕਿ ਆ ਜਿਹੜਾ ਯੂਰੋ USD ਹੈ, ਪਹਿਲਾਂ ਪ੍ਰਾਈਸ ਡ੍ਰੌਪ ਹੋਏਗੀ ਇਸ ਲੈਵਲ ਤੱਕ, ਅਸੀਂ ਇੱਥੇ ਲਾਈਨ ਲਾਤੀ ਕਿ ਆਹ ਲਾਈਨ ਦੇ ਉੱਤੇ ਸਾਡਾ ਜਿਹੜਾ ਪ੍ਰਾਈਸ ਆ ਟ੍ਰਿਗਰ ਹੋ ਜਵੇ ਬਾਏ ਆਰਡਰ, ਤੇ ਉਸ ਤੋਂ ਬਾਅਦ ਜਦੋਂ ਮਾਰਕੀਟ ਵਾਪਸ ਆਏਗੀ ਤਾਂ ਸਾਨੂੰ ਪ੍ਰੋਫਿਟ ਦੇ ਜਾਏਗੀ, ਉਹਨੂੰ ਕਹਿੰਦੇ ਆ ਬਾਏ ਲਿਮਿਟ ਆਰਡਰ। ਸੋ ਇਹ ਜਿਹੜਾ ਸਾਡਾ ਨਜ਼ਰੀਆ ਆ ਮਾਰਕੀਟ ਨੂੰ ਲੈਣ ਦਾ, ਕਿ ਮਾਰਕੀਟ ਪਹਿਲਾਂ ਥੱਲੇ ਜਾਏਗੀ, ਉਸ ਤੋਂ ਬਾਅਦ ਵਾਪਸ ਆਏਗੀ। ਸੋ ਅਸੀਂ ਆਰਡਰ ਜਿਹੜਾ ਆ ਉਹ ਥੋੜਾ ਥੱਲੇ ਪਲੇਸ ਕਰਤਾ। ਸੈਲ ਲਿਮਿਟ ਜਿਹੜੀ ਆ, ਜਦੋਂ ਆਪਾਂ ਸੈਲ ਆਰਡਰ ਪਲੇਸ ਕਰਦੇ ਆ, ਉਹਦੇ ਚ ਅਸੀਂ ਕੀ ਸੋਚਦੇ ਹਾਂ ਕਿ ਮਾਰਕੀਟ ਹਲੇ ਇੱਥੇ ਆ, ਮਾਰਕੀਟ ਨੇ ਹਲੇ ਥੋੜਾ ਜਿਹਾ ਉੱਪਰ ਜਾਣਾ, ਉੱਥੇ ਆ ਗਈ ਰੈਜ਼ਿਸਟੈਂਸ ਲਾਈਨ, ਜਿਹੜੀ ਮੈਂ ਤੁਹਾਨੂੰ ਬਾਅਦ ਚ ਦੱਸੂਗਾ ਰੈਜ਼ਿਸਟੈਂਸ ਦਾ ਕੀ ਮਤਲਬ ਆ ਤੇ ਸਪੋਰਟ ਦਾ ਕੀ ਮਤਲਬ ਆ। ਮਾਰਕੀਟ ਆ ਗਈ ਰੈਜ਼ਿਸਟੈਂਸ ਲਾਈਨ। ਰੈਜ਼ਿਸਟੈਂਸ ਲਾਈਨ ਜਿਹੜੀ ਆ, ਉਹ ਜਦੋਂ ਹੁੰਦਾ ਕਿ ਮਾਰਕੀਟ ਥੱਲੇ ਆ, ਹਲੇ ਉਹਨੇ ਉੱਪਰ ਜਾਣਾ ਆ, ਉੱਥੋਂ ਜਾ ਕੇ ਰੈਜ਼ਿਸਟੈਂਸ ਤੋਂ ਜਾ ਕੇ ਜਿੱਥੇ ਮਾਰਕੀਟ ਪ੍ਰਾਈਸ ਕਦੀ ਵਧੀ ਨਹੀਂ ਇਸ ਲੈਵਲ ਤੋਂ ਪਹਿਲਾਂ ਕਦੀ, ਸੋ ਮੈਨੂੰ ਲੱਗਦਾ ਕਿ ਹੁਣ ਵੀ ਪ੍ਰਾਈਸ ਉੱਥੇ ਜਾਏਗੀ, ਇਟ ਵਿਲ ਡ੍ਰੌਪ ਡਾਊਨ। ਸੋ ਮੈਂ ਸੈਲ ਆਰਡਰ ਲਾਤਾ ਪੈਂਡਿੰਗ। ਸੋ ਇਹ ਹੋ ਗਿਆ ਪੈਂਡਿੰਗ ਆਰਡਰ। ਸੋ ਬਾਏ ਸਟਾਪ ਆਰਡਰ ਜਿਹੜੇ ਹੁੰਦੇ ਆ, ਇਹ ਡਿਫਰੈਂਟ ਤਰੀਕੇ ਨਾਲ ਹੁੰਦੇ ਆ ਟ੍ਰਿਗਰ ਹੁੰਦੇ, ਇਹ ਵੀ ਆਟੋਮੈਟਿਕ ਆ, ਪਰ ਇਹਨਾਂ ਦੇ ਵਿੱਚ ਸੋਚਣ ਦਾ ਤਰੀਕਾ ਡਿਫਰੈਂਟ ਹੁੰਦਾ। ਇਹ ਸੋਚਣ ਦਾ ਤਰੀਕਾ ਕੀ ਹੁੰਦਾ, ਜਿਹੜਾ ਬਾਏ ਸਟਾਪ ਆ ਸਾਡੀ ਮਾਰਕੀਟ ਕੰਡੀਸ਼ਨ ਆ, ਤੇ ਆਹ ਲਾਈਨ ਹੈ ਜਿੱਥੇ ਅਸੀਂ ਸੋਚਦੇ ਹਾਂ ਕਿ ਹਲੇ ਪ੍ਰਾਈਸ ਥੋੜੀ ਜਿਹੀ ਹੋਰ ਵੱਧ ਲੈਣ ਦੋ, ਤਾਂ ਜਾ ਕੇ ਮੈਨੂੰ ਪਤਾ ਲੱਗੂਗਾ ਕਿ ਇਹ ਪ੍ਰਾਈਸ ਐਕਚੁਅਲੀ ਉੱਪਰ ਨੂੰ ਜਾਈ ਜਾਣੀ ਹੈ। ਸੋ ਮੈਂ ਕੀ ਕੀਤਾ, ਮੈਂ ਮੇਰੇ ਕੋਲ ਟਾਈਮ ਨਹੀਂ, ਸੋ ਵਟ ਆਈ ਡਨ ਇਜ਼, ਮੈਂ ਉਸੇ ਵੇਲੇ ਬੈਠਾ, ਮੈਂ ਕਿਹਾ ਸੋਚਿਆ ਕਿ ਆ ਇੱਥੇ ਇਹਨੇ ਸਪੋਰਟ ਬ੍ਰੇਕ ਕਰ ਦੇਣੀ ਆ, ਸਪੋਰਟ ਬ੍ਰੇਕ ਕਰਨ ਤੋਂ ਜੇ ਪ੍ਰਾਈਸ ਉੱਪਰ ਚਲ ਗਈ, ਇਹਦਾ ਮਤਲਬ ਇਹਨੇ ਉੱਪਰ ਹੀ ਜਾਈ ਜਾਣਾ। ਸੋ ਮੈਂ ਆਰਡਰ ਇੱਥੇ ਪ੍ਰਾਈਸ ਲਾ ਕੇ ਆਰਡਰ ਪਲੇਸ ਕਰਤਾ ਕਿ ਇਸ ਪ੍ਰਾਈਸ ਤੇ ਆਰਡਰ ਬਾਈ ਟ੍ਰਿਗਰ ਹੋ ਜਾਵੇ। ਠੀਕ ਹੈ, ਸੋ ਲਿਮਿਟ ਦੇ ਵਿੱਚ ਪਹਿਲਾਂ ਥੱਲੇ ਨੂੰ ਜਾਣਾ, ਫੇਰ ਉੱਪਰ ਨੂੰ ਜਾਣਾ, ਸਟਾਪ ਦੇ ਵਿੱਚ ਇਹਨੇ ਉਸੇ ਡਾਇਰੈਕਸ਼ਨ 'ਚ ਜਾਈ ਜਾਣਾ। ਸਟਾਪ ਸੈਲ ਜਿਹੜਾ ਹੁੰਦਾ ਆ, ਸੈਲ ਸਟਾਪ ਉਹਦੇ 'ਚ ਵੀ ਦਿਖਦਾ ਹੈ ਕਿ ਮਾਰਕੀਟ ਹਲੇ ਇਸ ਲੈਵਲ ਤੇ ਆ, ਇਹ ਮਾਰਕੀਟ ਨੇ ਜੇ ਰੈਜ਼ਿਸਟੈਂਸ ਬ੍ਰੇਕ ਕਰ ਦਿੱਤੀ ਤਾਂ ਤੁਸੀਂ ਇਹਨੇ ਆਰਡਰ ਨੇ ਥੱਲੇ ਨੂੰ ਜਾਈ ਜਾਣਾ ਹੈ। ਸੋ ਅਸੀਂ ਕੀ ਕਰਤਾ, ਅਸੀਂ ਰੈਜ਼ਿਸਟੈਂਸ ਦੇ ਥੱਲੇ ਆਰਡਰ ਪਲੇਸ ਕਰਤਾ ਕਿ ਆਹ ਰੈਜ਼ਿਸਟੈਂਸ ਜੇ ਬ੍ਰੇਕ ਹੋ ਗਈ, ਹੋ ਸਕਦਾ ਕਿ ਥੱਲੇ ਨੂੰ ਜਾਈ ਜਾਵੇ ਇਹ ਪ੍ਰਾਈਸ, ਤੇ ਅਸੀਂ ਜਿਹੜਾ ਆ ਉੱਥੋਂ ਫਿਰ ਸੈਲ ਲੈ ਸਕਦੇ ਹਾਂ। ਸੋ ਇਟਸ ਵੈਰੀ ਇੰਪੋਰਟੈਂਟ ਟੂ ਕੰਸੀਡਰ ਥੀਸ ਥਿੰਗਸ ਮਾਰਕੀਟ ਦੇ ਵਿੱਚ, ਕਿ ਇਹ ਜਿਹੜੇ ਮਾਰਕੀਟ ਆਰਡਰ ਆ ਤੇ ਪੈਂਡਿੰਗ ਆਰਡਰ ਆ, ਇਹਨਾਂ ਨੂੰ ਯੂਜ਼ ਕਰਨਾ ਆਉਣਾ ਚਾਹੀਦਾ ਤੁਹਾਨੂੰ ਬਹੁਤ। ਸਟਾਪ ਲਾਸ ਕੀ ਹੁੰਦਾ ਆ, ਇਹ ਬਹੁਤ ਹੀ ਇੰਪੋਰਟੈਂਟ ਪਾਰਟ ਆ। ਦੋ ਹੁੰਦੇ ਆ, TP ਟੇਕ ਪ੍ਰੋਫਿਟ ਤੇ ਸਟਾਪ ਲਾਸ। ਸਟਾਪ ਲਾਸ ਹੁੰਦਾ ਇਹ ਰਿਸਕ ਮੈਨੇਜਮੈਂਟ ਦਾ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਟੂਲ ਹੁੰਦਾ ਆ। ਇਹ ਹੁੰਦਾ ਕਿ ਤੁਸੀਂ ਜਦੋਂ ਇੱਕ ਪ੍ਰੋਟੈਕਸ਼ਨ ਐਡ ਕਰਨੀ ਹੋਵੇ ਹਰੇਕ ਟ੍ਰੇਡ ਦੇ ਵਿੱਚ, ਪ੍ਰੋਟੈਕਸ਼ਨ ਉਹ ਹੁੰਦੀ ਹੈ ਕਿ ਜਦੋਂ ਵੀ ਕਿਸੇ ਟ੍ਰੇਡ ਦੇ ਵਿੱਚ ਸਾਨੂੰ ਲਾਸ ਹੁੰਦਾ ਆ, ਸਾਡੀ ਇੱਕ ਲੈਵਲ ਹੁੰਦਾ ਕਿ ਅਸੀਂ ਮੈਕਸਿਮਮ ਕਿੰਨੇ ਪੈਸੇ ਉਸ ਟ੍ਰੇਡ ਦੇ ਉੱਤੇ ਲਾਸ ਕਰਨੇ ਚਾਹੁੰਦੇ ਆ। ਮਤਲਬ ਇਹ ਸਾਡਾ ਮੈਕਸਿਮਮ ਲਾਸ ਹੋਏਗਾ, ਇਸ ਤੋਂ ਬਾਅਦ ਅਸੀਂ ਲਾਸ ਨਹੀਂ ਲੈ ਸਕਦੇ। ਲਾਸ ਨੋਰਮਲੀ ਜਦੋਂ ਲੈਣਾ ਹੁੰਦਾ ਤੇ ਅਸੀਂ ਸੋਚੀਦਾ ਕਿ ਇਹ ਜਿਹੜਾ ਲਾਸ ਹੈ ਮੈਕਸਿਮਮ 2%, 1% ਜਾਂ 3% ਸਾਡੇ ਅਕਾਊਂਟ ਦਾ ਹੋਵੇ। ਜੇ 1000 ਪਾਉਂਡ ਪਾਇਆ ਆ ਤਾਂ ਉਹਦਾ ਦੇਖ ਲਓ, ਸੌਰੀ, ਜੇ 100 ਪਾਉਂਡ ਪਾਇਆ ਤਾਂ ਉਹਦਾ 2% ਜਿਹੜਾ $2 ਆ, 100 ਡਾਲਰ ਦੇ ਅਕਾਊਂਟ ਦੇ ਵਿੱਚ। ਜੇ ਉਹਦਾ 1% ਜਿਹੜਾ $1 ਆ, 3% ਜਿਹੜਾ $3 ਆ। ਸੋ ਜੇ ਤੁਸੀਂ $100 ਲਾ ਕੇ ਟ੍ਰੇਡ ਖੋਲ ਰਹੇ ਆ, ਤੁਹਾਨੂੰ ਇਹ ਦੇਖਣਾ ਪੈਣਾ ਕਿ ਤੁਹਾਡਾ ਮੈਕਸਿਮਮ ਲਾਸ ਜਿਹੜਾ ਆ ਉਹ $2 ਦਾ ਹੋਵੇ, ਦੈਟਸ 2% ਆਫ ਯੋਰ ਟੋਟਲ ਡਿਪੋਜ਼ਿਟ। ਉਹਦੇ ਨਾਲ ਕੀ ਹੋਊਗਾ, ਤੁਸੀਂ ਬਹੁਤ ਜ਼ਿਆਦਾ ਟ੍ਰੇਡਿੰਗ ਕਰ ਸਕਦੇ ਆ ਜੇ ਤੁਸੀਂ ਸਟਾਪ ਲਾਸ ਯੂਜ਼ ਕਰਦੇ ਆ। ਪਰ ਕਈ ਲੋਕੀ ਜਿਹੜੇ ਆ ਉਹ ਬਹੁਤ ਬੇਵਕੂਫੀ ਕਰਦੇ ਆ, ਲਰਨ ਨਹੀਂ ਕਰਦੇ ਸਟਾਪ ਲਾਸ ਨੂੰ। ਕਈ ਤਾਂ ਈਵਨ ਐਕਸਪਰਟ ਪੀਪਲ ਟੀਚ ਯੂ ਸਟਾਪ ਲਾਸ, ਉਹ ਇਸ ਤਰੀਕੇ ਨਾਲ ਸਾਨੂੰ ਟੀਚ ਕਰਦੇ ਆ ਕਿ ਸਟਾਪ ਲਾਸ ਜਿਹੜਾ ਆ ਇਹ ਬ੍ਰੋਕਰ ਯੂਜ਼ ਦੁਆਰਾ ਤੁਹਾਨੂੰ ਲਿਕੁਇਡੇਟ ਕਰਨ ਦੇ ਲਈ ਟੂਲ ਯੂਜ਼ ਕੀਤਾ ਜਾਂਦਾ। ਨੋ, ਜੇ ਤੁਸੀਂ ਵਧੀਆ ਤਰੀਕੇ ਦੇ ਨਾਲ ਮਾਰਕੀਟ ਨੂੰ ਐਨਾਲਾਈਜ਼ ਕਰੋਗੇ, ਕੋਈ ਵੀ ਤੁਹਾਨੂੰ ਬੇਵਕੂਫ ਨਹੀਂ ਬਣਾ ਸਕਦਾ। ਸਟਾਪ ਲਾਸ ਜਿਹੜਾ ਇਸ ਪ੍ਰੋਟੈਕਸ਼ਨ ਟੂਲ, ਟੂ ਇੰਪੋਰਟੈਂਟ ਪ੍ਰੋਟੈਕਸ਼ਨ ਟੂਲ ਫॉर योर ਰਿਸਕ ਮੈਨੇਜਮੈਂਟ। ਸੋ ਇਹ ਤੁਹਾਡੇ ਘਾਟੇ ਨੂੰ ਵੱਡਾ ਹੋਣ ਤੋਂ ਰੋਕਦਾ ਆ। ਸੋ ਇਹ ਘਾਟਾ ਤੁਹਾਡਾ ਜਿਹੜਾ ਆ, ਬਿਫੋਰ ਇਟ ਕੈਨ ਕਲੋਜ਼ ਆਲ ਯੋਰ ਟ੍ਰੇਡਸ, ਬਿਫੋਰ ਇਟ ਕੈਨ ਟੇਕ ਯੂ ਯੋਰ ਮਾਰਜਨ ਲੈਵਲ ਡਾਊਨ, ਇਹ ਤੁਹਾਡਾ ਤੁਸੀਂ ਮੈਕਸਿਮਮ ਲਾਸ ਫੈਕਟਰ ਲਾ ਲੈਣਾ ਕਿ ਹਰੇਕ ਟ੍ਰੇਡ ਦੇ ਵਿੱਚ ਮੈਂ ਮੈਕਸਿਮਮ 2 ਪਾਉਂਡ ਦਾ ਲਾਸ ਲੈਣਾ ਜਾਂ 20 ਪਾਉਂਡ ਦਾ ਲਾਸ ਲੈਣਾ ਹੈ, 200 ਪਾਉਂਡ ਦਾ ਲਾਸ ਲੈਣਾ, ਡਿਪੈਂਡ ਕਰਦਾ ਤੁਹਾਡਾ ਡਿਪੋਜ਼ਿਟ ਕਿੰਨਾ। ਉਸ ਲੈਵਲ ਤੇ ਜਾ ਕੇ ਤੁਸੀਂ ਉਹ ਸਟਾਪ ਲਾਸ ਲਾ ਦੇਣਾ ਹੈ। ਠੀਕ ਹੈ, ਆਪਣੀ ਕੈਲਕੂਲੇਸ਼ਨਸ ਕਰਕੇ, ਐਂਡ ਦੈਟਸ ਇਟ, ਉਹਨੂੰ ਚੇਂਜ ਨਹੀਂ ਕਰਨਾ।
unless you know really well what market you can play around. But most of the time I don't. But there are times when I realize कि हाँ मेरा stop loss बहुत आ गया. I can just play it around for a bit. मन लगता market ने फिर cover कर जाना. But your instinct has to be based on the proper analysis of the market. ठीक है, सिर्फ सोच के नहीं करना, ਉਹਨੂੰ ਦੇਖਣਾ ਵੀ, ਉਹਨੂੰ ਐਨਾਲਾਈਜ਼ ਵੀ ਕਰਨਾ ਕਿ ਹਾਂ ਮਾਰਕੀਟ ਨੇ ਇਧਰ ਨੂੰ ਹੀ ਜਾਣਾ ਹੈ. ਠੀਕ ਹੈ. ਟ੍ਰਾਇਲਿੰਗ ਸਟਾਪ. ਸੋ ਟ੍ਰਾਇਲਿੰਗ ਸਟਾਪ ਇਹ ਵੀ ਬਹੁਤ ਇੰਪੋਰਟੈਂਟ ਫੈਕਟਰ ਆ. ਸੋ ਬੇਸਿਕਲੀ ਸਟਾਪ ਲਾਸ ਜਿਹੜਾ ਆ ਉਹ ਤਾਂ ਸਾਡਾ ਘਾਟਾ ਰੋਕਦਾ ਆ, ਪਰ ਟ੍ਰਾਇਲਿੰਗ ਸਟਾਪ ਜਿਹੜਾ ਆ ਇਹ ਸਾਡੇ ਪ੍ਰੋਫਿਟ ਨੂੰ ਪ੍ਰੋਟੈਕਟ ਕਰਦਾ. ਸੋ ਜਦੋਂ ਸਾਡਾ ਸਟਾਪ ਲਾਸ, ਜਦੋਂ ਸਾਡਾ ਟ੍ਰੇਡ ਪ੍ਰੋਫਿਟ ਦੇ ਵਿੱਚ ਚੱਲ ਜਾਂਦਾ ਆ, ਅਸੀਂ ਸਟਾਪ ਲਾਸ ਨੂੰ ਪ੍ਰੋਫਿਟ ਦੇ ਵਿੱਚ ਉਹਨੂੰ ਕਨਵਰਟ ਕਰ ਦਿੰਦੇ ਆ. ਸੋ ਹੁਣ ਉਹ ਜਿਹੜਾ ਸਟਾਪ ਲਾਸ ਆ ਉਹ ਜਿਹੜੇ ਸਾਡੀ ਐਂਟਰੀ ਆ ਟ੍ਰੇਡ ਦੀ ਉਹ ਤੋਂ ਉੱਪਰ ਆ ਗਿਆ. ਸੋ ਉਹਦਾ ਮਤਲਬ ਇਹ ਹੈ ਕਿ ਉਹ ਹੁਣ ਸਟਾਪ ਲਾਸ ਜਿਹੜਾ ਆ ਸਾਨੂੰ ਪ੍ਰੋਫਿਟ ਹੀ ਜਾਏਗਾ. ਪਰ ਟ੍ਰਾਇਲਿੰਗ ਸਟਾਪ ਲਾਸ ਹੈ ਜਿੱਥੇ ਅਸੀਂ ਉਸੇ ਸਟਾਪ ਲਾਸ ਨੂੰ ਇੱਕ ਸਪੈਸੀਫਿਕ ਵੈਲਿਊ ਦੇ ਸਕਦੇ ਹਾਂ ਕਿ ਇਹ ਸਾਡੇ ਟ੍ਰੇਡ ਨੂੰ 20 ਪਿਪਸ ਜਾਂ 50 ਪਿਪ ਦੇ ਡਿਫਰੈਂਟ ਤੋਂ ਚੇਸ ਕਰੇ, ਤਾਂ ਕਿ ਜਿੱਦਾਂ ਜਿੱਦਾਂ ਮਾਰਕੀਟ ਉੱਪਰ ਨੂੰ ਜਾਈ ਜਾ ਰਹੇ ਇਹ ਪਿੱਛੋਂ ਉਹਨੂੰ 50 ਪਿਪਸ ਦੇ ਡਿਫਰੈਂਸ ਤੋਂ ਚੇਂਜ ਕਰਦਾ ਰਹੇ. ਤੇ ਜਿਸ ਲੈਵਲ ਦੇ ਉੱਤੇ ਮਾਰਕੀਟ ਸਟਾਪ ਹੋ ਗਈ ਉੱਪਰ ਨੂੰ ਵਧਣੀ, ਤੇ ਉਹ ਥੱਲੇ ਨੂੰ ਆ ਕੇ 50 ਪਿਪ ਡੈਪੇ ਤੇ ਇਹਨੇ ਟ੍ਰੇਡ ਨੇ ਆਪਣੇ ਆਪ ਹੀ ਸਾਨੂੰ ਪ੍ਰੋਫਿਟ ਦੇ ਕੇ ਬੰਦ ਹੋ ਜਾਣਾ. ਸੋ ਸਟਾਪ ਲਾਸ, ਟ੍ਰਾਇਲਿੰਗ ਸਟਾਪ, ਇਹ ਬਹੁਤ ਇੰਪੋਰਟੈਂਟ ਹੈ ਅੰਡਰਸਟੈਂਡ ਕਰਨੇ ਤੇ ਇਹਨਾਂ ਨੂੰ ਯੂਜ਼ ਕਰਨਾ. ਇਹ ਸਿਰਫ ਸਟਾਪ ਲਾਸ ਹੀ ਹੁੰਦਾ ਆ ਜਿਹਨੂੰ ਅਸੀਂ ਟ੍ਰਾਇਲਿੰਗ ਸਟਾਪ ਲਾਸ ਦੇ ਵਿੱਚ ਕਨਵਰਟ ਕਰ ਸਕਦੇ ਹਾਂ. ਨਾਓ ਆਪਾਂ ਗੱਲ ਕਰਾਂਗੇ ਟ੍ਰੇਡਿੰਗ ਸਟਾਈਲ. ਸੋ ਬਹੁਤ ਸਾਰੇ ਲੋਕੀ ਆ ਇਹ ਚੀਜ਼ ਜ਼ਰੂਰ ਪੁੱਛਦੇ, ਭਾਜੀ ਮੇਰਾ ਆਹ ਟਾਈਮ ਹੈ ਮੇਰੇ ਕੋਲ ਟ੍ਰੇਡ ਕਰਨ ਦਾ, ਭਾਜੀ ਮੇਰੇ ਕੋਲ ਇੰਨਾ ਟਾਈਮ ਹੈ ਟ੍ਰੇਡ ਕਰਨ ਦਾ, ਮੈਂ ਕਿੱਦਾਂ ਟ੍ਰੇਡ ਕਰ ਸਕਦਾ? ਮੈਂ ਜਦ ਤੱਕ ਮੈਂ ਸੁੱਤਾ ਉੱਠਦਾ ਮੇਰੀ ਮਾਰਕੀਟ ਬੰਦ ਹੋ ਜਾਂਦੀ USA ਦੀ, ਜਾਂ ਮੈਂ ਯੂਰਪੀਅਨ ਮਾਰਕੀਟ ਬੰਦ ਹੋ ਜਾਂਦੀ ਆ. ਮੈਂ ਕੀ, ਸੋ ਉਹਦੇ ਲਈ ਤੁਹਾਨੂੰ ਇਹ ਦੇਖਣਾ ਪੈਂਦਾ, ਪਹਿਲਾਂ ਤੁਹਾਡੇ ਕੋਲ ਟਾਈਮ ਕਿੰਨਾ ਆ, ਦੂਜਾ ਤੁਸੀਂ ਕਿੱਦਾਂ ਦੀ ਸਟਾਈਲ ਆਫ ਟ੍ਰੇਡਿੰਗ ਸਿਲੈਕਟ ਕਰ ਸਕਦੇ ਆ. ਸੋ ਇਹਦੇ ਚ ਡਿਫਰੈਂਟ ਟਾਈਪ ਦੇ ਆਪਾਂ ਟ੍ਰੇਡਰ ਜਿਹੜੇ ਹੁੰਦੇ ਆ ਅਸੀਂ ਕੈਟੇਗਰਾਈਜ਼ ਕਰਦੇ ਆ. ਠੀਕ ਹੈ. ਸੋ ਨੋਰਮਲੀ 4 ਤਰ੍ਹਾਂ ਦੇ ਜਿਹੜੇ ਮੇਨ ਟ੍ਰੇਡਰ ਹੁੰਦੇ ਆ. ਸੋ ਸਕਾਲਪਿੰਗ ਟ੍ਰੇਡਰ ਜਿਹੜੇ ਹੁੰਦੇ ਆ ਉਹ ਨੋਰਮਲੀ 1 to 5 ਮਿੰਟ ਜਿਹੜੀਆਂ ਕੈਂਡਲਸ ਦੇ ਉੱਤੇ ਕੰਮ ਕਰਦੇ ਆ. ਸੋ ਮੈਂ ਤੁਹਾਨੂੰ ਐਕਚੁਅਲੀ ਫਰਦਰ ਡਾਊਨ ਐਕਸਪਲੇਨ ਕਰੂੰਗਾ. ਡੇ ਟ੍ਰੇਡਿੰਗ ਜਿਹੜੀ ਆ 15 ਮਿੰਟ 30 ਮਿੰਟ 1 ਘੰਟੇ ਵੀ ਕਰ ਸਕਦੇ ਆ. ਸਵਿੰਗ ਟ੍ਰੇਡਿੰਗ 1 ਆਵਰ 4 ਆਵਰ ਕਰ ਸਕਦੇ ਆ. ਪੋਜੀਸ਼ਨ ਟ੍ਰੇਡਿੰਗ ਜਦੋਂ 1 ਡੇ ਤੇ 1 ਵੀਕ ਦੇ ਮੈਪਸ ਦੇ ਨਾਲ ਅਸੀਂ ਕਰਦੇ ਆ. ਠੀਕ ਹੈ. ਸੋ ਜਨਰਲ ਅੰਡਰਸਟੈਂਡਿੰਗ. ਸਕਾਲਪਰ, ਜਿਹੜਾ ਸਕਾਲਪਰ ਹੁੰਦਾ ਆ ਇਹ ਬੇਸਿਕਲੀ ਜਦੋਂ ਅਸੀਂ 1 ਮਿੰਟ ਤੇ 5 ਮਿੰਟ ਦੇ ਚਾਰਟ ਨੂੰ ਯੂਜ਼ ਕਰਦੇ ਆ. ਇਹ ਅਸੀਂ ਉਦੋਂ ਯੂਜ਼ ਕਰਦੇ ਆ ਸਕਾਲਪਰ ਜਦੋਂ ਸਾਡੇ ਕੋਲ ਟਾਈਮ ਥੋੜਾ ਹੁੰਦਾ ਆ, ਪਰ ਅਸੀਂ ਟਾਈਮ ਉਸ ਵੇਲੇ ਯੂਜ਼ ਕਰ ਸਕਦੇ ਹਾਂ ਜਦੋਂ ਐਕਚੁਅਲੀ ਮਾਰਕੀਟ ਦੇ ਵਿੱਚ ਵੱਡੇ ਇਵੈਂਟਸ ਹੋ ਰਹੇ ਆ. ਸੋ ਮੋਸਟਲੀ ਜਿਹੜੇ ਸਕਾਲਪਰ ਹੁੰਦੇ ਆ ਉਹ ਆਉਂਦੇ ਆ ਮਾਰਕੀਟ ਦੇ ਵਿੱਚ 2-4 ਮਿੰਟ ਲਈ, 5 ਮਿੰਟ ਦੇ ਲਈ ਆਪਣੇ ਆਪਣੀ ਰਿਸਰਚ ਕਰਦੇ ਆ ਪਹਿਲਾਂ. then they see ਕਿ ਹਾਂ ਆਹ ਇਵੈਂਟ ਹੋਣਾ ਆ, ਆਹ ਵਾਲੀਆਂ ਪੇਅਰਸ ਓਪਨ ਹੋਣੀਆਂ ਆ. so what they do is they put the pending trades on, or they just sit down there, they trade there and then on small candles. so 1 minute 5 minute candles ਜਦੋਂ ਮਾਰਕੀਟ ਬਹੁਤ ਕੁਇਕਲੀ ਮੂਵ ਹੁੰਦੀ ਆ 1 ਮਿੰਟ ਦੇ ਵਿੱਚ 5 ਮਿੰਟ ਦੇ ਵਿੱਚ, they place their trades, they take their profit, they get out in few seconds. ਠੀਕ ਹੈ. ਇਹ ਹੋਰ ਜਿੱਦਾਂ ਹੁਣ ਮੈਂ ਜਦੋਂ ਗਰੋ ਹੋਇਆ ਸੀ ਆਪਣੀ ਟ੍ਰੇਡਿੰਗ ਦੇ ਵਿੱਚ, when I used to do 9 to 5 job, ਮੈਂ ਕੀ ਕਰਦਾ ਹੁੰਦਾ ਸੀ, ਦੁਪਹਿਰ ਨੂੰ 1:30 ਵਜੇ ਅਮਰੀਕਨ ਇਵੈਂਟਸ ਹੁੰਦੇ ਸੀ. ਸੋ ਸਵੇਰ ਦੇ ਇਵੈਂਟਸ ਤਾਂ ਮੈਂ ਬਿਫੋਰ ਆਈ ਗੋ ਟੂ ਵਰਕ ਆਈ ਯੂਜ਼ਡ ਟੂ ਕਵਰ, ਕਿਉਂਕਿ ਮੈਂ 9 ਵਜੇ ਕੰਮ ਸਟਾਰਟ ਕਰਦਾ ਸੀ. ਸੋ 7 o'clock ਆਈ ਯੂਜ਼ਡ ਟੂ ਸੀ ਕਿ ਯੂਰਪ ਦੇ ਵਿੱਚ ਕਿਹੜੇ ਇਵੈਂਟ ਹੋਏ ਆ. ਦੈਨ 8 ਵਜੇ ਜਦੋਂ ਮਾਰਕੀਟ ਓਪਨ ਹੁੰਦੀ ਸੀ ਆਈ ਯੂਜ਼ਡ ਟੂ ਟਾਰਗੇਟ ਦੈਮ. ਪਰ ਦੁਪਹਿਰ ਦੇ ਜਿਹੜੇ 1:30 ਵਜੇ ਦੇ ਇਵੈਂਟ ਹੁੰਦੇ ਸੀ ਆਈ ਯੂਜ਼ਡ ਟੂ ਟਾਰਗੇਟ, ਆਈ ਯੂਜ਼ਡ ਟੂ ਟੇਕ ਮਾਈ ਲੰਚ ਬ੍ਰੇਕ half 1. ਸੋ ਇਸ ਤਰੀਕੇ ਦੇ ਨਾਲ ਮੈਂ ਆਪਣਾ ਦਿਨ ਪਲਾਨ ਕਰਦਾ ਸੀ. ਵਾਂਸ ਆਈ ਰੀਅਲਾਈਜ਼ ਕਿ ਐਕਚੁਅਲੀ ਟ੍ਰੇਡਿੰਗ ਕਰਨੀ ਕਿੱਦਾਂ ਆ. ਇਹ ਚੀਜ਼ਾਂ ਮੈਂ ਤੁਹਾਨੂੰ ਬਣੀਆਂ ਬਣਾਈਆਂ ਹੁਣ ਦੱਸ ਰਿਹਾ, ਪਰ ਬਹੁਤ ਸਾਰੇ ਲੋਕਾਂ ਨੂੰ ਬੜਾ ਟਾਈਮ ਲੱਗਦਾ ਇਹ ਚੀਜ਼ਾਂ ਕਨਫਿਗਰ ਕਰਨ ਨੂੰ ਕਿ ਮੈਂ ਇਹ ਕਿੱਦਾਂ ਆਪਣਾ ਟਾਈਮ ਨੂੰ ਯੂਜ਼ ਕਰਾਂ. ਸੋ ਮੈਂ ਇਹਦਾ ਯੂਟੀਲਾਈਜ਼ ਕਰਦਾ ਹੁੰਦਾ ਸੀ. ਸੋ ਜਦੋਂ 1:30 ਵਜੇ ਬ੍ਰੇਕ ਆਉਣੀ, ਮੈਂ ਕੁਇਕਲੀ ਆ ਕੇ 5 ਮਿੰਟ ਪਹਿਲਾਂ ਦੇਖਣਾ ਕਿ ਮਾਰਕੀਟ ਵਿੱਚ ਕੀ ਐਕਸਪੈਕਟਡ ਆ, ਕਿਹੜੇ ਰਿਜ਼ਲਟਸ ਆ ਰਹੇ ਆ, ਪੁਰਾਣੇ ਉਹਦੇ ਰਿਜ਼ਲਟਸ ਕੀ ਸੀ. ਤੇ ਮੈਨੂੰ ਲੱਗਦਾ ਕਿ ਮਾਰਕੀਟ ਵੈਨ ਯੂ ਟ੍ਰੇਡ ਐਵਰੀ ਡੇ ਯੂ ਸਟਾਰਟ ਅੰਡਰਸਟੈਂਡਿੰਗ ਮਾਰਕੀਟ ਦੇ ਵਿੱਚ ਆਹ ਕੁਛ ਹੋ ਰਿਹਾ, ਤੁਸੀਂ ਐਨਾਲਾਈਜ਼ ਕਰਦੇ ਆ. ਸੋ 5 ਮਿੰਟ ਦੇ ਬਾਅਦ ਜਦੋਂ ਤੁਹਾਡੇ ਟ੍ਰੇਡ ਓਪਨ ਇਕਨੋਮਿਕ ਰਿਜ਼ਲਟ ਆਉਂਦਾ ਆ, ਯੂ ਜਸਟ ਟੇਕ ਅ ਕੁਇਕ ਟ੍ਰੇਡਸ.
ਤੁਸੀਂ ਨਿਕਲਦੇ ਹੋ ਤੁਸੀਂ ਸਕਾਲਪਰ ਬਣ ਜਾਂਦੇ ਆ। ਸੋ ਯੂ ਜਸਟ ਬਾਏ ਐਂਡ ਸੈਲ ਤੁਸੀਂ ਕੁਇਕਲੀ ਤੁਸੀਂ ਮੈਨੂੰ ਕਈ ਵਾਰ ਲਾਈਵ ਵੀ ਦੇਖਿਆ ਹੋਣਾ, ਜਦੋਂ ਮੈਂ ਲਾਈਵ ਟ੍ਰੇਡਿੰਗ ਕਰਦਾ ਹੁੰਦਾ ਆ ਤਾਂ ਆਈ ਕੁਇਕਲੀ ਇਨ ਫਿਊ ਮਿੰਟਸ ਫਿਊ ਸੈਕਿੰਡਸ ਬਾਏ ਐਂਡ ਸੈਲ, ਮੈਂ ਛੇਤੀ ਆਉਣਾ ਛੇਤੀ ਨਿਕਲ ਜਾਣਾ ਮਾਰਕੀਟ ਦੇ ਵਿੱਚੋਂ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਉਹਨਾਂ ਟ੍ਰੇਡਰਸ ਨੂੰ ਹੈਂਡਲ ਕਰਦੇ ਆ, ਬਟ ਵੀ ਨੀਡ ਟੂ ਅੰਡਰਸਟੈਂਡ ਅ ਮਾਰਕੀਟ। ਸੋ ਜਿਹੜਾ ਨਵਾਂ ਬੰਦਾ ਹੁੰਦਾ, scalping is not for the new person, ਕਿਉਂਕਿ ਮਾਰਕੀਟ ਬਹੁਤ ਤੇਜ਼ ਮੂਵ ਹੁੰਦੀ ਆ। You need to get in quickly, you need to get out quickly, and you need to be a satisfied person ਕਿ ਮੈਂ ਇੰਨੇ ਪੈਸੇ ਬਣਾ ਲਏ, I'm happy, I'm out now, ਮੈਂ ਹੁਣ ਹੋਰ ਕੁਝ ਨਹੀਂ ਕਰਨਾ। ਸੋ ਇਹ ਲੋਕੀ ਆ ਜਿਹੜੇ 9 to 5 ਕੰਮ ਕਰਦੇ, ਉਹਨਾਂ ਲਈ ਬਹੁਤ ਸੂਟੇਬਲ ਹੁੰਦੀ ਆ ਡੇ ਟ੍ਰੇਡਰ। ਡੇ ਟ੍ਰੇਡਿੰਗ ਜਿਹੜੇ ਜਨਰਲੀ ਆ ਥੋੜੇ ਘੰਟਿਆਂ ਲਈ ਟ੍ਰੇਡਿੰਗ ਕਰਦੇ ਆ। ਸੋ ਨੋਰਮਲੀ ਦੇ ਯੂਜ਼ ਹਾਫ ਐਨ ਆਵਰ ਕੈਂਡਲਸ, 15 ਮਿੰਟ ਕੈਂਡਲ ਜਾਂ ਘੰਟੇ ਦੀਆਂ ਕੈਂਡਲਸ ਮੋਸਟਲੀ ਯੂਜ਼ ਕਰਦੇ ਆ, ਕਿ ਜਦੋਂ ਹੁੰਦਾ ਕਿ ਟ੍ਰੇਡ ਜਿਹੜੇ ਆ 2-4 ਘੰਟੇ ਚੱਲਣੇ ਆ ਐਂਡ ਦੈਨ ਦੇ ਵਿਲ ਬੀ ਕਲੋਜ਼। ਠੀਕ ਆ। ਸੋ ਨੋਰਮਲੀ ਜਿਹਨਾਂ ਲੋਕਾਂ ਕੋਲ ਦਿਨੇ ਟਾਈਮ ਹੁੰਦਾ ਆ ਟ੍ਰੇਡਿੰਗ ਕਰ ਸਕਦੇ ਆ, ਜਾਂ ਸ਼ਾਮ ਨੂੰ ਟ੍ਰੇਡਿੰਗ ਕਰ ਸਕਦੇ ਆ, ਜਾਂ ਸਵੇਰ ਨੂੰ अर्ਲੀ ਟ੍ਰੇਡਿੰਗ ਕਰ ਸਕਦੇ ਆ। ਸੋ ਯੂ ਕੈਨ ਯੂਜ਼ ਥੀਸ ਡੇ ਟ੍ਰੇਡਰ ਮੋਡ। ਯੂ ਕੈਨ ਸਟਾਰਟ ਐਨਾਲਾਈਜ਼ਿੰਗ ਦ ਚਾਰਟਸ 15 ਮਿੰਟ ਦੇ ਹਿਸਾਬ ਨਾਲ, 30 ਮਿੰਟ ਦੇ ਹਿਸਾਬ ਨਾਲ, 1 ਘੰਟੇ ਦੇ ਹਿਸਾਬ ਨਾਲ। ਇਟਸ ਜਸਟ ਈਜ਼ੀ। ਸਵਿੰਗ ਟ੍ਰੇਡਰ ਹੁੰਦੇ ਜਿਹਨਾਂ ਦੀਆਂ ਪੋਜੀਸ਼ਨਸ ਥੋੜੇ ਦਿਨਾਂ ਤੱਕ ਚੱਲਦੀਆਂ ਰਹਿੰਦੀਆਂ ਆ। ਸੋ ਜਿੱਦਾਂ ਹੁਣ ਅਸੀਂ 4 ਘੰਟੇ ਦੀ ਕੈਂਡਲ ਦੇਖਦੇ ਆ, ਜਾਂ 1 ਦਿਨ ਦੀ ਕੈਂਡਲ ਦੇਖਦੇ ਆ, ਜਾਂ ਘੰਟੇ ਦੀ ਕੈਂਡਲ ਵੀ ਦੇਖ ਕੇ ਕਈ ਵਾਰ ਸਾਨੂੰ ਲੱਗਦਾ ਕਿ ਅਸੀਂ 10-20 ਕੈਂਡਲਾਂ ਦਾ ਜਿਹੜਾ ਟ੍ਰੇਡ ਲੈਣਾ ਆ। ਸੋ ਦੈਟ ਵਿਲ ਟੇਕ ਯੂ ਟੂ ਦ ਨੈਕਸਟ ਡੇ। ਸੋ ਉਹ ਹੁੰਦੇ ਆ ਸਵਿੰਗ ਟ੍ਰੇਡਰ ਹੁੰਦੇ ਆ ਜਿਹੜੇ ਇਹਨਾਂ ਕੈਂਡਲਾਂ ਨੂੰ ਐਨਾਲਾਈਜ਼ ਕਰਕੇ ਥੋੜੇ ਦਿਨ ਇਹਨਾਂ ਦੀਆਂ ਪੋਜੀਸ਼ਨਸ ਓਪਨ ਰਹਿੰਦੀਆਂ। ਸੋ ਇਹ ਬੇਸਿਕਲੀ ਜਿਹੜੇ ਲਾਰਜਰ ਪ੍ਰਾਈਸ ਫਲਕਚੁਏਸ਼ਨਸ ਹੁੰਦੇ ਆ ਉਹਨਾਂ ਤੋਂ ਬਚ ਜਾਂਦੇ ਆ। ਤਾਂ ਸਵਿੰਗ ਟ੍ਰੇਡਰ ਟੈਂਡ ਟੂ ਮਿਕਸ ਬੈਗ ਆਫ ਟ੍ਰੇਡਰ, ਸਟਰੋਂਗ ਜਿਨ੍ਹਾਂ ਦਾ ਟੈਕਨੀਕਲ ਫੋਕਸ ਵਧੀਆ ਹੁੰਦਾ ਆ, ਤੇ ਜਿਨ੍ਹਾਂ ਨੂੰ ਫੰਡਾਮੈਂਟਲਸ ਦੀ ਅੰਡਰਸਟੈਂਡਿੰਗ ਹੁੰਦੀ ਹੈ ਕਿ ਅੱਜ ਫੰਡਾਮੈਂਟਲ ਰਿਜ਼ਲਟ ਆਇਆ, ਹੁਣ ਮਾਰਕੀਟ ਇੱਧਰ ਨੂੰ ਮੂਵ ਹੋਈ ਜਾਣੀ ਥੋੜੇ ਦਿਨ। ਸੋ ਇਟਸ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਵਾਟ ਇਜ਼ ਸਵਿੰਗ ਟ੍ਰੇਡਿੰਗ। ਪੋਜੀਸ਼ਨ ਟ੍ਰੇਡਿੰਗ ਜਿਹੜੇ ਲੋਕਾਂ ਕੋਲ ਟਾਈਮ ਹੀ ਨਹੀਂ ਹੁੰਦਾ, ਜਿਹੜੇ ਲੋਕੀ ਬਹੁਤ ਬਿਜ਼ੀ ਹੁੰਦੇ ਆਪਣੇ ਦਿਨ ਦੇ ਟਾਈਮ ਦੇ ਵਿੱਚ, ਐਂਡ ਦੇ ਵਾਂਟ ਟੂ ਸਟਿਲ ਡੂ ਟ੍ਰੇਡਿੰਗ, ਪਰ ਦੇ ਵਾਟ ਦੇ ਡੂ ਇਜ਼ ਦੇ ਓਪਨ ਪੋਜੀਸ਼ਨਸ ਜਿਹੜੀਆਂ ਵੀਕਸ ਜਾਂ ਮੰਥ ਤੱਕ ਚੱਲਦੀਆਂ ਨੇ। ਐਂਡ ਮੇਰੀ ਜਦੋਂ ਮੈਂ ਸਟਾਰਟ ਕੀਤੀ ਸੀ ਟ੍ਰੇਡਿੰਗ, ਬਿਕੋਜ਼ ਆਈ ਵਾਸ ਵਰਕਿੰਗ 9 to 5, ਸੋ ਮੇਰੇ ਜਿਹੜੇ ਦੋ ਟ੍ਰੇਡਿੰਗ ਸਟਾਈਲ ਮੈਂ ਅਡੈਪਟ ਕੀਤੇ ਸੀਗੇ ਵਾਸ ਦ ਸਵਿੰਗ ਸਕਾਲਪਿੰਗ, ਕਿਉਂਕਿ ਮੇਰੇ ਕੋਲ ਥੋੜਾ ਟਾਈਮ ਸੀ, ਸਵੇਰੇ ਹੁੰਦਾ, ਥੋੜਾ ਟਾਈਮ ਦੁਪਹਿਰ ਨੂੰ ਹੁੰਦਾ ਸੀ। ਸੋ ਆਈ ਯੂਜ਼ ਟੂ ਡੂ ਸਕਾਲਪਿੰਗ, ਐਂਡ ਦੈਨ ਆਈ ਯੂਜ਼ ਟੂ ਡੂ ਪੋਜੀਸ਼ਨ ਟ੍ਰੇਡਿੰਗ। ਪੋਜੀਸ਼ਨ ਟ੍ਰੇਡਿੰਗ ਕੀ ਹੁੰਦਾ ਕਿ ਆਈ ਯੂਜ਼ ਟੂ ਐਨਾਲਾਈਜ਼ ਸਮ ਕੰਪਨੀਜ਼, ਯੂਜ਼ ਟੂ ਐਨਾਲਾਈਜ਼ ਸਮ ਇਕਨੋਮੀਜ਼, ਕਿ ਆ ਜਿਹੜੀਆਂ ਕੰਟਰੀਆਂ ਆ ਇਹਦਾ ਡਾਲਰ ਸਟਰੋਂਗ ਹੋਈ ਜਾਣਾ ਆ ਆਉਣ ਵਾਲੇ ਟਾਈਮ ਦੇ ਵਿੱਚ, ਕੰਟਰੀਜ਼ ਡੂਇੰਗ ਵੈਰੀ ਵੈਲ। ਆਹ ਕੰਟਰੀ ਦਾ ਜਿਹੜਾ ਜੈਨ ਆ ਜਾਂ ਪਾਉਂਡ ਆ ਜਾਂ ਯੂਰੋ ਆ ਵੀਕ ਹੋ ਜਾਣੀ ਆ, ਦਿਸ ਕੰਟਰੀ ਇਜ਼ ਡੂਇੰਗ ਵੈਰੀ ਬੈਡ। ਸੋ ਆਈ ਯੂਜ਼ ਟੂ ਟੇਕ ਲੌਂਗ ਪੋਜੀਸ਼ਨ ਟਾਰਗੇਟਿੰਗ longer stop losses, longer TPs। ਸੋ ਤੁਸੀਂ ਇੱਕ ਵਾਰੀ ਟ੍ਰੇਡ ਖੋਲ ਦਿੱਤਾ, ਯੂ ਯੂਜ਼ ਟੂ ਕੈਰੀ them on। ਕੋਈ ਸਟਾਕ ਬਾਏ ਕਰ ਲਿਆ, ਤੁਹਾਨੂੰ ਪਤਾ ਕਿ ਕੰਪਨੀ ਵਧੀਆ ਕਰ ਰਹੀ ਹੈ ਆਉਣ ਵਾਲੇ ਟਾਈਮ ਦੇ ਵਿੱਚ, you open the position and then let it on for long term. So position trading and scalping was the one of the two methods I used to use when I grown up। ਮੇਰੀ ਜਿਹੜੀ foundation ਆ position trading ਦੇ ਉੱਤੇ ਤੇ scalping ਦੇ ਉੱਤੇ ਬਣੀ ਆ। So that's how I start learning more about scalping, that's how I start learning more about position trading, ਕਿ long term positions ਕਿੱਦਾਂ ਲੈਣੀਆਂ। ਬਾਕੀ ਜਿਹੜੀ swing trading ਆ ਜਾਂ day trader ਆ, that becomes a part of my portfolio later on, ਜਦੋਂ ਮੈਂ decide ਕੀਤਾ ਕਿ ਮੈਂ job ਛੱਡਣੀ ਆ। I'm doing more on social media, I got so much to engage all day, so ਮੈਂ then I start doing full day trading as well। ਠੀਕ ਹੈ। So I think what I'm gonna do is, guys, we start this is another important topic, ਤੇ I'm gonna start this 11 o'clock, so 10 ਮਿੰਟ ਦੀ ਬ੍ਰੇਕ ਲੈ ਲਓ, ਪਾਣੀ ਪੂਣੀ ਪੀ ਲਓ, ਚਾਹ well take 15-minute break, so we came back 5 past। 15 ਮਿੰਟ ਬਾਅਦ ਆਪਾਂ ਵਾਪਸ ਆਵਾਂਗੇ, ਕਿਉਂਕਿ ਸਾਰੇ ਤੁਸੀਂ ਬਹੁਤ ਇੰਟਰਨੈਸ਼ਨਲ ਸਾਰੇ ਬੈਠੇ ਹੋ ਡਿਫਰੈਂਟ ਕੰਟਰੀਆਂ ਤੋਂ। ਸੋ 15 ਮਿੰਟ ਬਾਅਦ see you guys back here। leave your computers running, go and grab your tea, coffee, whatever you want। ਠੀਕ ਹੈ। ਸੋ 15 ਮਿੰਟ ਬਾਅਦ we take break and then we see you guys।
Hello, everybody. Shall I give a minute or so to give everybody time to come back? Okay, sure. Shall we start? We got a lot to cover today. So now ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਟ੍ਰੇਡਿੰਗ ਦੇ ਬੇਸਿਕ ਫੰਡਾਮੈਂਟਲਸ ਕੀ ਆ, ਕਿ ਕਿੱਦਾਂ ਟ੍ਰੇਡਿੰਗ ਆਪਾਂ ਕਰਦੇ ਆ, ਕੀ ਹਿਸਾਬ ਨਾਲ ਕਿਹੜੀਆਂ ਚੀਜ਼ਾਂ ਸਾਨੂੰ ਧਿਆਨ ਰੱਖਣਾ ਪੈਂਦਾ ਟ੍ਰੇਡਿੰਗ ਦੇ ਵਿੱਚ, ਬੇਸਿਕ ਜਸਟ ਫਾਊਂਡੇਸ਼ਨ, ਕਿ ਸਾਡੀ ਜਿਹੜੀ ਫਾਊਂਡੇਸ਼ਨ ਆ ਉਹ ਸੋਲਿਡ ਹੋਣੀ ਚਾਹੀਦੀ ਆ ਬਿਫੋਰ ਵੀ ਇਵਨ ਸਟਾਰਟ ਟ੍ਰੇਡਿੰਗ। ਕਿ ਸਾਡੇ ਕੋਲ ਪ੍ਰੈਕਟਿਸ ਹੋਣੀ ਚਾਹੀਦੀ ਹੈ ਨਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਕਰਦੇ ਆ, ਕਿੱਥੇ ਖੜੇ ਆ ਮਾਰਕੀਟ ਦੇ ਵਿੱਚ। ਗੈਟਿੰਗ ਰੀਅਲਿਸਟਿਕ, ਮਤਲਬ ਰਿਐਲਿਟੀ ਫੇਸ ਕਰਨੀ, ਕਿ ਅਸੀਂ ਐਕਚੁਅਲੀ ਵੀ ਪ੍ਰੈਕਟੀਕਲ ਹੈ ਨਾ ਮਾਰਕੀਟ ਦੇ ਵਿੱਚ ਜਿਹੜੀ ਅਸਲੀ ਚੀਜ਼ ਆ ਉਹ ਮੈਂ ਤੁਹਾਨੂੰ ਕੀ ਦੱਸਣੀ ਚਾਹੁੰਦਾ ਕਿ ਬਹੁਤ ਸਾਰੇ ਟ੍ਰੇਡਰ ਜਿਹੜੇ ਆ ਇਹਦੇ ਚ ਮਿਸਗਾਈਡਡ ਹੋ ਕੇ ਆਉਂਦੇ ਆ ਕਿ ਇਹਦੇ ਚ ਬਹੁਤ ਸਾਰਾ ਪੈਸਾ ਆ ਕਮਾਉਣ ਨੂੰ, ਐਵਰੀ ਡੇ ਟਨਸ ਆਫ ਮਨੀ, ਬਟ ਰਿਐਲਿਟੀ ਜਿਹੜੀ ਲੌਂਗ ਟਰਮ ਸਕਸੈਸ ਆ ਨਾ, ਇਹ ਬਹੁਤ ਲਿਮਿਟਿਡ ਆ, ਸਿਰਫ ਐਂਡ ਸਿਰਫ ਓਵਰ 10% 5% ਪੀਪਲ, ਜਦ ਕਿ 90% ਲੋਕੀ ਜਿਹੜੇ ਆ ਇਸ ਮਾਰਕੀਟ ਦੇ ਵਿੱਚ ਐਕਚੁਅਲੀ ਪੈਸਾ ਲੂਜ਼ ਕਰਦੇ ਆ। ਸੋ ਨਾਓ ਜਿੱਦਾਂ ਮੈਂ ਇਸੇ ਚੀਜ਼ ਤੋਂ ਪਹਿਲਾਂ ਸਟਾਰਟ ਵੀ ਕੀਤੀ ਸੀ ਇਹ ਟ੍ਰੇਡਿੰਗ, ਐਂਡ ਨਾਓ ਆਮ ਗੋਇੰ ਟੂ ਰਿਮਾਈਂਡ ਯੂ ਗਾਇਜ਼ ਸੇਮ ਥਿੰਗ ਅਗੇਨ। ਮੇਕ ਸ਼ੋਰ ਜੇ ਤੁਸੀਂ ਇਸ ਟ੍ਰੇਡਿੰਗ ਨੂੰ ਲਿਸਨ ਕਰਦੇ ਆ, ਯੂ ਰੈਡੀ ਟੂ ਬੀ ਵਨ ਆਫ ਦੋਜ਼ 10% ਪੀਪਲ। ਠੀਕ ਹੈ, ਜੇ ਤਾਂ ਤੁਸੀਂ ਕੋਈ ਟਾਈਮ ਪਾਸ ਕਰਨਾ ਆ, 5 ਮਿੰਟ 10 ਮਿੰਟ ਇਧਰ ਉਧਰ ਦੋ ਚਾਰ ਕੁਐਸਚਨ ਪੁੱਛ ਕੇ ਕਦੀ ਕਿਤੇ ਕਦੀ ਕਿਸੇ ਦੀ ਵੀਡੀਓ ਦੇਖ ਲਈਆਂ, ਮਿਕਸ ਕਰਨਾ ਆਪਣੇ ਆਪ ਨੂੰ, ਪਰ not getting ready, actually not led loading yourself with the proper skills. It's no point for you guys to wasting your time. ਤੁਹਾਨੂੰ ਤਾਂ ਹੀ ਫਾਇਦਾ ਆ ਇਸ ਟ੍ਰੇਡਿੰਗ ਦੇ ਵਿੱਚ ਆਉਣ ਦਾ ਜਾਂ ਇਸ ਟ੍ਰੇਡਿੰਗ ਨੂੰ ਕਰਨ ਦਾ, if you in real life ready to accept, you going to beat those 90% people. ਉਹ 90% ਲੋਕਾਂ ਨੂੰ ਤੁਸੀਂ ਬੀਟ ਕਰਨਾ ਆ, ਕਿ ਤੁਸੀਂ ਵਧੀਆ ਬਣਨਾ ਆ ਦੁਨੀਆ ਦੇ ਵਿੱਚ। 90% ਲੋਕੀ ਜਿਹੜੇ ਬਿਜ਼ਨਸ ਨੂੰ ਟਰਾਈ ਕਰਨ ਆਉਂਦੇ ਆ, ਠੀਕ ਹੈ। ਇਹਦੇ ਚ ਜੇ ਤੁਹਾਨੂੰ ਇਹ ਕੋਈ ਕਹਿੰਦਾ, ਜਿੱਦਾਂ ਅਸੀਂ ਨੋਰਮਲੀ ਕਹਿੰਦੇ ਵਿਨਰ ਵਰ ਦਾ ਲੂਜ਼ਰ, ਜੇ ਮੈਂ ਅੱਜ ਪੈਸੇ ਕਮਾਉਣਾ ਟ੍ਰੇਡਿੰਗ ਤੋਂ, ਦੇਰ ਵਾਜ਼ ਅ ਟਾਈਮ, ਜਦੋਂ ਕੋਈ ਟਾਈਮ ਹੁੰਦਾ ਸੀ ਜਦੋਂ ਮੈਂ ਲੂਜ਼ ਕਰਦਾ ਹੁੰਦਾ ਸੀ ਪੈਸੇ। ਸੋ ਮੈਂ ਤੁਹਾਡੇ ਵਰਗਾ ਫੋਰਚੂਨੇਟ ਨਹੀਂ ਸੀ, ਮੈਂ ਤੁਹਾਨੂੰ ਬਹੁਤ ਚੀਜ਼ਾਂ ਇਦਾਂ ਦੀਆਂ ਸਿਖਾਉਣਾ, ਵੀਡੀਓ ਬਣਾ ਕੇ ਸਿਖਾਉਣਾ। ਜਦੋਂ ਮੈਂ ਟ੍ਰੇਡਿੰਗ ਲਰਨ ਕਰਦਾ ਹੁੰਦਾ ਕੁਝ ਵੀ ਨਹੀਂ ਸੀ ਇਦਾਂ ਦਾ। there was nothing, people were just misguiding, there were so many brokers, broker ਹੁੰਦੇ ਸੀ ਜਿਹੜੇ ਸਿਖਾਉਂਦੇ ਹੁੰਦੇ ਸੀ ਟ੍ਰੇਡਿੰਗ ਤੁਹਾਨੂੰ, ਤੇ ਉਹ ਉਸੇ ਤਰੀਕੇ ਨਾਲ ਟ੍ਰੇਡਿੰਗ ਸਿਖਾਉਂਦੇ ਹੁੰਦੇ ਸੀ ਕਿ ਤੁਸੀਂ ਪੈਸਾ ਲੂਜ਼ ਕਰ ਸਕੋ, ਤਾਂ ਕਿ ਤੁਸੀਂ ਹੋਰ ਪੈਸਾ ਲੈ ਕੇ ਆਓ, ਤਾਂ ਕਿ ਤੁਸੀਂ ਹੋਰ ਪੈਸਾ ਪਾਓ ਆਪਣੇ ਅਕਾਊਂਟਾਂ ਦੇ ਵਿੱਚ। ਸੋ ਇਸ ਕਰਕੇ ਇਹ ਬਹੁਤ ਮੈਂਟਲ ਗੇਮ ਹੁੰਦੀ ਸੀ ਟ੍ਰੇਡਿੰਗ। ਸੋ ਜੇ ਤੁਹਾਨੂੰ ਇਹ ਕੋਈ ਕਹਿੰਦਾ ਆ ਕਿ ਮੈਂ ਹਮੇਸ਼ਾ ਹੀ ਸਕਸੈਸਫੁਲ ਟ੍ਰੇਡਰ ਰਿਹਾ ਆ, wrong ਆ ਪਰਸਨ। ਸੋ there is always a story, there's always a ਟ੍ਰੇਡਰ ਜਿਹੜਾ ਅੱਜ ਵਿਨਿੰਗ ਟ੍ਰੇਡਰ ਆ ਉਹ ਪਹਿਲਾਂ ਲੂਜ਼ਿੰਗ ਵੀ ਹੁੰਦਾ ਸੀ, ਕਿਸੇ ਟਾਈਮ ਦੇ ਉੱਤੇ ਲੂਜ਼ ਵੀ ਕਰਦਾ ਹੁੰਦਾ ਸੀ ਪੈਸੇ। ਇਸੇ ਕਰਕੇ ਜਦੋਂ ਮੈਨੂੰ ਕੋਈ ਬੰਦਾ ਕਹਿੰਦਾ ਆ ਕਿ ਕਿੰਨੇ ਕੁ ਪੈਸੇ ਮੈਂ ਪਾਵਾਂ ਟ੍ਰੇਡਿੰਗ ਅਕਾਊਂਟ ਦੇ ਵਿੱਚ, ਐਂਡ ਮੇਰਾ ਮੇਨਲੀ ਆਨਸਰ ਇਹ ਹੁੰਦਾ ਕਿ ਓਨੇ ਕੁ ਪੈਸੇ ਪਾਇਓ ਜਿੰਨੇ ਕੁ ਤੁਹਾਨੂੰ ਲੂਜ਼ ਹੋ ਜਾਣ ਤਾਂ ਤੁਹਾਨੂੰ ਤੁਹਾਡੀ ਲਾਈਫ ਨਾ ਚੇਂਜ ਹੋਵੇ ਉਹਦੇ ਨਾਲ, ਤੁਹਾਨੂੰ ਘਬਰਾਹਟ ਨਾ ਹੋਵੇ, ਤੁਹਾਨੂੰ ਡਰ ਨਾ ਹੋਵੇ ਕਿ ਜੇ ਕੋਈ ਨਹੀਂ, ਜੇ ਮੇਰੇ ਪੈਸੇ ਚਲੇ ਗਏ ਦੈਟਸ ਫਾਈਨ, ਡੋਂਟ ਵਰੀ, ਐਟਲੀਸਟ ਮੈਂ ਲਰਨ ਕੀਤਾ ਕੁਛ ਕਿ ਮੈਂ ਕਿਹੜੀਆਂ ਮਿਸਟੇਕਸ ਕੀਤੀਆਂ। ਸੋ ਇਸ ਕਰਕੇ ਜਦੋਂ ਵੀ ਕੋਈ ਪਹਿਲਾਂ ਪੈਸੇ ਪਾਉਂਦਾ ਆ, there is always a chance you will lose that money. ਸੋ ਜਿਹੜੇ ਮੋਰ ਸਕਸੈਸਫੁਲ ਆ, ਬਹੁਤ ਸਾਰੇ ਟ੍ਰੇਡਰ ਜਿਹੜੇ ਆ, they went through constant losing। ਮੈਂ ਵੀ ਇਸ ਚੀਜ਼ ਚੋਂ ਨਿਕਲਿਆ ਆ, ਪਰ ਜਦੋਂ ਮੈਂ ਇਹ ਚੀਜ਼ ਰਿਅਲਾਈਜ਼ ਕੀਤੀ ਕਿ ਮੈਂ ਉਹ 5% ਆ ਗਿਆ ਕਿਉਂ ਨਹੀਂ ਟੌਪ ਤੇ, ਮੈਂ ਕੀ ਰੋਂਗ ਕਰ ਰਿਹਾ ਜਿਹੜੇ ਉਹ ਟੌਪ 5% ਬੰਦੇ ਨਹੀਂ ਰੋਂਗ ਕਰਦੇ, ਕਿਉਂ ਪੈਸਾ ਬਣਾ ਰਿਹਾ। ਜਿੱਦਣ ਮੈਂ ਉਹ ਬੈਠ ਕੇ ਇਹ ਚੀਜ਼ ਸੋਚੀ, ਮੈਂ ਟ੍ਰੇਡਿੰਗ ਛੱਡ ਕੇ ਪਹਿਲਾਂ ਮੈਂ ਰਿਸਰਚ ਕਰਨੀ ਸ਼ੁਰੂ ਕੀਤੀ, ਮੈਂ ਬਹੁਤ ਸਾਰੀਆਂ ਚੀਜ਼ਾਂ ਪੜ੍ਹੀਆਂ, ਬਹੁਤ ਸਾਰੇ ਬਲੌਗਸ ਪੜ੍ਹੇ ਡਿਫਰੈਂਟ ਟ੍ਰੇਡਰਸ ਦੇ, ਲੋਕੀ ਕੀ ਸੋਚਦੇ ਆ, ਕੀ ਸਾਈਕੋਲੋਜੀ ਹੁੰਦੀ ਟ੍ਰੇਡਿੰਗ ਮਾਰਕੀਟ ਦੀ ਸਾਈਕੋਲੋਜੀ ਨੂੰ ਅੰਡਰਸਟੈਂਡ ਕਰਨਾ ਬਹੁਤ ਸੀ। ਲੌਂਗ ਟਰਮ ਟ੍ਰੇਡਿੰਗ ਜਿਹੜੀ ਹੁੰਦੀ ਆ ਇਹ ਕਨਸਟੈਂਟ ਪ੍ਰੋਸੈਸ ਆ, ਤੁਸੀਂ ਲੌਂਗ ਟਰਮ ਟ੍ਰੇਡਿੰਗ ਜਿਹੜੀ ਆ ਇਹ ਕੰਟੀਨਿਊਸ ਕਰਨੀ ਪੈਂਦੀ ਆ ਤੁਹਾਨੂੰ। ਇਟਸ ਲਾਈਕ ਅ ਪ੍ਰੋਸੈਸ ਆਫ ਰਿਫਾਈਨਮੈਂਟ, ਆਪਣੇ ਆਪ ਨੂੰ ਪਰਫੈਕਟ ਕਰਨਾ, ਡਿਸਪਲਿਨ ਦੇ ਵਿੱਚ ਰੱਖਣਾ, ਐਂਡ ਹਿਊਮਿਲਿਟੀ ਐਸ ਵੈਲ, ਆਪਣੇ ਆਪ ਨੂੰ ਕਾਮ ਡਾਊਨ ਰੱਖਣਾ, ਵਧੀਆ ਆਪਣਾ, ਜਿੱਦਾਂ ਤੁਸੀਂ ਮੈਨੂੰ ਬਾਰ-ਬਾਰ ਸੁਣਿਆ ਨਾ, ਆਪਣੇ ਮਾਈਂਡ ਤੇ ਕੰਮ। ਹੁਣ ਮੈਂ ਕਈ ਵਾਰ ਵੀਡੀਓ ਪੋਸਟ ਕਰ ਦਿੰਦਾ, ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਜਿਹੜੇ ਨੈਗੇਟਿਵ ਮਾਈਂਡ ਹੁੰਦੇ ਆ, ਉਹ ਇਹ ਗੈਂਬਲਿੰਗ ਆ, ਉਹ ਇਹ ਇਦਾਂ ਆ, ਉਹ ਇਹ ਪਿੱਛੇ ਲਾਉਂਦਾ ਤੁਹਾਨੂੰ,
ਉਹ ਇਹ ਲੁੱਟ ਕੇ ਲੈ ਜਾਣਾ ਤੁਹਾਨੂੰ। ਸੋ ਦੇਰ ਆਰ ਪੀਪਲ ਹੈਵ ਮਾਈਂਡਸੈਟ। ਲੋਕਾਂ ਦੇ ਮਾਈਂਡਸੈਟ ਉਦਾਂ ਦੇ ਆ ਜਿੱਦਾਂ ਦੇ ਉਹਨਾਂ ਦੀ ਸੋਚ ਹੈ ਜਾਂ ਕੰਪਨੀ ਹੈ। ਠੀਕ ਹੈ, ਸੋ ਜੇ ਤੁਸੀਂ ਆਪਣਾ ਮਾਈਂਡਸੈਟ ਨੂੰ ਵਧੀਆ ਕਰਨਾ ਹੈ ਤਾਂ ਵਧੀਆ ਹੀ ਲੋਕਾਂ ਨਾਲ ਗੱਲਾਂ ਕਰੋ, ਵਧੀਆ ਹੀ ਲੋਕਾਂ ਨੂੰ ਫੋਲੋ ਕਰੋ। ਅਦਰਵਾਈਜ਼ ਇਸ ਨੋ ਪੁਆਇੰਟ ਆਫ ਵੇਸਟਿੰਗ ਯੋਰ ਟਾਈਮ ਫॉर ਐਨੀਥਿੰਗ ਦੈਟ ਜੇ ਤੁਸੀਂ ਆਪਣੇ ਮਾਈਂਡਸੈਟ ਤੇ ਕੰਮ ਨਹੀਂ ਕਰਦੇ। ਫੋਰੈਕਸ ਟ੍ਰੇਡਿੰਗ ਐਵਰੀਵਨ ਦੇ ਲਈ, ਸਾਰਿਆਂ ਦੇ ਲਈ ਨਹੀਂ ਹੁੰਦੀ। ਜੇ ਤੁਹਾਨੂੰ ਇਹਦੇ ਚ ਕੈਪੀਟਲ ਇੱਕ ਤਾਂ ਰਿਸਕ ਹੁੰਦੀ ਆ, ਤੁਹਾਡਾ ਪੈਸਾ ਰਿਸਕ ਦੇ ਉੱਤੇ ਹੁੰਦਾ ਆ। ਸੋ ਜੇ ਤੁਸੀਂ ਪੈਸੇ ਨੂੰ ਪਿਆਰ ਕਰਦੇ ਆ ਬਹੁਤ ਜ਼ਿਆਦਾ, ਤੁਸੀਂ ਲੂਜ਼ ਕਰਨਾ ਨਹੀਂ ਲਾਈਕ ਕਰਦੇ ਜਾਂ ਤੁਸੀਂ ਰਿਸਕ ਲੈਣਾ ਨਹੀਂ ਲਾਈਕ ਕਰਦੇ, ਮੇ ਬੀ ਇਟਸ ਨਾਟ ਫॉर ਯੂ। ਠੀਕ ਹੈ, ਸੋ ਇਹ ਜਿਹੜਾ ਮਾਰਕੀਟ ਇਹਦੇ ਚ ਪੈਸ਼ਨ ਪਾਉਣਾ ਪੈਂਦਾ, ਤੁਹਾਨੂੰ ਆਪਣੇ ਆਪ ਨੂੰ ਬਹੁਤ ਪੈਸ਼ਨੇਟ ਬਣਾਉਣਾ ਪੈਂਦਾ ਲਰਨ ਕਰਨ ਦੇ ਲਈ, ਮਾਰਕੀਟ ਦੇ ਲਈ। ਰੋਜ਼ ਕੀ ਹੁੰਦਾ ਮਾਰਕੀਟ ਦੇ ਵਿੱਚ ਸਾਡੇ ਚ ਹਿੰਮਤ ਹੋਣੀ ਚਾਹੀਦੀ ਹੈ ਦੇਖਣ ਲਈ ਕਿ ਅੱਜ ਮਾਰਕੀਟ ਚਾਹ ਹੋਇਆ, ਅੱਜ ਮਾਰਕੀਟ ਚਾਹ ਹੋਣਾ, ਕੱਲ ਨੂੰ ਮਾਰਕੀਟ ਚਾਹ ਹੋਣਾ, ਅਗਲੇ ਵੀਕ ਮਾਰਕੀਟ ਚਾਹ ਹੋਣਾ। ਸੋ ਯੂ ਨੀਡ ਟੂ ਹੈਵ that passion to learn about the market। ਠੀਕ ਹੈ, ਮਾਰਕੀਟ ਗੁੱਡ ਹਮੇਸ਼ਾ ਵੀ ਨਹੀਂ ਰਹਿੰਦੀ। ਸਮਟਾਈਮ ਯੂ ਲਰਨ, ਤੁਸੀਂ ਬਹੁਤ ਟਾਈਮ ਸਪੈਂਡ ਕੀਤਾ ਲਰਨ ਕਰਨ ਦੇ ਲਈ, ਐਂਡ ਮਾਰਕੀਟ ਟੋਟਲੀ ਡਿਸਪੋਇੰਟ, ਮਾਰਕੀਟ ਨੇ ਬਿਲਕੁਲ ਹੀ ਤੁਹਾਨੂੰ ਡਿਸਪੋਇੰਟ ਕਰਤਾ, ਗਿਵਿੰਗ ਡਿਫਰੈਂਟ ਰਿਜ਼ਲਟਸ। ਸੋ ਇਸ ਕਰਕੇ ਇਹਦੇ ਚ ਇਨਸਟਿੰਕਟ, ਮਾਰਕੀਟ ਭਾਵੇਂ 90% ਸਿਰਫ ਲੋਕਾਂ ਦੇ ਸੋਚਣ ਤੇ ਚੱਲਦੀ ਹੈ ਕਿ ਇਦਾਂ ਹੋਊਗਾ ਇਦਾਂ ਹੋਊਗਾ। ਲੋਕੀ ਸਿਰਫ ਆਪਣੀ ਕਿਆਸ ਲਾਉਂਦੇ ਆ ਕਿ ਇਦਾਂ ਮਾਰਕੀਟ ਹੋਏਗੀ। 90% ਲੋਕੀ ਜਿਹੜੇ ਆ ਟ੍ਰੇਡਿੰਗ ਇਦਾਂ ਕਰਦੇ ਆ, ਪਰ ਐਕਚੁਅਲੀ ਜਿਹੜੇ 10% ਲੋਕੀ ਆ ਦੇ ਐਨਾਲਾਈਜ਼ ਦਾ ਮਾਰਕੀਟ, ਉਹ ਐਨਾਲਾਈਜ਼ ਨੂੰ ਕਰਦੇ ਮਾਰਕੀਟ ਨੂੰ, ਉਹ ਟੈਕਨੀਕਲਸ ਚੈੱਕ ਕਰਦੇ ਆ, ਉਹ ਫੰਡਾਮੈਂਟਲਸ ਚੈੱਕ ਕਰਦੇ ਆ, ਨਿਊਜ਼ ਪੜ੍ਹਦੇ ਆ, ਦੇਖਦੇ ਆ ਕਿ ਦੁਨੀਆ ਦੀ ਇਕਨੋਮੀਜ਼ ਦੇ ਵਿੱਚ ਕੀ ਹੋ ਰਿਹਾ, ਐਂਡ ਦੈਨ ਦੇ ਮੇਕ ਦੇ ਡਿਸੀਜਨ। ਸੋ ਫੈਕਟ ਦੇ ਉੱਤੇ ਮਾਰਕੀਟ ਚੱਲਦੀ ਆ, ਨਾਟ ਐਕਚੁਅਲੀ ਜਿਹੜੇ ਲੋਕੀ ਪੈਸੇ ਬਣਾਉਂਦੇ ਆ ਉਹ ਫੈਕਟ ਦੇ ਨਾਲ ਪੈਸੇ ਬਣਾਉਂਦੇ ਆ। ਇਹਦੇ ਚ ਕੋਈ ਸ਼ਾਰਟਕਟ ਨਹੀਂ ਹੁੰਦਾ। ਜੇ ਤੁਹਾਨੂੰ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾ ਕੇ ਦੱਸਦਾ ਰਹਿੰਦਾ, ਬਹੁਤ ਸਾਰੇ ਲੋਕੀ ਆ ਦੇ ਰਨ ਥੀਸ ਕਾਪੀ ਸਿਗਨਲਸ ਐਂਡ ਐਵਰੀਥਿੰਗ। ਈਵਨ ਮੇਰੇ ਕੋਲ ਵੀ ਬਹੁਤ ਸਾਰੇ ਲੋਕੀ ਆ ਕਾਪੀ ਸਿਗਨਲ ਕਰਦੇ ਆ, ਪਰ ਮੈਂ ਸਾਰਿਆਂ ਨੂੰ ਹਮੇਸ਼ਾ ਇਹੀ ਕਹਿਣਾ ਨਾ ਕਿ ਇਹਨਾਂ ਸਿਗਨਲਸ ਨੂੰ ਫੋਲੋ ਕਰਨ ਦੀ ਸਟ੍ਰੈਟਜੀ ਹੁੰਦੀ ਹੈ, ਜਿਹੜੀ ਕਿ ਤੁਹਾਨੂੰ, ਤੁਸੀਂ ਕਦੀ ਵੀ ਕਿਸੇ ਗਰੁੱਪ 'ਚ ਜਾਓਗੇ, ਨੋਬਡੀ ਬੋਦਰ, ਤੁਸੀਂ ਉਹਨਾਂ ਨੂੰ ਪੈਸੇ ਦਿੱਤੇ ਆ, ਤੁਸੀਂ ਗਰੁੱਪ 'ਚ ਆ, ਦੈਟਸ ਇਟ, ਦੇ ਜਸਟ ਡੋਂਟ ਕੇਅਰ ਵਾਟ ਯੂ ਡੂ ਆਫਟਰ, ਕਿੰਨੇ ਤੁਸੀਂ ਉਹਨਾਂ ਨੂੰ ਮੈਸੇਜ ਕਰੀ ਜਾਓ ਜਾਂ ਕਿੱਦਾਂ ਆ ਨਾ। ਸਾਰਿਆਂ ਨੂੰ ਇੰਪੋਰਟੈਂਟ ਹੁੰਦਾ ਕਿ ਉਹ ਸਟ੍ਰੈਟਜੀ ਨੂੰ ਫੋਲੋ ਕਰਨਾ, ਕਿੱਦਾਂ ਤੁਸੀਂ ਉਹਦੇ ਪ੍ਰੋਫਿਟਸ ਨੂੰ ਸਿਕਿਉਰ ਕਰਨਾ ਆ, ਕਿੱਦਾਂ ਤੁਸੀਂ ਟਾਈਮ ਟੂ ਟਾਈਮ ਆਪਣੇ ਪ੍ਰੋਫਿਟਸ ਨੂੰ ਇਦਾਂ ਸਿਕਿਉਰ ਕਰਨਾ ਕਿ ਤੁਹਾਡੇ ਜਿਹੜੇ ਲਾਸਿਸ ਆ ਉਹ ਲਿਮੀਨੇਟ ਹੋ ਸਕਣ। ਕਿੱਦਾਂ ਆਪਣੇ ਲਾਸਿਸ ਦੇ ਉੱਤੇ ਤੁਸੀਂ ਕੰਮ ਕਰਨਾ, ਕਿ ਮੈਂ ਕਿੱਦਾਂ ਲਾਸਿਸ ਬਣਾਉਣਾ ਪਿਆ, ਕਿਉਂ ਲਾਸਿਸ ਬਣਾਉਣਾ ਪਿਆ, ਮੈਂ ਆਪਣਾ ਟ੍ਰੇਡਿੰਗ ਜਰਨਲ ਜਰਨ ਕਰਦਾ ਪਿਆ ਜਾਂ ਨਹੀਂ। ਸੋ ਇਹਦੇ ਸ਼ਾਰਟਕਟ ਕੋਈ ਨਹੀਂ ਹੈਗਾ, ਇਹ ਤੁਹਾਨੂੰ ਸਿਰਫ ਤੇ ਸਿਰਫ ਲਰਨ ਹੀ ਕਰਨੀ ਪੈਣੀ ਆ। Otherwise, you're gonna constantly suffer losses, and then one day you're gonna lose that money, and then it's gonna put a mental pressure on you. ਸੋ ਇਸ ਕਰਕੇ ਪਲੀਜ਼ ਇਹਨੂੰ ਕਦੀ ਵੀ ਸ਼ਾਰਟਕਟ ਯੂਜ਼ ਕਰਕੇ ਨਾ ਇਸ ਮਾਰਕੀਟ 'ਚ ਆਇਓ। ਕਦੀ ਕਿਸੇ ਨੂੰ ਇਹ ਸੋਚ ਕੇ ਨਾ ਆਇਓ ਕਿ ਮੈਂ ਫਲਾਣੇ ਨੂੰ ਕਾਪੀ ਕਰ ਲਵਾਂ, ਫਲਾਣਾ ਬੋਟ ਆ, ਫਲਾਣੇ ਕੋ ਆ ਆਟੋਮੈਟਿਕ ਰੋਬੋਟ ਆ, ਇਦਾਂ ਟ੍ਰੇਡਿੰਗ ਹੋ ਜੂਗੀ ਨਾ। ਉਹ ਸਭ ਪੈਸੇ ਲੁੱਟਣ ਦੇ ਬਹਾਨੇ ਆ ਲੋਕਾਂ ਦੇ। ਠੀਕ ਹੈ, ਲਰਨ ਕਰੋ, ਪਹਿਲਾਂ ਪ੍ਰੋਪਰਲੀ ਲਰਨ ਕਰੋ ਮਾਰਕੀਟ ਨੂੰ, ਦੇਖੋ ਕੀ ਹੁੰਦਾ ਆ, ਐਂਡ ਦੈਨ ਟੇਕ ਅ ਪਾਰਟ ਇਨ ਦਿਸ ਵਨ। ਮੈਂਟਲ ਗੇਮ ਆ ਇਹ, ਦਿਮਾਗ ਦਾ ਬਹੁਤ ਜ਼ਿਆਦਾ ਯੂਜ਼ ਕਰਨਾ ਪੈਂਦਾ ਆ। ਇਸੇ ਕਰਕੇ ਕਾਮ ਬੰਦੇ ਦੇ ਲਈ ਇਹ ਸਾਰਿਆਂ ਨਾਲੋਂ ਬੈਸਟ ਮਾਰਕੀਟ ਆ। ਇਫ ਯੂ ਨਾਟ ਕਾਮ, ਜੇ ਤੁਸੀਂ ਕਾਮ ਨਹੀਂ ਹੈਗੇ, ਜੇ ਤੁਹਾਡੇ 'ਚ ਪੇਸ਼ੈਂਸ ਨਹੀਂ ਹੈਗਾ, ਇਟਸ ਨਾਟ ਫॉर ਯੂ। ਆ ਕੈਨ ਟੈਲ ਯੂ ਨਾਓ। ਜੇ ਤੁਹਾਡੇ 'ਚ ਰਿਸਕ ਟੋਲਰੈਂਸ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਲੋਕੀ ਦੇ ਵਿੱਚ ਜਿਹੜਾ ਫੀਅਰ ਤੇ ਗਰੀਡ ਦਾ ਫੈਕਟਰ ਹੈ ਨਾ, ਉਹ ਰਿਸਕ ਟੋਲਰੈਂਸ ਨੂੰ ਲੈ ਕੇ ਹੁੰਦਾ ਆ। ਜੇ ਤੁਸੀਂ ਰਿਸਕ ਨਹੀਂ ਲੈ ਸਕਦੇ, ਜੇ ਤੁਸੀਂ ਛੋਟੇ ਜਿਹਾ ਵੀ ਰਿਸਕ ਲੈਂਦੇ ਆ, ਤਾਂ ਤੁਹਾਡੇ 'ਚ ਗਰੀਡ ਜਾਂ ਫੀਅਰ ਜਿਹੜਾ ਕਿਕ ਇਨ ਹੋ ਜਾਂਦਾ ਆ। ਸਲੀਪਲੈਸ ਨਾਈਟਸ, ਤੁਸੀਂ ਰਾਤਾਂ ਨੂੰ ਨੀਂਦਾਂ ਨਹੀਂ ਆਉਂਦੀਆਂ, ਥੋੜਾ ਜਿਹਾ ਲਾਸ 'ਚ ਚੱਲ ਰਿਹਾ ਹੁੰਦਾ ਟ੍ਰੇਡ, ਜਾਂ ਤੁਸੀਂ ਰੋਂਗ ਟ੍ਰੇਡ ਓਪਨ ਕਰ ਲਿਆ, ਤੁਸੀਂ ਸਟਾਪ ਲਾਸ ਨਹੀਂ ਲਾਇਆ, ਤੁਸੀਂ ਸਹੀ ਟੀਪੀ ਨਹੀਂ ਲਾਇਆ, ਜਾਂ ਸਹੀ ਟਾਈਮ ਦੇ ਉੱਤੇ ਆਪਣੇ ਟ੍ਰੇਡ ਨੂੰ ਪ੍ਰੋਟੈਕਟ ਨਹੀਂ ਕੀਤਾ, ਜਾਂ ਟਾਈਮ ਦੇ ਉੱਤੇ ਐਕਸ਼ਨ ਨਹੀਂ ਲਿਆ। ਸੋ ਆਪਣੇ ਆਪ ਨੂੰ ਪ੍ਰਪੇਅਰ ਰੱਖਣਾ ਪੈਂਦਾ ਆ। ਪ੍ਰੋਬਬਲੀ ਜਿਹੜਾ ਸਕਸੈਸਫੁਲ ਟ੍ਰੇਡਰ ਆ ਤੇ ਅਨਸਕਸੈਸਫੁਲ ਟ੍ਰੇਡਰ ਆ, ਉਹਨਾਂ ਦੇ ਵਿੱਚ ਸਾਰਿਆਂ ਨੂੰ ਜ਼ਿਆਦਾ ਇਹੀ ਹੁੰਦਾ ਆ, ਸਾਰਿਆਂ ਨੂੰ ਜ਼ਿਆਦਾ ਡਿਫਰੈਂਸ ਇਹੀ ਹੁੰਦਾ ਹੈ ਕਿ ਮਾਈਂਡਸ, ਜਿਹੜਾ ਸਕਸੈਸਫੁਲ ਟ੍ਰੇਡਰ ਹੁੰਦਾ ਨਾ, ਉਹਨਾਂ ਦਾ ਮਾਈਂਡਸੈਟ ਹੀ ਸਾਰਿਆਂ ਨਾਲੋਂ ਇੰਪੋਰਟੈਂਟ ਪਾਰਟ ਹੁੰਦਾ। ਠੀਕ ਹੈ, ਸੋ ਇਸ ਕਰਕੇ ਹਮੇਸ਼ਾ ਇਹ ਟੌਪਿਕਸ ਜਿਹੜੇ ਆ ਲਿਖ ਕੇ ਰੱਖੋ। ਪਿਕਚਰ ਖਿੱਚ ਲਓ। I will put up the recording later on as well, but it has to be done, it has to be understandable. ਸੋ ਰਿਸਕ ਪਰ ਟ੍ਰੇਡ, ਸੋ ਆਪਾਂ ਹੁਣ ਗੱਲ ਕਰਨੀ ਹੈ ਰਿਸਕ ਦੀ। ਠੀਕ ਹੈ, ਆਪਾਂ ਪਰ ਟ੍ਰੇਡ ਰਿਸਕ ਕਿੰਨਾ ਲੈਣਾ ਹੈ। ਸੋ ਆਪਾਂ ਪਹਿਲਾਂ ਇਹ ਤਾਂ ਦੇਖ ਲਿਆ ਕਿ ਸਾਡਾ ਰਿਸਕ ਟੋਲਰੈਂਸ ਕੀ ਹੁੰਦਾ, ਮਤਲਬ ਜਦੋਂ ਵੀ ਤੁਸੀਂ ਟ੍ਰੇਡ ਖੋਲਦੇ ਆ, ਸਾਡਾ ਰਿਸਕ ਲੈਵਲ ਜਿਹੜਾ ਆ ਕਿਕ ਇਨ ਹੋ ਜਾਂਦਾ। 2 ਟ੍ਰੇਡ ਖੋਲਦੇ ਆ, ਰਿਸਕ ਵੱਧ ਜਾਂਦਾ। ਹੁਣ ਜਦੋਂ ਵੀ ਐਵਰੀ ਟ੍ਰੇਡ ਯੂਜ਼ ਕਰਨਾ ਆ, ਅਸੀਂ ਕਿੱਦਾਂ ਆਪਣੀ ਕੈਪੀਟਲ ਨੂੰ ਪ੍ਰੋਟੈਕਟ ਕਰਨਾ,
ਕਿੱਦਾਂ ਅਸੀਂ ਇਹ ਡਿਸਾਈਡ ਕਰਨਾ ਕਿ ਜਿੰਨੇ ਵੀ ਪੈਸੇ ਅਸੀਂ ਪਾਏ ਹੋਏ ਆ ਆਪਣੇ ਅਕਾਊਂਟ ਦੇ ਵਿੱਚ, ਅਸੀਂ ਉਹਨਾਂ ਨੂੰ ਕਿੰਨੀ ਦੂਰ ਤੱਕ ਲੈ ਕੇ ਜਾਣਾ, ਤਾਂ ਕਿ ਜੇ ਅਸੀਂ ਲੂਜ਼ ਵੀ ਕਰੀਏ ਐਟ ਦ ਸਟਾਰਟ, ਅਸੀਂ ਸਟਿਲ ਸਰਵਾਈਵ ਕਰ ਜਾਈਏ ਬਾਅਦ ਵਿੱਚ ਆਫਟਰ ਲਰਨਿੰਗ ਫਰੋਮ ਅਵਰ ਮਿਸਟੇਕ, ਤੇ ਸਾਨੂੰ ਹੋਰ ਪੈਸੇ ਨਾ ਪਾਉਣੇ ਪੈਣ। ਤੇ ਉਹਦੇ ਲਈ ਸਾਰਿਆਂ ਨੂੰ ਇੰਪੋਰਟੈਂਟ ਹੁੰਦਾ ਸਹੀ ਤਰੀਕੇ ਨਾਲ ਰਿਸਕ ਲੈਣਾ, ਰਿਸਕ ਪਰ ਟ੍ਰੇਡ, ਹਰ ਇੱਕ ਟ੍ਰੇਡ ਦੇ ਲਈ ਕਿੰਨਾ ਰਿਸਕ ਲੈਣਾ ਤੁਸੀਂ। ਸੋ ਜਦੋਂ ਤੁਸੀਂ ਪੋਜੀਸ਼ਨ 'ਚ ਐਂਟਰ ਹੁੰਦੇ ਆ, ਤੁਸੀਂ 1 ਤੋਂ 3% ਤੱਕ ਮੈਕਸਿਮਮ ਟੋਟਲ ਕੈਪੀਟਲ ਦਾ ਰਿਸਕ ਲੈਣਾ। ਸੋ ਜਿੰਨੇ ਵੀ ਤੁਸੀਂ ਪੈਸੇ ਡਿਪੋਜ਼ਿਟ ਕੀਤੇ ਆ, ਉਹਦੇ 'ਚ ਮੈਕਸਿਮਮ 3% ਰਿਸਕ ਲੈਣਾ। ਸੋ ਯੂ ਸਟਾਰਟ ਵਿਦ 1 2 ਔਰ 3, ਠੀਕ ਹੈ। 3% ਦਾ ਮਤਲਬ ਤੁਸੀਂ ਜਾਣਾ ਹੀ ਨਹੀਂ, ਯੂ ਜਸਟ ਕੀਪਿੰਗ 1 ਔਰ 2, ਠੀਕ ਹੈ। ਸੋ ਇਹਦੇ ਨਾਲ ਕੀ ਹੁੰਦਾ ਆ, ਜਦੋਂ ਤੁਸੀਂ ਰਿਸਕ ਲੈਵਲ ਆਪਣਾ ਡਿਸਾਈਡ ਕਰ ਲੈਣੀ ਕਿ ਮੈਂ ਮੈਕਸਿਮਮ 1% ਜਾਂ 2% ਜਾਣਾ, ਇਹਦੇ ਨਾਲ ਤੁਹਾਡੀ ਗਰੀਡ ਸਟਾਪ ਹੋ ਜਾਂਦੀ ਹੈ। ਤੁਹਾਡਾ ਜਿਹੜਾ ਲੋਕੀ ਪੁੱਛਦੇ ਰਹਿੰਦੇ ਭਾਜੀ ਗਰੀਡ ਕਿਦਾਂ ਸਟਾਪ ਹੋਈ, ਕਿਉਂਕਿ ਜਦੋਂ ਤੁਸੀਂ ਰਿਸਕ ਲੈਵਲ ਹੀ ਵਰਕਆਊਟ ਕਰ ਲਿਆ, ਯੂ ਨਾਟ ਗੋਇੰਗ ਟੂ ਬੀ ਗਰੀਡ। ਤੁਸੀਂ ਉਹਨੂੰ ਟੱਚ ਨਹੀਂ ਕਰਨਾ ਕਿ ਮੈਂ ਇਹਨੂੰ ਟੱਚ ਨਹੀਂ ਕਰਨਾ, ਕਿ ਮੇਰਾ ਇਹ ਰਿਸਕ ਫੈਕਟਰ ਜਿਹੜਾ ਇੰਨਾ ਹੀ ਆ, ਇਹਨੂੰ ਮੈਂ ਵਧਾਉਣਾ ਨਹੀਂ। ਡਸਨਟ ਮੈਟਰ ਜੋ ਮਰਜ਼ੀ ਹੋ ਜਾਵੇ, ਭਾਵੇਂ ਮੇਰੀ ਟ੍ਰੇਡ ਜਿਹੜਾ ਉਹਨੂੰ ਟੱਚ ਕਰਕੇ ਵਾਪਸ ਆ ਜਾਵੇ ਸਟਾਪ ਲਾਸ ਨੂੰ, ਭਾਵੇਂ ਮੇਰਾ ਸਟਾਪ ਲਾਸ ਟ੍ਰਿਗਰ ਕਰਕੇ ਵਾਪਸ ਆ ਜਾਵੇ, ਇਟਸ ਓਕੇ। ਉਹ ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ, ਠੀਕ ਹੈ। ਫਿਰ ਮੇਨ ਜਿਹੜਾ ਫੋਕਸ ਹੁੰਦਾ ਉਹਨੂੰ ਪ੍ਰੋਸੈਸ ਹੁੰਦਾ ਟ੍ਰੇਡਿੰਗ ਦਾ, ਕਿ ਕਿੱਦਾਂ ਉਹਨੂੰ ਟ੍ਰੇਡਿੰਗ ਪ੍ਰੋਸੈਸ ਆਫ ਟ੍ਰੇਡਿੰਗ ਕੀ ਆ ਤੁਹਾਡਾ, ਠੀਕ ਹੈ। how much money you can make. So if your account balance is 10,000, so for example, ਜੇ ਤੁਹਾਡੇ ਅਕਾਊਂਟ ਦੇ ਵਿੱਚ $10,000 ਪਾਇਆ ਸੀ, ਤਾਂ ਉਹ ਤੁਹਾਡਾ ਜਿਹੜਾ ਰਿਸਕ ਆ, ਜਾਂ ਤਾਂ ਮੈਕਸਿਮਮ $100 ਹੋਣਾ ਚਾਹੀਦਾ ਪਰ ਟ੍ਰੇਡ, ਜਾਂ $300 ਹੋਣਾ ਚਾਹੀਦਾ ਪਰ ਟ੍ਰੇਡ। ਦੈਟਸ ਅ ਮੈਕਸਿਮਮ। 100 200 300, 300 ਤੋਂ ਜ਼ਿਆਦਾ ਤੁਹਾਡਾ ਪਰ ਟ੍ਰੇਡ ਰਿਸਕ ਨਹੀਂ ਹੋਣਾ ਚਾਹੀਦਾ। ਮੈਂ ਤੁਹਾਨੂੰ ਦੱਸਦਾ ਕਿਉਂ ਮੈਂ ਕਹਿ ਰਿਹਾ। ਸੋ ਆਹ ਦੋ ਚਾਰਟ ਤਿਆਰ ਕੀਤੇ ਮੈਂ, ਠੀਕ ਹੈ। ਸੋ ਬਿਲੋ ਡਿਸਪਲੇ ਦਾ ਇੰਪੈਕਟ ਦਿਸ ਕੈਨ ਹੈਵ ਔਨ ਯੂਰ ਕੈਪੀਟਲ, ਠੀਕ ਹੈ। ਇਹਦਾ ਕਿੰਨਾ ਇੰਪੈਕਟ ਹੋਊਗਾ ਤੁਹਾਡੀ ਕੈਪੀਟਲ ਦੇ ਉੱਤੇ। ਸੋ ਜੇ ਦੋ ਬੰਦੇ ਆ, ਉਹਨਾਂ ਨੇ 10,000 ਪਾਉਂਡ ਦੇ ਨਾਲ ਸਟਾਰਟ ਕੀਤਾ ਟ੍ਰੇਡ, ਠੀਕ ਹੈ। ਇਸ ਬੰਦੇ ਨੇ 2% ਰਿਸਕ ਨਾਲ ਸਟਾਰਟ ਕੀਤਾ, ਇਸ ਬੰਦੇ ਨੇ 10% ਰਿਸਕ ਨਾਲ ਸਟਾਰਟ ਕੀਤਾ। ਹੁਣ ਜਿਹੜਾ 10% ਰਿਸਕ ਵਾਲਾ ਆ, ਜਿਹੜੇ ਕਿ ਬਹੁਤ ਸਾਰੇ ਲੋਕੀ ਹੁੰਦੇ ਆ ਜਿਹੜੇ ਬਹੁਤ ਵੱਡੇ ਵੱਡੇ ਸਟਾਪ ਲਾਸਿਸ ਲਾਉਂਦੇ ਆ, ਉਹ ਕੀ ਕਰਦੇ ਆ, ਇੱਕ ਟ੍ਰੇਡ ਲੈਂਦੇ ਆ $10,000 ਤੇ ਸਟਾਰਟ ਕੀਤਾ, ਠੀਕ ਹੈ। ਪਹਿਲਾ ਟ੍ਰੇਡ ਲਾਇਆ ਉਹਨਾਂ ਨੇ $1,000 ਰਿਸਕ ਲਾਤਾ, ਦੂਜਾ ਟ੍ਰੇਡ ਲਾਇਆ $900 ਰਿਸਕ ਲਾਤਾ, ਤੀਜਾ ਟ੍ਰੇਡ ਲਾਇਆ $800 ਰਿਸਕ ਲਾਤਾ। ਸੋ ਜਿੱਦਾਂ ਜਿੱਦਾਂ ਉਹ ਟ੍ਰੇਡ ਲੂਜ਼ ਕਰੀ ਗਏ, ਠੀਕ ਹੈ। ਜੇ ਉਹਨਾਂ ਨੇ ਪਹਿਲੇ 10 ਟ੍ਰੇਡ ਲੂਜ਼ ਕੀਤੇ ਆ, ਦੇ ਐਂਡ ਅਪ ਓਨਲੀ ਹੈਵਿੰਗ ਲੈਫਟ ਵਿਦ 3,874 ਪਾਉਂਡ, ਠੀਕ ਹੈ। ਸੋ ਜੇ ਉਹ ਕੈਰੀ ਔਨ ਕਰੀ ਗਿਆ 10% ਰਿਸਕ ਨਾਲ, ਦੇ ਗॉट नो ਟਾਈਮ ਟੂ ਗੋ ਫਾਰ, ਬਹੁਤ ਜ਼ਿਆਦਾ ਟ੍ਰੇਡ ਨਹੀਂ ਉਹ ਕਰ ਸਕਦੇ। ਦੂਜੇ ਪਾਸੇ ਆ ਬੰਦਾ ਹੈ, ਇਹ ਬੰਦਾ ਹੈ ਜਿਹੜਾ 2% ਰਿਸਕ ਲੈਂਦਾ ਆ, ਉਹਨੂੰ ਪਤਾ ਕਿ ਮੇਰਾ ਮੈਕਸਿਮਮ ਜਿਹੜਾ ਟ੍ਰੇਡ ਆ $200 ਪਰ ਟ੍ਰੇਡ ਤੋਂ ਸਟਾਰਟ ਕਰਨਾ ਮੈਂ ਰਿਸਕ। ਸੋ ਉਹਨੇ ਪਹਿਲਾ ਟ੍ਰੇਡ ਲਾਇਆ, ਦੂਜਾ ਲਾਇਆ, ਤੀਜਾ ਲਾਇਆ, ਚੌਥਾ, ਪੰਜਵਾਂ 184 ਪਾਉਂਡ, ਛੇਵਾਂ, ਸੱਤਵਾਂ, 10ਵੇਂ ਟ੍ਰੇਡ ਤੇ 167 ਪਾਉਂਡ ਦਾ ਰਿਸਕ ਲਿਆ। 10 ਜਿੰਨੇ ਪੈਸੇ ਰਹਿ ਗਏ ਆ, ਕਿਉਂਕਿ ਪਹਿਲਾ ਰਿਸਕ ਲੈਣ ਤੋਂ ਬਾਅਦ ਇੰਨੇ ਪੈਸੇ ਰਹਿ ਗਏ, ਦੂਜਾ ਰਿਸਕ ਲੈਣ ਤੋਂ ਬਾਅਦ ਇੰਨੇ ਪੈਸੇ ਰਹਿ ਗਏ, ਤੀਜਾ ਰਿਸਕ ਲੈਣ ਤੋਂ ਬਾਅਦ। ਸੋ ਜੇ ਇਸ ਬੰਦੇ ਨੇ 10 ਟ੍ਰੇਡ ਲੂਜ਼ ਕਰ ਲਏ ਕੰਪੇਅਰ ਟੂ ਇਸ ਬੰਦੇ ਦੇ, he still got 8,337 ਪਾਉਂਡ ਦਾ, ਠੀਕ ਹੈ। ਸੋ ਨਾਓ ਇਸ ਬੰਦੇ ਕੋਲ ਸਿਰਫ 3,800 ਕੈਪੀਟਲ ਰਹਿ ਗਈ, ਇਸ ਬੰਦੇ ਕੋਲ 8,300 ਕੈਪੀਟਲ ਰਹਿ ਗਈ। ਸੋ ਦਿਸ ਪਰਸਨ ਸਟਿਲ ਗॉट ਅ ਲੌਂਗਰ ਵੇ ਟੂ ਸਰਵਾਈਵ ਇਨ ਦ ਮਾਰਕੀਟ, ਠੀਕ ਹੈ। ਸੋ ਜੇ ਦੋਨੋਂ 10 ਟ੍ਰੇਡ ਪਹਿਲੇ ਲੂਜ਼ ਕਰਦੇ ਆ, ਸੋ ਦਿਸ ਇਜ਼ ਹਾਊ ਵੀ ਵਰਕ ਔਨ ਦਿਸ ਸਟ੍ਰੈਟਜੀ। ਰਿਸਕ ਜਿਹੜਾ ਆ ਇੱਥੋਂ ਲਰਨ ਕਰੀਦਾ ਹੁੰਦਾ ਆ। once you understand ਕਿ ਇਹ ਦੋਨੋਂ ਲੋਕਾਂ ਦੇ ਵਿੱਚ ਕੀ ਡਿਫਰੈਂਸ ਆ, ਇਹ ਬੰਦਾ ਬਹੁਤ ਜ਼ਿਆਦਾ ਸਰਵਾਈਵ ਨਹੀਂ ਕਰ ਸਕਦਾ, ਪਰ this person still have a long way to go and long way to learn as well at the same time. He can learn, grow, but this person don't have too much time to learn and grow because he's taking risk constantly, ਠੀਕ ਹੈ। ਸੋ ਇਹ ਕੰਪੈਰੀਜ਼ਨ ਹੁੰਦਾ ਜਦੋਂ ਤੁਸੀਂ ਮਨੀ ਨੂੰ ਕੰਪੇਅਰ ਕਰਦੇ ਆ। ਤੇ ਦੂਜਾ ਰਿਸਕ ਰਿਵਾਰਡ ਰੇਸ਼ੋ, ਜਦੋਂ ਆਪਾਂ 1 to 3% ਈਚ ਟ੍ਰੇਡ ਰਿਸਕ ਲੈਂਦੇ ਆ, ਠੀਕ ਹੈ। ਤੇ ਇੱਕ ਹੁੰਦਾ ਆ ਜਦੋਂ ਤੁਸੀਂ ਕਨਸਟੈਂਟਲੀ ਤੁਹਾਡਾ ਅਕਾਊਂਟ ਲੂਜ਼ ਹੋ ਰਿਹਾ ਆ, ਸੋ ਤੁਸੀਂ ਆਪਣਾ ਜਦੋਂ ਤੁਸੀਂ ਵੱਡੇ ਵੱਡੇ ਰਿਸਕ ਲੈ ਕੇ ਯੂ ਸਟਾਰਟ ਲੂਜ਼ਿੰਗ ਮਨੀ। ਸੋ ਜੇ ਤੁਹਾਡਾ 10% ਅਕਾਊਂਟ ਲੂਜ਼ ਹੋ ਜਾਂਦਾ, ਹੁਣ ਮੰਨ ਲਓ, ਹੁਣ ਤੁਹਾਨੂੰ ਜਿਹੜਾ ਅਗਲਾ ਟ੍ਰੇਡ ਕਰਨਾ ਪੈਣਾ ਉਹ 11% ਗੇਨ ਕਰਨਾ ਪੈਣਾ ਆ, ਤਾਂ ਕਿ ਜਿਹੜਾ 10% ਦਾ ਲਾਸ ਬਣਾਇਆ ਉਹ ਕਵਰ ਕੀਤਾ ਜਾ ਸਕੇ, ਠੀਕ ਹੈ। ਸੋ ਜੇ ਤੁਸੀਂ 25% ਅਕਾਊਂਟ ਲੂਜ਼ ਕਰ ਜਾਂਦੇ ਆ, 100 ਦੇ ਵਿੱਚੋਂ $25 ਲੂਜ਼ ਕਰ ਜਾਂਦੇ ਆ, ਹੁਣ ਤੁਹਾਨੂੰ 20% ਗੇਨ, ਸੌਰੀ, ਜੇ 20% ਲੂਜ਼ ਕਰ ਜਾਂਦੇ ਤੁਹਾਨੂੰ 25% ਗੇਨ ਕਰਨਾ ਪੈਣਾ ਹੈ। ਸੋ ਜੇ ਤੁਸੀਂ 25% ਲਾਸ ਬਣਾਇਆ, ਆ 1000 ਵਾਲਾ ਅਕਾਊਂਟ ਹੈ, ਰਾਈਟ। 1000 ਵਾਲੇ ਅਕਾਊਂਟ ਦੇ ਵਿੱਚ ਜੇ ਤੁਸੀਂ 10% ਲਾਸ ਕੀਤਾ, ਤੁਹਾਡੇ ਕੋਲ 900 ਰਹਿ ਗਿਆ। ਹੁਣ ਉਹਨੂੰ ਵਾਪਸ 1000 ਕਰਨ ਦੇ ਲਈ ਤੁਹਾਨੂੰ 11%
ਬਣਾਉਣਾ ਪੈਣਾ। ਤੇ ਜੇ ਇਹ 1000 ਵਾਲੇ ਦੇ ਵਿੱਚੋਂ ਤੁਸੀਂ 20% ਲੂਜ਼ ਕਰਤਾ, ਮਤਲਬ ਸਾਡੇ ਕੋਲ 800 ਰਹਿ ਗਿਆ। ਹੁਣ ਉਸ 800 ਤੋਂ 1000 ਦੁਆਰਾ ਕਰਨ ਦੇ ਤੁਹਾਨੂੰ 25% ਬਣਾਉਣਾ ਪੈਣਾ ਗੇਨ। ਤੇ ਜੇ ਇਸੇ ਹੀ ਅਕਾਊਂਟ ਦੇ ਵਿੱਚ 90% ਤੁਸੀਂ 1000 ਵਾਲੇ ਦੇ ਵਿੱਚੋਂ 90% ਮਤਲਬ 100 ਪਾਉਂਡ ਰਹਿ ਗਿਆ ਸਿਰਫ, ਤੁਸੀਂ 900 ਪਾਉਂਡ ਲੂਜ਼ ਕਰ ਚੁੱਕੇ ਆ। ਹੁਣ ਉਹ 900 ਪਾਉਂਡ ਬਣਾਉਣ ਦੇ ਲਈ ਤੁਹਾਨੂੰ 900% ਗੇਨ ਕਰਨਾ ਪੈਣਾ ਆ। ਸੋ ਇਹ ਚੀਜ਼ ਨੂੰ ਬਹੁਤ ਚੀਜ਼ ਅੰਡਰਸਟੈਂਡ, ਇਹ ਨਹੀਂ ਕਿ ਜੇ 50% ਲੂਜ਼ ਕੀਤਾ ਤਾਂ 50% ਹੀ ਗੇਨ ਚਾਹੀਦਾ, ਨਾ। 50% ਲੂਜ਼ ਕੀਤਾ ਤਾਂ 100% ਗੇਨ ਚਾਹੀਦਾ ਆ, ਫੇਰ ਜਾ ਕੇ ਤੁਹਾਡੇ ਉਨੇ ਪੈਸੇ ਪੂਰੇ ਹੋਣੇ ਆ। 80% ਲਾਸ ਕੀਤਾ ਤਾਂ 400% ਗੇਨ ਹੋਣਾ ਚਾਹੀਦਾ, ਫੇਰ ਜਾ ਕੇ ਤੁਹਾਡੇ ਉਨੇ ਪੈਸੇ ਬਣਨੇ ਆ। ਸੋ ਆਹ ਜਿਹੜੀ ਸ਼ੀਟ ਆ ਨਾ, ਇਹ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਦਿਮਾਗ ਦੇ ਵਿੱਚ ਘਰ ਕਰਨੀ ਚਾਹੀਦੀ ਆ ਕਿ ਦਿਸ ਇਜ਼ ਹਾਊ ਯੂ ਗੋਨਾ ਮੇਕ ਦ ਮਨੀ। ਜੇ ਤੁਸੀਂ ਇੰਨੇ ਪੈਸੇ ਲੂਜ਼ ਕੀਤੇ ਤਾਂ ਇੰਨੀ ਮਿਹਨਤ ਕਰਨੀ ਪੈਣੀ ਵਾਪਸ ਉਹਨਾਂ ਨੂੰ ਪਾਉਣ ਲਈ। ਠੀਕ ਹੈ, 90% ਅਕਾਊਂਟ ਲੂਜ਼ ਕਰ ਲਿਆ ਤਾਂ 900% ਲੂਜ਼ ਕਰਨਾ 90% ਸੀ, ਸੋ ਉਹਦੇ ਪਿੱਛੇ ਇੱਕ ਜ਼ੀਰੋ ਹੋਰ ਲੱਗ ਗਿਆ ਉਹਨੂੰ ਗੇਨ ਕਰਨ ਦੇ ਲਈ। ਸੋ 900% ਤੁਹਾਨੂੰ ਰਿਕਵਰੀ ਕਰਨੀ ਪੈਣੀ ਆ। ਸੋ ਲੋਟ ਸਾਈਜ਼ ਜਿਹੜੀ ਆ ਕਿੱਦਾਂ ਕੈਲਕੂਲੇਟ ਕਰੀ ਦੀ ਫੋਰੈਕਸ ਦੇ ਵਿੱਚ। ਸੋ ਬਹੁਤ ਸਾਰੇ ਲੋਕੀ ਹੁੰਦੇ ਆ ਕਿ ਭਾਜੀ ਮੈਨੂੰ ਕਿੱਦਾਂ ਪਤਾ ਲੱਗੂ ਮੈਂ ਟ੍ਰੇਡ ਦਾ ਸਾਈਜ਼ ਕਿਹੜਾ ਲੈਣਾ, ਮੈਨੂੰ ਕਿੱਦਾਂ ਪਤਾ ਲੱਗੂ ਮੇਰੇ ਟ੍ਰੇਡ ਦਾ ਸਾਈਜ਼ ਕਿੱਦਾਂ ਕੈਲਕੂਲੇਟ ਹੁੰਦਾ। ਸੋ ਜਿਹੜਾ ਮਾਰਜਨ ਹੁੰਦਾ ਆ ਉਹ ਕਿੱਦਾਂ ਕੈਲਕੂਲੇਟ ਹੁੰਦਾ ਆ। ਠੀਕ ਹੈ, 1 ਲੋਟ ਸਾਈਜ਼ ਜਿਹੜੀ ਆ ਇਕੁਅਲ ਟੂ 100,000 ਯੂਨਿਟ ਹੁੰਦੀ ਆ, ਮਤਲਬ 1 ਲੱਖ ਯੂਨਿਟ ਹੁੰਦੀ ਆ ਜਿਹੜੀ ਇੱਕ ਲੋਟ ਟ੍ਰੇਡਿੰਗ ਕਰਦੇ ਆ। ਸੋ ਫॉर ਐਗਜ਼ਾਮਪਲ ਜੇ ਇੱਕ ਐਂਟਰ ਜੇ ਇੱਕ ਟ੍ਰੇਡ ਆਪਾਂ ਲੌਂਗ ਕਰਦੇ ਆ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਯੂਰੋ ਯੂਐਸਡੀ ਜਿਹੜਾ ਆ ਉਹ ਅਸੀਂ 1 ਲੱਖ ਯੂਰੋ ਦੇ ਨਾਲ ਜਿੰਨੇ ਵੀ ਸਾਨੂੰ ਪਾਉਂਡ ਡਾਲਰ ਮਿਲਦੇ ਆ ਅਸੀਂ ਬਾਈ ਕਰ ਰਹੇ ਆ। So several trade forex broker offer FX trading with fractional lot sizes, 0.99, 0.010, ਜਿੱਦਾਂ 0.01, ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਪਹਿਲੀ ਪ੍ਰੈਜ਼ੈਂਟ ਦੇ ਵਿੱਚ। ਸੋ ਇਹਨਾਂ ਨੂੰ ਕੈਲਕੂਲੇਟ ਕਿੱਦਾਂ ਕਰਨਾ। ਸੋ ਬਿਫੋਰ ਜਦੋਂ ਆਪਾਂ ਰਿਸਕ ਕਿਸੇ ਵੀ ਟ੍ਰੇਡ ਨੂੰ ਓਪਨ ਕਰਨ ਤੋਂ ਪਹਿਲਾਂ, ਸੋ ਦ ਆਈਡੀਅਲ ਪੋਜੀਸ਼ਨ ਸਾਈਜ਼ ਕੈਨ ਬੀ ਕੈਲਕੂਲੇਟਡ ਯੂਜ਼ਿੰਗ ਦ ਫਾਰਮੂਲਾ। ਆ ਪ੍ਰੋਪਰ ਜਿਹੜਾ ਫਾਰਮੂਲਾ ਹੁੰਦਾ ਆ ਇਹਨੂੰ ਅਸੀਂ ਯੂਜ਼ ਕਰਦੇ ਆ ਕੈਲਕੂਲੇਟ ਕਰਨ ਦੇ ਲਈ। ਸੋ ਪਹਿਲਾ ਅਕਾਊਂਟ ਰਿਸਕ, ਜੇ $100 ਦਾ ਅਕਾਊਂਟ ਆ, ਸਾਡਾ ਅਕਾਊਂਟ ਰਿਸਕ ਕਿੰਨਾ ਹੋਣਾ ਚਾਹੀਦਾ 2, ਸੋ ਮਤਲਬ ਸਾਡਾ $2 ਜਿਹੜਾ ਅਕਾਊਂਟ ਰਿਸਕ ਆ। ਟ੍ਰੇਡਿੰਗ ਪਿਪਸ ਟਾਈਮਸ ਪਿਪ ਵੈਲਿਊ। ਸੋ ਤੁਹਾਨੂੰ ਪਿਪ ਵੈਲਿਊ ਜਿਹੜੀ, ਜੇ ਤੁਹਾਨੂੰ ਨਹੀਂ ਪਤਾ ਇਹ ਪਿਪ ਵੈਲਿਊ ਕੀ ਆ ਕਿੱਦਾਂ ਪਤਾ ਕਰਨੀ ਆ, ਮੇਰੇ ਕੋਲ ਇੱਕ ਸ਼ੀਟ ਹੈ ਜਿਹਦੇ ਵਿੱਚ ਮੈਂ ਸਾਰੀਆਂ ਪਿਪ ਵੈਲਿਊਜ਼ ਬਣਾਈਆਂ ਹੋਈਆਂ ਆ। ਸੋ ਆਈ ਕੈਨ ਗਿਵ ਇਟ ਟੂ ਯੂ ਗਾਇਸ, ਇਟਸ ਇਨ ਅ ਟ੍ਰੇਡਿੰਗ ਗਰੁੱਪ ਐਨੀਵੇ। ਸੋ ਜਿਹੜਾ ਮੇਰਾ ਮੇਨ ਗਰੁੱਪ ਆ ਉਹਦੇ ਵਿੱਚ ਵੀ ਪਾਈ ਹੋਈ ਆ, ਤੁਸੀਂ ਕੈਲਕੂਲੇਟ ਕਰ ਸਕਦੇ ਆ ਕਿ ਹਰੇਕ ਪੇਅਰ ਦੀ ਪਿਪ ਵੈਲਿਊ ਕੀ। ਸਾਨੂੰ ਪਤਾ ਹੋਣਾ ਚਾਹੀਦਾ ਕਿ ਪਿਪ ਵੈਲਿਊ ਬਿਫੋਰ ਯੂ ਓਪਨ ਦ ਟ੍ਰੇਡ ਕਿੰਨੀ ਆ, ਟ੍ਰੇਡਿੰਗ ਪਿਪਸ ਕਿੰਨੇ ਪਿਪਸ ਟ੍ਰੇਡ ਕਰਨੇ ਆ, ਤੇ ਪੋਜੀਸ਼ਨ ਸਾਈਜ਼ ਇਨ ਲੋਟਸ, ਤੇ ਕਿਹੜਾ ਸਾਈਜ਼ ਤੁਸੀਂ ਲੋਟ ਦਾ ਸਿਲੈਕਟ ਕਰ ਰਹੇ ਹੋ। ਸੋ ਫॉर ਐਗਜ਼ਾਮਪਲ ਜਿਹੜਾ ਟ੍ਰੇਡਰ ਆ ਉਹ ਚ $1000 ਦਾ ਅਕਾਊਂਟ ਆ ਤੇ ਉਹ ਡਿਸਾਈਡ ਕਰਦਾ ਕਿ ਇੱਕ ਲੋਟ ਦਾ ਟ੍ਰੇਡ ਖੋਲਣਾ ਹੈ। ਸੋ GBP USD ਪੇਅਰ ਜਿਹੜਾ ਆ ਉਹ ਹੈਗਾ ਆ 138.75 with stop loss at 138.71. That means the trader is risking 4 pips. ਠੀਕ ਹੈ, 75 71, ਸੋ 4 ਨੰਬਰ ਦਾ ਫਰਕ ਹੈ। ਸੋ ਮਤਲਬ ਟ੍ਰੇਡਰ ਜਿਹੜਾ ਹੈ 4 ਪਿਪ ਦਾ ਰਿਸਕ ਲੈ ਰਿਹਾ ਆ। ਐਂਡ ਦਾ ਪਿਪ ਵੈਲਿਊ ਆਫ 10 ਪਰ ਪਿਪ। ਸੋ ਜਿਹੜਾ GBP USD ਆ ਇਹਦੀ ਸਟੈਂਡਰਡ ਪਿਪ ਵੈਲਿਊ ਜਿਹੜੀ ਆ ਇੱਕ ਪਿਪ ਦੀ ਮੂਵਮੈਂਟ $10 ਆ। ਸੋ ਜੇ ਉਹ $4 ਦਾ ਰਿਸਕ ਲੈ ਰਿਹਾ ਮਤਲਬ $40 ਦਾ ਰਿਸਕ ਲੈ ਰਿਹਾ ਉਹ। ਠੀਕ ਹੈ, ਸੋ ਮਤਲਬ that is equal to which is equal to 4% of the account equity. ਸੋ ਉਹ 4% 1000 ਦਾ ਬਣ ਗਿਆ 40 ਪਿਪ। So what would be the right lot size for the risk? Only 10. ਠੀਕ ਹੈ, ਜੇ ਆਪਾਂ ਹੁਣ 1% ਰਿਸਕ ਲੈਣਾ ਆ ਮਤਲਬ ਜਿਹੜਾ ਕਿ $10 ਆ, ਸੋ ਜ਼ਿਆਦਾ ਉਹ ਇੱਕ ਪਿਪ ਲੈ ਸਕਦੇ, ਪਰ ਇੱਕ ਪਿਪ ਦੀ ਤਾਂ ਬਹੁਤ ਛੋਟਾ ਟ੍ਰੇਡ ਹੋ ਜਾਂਦਾ। ਸੋ ਵੀ ਨੀਡ ਬਿਗਰ ਪਿਪਸ, ਪਰ ਸਾਨੂੰ ਫੇਰ ਵੀ ਜਿਹੜੀ ਸਾਡੀ ਅਮਾਊਂਟ ਆ ਉਹ $10 ਰਹਿਣੀ ਚਾਹੀਦੀ ਆ। ਸੋ ਉਹਦੇ ਲਈ ਹੁਣ ਉਹਦੀ 1% ਅਕਾਊਂਟ ਇਕੁਇਟੀ ਕੀ ਆ, ਜਦੋਂ $10 ਆ 1000 ਦੀ। Find out the recommended position size. We complete the formula with these variables. ਸੋ $10 ਰਿਸਕ ਲੈਣਾ ਆ ਅਸੀਂ, ਅਕਾਊਂਟ ਰਿਸਕ ਲੈਣਾ $10 ਦਾ, ਤੇ ਜਿਹੜਾ ਲੋਟ ਆ ਅਸੀਂ ਜਿਹੜਾ ਸਟਾਪ ਲਾਸ ਹੈ ਉਹ 4 ਪਿਪ ਦਾ ਲਾਉਣਾ ਆ। 4 ਪਿਪ ਟਾਈਮਸ 10, ਠੀਕ ਹੈ, ਇਕੁਅਲਸ ਟੂ ਜਿਹੜਾ ਲੋਟ ਸਾਈਜ਼ ਹੈ 0.25 ਲੋਟਸ। ਠੀਕ ਹੈ, ਯੈਸ, ਭਾਵੇਂ ਚਾਹੇ ਮਾਈਕਰੋ ਲੋਟ ਹੋਵੇ, ਮਿਨੀ ਲੋਟ ਹੋਵੇ, ਬਿਗਰ ਫੁੱਲ ਲੋਟ ਹੋਵੇ, ਜਿਹੜਾ ਤੁਹਾਡਾ ਰਿਸਕ ਸਾਈਜ਼ ਹੈ ਉਹ 1000 ਤੇ ਕੈਲਕੂਲੇਟ ਹੋਣਾ ਹੈ, ਜਿੰਨਾ ਤੁਹਾਡਾ ਟੋਟਲ ਅਕਾਊਂਟ ਦੀ ਵੈਲਿਊ ਆ, ਨੋਟ ਔਨ ਦਾ ਕਿਹੜਾ ਸਾਈਜ਼ ਟ੍ਰੇਡ ਆ। ਸੋ ਇਸ ਕਰਕੇ ਜੇ ਤੁਹਾਡੀ ਵੈਲਿਊ ਮਲਟੀਪਲਾਈ ਹੋ ਗਏ ਸਿੱਧੀ $10 ਨਹੀਂ ਆਉਂਦੀ ਪਈ ਤਾਂ ਉਹਦਾ ਮਤਲਬ ਇਹ ਹੈ ਕਿ ਤੁਹਾਨੂੰ ਸਾਈਜ਼ ਜਿਹੜਾ ਟ੍ਰੇਡ ਦਾ ਛੋਟਾ ਕਰਨਾ ਪੈਣਾ।
ठीक है। सो इफ ट्रेडर डिसाइडेड टू रिस्क 20, सो जे ट्रेडर ने सोचा कि मैं $20 लूज करने, मतलब 2% मैं रिस्क लेना है, तो ਉਹਨੂੰ ਇੱਥੇ ਜਿਹੜਾ ਆ ਸਾਈਜ਼ ਜਿਹੜਾ ਆ $2 ਟਾਈਮਸ ਪਿਪਸ ਟਾਈਮਸ ਜਿਹੜੀ ਉਹਦੀ ਪਿਪ ਦੀ ਵੈਲਿਊ ਆ ਇਕੁਅਲਸ ਟੂ 0.5, ਸੋ ਅੱਧੀ ਲੋਟ ਦਾ ਟ੍ਰੇਡ। ਸੋ ਇੱਥੇ ਚੌਥੀ ਲੋਟ ਦਾ ਟ੍ਰੇਡ 0.25 ਲੋਟ। ਸੋ ਇਦਾਂ ਤੁਹਾਨੂੰ ਇਹ ਕੈਲਕੂਲੇਟ ਕਰਕੇ ਪਤਾ ਲੱਗੇਗਾ ਮੇਰਾ ਲੋਟ ਸਾਈਜ਼ ਕੀ ਆ ਟ੍ਰੇਡਿੰਗ ਦਾ। ਸੋ ਮੈਂ ਕਿਹੜੀ ਵੀ ਜਿੰਨੀ ਵੀ, ਕਿਉਂਕਿ ਜਿਹੜੀ ਆ ਪਿਪ ਵੈਲਿਊ ਆ ਨਾ, ਦੈਟ ਡਿਫਾਈਨਸ ਐਵਰੀਥਿੰਗ ਐਜ਼ ਵੈਲ। ਕਈਆਂ ਪੇਅਰਸ ਦੇ ਵਿੱਚ ਪਿਪ ਵੈਲਿਊ ਛੋਟੀ ਹੁੰਦੀ ਹੈ, ਕਈਆਂ ਦੇ ਵਿੱਚ ਮਹਿੰਗੀ ਹੁੰਦੀ ਹੈ। ਸੋ ਆਈ ਥਿੰਕ USD ਤਾਈਵਾਨ ਜਿਹੜੀ ਕਰੰਸੀ ਆ ਦੁਨੀਆ ਦੀ ਸਾਰਿਆਂ ਨੂੰ ਮਹਿੰਗੀ ਪੈ ਰਿਹਾ, ਆਈ ਥਿੰਕ ਇਟਸ 27 ਲੋਟ ਪਰ ਪਿਪ, ਸਮਥਿੰਗ ਲਾਈਕ ਦੈਟ, ਇਦਾਂ ਕੁਛ ਆ ਉਹ। ਤੇ ਚੀਪਰ ਜਿਹੜੀਆਂ ਹੁੰਦੀਆਂ ਜ਼ਿਆਦਾਤਰ JPY ਪੇਅਰਸ ਹੁੰਦੀਆਂ, ਉਹ ਸਸਤੀਆਂ ਹੁੰਦੀਆਂ, ਚੀਪਰ ਹੁੰਦੀਆਂ, 5-6 ਡਾਲਰ $7 ਮੈਕਸਿਮਮ ਉਹਨਾਂ ਦੀ ਪਰ ਪਿਪ ਵੈਲਿਊ ਹੁੰਦੀ ਆ। ਸੋ ਇਸ ਕਰਕੇ ਜਿੰਨਾ ਪਿਪ ਵੈਲਿਊ ਜ਼ਿਆਦਾ ਹੁੰਦੀ ਆ ਉਹਨਾਂ ਪ੍ਰੋਫਿਟ ਵੀ ਜ਼ਿਆਦਾ ਹੁੰਦਾ ਹੈ, ਜਿੰਨੀ ਪਿਪ ਵੈਲਿਊ ਘੱਟ ਹੁੰਦੀ ਆ ਉਹਨਾਂ ਪ੍ਰੋਫਿਟ ਵੀ ਘੱਟ ਹੁੰਦਾ ਤੇ ਲਾਸ ਵੀ ਘੱਟ ਹੁੰਦਾ। ਤੇ ਜ਼ਿਆਦਾ ਪਿਪ ਵੈਲਿਊ ਵਿੱਚ ਪ੍ਰੋਫਿਟ ਵੀ ਜ਼ਿਆਦਾ ਹੋਣਾ, ਲਾਸ ਵੀ ਜ਼ਿਆਦਾ ਹੋਣਾ। ਸੋ ਮੋਰ ਰਿਸਕ ਮੋਰ ਲੈਸ ਮੋਰ ਲਾਸ ਰਿਵਾਰਡ ਐਸ ਵੈਲ, ਸੌਰੀ। ਠੀਕ ਹੈ। ਸੋ ਇਹ ਜਿਹੜੀ ਚੀਜ਼ ਹੈ, ਚਾਹੇ ਪਿਕਚਰ ਖਿੱਚ ਕੇ ਰੱਖ ਲਓ, ਪਰ ਯੂ ਗੋਨਾ ਹੈਵ ਦੈਟ ਐਨੀਵੇ ਆਫਟਰ। ਪਰ ਇਹ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਕਿ ਦਿਸ ਇਜ਼ ਹਾਊ ਆਈ ਐਮ ਗੋਇੰਗ ਟੂ ਫਾਈਂਡ ਦ ਲੋਟ ਸਾਈਜ਼। ਸਹੀ ਤਰੀਕੇ ਨਾਲ ਮੈਂ ਆਪਣਾ ਲੋਟ ਸਾਈਜ਼ ਜਿਹੜਾ ਆ ਕਿੱਦਾਂ ਫਾਈਂਡ ਆਊਟ ਕਰਨਾ ਆ। ਠੀਕ ਹੈ। ਸੋ ਜਿਹਨੂੰ ਵੀ ਸ਼ੀਟ ਚਾਹੀਦੀ ਹੋਗੀ, ਡੋਂਟ ਵਰੀ, ਇਸ ਇਨ ਦ ਮੇਨ ਗਰੁੱਪ ਢਾਂਡਾ ਦੀ ਗ੍ਰੇਟ ਜਿਹੜਾ ਟੈਲੀਗ੍ਰਾਮ ਗਰੁੱਪ ਆ, ਉਹਦੇ ਵਿੱਚ ਉਹ ਸ਼ੀਟ ਪਈ ਆ। ਯੂ ਕੈਨ ਜਸਟ ਡਾਊਨਲੋਡ ਦ ਸ਼ੀਟ, ਕੰਪਲੀਟਲੀ ਫ੍ਰੀ ਟੂ ਡਾਊਨਲੋਡ ਆ। ਹਾਊ ਟੂ ਕੈਲਕੂਲੇਟ ਲੋਟ ਮਾਰਜਨ, ਤੇ ਇਹਦਾ ਜਿਹੜਾ ਲੋਟ ਦਾ ਮਾਰਜਨ ਆ ਉਹ ਕਿਦਾਂ ਕੈਲਕੂਲੇਟ ਕਰਨਾ, ਕਿ ਜਿੱਦਾਂ ਹੁਣ ਅਸੀਂ ਪਰ ਟ੍ਰੇਡ ਲੈਣਾ ਆ, ਸਾਡਾ ਜਿਹੜਾ ਉਹਦਾ ਲੋਟ ਦਾ ਮਾਰਜਨ ਆ ਕੀ ਆ, ਮਤਲਬ ਅਸੀਂ ਜੇ ਇੱਕ ਲੋਟ ਦੇ ਵਿੱਚ ਜਿਹੜੀ ਆ ਸਾਨੂੰ ਕਿੱਦਾਂ ਪਤਾ ਹੁੰਦਾ ਕਿ ਹਰ ਇੱਕ ਲੋਟ ਦਾ, ਸਾਨੂੰ ਪਤਾ ਲੱਗਿਆ ਕਰੰਸੀ ਦਾ ਇਦਾਂ ਕੈਲਕੂਲੇਟ ਹੁੰਦੀ ਕਿ ਇੱਕ ਕਰੰਸੀ ਜਿਹੜੀ ਆ ਇੰਨੀ ਰੇਟ ਆ, ਇਹਦੇ ਨਾਲ ਕੈਲਕੂਲੇਟ ਹੁੰਦੀ ਆ। ਹਾਊ ਡੂ ਵੀ ਡੂ ਕਰੂਡ ਆਇਲ, ਹਾਊ ਡੂ ਵੀ ਡੂ ਗੋਲਡ ਜਾਂ ਅਦਰ ਪੇਅਰਸ। ਠੀਕ ਹੈ। ਸੋ ਕਰੂਡ ਆਇਲ ਦੇ ਲਈ ਜਿੱਦਾਂ ਹੁਣ ਮੰਨ ਲਾ ਇੱਕ ਲੋਟ ਆ, ਤੋ ਜਦੋਂ ਅਸੀਂ ਕਰੂਡ ਆਇਲ ਟ੍ਰੇਡ ਕਰਦੇ ਆ ਉੱਥੇ ਲੱਖ ਦੀ ਵੈਲਿਊ ਨਹੀਂ, ਜਿੱਦਾਂ ਹੁਣ ਯੂਰੋ USD ਟ੍ਰੇਡ ਕਰਦੇ ਆ ਉੱਥੇ ਲੱਖ ਦੀ ਵੈਲਿਊ ਹੁੰਦੀ 1 ਲੱਖ ਯੂਰੋ। ਜਦੋਂ ਕਰੂਡ ਆਇਲ ਟ੍ਰੇਡ ਕਰਦੇ ਆ WTI USD, ਸੋ ਉੱਥੇ ਜਿਹੜਾ ਕਰੂਡ ਆਇਲ ਜਿਹੜਾ ਉਹ 1000 ਬੈਰਲ ਹੁੰਦਾ ਆ। 1000 ਬੈਰਲ ਮਤਲਬ ਕਹਿਣ ਦੀ ਗੱਲ ਹੁੰਦੀ 1000 ਬੈਰਲ ਬਹੁਤ ਹੁੰਦਾ ਫਿਊਲ। ਇਫ ਤੁਸੀਂ ਐਕਚੁਅਲੀ ਫਿਜ਼ੀਕਲੀ ਨਹੀਂ ਬਾਏ ਕਰ ਰਹੇ, ਤੁਸੀਂ ਡਿਜੀਟਲੀ ਬਾਏ ਕਰ ਰਹੇ ਹੋ, ਪਰ ਐਕਚੁਅਲੀ ਜਦੋਂ ਤੁਸੀਂ ਬਾਏ ਕਰ ਰਹੇ ਹੋ ਇਟਸ ਫਿਜ਼ੀਕਲੀ ਰਿਜ਼ਰਵਡ ਫॉर ਯੂ। ਠੀਕ ਹੈ। ਸੋ ਇਦਾਂ ਸੋਚੀਦਾ ਹੁੰਦਾ ਕਿ ਮੇਰਾ 1000 ਬੈਰਲ ਫਿਊਲ ਜਿਹੜਾ ਆ ਇਹ ਕਿਤੇ ਪਿਆ ਹੋਇਆ ਆ, ਜਿਹੜਾ ਕੰਪਨੀ ਜਿਹੜੀ ਟ੍ਰੇਡਿੰਗ ਕੰਪਨੀ ਆ ਉਹਨੇ ਮੇਰੇ ਲਈ ਰਿਜ਼ਰਵ ਕੀਤਾ ਆ। ਮੀਨਸ ਦੈਟ $1 ਮੂਵਮੈਂਟ, ਜੇ $1 ਦੀ ਮੂਵਮੈਂਟ ਜਿਹੜੀ ਆ ਵਿਦ 1 ਲੋਟ would earn or lose 1000 pound of your equity। $1 ਦੀ ਮੂਵਮੈਂਟ, ਸੋ ਜੇ ਉਹ 1000 ਇੱਕ ਲੋਟ ਜਿਹੜੀ ਆ ਉਹ $1000 ਆ, 1000 ਬੈਰਲ ਆ। ਸੋ ਜੇ ਹੁਣ ਫਿਊਲ ਦੀ ਪ੍ਰਾਈਸ ਤੁਸੀਂ ਟ੍ਰੇਡ ਲਈ ਆ $90 ਤੇ, ਜੇ ਮੈਂ ਉਹ 90 ਤੋਂ ਘਟ ਕੇ 99 ਹੋ ਗਿਆ ਡਾਲਰ, ਘਟ ਗਿਆ ਰੇਟ $1, ਉਹ ਮੈਨੂੰ $1000 ਲਾਸ ਬਣਾਏਗਾ। ਜੇ ਮੈਂ ਉਹ 90 ਤੋਂ ਵੱਧ ਕੇ 91 ਹੋ ਗਿਆ ਤੇ $1000 ਪ੍ਰੋਫਿਟ ਬਣਾਊਗਾ ਜੇ ਮੈਂ ਇੱਕ ਲੋਟ ਦਾ ਟ੍ਰੇਡ ਕੀਤਾ ਹੈ। ਦੈਟਸ ਆਲ ਡਿਪੈਂਡ ਔਨ ਦ ਵੈਲਿਊ ਆਫ ਫਿਊਲ ਦੀ ਪ੍ਰਾਈਸ ਕਿੰਨੀ ਹੈ। ਤਾਂ ਮਾਰਜਨ ਵਿਚ WTI takes can be calculated by the following। ਸੋ ਪਹਿਲਾਂ ਪ੍ਰਾਈਸ ਜਿਹੜੀ ਆ ਬੈਰਲ ਦੀ, ਉਹਨੂੰ ਮਲਟੀਪਲਾਈ ਕਰਨਾ ਕੁਆਂਟੀਟੀ ਯੂ ਵਿਲ ਬੀ ਟ੍ਰੇਡਿੰਗ ਵਿਦ ਪਰ ਬੈਰਲਸ। ਠੀਕ ਹੈ। ਜੇ ਮੈਂ 1000 ਆਪਾਂ 1000 ਬੈਰਲ ਦੀ ਜਿਹੜੀ ਕੁਆਂਟੀਟੀ ਆ ਨਾ ਉਹਨੂੰ ਟ੍ਰੇਡ ਕਰਨਾ, ਜੇ ਇਹਨੂੰ ਅੱਧਾ ਟ੍ਰੇਡ ਕਰਨਾ, ਅੱਧੀ ਲੋਟ ਲੈਣੀ ਹੈ ਤਾਂ 500 ਬੈਰਲ। ਜੇ ਉਤੋਂ ਵੀ 10% ਹਿੱਸਾ ਲੈਣਾ ਆ 10 ਜੇ 1000 ਦਾ ਸੌਰੀ 10% ਹਿੱਸਾ ਲੈਣਾ ਆ 100 ਬੈਰਲ। ਸੋ ਤੁਸੀਂ ਉਹਨੂੰ ਜਿਹੜੀ ਪ੍ਰਾਈਸ ਆ, ਪ੍ਰਾਈਸ ਪਰ ਬੈਰਲ ਜਿਹੜੀ ਉਹਦੀ ਕਰੰਟ ਪ੍ਰਾਈਸ ਚੱਲਦੀ ਪਈ ਆ, ਕੁਆਂਟੀਟੀ ਯੂ ਵਿਲ ਬੀ ਟ੍ਰੇਡਿੰਗ, ਤੁਸੀਂ ਕਿੰਨੀ ਕੁਆਂਟੀਟੀ ਟ੍ਰੇਡ ਕਰਨੀ ਹੈ, ਐਂਡ ਦੈਨ ਡਿਵਾਈਡਡ ਬਾਈ ਲੀਵਰੇਜ। ਸੋ ਤੁਹਾਡੀ ਲੀਵਰੇਜ ਕਿੰਨੀ ਆ। ਠੀਕ ਹੈ। ਸੋ ਜੇ $107.60 ਪੈਣੀ ਆ ਕੁਆਂਟੀਟੀ ਉਹਦੀ ਪ੍ਰਾਈਸ ਆ, ਕੁਆਂਟੀਟੀ ਇੱਕ ਲੋਟ ਆ, ਠੀਕ ਹੈ, ਵਿਚ ਇਜ਼ 1000 ਬੈਰਲ। ਸੋ ਲੋਟ ਜਿਹੜੀ ਆ 1000 ਬੈਰਲ। ਸੋ 107.60 ਇਹ ਪ੍ਰਾਈਸ ਹੈ ਫਿਊਲ ਦੀ, ਉਹਨੂੰ ਮਲਟੀਪਲਾਈ ਕੀਤਾ 1000 ਨਾਲ, ਕਿਉਂਕਿ ਅਸੀਂ ਇੱਕ ਲੋਟ ਟ੍ਰੇਡ ਕਰਨਾ। ਸੋ 1000 ਬੈਰਲ ਹੋ ਗਿਆ ਉਹ। ਸੋ ਹੁਣ ਜਿਹੜਾ ਸਾਡਾ ਟੋਟਲ ਜਿਹੜਾ ਅਮਾਉਂਟ ਹੈ ਉਹ ਹੈਗਾ 1,07,600, 1,07,600। ਸੋ ਉਹਨੂੰ ਕਰਨਾ ਹੈ ਟਾਈਮਸ ਬਾਈ ਡਿਵਾਈਡਡ ਬਾਈ 100, ਦੈਟਸ ਸਾਡੀ ਲੀਵਰੇਜ ਆ 100 to 1। ਜੇ 500 to 1 ਆ ਇਹ ਲੀਵਰੇਜ ਆ। ਠੀਕ ਹੈ। ਸੋ ਹੁਣ ਜੇ ਅਸੀਂ ਇਸ 100 to 1 ਲੀਵਰੇਜ ਅਕਾਊਂਟ ਦੇ ਨਾਲ ਅਸੀਂ ਇਹਨੂੰ ਟ੍ਰੇਡ ਕਰਨ ਲੱਗੇ ਆ, ਤਾਂ ਸਾਡਾ ਇੱਕ ਲੋਟ ਦੀ ਜਿਹੜੀ ਵੈਲਿਊ ਹੋਏਗੀ ਉਹ ਹੋਏਗੀ $1076। ਸੋ 1000
$76 ਜਿਹੜੇ ਆ ਉਹ ਸਾਡੇ ਮਾਰਜਨ ਦੇ ਵਿੱਚ ਯੂਜ਼ ਹੋਣਗੇ। ਤੁਹਾਨੂੰ ਯਾਦ ਹੋਣਾ ਮੈਂ ਪਹਿਲਾਂ ਜਦੋਂ ਤੁਹਾਨੂੰ ਦੱਸਿਆ ਸੀ ਮਾਰਜਨ ਜਿੱਥੇ ਲਿਖਿਆ ਸੀਗਾ ਕਿ ਜਿੰਨੇ ਟ੍ਰੇਡ ਤੁਹਾਡੇ ਓਪਨ ਹੋਏ ਆ ਉਹ ਕਿੰਨਾ ਮਾਰਜਨ ਯੂਜ਼ ਕਰਦੇ ਆ ਤੁਹਾਡੀ ਜਦੋਂ ਤੁਸੀਂ ਟ੍ਰੇਡ ਓਪਨ ਹੁੰਦੇ ਆ। ਸੋ ਉਹਦੇ ਵਿੱਚ ਤੁਹਾਡਾ ਇਹ ਜਿਹੜਾ $1000 ਦਾ ਮਾਰਜਨ ਉਹਦੇ ਵਿੱਚ ਐਡ ਹੋ ਜਾਏਗਾ। ਤੇ ਜੇ ਸੇਮ ਹੀ 골ਡ ਦਾ ਟ੍ਰੇਡ ਯੂਜ਼ ਕਰਦੇ ਆ, 골ਡ ਦੇ ਵਿੱਚ ਵੀ ਸੇਮ ਹੀ ਸਿਸਟਮ ਹੁੰਦਾ ਆ। ਇੱਕ ਲੋਟ ਕੰਟੇਨਸ 100 ਆਉਂਸਸ। ਸੋ ਇੱਕ ਲੋਟ ਜਿਹੜੀ ਆ ਉਹ ਚ 100 ਆਉਂਸ 골ਡ ਦਾ ਟ੍ਰੇਡ ਕਰਦੇ ਆ ਆਪਾਂ। ਸੋ ਜਿਹਨਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਪਹਿਲਾਂ ਕਿ ਆਪਾਂ ਸਿਰਫ ਸੋਚਦੇ ਆ ਉਹ ਕਰੂਡ ਆਇਲ ਟ੍ਰੇਡ ਕਰਨਾ ਇੱਕ ਲੋਟ 0.10 ਲੋਟ ਜਾਂ 골ਡ ਇੱਕ ਲੋਟ ਟ੍ਰੇਡ ਕਰਨਾ, ਐਕਚੁਅਲੀ ਉਹਦੇ ਪਿੱਛੇ ਕੀ ਆ। ਸੋ ਇੱਕ ਲੋਟ ਮਤਲਬ 1000 ਬੈਰਲ, 골ਡ ਦਾ ਇੱਕ ਲੋਟ ਮਤਲਬ 100 ਆਉਂਸ। 100 ਆਉਂਸ ਮੀਨਸ $1 ਦੀ ਮੂਵਮੈਂਟ ਦੇ ਨਾਲ ਅਸੀਂ $100 ਲੂਜ਼ ਜਾਂ ਪ੍ਰੋਫਿਟ ਬਣਾ ਸਕਦੇ ਹਾਂ। ਸੋ ਹੁਣ ਇਹਦੇ ਚ ਵੀ ਕੀ ਆ, ਪ੍ਰਾਈਸ ਜੇ 골ਡ ਦੀ ਪ੍ਰਾਈਸ 1992 ਆ, ਠੀਕ ਆ, ਕੁਆਂਟੀਟੀ ਹੈਗੀ ਆ 1 ਲੋਟ ਮਤਲਬ 100 ਬੈਰਲ, ਲੀਵਰੇਜ ਹੈਗੀ ਆ 1 to 100। ਹੁਣ ਜਦੋਂ ਅਸੀਂ ਇਹਦੇ ਨਾਲ ਲੀਵਰੇਜ ਦੇ ਨਾਲ ਕਾਊਂਟ ਯੂਜ਼ ਕਰਦੇ ਆ, ਸੋ 1992 ਟਾਈਮਸ 100, ਸੋ 100 ਆਉਂਸ ਜਿਹੜੇ ਆ ਅਸੀਂ ਇਸ ਪ੍ਰਾਈਸ ਦੇ ਉੱਤੇ ਟ੍ਰੇਡ ਕਰਨਾ ਸ਼ੁਰੂ ਕਰਦੇ ਹਾਂ। ਸੋ ਦੈਟ ਮੀਨਸ 1,99,200 ਸਾਨੂੰ ਪੈਸੇ ਚਾਹੀਦੇ ਆ ਟ੍ਰੇਡ ਕਰਨ ਦੇ ਲਈ ਬਿਨਾਂ ਲੀਵਰੇਜ ਤੋਂ। ਪਰ ਜੇ ਲੀਵਰੇਜ ਆ ਸਾਡੇ ਕੋਲ, ਹੁਣ ਲੀਵਰੇਜ ਦੇ ਨਾਲ 1,99,200 ਡਿਵਾਈਡਡ ਬਾय 100, ਕਿਉਂਕਿ ਸਾਡੇ ਕੋਲ 100 ਦੀ ਲੀਵਰੇਜ ਆ। ਸੋ ਸਾਡਾ ਐਕਚੁਅਲੀ ਜਿਹੜੀ ਰੀਅਲ ਮਨੀ ਦੀ ਕਾਸਟ ਆ ਉਹ ਹੈਗੀ ਆ 1992 ਹੀ, ਕਿਉਂਕਿ ਉਹਦੀ ਪ੍ਰਾਈਸ ਉਹ ਇੱਕ ਲੋਟ ਦੀ ਇੰਨੀ ਆ 1992। ਸੋ ਉਹਦੀ ਉਨੀ ਹੀ ਜਿਹੜੀ ਲੀਵਰੇਜ ਆ ਸਾਡੇ ਤੋਂ ਯੂਜ਼ ਹੋਣੀ ਹੈ। ਪਰ ਜੇ ਇਹ ਲੀਵਰੇਜ ਜਿਹੜੀ ਆ ਅਸੀਂ ਇਹਨੂੰ ਲੋਟ ਸਾਈਜ਼ ਜਿਹੜਾ 50 ਕਰ ਦਈਏ ਇੱਥੋਂ ਅੱਧਾ, ਤਾਂ ਇਹਦੀ ਕਾਸਟ ਵੀ ਅੱਧੀ ਹੀ ਹੋਏਗੀ। ਸੋ ਤੁਹਾਡੇ ਅਕਾਊਂਟ ਦੇ ਵਿੱਚ ਜਿਹੜਾ ਮਾਰਜਨ ਜਾਏਗਾ ਉਹ ਅੱਧਾ ਹੀ ਜਾਏਗਾ 골ਡ ਦੀ ਪ੍ਰਾਈਸ ਦਾ। ਸੋ ਇਸੇ ਕਰਕੇ ਜਦੋਂ ਤੁਸੀਂ ਨਵੇਂ ਟ੍ਰੇਡਰ, ਤੁਸੀਂ ਮੇਰੇ ਗਰੁੱਪ ਚ ਸਿਗਨਲ ਗਰੁੱਪ ਚ ਆਉਂਦੇ ਆ ਜਾਂ ਕਿਦਾਂ, ਮੈਂ ਤੁਹਾਨੂੰ ਦੱਸ ਦਿੰਦਾ ਆ ਕਿ ਜਿਹੜਾ ਨਵਾਂ ਟ੍ਰੇਡਰ ਆ ਉਹ ਕਦੀ ਵੀ ਕਮੋਡਿਟੀ ਟ੍ਰੇਡ ਨਹੀਂ ਕਰਨਾ ਚਾਹੂਗਾ, ਜਾਂ ਲੋੜ ਹੀ ਨਹੀਂ ਹੁੰਦੀ ਉਹਨੂੰ ਕਰਨ ਦੀ ਜੇ ਛੋਟੇ ਟ੍ਰੇਡਰ ਆ ਅਸੀਂ। ਇਫ ਯੂ ਆਰ ਅ ਸਮਾਲ ਟ੍ਰੇਡਰ, ਤੁਸੀਂ 200-400-500 ਨਾਲ ਟ੍ਰੇਡ ਕਰ ਰਹੇ ਆ, ਨੈਵਰ ਟ੍ਰੇਡ 골ਡ, ਨੈਵਰ ਟ੍ਰੇਡ ਫਿਊਲ, ਕਿਉਂਕਿ ਯੂ ਕੈਨ ਸੀ ਹਾਊ ਮਚ ਮਾਰਜਨ ਇਜ਼ ਗੋਇੰਗ ਟੂ ਟੇਕ। ਹੁਣ ਜੇ ਇਹੀ 500 ਦਾ ਮਾਰਜਨ ਹੋਏਗਾ, ਸੋ ਲੈਟ ਮੀ ਜਸਟ ਸੋ ਜਿਹੜਾ ਇਹਦਾ ਬੇਸਡ ਔਨ ਲੀਵਰੇਜ ਜਿਹੜੀ 1 to 100 ਹੈ ਜਿਹਨਾਂ ਕੋ, ਠੀਕ ਹੈ। ਸੋ ਜੇ ਆਪਾਂ ਹੁਣ ਇਹਨੂੰ 500 ਵਾਲੇ ਲੀਵਰੇਜ ਦੇ ਨਾਲ 골ਡ ਨੂੰ ਟ੍ਰੇਡ ਕਰਨਾ ਹੋਊਗਾ, ਸੋ ਦੈਟਸ 199,200 ਸੋ ਇਹ ਜਿਹੜਾ ਆਹ ਮਾਰਜਨ ਹੈ ਸਾਡੇ ਅਕਾਊਂਟ ਦੇ ਵਿੱਚ, ਇਹ ਸਿਰਫ ਯੂਜ਼ ਹੋਏਗਾ $398, $398 40 ਪੈਨੀਆਂ, ਠੀਕ ਹੈ, ਟੂ ਟ੍ਰੇਡ 1 ਲੋਟ ਆਫ ਟ੍ਰੇਡਿੰਗ। ਪਰ ਜੇ ਸਾਡੀ ਲੀਵਰੇਜ, ਸੋ ਇੱਥੇ ਲੀਵਰੇਜ ਦਾ ਫਰਕ ਸਾਨੂੰ ਪਤਾ ਲੱਗਦਾ ਹੁਣ ਕਿ ਜੇ ਜ਼ਿਆਦਾ ਲੀਵਰੇਜ ਆ, ਸੋ ਵਾਟਸ ਦ ਡਿਫਰੈਂਸ ਇਜ਼ ਗੋਇੰਗ ਟੂ ਮੇਕ 1 ਲੋਟ ਆਫ ਟ੍ਰੇਡਿੰਗ। ਸੋ 100 to 1 ਲੀਵਰੇਜ ਦੇ ਨਾਲ ਅਸੀਂ 1 ਲੋਟ ਟ੍ਰੇਡ ਕਰਾਂਗੇ, ਸਾਡਾ $1992 ਯੂਜ਼ ਹੋਣਗੇ। ਜੇ 100 to 500 ਦੇ ਨਾਲ ਅਸੀਂ 1 ਲੋਟ ਦੀ ਟ੍ਰੇਡਿੰਗ ਕਰਾਂਗੇ ਤਾਂ ਸਾਡਾ 398.40 ਸੈਂਟ ਜਿਹੜੇ ਆ $US ਮਾਰਜਨ ਯੂਜ਼ ਹੋਏਗਾ। ਸੋ ਇਹ ਬਹੁਤ ਵੱਡਾ ਫਰਕ ਹੁੰਦਾ ਹੈ। ਸੋ ਲੀਵਰੇਜ ਫਾਇਦਾ ਵੀ ਕਰਦੀ ਬਹੁਤ, ਨੁਕਸਾਨ ਵੀ ਕਰਦੀ ਹੈ, ਕਿਉਂਕਿ ਇਹਦੇ ਚ ਲਾਸ ਵੀ ਉੱਡਾ ਹੁੰਦਾ ਹੈ, ਘਾਟਾ ਵੀ ਹੁੰਦਾ ਆ, ਬਿਕੋਜ਼ ਇਟ ਗਿਵਸ ਅਸ ਮੋਰ ਮਨੀ ਟੂ ਪਲੇ। ਪਰ ਜੇ ਉਹੀ ਪੈਸੇ ਨੂੰ ਤੁਸੀਂ ਡਿਫੈਂਸ ਲਈ ਯੂਜ਼ ਕਰੋ, ਡੋਂਟ ਯੂਜ਼ ਦੈਟ ਮਨੀ, ਜਸਟ ਕੀਪ ਇਟ ਐਜ਼ ਅ ਡਿਫੈਂਸ ਫॉर ਦਿਸ ਟ੍ਰੇਡ, ਇਜ਼ ਐਨ ਐਡਵਾਂਟੇਜ ਟੂ ਯੂ। ਤੁਸੀਂ ਉਸ ਮਾਰਜਨ ਨੂੰ ਯੂਜ਼ ਹੀ ਨਹੀਂ ਕਰਨਾ ਜਿਹੜਾ ਤੁਹਾਨੂੰ ਐਕਸਟਰਾ ਮਿਲਿਆ ਆ ਇਹਦੇ ਵਿੱਚ ਯੂਜ਼ ਕਰਨ ਦੇ ਲਈ। ਸੋ ਪਰ ਟ੍ਰੇਡ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਟ੍ਰੇਡ ਕਰ ਸਕਦੇ ਹੋ। ਬੈਲੈਂਸ, ਸੋ ਆ ਮੈਂ ਜਿੱਦਾਂ ਇਟਸ ਨਾਟ, ਇਟ ਡਿਪੈਂਡ ਔਨ ਰੀਅਲੀ ਪਰ ਟ੍ਰੇਡ, ਕਿੰਨੇ ਟ੍ਰੇਡ ਬਣਾਉਣੇ ਆ, ਕਿੰਨਾ ਪ੍ਰੋਫਿਟ ਹੁੰਦਾ, ਸੌਰੀ ਕਿੰਨਾ ਡਿਪੋਜ਼ਿਟ ਹੁੰਦਾ ਆ। ਸੋ ਨੋਰਮਲੀ ਆਈ ਆਲਵੇਜ਼ ਸੇ ਜੇ ਤੁਹਾਡਾ ਬੈਲੈਂਸ $500 ਤੋਂ ਥੱਲੇ ਆ, ਓਨਲੀ ਟ੍ਰੇਡ 0.01 ਲੋਟ, ਉਹ ਤੋਂ ਜ਼ਿਆਦਾ ਕਦੀ ਵੀ ਟ੍ਰੇਡ ਨਹੀਂ ਕਰ। ਸੋ ਜੇ ਕੋਈ ਲੋਟ ਇਦਾਂ ਦੀ ਜੇ ਤੁਸੀਂ 0.01 ਟ੍ਰੇਡ ਹੀ ਨਹੀਂ ਕਰ ਸਕਦੇ, ਡੋਂਟ ਟ੍ਰੇਡ ਦੈਟ ਲੋਟ, ਠੀਕ ਹੈ, ਡੋਂਟ ਟ੍ਰੇਡ ਦੈਟ ਲੋਟ। ਸੋ ਬੈਲੈਂਸ ਜਿਹੜਾ ਆ ਜੇ 500 ਤੋਂ 1000 ਆ, ਯੂ ਕੈਨ ਟੇਕ ਇਟ ਅਪ ਟੂ 0.2, ਜੇ 1000 ਤੋਂ 5000 ਆ, you can take it up to 0.10. So I would say, I'm talking about these maximum values. I'm not talking about minimum values. I'm talking about ਜੇ 5000 ਆ ਤਾਂ 10 0.10, ਜੇ 10000 ਆ 0.20, ਜੇ 25000 ਆ ਤਾਂ 0.50, ਜੇ ਲੱਖ ਆ ਜਾਂ ਉਹਦੇ ਰਾਉਂਡ ਆ ਤਾਂ ਇੱਕ ਲੋਟ ਦੀ ਟ੍ਰੇਡਿੰਗ ਕਰੋ। This is the best mathematically safest way to use your leverage for your account as your protection if you follow this rule.
ਠੀਕ ਆ। ਬਹੁਤ ਸਾਰੇ ਲੋਕੀ ਆ ਜਿਹੜੇ $500 ਪਾ ਕੇ ਟ੍ਰੇਡ ਕਰਦੇ, ਜਦੋਂ ਕਹੋਗੇ 2-4 ਦਿਨ ਬਾਅਦ ਟ੍ਰੇਡ ਵਾਈਪ ਆਊਟ ਕਰਕੇ ਭਾਜੀ ਮੈਂ ਤਾਂ ਲਾਸ ਕਰ ਗਿਆ ਪੈਸੇ, ਭਾਜੀ ਸਾਡੇ ਸਿਗਨਲ ਕੰਮ ਨਹੀਂ ਕੀਤੇ। ਦੈਨ ਵੈਨ ਯੂ ਆਸਕ them to send you screenshot, ਜਦੋਂ ਸਕਰੀਨਸ਼ਾਟ ਭੇਜਦੇ ਆ $500 ਬੈਲੈਂਸ ਹੁੰਦਾ ਆ, ਟ੍ਰੇਡ ਉਹ ਸਾਲੇ ਉਹ ਵੱਡੇ ਲੋਟਾਂ ਵਾਲੇ ਖੋਲੇ ਹੁੰਦੇ ਆ 25,000 ਵਾਲੇ। ਸੋ ਜਦੋਂ ਟ੍ਰੇਡ ਡੇਟਾ ਦੇਖਣੇ ਦੂਜਾ, ਫਿਰ ਦੈਨ ਅਗੇਨ ਦੇ ਡੋਂਟ ਪਿਕ ਅਪ ਦਾ ਆਲ ਟ੍ਰੇਡ, ਦੇ ਜਸਟ ਚੂਜ਼ ਰੈਂਡਮਲੀ ਕਿਹੜਾ ਟ੍ਰੇਡ ਖੋਲਣਾ। ਸੋ ਇਦਾਂ ਲੋਕੀ ਬਹੁਤ ਮਿਸਗਾਈਡਡ ਆਉਂਦੇ ਆ ਇਸ ਮਾਰਕੀਟ ਦੇ ਵਿੱਚ, ਦੇ ਡੋਂਟ ਨੋ ਹਾਊ ਟੂ ਫੋਲੋ ਦਾ ਸਟ੍ਰੈਟਜੀ ਰਾਈਟ ਵੇ। ਐਂਡ ਜਦੋਂ ਉਹਨਾਂ ਨੂੰ ਕਹੋ ਕਿ ਆਪਣੀ ਜਿਹੜੀਆਂ ਪਿਨ ਕੀਤੀਆਂ ਹੋਈਆਂ ਪੋਸਟ ਆ ਗਰੁੱਪ ਦੇ ਵਿੱਚ ਪਲੀਜ਼ ਪੜੋ, ਜੇ ਤੁਹਾਨੂੰ ਨਹੀਂ ਕੁਝ ਸਮਝ ਲੱਗਾ ਪੁੱਛੋ, nobody bothers that because people are so greedy। ਲੋਕੀ ਇਦਾਂ ਗਰੀਡ ਦੇ ਨਾਲ ਆਉਂਦੇ ਆ ਮਾਰਕੀਟ ਦੇ ਵਿੱਚ। that's the more important part ਕਿ ਜਿਹੜੀ ਗਰੀਡ ਆ ਇਹ ਤੁਸੀਂ ਡਿਸਪਲਿਨ ਦੇ ਨਾਲ ਹੀ ਕਵਰ ਕਰ ਸਕਦੇ ਆ। ਐਂਡ ਕਮ ਵਿਦ ਅ ਮਾਈਂਡਸੈਟ that money is your product, not money is your greed। ਜਾਂ fear ਨਹੀਂ ਹੈਗਾ ਇਹ ਤੁਹਾਡਾ ਪ੍ਰੋਡਕਟ ਆ। you go bringing money in, you making more money। ਪੈਸੇ ਨਾਲ ਪੈਸਾ ਬਣਾਉਣਾ ਹੈ ਆਪਾਂ ਇੱਥੇ, ਠੀਕ ਹੈ। ਸੋ ਮਾਈਂਡਸੈਟ ਜਿਹੜਾ ਆ ਬਹੁਤ ਇੰਪੋਰਟੈਂਟ ਆ। ਸੋ ਨਾਓ ਯੂ ਅੰਡਰਸਟੈਂਡ ਬੇਸਿਕ ਥਿੰਗਸ, ਕਿੱਦਾਂ ਕੈਲਕੂਲੇਟ ਕਰਨੀ ਈਚ ਲੋਟ, ਕਿੱਦਾਂ ਆਪਾਂ ਸਾਰਾ ਹੀ ਇਹਦੇ ਤੇ ਫੋਕਸ ਬਣਾਉਣਾ ਆ, ਠੀਕ ਹੈ। ਤੇ ਹੁਣ ਸਟਾਰਟ ਕਿੱਦਾਂ ਕਰ, ਜਦੋਂ ਆਪਾਂ ਟ੍ਰੇਡਿੰਗ ਸਟਾਰਟ ਕਰਨੀ ਆ, ਨਾਓ ਵੀ ਰੈਡੀ, ਵੀ ਅੰਡਰਸਟੈਂਡ ਦ ਬੇਸਿਕਸ। ਨਾਓ ਪਹਿਲਾ ਜਿਹੜਾ ਸਟੈਪ ਤੁਹਾਡਾ ਹੋਣਾ ਚਾਹੀਦਾ ਆ, ਨਾਟ ਪੁੱਟ ਦ ਮਨੀ ਇਨ ਯੂਰ ਅਕਾਊਂਟ ਬਟ ਟੂ ਸਟਾਰਟ ਏ ਡੈਮੋ ਟ੍ਰੇਡਿੰਗ। ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਕਿਹੜੀ ਚੀਜ਼ਾਂ ਮੈਂ ਇਹਦੇ ਵਿੱਚ ਧਿਆਨ ਰੱਖਣਾ, ਕਿਹੜੀ ਚੀਜ਼ਾਂ ਮਾਰਕੀਟ ਨੂੰ ਅਫੈਕਟ ਕਰਦੀਆਂ, ਮੈਨੂੰ ਬੇਸਿਕਸ ਪਤਾ ਲੱਗ ਗਿਆ, ਮੈਨੂੰ ਫੰਡਾਮੈਂਟਲ ਪਤਾ ਲੱਗ ਗਿਆ ਮਾਰਕੀਟ ਦੇ, ਮੈਂ ਹੁਣ ਡੈਮੋ ਟ੍ਰੇਡਿੰਗ ਸਟਾਰਟ ਕਰਨੀ ਆ। ਸੋ ਆਈ ਕੈਨ ਟਰਾਈ ਐਂਡ ਟੈਸਟ। ਸੋ ਡੈਮੋ ਅਕਾਊਂਟ ਕੀ ਹੁੰਦੇ ਆ? ਡੈਮੋ ਅਕਾਊਂਟ ਜਿਹੜੇ ਹੁੰਦੇ ਆ, ਦੇ ਨੋ ਡਿਫਰੈਂਟ ਟੂ ਓਰੀਜਨਲ ਅਕਾਊਂਟ। ਇਹ ਓਰੀਜਨਲ ਅਕਾਊਂਟ ਤੋਂ ਸਿਰਫ ਇੱਕੋ ਚੀਜ਼ ਨਾਲ ਡਿਫਰੈਂਟ ਹੁੰਦੇ ਆ ਕਿ ਇਹਨਾਂ ਦੇ ਵਿੱਚ ਡੈਮੋ ਅਕਾਊਂਟ ਦੇ ਵਿੱਚ ਜਿਹੜਾ ਪੈਸਾ ਹੁੰਦਾ ਉਹ ਨਕਲੀ ਹੁੰਦਾ ਆ, ਇਟਸ ਨਾਟ ਰੀਅਲ ਮਨੀ। ਸੋ ਇੱਥੇ ਕਈ ਜਿਹੜੇ ਇਨਫਲੂਐਂਸਰ ਆ ਦੁਨੀਆ ਦੇ ਵਿੱਚ, ਉਹ ਬਹੁਤ ਸਾਰੇ ਲੋਕੀ ਡੈਮੋ ਅਕਾਊਂਟ ਦਿਖਾ ਕੇ ਲੋਕਾਂ ਨੂੰ ਬੇਵਕੂਫ ਬਣਾਈ ਜਾ ਰਹੇ ਆ। ਉਹ 10-10 ਲੋਟ ਦੀਆਂ ਟ੍ਰੇਨਿੰਗ ਕਰਦੇ, ਕਿਉਂਕਿ ਜਦੋਂ ਤੁਹਾਡੇ ਕੋਲ ਰੀਅਲ ਅਕਾਊਂਟ ਹੁੰਦਾ ਨਾ, ਤੁਸੀਂ ਦੇਖਿਆ ਨਾ ਸਾਈਜ਼, ਜਦੋਂ ਰੀਅਲ ਅਕਾਊਂਟ ਹੁੰਦਾ ਯੂ ਚੂਜ਼ ਯੋਰ ਸਾਈਜ਼ ਵੈਰੀ ਕੇਅਰਫੁਲੀ। ਮੇਰੇ ਕੋਲ ਜੇ $1 ਮਿਲੀਅਨ ਆ ਤਾਂ ਮੈਂ ਆਈ ਵੁੱਡ ਨਾਟ ਗੋ ਮੋਰ ਦੈਨ 2 ਲੋਟ ਔਰ 3 ਲੋਟ ਆਫ ਟ੍ਰੇਡਿੰਗ। ਸੋ ਦਿਸ ਇਜ਼ ਹਾਊ ਸੇਫ ਆਈ ਟ੍ਰੇਡ। ਕਿਉਂਕਿ ਜਿੰਨਾ ਜ਼ਿਆਦਾ ਪੈਸਾ ਐਕਸਟਰਾ ਤੁਸੀਂ ਐਸੇ ਡਿਫੈਂਸ ਯੂਜ਼ ਕਰੋਗੇ, ਓਨਾ ਹੀ ਜ਼ਿਆਦਾ ਤੁਹਾਡਾ ਜਿਹੜਾ ਅਕਾਊਂਟ ਹੈ ਲੌਂਗ ਰਨ ਕਰੇਗਾ, ਤੇ ਓਨਾ ਹੀ ਜ਼ਿਆਦਾ ਤੁਹਾਡੇ ਕੋਲ ਪ੍ਰੋਟੈਕਸ਼ਨ ਤੇ ਟਾਈਮ ਹੋਏਗਾ ਟੂ ਰਿਕਵਰ ਯੋਰ ਲਾਸਿਸ। ਸੋ ਇਸ ਕਰਕੇ ਦੈਟਸ ਮਾਈ ਟ੍ਰੇਡਿੰਗ ਸਟਾਈਲ ਕਿ ਮੈਨੂੰ ਜੇ ਤੁਸੀਂ 10 ਮਿਲੀਅਨ ਵੀ ਦੇ ਦਿਓ, ਫਿਰ ਵੀ ਮੈਂ 5 ਲੋਟ ਤੋਂ ਜ਼ਿਆਦਾ ਟ੍ਰੇਡਿੰਗ ਨਹੀਂ ਕਰੂੰਗਾ। because that's how I trade। I try to keep the money on a side as a protection, ਤਾਂ ਕਿ ਜੇ ਮੇਰਾ ਕੋਈ ਟ੍ਰੇਡ wrong ਵੀ ਚੱਲ ਜਾਵੇ ਮੇਰੇ against, I leave that trade on the side and then I carry on doing other trading। ਠੀਕ ਹੈ। ਸੋ ਡੈਮੋ ਟ੍ਰੇਡਿੰਗ ਸਟੈਪ 1, ਪਹਿਲਾਂ ਇਹਨੂੰ ਡਾਊਨਲੋਡ ਕਰੋ। ਜਿਹੜੇ ਬ੍ਰੋਕਰ ਆ, ਸੋ ਤੁਸੀਂ ਮੇਰੀ ਵੈਬਸਾਈਟ ਤੇ ਜਾ ਸਕਦੇ, ਢਾਂਡਾ ਦੀ ਗ੍ਰੇਟ, ਉਹਦੇ ਮੇਨ ਹੋਮ ਪੇਜ ਦੇ ਉੱਤੇ ਬਹੁਤ ਸਾਰੇ ਬ੍ਰੋਕਰਸ ਆ। ਤੁਸੀਂ ਉੱਥੇ ਜਾਓ, ਜਿਹੜਾ ਮਰਜ਼ੀ ਬ੍ਰੋਕਰ ਕਲਿੱਕ ਕਰੋ। ਦੇਰ ਆਰ ਕੰਟਰੀਜ਼ ਵਿਦ ਈਚ ਬ੍ਰੋਕਰ। ਸੋ ਮੋਸਟਲੀ AAAFX ਜਿਹੜਾ ਉਹ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਉੱਧਰ ਦੀਆਂ ਕੰਟੀਨੈਂਟਸ ਦੇ ਵਿੱਚ ਕੰਮ ਕਰਦਾ, ਅਮਰੀਕਨ ਤੇ ਆਸਟ੍ਰੇਲੀਅਨ ਕੰਟੀਨੈਂਟਸ ਦੇ ਵਿੱਚ। ਤੇ ਜਿਹੜਾ ਮਲਟੀ ਬੈਂਕ ਆ, ਇਟ ਮੋਸਟਲੀ ਵਰਕ ਐਵਰੀਵੇਅਰ ਇਨ ਦ ਵਰਲਡ ਐਕਸੈਪਟ USA। ਵਿੰਟੇਜ ਆ, ਇਸ US UK ਯੂਰਪ ਸਾਰੇ ਪਾਸੇ ਇਹ financial authority proved ਆ। So there are so many brokers, different level ਦੇ broker ਹੈ, different advantages disadvantages ਆ ਸਾਰੇ brokers ਦੀਆਂ। ਸਾਰੇ broker different fees charge ਕਰਦੇ ਆ। multi bank and AAAFX recently gave me offer ਕਿ ਜਿਹੜੇ ਵੀ ਮੇਰੇ ਬੰਦੇ ਮੇਰੇ ਲਿੰਕ ਨਾਲ ਜੁਆਇਨ ਕਰੋਗੇ ਉਹਨਾਂ ਦੀ ਕੰਪਨੀ ਦੇ ਨਾਲ, because they've seen there's loads of people using my link before as well। ਉਹ ਕਹਿੰਦੇ ਅਸੀਂ ਉਹਨਾਂ ਨੂੰ ਸਪੈਸ਼ਲ ਡੀਲ ਦੇਵਾਂਗੇ ਕਿ they don't need to pay overnight fees। ਸੋ ਬਹੁਤ ਸਾਰੇ ਜਿਹੜੇ ਲੋਕੀ ਆ ਉਹ ਓਵਰਨਾਈਟ ਫੀਸ ਪੇ ਕਰਦੇ ਆ ਬ੍ਰੋਕਰਸ ਦੇ ਨਾਲ, ਸਪਰੈਡ ਵੀ ਪੇ ਕਰਦੇ ਆ, ਓਵਰਨਾਈਟ ਫੀਸ ਵੀ ਪੇ ਕਰਦੇ ਆ ਇਫ ਯੂ ਲੀਵ ਐਨੀ ਟ੍ਰੇਡ ਰਨਿੰਗ। ਸੋ ਜਿਹੜੇ ਮੇਰੇ ਟ੍ਰੇਡਰਸ ਆ, ਇਫ ਦੇ ਜੁਆਇਨਿੰਗ ਵਿਦ ਮਾਈ ਬ੍ਰੋਕਰਸ ਵਿਦ ਮਲਟੀ ਬੈਂਕ ਔਰ AAAFX, they don't pay overnight fees, they don't pay the swap charges on their accounts। it helps them because ਥੋੜੇ ਪੈਸੇ ਹੁੰਦੇ ਆ, but it helps you to do mistakes, it helps you to recover on time because you got extra money and you're paying less fees as well। ਸੋ ਸਾਰਿਆਂ ਨਾਲ ਪਹਿਲਾਂ ਤੁਸੀਂ ਅਕਾਊਂਟ ਬਣਾਉਣਾ ਆ, ਐਂਡ ਦੈਨ ਯੂ ਸਟਾਰਟ ਪ੍ਰੈਸਿੰਗ ਬਟਨਸ। ਠੀਕ ਆ, ਤੁਸੀਂ ਦੇਖਣਾ ਹੈ ਕਿ ਬਾਏ ਕਿੱਦਾਂ ਕਰੀਦਾ, ਸੈਲ ਕਿੱਦਾਂ ਕਰੀਦਾ। ਹਾਂਜੀ, ਯੂ ਕੈਨ ਯੂਜ਼ ਮਲਟੀ ਬੈਂਕ ਐਨੀਵੇਅਰ ਇਨ ਦ ਵਰਲਡ ਅਦਰ ਦੈਨ USA।
ਸੋ ਵੈਨ ਯੂ ਪ੍ਰੈਸਿੰਗ ਦ ਬਟਨਸ ਤੁਸੀਂ ਉਦੋਂ ਦੇਖਣਾ ਕਿ ਇਹ 'ਚ ਹਾਂ ਮੈਂ ਜੋ ਟ੍ਰੇਡ ਖੋਲਿਆ ਕੀ ਚੇਂਜਸ ਹੋਏ ਆ, ਜੋ ਮੈਂ ਟ੍ਰੇਡ ਬੰਦ ਕੀਤਾ ਕੀ ਚੇਂਜਸ ਹੋਏ ਆ, ਕਿਹੜੀਆਂ ਲਾਈਨਸ ਆ, ਕੀ ਮਤਲਬ ਆ ਹਰੇਕ ਲਾਈਨ ਦਾ, ਮੈਂ ਆਪਣੇ ਮੈਪਸ ਦਾ ਕਲਰ ਕੀ ਰੱਖਣਾ ਆ, ਮੈਨੂੰ ਕਿਹੜਾ ਕਲਰ ਈਜ਼ੀਲੀ ਅੰਡਰਸਟੈਂਡ ਹੁੰਦਾ। ਸੋ ਡੈਮੋ ਜਿਹੜੀ ਆ ਇਸ ਬੇਸਿਕਲੀ ਅ ਪ੍ਰੈਪਰੇਸ਼ਨ ਬਿਫੋਰ ਯੂ ਰੀਚ ਟੂ ਦ ਰੀਅਲ ਅਕਾਊਂਟ। ਠੀਕ ਹੈ, ਫਿਰ ਉਹਦਾ ਮੇਨ ਜਿਹੜਾ ਤੀਜਾ ਫੋਕਸ ਹੁੰਦਾ ਵਾਟ ਯੂ ਲਰਨ ਬਿਫੋਰ, ਤੁਸੀਂ ਲਰਨ ਕੀ ਕੀਤਾ ਸੋ ਫਾਰ, ਉਹਨੂੰ ਪ੍ਰੈਕਟੀਕਲ ਦੇ ਵਿੱਚ ਕਿੱਦਾਂ ਉਹਨੂੰ ਆਰਡਰ ਪਲੇਸ ਕਰਨੇ ਆ, ਕਿੱਦਾਂ ਐਡਿਟ ਕਰਨੇ ਆਰਡਰ, ਕਿੱਦਾਂ ਕੈਂਸਲ ਕਰਨੇ ਆ, ਨੋਟਿਸ ਮਾਰਜਨਸ ਕਿੱਦਾਂ ਡਿਫਰੈਂਟ ਹੁੰਦੇ ਆ, ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਹੁਣ ਸਿਖਾਈਆਂ ਆ ਬਿਫੋਰ ਦਿਸ ਟ੍ਰੇਨਿੰਗ ਇਸ ਸਲਾਈਡ ਤੋਂ ਪਹਿਲਾਂ, ਉਹ ਤੁਹਾਨੂੰ ਸਾਰੀਆਂ ਤੁਸੀਂ ਇਹਦੇ ਚ ਇੰਪਲੀਮੈਂਟ ਕਰਨੀ। ਕਿੱਦਾਂ ਮੈਂ ਕੰਟਰੈਕਟ ਸਾਈਜ਼ ਕੈਲਕੂਲੇਟ ਕਰਨਾ, ਕਿੱਦਾਂ ਮੈਂ ਲੋਟ ਕੈਲਕੂਲੇਟ ਕਰਨੀ ਆ। ਸੋ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਆ ਇਹ ਤੁਹਾਡੀਆਂ ਤੁਸੀਂ ਜਿਹੜੀਆਂ ਇੰਪਲੀਮੈਂਟ ਕਰਨੀਆਂ ਡੈਮੋ ਦੇ ਵਿੱਚ। ਸੋ ਜੇ ਤੁਸੀਂ ਇਹ ਕਹੋਗੇ ਕਿ ਤੁਸੀਂ 2 ਦਿਨ ਡੈਮੋ ਯੂਜ਼ ਕਰਕੇ ਮੈਨੂੰ ਮੈਸੇਜ ਕਰਨ ਲੱਗ ਪਓ ਭਾਜੀ ਮੈਂ ਕਰ ਲਿਆ ਡੈਮੋ, ਮੈਨੂੰ ਹੁਣ ਆਪਣੇ ਵੀਆਈਪੀ ਗਰੁੱਪ ਚ ਐਡ ਕਰ ਲਓ। ਮੇਰਾ ਵੀਆਈਪੀ ਗਰੁੱਪ ਜਿਹੜਾ ਆ ਇਟਸ ਨੋਟ that kind of privileged, ਮੈਂ ਉਹ ਇਦਾਂ ਨਹੀਂ ਬਣਾਇਆ ਕਿ ਉਹ ਉਹਨਾਂ ਲੋਕਾਂ ਲਈ ਜਿਹੜੇ ਲੋਕੀ ਮਿਹਨਤ ਨਹੀਂ ਕਰਨਾ ਚਾਹੁੰਦੇ, ਜਿਹੜੇ ਲੋਕੀ they just want some kind of ideas ਕਿ ਹਾਂ ਮੈਂ ਜੋ ਚੀਜ਼ ਰਾਜ ਟ੍ਰੇਡ ਕਰਦਾ ਆ I want to see if I can trade the same thing as well। ਪਰ ਜਦੋਂ ਜਿਹੜੀ ਚੀਜ਼ ਤੁਸੀਂ ਮੇਰੇ ਟ੍ਰੇਡ ਲੈ ਕੇ ਕਾਪੀ ਕਰਨੀ ਆ, ਪਰ ਤੁਹਾਨੂੰ ਇਹ ਵੀ ਚੇਤੇ ਰੱਖਣਾ ਪੈਣਾ ਕਿ ਸਾਨੂੰ ਰਾਜ ਵਰਗਾ ਟਾਈਮ ਵੀ ਹੋਣਾ ਚਾਹੀਦਾ ਸਾਡੇ ਕੋਲ ਉਸੇ ਸਟ੍ਰੈਟਜੀ ਨੂੰ ਫੋਲੋ ਕਰਨ ਦੇ ਲਈ। ਮੈਂ ਸਾਰਾ ਦਿਨ ਵਿਹਲਾ ਆ, ਆਮ ਨੋਟ ਡੂਇੰਗ ਐਨੀਥਿੰਗ ਅਦਰ ਦੈਨ ਟ੍ਰੇਡਿੰਗ। ਮੈਂ ਸਾਰਾ ਦਿਨ ਟ੍ਰੇਡ ਕਰ ਸਕਦਾ ਆ ਮੈਂ, ਪਰ I spend only few hours trading every day। ਸੋ ਜੇ ਤੁਸੀਂ ਟ੍ਰੇਡਿੰਗ ਕਰਨੀ ਆ ਮੇਰੇ ਸਿਗਨਲ ਕਾਪੀ ਕਰਕੇ, ਯੂ ਹੈਵ ਟੂ ਹੈਵ ਅ ਸੇਮ ਲਾਈਫ ਸਟਾਈਲ, ਸੇਮ ਟਾਈਮ ਹੋਣਾ ਚਾਹੀਦਾ ਸਾਡੇ ਕੋਲ, ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਕਿ ਜਿੱਦਾਂ ਜਿੱਦਾਂ ਮੈਂ ਆਪਣੇ ਟ੍ਰੇਡ ਅਪਡੇਟ ਕਰਦਾ ਜਾਂ ਮੈਂ ਪ੍ਰੋਫਿਟ ਸਿਕਿਉਰ ਕਰਦਾ ਜਾਂ ਜੋ ਮੈਂ ਆਪਣੇ ਪ੍ਰੋਫਿਟ ਬਣਾਉਣਾ ਪਿਆ ਆ, ਉਹ ਤੁਹਾਡੇ ਵੀ ਉਸੇ ਤਰੀਕੇ ਨਾਲ ਬਣਦੇ ਹੋਣ, ਤਾਂ ਕਿ ਤੁਸੀਂ ਸਟੈਪ ਬਾਏ ਸਟੈਪ ਉਸ ਸਟ੍ਰੈਟਜੀ ਨੂੰ ਫੋਲੋ ਕਰੋ। ਠੀਕ ਹੈ, ਸੋ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੈ। ਸੋ ਇਸ ਕਰਕੇ ਉਹ ਕੋਈ ਪ੍ਰਿਵਿਲੇਜ ਨਹੀਂ ਹੈਗਾ ਵੀਆਈਪੀ ਗਰੁੱਪ ਦੇ ਵਿੱਚ, ਉਹ ਪ੍ਰਿਵਿਲੇਜ ਤਾਂ ਹੋਊਗਾ ਜੇ ਤੁਹਾਡੇ ਕੋਲ ਹੂ ਸੇਮ ਲਾਈਫ ਸਟਾਈਲ ਸੇਮ ਟਾਈਮ ਜਿਹੜਾ ਮੇਰੇ ਕੋਲ ਆ, ਤੁਹਾਡੇ ਕੋਲ ਵੀ ਉਹੀ ਟਾਈਮ ਹੈ ਟ੍ਰੇਡਿੰਗ ਕਰਨ ਦਾ। ਜੇ ਤੁਹਾਡੇ ਕੋਲ ਨਹੀਂ ਹੈਗਾ, you busy in your jobs, you busy in doing other things, those trade might can guide you ਕਿ ਰਾਜ ਨੇ ਆਹ ਬਾਏ ਕੀਤਾ, ਰਾਜ ਨੇ ਆਹ ਸੈਲ ਕੀਤਾ, ਲੈਟ ਮੀ ਸੀ ਕਿ ਇਹ ਜਿਹੜਾ ਟ੍ਰੇਡ ਆ ਕਿ ਹੁਣ ਕਿੱਥੇ ਪਹੁੰਚ ਗਿਆ, ਇਹ ਟ੍ਰਿਗਰ ਹੋ ਗਿਆ ਜਾਂ ਇਹ ਨੈਗੇਟਿਵ ਗਿਆ ਹੋਇਆ ਹੈ, ਜਾਂ ਮੈਂ ਹੱਲੇ ਵੀ ਇਹ ਟ੍ਰੇਡ ਲੈ ਸਕਦਾ ਹਾਂ। ਸੋ ਬਹੁਤ ਸਾਰੇ ਲੋਕਾਂ ਦੀ ਲੈਵਲ ਆਫ ਅੰਡਰਸਟੈਂਡਿੰਗ ਡਿਫਰੈਂਟ ਹੁੰਦੀ ਹੈ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ, ਜੇ ਮੈਂ ਟ੍ਰੇਡ ਪਾਤਾ ਆ 2 ਘੰਟੇ ਬਾਅਦ ਮੈਨੂੰ ਕੁਐਸਚਨ ਪੁੱਛਣਗੇ ਇਹ ਭਾਜੀ ਟ੍ਰੇਡ ਹੱਲੇ ਵੀ ਵੈਲਿਡ ਆ। ਸੋ ਦੈਟਸ ਨੋਰਮ। ਜੇ ਤੁਸੀਂ ਇਹ ਚੀਜ਼ ਸੋਚਦੇ ਆ ਨਾ, ਸੋ ਨਾਓ ਯੂ ਟੇਕ ਯੋਰਸੈਲਫ ਬੈਕ ਕਿ ਤੁਸੀਂ ਕਿੰਨੇ ਡਮ ਆ ਇਸ ਲੈਵਲ ਦੇ ਵਿੱਚ ਆ ਕੇ। ਜੇ ਅਸੀਂ ਇਦਾਂ ਸੋਚਦੇ ਆ ਕਿ ਜੇ ਤੁਹਾਨੂੰ ਇਹ ਨਹੀਂ ਪਤਾ ਕਿ ਜੇ ਸਿਗਨਲ ਗਰੁੱਪ ਦੇ ਵਿੱਚ ਆਹ ਸਿਗਨਲ ਇਸ ਐਂਟਰੀ ਦੇ ਵਿੱਚ ਪੈ ਚੁੱਕਾ ਆ, ਤੇ ਮੈਂ ਹੱਲੇ ਵੀ ਘੰਟੇ 2 ਘੰਟੇ ਬਾਅਦ ਪੁੱਛ ਰਿਹਾ ਕਿਸੇ ਨੂੰ ਕਿ ਇਹ ਸਿਗਨਲ ਹੱਲੇ ਵੀ ਵੈਲਿਡ ਆ, ਮਤਲਬ ਯੂ ਨੋਟ ਟੂ ਦਾ ਲੈਵਲ ਜਿੱਥੇ ਤੁਸੀਂ ਰੀਅਲ ਪੈਸੇ ਨਾਲ ਟ੍ਰੇਡਿੰਗ ਕਰ ਸਕਦੇ ਆ। ਕਿਉਂਕਿ ਸਹੀ ਬੰਦਾ ਜਿਹੜਾ ਪੈਸੇ ਪਾ ਕੇ ਟ੍ਰੇਡਿੰਗ ਕਰਦਾ, ਉਹਨੂੰ ਇਹ ਚੀਜ਼ ਸੋਚਣੀ ਪੈਣੀ ਆ ਕਿ ਜੇ ਰਾਜ ਨੇ ਇਹ ਸਿਗਨਲ ਐਡ ਕਰ ਦਿੱਤਾ ਆ, ਉਹਦੀ ਐਂਟਰੀ ਲੈਵਲ ਆ ਸੀ, ਮੈਂ ਹੁਣ ਪਿੱਛੇ ਜਾਣਾ ਆ ਆਪਣੇ ਚਾਰਟ ਦੇ ਵਿੱਚ ਜਾਣਾ, ਮੈਂ ਦੇਖਣਾ ਕਿ ਰਾਜ ਨੇ ਇਹ ਸਿਗਨਲ 2 ਘੰਟੇ ਪਹਿਲਾਂ ਪਾਇਆ ਸੀ। ਸੋ ਮੈਂ ਕੀ ਕਰਨਾ, ਮੈਂ ਆਪਣੇ ਚਾਰਟ ਨੂੰ ਜਿਹੜਾ ਆ 2 ਘੰਟੇ ਦੀ ਕੈਂਡਲ ਦੇ ਵਿੱਚ ਕਨਵਰਟ ਕਰ ਲੈਣਾ 1 ਘੰਟੇ ਦੀ ਕੈਂਡਲ ਦੇ ਵਿੱਚ। ਸੋ ਮੈਂ ਦੇਖਣਾ ਕਿ ਜਿਹੜੀ 2 ਲਾਸਟ ਕੈਂਡਲਾਂ ਆ, ਲਾਸਟ 2 ਘੰਟੇ ਵਾਲੀਆਂ ਕੈਂਡਲਾਂ, did they touch the entry level or not, did they hit the TP1 or not। ਠੀਕ ਹੈ, ਸੋ ਲੋਕੀ ਉਸ ਲੈਵਲ ਤੇ ਜਾ ਕੇ ਕਦੀ ਨਹੀਂ ਸੋਚਦੇ, ਉਹ ਸੋਚਦੇ ਸੌਖਾ ਰਾ ਇਹ ਟ੍ਰੇਡ ਹੱਲੇ ਵੀ ਵੈਲਿਡ ਆ। ਨਹੀਂ, ਮੈਂ ਜਵਾਬ ਹੀ ਨਹੀਂ ਦਿੰਦਾ ਹੁੰਦਾ, ਬਿਕੋਜ਼ I don't want people at that level copying my signal, because only thing you're going to do is losing the money। ਜੇ ਤੁਸੀਂ ਪੈਸਾ ਲੂਜ਼ ਕਰਨਾ ਹੈ, ਯੂ ਨਾਟ ਵਾਂਟ ਟੂ ਸਟੇ ਇਨ ਮਾਈ ਗਰੁੱਪ ਜਾਂ ਮੇਰੇ ਨਾਲ ਟ੍ਰੇਡਿੰਗ ਕਰਨਾ ਤੁਸੀਂ ਨੋ। ਆਈ ਵਾਂਟ ਪੀਪਲ ਜਿਹੜੇ ਸਹੀ ਤਰੀਕੇ ਨਾਲ ਸੋਚਣ ਲੱਗ ਪੈਂਦੇ, ਜਿਹੜੇ ਲੋਕੀ ਐਫਰਟ ਪਾਉਂਦੇ ਆ ਕਿ ਹਾਂ ਰਾਜ ਨੇ ਆਹ ਟ੍ਰੇਡਰ ਕੀਤਾ, ਮੈਂ ਚੈੱਕ ਕਰਨਾ ਹੈ ਕਿ ਇਹ ਐਂਟਰੀ ਕਦੋਂ ਸੀ, ਕਦੋਂ ਟ੍ਰਿਗਰ ਹੋਇਆ, ਨਹੀਂ ਟ੍ਰਿਗਰ ਹੋਇਆ ਜਾਂ ਟ੍ਰਿਗਰ ਹੋ ਕੇ ਵਾਪਸ ਚਲੇ ਗਿਆ, TP1 ਹੀ ਹਿੱਟ ਹੋਇਆ। ਸੋ ਆਈ ਆਲਵੇਜ਼ ਸੇ ਟੂ ਪੀਪਲ, ਜਿੰਨਾ ਜੇ TP1 ਨਹੀਂ ਹਿੱਟ ਹੁੰਦਾ, ਯੂ ਕੈਨ ਕੈਰੀ ਔਨ ਡੂਇੰਗ ਇਟ, you can take that trade anytime। if that goes behind the entry, you can put it as a pending order। so ਮੈਂ ਤੁਹਾਨੂੰ pending order ਵੀ ਅੱਜ ਸਿਖਾਇਆ ਕਿ pending order ਕਿੱਦਾਂ ਪਾਉਣੇ ਆ। so later on ਮੈਂ ਤੁਹਾਨੂੰ MT5 ਵੀ ਯੂਜ਼ ਕਰਨਾ ਸਿਖਾਉਣਾ ਹੈ ਕਿ ਕਿੱਦਾਂ ਉਹ pending orders ਨੂੰ ਅਸੀਂ ਯੂਜ਼ ਕਰਨਾ ਹੈ। ਡੈਮੋ ਸਟੈਪ 4 ਜਿਹੜਾ ਹੁੰਦਾ ਆ, ਮਾਸਟਰ ਦਾ ਮਕੈਨਿਕਸ। ਠੀਕ ਹੈ, ਜੋ ਡੈਮੋ ਪਲੇਟਫਾਰਮ ਯੂਜ਼ ਕਰਦੇ ਆ ਉਹਦੇ ਚ ਡਿਫਰੈਂਟ ਟ੍ਰੇਡਿੰਗ ਸਟਾਈਲ ਨੂੰ ਪ੍ਰੈਕਟਿਸ ਕਰਨਾ। ਸੋ ਤੁਸੀਂ ਐਟਲੀਸਟ 1 ਮਹੀਨਾ ਪੂਰਾ ਡੈਮੋ ਟ੍ਰੇਡਿੰਗ ਯੂਜ਼ ਕਰਨੀ ਆ, ਐਵਰੀ ਡੇ ਜਰਨਲੀ ਜਿੰਨਾ ਵੀ ਸਾਡੇ ਕੋਲ ਟਾਈਮ ਆ।
ਕਿਉਂਕਿ ਜੇ ਤੁਸੀਂ ਡੈਮੋ ਟ੍ਰੇਡਿੰਗ ਨੂੰ ਯੂਟਿਲਾਈਜ਼ ਨਾ, ਡੈਮੋ ਟ੍ਰੇਡਿੰਗ ਨਾਲ ਤੁਹਾਨੂੰ ਫੀਅਰ ਗ੍ਰੀਡ ਨਹੀਂ ਹੋਣੀ, ਕਿਉਂਕਿ ਤੁਹਾਡੇ ਅਸਲੀ ਪੈਸਾ ਨਹੀਂ ਹੈਗਾ ਉਹਦੇ ਵਿੱਚ, ਤੁਹਾਨੂੰ ਉਹਦੇ ਚ ਡਰ ਨਹੀਂ ਹੋਏਗਾ ਪੈਸੇ ਲੂਜ਼ ਕਰਨ ਦਾ, ਜਾਂ ਗ੍ਰੀਡ ਨਹੀਂ ਹੋਊਗੀ ਪੈਸੇ ਬਣਾਉਣ ਦੀ। ਪਰ ਡੈਮੋ ਟ੍ਰੇਡਿੰਗ ਜਿਹੜੀ ਆ, ਇਟਸ देयर ਟੂ ਟੀਚ ਯੂ ਦ ਟੈਕਨੀਕਲ ਪਾਰਟ ਆਫ ਇਟ, ਟੈਕਨੀਕਲ ਪਾਰਟ ਟ੍ਰੇਡਿੰਗ ਦਾ, ਕਿੱਦਾਂ ਟ੍ਰੇਡ ਲੈਣੇ ਆ, ਕਿੱਦਾਂ ਉਹਦੇ ਮੈਕੈਨਿਕਸ ਜਿਹੜੇ ਮਾਸਟਰ ਕਰਨੇ ਆ, ਕਿੱਦਾਂ ਹਾਊ ਯੂ ਸਟਾਰਟ ਥਿੰਕਿੰਗ, ਕਿ ਤੁਸੀਂ ਜਿਹੜੀ ਸਟ੍ਰੈਟਜੀ ਆ, ਮੈਂ ਬਾਏ ਕਰਨਾ ਸੈਲ ਕਰਨਾ, ਮੈਂ ਕੀ ਸੋਚ ਕੇ ਬਾਏ ਕਰਨਾ, ਕੀ ਸੋਚ ਕੇ ਸੈਲ ਕਰਨਾ, ਹਾਊ ਯੂ ਟਰਾਈਂਗ ਦੋਜ਼ ਸਟ੍ਰੈਟਜੀਜ਼। ਠੀਕ ਹੈ, ਮਨੀ ਮੈਨੇਜਮੈਂਟ ਤਕਨੀਕ ਕੀ ਹੈ। ਜੇ ਤੁਸੀਂ ਡੈਮੋ ਟ੍ਰੇਡਿੰਗ $1,00,000 ਦੇ ਅਕਾਊਂਟ ਨਾਲ ਸਟਾਰਟ ਕਰ ਰਹੇ ਹੋ, ਯੂ ਵਿਲ ਨੈਵਰ ਗੋਇੰਗ ਟੂ ਵਿਨ ਵਿਦ ਰੀਅਲ ਮਨੀ ਅਕਾਊਂਟ, ਬਿਕਾਜ਼ ਯੂ ਵਿਲ ਨੈਵਰ ਪੁੱਟ 100,000, ਤੁਸੀਂ 100,000 $1,00,000 ਕਦੀ ਵੀ ਰੀਅਲ ਅਕਾਊਂਟ 'ਚ ਨਹੀਂ ਪਾਓਗੇ। ਸੋ ਜੇ ਅਸੀਂ ਡੈਮੋ ਅਕਾਊਂਟ, ਜੇ ਰੀਅਲ ਅਕਾਊਂਟ ਦੇ ਵਿੱਚ $10,00,000 ਨਾਲ ਨਹੀਂ ਸਟਾਰਟ ਕਰੋਗੇ, ਤਾਂ ਫਿਰ ਡੈਮੋ ਅਕਾਊਂਟ 'ਚ ਕਿਉਂ $1,00,000 ਨਾਲ ਸਟਾਰਟ ਕਰਨਾ। ਠੀਕ ਹੈ, ਡੈਮੋ ਨੂੰ ਵੀ $500 ਨਾਲ ਸਟਾਰਟ ਕਰੋ, 1000 ਨਾਲ ਸਟਾਰਟ ਕਰੋ, ਤਾਂ ਕਿ ਤੁਹਾਨੂੰ ਫੀਲ ਆਵੇ ਕਿ ਮੈਂ ਅਸਲੀ 500 ਪਾ ਕੇ ਕਿੱਦਾਂ ਟ੍ਰੇਡਿੰਗ ਕਰੂੰਗਾ, ਤੇ ਅਸਲੀ 1000 ਨਾਲ ਕਿੱਦਾਂ ਟ੍ਰੇਡਿੰਗ ਕਰੂੰਗਾ ਜੇ ਮੈਂ ਡੈਮੋ 'ਚ ਇਦਾਂ ਕਰਦਾ ਪਿਆ। ਠੀਕ ਹੈ, ਸੋ ਬਹੁਤ ਇੰਪੋਰਟੈਂਟ, ਕਿਉਂਕਿ ਤੁਸੀਂ ਡੈਮੋ ਅਕਾਊਂਟ ਦੇ ਵਿੱਚ ਚੀਟ ਕਰੋਗੇ ਨਾ, ਤੁਸੀਂ ਆਪਣੇ ਆਪ ਨੂੰ ਚੀਟ ਕਰੋਗੇ, ਤੁਸੀਂ ਕਿਸੇ ਹੋਰ ਨੂੰ ਨਹੀਂ ਚੀਟ ਕਰੋਗੇ। ਜੇ ਮੈਂ ਕਹੂੰਗਾ ਮੈਨੂੰ ਆਪਣਾ ਪਹਿਲਾਂ ਡੈਮੋ ਅਕਾਊਂਟ ਦਿਖਾ ਲਓ, ਤੁਸੀਂ ਕਹੋਗੇ ਭਾਜੀ ਮੈਂ 500 ਨਾਲ ਸਟਾਰਟ ਕੀਤਾ ਸੀ, ਮੈਂ 1500 ਕਰ ਲਿਆ, ਪਰ ਉਹ ਟ੍ਰੇਡ ਦਾ ਸਾਈਜ਼ ਕੀ ਲਿਆ, ਉਹ ਤੁਹਾਡੇ ਉਹਦੇ ਕੈਲਕੂਲੇਸ਼ਨਸ ਕਿੱਦਾਂ ਕੀਤੀਆਂ ਤੁਸੀਂ, ਉਹਦੀਆਂ ਕਿੰਨਾ ਰਿਸਕ ਲਿਆ ਹਰੇਕ ਟ੍ਰੇਡ ਦਾ। ਜੇ ਤੁਹਾਡਾ ਉਹੋ ਹੀ ਸਾਡੀ ਸਟ੍ਰੈਟਜੀ ਸਹੀ ਨਹੀਂ, ਤੁਸੀਂ ਮੈਨੂੰ ਚੀਟ ਕਰ ਜਾਓਗੇ, ਤੁਸੀਂ ਮੇਰੇ ਗਰੁੱਪ 'ਚ ਆ ਜਾਓਗੇ ਕਿ ਹਾਂ ਬਾਈ ਭਾਜੀ ਨੇ ਕਿਹਾ ਸੀਗਾ ਕਿ ਤਿਗਣਾ ਕਰੋ ਪੈਸਾ, ਫੇਰ ਟ੍ਰੇਡਿੰਗ ਗਰੁੱਪ 'ਚ ਆਉਣਾ ਆ, ਤਾਂ ਯੂ ਕੈਨ ਪਾਸ ਦੈਟ। ਪਰ ਤੁਸੀਂ ਉਹ ਆਪਣੇ ਆਪ ਨੂੰ ਚੀਟ ਕਰਕੇ ਆਏ ਆ। ਸੋ ਨਾਓ ਵਾਟ ਵਿਲ ਹੈਪਨ ਇਜ਼, ਜਦੋਂ ਤੁਸੀਂ ਰੀਅਲ ਪੈਸੇ ਨਾਲ ਟ੍ਰੇਡਿੰਗ ਕਰਨੀ ਹੈ, ਯੂ ਵਿਲ ਸਟਾਰਟ ਲੂਜ਼ਿੰਗ, ਬਿਕਾਜ਼ ਤੁਸੀਂ ਪਹਿਲਾਂ ਚੀਟ ਕੀਤਾ ਸਿਸਟਮ। ਰੀਅਲ ਪੈਸੇ ਨਾਲ ਤੁਸੀਂ ਉਹ ਸਿਸਟਮ ਉਦਾਂ ਚੀਟ ਨਹੀਂ ਕਰ ਸਕਦੇ, ਕਿਉਂਕਿ ਯੂ ਵਿਲ ਬੀ ਲੂਜ਼ਿੰਗ ਦ ਰੀਅਲ ਮਨੀ। ਸੋ ਉੱਥੇ ਤੁਹਾਡਾ ਫੀਅਰ ਫੈਕਟਰ ਜਿਹੜਾ ਕਿਕ ਔਨ ਹੋਊਗਾ। ਤੇ ਮੋਸਟ ਇੰਪੋਰਟੈਂਟ ਡੈਮੋ ਟ੍ਰੇਡਿੰਗ ਦੇ ਵਿੱਚ ਆਲਵੇਸ ਰਿਮੈਂਬਰ, ਇਸ ਡੈਮੋ ਟ੍ਰੇਡਿੰਗ ਇਜ਼ ਸੇਮ ਐਸ ਟ੍ਰੇਡਿੰਗ ਵਿਦ ਰੀਅਲ ਮਨੀ, ਬਟ ਐਜ਼ ਵਿਦ ਡੈਮੋ, ਇਹਦੇ ਚ ਕੋਈ ਇਮੋਸ਼ਨਲ ਕੰਪੋਨੈਂਟ ਨਹੀਂ ਹੁੰਦਾ। ਸੋ ਪਰਫੈਕਟਲੀ ਕਾਮ ਤੁਸੀਂ ਰਹਿ ਸਕਦੇ ਆ, ਤੁਸੀਂ ਆਰਾਮ ਨਾਲ $1,000 $500 ਰੋਜ਼ ਬਣਾ ਸਕਦੇ ਆ, ਤੁਸੀਂ ਆਪਣਾ ਬੈਲੈਂਸ ਨੂੰ ਦੁੱਗਣਾ ਤਿੱਗਣਾ ਚੌਗਣਾ ਵੀ ਕਰ ਸਕਦੇ ਆ। ਸੋ ਪਰ ਇਹ ਤੁਸੀਂ ਜੇ ਤੁਸੀਂ ਇਦਾਂ ਕਰੋਗੇ ਚੀਟ ਕਰਕੇ ਇਸ ਸਿਸਟਮ ਨੂੰ, ਤੁਸੀਂ ਆਪਣੇ ਆਪ ਨੂੰ ਚੀਟ ਕਰੋ। ਸੋ ਬੀ ਓਨੈਸਟ ਵਿਦ ਯੋਰਸੈਲਫ, ਆਪਣੇ ਆਪ ਨਾਲ ਹਮੇਸ਼ਾ ਓਨੈਸਟ ਰਹੋ ਕਿ ਮੈਂ ਇਹ ਜੋ ਕਰ ਰਿਹਾ, ਮੈਂ ਆਪਣੇ ਲਈ ਕਰ ਰਿਹਾ, ਮੈਂ ਕਿਸੇ ਲਈ ਨਹੀਂ ਕਰ ਰਿਹਾ। ਜਦੋਂ ਡੈਮੋ ਟ੍ਰੇਡਿੰਗ ਕਰ ਲਈ, ਯੂ ਨੋ ਯੂ ਆਰ ਸਕਸੈਸਫੁਲ, ਯੂ ਡੂਇੰਗ ਵੈਰੀ ਵੈਲ, then you can go for a mini accounts। mini accounts normally ਜਿੱਦਾਂ ਤੁਸੀਂ $500 $200 $1,000 ਨਾਲ ਸਟਾਰਟ ਕਰ ਸਕਦੇ ਆ। ਜਦੋਂ ਤੁਸੀਂ ਬ੍ਰੋਕਰ ਦੀ ਵੈਬਸਾਈਟਾਂ ਤੇ ਜਾਂਦੇ ਆ, there are so many options, ਉਹ ਤੁਹਾਨੂੰ ਆਫਰ ਕਰਦੇ ਆ ਕਿ ਤੁਸੀਂ ਕਿਹੜਾ ਟਾਈਪ ਲੈਣਾ ਅਕਾਊਂਟ ਦਾ, ਦੂਜੇ ਨੂੰ ਕਿ ਹਰੇਕ ਜਿੱਦਾਂ ਤੁਸੀਂ ਮਤਲਬ ਹਰੇਕ ਉਹਦੇ ਵਿੱਚ ਹਰੇਕ ਸਾਈਜ਼ ਦਾ ਡਿਪੈਂਡ ਕਰਦਾ ਸਾਡਾ ਡਿਪੋਜ਼ਿਟ ਕਿੰਨਾ ਆ। ਸੋ ਦੇ ਗਿਵ ਯੂ ਡਿਫਰੈਂਟ ਆਪਸ਼ਨਸ, ਜਿੰਨਾ ਵੱਡਾ ਡਿਪੋਜ਼ਿਟ ਹੋਊਗਾ ਉਨੇ ਵੱਡੀਆਂ ਨਾਲ ਫੈਸਿਲਿਟੀਆਂ ਆਉਂਦੀਆਂ ਅਕਾਊਂਟ ਦੇ, ਲੈਸ ਫੀਸ ਯੂ ਪੇ। ਪਰ ਉਹਦੇ ਚ ਉਹ ਗਿਮਿਕ ਹੁੰਦੀ ਆ, ਦੈਟਸ ਲਾਈਕ ਜੇ ਅਸੀਂ ਵੱਡਾ ਅਕਾਊਂਟ ਡਿਪੋਜ਼ਿਟ ਕਰਕੇ ਅਕਾਊਂਟ ਖੋਲਦੇ ਆ, ਈਵਨ ਯੂ ਪੇ ਲੈਸ ਫੀਸ, ਪਰ ਬਿਕੋਜ਼ ਯੂ ਹੈਵ ਬਿਗਰ ਡਿਪੋਜ਼ਿਟ, ਸੋ ਜਿਹੜੇ ਬ੍ਰੋਕਰ ਆ ਦੇ ਵਰਕਆਊਟ ਕਿ ਇਹ ਬੰਦੇ ਨੇ ਜ਼ਿਆਦਾ ਡਿਪੋਜ਼ਿਟ ਲੈ ਕੇ ਆਏ, ਇਹਨੂੰ ਮੈਂ ਫੀਸ ਘਟਾ ਦੇਣੀ ਆ, ਪਰ ਬਿਕੋਜ਼ ਇਹਨੇ ਜ਼ਿਆਦਾ ਟ੍ਰੇਡਿੰਗ ਕਰਨੀ ਆ, ਮੈਨੂੰ ਤਾਂ ਉਨਾ ਹੀ ਫਾਇਦਾ ਹੋਣਾ ਆ। ਸੋ ਦੇ ਨੈਵਰ ਲੂਜ਼ ਆਊਟ, ਇਟਸ ਓਨਲੀ ਅਸ, ਕਿਉਂਕਿ ਅਸੀਂ ਗ੍ਰੀਡੀ ਹੋ ਜਾਂਦੇ, ਸੋਚਦੇ ਕਿ ਸਾਡੀ ਫੀਸ ਘੱਟ ਆ, ਅਸੀਂ ਲੈਟਸ ਟੇਕ ਮੋਰ ਰਿਸਕ, ਲੈਟਸ ਟੇਕ ਅ ਬਿਗਰ ਟੀਪੀ, ਲੈਟਸ ਟੇਕ ਅ ਬਿਗਰ ਐਸਐਲ ਐਂਡ ਆਲ ਦੈਟ। ਸੋ ਇਹ ਚੀਜ਼, ਹਾਂ ਐਗਜ਼ੈਕਟਲੀ, ਤੁਸੀਂ ਮੈਨੂੰ ਚੀਟ ਕਰ ਸਕਦੇ, ਪਰ ਤੁਸੀਂ ਆਪਣੇ ਆਪ ਨੂੰ ਨਹੀਂ। ਆਪਣੇ ਆਪ ਨੂੰ ਕਿੱਦਾਂ ਚੀਟ ਕਰੋਗੇ, ਕਿਉਂਕਿ ਪੈਸਾ ਤਾਂ ਤੁਹਾਡਾ ਜਾਣਾ, ਮੇਰਾ ਨਹੀਂ ਕੁਝ ਵੀ ਜਾਣਾ। I lost all my money, ਜਿਹੜੇ ਟਾਈਮ ਦੇ ਉੱਤੇ ਮੈਂ ਲੋਸ ਕਰ ਸਕਦਾ ਸੀ। ਉਸ ਤੋਂ ਬਾਅਦ ਮੈਂ ਲੈਸਨ ਲਰਨ ਕੀਤੇ ਆ, I stop cheating the system, I stop cheating myself, and then I start growing। ਠੀਕ ਹੈ, ਇਹ ਚੀਜ਼ਾਂ ਮੈਂ ਕਰ ਚੁੱਕਾ ਆ, so I'm just giving you from my experience। ਤੁਹਾਡੀ ਜਿਹੜੀ ਟ੍ਰੇਡਿੰਗ ਆ, there will be lot of reading, ਬਹੁਤ ਕੁਝ ਰੀਡ ਕਰਨ ਨੂੰ ਤੁਹਾਨੂੰ ਮਿਲਣਾ ਪੈਣਾ, ਕਰਨਾ ਵੀ ਪੈਣਾ ਤੁਹਾਨੂੰ। ਲੌਂਗ ਟਰਮ ਟ੍ਰੇਡਿੰਗ ਸਕਸੈਸ ਜਿਹੜੀ ਆ, ਇਹ ਕਨਸਟੈਂਟ ਪ੍ਰੋਸੈਸ ਆ। ਇਹ ਨਾ ਸੋਚਿਓ ਕਿ ਇਹ ਤੁਹਾਡਾ ਕੋਈ ਇੱਕ ਡੈਸਟੀਨੇਸ਼ਨ ਹੈ, ਜਿੱਥੇ ਪਹੁੰਚ ਗਿਆ ਤਾਂ ਦੈਟਸ ਇਟ, ਯੂ ਆਰ ਸਕਸੈਸਫੁਲ ਟ੍ਰੇਡਰ। ਨੋ, ਆਮ ਨਾਟ ਸਟਿਲ ਟੂਡੇ। ਮੈਂ ਜਿੰਨੇ ਮਰਜ਼ੀ ਪੈਸੇ ਬਣਾਏ ਹੋਣ, ਆਮ ਸਟਿਲ ਫਾਈਂਡਿੰਗ ਇਟ ਹਾਰਡ ਐਵਰੀ ਡੇ as the same as you guys in a trading market। Only ਮੇਰੀ advantage ਇਹ ਹੈ ਕਿ I got years worth of experience, I know what to look for it to get a trade, and 90% of the time I'm right and 10% of the time I'm still wrong, and that's okay, ਕਿਉਂਕਿ ਮੇਰੀ ਸਕਸੈਸ ਰੇਟ ਜਿਹੜੀ ਆ, ਮੇਰੀ ਫੇਲਿਅਰ ਰੇਟ ਨਾਲੋਂ ਬਹੁਤ ਵੱਡੀ ਆ, and that is what I like to enjoy। ਠੀਕ ਹੈ, ਆਪਣੇ ਆਪ ਤੇ ਪ੍ਰਾਊਡ ਕਰਨਾ ਤੁਸੀਂ ਤਾਂ ਹੀ ਸਿੱਖੋਗੇ ਜੇ ਤੁਸੀਂ ਆਪਣੀ ਸਕਸੈਸ ਨੂੰ ਇੰਜੋਏ ਕਰੋਗੇ।
ਠੀਕ ਹੈ, ਡੋਂਟ ਬੀ ਦੈਟ ਟਿਪੀਕਲ ਏਸ਼ੀਅਨ ਮਾਈਂਡਸੈਟ ਜਿੱਥੇ ਪੈਸਾ ਪਾਈ ਜਾਓ, ਬੈਂਕਾਂ 'ਚ ਧਰੀ ਜਾਓ, ਸੋਚਾਂਗੇ ਕੱਲ ਨੂੰ ਵਧੀਆ ਆਊਗਾ। ਇਹ ਨਹੀਂ ਸੋਚਦੇ ਕਿ ਜਿਹੜਾ ਸਾਡਾ ਅੱਜ ਹੈ ਇਹ ਵੀ ਤਾਂ ਸਾਡਾ ਕੱਲ ਸੀ, ਜਿਹੜਾ ਅਸੀਂ ਪਰਸੋਂ ਸੋਚ ਰਹੇ ਸੀ ਕਿ ਸਾਡਾ ਕੱਲ ਨੂੰ ਆਊਗਾ ਤਾਂ ਅਸੀਂ ਵਧੀਆ ਇੰਜੋਏ ਕਰਾਂਗੇ। ਨਾ, ਇੰਜੋਏ yourself, treat yourself with the money you making. The more happier you are, the more money you will make, more better mindset you will have, ਠੀਕ ਹੈ। ਤੁਹਾਨੂੰ ਅਪਸ ਐਂਡ ਡਾਊਨਸ ਹੋਣੇ ਆ, ਠੀਕ ਆ, ਉਹਦੇ ਤੁਹਾਡੀ ਈਗੋ ਟੈਸਟ ਹੋਣੀ ਆ। ਯੂ ਵਿਲ ਸੀ ਕਿ ਬਹੁਤ ਵਾਰੀ ਇਦਾਂ ਦਾ ਟ੍ਰੇਡ ਲਿਆ, ਤੁਹਾਡੇ ਸਟਾਪ ਲਾਸ ਨੂੰ ਟੱਚ ਕਰਕੇ ਵਾਪਸ ਆ ਗਿਆ, ਦੈਟ ਟੈਸਟਿੰਗ ਯੂਰ ਈਗੋ। ਫਿਰ ਤੁਸੀਂ ਨੈਕਸਟ ਟਾਈਮ ਉਹੀ ਟ੍ਰੇਡ ਲੈਣਾ ਉਦਾਂ ਦਾ ਹੀ, ਤੁਸੀਂ ਕਹਿਣਾ ਨਹੀਂ ਲਾਸਟ ਟਾਈਮ ਇਹ ਟੱਚ ਕਰਕੇ ਆ ਗਿਆ ਸੀ ਮੇਰੇ ਸਟਾਪ ਲਾਸ ਨੂੰ, ਐਤਕੀ ਮੈਂ ਸਟਾਪ ਲਾਸ ਵੱਡਾ ਕਰ ਦੇਣਾ ਜੇ ਉੱਥੇ ਪਹੁੰਚਿਆ। ਯੂ ਕੀਪ ਇਨਕਰੀਜ਼ਿੰਗ ਯੋਰ ਸਟਾਪ ਲਾਸ ਐਂਡ ਰੀਅਲਾਈਜ਼ਿੰਗ ਦਿਸ ਟਾਈਮ ਇਜ਼ ਨਾਟ ਰਿਵਰਸਿੰਗ ਬੈਕ, ਇਟਸ ਜਸਟ ਕੈਰੀ ਔਨ ਡਰੋਪ। ਸੋ ਸਾਡੀ ਈਗੋ ਬਹੁਤ ਟੈਸਟ ਹੁੰਦੀ ਆ। ਸੋ ਨੈਵਰ ਐਵਰ ਡੂ ਅ ਰਿਵੈਂਜ ਵਿਦ ਯੋਰ ਟ੍ਰੇਡਿੰਗ ਪਲੇਟਫਾਰਮ। ਤੁਸੀਂ ਮਾਰਕੀਟ ਦੇ ਨਾਲ ਰਿਵੈਂਜ ਦੇ ਨਾਲ ਕਦੀ ਵੀ ਨਹੀਂ ਆ ਸਕਦੇ। ਜੇ ਇੱਕ ਟ੍ਰੇਡ ਲਾਸ ਹੋ ਗਿਆ, ਇਟਸ ਫਾਈਨ, ਜਸਟ ਸ਼ਟ ਇਟ ਡਾਊਨ, ਗੋ ਅਵੇ, ਜਸਟ ਗੋ ਫॉर ਅ ਵਾਕ, ਜਸਟ ਚਿਲ, ਹੈਵ ਸਮ ਠੰਡਾ ਪਾਣੀ ਪੀਓ, ਚਾਹ ਪੀਓ, ਜੋ ਵੀ, ਮਤਲਬ ਆਪਣੇ ਆਪ ਨੂੰ ਡੋਂਟ ਲੈਟ ਯੋਰਸੈਲਫ ਡਰੈਗ, ਆਪਣੇ ਆਪ ਨੂੰ ਡਰੈਗ ਨਾ ਕਰੋ ਉਸ ਸਟ੍ਰੈਸ ਦੇ ਵਿੱਚ। ਜੇ ਇੱਕ ਦਿਨ ਨਹੀਂ ਗੁੱਡ ਆਇਆ, I shown you guys, if I made a loss, ਮੇਰੇ ਹੱਲੇ ਵੀ ਬਹੁਤ ਵੱਡੇ ਲਾਸ ਹੋ ਜਾਂਦੇ ਆ ਇੱਕ ਦਿਨ ਦੇ ਵਿੱਚ, ਪਰ ਦੈਨ ਮੇਰਾ ਉਹ ਇੱਕ ਦਿਨ ਦਾ ਲਾਸ ਮੈਨੂੰ ਸਕੇਅਰ ਨਹੀਂ ਕਰਦਾ, ਕਿਉਂਕਿ ਮੇਰੇ ਬਾਕੀ ਦਿਨ ਜਿਹੜੇ ਪ੍ਰੋਫਿਟ 'ਚ ਵੀ ਆ। ਸੋ ਜਿਹੜਾ ਮੇਰਾ ਬਾਕੀ ਦਿਨ ਦਾ ਪ੍ਰੋਫਿਟ ਹੈ, ਦੈਟਸ ਇਨਫ ਟੂ ਕਵਰ ਮਾਈ 1 ਜਾਂ 2 ਦਿਨ ਦੇ ਲਾਸ, ਜਾਂ 5 ਦਿਨ ਦੇ ਲਾਸ, ਜਾਂ 10 ਦਿਨ ਦੇ ਲਾਸ, ਠੀਕ ਹੈ। ਸੋ ਇਸ ਤਰੀਕੇ ਨਾਲ ਟ੍ਰੇਡਿੰਗ ਕਰੋ ਕਿ ਤੁਹਾਨੂੰ ਇਹ ਚੀਜ਼ ਜਿਹੜੀ ਆ ਫੀਅਰ ਨਾ ਬਣੇ ਤੁਹਾਡਾ। ਅੰਬਰੇਸ ਕਰੋ, ਐਕਨੋਲੇਜ ਦੈਟ ਕਿ ਜਿਹੜਾ ਵਰਕ ਆ ਇਹ ਕਦੀ ਵੀ ਡਨ ਨਹੀਂ ਹੋਇਆ। ਤੁਹਾਨੂੰ ਜਿਹੜਾ ਟ੍ਰੇਡਿੰਗ ਦਾ ਕੰਮ ਆ ਇਹ ਹਮੇਸ਼ਾ ਇਦਾਂ ਹੀ ਚੱਲਦਾ ਰਹਿਣਾ। ਇਫ ਯੂ ਵਾਂਟ ਬੈਟਰ ਲਾਈਫ ਸਟਾਈਲ, ਜੇ ਤੁਸੀਂ ਵਧੀਆ ਲਾਈਫ ਸਟਾਈਲ ਬਣਾਉਣਾ ਆ, ਯੂ ਹੈਵ ਟੂ ਅੰਬਰੇਸ ਇਟ, ਕਿ ਇਹ ਜਿਹੜੀ ਚੀਜ਼ ਹੈ ਕੌਨਸਟੈਂਟ ਪ੍ਰੋਸੈਸ ਆ। ਮੈਂ ਕਦੀ ਸਟਾਪ ਨਹੀਂ ਕਰਨੀ, ਕਿ ਜੇ ਮੈਂ ਸਟਾਪ ਕਰ ਗਿਆ ਦੈਨ ਯੂ ਸਟਾਪ ਲਰਨਿੰਗ, ਤੇ ਸਟਾਪ ਗਰੋਇੰਗ ਸੇਮ ਟਾਈਮ, ਠੀਕ ਹੈ। ਦਿਸ ਇਜ਼ ਦ ਬਿਊਟੀ ਆਫ ਟ੍ਰੇਡਿੰਗ ਐਂਡ ਵਾਈ ਵੀ ਲਵ ਬੀਇੰਗ ਪਾਰਟ ਆਫ ਇਟ। ਤਾਂ ਹੀ ਇਹ ਬਿਊਟੀ ਹੈ ਟ੍ਰੇਡਿੰਗ ਦੀ, ਠੀਕ ਹੈ। ਸੋ ਸਾਰਿਆਂ ਨੇ ਜਿਹੜੀ ਹੋਰ ਜਿਹੜੇ ਫੈਕਟਰ ਹੈ ਜਿਹੜਾ ਇੰਪੋਰਟੈਂਟ ਹੈ, ਡਿਸਪਲਿਨ, ਜਿਹੜੀ ਮੈਂ ਗੱਲ ਬਹੁਤ ਕਰਦਾ ਹੁੰਦਾ, ਤੇ ਮੈਂ ਇਹ ਵੀ ਡਿਸਾਈਡ ਕੀਤਾ ਕਿ ਦਿਸ ਈਅਰ ਆਮ ਗੋਣਾ ਟਾਕ ਲੋਟ ਅਬਾਊਟ ਡਿਸਪਲਿਨ। ਡਿਸਪਲਿਨ ਜਿਹੜਾ ਆ ਟ੍ਰੇਡਿੰਗ ਦੇ ਵਿੱਚ ਬਹੁਤ ਇੰਪੋਰਟੈਂਟ ਆ। 90% ਆਫ ਟ੍ਰੇਡਰ ਫੇਲਸ ਬਿਕਾਜ਼ ਦੇ ਗੋਟ ਨੋ ਡਿਸਪਲਿਨ ਇਨ ਅ ਟ੍ਰੇਡਿੰਗ ਮਾਰਕੀਟ। ਆਸਕ ਐਨੀ ਸਕਸੈਸਫੁਲ ਟ੍ਰੇਡਰ, they will tell you that the key to success is discipline. ਜਿਹਨੂੰ ਮਰਜ਼ੀ ਪੁੱਛ ਲਓ, ਜਿਹੜੇ ਮਰਜ਼ੀ ਟ੍ਰੇਡਰ ਨੂੰ ਪੁੱਛ ਲਓ ਜਿਹੜਾ ਪੈਸੇ ਬਣਾਉਂਦਾ ਆ, ਉਹ ਇਹ ਕਹੂਗਾ ਕਿ ਡਿਸਪਲਿਨ ਜਿਹੜਾ ਤੁਹਾਡਾ ਸਾਰਿਆਂ ਨਾਲ ਕੀ ਫੈਕਟਰ ਆ, ਸਾਰਿਆਂ ਨਾਲ ਇੰਪੋਰਟੈਂਟ ਫੈਕਟਰ ਹੈ ਟ੍ਰੇਡਿੰਗ ਦਾ, ਠੀਕ ਹੈ। ਸੋ ਇਹ ਸਾਰਿਆਂ ਨਾਲ ਜ਼ਿਆਦਾ ਜਿਹੜਾ ਹੁੰਦਾ ਆ ਐਕਸਪ੍ਰੈਸ਼ਨ, ਜਦੋਂ ਆਪਾਂ ਗੱਲ ਕਰਦੇ ਹੁੰਦੇ ਆ ਟ੍ਰੇਡਿੰਗ ਦੇ ਵਿੱਚ, ਨੋਰਮਲੀ ਕੱਟ ਯੋਰ ਲਾਸਿਸ, ਲੈਟ ਯੋਰ ਪ੍ਰੋਫਿਟ ਰਨ। ਇਹ ਜਿਹੜਾ ਡਿਸਪਲਿਨ ਹੁੰਦਾ ਕਿ ਆਪਣੇ ਲਾਸਿਸ ਨੂੰ ਕੱਟ ਕਰਨਾ ਆ, ਪ੍ਰੋਫਿਟ ਨੂੰ ਲੈਟ them ਰਨ। ਪਰ ਅਸੀਂ ਕੀ ਕਰਦੇ ਆ, ਅਸੀਂ ਆਪਣੇ ਪ੍ਰੋਫਿਟਸ ਨੂੰ ਕੱਟ ਕਰਦੇ ਆ, ਲਾਸਿਸ ਨੂੰ ਵੱਧਦੇ ਰਹਿਣ ਦਿੰਦੇ ਆ। ਮੈਂ ਤੁਹਾਨੂੰ ਦੱਸਦਾ, ਐਗਜ਼ਾਮਪਲ ਦਿੰਦਾ। ਬਹੁਤ ਸਾਰੇ ਲੋਕ ਕੀ ਕਰਦੇ ਆ, ਜਦੋਂ ਦਾ ਟ੍ਰੇਡ ਲਾਸ ਦੇ ਵਿੱਚ ਚਲ ਜਾਂਦਾ, ਦੇ ਲੈਟ ਦਾ ਲਾਸ ਰਨ, ਜਾਂ ਕਿ ਸਟਾਪ ਲਾਸ ਵੀ ਇਵਨ ਮੂਵ ਕਰ ਦਿੰਦੇ ਆ, ਉਹ ਇਟ ਵਿਲ ਕਮ ਬੈਕ, ਇਟ ਵਿਲ ਕਮ ਬੈਕ, ਇਟ ਵਿਲ ਕਮ ਬੈਕ। ਉਹ ਕੀ ਕਰਦੇ ਆ, ਦੇ ਲੈਟਿੰਗ ਦ ਫੀਅਰ ਫੈਕਟਰ ਟੇਕ ਓਵਰ। ਸੋ ਲਾਸ ਜਿਹੜੇ ਆ ਆਪਣੇ ਵੱਡੇ ਕਰੀ ਜਾਣੇ ਆ। ਪਰ ਜਦੋਂ ਪ੍ਰੋਫਿਟ ਹੁੰਦਾ ਆ, ਸੋ ਜੇ $10 ਦੇ ਪ੍ਰੋਫਿਟ ਵਾਲਾ ਟੀਪੀ ਲੱਗਾ ਆ, ਉਹ ਕੀ ਕਰਦੇ ਆ, ਜਦੋਂ $1-2 ਚੋਂ ਪ੍ਰੋਫਿਟ ਟ੍ਰੇਡ ਪ੍ਰੋਫਿਟ ਚੱਲ ਜਾਂਦਾ, ਉਹਨੂੰ ਦੋ ਬੰਦ ਕਰ ਦਿੰਦੇ ਆ, ਸੋਚ ਕੇ ਕਿ ਇਹ ਪਹਿਲਾਂ ਵੀ 2-3 ਵਾਰ ਥੱਲੇ ਡੈਗ ਹਟਿਆ ਆ, ਇਹ ਹੁਣ ਮਸੀ ਤਾਂ $2 ਬਣੇ ਆ, ਇਹ ਚੋਂ ਨਿਕਲ ਜਾਓ ਲੈ ਕੇ। ਸੋ ਵਾਟ ਵੀ ਡੂਇੰਗ ਇਜ਼ ਵੀ ਲੈਟਿੰਗ ਆਵਰ ਲਾਸਿਸ ਰਨ ਐਂਡ ਵੀ ਕਟਿੰਗ ਆਵਰ ਪ੍ਰੋਫਿਟ ਸ਼ਾਰਟ। ਪਰ ਐਕਚੁਅਲੀ ਜਿਹੜੀ ਥਿਊਰੀ ਆ ਮਾਰਕੀਟ ਦੀ, ਜੇ ਵਧੀਆ ਟ੍ਰੇਡਰ ਬਣਨਾ ਆ, ਇਸ ਦਾ ਕਿ ਕੱਟ ਯੋਰ ਲਾਸਿਸ, ਆਪਣੇ ਲਾਸਿਸ ਨੂੰ ਕੱਟ ਕਰਨਾ ਹੈ, ਤੇ ਜਿਹੜੇ ਪ੍ਰੋਫਿਟਸ ਆ ਲੈਟ them ਰਨ, ਉਹਨਾਂ ਨੂੰ ਰਨ ਕਰ ਲੈਂਦਾ ਜਿੱਥੇ ਤੱਕ ਜਾਂਦੇ ਆ। ਉਹਨਾਂ ਨੂੰ ਪਿੱਛੋਂ ਚੇਜ਼ ਕਰਨਾ, ਅਸੀਂ ਉੱਪਰੋਂ ਨਹੀਂ, ਅਸੀਂ ਪਿੱਛੋਂ ਚੇਜ਼ ਕਰਨਾ, ਤਾਂ ਕਿ ਜਿਹੜਾ ਸਾਡਾ ਪ੍ਰੋਫਿਟ ਬਣ ਗਿਆ ਟ੍ਰੇਡ ਦੇ ਵਿੱਚ, ਹੁਣ ਉਹ ਵਾਪਸ ਸਾਨੂੰ ਕਦੀ ਘਾਟਾ ਨਹੀਂ ਦੇਗਾ। ਸੋ ਵਾਂਸ ਯੋਰ ਟ੍ਰੇਡ ਇਜ਼ ਗ੍ਰੀਨ, ਇਟਸ ਨੈਵਰ ਗੋਇੰਗ ਟੂ ਕਲੋਜ਼ ਇਨ ਅ ਰੈਡ। ਦੈਟਸ ਮਾਈ ਸਟ੍ਰੈਟਜੀ ਬੀਨਸ like this all the time. ਰੈਸ਼ਨਲ ਟ੍ਰੇਡਿੰਗ ਡਿਸੀਜਨ ਜਿਹੜੇ ਹੁੰਦੇ ਆ, ਇਮੋਸ਼ਨਲ, ਬੇਸਡ ਔਨ ਇਮੋਸ਼ਨਲ ਫੈਕਟਰਸ ਹੁੰਦੇ ਆ ਤੁਹਾਡੇ। ਤੁਸੀਂ ਗਲਤ ਡਿਸੀਜਨ ਬਣਾਉਣੇ ਆ, ਇਮੋਸ਼ਨਲੀ ਰਿਐਕਟ ਹੋ ਗਏ, ਤੁਹਾਡਾ ਦਿਨ ਬੈਡ ਆ, ਤੁਹਾਡੀ ਕਿਸੇ ਨਾਲ ਲੜਾਈ ਹੋ ਗਈ, ਜਾਂ ਤੁਹਾਨੂੰ, ਮੈਨੂੰ ਪਤਾ ਨਹੀਂ ਕਿੰਨੇ ਬੈਡ ਕਮੈਂਟ ਆਉਂਦੇ ਆ ਕਈ ਵਾਰ ਮੇਰੀ ਵੀਡੀਓਜ਼ ਦੇ ਉੱਤੇ। ਜੇ ਮੈਂ ਏਦਾਂ ਹਰੇਕ ਕਮੈਂਟ ਪੜ੍ਹ ਕੇ ਮੈਂ ਉਦਾਸ ਹੋਣ ਲੱਗ ਪਵਾਂ ਕਿ ਯਾਰ ਮੈਂ ਹੈਲਪ ਕਰਨ ਦੀ ਟਰਾਈ ਕਰਦਾ ਤੇ ਬੇਵਕੂਫ ਵਾਂਗੂ ਪੁੱਠੇ ਸਿੱਧੇ ਲਿਖਦੇ ਰਹਿੰਦੇ ਆ, then it will affect me personally. ਉਹ ਮੇਰੀ ਪਰਫਾਰਮੈਂਸ ਤੇ ਵੀ ਇਫੈਕਟ ਪਏਗਾ, ਮੇਰੀ ਟ੍ਰੇਡਿੰਗ। ਪਰ I don't let that affect it. I even give them a back. ਮੈਂ ਤਾਂ ਉਹ ਵਾਪਸ, ਜੇ ਅਗਲਾ ਇੱਕ ਚਪੇੜ ਮਾਰਦਾ ਤਾਂ ਮੈਂ 10 ਮਾਰ ਕੇ ਆਉਣਾ ਹੁੰਦਾ। That's a simple formula of my life. ਠੀਕ ਹੈ। There's enough been, ਇਹ ਨਹੀਂ ਕਿ I always been like that. I learn with the time ਕਿ ਅਸੀਂ ਮਹਾਤਮਾ ਗਾਂਧੀ ਨਹੀਂ ਹੈਗੇ ਕਿ ਜੇ ਚਪੇੜ ਲੈ ਚਪੇੜ ਕਰਕੇ ਤੇ ਚੁੱਪ ਕਰਕੇ ਬਹਿ ਜਾਾਂਗੇ, ਨਾ।
नो ਅਸੀਂ ਦੂਜੀ ਗੱਲ ਆਫਰ ਕਰਨ ਵਾਲੇ ਨਹੀਂ, ਅਸੀਂ ਸਗੋਂ ਸਾਰੇ ਪਾਸੇ ਠੋਕਣ ਵਾਲੇ ਆ ਜੇ ਕੋਈ ਇੱਕ ਚਪੇੜ ਮਾਰੂਗਾ। ਸੋ ਬੀ ਲਾਈਕ ਦੈਟ, recognize them when they happen and your trading career will cut short। ਜਦੋਂ ਤੁਸੀਂ ਗਲਤੀਆਂ ਕਰਦੇ ਆ ਉਹਨਾਂ ਨੂੰ recognize ਕਰੋ, ਉਹਨਾਂ ਨੂੰ ਦੇਖੋ ਕਿ ਤੁਸੀਂ ਕੀ ਮਿਸਟੇਕ ਕੀਤੀ। ਇਸੇ ਕਰਕੇ ਮੈਂ ਹਮੇਸ਼ਾ ਕਹਿੰਦਾ ਨਾ ਟ੍ਰੇਡਿੰਗ ਜਰਨਲ ਬਹੁਤ ਇੰਪੋਰਟੈਂਟ ਆ। ਮੈਂ ਟ੍ਰੇਡਿੰਗ ਜਰਨਲ ਤੇ ਇੱਕ ਸਪੈਸ਼ਲ ਵੀਡੀਓ ਬਣਾਈ ਹੋਈ ਆ ਆਪਣੇ YouTube ਚੈਨਲ ਤੇ, ਜੇ ਤੁਸੀਂ ਨਹੀਂ ਦੇਖੀ ਪਲੀਜ਼ ਗੋ ਮੇਕ ਅ ਨੋਟ ਐਂਡ ਵਾਚ ਇਟ ਟੁਨਾਈਟ ਔਰ ਟੁਮਾਰੋ ਵੈਨਐਵਰ ਯੂ ਗੈਟ ਚਾਂਸ, ਜਦੋਂ ਵੀ ਸਾਡੇ ਕੋਲ ਟਾਈਮ ਮਿਲਦਾ ਆ ਉਹ ਵਾਚ ਜ਼ਰੂਰ ਕਰੋ ਉਹਨੂੰ, ਕਿਉਂਕਿ ਉਸ ਵੀਡੀਓ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ ਜੋ ਤੁਹਾਨੂੰ ਉਹਦੇ ਵਿੱਚ ਲਿਖਣੀ ਆ ਤੁਸੀਂ ਜਰਨਲ ਦੇ ਵਿੱਚ। ਕਿਉਂਕਿ ਜਿੰਨਾ ਚਿਰ ਤੁਸੀਂ ਨੋਟ ਨਹੀਂ ਬਣਾਉਂਦੇ ਆਪਣੇ ਟ੍ਰੇਡਸ ਦੇ ਕੀ ਕਰਦੇ ਪਏ ਆ, ਇਸ ਲਾਈਕ ਤੁਹਾਡਾ ਜਦੋਂ ਤੁਸੀਂ ਸ਼ੌਪ ਰਨ ਕਰਦੇ ਆ ਤੁਸੀਂ ਰੋਜ਼ ਲਿਖਦੇ ਆ ਨਾ, ਤੁਸੀਂ ਅੱਜ ਆ ਵੇਚਿਆ, ਅੱਜ ਆ ਵੇਚਿਆ, ਤੁਹਾਡੇ ਕੋਲ ਆ ਇੰਨਾ ਸਟਾਕ ਰਹਿ ਗਿਆ, ਇੰਨਾ ਸਟਾਕ ਰਹਿ ਗਿਆ, ਆਹ ਚੀਜ਼ਾਂ ਨਹੀਂ ਵਿਕੀਆਂ ਜਾਂ ਆਹ ਚੀਜ਼ ਟੁੱਟ ਗਈ, ਇਹ ਟ੍ਰੇਡਿੰਗ ਜਰਨਲ ਵੀ ਇਦਾਂ ਹੀ ਹੁੰਦਾ। ਅਸੀਂ ਰੋਜ਼ ਦਾ ਘਾਟਾ ਵਾਧਾ ਉਹਦੇ ਚ ਲਿਖਦੇ ਆ, ਤਾਂ ਉਹਦੇ ਚ ਕੀ ਹੁੰਦਾ ਆ, ਇਟ ਹੈਲਪਸ ਯੂ ਜਦੋਂ ਤੁਸੀਂ ਐਵਰੀ ਵੀਕ ਘੰਟੇ ਦੋ ਲਾਓ ਉਹਦੇ ਤੇ ਬਹਿਣ ਦੇ, ਤੇ ਦੇਖੋ ਕਿ ਤੁਸੀਂ ਇਸ ਵੀਕੇ ਕੀ ਪ੍ਰੋਫਿਟ ਬਣਾਇਆ, ਕੀ ਲਾਸ ਬਣਾਇਆ। ਜੇ ਲਾਸ ਬਣਾਇਆ ਸੋ ਵੀ ਕਟਿੰਗ ਦਾ ਲਾਸਿਸ, ਓਕੇ। ਸੋ ਹੁਣ ਆਪਾਂ ਜਦੋਂ ਟ੍ਰੇਡਿੰਗ ਜਰਨਲ ਬਣਾ ਲਿਆ, ਆਪਾਂ ਲਾਸਿਸ ਦੇਖਣੇ ਕਿ ਅਸੀਂ ਆਹ ਲਾਸਿਸ ਬਣਾਈਆਂ ਆ, ਇਹ ਲਾਸਿਸ ਨੂੰ ਅਸੀਂ ਹੁਣ ਕਿੱਦਾਂ ਡੀਲ ਕਰਨਾ, ਕਿਉਂ ਲਾਸ ਬਣਾਇਆ, ਕੀ ਕੀ ਰੀਜ਼ਨ ਸੀ ਅਸੀਂ ਇਹ ਟ੍ਰੇਡ ਲਿਆ ਸੀ, ਐਕਚੁਅਲੀ ਕੀ ਹੋਇਆ ਜਦੋਂ ਮਾਰਕੀਟ ਚੇਂਜ ਹੋ ਗਈ। ਸੋ ਜਿੰਨਾ ਚਿਰ ਅਸੀਂ ਨੋਟ ਨਹੀਂ ਬਣਾਉਂਦੇ ਉਹਨਾਂ ਚਿਰ ਸਾਨੂੰ ਚੀਜ਼ ਚੇਤੇ ਨਹੀਂ ਰਹਿਣੀ ਕਿ ਐਕਚੁਅਲੀ ਆਹ ਟ੍ਰੇਡ ਦਾ ਲਾਸ ਬਣਾਉਣ ਦਾ ਕਾਰਨ ਕੀ ਹੋਇਆ ਸੀ, ਮੈਂ ਕਿਉਂ ਇਹ ਟ੍ਰੇਡ ਲਿਆ ਸੀ, ਕੀ ਸੋਚ ਕੇ ਟ੍ਰੇਡ ਲਿਆ ਸੀ, ਕਿਹੜੀ ਪੋਜੀਸ਼ਨ ਸੀ ਟ੍ਰੇਡ ਲੈਣ ਦੀ, ਕੀ ਹੋਇਆ ਸੀ ਜਿਹਦੇ ਕਰਕੇ ਲਾਸ ਹੋ ਗਿਆ। ਸੋ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਲਿਖੋਗੇ ਤੇ ਉਹਨੂੰ ਐਨਾਲਾਈਜ਼ ਕਰੋਗੇ ਐਵਰੀ ਵੀਕ, ਇਟ ਵਿਲ ਸਟਾਰਟ ਕਟਿੰਗ ਯੋਰ ਸ਼ਾਰਟਸ। ਜਿਹੜੇ ਸਾਡੇ ਲਾਸਿਸ ਆ ਉਹਨਾਂ ਨੂੰ ਸ਼ਾਰਟ ਹੋਣ ਉਹ ਕੱਟੀ ਜਾਣਗੇ। ਟ੍ਰੇਡਿੰਗ ਦੇ ਵਿੱਚ ਆਪਾਂ ਸਿਰਫ ਇਸ ਕੰਮ ਤੇ ਕੰਮ ਕਰਨਾ ਕਿ ਅਸੀਂ ਜਿਹੜੇ ਘਾਟੇ ਆ ਉਹਨਾਂ ਨੂੰ ਘਟਾਉਣਾ, ਕਿਉਂਕਿ ਜਦੋਂ ਘਾਟੇ ਘਟਣ ਲੱਗ ਪਏ ਪ੍ਰੋਫਿਟ ਆਪਣੇ ਆਪ ਹੀ ਵਧਣ ਲੱਗ ਪੈਂਦੇ ਆ, ਸਿੰਪਲ। ਸੋ ਅਸੀਂ ਸਿਰਫ ਲਾਸਿਸ ਤੇ ਕੰਮ ਕਰਦੇ ਆ ਉਹਦੇ ਚ। ਇਟਸ ਨਾਟ ਅਬਾਊਟ ਬੀਇੰਗ ਰਾਈਟ, ਜਿਹੜੀ ਚੀਜ਼ ਜਿਹੜੀ ਤੁਹਾਨੂੰ ਤੁਸੀਂ ਹਮੇਸ਼ਾ ਰਾਈਟ ਨਹੀਂ ਹੁੰਦੇ ਹੈਗੇ ਐਂਡ ਯੂ ਡੋਨਟ ਹੈਵ ਟੂ ਬੀ, ਠੀਕ ਹੈ। ਇਟਸ ਨਾਟ ਅਬਾਊਟ ਬੀਇੰਗ ਰਾਈਟ, ਇਟਸ ਅਬਾਊਟ ਮੇਕਿੰਗ ਮਨੀ। ਆਪਾਂ ਪੈਸਾ ਬਣਾਉਂਦੇ ਆ ਉਹਦੇ ਵਿੱਚ, ਇਟਸ ਨਾਟ ਅਬਾਊਟ ਤੁਸੀਂ ਸਹੀ ਆ ਜਾਂ ਰੋਂਗ ਆ, ਪੈਸਾ ਬਣਦਾ ਪ੍ਰੋਫਿਟ ਹੁੰਦਾ ਆ, ਦੈਟ ਇਜ਼ ਮੋਰ ਇੰਪੋਰਟੈਂਟ, ਠੀਕ ਹੈ। ਇਫ ਯੂ ਫਾਈਂਡ ਯੋਰਸੈਲਫ ਕਾਟ ਵਿਦ, ਤੁਸੀਂ ਬਹੁਤ ਸਾਰੇ ਵਿਨਿੰਗ ਟ੍ਰੇਡ ਦੇ ਵਿੱਚ ਆ, ਤੁਸੀਂ ਓਵਰ ਕੌਨਫੀਡੈਂਟ ਵੀ ਹੋ ਜਾਂਦੇ ਉਹਦੇ ਨਾਲ, ਤੁਸੀਂ ਰੋਂਗ ਫੋਕਸ ਦੇ ਵਿੱਚ ਕਾਟ ਅਪ ਹੋ ਸਕਦੇ ਆ। ਉਹ ਆਮ ਸ਼ੋਰ ਆਪਾਂ ਸਾਰੇ ਹੀ ਚਾਹੁੰਦੇ ਹਾਂ ਕਿ ਹਾਂ ਅਸੀਂ ਤਾਂ ਆਲਵੇਜ਼ ਵੀ ਆਲ ਵਾਂਟ ਟੂ ਵਿਨ, ਵੀ ਵਾਂਟ 100% ਵਿਨਿੰਗ ਰੇਸ਼ੋ। ਪਰ ਇਹ ਯਾਦ ਰੱਖਿਓ ਕਿ ਜਿਨ੍ਹਾਂ ਦੀ 100 ਮੋਸਟਲੀ ਨੋਬਡੀ ਹੈਵ 100% ਵਿਨਿੰਗ ਰੇਸ਼ੋ, ਰਾਈਟ। ਪਰ ਜਿਨ੍ਹਾਂ ਦੀ ਹੁੰਦੀ ਵੀ ਆ, ਜਿਨ੍ਹਾਂ ਨਹੀਂ ਵੀ 100% ਵਿਨਿੰਗ ਰੇਸ਼ੋ ਹੁੰਦੀ, ਇਫ ਦੇ ਵਰਕ ਔਨ ਦੇਅਰ ਰਿਸਕ ਫੈਕਟਰ ਡਿਸਪਲਿਨ ਰਾਈਟ ਵੇ, ਜੇ ਉਹ 100 ਦੇ ਵਿੱਚੋਂ 40 ਟ੍ਰੇਡ ਵੀ ਵਿਨ ਕਰਦੇ ਆ ਨਾ, ਉਹ ਤਾਂ ਵੀ ਪੈਸਾ ਪ੍ਰੋਫਿਟ ਦੇ ਵਿੱਚ ਲੈ ਕੇ ਜਾਂਦੇ ਆ। ਤੇ ਕਈ ਟ੍ਰੇਡਰਸ ਹੈ ਜਿਨ੍ਹਾਂ ਦੀ ਸਟ੍ਰੈਟਜੀ ਜਿਹੜੀ ਆ ਉਹ 70% ਵੀ ਟ੍ਰੇਡ ਵਿਨ ਕਰਦੇ ਆ, ਦੇ ਸਟਿਲ ਮੇਕ ਪ੍ਰੋਫਿਟ। ਸੋ ਇਸ ਕਰਕੇ ਇੰਪੋਰਟੈਂਟ ਆ, ਮੈਂ ਇਸ ਫੈਕਟਰ ਦੇ ਉੱਤੇ ਕਿ ਕਿੱਦਾਂ ਤੁਸੀਂ ਘੱਟ ਸਟ੍ਰੈਟਜੀ ਦੇ ਨਾਲ, ਘੱਟ ਵਿਨ ਰੇਸ਼ੋ ਦੇ ਨਾਲ ਵੀ ਪੈਸੇ ਬਣਾ ਸਕਦੇ ਆ। ਦੇयर ਇਜ਼ ਅ ਵੀਡੀਓ ਆਈ ਲੋਡਡ ਲਾਸਟ ਵੀਕ, ਮੈਨੂੰ ਟਾਈਟਲ ਨਹੀਂ ਯਾਦ ਹੈਗਾ ਹੁਣ ਉਸ ਵੀਡੀਓ ਦਾ, ਪਰ ਇਟਸ ਇਨ ਮਾਈ ਲਾਸਟ ਮੰਥਸ ਵੀਡੀਓਜ਼, ਕਿ ਕਿੱਦਾਂ ਤੁਸੀਂ ਘੱਟ ਪਰਸੈਂਟੇਜ ਦੇ ਨਾਲ ਵੀ ਪ੍ਰੋਫਿਟ ਬਣਾ ਸਕਦੇ ਆ ਮਾਰਕੀਟ ਦੇ। ਸੋ ਯੂ ਡੋਂਟ ਹੈਵ ਟੂ ਲੂਜ਼, ਇਹ ਨਹੀਂ ਕਿ ਤੁਸੀਂ ਤੁਹਾਡੀ ਜਿਹੜੀ ਵਿਨਿੰਗ ਰੇਸ਼ੋ ਉਹ 70-80% ਹੀ ਹੋਣੀ ਚਾਹੀਦੀ, ਨੋ। ਜੇ ਤੁਸੀਂ ਸਹੀ ਤਰੀਕੇ ਦੇ ਨਾਲ ਟ੍ਰੇਡਿੰਗ ਸਟ੍ਰੈਟਜੀ ਨੂੰ ਫੋਲੋ ਕਰਦੇ ਆ, ਤੁਸੀਂ ਸਹੀ ਤਰੀਕੇ ਦੇ ਨਾਲ ਰਿਸਕ ਰਿਵਾਰਡ ਰੇਸ਼ੋ ਡਿਫਾਈਨ ਕਰਦੇ ਆ, ਤਾਂ ਈਵਨ ਬਾਈ ਵਿਨਿੰਗ 30%, 100 ਦੇ ਵਿੱਚੋਂ 30 ਟ੍ਰੇਡ ਵੀ ਵਿਨ ਕਰਕੇ ਤੁਸੀਂ ਸਟਿਲ ਪ੍ਰੋਫਿਟੇਬਲ ਟ੍ਰੇਡਰ ਰਹਿ ਸਕਦੇ ਆ, ਠੀਕ ਹੈ। ਸੋ ਇਹ ਬਹੁਤ ਇੰਪੋਰਟੈਂਟ ਹੈ। ਮੇਕ ਸ਼ੋਰ ਯੂ ਵਾਚ ਥੀਸ ਟੂ ਵੀਡੀਓਜ਼, ਟ੍ਰੇਡਿੰਗ ਜਰਨਲ ਵਾਲੀ ਤੇ ਆ ਜਿਹੜੀ ਮੇਰੀ ਪ੍ਰੋਫਿਟ ਰਿਸਕ ਰਿਵਾਰਡ ਰੇਸ਼ੋ ਵਾਲੀ ਵੀਡੀਓ ਆ। ਇਟ ਵਿਲ ਹੈਲਪ ਯੂ ਅ ਲੋਟ, ਕਿਉਂਕਿ ਮੈਂ ਜਦੋਂ ਇਹ ਵੀਡੀਓ ਬਣਾਉਣਾ ਆ, ਮੈਂ ਆਪਣੇ ਨਜ਼ਰੀਏ ਨਾਲ ਮਾਰਕੀਟ ਦੇ ਜਿਹੜੀ ਜਰਨਲ ਵੇ ਆਫ ਮਾਰਕੀਟ ਦੀ ਵਰਕਿੰਗ ਹੈ, ਮੈਂ ਉਹਨੂੰ ਬ੍ਰੇਕ ਡਾਊਨ ਕਰਕੇ ਆਪਣੇ ਤਰੀਕੇ ਨਾਲ ਬਣਾਉਣਾ ਹੁੰਦਾ, ਤਾਂ ਕਿ ਈਜ਼ੀ ਟੂ ਅੰਡਰਸਟੈਂਡ ਹੋਣ ਇਹ ਚੀਜ਼ਾਂ। ਸੋ ਆਈ ਡੂ ਪੁੱਟ ਅ ਲੋਟ ਆਫ ਐਫਰਟ, ਸੋ ਪਲੀਜ਼ ਵਾਚ ਦੋਜ਼ ਵੀਡੀਓ, ਤੁਹਾਡੀ ਹੈਲਪ ਹੋ ਜੂਗੀ ਐਂਡ ਦੈਨ ਦੈਟਸ ਅ ਸਕਸੈਸ ਫॉर ਮੀ, ਦੈਟਸ ਮਾਈ ਮੇਨ ਪਰਪਸ, ਠੀਕ ਹੈ। ਸੋ ਮੋਸਟਲੀ ਕਈ ਵਾਰ ਇਦਾਂ ਹੁੰਦਾ ਕਿ ਤੁਹਾਡਾ ਕੋਈ ਬੈਡ ਡੇ ਆ, ਇਟਸ ਓਕੇ ਟੂ ਸਿਟ ਡਾਊਨ ਔਨ ਸਾਈਡ, ਜ਼ਰੂਰੀ ਨਹੀਂ ਕਿ ਤੁਸੀਂ ਰੋਜ਼ ਹੀ ਟ੍ਰੇਡ ਕਰਨਾ ਹੈ। Beauty of being a trader, you decide when you want to do the trading. ਸੋ ਤੁਹਾਡੀ ਕਿਸੇ ਨਾਲ ਲੜਾਈ ਹੋ ਗਈ, ਤੁਹਾਡਾ ਮੂਡ ਨਹੀਂ ਸਹੀ, ਤੁਹਾਨੂੰ ਕਿਸੇ ਨੇ ਕੁਝ ਕਹਿਤਾ, ਡੋਂਟ ਟੱਚ ਦ ਟ੍ਰੇਡਿੰਗ, ਕਿਉਂਕਿ ਜਦੋਂ ਟ੍ਰੇਡਿੰਗ ਦੇ ਵਿੱਚ ਤੁਸੀਂ ਟੱਚ ਕਰਦੇ ਤੁਹਾਡੇ ਚ ਇਮੋਸ਼ਨਸ ਫੀਅਰ ਆਲਰੇਡੀ ਟ੍ਰਿਗਰਡ ਹੋ ਚੁੱਕੇ ਆ ਜਾਂ ਕਿਸੇ ਨੇ ਟ੍ਰਿਗਰ ਕਰ ਦਿੱਤੇ ਆ, ਯੂ ਗੋਇੰਗ ਟੂ ਮੇਕ ਰੋਂਗ ਡਿਸੀਜਨ। ਸੋ ਇਸ ਕਰਕੇ ਇਟਸ ਓਕੇ ਟੂ ਟ੍ਰੇਡ ਔਨ ਸਿਟ ਔਨ ਅ ਸਾਈਡ। ਸੋ ਬਹੁਤ ਸਾਰੇ ਟਾਈਮ ਟ੍ਰੇਡ ਹੁੰਦਾ ਕਿ ਬਹੁਤ ਸਾਰੇ ਟ੍ਰੇਡਰ ਬਲੀਵ ਕਰਦੇ ਕਿ ਦੇ ਆਲਵੇਸ ਹੈਵ ਟੂ ਟ੍ਰੇਡ, ਨੋ ਯੂ ਡੋਂਟ ਹੈਵ ਟੂ। ਅਸੀਂ ਨਾਰਮਲੀ ਆਰ ਡੂ ਟ੍ਰੇਡ ਮੰਡੇ, ਟਿਊਜ਼ਡੇ, ਵੈਡਨਸਡੇ, ਥਰਸਡੇ, ਫਰਾਈਡੇਜ਼
really sometimes I do trading, sometimes I don't bother. ਜਾਂ ਕਈ ਵਾਰ even weekday ਦੇ ਵਿੱਚ ਵੀ I do 2 trades 4 trades 1 trade, ਤੇ ਕਈ ਵਾਰ 10 20 ਟ੍ਰੇਡ ਵੀ ਕਰ ਲਈਦੇ ਇੱਕ ਦਿਨ ਦੇ ਵਿੱਚ. ਸੋ ਇਟ ਆਲ ਡਿਪੈਂਡ ਔਨ ਰੀਅਲੀ ਹਾਊ ਯੂ ਫੀਲ. ਯੂ ਹੈਵ ਟੂ ਗੋ ਵਿਦ ਯੋਰ ਫਲੋ. Don't make any decisions when you are stressed, when you are fearful, you hurt, you just can't think right. Just don't touch your trading. Simple. ਠੀਕ ਹੈ, rather than ਜਿਹੜਾ ਉਹ ਟਾਈਮ ਹੁੰਦਾ ਹੈ ਡਾਊਨ ਟਾਈਮ ਹੁੰਦਾ ਹੈ, try to learn something new, try to read some books, watch somebody's videos, ਆਪਣੀ ਨਿਊਜ਼ ਚੈਨਲ ਦੇਖੋ ਜਿਹੜੇ ਫਾਈਨੈਂਸ਼ੀਅਲੀ ਤੁਹਾਨੂੰ ਨਿਊਜ਼ ਸਟਰੋਂਗ ਕਰਦੇ ਆ ਤੁਹਾਡਾ ਮਾਈਂਡਸੈਟ. ਮਾਈਂਡਸੈਟ ਵਾਲੀਆਂ ਵੀਡੀਓਜ਼ ਦੇਖੋ. ਬਹੁਤ ਕੁਝ ਹੁੰਦਾ ਜਿਹੜੀਆਂ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਸ ਕਰਦਾ. ਮੈਨੂੰ ਬਹੁਤ ਸਾਰੇ ਲੋਕੀ ਪੁੱਛਦੇ ਆ, ਤੁਸੀਂ ਭਾਜੀ ਤੁਸੀਂ ਕਿਹਨੂੰ ਲਿਸਨ ਕਰਦੇ ਨੇ ਆਪਣੇ ਮਾਈਂਡਸੈਟ ਲਈ? I always say I read ਗੁਰਬਾਣੀ. ਗੁਰਬਾਣੀ ਦੇ ਵਿੱਚ ਇੰਨਾ ਵਧੀਆ ਚੀਜ਼ਾਂ ਲਿਖੀਆਂ ਲਾਈਫ ਦੇ ਬਾਰੇ. ਤੁਸੀਂ ਉਹਨੂੰ ਜਸਟ ਰੀਡ ਕਰਨਾ ਨਹੀਂ, ਉਹਦੇ ਅਰਥ ਪੜ੍ਹਨੇ. ਅਰਥ ਕੀ ਆ ਗੁਰਬਾਣੀ ਦਾ? ਕਿਉਂਕਿ ਬਹੁਤ ਸਾਰੇ ਲੋਕੀ ਇਸੇ ਭੁਲੇਖੇ ਦੇ ਵਿੱਚ ਆਪਣੀ ਜ਼ਿੰਦਗੀ ਕੱਢ ਦਿੰਦੇ ਆ ਕਿ ਪਾਠ ਪੜ੍ਹ ਲਿਆ ਤਾਂ ਮਤਲਬ ਸਾਰਾ ਕੁਝ ਹੋ ਗਿਆ. ਨਹੀਂ, ਤੇ ਜਦੋਂ ਤੁਸੀਂ ਅੰਡਰਸਟੈਂਡ ਨਹੀਂ ਕਰਦੇ ਉਹ ਚੀਜ਼ਾਂ, ਉਹ ਲਾਈਨਾਂ ਜਿਹੜੀਆਂ ਲਿਖੀਆਂ, ਉਹ ਤੁਹਾਡੀ ਲਾਈਫ ਦੇ ਵਿੱਚ ਇੰਪਲੀਮੈਂਟ ਨਹੀਂ ਹੁੰਦੀਆਂ. ਤੁਸੀਂ ਓਦਾਂ ਸੋਚਣ ਨਹੀਂ ਲੱਗਦੇ. ਤੁਸੀਂ ਓਦਾਂ ਚਾਹੇ ਕੁਝ ਵੀ ਹੈ, ਚਾਹੇ ਤੁਸੀਂ ਕੁਰਾਨ ਪੜ੍ਹਦੇ, ਚਾਹੇ ਤੁਸੀਂ ਗੀਤਾ ਪੜ੍ਹਦੇ ਆ, ਉਹਨਾਂ ਚਿਰ ਉਹਦਾ ਪੜ੍ਹਨ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਉਹ ਤੁਹਾਡੀ ਲਾਈਫ ਦੇ ਵਿੱਚ ਇੰਪਲੀਮੈਂਟ ਨਹੀਂ ਹੁੰਦਾ. ਠੀਕ ਹੈ, ਇਹ ਸਾਰੀਆਂ ਬੁੱਕਾਂ ਸਾਨੂੰ ਇਹੀ ਦੱਸ ਕੇ ਗਈਆਂ ਆ ਕਿ ਕਿੱਦਾਂ ਅਸੀਂ ਲਾਈਫ ਨੂੰ ਜੀਣਾ ਸਹੀ ਤਰੀਕੇ ਦੇ ਨਾਲ. ਪਰ ਜੇ ਅਸੀਂ ਇਹ ਸੋਚਦੇ ਹਾਂ ਕਿ ਉਹ ਸਿਰਫ ਪੜ੍ਹਨਾ ਹੀ ਇਨਫ ਹੈ, no, then you're thinking wrong. I might be wrong that way talking, but I'm very blunt with that kind of people. ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਤੁਸੀਂ ਕਿਸੇ ਚੀਜ਼ ਨੂੰ ਪੜ੍ਹਦੇ ਆ, ਉਹਨੂੰ ਜਿੰਨਾ ਚਿਰ ਇੰਪਲੀਮੈਂਟ ਨਹੀਂ ਕਰਦੇ, ਉਹ ਵਿਅਰਥ ਆ. ਉਹ ਤੁਹਾਡੇ ਯੂਜ਼ ਨਹੀਂ ਹੈਗੀ ਕਿਸੇ ਚੀਜ਼ ਦੇ. ਤੁਸੀਂ ਚਾਹੇ ਰੋਜ਼ ਪਾਠ ਕਰਦੇ ਆ, ਇੱਕ ਵੀ ਲਾਈਨ ਤੁਹਾਨੂੰ ਅੰਡਰਸਟੈਂਡ ਨਹੀਂ ਜਾਂ ਇੰਪਲੀਮੈਂਟ ਨਹੀਂ ਤੁਹਾਡੀ ਲਾਈਫ ਦੇ ਵਿੱਚ, ਉਹ ਵਿਅਰਥ ਆ ਰੋਜ਼ ਦੀ. ਸੋ ਇਹ ਇੰਪੋਰਟੈਂਟ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੇ ਮਾਈਂਡਸੈਟ ਦੇ ਉੱਤੇ ਸਹੀ ਤਰੀਕੇ ਨਾਲ ਅਸਰ ਕਰਦੀਆਂ. ਠੀਕ ਹੈ, ਸ਼ਾਰਟ ਟਰਮ ਟ੍ਰੇਡਿੰਗ ਜਿਹੜੀ ਆ ਇਟਸ ਨਾਟ ਫॉर ਇਮੈਚੁਰਸ. ਠੀਕ ਹੈ, ਇਹ ਕੋਈ ਗੈਟ ਰਿਚ ਕੁਇਕ ਸਕੀਮ ਨਹੀਂ ਹੈਗੀ ਟ੍ਰੇਡਿੰਗ ਜਿਹੜੀ ਆ. ਸੋ ਯੂ ਨੀਡ ਟੂ ਥਿੰਕ ਕਿ ਮੈਂ ਕਿੱਦਾਂ ਇਹ ਟ੍ਰੇਡਿੰਗ ਕਰਨੀ ਆ. ਮੈਂ ਸ਼ਾਰਟ ਟਰਮ ਦੇ ਵਿੱਚ ਇਹਦੇ ਚ ਆਉਣ ਦਾ ਕੋਈ ਫਾਇਦਾ ਨਹੀਂ. ਇਹ ਇਦਾਂ ਨਹੀਂ ਕਿ ਤੁਸੀਂ ਮਿਲੀਅਨ ਬਣਾਇਆ ਕੱਲ ਨੂੰ ਤੇ ਆਊਟ ਆਫ ਟ੍ਰੇਡਿੰਗ ਮੈਂ ਹੁਣ ਕਰਨੀ ਨਹੀਂ ਜੀ, ਮੈਂ ਮਿਲੀਅਨ ਬਣਾ ਲਿਆ. ਨਾ, ਇਟ ਡਜ਼ਨਟ ਵਰਕ ਲਾਈਕ that. You can take gigantic profit ਟੇਕਿੰਗ ਵੱਡੇ ਰਿਸਕ. ਜੇ ਤੁਸੀਂ ਵੱਡੇ ਪ੍ਰੋਫਿਟ ਬਣਾਏ ਆ ਤਾਂ ਵੱਡੇ ਰਿਸਕ ਵੀ ਲਏ ਆ. ਠੀਕ ਹੈ, ਪਰ ਦੈਨ ਇਟ ਕੈਨ ਬੀ ਆਪੋਜ਼ਿਟ ਐਜ਼ ਵੈਲ, ਕਿ ਉਹ ਵੱਡੇ ਲਾਸਿਸ ਵੀ ਹੋ ਸਕਦੇ ਆ. ਸੋ ਬਹੁਤ ਸਾਰੇ ਮੈਂ ਦੇਖਿਆ ਲੋਕੀ, ਮੈਂ ਖੁਦ ਦੇਖਿਆ ਲੋਕੀ 4 ਲੱਖ 5 ਲੱਖ ਡਾਲਰ ਲੂਜ਼ ਕਰਦੇ. ਠੀਕ ਹੈ, ਤੇ ਉਹੀ ਲੋਕੀ ਆ ਜਿਹਨਾਂ ਨੇ ਮੁੜ ਕੇ 10,000 ਸਟਾਰਟ ਕੀਤਾ, ਦੇ ਫੋਲੋ ਇਟ ਥਰੂ ਕਿ ਮੈਂ ਕੀ ਦੱਸਦਾ ਪਿਆ, ਐਂਡ ਦੇ ਮੇਡ देयर ਆਲ ਮਨੀ ਬੈਕ ਐਜ਼ ਵੈਲ. ਸੋ ਏਦਾਂ ਬਹੁਤ ਲੋਕੀ ਆ ਜਿਹੜੇ ਲੋਕੀ ਨਹੀਂ ਸਹੀ ਤਰੀਕੇ ਨਾਲ ਸੋਚਦੇ. ਦੇ ਥਿੰਕ ਕਿ ਮਨੀ ਹੀ ਇਜ਼ ਐਵਰੀਥਿੰਗ. ਨਹੀਂ, ਇਟਸ ਯੋਰ ਮਾਈਂਡਸੈਟ ਐਂਡ ਯੋਰ ਡਿਸਪਲਿਨ ਐਵਰੀਥਿੰਗ. ਜਿੰਨਾ ਮਰਜ਼ੀ ਪੈਸਾ ਹੋਵੇ ਤੁਹਾਡੇ ਕੋਲ, ਜੇ ਤੁਹਾਨੂੰ ਸਹੀ ਤਰੀਕੇ ਨਾਲ ਉਹਨੂੰ ਰਿਸਕ ਰਿਵਾਰਡ ਨਹੀਂ ਤੁਹਾਨੂੰ ਯੂਟਿਲਾਈਜ਼ ਕਰਨਾ ਆਉਂਦਾ, ਸਹੀ ਤਰੀਕੇ ਨਾਲ ਡਿਸਪਲਿਨ ਨਹੀਂ ਹੈਗਾ, ਉਹ ਪੈਸਾ ਬੇਅਰਥ ਆ ਉੱਥੇ ਅਕਾਊਂਟ ਦੇ ਵਿੱਚ ਪਿਆ, ਬਿਕੋਜ਼ ਯੂ ਗੋਨਾ ਐਂਡ ਅਪ ਲੂਜ਼ਿੰਗ ਵਨ ਡੇ. ਠੀਕ ਹੈ, ਸੋ ਟ੍ਰੇਡਿੰਗ ਸਟ੍ਰੈਟਜੀ ਜਿਹੜੇ ਵਿੱਚ ਓਬਵੀਅਸਲੀ ਸਾਰਿਆਂ ਨਾਲੋਂ ਜ਼ਿਆਦਾ ਵੱਡੇ ਰਿਸਕ ਇਨਵੋਲਵਡ ਹੁੰਦੇ ਆ, ਉਹਦੇ ਚ ਉਨੇ ਹੀ ਜ਼ਿਆਦਾ ਇਨਕਨਸਿਸਟੈਂਟ ਪਰਫਾਰਮੈਂਸ ਵੀ ਹੁੰਦੀ ਆ. ਸੋ ਯੂ ਐਂਡ ਅਪ ਲੂਜ਼ਿੰਗ ਅ ਲੋਟ ਆਫ ਮਨੀ. ਦ ਟ੍ਰੇਡਰ ਹੂ ਡਜ਼ ਇਟ ਪ੍ਰੋਬਬਲੀ ਡਜ਼ਨਟ ਹੈਵ ਈਵਨ ਅ ਟ੍ਰੇਡਿੰਗ. ਸੋ ਜਿਹੜੇ ਲੋਕੀ ਦਾ ਡਿਸੀਜਨ ਬਣਾ ਕੇ ਟ੍ਰੇਡਿੰਗ ਕਰਦੇ ਆ ਵੱਡੇ ਰਿਸਕ ਲੈ ਕੇ, ਉਹ ਟ੍ਰੇਡਿੰਗ ਸਟ੍ਰੈਟਜੀ ਨਹੀਂ ਹੁੰਦੀ ਐਕਚੁਅਲੀ. ਉਹ ਜਿੱਦਾਂ ਬਸ ਹੁੰਦਾ ਕਿ ਤੁਸੀਂ ਸਟ੍ਰੈਟਜੀ ਦੇ ਨਾਂ ਤੇ ਧੱਬਾ ਲਾ ਰਹੇ ਆ ਉਸ ਟ੍ਰੇਡਿੰਗ ਮਾਰਕੀਟ ਨੂੰ, ਕਿ ਜਦੋਂ ਤੁਹਾਡਾ ਰਿਸਕ ਰਿਵਾਰਡ ਰੇਸ਼ੋ ਸਹੀ ਨਹੀਂ ਨਾ ਹੁੰਦਾ, ਜਿੰਨਾ ਚਿਰ ਉਹਨਾਂ ਚਿਰ ਤੁਸੀਂ ਉਸ ਟ੍ਰੇਡਿੰਗ ਨੂੰ ਸਹੀ ਤਰੀਕੇ ਨਾਲ ਵਿਨ ਹੀ ਨਹੀਂ ਕਰ ਸਕਦੇ. ਈਵਨ ਵਧੀਆ ਰਿਸਕ ਰਿਵਾਰਡ ਰੇਸ਼ੋ ਜੇ 2:1 ਆ, 1% ਰਿਸਕ ਲੈਣਾ, 2% ਪ੍ਰੋਫਿਟ ਬਣਾਉਣਾ ਆ, 2% ਰਿਸਕ ਲੈਣਾ, 4% ਪ੍ਰੋਫਿਟ ਬਣਾਉਣਾ. ਜੇ ਤੁਹਾਡੀ ਰਿਸਕ ਰਿਵਾਰਡ ਸਟ੍ਰੈਟਜੀ ਦਾ ਤੁਹਾਨੂੰ ਡਿਫਾਈਨ ਨਹੀਂ ਕਰਦੀ, ਯੂ ਨੈਵਰ ਗੋਇੰਗ ਟੂ ਵਿਨ, ਨੈਵਰ ਗੋਇੰਗ ਟੂ ਮੇਕ ਮਨੀ. ਠੀਕ ਹੈ, ਟ੍ਰੇਡਿੰਗ ਇਜ਼ ਅ ਸਕਿੱਲ ਦੈਟ ਟੇਕਸ ਟਾਈਮ ਟੂ ਲਰਨ. ਟਾਈਮ ਨਾਲ ਆਉਂਦੀ ਆ, ਓਵਰਨਾਈਟ ਕੋਈ ਨਹੀਂ ਸਿੱਖਦਾ. ਇਹ ਚੀਜ਼ ਤਾਂ ਆਪਣੇ ਦਿਮਾਗ ਦੇ ਵਿੱਚ ਘਰ ਕਰ ਲਓ ਕਿ ਇਹਦੇ ਬਹੁਤ ਟਾਈਮ ਲੱਗਦਾ ਇਹਨੂੰ ਮਾਸਟਰ ਕਰਨ ਲਈ. ਇਟ ਟੁਕ ਮੀ ਅਰਾਊਂਡ ਈਅਰ ਐਂਡ ਹਾਫ ਟੂ ਬੀ ਅ ਪ੍ਰੋਫਿਟੇਬਲ ਟ੍ਰੇਡਰ. ਸਾਲ ਡੇਢ ਸਾਲ, ਮਤਲਬ ਪਹਿਲਾਂ ਤਾਂ 6-7 ਮਹੀਨੇ ਦਾ ਮੈਂ ਲਾਸ ਬਣਾਇਆ. ਸੋ ਲਾਸ ਵੀ ਇਦਾਂ ਬਣਾਇਆ. ਵਨ ਥਿੰਗ ਆਈ ਡਨ ਇਟ ਰਾਈਟ ਐਕਚੁਅਲੀ ਇਨ ਮਾਈ ਲਾਸਿਸ ਇਜ਼, ਜਦੋਂ ਮੈਂ ਪਹਿਲਾਂ ਮੈਂ ਆਪਣਾ ਲੂਜ਼ ਕੀਤਾ ਸਾਰਾ ਅਕਾਊਂਟ, one thing I learned that time is because ਮੈਨੂੰ ਪੈਸਾ ਚਾਹੀਦਾ ਸੀ. I was in that mindset where I needed the money and I couldn't afford to lose it. So it set me back ਕਿ ਮੈਂ ਪੈਸਾ ਲੂਜ਼ ਕਰ ਲਿਆ. I couldn't have done it. I couldn't have. Then ਮੈਂ ਸੋਚਿਆ
no, somebody is, there are people who are doing it right. ਤੁਹਾਡਾ thought process ਸਹੀ ਹੋਣਾ ਚਾਹੀਦਾ, and I've been blessed with all this as well, touch wood. Doesn't matter how stressed I am, I never start making wrong decisions. ਮੈਂ wrong decision ਬਣਾਉਣ ਤੋਂ ਪਹਿਲਾਂ ਮੈਂ ਇਹ ਸੋਚਦਾ ਕਿ ਮੈਨੂੰ ਕਾਮ ਹੋ ਕੇ 2 ਵਾਰੀ ਇਹਨੂੰ ਸੋਚਣਾ ਪੈਣਾ ਕਿ ਮੈਂ decision ਬਣਾਵਾਂ ਜਾਂ ਨਾ ਬਣਾਵਾਂ। I think it helps the process, ਤੁਹਾਡੀ ਲਾਈਫ ਦਾ process ਜਿਹੜਾ ਆ ਤੁਹਾਨੂੰ ਬਹੁਤ ਹੈਲਪ ਕਰਦਾ ਹੈ ਇਸ ਚੀਜ਼ ਦੇ ਵਿੱਚ। ਜਦੋਂ ਤੁਸੀਂ ਹਰ ਇੱਕ ਚੀਜ਼ ਸੋਚ ਸਮਝ ਕੇ ਕਰਦੇ ਆ, ਪਲਾਨ ਕਰਕੇ ਕਰਦੇ ਆ, you will never suffer that kind of losses ਜਿਹੜੇ unplanned ਹੁੰਦੇ ਆ। ਸੋ ਇਸ ਕਰਕੇ ਇਹ ਚੀਜ਼ ਆਪਣੇ ਦਿਮਾਗ ਦੇ ਵਿੱਚ ਇਹ ਕਰ ਲਓ ਕਿ it's not, there is no shortcut, ਇਸ ਟ੍ਰੇਡਿੰਗ ਮਾਰਕੀਟ ਦੇ ਵਿੱਚ ਕੋਈ ਸ਼ਾਰਟਕਟ ਨਹੀਂ, ਤੁਹਾਨੂੰ ਸਕਿੱਲ ਲਰਨ ਕਰਨੀ ਪੈਣੀ ਆ। there are so many ਹੋਰ ਵੀ ਬਹੁਤ ਸਾਰੇ ਕੈਰੀਅਰ ਹੁੰਦੇ, ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਟ੍ਰੇਡਿੰਗ ਹੀ ਇੱਦਾਂ ਦੀ ਆ ਜਾਂ ਇਹਦੇ 'ਚ ਸਕਸੈਸਫੁਲ ਹੋਣਾ ਆ। it all depend on what you like. if ਜੇ ਤੁਹਾਡਾ ਪੈਸ਼ਨ ਨਹੀਂ ਹੈਗਾ ਮਾਰਕੀਟ ਦੇ ਲਈ, it's not for you। ਜੇ ਤੁਸੀਂ ਫਾਈਨੈਂਸ਼ੀਅਲ ਨਿਊਜ਼ ਨਹੀਂ ਲਾਈਕ ਕਰਦੇ, ਨੰਬਰਸ ਨਹੀਂ ਲਾਈਕ ਕਰਦੇ, might be not for you। it's not a piece of cake। ਇਹ ਨਹੀਂ ਕਿ ਇਹ ਬਹੁਤ ਸੌਖੀ ਆ, ਇਦਾਂ ਇਦਾਂ ਜਿਹਨੇ ਨਾ ਦੇਖਣ ਨੂੰ ਭਾਵੇਂ ਸੌਖੀ ਲੱਗਦੀ ਹੋਵੇ, ਕੋਈ ਕਰਦਾ ਆ ਜਾਂ ਉਹ ਪੈਸੇ ਬਣ, ਜਦੋਂ ਹੁਣ ਮੈਂ ਕਈ ਵਾਰ even I feel guilty of it as well sometimes doing it, ਪਰ ਕਈ ਵਾਰ ਮੈਂ ਜਾਣ ਕੇ ਮਜ਼ਾਕ 'ਚ ਵੀ ਕੋਈ ਵੀਡੀਓ ਬਣਾ ਕੇ ਪਾ ਦਿੰਦਾ ਆ, ਤਾਂ ਲੋਕੀ ਇਦਾਂ ਲੈ ਲੈਂਦੇ ਕਿ ਪਤਾ ਨਹੀਂ ਕਿੱਡੀ ਵੱਡੀ ਗੱਲ ਕਹਿਤੀ ਆ, ਕਿ ਲੋਕ ਇਦਾਂ ਨੈਗੇਟਿਵ ਕਮੈਂਟ ਆਉਂਦੇ ਆ। ਪਰ ਮੈਨੂੰ ਇਦਾਂ ਹੁੰਦਾ ਆਪਣੇ ਦਿਮਾਗ 'ਚ ਹੁੰਦਾ ਕਿ ਪਾਗਲਾ ਜਿਹਾ, ਮੈਂ ਤਾਂ ਹੱਸਦੇ ਖੇਲਦੇ ਨੇ ਬਣਾਈ ਸੀ ਵੀਡੀਓ, I don't care what you're thinking now। ਸੋ ਬਣਾਤੀ ਤਾਂ ਬਣਾਤੀ। that's what happens sometimes। people don't see the purpose of it, ਕਿ ਤੁਸੀਂ ਕਿੱਦਾਂ ਸੋਚਦੇ ਆ। ਜੇ ਟ੍ਰੇਡਿੰਗ ਸੌਖੀ ਹੁੰਦੀ, ਜੇ ਟ੍ਰੇਡਿੰਗ ਨੂੰ ਤੁਸੀਂ ਕਾਪੀ ਕਰਕੇ ਕਿਸੇ ਨੂੰ ਟ੍ਰੇਡਿੰਗ ਕਰ ਸਕਦੇ ਹੁੰਦੇ, ਜੇ ਟ੍ਰੇਡਿੰਗ ਦੇ ਵਿੱਚ ਬਹੁਤ ਸਕਸੈਸਫੁਲ ਹੁੰਦੇ, ਤਾਂ ਇਹ ਚੀਜ਼ ਚੇਤੇ ਰੱਖਿਓ ਕਿ ਸਾਰੇ ਮਿਲੀਨੀਅਰ ਹੋਣੇ ਸੀ ਜਿੰਨੇ ਲੋਕੀ ਟ੍ਰੇਡਿੰਗ ਕਰਦੇ ਆ, ਜਿੰਨੇ ਲੋਕੀ ਬੋਟ ਯੂਜ਼ ਕਰਦੇ ਆ। ਉਹਨਾਂ ਨੂੰ ਛੋਟੀ ਚੀਜ਼ਾਂ ਦੱਸ ਬਣਾ ਕੇ ਐਡਵਰਟਾਈਜ਼ ਨਹੀਂ ਸੀ ਕਰਨੀ ਪੈਣੀ, ਕਿਉਂਕਿ ਦੇ ਆਲਰੇਡੀ ਮਿਲੀਅਨਰ, ਦੇ ਡੋਂਟ ਕੇਅਰ ਵਾਟ ਹੈਪਨਿੰਗ ਟੂ ਦ ਵਰਲਡ। ਠੀਕ ਹੈ, ਸੋ ਇਸੇ ਹੀ ਜਦੋਂ ਮੈਂ ਦੇਖਿਆ ਕਿ ਕੋਈ ਵੀ ਸਹੀ ਨਹੀਂ ਗਾਈਡ ਕਰਦਾ ਮਾਰਕੀਟ ਦੇ ਵਿੱਚ, this is why even though ਮੈਂ doesn't matter ਮੈਂ ਆਪਣਾ ਟਾਈਮ ਕਿੰਨਾ ਸਕਸੈਸਫੁਲੀ ਆਪਣਾ ਸਪੈਂਡ ਕਰਾਂ ਆਪਣੇ ਨਿਆਣਿਆਂ ਨਾਲ, ਆਪਣੀ ਲਾਈਫ ਦੇ ਵਿੱਚ, ਆਪਣੀ ਟ੍ਰੇਡਿੰਗ ਦੇ ਵਿੱਚ, ਪਰ I still dedicate some of my time to make sure I make something that make people aware ਕਿ ਇਹ ਚੀਜ਼ ਹੈ ਕਿੱਦਾਂ ਦੀ, ਕਿੱਦਾਂ ਦੇ ਲੋਕੀ ਆ ਜਿਹੜੇ ਇਸ ਚੀਜ਼ ਦੇ ਮਾਰਕੀਟ ਦੇ ਵਿੱਚ ਤੁਹਾਨੂੰ ਬਚਾ ਕੇ ਰੱਖ, ਕਿੱਦਾਂ ਤੁਸੀਂ ਬਚਾ ਕੇ ਰੱਖ ਸਕਦੇ ਆ ਆਪਣੀ ਮਾਰਕੀਟ ਦੇ। ਈਵਨ ਮੇਰੇ ਨਾਂ ਦੇ ਉੱਤੇ ਹਜ਼ਾਰਾਂ ਲੋਕਾਂ ਨੇ ਨਕਲੀ ਆਈਡੀਆਂ ਬਣਾਈਆਂ, ਠੀਕ ਹੈ ਨਾ। ਸੋ ਇਹ ਬਹੁਤ ਵਧੀਆ ਜਿਹੀ ਚੀਜ਼ ਹੁੰਦੀ ਆ। ਹਾਂ, ਡੈਫੀਨਿਟਲੀ that's the best way, isn't it? like I'm just sitting down there, how boring। ਮੇਰੀ ਜਿਹੜੀ boring ਵਾਲੀ ਵੀਡੀਓ, I deleted so many comments because I don't want people's mind get affected with that। ਤਾਂ ਪਰ ਉਹ I just made it randomly, like ਉਹਦੇ just ਲੋਕੀ ਕਰਦੇ ਰਹਿੰਦੇ, ਨੈਗੇਟਿਵ ਪਾਉਂਦੇ ਰਹਿੰਦੇ ਆ, ਉਹ ਬੋਰਿੰਗ ਆ, ਗੈਂਬਲਿੰਗ ਆ, ਜੇ ਉਹ। ਸੋ ਮੈਂ ਤਾਂ ਹੁਣ ਚਾਹੁੰਦਾ ਲੋਕਾਂ ਨੂੰ ਕਿੰਨੀ ਕੁ ਬੋਰਿੰਗ ਆ ਕਿ ਸੁੱਤੇ ਪਏ ਦੇ ਪੈਸੇ ਬਣਦੇ ਆ। ਪਰ that comes with experience। it's not ਕਿ ਮੇਰੇ ਕਹਿਣ ਦਾ ਮਤਲਬ ਸੀਗਾ ਕਿ ਮੈਂ ਤੁਸੀਂ ਬਸ ਸੁੱਤੇ ਪਏ ਪੈਸੇ ਬਣਾ ਲਓ, ਕੱਲ ਨੂੰ ਭਾਵੇਂ ਸੌ ਜਾਓ ਪੈਸੇ ਬਣਾ ਲਓ, ਇਦਾਂ ਨਹੀਂ ਬਣਦੇ। you need to learn the skill, learn it ਕਿ ਕੀ ਚੀਜ਼ ਆ, ਬਹੁਤ ਕੁਝ ਇਹਦੇ ਵਿੱਚ ਹੁੰਦਾ ਆ। ਸੋ ਇਹ ਸਾਰਾ ਕੁਝ ਲਰਨ ਕਰਨਾ ਪੈਂਦਾ ਆ। Definitely it works same with the stock market, same with the crypto market। the forex market, crypto market, stock market are no difference from each other। they are part of same market। ਸਾਰਿਆਂ ਨੂੰ ਇੰਪੋਰਟੈਂਟ ਪਾਰਟ ਕੀ ਹੈ? ਤੁਹਾਡਾ ਡਿਸਪਲਿਨ, ਤੁਹਾਡੀ ਰਿਸਰਚ। ਜਦੋਂ ਐਨਾਲਾਈਜ਼ ਕਰਦੇ ਆ, ਤੁਸੀਂ ਕਿਸੇ ਸਟਾਕ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਆ, ਤੁਸੀਂ ਉਹਨੂੰ ਐਨਾਲਾਈਜ਼ ਕਰਦੇ ਆ ਕਿ ਇਹਦੀਆਂ ਅਰਨਿੰਗਸ ਕਦੋਂ, ਇਹਦੀਆਂ ਲਾਸਟ 10 ਅਰਨਿੰਗਸ ਕਿੱਦਾਂ ਸੀਗੀਆਂ ਆਈਆਂ, ਇਹ ਕੰਪਨੀ ਦੇ 5-10 ਸਾਲ ਦੇ ਫਾਈਨੈਂਸ਼ੀਅਲ ਪਲਾਨਸ ਕੀ ਆ। ਠੀਕ ਹੈ, ਜਦੋਂ ਤੁਸੀਂ ਕਿਸੇ ਕੰਟਰੀ ਦੀ ਕਰੰਸੀ ਦੇ ਵਿੱਚ ਜਦੋਂ ਆਪਾਂ ਟ੍ਰੇਡ ਪੇਅਰ ਕਰਦੇ ਆ, ਅਸੀਂ ਦੇਖਦੇ ਹਾਂ ਕਿ ਇਹਨਾਂ ਦੇ ਫੰਡਾਮੈਂਟਲ ਕੀ ਆ, ਇਸ ਕੰਟਰੀ ਨੇ ਕਿੰਨੀ ਗਰੋਥ ਕਰ ਰਹੀ ਆ, ਸੋ ਇਹਦੀ ਕਰੰਸੀ ਸਟਰੋਂਗ ਹੋ ਰਹੀ ਆ, ਇਸ ਕੰਟਰੀ ਦੇ ਵਿੱਚ ਗਵਰਨਮੈਂਟ ਕਿੱਦਾਂ ਦੀ ਆ, ਸਟੇਬਲ ਆ, ਅਨਸਟੇਬਲ ਆ। ਸੋ ਬਹੁਤ ਕੁਝ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ, ਇਹ ਸਾਰੀਆਂ ਸਿਮਿਲਰ ਆ ਮਾਰਕੀਟ। ਸੋ ਡੋਂਟ ਐਵਰ ਥਿੰਕ ਸਟਾਕ ਮਾਰਕੀਟ ਇਜ਼ ਡਿਫਰੈਂਟ, ਫੋਰੈਕਸ ਮਾਰਕੀਟ ਇਜ਼ ਡਿਫਰੈਂਟ, ਕ੍ਰਿਪਟੋ ਇਜ਼ ਡਿਫਰੈਂਟ। ਨੋ, ਦੇ ਆਲ ਸੇਮ। ਕ੍ਰਿਪਟੋ ਦੇ ਵਿੱਚ ਵੀ ਜਦੋਂ ਇਨਵੈਸਟ ਕਰਦੇ ਆ, ਯੂ ਨੀਡ ਟੂ ਸੀ ਕਿ ਉਹਨਾਂ ਦਾ ਫੰਡਾਮੈਂਟਲ ਕੀ ਆ, ਵਾਈ ਦੈਟ ਕ੍ਰਿਪਟੋ ਇਜ਼ ਐਗਜ਼ਿਸਟਡ ਦੇਅਰ। even though there is a lot of people has been lucky enough in crypto market ਜਿੱਥੇ ਉਹਨਾਂ ਨੇ ਅੰਨੇਵਾਹ ਪੈਸੇ ਨਵੇਂ ਪ੍ਰੋਜੈਕਟਾਂ ਸਪੈਂਡ ਕਰ ਕਰਕੇ ਬਣਾਏ ਆ, ਪਰ you need to know the skill। ਜਿੰਨਾ ਜੇ ਤੁਹਾਡੇ ਕੋਲ ਸਕਿੱਲ ਨਹੀਂ, ਤੁਸੀਂ ਉਹਦੇ 'ਚ ਵੀ ਪੈਸਾ ਨਹੀਂ ਬਣਾ ਸਕਦੇ। ਸੋ it's important to earn the skill to make that money। so ਜਿੰਨਾ ਚਿਰ ਸਕਿੱਲ ਨਹੀਂ earn ਕਰਦੇ, ਲਰਨ ਕਰਦੇ, ਉਹਨਾਂ ਚਿਰ ਤੁਸੀਂ ਪੈਸਾ ਨਹੀਂ ਬਣਾ ਸਕਦੇ। ਤੁਸੀਂ the only way you won't be able to make money is by copying people।
ਜਾਂ ਜਿਹੜੇ ਆ ਬੋਟ ਬੂਟ ਆ ਜਿੰਨੇ ਵੀ ਆ, ਮੈਂ ਬਾਰ-ਬਾਰ ਲੋਕਾਂ ਨੂੰ ਇਸ ਚੀਜ਼ ਦਾ ਵਾਰਨ ਕਰਦਾ ਰਹਿੰਦਾ, ਇਹ ਚੀਜ਼ਾਂ ਹੱਲੇ ਇਸ ਲੈਵਲ ਤੇ ਐਗਜ਼ਿਸਟ ਨਹੀਂ ਹੈਗੀਆਂ ਕਿ ਦੇ ਕੈਨ ਮੇਕ ਯੂ ਮਨੀ। ਇਫ ਦੇ ਕੈਨ ਮੇਕ ਯੂ ਮਨੀ, ਐਵਰੀਬਡੀ ਵੁੱਡ ਬੀ ਮਿਲੀਨੀਅਰ। ਸਿੰਪਲ ਜਿਹਾ ਤਰੀਕਾ ਨਾਲ ਸੋਚਿਆ ਕਰੋ ਕਿ ਜੇ ਕੋਈ ਤੁਹਾਨੂੰ ਲਾਲਚ ਦੇ ਰਿਹਾ ਕਿ ਤੁਸੀਂ ਮੈਨੂੰ $500 ਦਿਓ, ਮੈਂ ਤੁਹਾਨੂੰ, ਤੁਹਾਡੀ ਮੰਥਲੀ ਇਨਕਮ ਆਊਗੀ 4000 ਪਾਉਂਡ ਜਾਂ 2000 ਪਾਉਂਡ ਜਾਂ 500 ਪਾਉਂਡ, ਉਹ ਤੁਹਾਨੂੰ ਕੀ ਗਿਮਿਕ ਦੇ ਨਾਲ ਕਿਤੇ, ਉਹ ਕੀ ਐਡੀ ਉਹਦੀ ਮਸ਼ੀਨ ਲਾਈ ਹੈ ਜਿਹੜੀ ਤੁਹਾਨੂੰ ਉਹਨੇ ਇਨਕਮ ਦੇਣੀ ਦੋ, ਕਿਉਂਕਿ ਉਹਦੇ ਕੋਲ ਆਪ ਕੋ 500 ਪਾਉਂਡ ਹੈ ਨਹੀਂ, ਉਹਨੇ ਤੁਹਾਡਾ ਹੀ 500 ਪਾਉਂਡ ਲੈ ਕੇ ਤੇ ਭੱਜ ਜਾਣਾ, ਤੇ ਤੁਸੀਂ ਵੇਟ ਕਰ ਦੇਣਾ ਮੇਰੀ ਇਨਕਮ ਕਦੋਂ ਆਊਗੀ, ਮੇਰੀ ਮੰਥਲੀ ਇਨਕਮ ਕਦੋਂ ਆਊਗੀ। ਸੋ there's a lot in the market, which is you need to make sure it's not fraud, you're not becoming a victim of fraud. Do not open a live trading account until you are trading profitably on a demo account. So demo account ਦੇ ਵਿੱਚ ਬਿਨਾਂ ਚੀਟ ਕੀਤੇ ਜਿੰਨਾ ਜੇ ਤੁਸੀਂ ਪ੍ਰੋਫਿਟੇਬਲ ਟ੍ਰੇਡਰ ਨਹੀਂ ਹੁੰਦੇ, ਉਹਨਾਂ ਚਿਰ ਪਲੀਜ਼ ਡੋਂਟ ਓਪਨ ਅ ਲਾਈਵ ਟ੍ਰੇਡਿੰਗ ਅਕਾਊਂਟ, ਕਿਉਂਕਿ ਲਾਈਵ ਟ੍ਰੇਡਿੰਗ ਅਕਾਊਂਟ ਇਵਨ ਗੋਨਾ ਬੀ ਵਰਸ ਦੈਨ ਦੈਟ, ਡੈਮੋ ਨਾਲੋਂ ਵਰਸਟ ਹੋਣਾ, ਕਿਉਂਕਿ ਜਦੋਂ ਤੁਸੀਂ ਲਾਈਵ ਪੈਸੇ ਪਾਉਣੇ ਆ, ਇਟਸ ਗੋਨਾ ਟ੍ਰਿਗਰ ਯੂਰ ਇਮੋਸ਼ਨਸ ਐਂਡ ਗਰੀਡ। ਡਸ ਨੋਟ ਮੈਟਰ ਤੁਸੀਂ ਕਿੰਨੇ ਵੀ ਪ੍ਰੀਪੇਅਰਡ ਆ, ਪਰ ਜੇ ਤੁਹਾਡੇ ਕੋਲ ਸਹੀ ਡਿਸਪਲਿਨ, ਸਹੀ ਰਿਸਕ ਰਿਵਾਰਡ ਰੇਸ਼ੋ ਨਾਲ ਤੁਸੀਂ ਡੈਮੋ ਤੋਂ ਲਾਈਵ ਤੇ ਆਏ ਆ, that fear and greed will stay away from you. ਜਿਹੜੇ 8 ਰੂਲ ਆ, you must remember while you trading, ਠੀਕ ਹੈ। ਰੂਲ ਨੰਬਰ ਪਹਿਲਾ, know yourself, ਆਪਣੇ ਆਪ ਨੂੰ ਚੀਟ ਨਹੀਂ ਕਰਨਾ, ਸਹੀ ਸਟ੍ਰੈਟਜੀਜ਼, ਮੈਨੂੰ ਪਤਾ ਮੇਰੀ ਨੌਲੇਜ ਕੀ ਆ, ਮੈਨੂੰ ਪਤਾ ਮੈਨੂੰ ਕਿਹੜੇ ਸੌਫਟਵੇਅਰ ਚਾਹੀਦੇ ਆ, I'm going to do this, have a plan, trading journal, ਮੈਨੂੰ ਪਹਿਲੀ ਚੀਜ਼ ਮੈਨੂੰ ਚਾਹੀਦੀ ਹੈ ਟ੍ਰੇਡਿੰਗ ਜਰਨਲ, ਮੈਨੂੰ ਕਿਹੜੀਆਂ ਵੈਬਸਾਈਟਸ ਚਾਹੀਦੀਆਂ ਮੇਰੀ ਇਨਫੋਰਮੇਸ਼ਨ ਲੈਣ ਲਈ, ਮੈਨੂੰ ਕਿਹੜਾ ਬ੍ਰੋਕਰ ਚਾਹੀਦਾ, ਕਿਹੜਾ ਟ੍ਰੇਡਿੰਗ ਪਲੇਟਫਾਰਮ ਚਾਹੀਦਾ ਆ। ਨੋ ਯੋਰ ਮਾਰਕੀਟ, ਮਾਰਕੀਟ ਦੇ ਵਿੱਚ ਕੀ ਹੁੰਦਾ ਰੋਜ਼, ਕਿਹੜੀ ਇਦਾਂ ਦੀ ਚੀਜ਼ ਹੈ ਜਿਹੜੀ ਮਾਰਕੀਟ ਨੂੰ ਮੂਵ ਕਰਦੀ ਆ, ਕਿੱਥੋਂ ਮੈਂ ਨਿਊਜ਼ ਲੈਣੀ ਹੈ ਐਵਰੀਡੇ ਮਾਰਕੀਟ, ਕਿਹੜੀਆਂ ਇਦਾਂ ਦੀਆਂ ਇਕਨੋਮਿਕ ਈਵੈਂਟ ਹੈ ਜਿਹੜੇ ਮਾਰਕੀਟ ਨੂੰ ਬਹੁਤ ਵੋਲੇਟਾਈਲ ਕਰ ਦਿੰਦੇ ਆ, ਕਿਹੜੇ ਟਾਈਮ ਆ ਜਿਹਨਾਂ ਟਾਈਮ ਤੇ ਈਵੈਂਟਸ ਹੁੰਦੇ ਆ। ਸਟਾਰਟ ਸਮॉल, ਹਮੇਸ਼ਾ ਜਦੋਂ ਤੁਸੀਂ ਡੈਮੋ ਕਰ ਲਿਆ, ਪ੍ਰੈਕਟਿਸ ਕਰ ਲਈ, ਸਕਿੱਲ ਗੇਨ ਕਰ ਲਈ, ਹਮੇਸ਼ਾ ਥੋੜੇ ਉਹਨੇ ਪੈਸੇ ਪਾਓ ਜਿੰਨੇ ਤੁਹਾਨੂੰ ਸਕੇਅਰ ਨਹੀਂ ਹੁੰਦੇ ਤੁਸੀਂ ਲੂਜ਼ ਕਰ ਜਾਓਗੇ, ਕਿਉਂਕਿ ਪਹਿਲੀ ਵਾਰ ਜਦੋਂ ਤੁਸੀਂ ਪੈਸੇ ਪਾਉਣੇ ਆ, you will do mistakes, you will be going to lose some money, and ਕਈ ਲੋਕੀ ਜਦੋਂ ਥੋੜਾ ਪੈਸਾ ਲੂਜ਼ ਕਰ ਦਿੰਦੇ ਆ, ਉਹ ਫਿਰ ਉਹਨਾਂ ਦਾ ਫੀਅਰ ਕਿਕ ਇਨ ਕਰ ਜਾਂਦਾ, ਉਹਨਾਂ ਦੀ ਗਰੀਡ ਕਿਕ ਇਨ ਕਰ ਜਾਂਦੀ ਹੈ, ਉਹ ਫਿਰ ਗਲਤ ਸਟ੍ਰੈਟਜੀਜ਼ ਨੂੰ ਇੰਪਲੀਮੈਂਟ ਕਰਨ ਲੱਗ ਪੈਂਦੇ ਆ, ਦੇ ਸਟਾਰਟ ਇਨਕਰੀਜ਼ਿੰਗ देयर ਲੌਸਿਸ ਐਂਡ ਕਟਿੰਗ देयर ਪ੍ਰੋਫਿਟਸ ਸ਼ਾਰਟ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਸਮਝਾਇਆ ਸੀ ਕਿ ਲੋਕੀ ਜੋ ਪ੍ਰੋਫਿਟ ਜਦੋਂ ਡਾਲਰ ਦਾ ਹੁੰਦਾ ਉਹ ਵੀ ਬੰਦ ਕਰ ਦੇਣਾ, ਤੇ ਘਾਟਾ ਜਦੋਂ $5 ਦਾ ਉਹਨੂੰ ਵੀ $10 ਤੱਕ ਬਦਲ ਲੈਂਦੇ ਆ ਸੋਚ ਕੇ ਇਹ ਵਾਪਸ ਆ ਜਾਊਗਾ, ਪਰ ਇਟ ਡਸਨਟ ਹੈਪਨ ਲਾਈਕ ਦੈਟ। ਸੋ ਬੀ ਵੈਰੀ ਆਫ ਲੀਵਰੇਜ, ਜਿੱਦਾਂ ਮੈਂ ਤੁਹਾਨੂੰ ਇੱਕ ਚੀਜ਼ ਜਿਹੜੀ ਚੀਜ਼ ਦੱਸੀ, ਕੀਪ ਇਟ ਸਿੰਪਲ, ਸੌਰੀ, ਡੋਂਟ ਓਵਰ ਕੰਪਲਿਕੇਟਡ। ਬਹੁਤ ਸਾਰੇ ਲੋਕੀ ਤੁਹਾਨੂੰ ਕਹਿਣਗੇ ਆਹ ਇੰਡੀਕੇਟਰ ਲਓ, ਆਹ ਇੰਡੀਕੇਟਰ ਲਓ, ਆਹ ਇੰਡੀਕੇਟਰ ਲਓ, all these indicators are rubbish, they're not there to help you at all, ਕਿਉਂਕਿ ਤੁਹਾਨੂੰ confuse ਕਰਨਗੇ indicators, so don't try to use so many indicators as well. If you're use 1 or 2 indicators to get just kind of support line somewhere, ਕਿ ਤੁਹਾਨੂੰ support ਚਾਹੀਦੀ ਹੈ ਕਿਸੇ indicator ਤੋਂ, don't make your decisions based on those indicators. There is no indicator in this world ਜਿਹੜਾ ਤੁਹਾਨੂੰ ਕਹਿ ਦੋ ਕਿ ਇੱਥੋਂ ਬਾਈ ਕਰੋ, ਇੱਥੋਂ ਸੈਲ ਕਰੋ, because all these are fake, they sell their products because they got good marketing। ਪਰ ਜੇ ਤੁਸੀਂ ਇੰਡੀਕੇਟਰ ਬਾਈ ਕਰ ਲਓ, ਤਾਂ ਉਹ ਜਿਹੜੇ ਲੋਕੀ ਉਹਨਾਂ ਨੇ ਇੰਡੀਕੇਟਰ ਬਾਈ ਕਰਕੇ ਆ, ਤੇ ਉਹ ਦੇਖੋਗੇ ਉਹ ਸਾਰੇ ਮਿਲੀਅਨਰ ਹਨ, ਨੋ, ਬਿਕੋਜ਼ these indicators does not even exist anywhere। so be wary of ਲੀਵਰੇਜ ਨੂੰ ਆਪਣੇ ਡਿਫੈਂਸ ਲਈ ਯੂਜ਼ ਕਰੋ, ਠੀਕ ਹੈ। ਇਹ ਬਹੁਤ ਇੰਪੋਰਟੈਂਟ ਰੂਲ ਆ, ਤੇ ਸਾਰਿਆਂ ਨੂੰ ਜ਼ਿਆਦਾ ਮੇਜਰ ਰੂਲ ਜਿਹੜਾ ਮੈਂ ਯੂਜ਼ ਕੀਤਾ ਸਟਾਰਟਿੰਗ ਦੇ ਵਿੱਚ ਆਪਣੇ ਆਪ ਨੂੰ ਗਰੋ ਕਰਨ ਲਈ, ਕਿ ਲੀਵਰੇਜ ਜਿਹੜੀ ਆ, ਜਿਹੜਾ ਮੇਰਾ ਮਾਰਜਨ ਲੈਵਲ ਆ, ਮੈਂ ਉਹਨੂੰ ਕਿੰਨਾ ਵੱਧ ਤੋਂ ਵੱਧ ਰੱਖ ਕੇ ਆਪਣੀ ਟ੍ਰੇਡਿੰਗ ਕਰ ਸਕਦਾ, ਮੈਂ ਕਿੰਨੀ ਸੈਟਿਸਫੈਕਸ਼ਨ ਨਾਲ ਆਪਣੇ ਪ੍ਰੋਫਿਟਸ ਬਣਾ ਸਕਦਾ ਹਾਂ ਡਿਸਪਾਈਟ ਹੈਵਿੰਗ ਅ ਬਿਗਰ ਮਾਰਜਨ ਲੈਫਟ ਓਵਰ। ਮੈਂ ਯੂਜ਼ ਨਹੀਂ ਕੀਤਾ ਜਿਹਨੂੰ, ਕਿਉਂਕਿ ਦੈਟਸ ਮਾਈ ਡਿਫੈਂਸ। ਜਿੰਨੀ ਲੀਵਰੇਜ ਨੂੰ ਐਜ਼ ਅ ਡਿਫੈਂਸ ਯੂਜ਼ ਕਰੋਗੇ, the more profit you can make and more time you will have to recover your trade ਜਿਹੜੇ ਲਾਸ ਬਣਾ ਰਹੇ ਆ, ਠੀਕ ਹੈ। ਕੀਪ ਰੈਕੋਰਡਸ, ਟ੍ਰੇਡਿੰਗ ਜਰਨਲ ਜ਼ਰੂਰ ਬਣਾਓ, ਰੈਕੋਰਡਸ ਰੱਖੋ ਕੀ ਕਰਦੇ ਆ ਐਵਰੀਡੇ, ਏਮ ਟੂ ਮਿਨੀਮਾਈਜ਼ ਲਾਸਿਸ ਰੈਦਰ ਦੈਨ ਮੈਕਸਿਮਾਈਜ਼ ਗੇਨ। ਸੋ ਜਿਹੜੀ ਚੀਜ਼ ਮੈਂ ਪਹਿਲਾਂ ਵੀ ਕਹੀ ਆ ਕਿ ਆਪਣੇ ਲਾਸਿਸ ਨੂੰ ਮਿਨੀਮਾਈਜ਼ ਤੇ ਕੰਮ ਕਰਨਾ ਹੈ, ਨਾ ਕਿ ਆਪਣੇ ਗੇਨਸ ਨੂੰ। ਗੇਨਸ ਹੁੰਦੇ ਆ ਚੱਲਣ ਦੋ, ਉਹਨਾਂ ਨੂੰ ਪਿੱਛੋਂ ਚੇਜ਼ ਕਰੋ, ਨਾਟ ਕਿ ਉਹਨਾਂ ਨੂੰ ਬੰਦ ਕਰ ਦਿਓ, ਕੱਟ ਸ਼ਾਰਟ ਕਰ ਦਿਓ, ਐਂਡ ਟਰਾਈ ਟੂ ਬੀ ਅ ਸੈਟਿਸਫਾਈਡ ਪਰਸਨ ਕਿ ਠੀਕ ਹੈ ਜੇ ਮੈਂ ਅੱਜ $5 ਦਾ ਟ੍ਰੇਡ ਪ੍ਰੋਫਿਟ ਬਣਾਇਆ ਤਾਂ 5 ਤੇ ਬਣਾਇਆ, ਇਟਸ ਓਕੇ। ਜੇ ਮੈਂ ਮਿਸ ਕਰ ਲਿਆ $5 ਹੋਰ ਬਣਾਉਣੇ, ਇਟਸ ਓਕੇ, ਇਟਸ ਨਾਟ ਐਂਡ ਆਫ ਦ ਵਰਲਡ। ਕੱਲ ਨੂੰ ਫੇਰ ਉਹੀ ਮਾਰਕੀਟ ਹੋਣੀ ਆ, ਕੱਲ ਨੂੰ ਫੇਰ ਮਹੀਨੇ ਬਾਅਦ ਫੇਰ ਉਹੀ ਚੀਜ਼ਾਂ ਵਾਪਸ ਰਿਪੀਟ ਹੋਣੀਆਂ, ਠੀਕ ਹੈ। ਸੋ know yourself, sorry, the aim to minimize the losses rather than maximize the gain। ਸੋ ਇਹ ਸਾਰੀ ਜਿਹੜੀ ਮੇਨ ਟ੍ਰਿਕ ਹੈ, ਜਿਹੜੀ ਸਾਰੀ ਇਸ ਇਨ ਅ ਸਰਕਲ, ਇਹਨੂੰ ਵੀ ਤੁਸੀਂ ਪਿਕਚਰ ਕਰਕੇ ਰੱਖ ਲਓ, ਜਿੱਦਾਂ ਮਰਜ਼ੀ ਰੱਖ ਲਓ,
इट्स हैज टू बी वेरी मच इंपॉर्टेंट फॉर यू कि ये तुसी अंडरस्टैंड करते पे हो कि हर एक रूल का की मतलब है, रूल नंबर 1 का की मतलब, 2 का की मतलब, 3 का की मतलब है। ਕਿਉਂਕਿ ਜਦੋਂ ਤੁਹਾਨੂੰ ਇਹ ਰੂਲਸ ਸਹੀ ਰਹਿਣਗੇ ਤੁਹਾਡੀ ਲਾਈਫ ਦੇ ਵਿੱਚ, ਉਹਨਾਂ ਚ ਤੁਸੀਂ ਵਧੀਆ ਪਰਫਾਰਮ ਕਰੀ ਜਾਓਗੇ। ਇਫ ਯੂ ਟਰਾਈ ਟੂ ਮਿਸ, ਇਫ ਯੂ ਟਰਾਈ ਟੂ ਡੂ ਸ਼ਾਰਟਕਟਸ, ਯੂ ਵਿਲ ਨॉट ਲਾਸਟ ਇਨ ਦ ਟ੍ਰੇਡਿੰਗ। ਠੀਕ ਹੈ, ਸੋ ਨੈਕਸਟ ਥਿੰਗ ਇਜ਼ ਮਾਰਕੀਟ ਰਿਸਕ ਫੈਕਟਰ। ਸੋ ਐਸੋਸੀਏਟ ਵਿਦ ਦ ਪ੍ਰਾਈਸ ਮੂਵਮੈਂਟ। ਸੋ ਮਾਰਕੀਟ ਦੇ ਵਿੱਚ ਜਿਹੜਾ ਰਿਸਕ ਆ ਟ੍ਰੇਡਿੰਗ ਦੇ ਵਿੱਚ, ਇਹ ਪ੍ਰਾਈਸ ਫੈਕਟਰ ਨਾਲ ਐਸੋਸੀਏਟ ਕਰਦਾ ਸਾਰਿਆਂ ਨਾਲੋਂ ਜ਼ਿਆਦਾ, ਕਿਉਂਕਿ ਪ੍ਰਾਈਸ ਜਿਹੜੀ ਆ ਇਕਨੋਮਿਕ ਪੋਲੀਟੀਕਲ ਕੰਡੀਸ਼ਨਸ ਤੇ ਅੰਡਰਸਟੈਂਡ ਕਰਦੀ ਆ। ਸੋ ਸਾਰਿਆਂ ਨਾਲੋਂ ਵੱਡਾ ਰਿਸਕ ਇਹਦਾ ਟ੍ਰੇਡਿੰਗ ਮਾਰਕੀਟ ਇਹ ਹੁੰਦਾ ਕਿ ਸਾਨੂੰ ਨਹੀਂ ਪਤਾ ਹੁੰਦਾ ਕਈ ਵਾਰ ਕਿਸੇ ਕੰਟਰੀ ਦੇ ਵਿੱਚ ਕਿੱਦਾਂ ਗਵਰਨਮੈਂਟ ਨੂੰ ਕੀ ਹੋ ਜਾਣਾ, ਜਾਂ ਇਕਨੋਮਿਕ ਈਵੈਂਟ, ਕੋਈ ਹੜ੍ਹ ਆ ਜਾਣੇ ਆ, ਭੁਚਾਲ ਆ ਜਾਣੇ ਆ। ਐਜ਼ ਲੌਂਗ ਐਜ਼ ਯੂ ਵੇਅਰ ਵਾਟ ਦ ਨਿਊਜ਼ ਐਂਡ ਯੂ ਨੋ ਕਿ ਇਹ ਨਿਊਜ਼ ਜਾਪਾਨ ਦੇ ਵਿੱਚ ਅਰਥਕੁਏਕ ਦੀ ਆਈ ਆ, ਇਹਨੇ ਕੀ ਇਫੈਕਟ ਕਰਨਾ, ਇਹਨੇ ਜੈਪਨੀਜ਼ ਕਰੰਸੀ ਸਿੱਧੀ ਇਫੈਕਟ ਕਰਨੀ, ਕਿਉਂਕਿ ਜਾਪਾਨ ਦੇ ਵਿੱਚ ਅਰਥਕੁਏਕ ਆਉਣ ਨਾਲ ਉੱਥੇ ਦੇ ਬਿਜ਼ਨੈਸਿਸ ਬੰਦ ਹੋ ਜਾਣੇ ਆ, ਸੋ ਮੈਨੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਗੋਇੰਗ ਟੂ ਸਫਰ, ਸੋ ਯੈਨ ਇਜ਼ ਗੋਇੰਗ ਟੂ ਬੀ ਵੀਕਰ। ਸੋ ਤੁਹਾਨੂੰ ਇਹ ਚੀਜ਼ਾਂ, ਇਹ ਨਹੀਂ ਕਿ ਅਸੀਂ ਸੈਲਫਿਸ਼ ਲੋਕੀ ਆ, ਹਾਂ ਉੱਥੇ ਲੋਕੀ ਮਰਦੇ ਪਏ ਤਾਂ ਅਸੀਂ ਪੈਸੇ ਬਣਾਉਂਦੇ ਪਏ, ਨੋ, ਬਿਕੋਜ਼ ਸਾਡਾ ਬਿਜ਼ਨਸ ਹੀ ਬੇਸਡ ਔਨ ਦੀਜ਼ ਐਨਾਲਿਸਿਸ ਆ। ਇਹ ਐਨਾਲਿਸਿਸ ਹੀ ਇਦਾਂ ਕਰੀਦੇ ਆ। ਕਿਸੇ ਕੰਟਰੀ 'ਚ ਵਾਰ ਲੱਗ ਗਈ ਆ, ਸਾਨੂੰ ਰਸ਼ੀਆ ਦੇ ਵਿੱਚ ਅਟੈਕ ਹੋਇਆ, ਸਾਨੂੰ ਪਤਾ ਸੀਗਾ ਕਿ ਫਿਊਲ ਦੀ ਪ੍ਰਾਈਸ ਵਧਣੀਆਂ, ਗੈਸ ਦੀਆਂ ਪ੍ਰਾਈਸਾਂ ਵਧਣੀਆਂ, ਐਂਡ ਵੀ ਮੇਡ ਟਨਸ ਆਫ ਮਨੀ। ਐਂਡ ਕਈ ਲੋਕੀ ਕਹਿੰਦੇ ਸੀ ਉਹ ਸ਼ਰਮ ਕਰੋ, ਤੁਸੀਂ ਲੋਕਾਂ ਦੇ ਖੂਨ ਦੇ ਪੈਸੇ ਕਮਾਉਣੇ ਆ, ਪਰ what will happen if we don't? ਦੁਨੀਆ ਨੇ ਤਾਂ ਫੇਰ ਵੀ ਉਦਾਂ ਹੀ ਚੱਲੀ ਜਾਣਾ ਆ। ਇਫ ਯੂ ਡੋਂਟ ਡੂ ਐਨੀਥਿੰਗ, ਦੁਨੀਆ ਨੇ ਉਦਾਂ ਹੀ ਫੰਕਸ਼ਨ ਕਰੀ ਜਾਣਾ ਜਿੱਦਾਂ ਕਰਦੀ ਪਈ ਆ। ਏਦਾਂ ਹੀ ਲੋਕੀ ਮੰਨਦੇ ਆ, ਏਦਾਂ ਹੀ ਸਾਰੀ ਦੁਨੀਆ ਦੇ ਵਿੱਚ ਇਹੀ ਕੁਛ ਹੋਈ ਜਾਣਾ। ਜੇ ਤੁਸੀਂ ਇਹ ਕਹੋਗੇ ਕਿ ਮੇਰੇ ਨਾਂ ਟ੍ਰੇਡਿੰਗ ਕਰਨਾ ਜਾਂ ਮੇਰੇ ਨਾਂ ਪੈਸੇ ਬਣਾਉਣ ਨਾਲ ਦੁਨੀਆ ਦੇ ਵਿੱਚ ਵਾਰਾਂ ਹੋਣੀਆਂ ਹਟ ਜਾਣੀਆਂ, ਨੋ, ਇਟ ਵਿਲ ਨਾਟ ਹੈਪਨ। ਸੋ ਇਸ ਕਰਕੇ ਬੀ ਨਿਊਟਰਲ, ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਨਿਊਟਰਲ ਰਹਿਣਾ ਪੈਂਦਾ। ਅਸੀਂ ਪੋਲੀਟੀਕਲੀ, ਅਸੀਂ ਇਮੋਸ਼ਨਲੀ ਇਹਨਾਂ ਚੀਜ਼ਾਂ ਨਾਲ ਕਨੈਕਟ ਨਹੀਂ ਹੋ ਸਕਦੇ। ਬੀ ਅ ਗੁੱਡ ਟ੍ਰੇਡਰ, ਯੂ ਨੀਡ ਟੂ ਬੀ ਅ ਨਿਊਟਰਲ ਪਰਸਨ ਟੁਵਰਡਸ ਦ ਵਰਲਡ। ਇਹ ਦੁਨੀਆ ਦੇ ਵਿੱਚ ਲੋਕੀ ਮਰਨੇ ਆ, ਨਵੇਂ ਜੰਮੀ ਜਾਣੇ ਆ, ਅਸੀਂ ਵੀ ਮਰ ਜਾਣਾ, ਨਵੇਂ ਜੰਮ ਜਾਣੇ ਆ। ਜਿਨ੍ਹਾਂ ਦੇ ਬੁੱਤ ਵੀ ਲੱਗੇ ਆ, ਉਹਨਾਂ ਬੁੱਤਾਂ ਨੂੰ ਵੀ ਚੇਤੇ ਰੱਖਣ ਵਾਲੇ ਭੁੱਲ ਜਾਣੇ ਆ, ਉਹ ਵੀ ਮਰ ਜਾਣੇ ਆ। 500 ਸਾਲ ਬਾਅਦ ਕਿਸੇ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਇਹ ਫਲਾਣੇ ਬੰਦੇ ਦਾ ਬੁੱਤ ਕਿਉਂ ਲੱਗਾ ਇੱਥੇ, ਲੋਕਾਂ ਨੇ ਬੁੱਤ ਤੋੜਨੇ ਬਿਕੋਜ਼ ਉਹ ਗੋਜ਼ ਅਗੇਂਸਟ देयर ਆਈਡੀਓਲੋਜੀ। ਸੋ ਇਹ ਚੀਜ਼ਾਂ ਐਗਜ਼ਿਸਟ ਨਹੀਂ ਹੈਗੀਆਂ ਦੁਨੀਆ ਦੇ ਵਿੱਚ। ਪਿਆਰ ਜਿਹੜਾ ਆ, ਆਪਣੇ ਆਪ ਨੂੰ ਕਰਨਾ ਇਸ ਐਗਜ਼ਿਸਟਡ, ਕਿਸੇ ਹੋਰ ਨੂੰ ਪਿਆਰ ਕਰਨਾ ਇਹ ਸੋਚ ਕੇ ਕਿ ਹਾਂ ਭਾਈ ਮੈਂ ਅੱਜ ਇਸ ਬੰਦੇ ਦੀ ਲੁਕਾਟ ਕਰਦਾ, ਇਹ ਮੈਨੂੰ ਲੁਕਾਟ ਕਰਨਾ, ਕਿਉਂਕਿ ਜਿੰਨਾ ਤੁਸੀਂ ਆਪਣੇ ਕੈਪੇਬਲ ਨਹੀਂ ਹੈਗੇ ਉਹਨਾਂ ਚਿਰ ਕੋਈ ਵੀ ਨਹੀਂ ਤੁਹਾਡੀ। ਗੋਡ ਹੈਲਪ ਦੈਮਸੈਲਵਸ, ਕਹਿੰਦੇ ਹੁੰਦੇ ਗੋਡ ਹੈਲਪ ਦੋਜ਼ ਹੂ ਹੈਲਪ ਦੈਮਸੈਲਵਸ। ਠੀਕ ਹੈ, ਜਿਹੜੀ ਚੀਜ਼ ਕਹਾਵਤ ਹੈ ਕਿ ਰੱਬ ਵੀ ਉਹਦੀ ਮਦਦ ਕਰਦਾ ਜਿਹੜਾ ਆਪਣੀ ਮਦਦ ਆਪ ਕਰਦਾ। ਐਂਡ ਇਟਸ ਇਨ ਇਟਸੈਲਫ ਇਟ ਸੇਜ਼ ਐਵਰੀਥਿੰਗ ਕਿ ਜੇ ਤੁਸੀਂ ਆਪਣੀ ਹੈਲਪ ਨਹੀਂ ਕਰਨੀ, ਤੁਸੀਂ ਆਪ ਅੱਗੇ ਨਹੀਂ ਵਧਣਾ, ਕਿਸੇ ਨੇ ਆ ਕੇ ਤੁਹਾਡੇ ਮੂੰਹ 'ਚ ਬੁਰਕੀ ਨਹੀਂ ਪਾ ਦੇਣੀ। ਜੇ ਤੁਸੀਂ ਇਹ ਸੋਚੀ ਜਾਓ ਮੇਰੀ ਕਿਸਮਤ 'ਚ ਹੈ ਨਹੀਂ ਆ, ਮੇਰੀ ਕਿਸਮਤ, ਨੋ, ਯੂ ਗੈਟ ਆਊਟ ਐਂਡ ਬਲੱਡੀ ਮੇਕ ਯੂਰ ਓਨ ਕਿਸਮਤ। ਯੂ ਨੋ, ਇਹ ਫੋਰਚੂਨੇਟ ਥਿੰਗ ਆ, ਕਿਸਮਤ 'ਚ ਨਹੀਂ ਹੈਗਾ, ਉਹ ਲੱਕੀ ਅਨਲੱਕੀ ਥਿੰਗਸ, ਇਹ ਦੁਨੀਆ ਦੇ ਵਿੱਚ ਕੁਛ ਨਹੀਂ ਹੁੰਦਾ। ਇਹ ਸਾਡਾ ਮਾਈਂਡਸੈਟ ਨੂੰ ਕਹਿੰਦੇ ਹੁੰਦੇ ਆ ਗੋਡ ਐਗਜ਼ਿਸਟਡ ਬਿਕੋਜ਼ ਰੱਬ ਨੂੰ ਬਣਾਇਆ ਆ ਲੋਕਾਂ ਨੇ ਤਾਂ ਕਿ ਦੇयर इज अ ਫੀਅਰ ਕ੍ਰੀਏਟ, ਕਿ ਫੀਅਰ ਕ੍ਰੀਏਟ ਹੋ ਸਕੇ ਕਿ ਉੱਥੇ ਕੁਝ ਬੈਡ ਆ। ਠੀਕ ਹੈ, ਪਰ ਜਿਹੜਾ ਬੰਦਾ ਸਹੀ ਸੋਚਣ ਵਾਲਾ ਇਹ ਵੀ ਸੋਚਦਾ ਸਕਦਾ ਕਿ ਜਦੋਂ ਦੁਨੀਆ ਜੰਮੀ ਸੀ ਉਦੋਂ ਰੱਬ ਕੌਣ ਸੀਗਾ, ਵੀ ਡੋਂਟ ਨੋ। ਪਹਿਲਾ ਬੰਦਾ ਕਿੱਦਾਂ ਜੰਮਿਆ, ਤਾਂ ਥਿਊਰੀਜ਼ ਆ, ਸੇਂਟ ਗਿਆ, ਉਹਨੇ ਦੰਦੀ ਵੱਢੀ, ਦੁਨੀਆ ਖਰਾਬ ਹੋ ਗਈ, ਬੰਦੇ ਬੁੜਜੀ ਦੇ ਵਿੱਚ ਦੁਨੀਆ ਇਦਾਂ ਬਣ ਗਈ। It's not, nobody knows actually where this all started. It's all gimmick। ਤੁਸੀਂ ਮੈਂ 10 ਕਿਤਾਬਾਂ ਕੱਲ ਨੂੰ ਲਿਖ ਦੂੰਗਾ ਇਹਦੇ ਬਾਰੇ, ਜਿੰਨਾ ਮਰਜ਼ੀ ਦੁਨੀਆ ਨੂੰ ਬੇਵਕੂਫ ਬਣਾਈ ਜਾਓ ਇਹਨਾਂ ਚੀਜ਼ਾਂ ਬਾਰੇ। It's not, so try to be neutral, try to not emotionally react to these things, try to be ਆਪਣੇ ਆਪ ਨਾਲ ਦੇਖੋ ਕਿ ਮੈਂ ਕਿਹੜੀ ਚੀਜ਼ ਨਾਲ ਸਕਸੈਸਫੁਲ ਹੋਣਾ ਚਾਹੁੰਦਾ। ਸਾਡੇ ਇੱਕ ਜਾਣੇ ਦੇ ਸੋਚਣ ਨਾਲ ਦੁਨੀਆ ਨਹੀਂ ਬਦਲ ਜਾਣੀ। ਕਿੰਨੀਆਂ ਇੱਥੇ ਰੈਵੋਲੂਸ਼ਨਸ ਹੋਏ ਦੁਨੀਆ ਦੇ ਵਿੱਚ, 12 ਖਤਮ ਹੋ ਗਈਆਂ। ਕਿੰਨੇ ਧਰਮ ਬਣੇ ਆ, ਲੜਾਈਆਂ ਖਤਮ ਹੋ ਗਈਆਂ। ਕਿੰਨੇ ਈਵਲਸ ਲੋਕੀ ਇੱਥੇ ਪੈਦਾ ਹੋਏ ਆ, ਕਿੰਨੇ ਗੁੱਡ ਲੋਕੀ ਪੈਦਾ ਹੋਏ ਆ। ਤਾਂ ਕਿਹੜੇ ਈਵਲਸ ਪੈਦਾ ਹੋਣੇ ਬੰਦ ਹੋ ਗਏ ਜਾਂ ਗੁੱਡ ਲੋਕੀ ਪੈਦਾ ਹੋਣੇ ਬੰਦ ਹੋ ਗਏ। ਇਟਸ ਗੋਨਾ ਬੀ देयर। ਇੱਕ ਚੋਰ ਦੇ ਲਈ ਚੋਰੀ ਕਰਨੀ ਸਾਰਿਆਂ ਨਾਲੋਂ ਵੱਡਾ ਰਿਸਕ ਹੈ ਉਹਦੀ ਲਾਈਫ ਦਾ, ਕਿਉਂਕਿ ਹੀ ਕੈਨ ਡਾਈ। ਉਹ ਜਿਹੜਾ ਜਿਹਦੇ ਘਰ ਚੋਰੀ ਕਰਨ ਜਾਣਾ ਉਹ ਮਾਰ ਵੀ ਸਕਦਾ ਉਹਨੂੰ। ਠੀਕ ਹੈ, ਜਿਹਦੇ ਘਰ ਚੋਰੀ ਹੋਈ ਉਹਦੇ ਲਈ ਚੋਰ ਮਾੜਾ, ਕਿਉਂਕਿ ਉਹਦੀ ਮਿਹਨਤ ਦੀ ਕਮਾਈ ਆ। ਪਰ ਚੋਰ ਦੇ ਲਈ ਉਹ ਉਹਦੀ ਮਿਹਨਤ ਦੀ ਕਮਾਈ ਆ ਜਿਹੜੀ ਉਹਨੇ ਚੋਰੀ ਕਰਕੇ ਲਿਆਂਦੀ, ਕਿਉਂਕਿ ਉਹਨੇ ਆਪਣੀ ਲਾਈਫ ਰਿਸਕ 'ਚ ਪਾਈ ਆ। ਸੋ ਦੁਨੀਆ ਦੇ ਵਿੱਚ, ਇਸ ਦੁਨੀਆ ਵਿੱਚ ਕੋਈ ਵੀ ਸਹੀ ਨਹੀਂ ਤੇ ਕੋਈ ਵੀ ਰੋਂਗ ਨਹੀਂ। ਸੋ ਇਸ ਕਰਕੇ ਬੀ ਨਿਊਟਰਲ, ਜਸਟ ਗੋ ਵਿਦ ਦ ਫਲੋ, ਮੇਕ ਯੂਰ ਓਨ ਪਰਪਸ ਕਿ ਮੇਰਾ ਆ ਪਰਪਸ ਆ, ਮੈਂ ਇਹ ਪੂਰਾ ਕਰਨਾ। ਇੰਜੋਏ ਯੂਰ ਫਰੀडम।
That's how I think. मैं किसी की personal life नहीं expect करना चाहता. I think that way. So market ਦੇ ਵਿੱਚ liquidity risk ਹੁੰਦਾ ਆ, resulting from decreased liquidity on of a current pair, depend ਕਰਦਾ ਹੁੰਦਾ ਕਿਹੜੀ market open ਆ, ਕਿੱਥੇ ਉੱਥੇ ਕਿਹੜੀ ਮਾਰਕੀਟ ਦੇ ਵਿੱਚ ਘੱਟ ਲਿਕੁਇਡਿਟੀ ਆ, ਉੱਥੇ ਟ੍ਰੇਡਿੰਗ ਕਰਨੀ ਜ਼ਿਆਦਾ ਡੇਂਜਰਸ ਹੋ ਸਕਦੀ ਆ. ਇਟ ਕੈਨ ਬੀ ਡਿਊ ਟੂ ਅਨਐਂਟੀਸਿਪੇਟਡ ਚੇਂਜਸ, ਟੂ ਕੋਈ ਇਕਨੋਮਿਕ ਕੰਡੀਸ਼ਨ ਚੇਂਜ ਹੋ ਸਕਦੀ ਆ, ਕੋਈ ਪੋਲੀਟੀਕਲ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਆ, ਕੁਝ ਵੀ ਹੋ ਸਕਦਾ ਹੈ ਜਿਹਦੇ ਨਾਲ ਕਰੰਸੀ ਦੀ ਵੈਲਿਊ ਸਡਨਲੀ ਅਪ ਔਰ ਡਾਊਨ ਹੋ ਸਕਦੀ ਆ. ठीक है ना. So ਜਿਹੜੀ decreased liquidity are fast market conditions where the price of currently pair moves sharply higher ਜਾਂ lower, ਕਿਉਂਕਿ volatility ਨੂੰ handle ਕਰਨਾ ਬਹੁਤ ਔਖਾ ਹੁੰਦਾ ਮਾਰਕੀਟ ਦੇ ਵਿੱਚ. ਇਸੇ ਕਰਕੇ ਜਿਹੜੇ scalpers ਆ ਉਹ ਓਨਲੀ ਟਾਰਗੇਟ ਕਰਦੇ ਜਦੋਂ ਮਾਰਕੀਟ volatile ਹੋਣ ਵਾਲੀ ਹੁੰਦੀ ਹੈ, ਤੇ ਮੋਸਟਲੀ ਉਹਨਾਂ ਨੂੰ ਪਤਾ ਹੁੰਦਾ ਕਿ ਆਹ ਨਿਊਜ਼ ਆਈ ਆ ਤਾਂ ਮਾਰਕੀਟ volatile ਹੋਣੀ ਆ, I'm gonna make a quick money. And that's all it's all about. Although there may be a few instances when the market enters the fast market situation, it is important to note all under the all under all it's all under oh, sorry, it is important to note this under all circumstances. ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੋਈ ਵੀ ਕੀ circumstances ਹੁੰਦੇ ਆ, ਮਾਰਕੀਟ ਕਦੋਂ ਮੂਵ ਹੁੰਦੀ ਆ, ਕਿਹੜੀ ਰੀਜ਼ਨ ਨਾਲ ਮੂਵ ਹੁੰਦੀ ਆ. ਇਹ ਕਈ ਵਾਰ ਬਹੁਤ ਹਾਰਡ ਹੁੰਦਾ ਜਾਣਨਾ ਇਸ ਚੀਜ਼ ਨੂੰ, ਕਿਉਂਕਿ ਈਵਨ ਆਮ ਟ੍ਰੇਡਰ ਆ ਸਟੇ ਇਨ ਮਾਰਕੀਟ ਆਲ ਡੇ, ਪਰ ਫੇਰ ਵੀ ਮੈਨੂੰ ਕਈ ਵਾਰ ਨਿਊਜ਼ ਆਉਂਦੀ ਆ ਬਹੁਤ ਚਰਵਾ ਪਰ ਲੱਗਦੀ ਆ, ਕਿਉਂਕਿ doesn't matter, you can't be just 24/7 live and you can't be making money all from every news as well. So ਇਸ ਕਰਕੇ it's okay to miss those news, it's okay to stay away from the market. Trading currencies on margin involves a very high level of risk, as much as may not be suitable to those investors who are averse to risk. ठीक है. So ਇਹਦੇ ਚ ਜੋ ਟ੍ਰੇਡ ਕਰੰਸੀ ਕਰਦੇ ਆ, ਇੱਕ ਡਿਫਰੈਂਟ ਲੈਵਲ ਦਾ ਰਿਸਕ ਇਨਵੋਲਵ ਹੁੰਦਾ ਹੈ. ਕੋਈ ਵੀ ਮਾਰਕੀਟ ਟਾਈਪ ਹੈ, ਮਾਰਕੀਟ ਸਪੈਕੂਲੇਟ ਕਰਕੇ, ਕਿਉਂਕਿ ਮਾਰਕੀਟ ਰਨ ਹੁੰਦੀ ਆ, ਸੋ ਜ਼ਿਆਦਾਤਰ ਬਹੁਤ ਸਾਰੇ ਲੋਕੀ ਹਾਈ ਰਿਟਰਨ ਸਪੈਕੂਲੇਟ ਕਰਕੇ ਜਾਂ ਇਨਫਲੂਐਂਸਰਸ ਨੂੰ ਯੂਜ਼ ਕਰਕੇ, ਜਾਂ ਬਹੁਤ ਸਾਰੇ ਟ੍ਰੇਡ ਸਟਾਕ ਕੰਪਨੀ ਜਿਹੜੀਆਂ ਇਨਫਲੂਐਂਸਰਾਂ ਨੂੰ ਰਿਸ਼ਵਤ ਦੇ ਕੇ ਜਾਂ ਉਹਨਾਂ ਨੂੰ ਫ੍ਰੀ ਦਾ ਸਟਾਕ ਦੇ ਕੇ ਉਹ ਇਨਫਲੂਐਂਸ ਕਰਦੇ ਕਿ ਮੇਰਾ ਸਟਾਕ ਪ੍ਰਮੋਟ ਕਰੋ. ਬਹੁਤ ਸਾਰੇ ਇਦਾਂ ਦੇ ਹੁੰਦੇ ਆ. ਇਸ ਕਰਕੇ ਬਹੁਤ ਚੀਜ਼ਾਂ ਤੁਹਾਨੂੰ ਲੈਵਲ ਆਫ ਐਕਸਪੀਰੀਅੰਸ ਤੁਹਾਨੂੰ ਦੱਸਦਾ ਕਿ ਤੁਸੀਂ ਕਿੰਨਾ ਕਿਸੇ ਦੇ ਮਗਰ ਲੱਗਣਾ ਵਿਦਆਊਟ ਐਨਾਲਾਈਜ਼ ਕੀਤੇ ਉਹ ਪੇਅਰ ਨੂੰ ਜਾਂ ਉਸ ਟ੍ਰੇਡ ਨੂੰ, ਕਿ ਮੈਂ ਟ੍ਰੇਡ ਲੈਣਾ ਜਾਂ ਨਹੀਂ. ਸੋ ਇਸ ਕਰਕੇ ਇੱਕ ਰਿਸਕ ਫੈਕਟਰ ਹੁੰਦਾ, ਇਹਦੇ ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਨਫਲੂਐਂਸ ਕਰਦੀਆਂ ਇਸ ਨੂੰ ਆਲ ਦਾ ਟਾਈਮ. ਯੂ ਸ਼ੁਡ ਓਨਲੀ ਯੂਜ਼ ਸਰਪਲਸ ਫੰਡ ਫॉर ਟ੍ਰੇਡਿੰਗ. ਜਿਹੜੀ ਵਾਧੂ ਪੈਸਾ ਹੁੰਦਾ ਆ, ਜਿਹੜੇ ਤੁਹਾਨੂੰ ਹੁੰਦਾ ਕਿ ਹਾਂ ਮੈਂ ਕੋ 200 ਪਾਉਂਡ ਐਕਸਟਰਾ ਆ, 250 ਪਾਉਂਡ ਐਕਸਟਰਾ, 500 ਪਾਉਂਡ ਐਕਸਟਰਾ, ਇਟਸ ਓਕੇ ਇਫ ਆਈ ਲॉस. ਸੋ ਦੈਟਸ ਦ ਮਨੀ ਆਮ ਗੋਇੰਗ ਟੂ ਸਟਾਰਟ ਵਿਦ. ਆਮ ਨੋਟ ਗੋਇੰਗ ਟੂ ਯੂਜ਼ ਦ ਮਨੀ ਜਿਹੜੀ ਮੈਂ ਕੋਈ ਫੀਸ ਦੇਣੀ ਆ, ਮੈਂ ਕੱਲ ਰਾਸ਼ਨ ਦੀ ਕਾਰ ਚ ਪੈਟਰੋਲ ਪਾਉਣਾ, ਕੁਝ ਵੀ ਕਰਨਾ, ਜਿਹੜੀ ਚੀਜ਼ ਜ਼ਰੂਰੀ ਪੈਸਾ ਉਹ ਕਦੀ ਵੀ ਟ੍ਰੇਡਿੰਗ ਦੇ ਵਿੱਚ ਇਨਵੈਸਟ ਨਹੀਂ ਕਰੀਦਾ ਹੁੰਦਾ. ਠੀਕ ਹੈ. ਸੋ ਆਲਵੇਸ ਇਨਵੈਸਟ ਦ ਮਨੀ, ਫਸਟ ਮਨੀ ਇਨ ਦ ਟ੍ਰੇਡਿੰਗ, ਜਿਹੜਾ ਸਰਪਲਸ ਫੰਡਸ ਹੈ. ਸੋ ਇਹ ਬਹੁਤ ਇੰਪੋਰਟੈਂਟ ਆ. ਠੀਕ ਹੈ. ਐਕਸੈਸਿਵ ਲੀਵਰੇਜ ਜਿਹੜੀ ਹੈ, ਜਦੋਂ ਮੈਂ ਤੁਹਾਨੂੰ ਦੱਸਿਆ ਕਿ ਇਹ ਦੋ ਧਾਰੀ ਤਲਵਾਰ ਹੁੰਦੀ ਹੈ, ਤੁਸੀਂ ਇਹਨੂੰ ਸਹੀ ਤਰੀਕੇ ਨਾਲ ਵੀ ਯੂਜ਼ ਕਰ ਸਕਦੇ ਆ, ਨੈਗੇਟਿਵ ਤਰੀਕੇ ਨਾਲ ਵੀ ਯੂਜ਼ ਕਰ ਸਕਦੇ ਆ, ਕਿਉਂਕਿ ਜੇ ਤੁਸੀਂ ਸਹੀ ਤਰੀਕੇ ਨਾਲ ਯੂਜ਼ ਨਹੀਂ ਕਰੋਗੇ, ਇਹਨੇ ਤੁਹਾਨੂੰ ਨੈਗੇਟਿਵ ਤਰੀਕੇ ਨਾਲ ਯੂਜ਼ ਕਰੇ ਲੈਣਾ ਹੈ. ਦੈਟਸ ਹਾਊ ਇਟਸ ਮੇਡ ਆਫ. ਇਟਸ ਮੇਡ ਆਫ ਕਿ ਤੁਸੀਂ $100 ਪਾਇਆ, ਤੁਹਾਨੂੰ 19,900 ਐਕਸਟਰਾ ਡਾਲਰ ਦੇ ਰਿਹਾ ਹੈ ਟ੍ਰੇਡ ਕਰਨ ਦੇ ਲਈ. ਦੇਰ ਇਜ਼ ਸਮਥਿੰਗ ਇਨ ਦੇਅਰ ਫॉर them. ਠੀਕ ਹੈ. ਜੇ ਤੁਸੀਂ ਉਹਨਾਂ ਦੀ ਗੇਮ 'ਚ ਉਹਨਾਂ ਨੂੰ ਹੀ ਨਹੀਂ ਮਾਰਨਾ ਸਿੱਖਿਆ, ਉਹਨਾਂ ਨੇ ਤੁਹਾਨੂੰ ਮਾਰ ਜਾਣਾ. ਸੋ ਇਟਸ ਆਲ ਡੂ অর ਡਾਈ ਸਿਚੁਏਸ਼ਨ ਹੁੰਦੀ ਹੈ ਟ੍ਰੇਡਿੰਗ ਦੇ ਵਿੱਚ ਆਲਵੇਜ਼. ਠੀਕ ਹੈ. Furthermore, more trading discipline, sound money management principles should always be used when trading. ਠੀਕ ਹੈ. It's important ਆ ਡਿਸਪਲਿਨ ਯੂਜ਼ ਕਰਨਾ, ਸਹੀ ਮਨੀ ਮੈਨੇਜਮੈਂਟ ਹੋਣੀ, ਰਿਸਕ ਰਿਵਾਰਡ ਰੇਸ਼ੋ ਦਾ ਸਹੀ ਹੋਣਾ. ਇੰਟਰਨੈਟ ਟੈਕਨੋਲੋਜੀ, ਇਹ ਸਾਰੇ ਰਿਸਕ ਫੈਕਟਰ ਦੇ ਵਿੱਚ ਆ ਜਾਂਦੇ ਆ, ਕਿਉਂਕਿ ਕਈ ਵਾਰ ਹੁੰਦਾ ਕਿ ਤੁਸੀਂ ਟ੍ਰੇਡ ਲਾਇਆ ਆ, ਤੁਹਾਡਾ ਇੰਟਰਨੈਟ ਸਲੋ ਆ, ਜਾਂ ਤੁਹਾਡੀ ਡਿਵਾਈਸ ਹੈਂਗ ਹੋ ਗਈ, ਜਾਂ ਇਦਾਂ ਹੋ ਸਕਦਾ ਤੁਸੀਂ ਟ੍ਰੇਡ ਬੰਦ ਕਰਨ ਦੀ ਟਰਾਈ ਕਰ ਰਹੇ ਆ, ਤੁਹਾਡਾ ਸੌਫਟਵੇਅਰ ਹੈਂਗ ਹੋ ਗਿਆ. ਸੋ ਇਹਦੇ ਵਿੱਚ ਬਹੁਤ ਸਾਰੇ ਇਦਾਂ ਦੇ ਰਿਸਕ ਹੁੰਦੇ ਆ ਜਿਹੜੇ ਕਿ ਸਾਨੂੰ ਹਰੇਕ ਪ੍ਰੋਫੈਸ਼ਨ ਦੇ ਵਿੱਚ ਮਿਲਣਗੇ ਦੇਅਰ ਓਨ ਰਿਸਕ, ਪਰ ਟ੍ਰੇਡਿੰਗ ਦੇ ਵੀ ਇਹ ਜਿਹੜੇ ਰਿਸਕ ਆ ਬਹੁਤ ਇੰਪੋਰਟੈਂਟ ਆ ਇਹਨਾਂ ਨੂੰ ਐਡਰੈਸ ਕਰਨਾ. ਐਕਸੈਸਿਵ ਲੀਵਰੇਜ, ਤਾਂ ਹੀ ਮੈਂ ਕਹਿੰਦਾ ਜਦੋਂ ਪਹਿਲੀ ਵਾਰ ਤੁਸੀਂ ਟ੍ਰੇਡਿੰਗ ਸਟਾਰਟ ਕਰਦੇ ਆ, ਟਰਾਈ ਟੂ ਕੀਪ ਇਟ ਸਮॉल ਲੀਵਰੇਜ, 200 ਤੋਂ 200 to 1, 300 to 1 ਮੈਕਸਿਮਮ, then grow slowly on that.
ਕਿਉਂਕਿ ਜ਼ਿਆਦਾ ਲੀਵਰੇਜ ਦੇ ਲੈਣ ਦੇ ਨਾਲ ਸਾਨੂੰ ਕਿੱਦਾਂ ਲੱਗਦਾ ਕਿ ਤੁਹਾਡੇ ਥੋੜੇ ਪੈਸੇ ਨਾਲ ਜ਼ਿਆਦਾ ਟ੍ਰੇਡ ਕਰ ਸਕਦੇ ਆ। ਸੋ what that does is it makes you greedy, then you start implementing more and more trades into your account। ਉਹ ਕੀ ਹੁੰਦਾ, ਜੇ 10 ਟ੍ਰੇਡ ਖੋਲੇ ਉਹਨਾਂ ਚੋਂ 5-7 ਟ੍ਰੇਡ, ਕਿਉਂਕਿ ਤੁਸੀਂ ਡਿਸੀਜਨ ਨਹੀਂ ਬਣਾ ਰਹੇ, ਤੁਸੀਂ ਡਿਸੀਜਨ ਇਸ ਬੇਸ ਤੇ ਬਣਾ ਰਹੇ ਕਿ ਤੁਹਾਡੇ ਕੋਲ ਹਲੇ ਪਾਵਰ ਆ ਮੋਰ ਟ੍ਰੇਡ ਖੋਲਣ ਦੀ। ਤੁਸੀਂ ਐਨਾਲਾਈਜ਼ ਨਹੀਂ ਕਰ ਰਹੇ ਟ੍ਰੇਡਸ ਨੂੰ ਕਿ ਤੁਸੀਂ ਰੀਅਲੀ ਤੁਹਾਨੂੰ ਨਹੀਂ ਟ੍ਰੇਡ ਖੋਲਣ ਦੀ ਲੋੜ ਹੈ ਜਾਂ ਨਹੀਂ। ਸੋ ਇਸ ਕਰਕੇ ਇਟਸ ਵੈਰੀ ਇੰਪੋਰਟੈਂਟ। ਟੈਕਨੋਲੋਜੀ, ਰਿਸਕ, ਇੰਟਰਨੈਟ ਟ੍ਰੇਡਿੰਗ, ਫਰਾਡ, ਸਾਰਿਆਂ ਨੂੰ ਇੰਪੋਰਟੈਂਟ ਚੀਜ਼ ਜਿਹੜੀ ਮੈਂ ਹਮੇਸ਼ਾ ਐਡਰੈਸ ਕਰਦਾ ਰਹਿੰਦਾ, ਮਾਰਕੀਟ ਵਿੱਚ ਬਹੁਤ ਫਰਾਡ ਚੱਲਦਾ ਪਿਆ। ਬਹੁਤ ਲੋਕੀ ਬੇਵਕੂਫ ਬਣ ਰਹੇ ਐਵਰੀਡੇ। ਹੁਣ ਮੈਨੂੰ ਵੀ ਕਈ ਵਾਰ ਮੈਸੇਜ ਆਉਂਦੇ ਆ, ਭਾਜੀ ਮੈਂ ਤੁਹਾਨੂੰ ਕਿੰਨੇ ਪੈਸੇ ਦੇਵਾਂ, ਤੁਸੀਂ ਕਿੰਨੇ ਮੈਨੂੰ ਮੰਥਲੀ ਪੈਸੇ ਬਣਾ ਕੇ ਦੇ ਸਕਦੇ ਆ। ਮੈਂ ਕਹਿੰਦਾ ਨਾ ਭਰਾਵਾ, ਮੈਂ ਤਾਂ ਤੁਹਾਨੂੰ ਟੀਚ ਕਰਨ ਦੀ ਟਰਾਈ ਕਰਦਾ। ਨਹੀਂ ਨਹੀਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਫਿਰ ਟਾਈਮ ਨਹੀਂ ਹੈਗਾ ਤਾਂ ਜਸਟ ਦਫਾ ਹੋ, because then you don't need to be in that kind of factor ਜਿੱਥੇ ਤੁਸੀਂ ਸਿੱਖਣਾ ਹੀ ਨਹੀਂ ਚਾਹੁੰਦੇ ਕਿ ਮੈਂ ਪੈਸੇ ਬਣਾਉਣੇ ਕਿੱਦਾਂ ਹੈ। Nobody, if somebody offer you, you give me 500 pound, I give you this much back, you never see that 500 pound again। ਸੋ ਹਮੇਸ਼ਾ ਇਹ ਚੇਤੇ ਰੱਖੋ, ਕਦੀ ਵੀ ਕੋਈ ਕਿਸੇ ਨੂੰ ਅੱਜ ਤੱਕ ਕੋਈ ਵੀ ਬੰਦਾ ਇਦਾਂ ਦਾ ਲਿਆ ਕੇ ਖੜਾ ਕਰ ਦਿਓ ਜਿਹਨੇ ਕਿਹਾ ਹੋਏ ਕਿ 500। ਮੈਨੂੰ ਬਹੁਤ ਆਫਰ ਆਉਣੀਆਂ, ਲੋਕੀ ਕਹਿੰਦੇ ਮੈਂ ਭਾਜੀ ਲੱਖ ਪਾਉਂਡ ਪਾਉਣਾ, ਮੈਂ 2 ਲੱਖ, ਮੈਂ 5 ਲੱਖ ਪਾਉਣਾ, ਮਿਲੀਅਨ ਤੱਕ ਆਫਰ ਆ ਚੁੱਕੀਆਂ ਕਿ ਮੈਂ ਮਿਲੀਅਨ ਪਾਉਂਡ ਪਾਉਣਾ, ਤੁਸੀਂ ਮੇਰੇ ਲਈ ਟ੍ਰੇਡਿੰਗ ਕਰਦੇ। ਅੱਜ ਜਸਟ ਸਿੰਪਲੀ ਸੈਡ ਨੋ, ਮੈਂ ਆਪਣੇ ਲਈ ਟ੍ਰੇਡਿੰਗ ਕਰਦਾ ਆ। ਆਲ ਆਈ ਯੂਜ਼ ਡੂ ਇਜ਼ ਦਿਸ ਵਰਕ ਟੂ ਡੂ ਇਜ਼ ਕਿ ਮੇਰਾ ਜਿਹੜਾ ਫ੍ਰੀ ਟਾਈਮ ਆ, ਮੇਰੀ ਆਪਣੀ, ਮੈਂ ਲਾਈਫ ਦੀ ਆਪਣੀ ਫਰੀडम ਜਿਹੜੀ ਅਰਨ ਕੀਤੀ ਹੈ ਨਾ, ਆਮ ਯੂਟਿਲਾਈਜ਼ਿੰਗ ਦੈਟ ਟਾਈਮ। ਠੀਕ ਹੈ, ਮੈਂ ਉਹ ਟਾਈਮ ਨੂੰ ਯੂਟਿਲਾਈਜ਼ ਕਰ ਰਿਹਾ ਕਿ ਮੈਂ ਲੋਕਾਂ ਨੂੰ ਸਿਖਾ ਸਕਾਂ ਕਿ ਇਹ ਮਾਰਕੀਟ ਦੀ ਰਿਐਲਿਟੀ ਕੀ ਆ। ਨਾਟ ਐਵਰੀਬਾਡੀ ਐਕਸੈਪਟਸ ਇਟ, ਪਰ ਇਟ ਇਜ਼ ਵਾਟ ਇਟ ਇਜ਼। ਇਹ ਚੀਜ਼ਾਂ, ਜੇ ਮਾਰਕੀਟ ਸੌਖੀ ਹੁੰਦੀ, ਮਾਰਕੀਟ ਸੌਖਾ ਪੈਸਾ ਬਣਦਾ ਹੁੰਦਾ, ਸਾਰੇ ਹੀ ਮਿਲੀਅਨਰ ਹੋਣੇ ਸੀ। ਸੋ ਬਟ ਦੈਟਸ ਨੋਟ ਦ ਰਿਐਲਿਟੀ। ਹਮੇਸ਼ਾ ਇਹ ਚੈੱਕ ਕਰੋ ਕਿ ਤੁਹਾਡੇ ਜਿਹੜੇ ਬ੍ਰੋਕਰ ਆ, ਤੁਹਾਡੇ ਲੋਕਲ ਉਹ ਫਾਈਨੈਂਸ਼ੀਅਲ ਇੰਸਟੀਟਿਊਟ ਅਥਾਰਟੀ ਨਾਲ ਰਜਿਸਟਰਡ ਆ, ਜਾਂ ਜੇ ਤੁਹਾਡੀ ਫਾਈਨੈਂਸ਼ੀਅਲ ਅਥਾਰਟੀ ਨਾਲ ਰਜਿਸਟਰਡ, ਐਟਲੀਸਟ ਆਰ ਦੇ ਰਜਿਸਟਰਡ ਔਨ ਡਿਫਰੈਂਟ ਫਾਈਨੈਂਸ਼ੀਅਲ ਅਥਾਰਟੀਜ਼ ਔਰ ਨੋਟ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਹਰੇਕ ਕੰਟਰੀ ਦੇ ਵਿੱਚ ਡਿਫਰੈਂਟ ਲਾਜ਼ ਹੁੰਦੇ ਆ। ਸੋ ਨਾਟ ਮੈਨੀ ਬ੍ਰੋਕਰਸ ਦੇ ਡੂ ਗੋ ਟੂ ਈਚ ਕੰਟਰੀ ਐਂਡ ਪੁੱਟ देयर ਐਪਲੀਕੇਸ਼ਨ ਥਰੂ। ਸੋ ਹਰੇਕ ਕੰਟਰੀ ਦੇ ਆਪਣੇ ਰੂਲਸ ਆ, ਆਪਣੀਆਂ ਰੈਗੂਲੇਸ਼ਨਸ ਆ। ਇਟ ਡਿਪੈਂਡ ਔਨ what they think and what their policies are। ਠੀਕ ਹੈ, ਸੋ ਇੰਪੋਰਟੈਂਟ ਹੁੰਦਾ ਹਮੇਸ਼ਾ ਧਿਆਨ ਦੇ ਨਾਲ ਰਹੋ ਇਹਨਾਂ ਚੀਜ਼ਾਂ ਨੂੰ। ਹਾਂਜੀ ਹਾਂਜੀ, ਇਟ ਵਿਲ ਬੀ ਰਿਕਾਰਡਡ। MT5 MetaTrader 5 we use। um, hey, so that's the first part of presentation। Let's see time to 12:20। Shall we take a lunch break, guys? Actually, we can take a 40-minute lunch break। So 12:20 ਹੋਏ ਆ। So 1 ਵਜੇ ਆਪਾਂ ਸਾਰੇ ਵਾਪਸ ਆਉਣੇ ਆ, and then take you more deep end of fundamentals, technicals, that end of, and then ਉਸ ਤੋਂ ਬਾਅਦ we will go for the bigger part ਕਿ ਕਿੱਦਾਂ practically ਆਪਾਂ ਇਹ ਚੀਜ਼ਾਂ implement ਕਰਨੀਆਂ, ਕਿੱਦਾਂ account ਖੋਲਣੇ and everything as well। Okay, so I see you guys all back in 40 minutes sharp। Yeah, 1 ਘੰਟੇ 40 ਮਿੰਟ ਬਾਅਦ। So 1 ਵਜੇ।
Hi guys, I hope everybody is back. Okay, we go to the next part of the training. So ਆਪਾਂ ਹੁਣ basically we've done all the fundamentals. We've done all the okay. Let me just sort it out this one first. Just give me 1 second, guys. Yeah. Um, Recording stopped. so okay, guys. So first ਆਪਾਂ we done all the fundamentals, basic ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਹੁੰਦੀਆਂ trading ਦੇ ਲਈ ਠੀਕ ਹੈ ਸੋ ਕਿਹੜੀ ਚੀਜ਼ਾਂ ਕਿੱਦਾਂ ਸੋਚਣਾ ਆ ਕਿੱਦਾਂ ਦਾ ਮਾਈਂਡ ਸੈਟ ਹੋਣਾ ਚਾਹੀਦਾ ਆ ਡਿਸਪਲਿਨ ਐਵਰੀਥਿੰਗ ਵੀ ਟਾਕ ਅਬਾਊਟ ਇਟ अर्ਲੀ ਮਾਰਨਿੰਗ so what is part ਦੇ ਵਿੱਚ so what we gonna talk about is more in-depth technical knowledge about trading so ਜਿਹੜੇ ਲੋਕੀ ਹਲੇ ਵੀ ਸਰਵਾਈਵ ਕੀਤੇ ਆ ਸਵੇਰ ਦੇ ਟ੍ਰੇਨਿੰਗ ਤੋਂ ਸੋ ਤੁਹਾਡੇ ਲਈ this is going to be a bit more technical more in depth ਕਿ ਆਪਾਂ ਕਿੱਦਾਂ ਜਦੋਂ ਆਪਾਂ ਸੋਚਦੇ ਆ ਟ੍ਰੇਡਿੰਗ ਕਰਦੇ ਆ ਕਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਵਧੀਆ ਟ੍ਰੇਡਰ ਬਣਾਉਣੀਆਂ ਕਿੱਦਾਂ ਅਸੀਂ ਐਨਾਲਾਈਜ਼ ਕਰੀ ਦੀ ਮਾਰਕੀਟ ਕਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮਾਰਕੀਟ ਨੂੰ ਮੂਵ ਕਰਦੀਆਂ ਆ so we're going to go more in depth more in detail now so be prepared to get bored ਤੇ ਨੀਂਦ ਆਉਣੀ ਆ ਜੋ ਨੀਂਦ ਆਉਂਦੀ ਹੋਈ ਤਾਂ ਪਾਣੀ ਰੱਖ ਲਓ ਕੋਲ because this is going to be a bit more in depth ਠੀਕ ਹੈ ਤੇ ਇਸ ਤੋਂ ਬਾਅਦ then we will be doing practical so hope so we won't last till 4 o'clock ਆਪਾਂ early finish ਕਰ ਸਕਦੇ ਹਾਂ as soon as I cover everything ਜਿਹੜੀ ਚੀਜ਼ ਮੈਂ ਤੁਹਾਨੂੰ ਟੀਚ ਕਰਨੀ ਆ ਸਿਖਾਉਣਾ ਆ ਚਾਹੁੰਦਾ ਆ so let's jump into fundamental and technicals now please let me know if you guys can see my screen okay cool so ਹੁਣ ਆਪਾਂ we going to further down ਆਪਾਂ ਬੇਸਿਕਸ ਲਰਨ ਕੀਤੇ ਆ ਵੀ ਗੋਇੰਗ ਇਨਟੂ ਮੋਰ ਟੈਕਨੀਕਲ ਡਿਟੇਲ ਕਿ ਟੈਕਨੀਕਲੀ ਮਾਰਕੀਟ ਜਿਹੜੀ ਆ ਕਿੱਦਾਂ ਫੰਕਸ਼ਨ ਕਰਦੀ ਆ ਕਿਹੜੇ ਜਿਹੜੇ ਦੋ ਪਿਲਰ ਹੁੰਦੇ ਆ ਜਦੋਂ ਆਪਾਂ ਮਾਰਕੀਟ ਨੂੰ ਐਨਾਲਾਈਜ਼ ਕਰਦੇ ਆ ਸੋ ਵੀ ਟਾਕ ਅਬਾਊਟ ਫੰਡਾਮੈਂਟਲ ਐਨਾਲਿਸਿਸ ਐਂਡ ਟੈਕਨੀਕਲ ਐਨਾਲਿਸਿਸ ਸੋ ਫੰਡਾਮੈਂਟਲ ਐਨਾਲਿਸਿਸ ਜਿਹੜੇ ਹੁੰਦੇ ਆ ਇਹ ਹੁੰਦੇ ਆ ਬੇਸਡ ਔਨ ਇਕਨੋਮਿਕ ਫੈਕਟਰਸ ਮਾਈਕਰੋ ਮੈਕਰੋ ਜਿੱਦਾਂ ਦੇ ਵੀ ਹੋਣ ਛੋਟੇ ਵੱਡੇ ਸਾਰੇ ਤਰ੍ਹਾਂ ਦੇ ਹੀ ਇਕਨੋਮਿਕ ਫੈਕਟਰ ਜਿਹੜੇ ਆ ਉਹਨਾਂ ਨੂੰ ਆਪਾਂ ਫੰਡਾਮੈਂਟਲ ਕੈਟੇਗਰੀ ਦੇ ਵਿੱਚ ਲੈ ਆਉਂਦੇ ਆ ਕਿਉਂਕਿ they move the market every day they give the value to the currencies ਉਹਨਾਂ ਦੀ ਕਰੰਸੀਆਂ ਦੀ ਜਿਹੜੀ ਵੈਲਿਊ ਆ ਘਟਣੀ ਵਧਣੀ ਉਹ ਡਿਪੈਂਡ ਕਰਦਾ ਹੁੰਦਾ ਫੰਡਾਮੈਂਟਲਸ ਦੇ ਉੱਤੇ ਤੇ ਟੈਕਨੀਕਲ ਜਿਹੜੇ ਹੁੰਦੇ ਆ ਇਹ ਮਕੈਨੀਕਲ ਤੇ ਬੇਸਡ ਹੁੰਦੇ ਆ ਟੈਕਨੀਕਲ ਹੁੰਦੇ ਆ ਜ਼ਿਆਦਾਤਰ ਜਦੋਂ ਤੁਸੀਂ ਚਾਰਟ ਰੀਡਿੰਗ ਕਰਦੇ ਆ ਸੋ ਜਿਹਨਾਂ ਲੋਕਾਂ ਨੂੰ ਲਰਨ ਕਰਨਾ ਹੈ ਚਾਰਟ ਰੀਡਿੰਗ ਕਿੱਦਾਂ ਸਿਗਨਲ ਬਣਾਉਣੇ ਆ ਜਿੱਦਾਂ ਮੈਂ ਰੋਜ਼ ਟ੍ਰੇਡਿੰਗ ਕਰਦਾ ਮੈਂ ਕਿਹੜੀਆਂ ਚੀਜ਼ਾਂ ਦੇਖਦਾ ਚਾਰਟਸ ਦੇ ਵਿੱਚ ਜਦੋਂ ਮੈਂ ਟੈਕਨੀਕਲ ਫੈਕਟਰ ਲੱਭਦਾ ਆ ਮੈਂ ਕਿੱਦਾਂ ਬਾਏ ਕਰਦਾ ਕਿੱਦਾਂ ਸੈਲ ਕਰਨ ਦਾ ਡਿਸੀਜਨ ਬਣਾਉਣਾ ਆ ਸੋ ਅੱਜ ਮੈਂ ਤੁਹਾਨੂੰ ਉਹ ਚੀਜ਼ਾਂ ਦਿਖਾਉਣੀਆਂ ਦੋਨਾਂ ਦੇ ਵਿੱਚ ਕਿ ਕਿਹੜੀਆਂ ਕਿਹੜੀਆਂ ਕੈਂਡਲਸ ਦੇਖੀ ਦੀਆਂ ਕਿਹੜੀਆਂ ਇੰਪੋਰਟੈਂਟ ਕੈਂਡਲਸ ਆ ਦੇਖਣ ਵਾਲੀਆਂ ਜਿਹੜੀਆਂ ਤੁਹਾਨੂੰ ਹੈਲਪ ਕਰਨਗੀਆਂ ਆਉਣ ਵਾਲੇ ਟਾਈਮ ਦੇ ਵਿੱਚ ਟੂ ਬਿਕਮ ਅ ਬੈਟਰ ਟ੍ਰੇਡਰ ਠੀਕ ਹੈ ਸੋ ਪਹਿਲਾਂ ਆਪਾਂ ਗੱਲ ਕਰਦੇ ਫੰਡਾਮੈਂਟਲ ਐਨਾਲਿਸਿਸ ਤੇ ਸੋ ਫੰਡਾਮੈਂਟਲ ਐਨਾਲਿਸਿਸ ਜਿਹੜੇ ਹੁੰਦੇ ਆ ਪ੍ਰਾਇਮਰੀ ਆਬਜੈਕਟਿਵ ਦੀ ਇੱਕੋ ਹੀ ਚੀਜ਼ ਇਹਦਾ ਪ੍ਰਾਇਮਰੀ ਆਬਜੈਕਟਿਵ ਜਿਹੜਾ ਆ ਕਿ ਤੁਹਾਨੂੰ ਨੌਲੇਜ ਦੇ ਨਾਲ ਫਿਲ ਕਰਨਾ ਤਾਂ ਕਿ ਤੁਸੀਂ ਜਿਹੜੀ ਮਾਰਕੀਟ ਜਿਹੜੀ ਫੋਰੈਕਸ ਮਾਰਕੀਟ ਦੇ ਬਿਹਾਈਂਡ ਜਿਹੜੀ ਮੇਨ ਫੋਰਸ ਆ ਜਿਹੜੀ ਡਰਾਈਵ ਕਰਦੀ ਆ ਮਾਰਕੀਟ ਨੂੰ ਉਹਦੇ ਬਾਰੇ ਤੁਹਾਨੂੰ ਦੱਸਣਾ ਕਿ ਕੀ ਇਹਦਾ ਪਰਪਸ ਆ ਕਿੱਦਾਂ ਇਹ ਮੂਵ ਕਰਦੀ ਮਾਰਕੀਟ ਨੂੰ ਤੁਹਾਨੂੰ ਐਜੂਕੇਟ ਕਰਨਾ ਕਿ ਇੱਕ ਕਿਉਂ ਮੋਸਟ ਪਪੂਲਰ ਮੈਥਡ ਆਫ ਐਨਾਲਿਸਿਸ ਕਿਉਂ ਆ ਫੰਡਾਮੈਂਟਲ ਦੇ ਐਨਾਲਿਸਿਸ ਜਿਹੜੇ ਡੇਟਾ ਪੁਆਇੰਟਸ ਹੈ ਟੂਲ ਜਿਹੜੇ ਹੈਲਪ ਕਰਦੇ ਤੁਹਾਨੂੰ ਬੈਟਰ ਇਨਫੋਰਮ ਟ੍ਰੇਡਿੰਗ ਡਿਸੀਜਨਸ ਇਦਾਂ ਦਾ ਇਹ ਟੌਪਿਕ ਆ ਜਿਹੜਾ ਬਹੁਤ ਵਾਈਡਰ ਵੀ ਕਵਰ ਹੁੰਦਾ ਆ ਪਰ ਇਹਨੂੰ ਸਹੀ ਤਰੀਕੇ ਦੇ ਨਾਲ ਆਪਾਂ ਕਿੱਦਾਂ ਕਵਰ ਕਰਨਾ ਆ I'm gonna go through all this today analysis refer to analysis ਇਹਦੇ ਚ ਪਤਾ ਕੀ ਹੁੰਦਾ ਹੈ ਆਪਾਂ ਜ਼ਿਆਦਾਤਰ ਪੋਲੀਟੀਕਲ ਸਿਚੁਏਸ਼ਨਸ ਨੂੰ ਐਨਾਲਿਸਿਸ ਕਰਦੇ ਆ ਕਿਸੇ ਕੰਟਰੀ ਦੇ ਵਿੱਚ ਗਵਰਨਮੈਂਟਸ ਕਿੱਦਾਂ ਆ ਸਟੇਬਲ ਗਵਰਨਮੈਂਟ ਆ ਅਨਸਟੇਬਲ ਗਵਰਨਮੈਂਟ ਆ ਪਾਲਿਸੀਜ਼ ਕਿੱਦਾਂ ਦੀਆਂ ਆ ਲਿਬਰਲ ਆ ਡੈਮੋਕ੍ਰੈਟਿਕ ਕਿੱਦਾਂ ਦੀਆਂ ਪਾਲਿਸੀਜ਼ ਉੱਥੇ ਦੀ ਕੰਟਰੀ ਦੀਆਂ ਆ
ਇਕਨੋਮਿਕ ਕੰਡੀਸ਼ਨ ਕੀ ਆ, ਕੰਟਰੀ ਗਰੋ ਕਰ ਰਹੀ ਆ, ਕੰਟਰੀ ਨਹੀਂ ਗਰੋ ਕਰ ਰਹੀ, ਇੰਡਸਟਰੀ ਗਰੋ ਹੋ ਰਹੀ ਆ, ਲੇਬਰ ਗਰੋ ਹੋ ਰਹੀ ਆ, ਉੱਥੇ ਦੇ ਲੋਕਾਂ ਕੋਲ ਜੌਬਾਂ ਹੈਗੀਆਂ ਜਾਂ ਨਹੀਂ, ਕਿੰਨੇ ਲੋਕੀ ਉੱਥੇ ਅਨਇੰਪਲੋਇਡ ਆ, ਸੋ ਫਿਜ਼ੀਕਲ ਇਵੈਂਟਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਆਪਾਂ ਫੰਡਾਮੈਂਟਲਸ ਦੇ ਵਿੱਚ ਕਵਰ ਕਰਦੇ ਹਾਂ। These may consist of reports, ਇਹਦੇ ਚ ਕਾਫੀ ਜ਼ਿਆਦਾ ਰਿਪੋਰਟਸ ਜਿਹੜੀਆਂ ਆਪਾਂ ਰੋਜ਼, ਤੁਸੀਂ ਦੇਖਿਆ ਹੋਣਾ ਮੈਨੂੰ, ਜੇ ਤੁਸੀਂ ਮੈਨੂੰ ਫੋਲੋ ਕਰਦੇ ਆ ਟਾਈਮ ਤੋਂ, ਕਿ ਆਪਾਂ ਕਿੱਦਾਂ ਗੱਲਾਂ ਕਰੀਆਂ ਕਿ ਅਨਇੰਪਲੋਇਮੈਂਟ ਵੱਧ ਗਈ ਆ, ਇਕਨੋਮਿਕ ਮੋਨਿਟਰੀ ਪਾਲਿਸੀਜ਼ ਆ ਚੇਂਜ ਹੋ ਗਈਆਂ, ਅਮਰੀਕਾ ਵਾਲੇ ਆ ਕਰਦੇ ਆ, ਯੂਰਪ ਵਾਲੇ ਆ ਕਰਦੇ ਪਏ ਆ, ਇਕਨੋਮਿਕ ਗਰੋਥ ਰੇਟ ਆ, GDP ਫਿਗਰਸ ਜਿਹੜੀਆਂ ਆਪਾਂ ਨੋਰਮਲੀ ਚੈੱਕ ਕਰਦੇ ਆ। ਸੋ ਇਹ ਸਾਰੀਆਂ ਚੀਜ਼ਾਂ ਨੋਰਮਲੀ ਮੈਂ ਜਿਹੜੀਆਂ ਰੋਜ਼ ਐਵਰੀਡੇ ਲੈਵਲ ਤੇ ਗੱਲਾਂ ਕਰਦਾ ਰਹਿੰਦਾ, ਇਹ ਤੁਹਾਨੂੰ ਰੋਜ਼ ਸਮਝਣੀਆਂ ਪੈਂਦੀਆਂ ਆ। ਇਹ ਤੁਹਾਨੂੰ ਦੇਖਣਾ ਪੈਂਦਾ ਕਿ ਕਿਹੜੀ ਕੰਟਰੀ ਦੀ ਅੱਜ GDP ਆ ਰਹੀ ਆ, ਕਿਹੜੀ ਕੰਟਰੀ ਦੀਆਂ ਅੱਜ ਇੰਟਰਸਟ ਰੇਟ ਰਿਜ਼ਲਟ ਆ ਰਹੇ ਆ, ਕੀ ਮਤਲਬ ਕਿਸੇ ਕੰਟਰੀ ਦੇ ਵਿੱਚ ਕੀ ਇਵੈਂਟ ਹੋ ਰਿਹਾ ਹੈ। ਜਿੱਦਾਂ ਹੁਣ 2024 ਆ, 2024 ਦੇ ਵਿੱਚ ਆਈ ਥਿੰਕ ਦੁਨੀਆ ਦੀਆਂ 12 ਕੰਟਰੀਆਂ ਦੇ ਵਿੱਚ ਜੋ ਵੋਟਸ ਹੋਣ ਜਾ ਰਹੀਆਂ, ਇਹ ਸਾਰੀਆਂ ਕੰਟਰੀਆਂ ਜਿਹੜੀਆਂ ਕਿੱਦਾਂ ਅਫੈਕਟ ਹੋਣਗੀਆਂ VOTING, ਕੀ ਇਹਨਾਂ ਦਾ ਪੋਲੀਟੀਕਲ ਸਿਨੈਰੀਓ ਇਹਨਾਂ ਕੰਟਰੀਆਂ ਦਾ, ਕਿੱਦਾਂ ਇਹ ਮਾਰਕੀਟ ਨੂੰ ਅਫੈਕਟ ਕਰਨਗੀਆਂ। So there's a lot to learn. Before trading in the market, it's essential that forex traders have at least general understanding of forces that can affect the world of currency market. So ਜਿਹੜੇ forex trader, ਤੁਸੀਂ forex trading ਕਰਨੀ ਚਾਹੁੰਦੇ ਆ, ਤੁਹਾਨੂੰ ਇਹ ਲੀਸਟ ਆ, ਇਹ ਬਹੁਤ ਪਤਾ ਹੋਣਾ ਚਾਹੀਦਾ ਤੁਹਾਨੂੰ ਇਹਦੇ ਬਾਰੇ, ਕਿ ਇਹ ਫੰਡਾਮੈਂਟਲਸ ਹੁੰਦੇ ਕੀ ਆ, ਇਹ ਕਿਹੜੇ ਦਿਨ ਹੁੰਦੇ ਆ, ਕਿੱਦਾਂ ਇਹਨਾਂ ਦੀ ਇਨਫੋਰਮੇਸ਼ਨ ਫਾਈਂਡ ਆਊਟ ਕਰਨੀ ਆ, ਕੀ ਇਹ ਇਵੈਂਟ ਹੁੰਦੇ ਆ ਜਿਹੜੇ ਇਹ ਮਾਰਕੀਟ ਨੂੰ ਮੂਵ ਕਰਦੇ ਤੇ ਕਿਉਂ ਮੂਵ ਕਰਦੇ ਆ। ਕਿਉਂਕਿ ਜਿੰਨੀ ਵੀ ਦੁਨੀਆ ਦੀਆਂ ਕੰਟਰੀਆਂ ਆ, ਸਾਰੀਆਂ ਹੀ they base their currency's value is based on their monetary policies, their political situation, ਉਹ ਕੰਟਰੀ ਇਕਨੋਮਿਕਲੀ ਕਿੰਨੀ ਸਟਰੋਂਗ ਆ। ਸੋ ਇਸ ਕਰਕੇ ਇਹ ਫੰਡਾਮੈਂਟਲ ਐਨਾਲਿਸਿਸ ਜਿਹੜੇ ਆ, ਸਾਰਾ ਕੁਝ ਮੈਟਰ ਕਰਦੇ ਆ ਮਾਰਕੀਟ ਦੇ ਵਿੱਚ। ਤੁਹਾਨੂੰ ਜਿਹੜੇ ਵੀ ਟ੍ਰੇਡਰ ਆ ਉਹਨੂੰ ਪਤਾ ਹੋਣਾ ਚਾਹੀਦਾ ਕਿ ਫੰਡਾਮੈਂਟਲਸ ਹੈ ਕੀ ਆ। ਸੋ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਦੋ ਤਰ੍ਹਾਂ ਦੀਆਂ ਅਜ਼ੰਪਸ਼ਨ ਜਿਹੜੀਆਂ ਮੇਨ ਇਹ 'ਚ ਕਵਰ ਕਰਦੇ ਆ ਆਪਾਂ। ਇੱਕ ਹੁੰਦਾ ਲੌਂਗ ਟਰਮ ਟਾਈਮ ਫਰੇਮਸ। ਫੰਡਾਮੈਂਟਲ ਦੇ ਵਿੱਚ ਹੁੰਦਾ ਕਿ ਜਿੱਦਾਂ ਹੁਣ ਇੰਟਰਸਟ ਰੇਟ ਵਧਣੇ ਸ਼ੁਰੂ ਹੋ ਗਏ ਆ, ਸੋ ਸਾਡਾ ਲੌਂਗ ਟਰਮ ਜਿਹੜਾ ਟਾਈਮ ਫਰੇਮ ਇਹ ਹੋ ਗਿਆ ਕਿ ਇਹ ਇੱਕੋ ਵਾਰੀ ਨਹੀਂ ਵਧਣੇ, ਇਹ 2-4 ਮਹੀਨੇ, 6 ਮਹੀਨੇ, 10 ਮਹੀਨੇ ਜਾਂ ਸਾਲ 2 ਸਾਲ ਵੱਧਦੇ ਰਹਿਣੇ ਆ। ਕਿਉਂਕਿ ਅੰਟਿਲ ਗਵਰਨਮੈਂਟ ਰੀਚ ਸਮ ਸਪੈਸੀਫਿਕ ਗੋਲ, ਜਾਂ ਇਨਫਲੇਸ਼ਨ ਦਾ ਜਾਂ ਮੋਨਿਟਰੀ ਵੈਲਿਊ ਜਿਹੜੀ ਹੈ ਕੰਟਰੀ ਦੀ, ਉਸ ਹਿਸਾਬ ਨਾਲ। ਸੋ ਜਿਹੜਾ ਵੀ ਗੋਲ ਗਵਰਨਮੈਂਟ ਨੇ ਸੈੱਟ ਕੀਤਾ ਹੁੰਦਾ, ਦੇ ਵਾਂਟ ਟੂ ਰੀਚ ਟੂ ਇੰਟਰਸਟ ਰੇਟ। GDP ਫਿਗਰਸ ਆ, ਜਦੋਂ ਮੰਥਲੀ GDP ਫਿਗਰਸ ਆਉਣੀਆਂ, ਉਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਇਹ ਕੰਟਰੀ ਜਿਹੜੀ ਮੰਥਲੀ ਇਦਾਂ ਗਰੋ ਕਰ ਰਹੀ ਆ, ਕੁਆਰਟਰਲੀ ਇਦਾਂ ਗਰੋ ਕਰ ਰਹੀ ਆ, ਹਾਫ ਈਅਰਲੀ ਇਦਾਂ, ਤੇ ਈਅਰਲੀ ਇਦਾਂ। ਸੋ ਆਉਣ ਵਾਲੀ ਈਅਰ ਦੇ ਵਿੱਚ ਇਹ ਕਿੱਦਾਂ ਗਰੋ ਕਰੇਗੀ। ਸੋ ਵੀ ਬੇਸਡ ਔਨ ਸਮਾਲ ਇੰਡੀਕੇਟਰਸ ਵੀ ਅਸਿਊਮ ਕਿ ਇਹ ਕੰਟਰੀ ਇੱਧਰ ਨੂੰ ਜਾ ਰਹੀ ਆ। ਇਹ ਜਿੰਨਾ ਵੀ ਡੇਟਾ ਸਾਨੂੰ ਮਿਲਦਾ ਹੈ ਛੋਟੇ ਛੋਟੇ ਇਵੈਂਟਸ ਦੇ ਥਰੂ, ਮੰਥਲੀ ਇਵੈਂਟਸ ਜਾਂ ਵੀਕਲੀ ਇਵੈਂਟਸ ਦੇ ਥਰੂ, ਉਸ ਹਿਸਾਬ ਨਾਲ ਅਸੀਂ ਲੌਂਗ ਟਰਮ ਐਨਾਲਾਈਜ਼ ਕਰਦੇ ਆ ਮਾਰਕੀਟ ਨੂੰ। ਕਰੰਸੀ ਟ੍ਰੇਡਿੰਗ ਰਿਲੇਸ਼ਨਸ਼ਿਪ ਬਿਟਵੀਨ ਵਨ ਕੰਟਰੀ ਕਰੰਸੀਜ਼ ਟੂ ਅਨਦਰਸ। ਸੋ ਕਰੰਸੀ ਜਿਹੜੀ ਆ, ਆਪਾਂ ਮੇਨਲੀ ਜਦੋਂ ਟ੍ਰੇਡ ਵੀ ਕਰਦੇ ਆ, ਸਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਇੱਕ ਕੰਟਰੀ ਦੀ ਜਿਹੜੀ ਟ੍ਰੇਡਿੰਗ ਕਰ ਰਹੇ ਆ ਆਪਾਂ, ਦੂਜੀ ਕੰਟਰੀ ਦੀ ਕਰੰਸੀ ਦੇ ਨਾਲ ਟ੍ਰੇਡਿੰਗ ਕਰਨੀ ਆ। ਸੋ ਦੋ ਕੰਟਰੀਆਂ ਹਰੇਕ ਟ੍ਰੇਡ ਦੇ ਵਿੱਚ ਇਨਵੋਲਵ ਹੁੰਦੀਆਂ। ਸੋ ਤੁਹਾਨੂੰ ਥੋੜੀ ਬਹੁਤੀ ਫਾਈਨੈਂਸ਼ੀਅਲ ਨੌਲੇਜ ਹੋਣੀ ਚਾਹੀਦੀ ਆ। ਇਹ ਕੰਟਰੀਆਂ ਜਿਹੜੀਆਂ ਆ ਕਿੱਦਾਂ ਇਹ ਡਾਟਾ ਕਲੈਕਟ ਕਰਦੀਆਂ, ਕਿੱਦਾਂ ਇਹ ਡਾਟਾ ਸ਼ੋ ਕਰਦੀਆਂ, ਹਾਊ ਜੈਨੂਅਨ ਆ, ਤੇ ਠੀਕ ਹੈ। ਸੋ ਬਹੁਤ ਸਾਰੀਆਂ ਕੰਟਰੀਆਂ ਕਈ ਮੈਨੀਪੂਲੇਟ ਵੀ ਕਰਦੀਆਂ ਡੇਟਾ ਗੈਦਰ ਕਰਨ ਨੂੰ। ਜਦੋਂ ਚਾਈਨਾ ਇਜ਼ ਹਿਊਜ ਕੰਟਰੀ, ਉੱਥੇ ਬਹੁਤ ਸਾਰੇ ਡੇਟਾ ਜਦ ਤੱਕ ਉਹ ਲੋਕਾਂ ਦੇ ਸਾਹਮਣੇ ਆਉਂਦਾ, ਇਟ ਗੈਟ ਮੈਨੀਪੂਲੇਟਡ। ਰਿਐਲਿਟੀ ਤੇ ਰੀਅਲ, ਇਸੇ ਕਰਕੇ ਬਹੁਤ ਸਾਰੇ ਲੋਕੀ they don't trade Chinese currencies. This is the bigger reason they don't trade it as well, because they don't know the current real situation of China. ਸੋ ਕਿਸੇ ਕੰਟਰੀ ਦੇ ਵਿੱਚ ਕਿੱਦਾਂ ਦੇ ਚੇਂਜਸ ਆ ਰਹੇ ਆ, ਸਾਰੇ ਇਹ ਪਤਾ ਹੋਣੇ ਚਾਹੀਦੇ ਆ ਕਿ ਜਿਹੜੀਆਂ ਇਵੈਂਟਸ ਆ ਕਿਦੋਂ ਹੋਲਡ ਹੁੰਦੇ ਆ, ਕਿੱਥੇ ਹੈਲਡ ਹੁੰਦੇ ਆ। ਸੋ ਆਮ ਗੋਇੰ ਟੂ ਟੇਕ ਯੂ ਕੈਨ ਗੋ ਟੂ ਨਾਰਮਲੀ investing.com ਦੇ ਉੱਤੇ ਜਾ ਕੇ ਯੂ ਕੈਨ ਚੇਂਜ ਯੂਰ ਕੰਟਰੀ ਫਲੈਗ, ਜਾਂ ਜਿਹੜੇ ਵੀ ਰੀਜਨ 'ਚ ਤੁਸੀਂ ਰਹਿੰਦੇ ਆ, ਸਾਈਡ ਤੇ ਰਾਈਟ ਹੈਂਡ ਸਾਈਡ ਤੇ ਟੌਪ ਤੇ ਹੁੰਦਾ ਆ। ਤੇ ਜਦੋਂ ਫਲੈਗ ਚੇਂਜ ਕਰ ਲਿਆ, ਦੈਨ ਯੂ ਲੁੱਕ ਫॉर ਇਕਨੋਮਿਕ ਕੈਲੰਡਰ। ਜਦੋਂ ਇਕਨੋਮਿਕ ਕੈਲੰਡਰ ਤੇ ਕਲਿੱਕ ਕਰੋਗੇ, ਇਟ ਵਿਲ ਬੀ ਸ਼ੋਇੰਗ ਯੂ ਅਕੋਰਡਿੰਗ ਟੂ ਯੋਰ ਕੰਟਰੀਜ਼ ਟਾਈਮ ਫਰੇਮ ਕਿ ਇਹ ਜਿਹੜਾ ਟਾਈਮ ਆ, ਇਹ ਜਿਹੜਾ ਇਵੈਂਟ ਆ ਕਿਹੜੇ ਟਾਈਮ ਫਰੇਮ ਤੇ ਹੋਣਾ ਆ। ਐਂਡ ਦੈਨ ਯੂ ਨੀਡ ਟੂ ਮੇਕ ਐ ਐਫਰਟ ਟੂ ਅਟੈਂਡ ਦੈਟ ਇਵੈਂਟ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਹ ਇਵੈਂਟ ਦੇ ਹੋਣ ਦੇ ਨਾਲ ਮਾਰਕੀਟ ਦੇ ਵਿੱਚ ਕੀ ਮੂਵ ਹੁੰਦਾ ਆ। ਫੰਡਾਮੈਂਟਲ ਨਿਊਜ਼ ਅਨਾਉਂਸਮੈਂਟ ਔਨ ਸਪੈਸੀਫਿਕ ਕੰਟਰੀਜ਼ ਹੈਲਥ। ਕਿਸੇ ਕੰਟਰੀ ਦੀ ਹੈਲਥ ਕਿੱਦਾਂ ਆ, ਉਹਦੇ ਦੀ ਮਤਲਬ ਇਕਨੋਮੀ ਕਿੱਦਾਂ ਕਰ ਰਹੀ ਆ, ਕੈਨ ਬੀ ਲਾਈਕ ਪੋਪਿੰਗ ਅ ਸ਼ੂਗਰ ਪਿਲ। ਇਟ ਇਜ਼ ਰੀਅਲੀ ਰੈਂਪ ਦ એનર્ਜੀ ਆਫ ਦ ਮਾਰਕੀਟ ਪਾਰਟਿਸਿਪੈਂਟਸ। ਸੋ ਜੇ ਕਿਸੇ ਕੰਟਰੀ ਦੇ ਵਿੱਚ ਕੋਈ ਵਧੀਆ ਇਕਨੋਮਿਕ ਇਵੈਂਟ ਹੁੰਦਾ ਆ,
ਉਹ 3 ਸਟਾਰ ਇਵੈਂਟ ਹੁੰਦਾ, ਜਿਹੜੇ ਜਿਹਦਾ ਟੌਪ ਇਵੈਂਟਸ, ਜਿਹਦਾ ਇੰਟਰਸਟ ਰੇਟ ਹੋ ਗਿਆ, ਅਨਐਮਪਲੋਇਮੈਂਟ ਫਿਗਰ ਹੋ ਗਈਆਂ, ਇੰਡਸਟਰੀਅਲ ਪ੍ਰੋਡਕਸ਼ਨ ਹੋ ਗਈ, GDPs ਹੋ ਗਈਆਂ, ਇੰਟਰਸਟ ਰੇਟ, ਬਹੁਤ ਸਾਰੇ ਇਦਾਂ ਦੇ ਇਵੈਂਟ ਹੁੰਦੇ ਜਿਹੜੇ ਮੇਨਲੀ ਕੰਟਰੀ ਨੂੰ ਮੂਵ ਕਰਦੇ। ਸੋ ਇਹ ਇਦਾਂ ਹੁੰਦਾ ਜਿੱਦਾਂ ਸ਼ੂਗਰ ਪਿਲ ਪੌਪ ਕਰਦੇ ਆ, ਬਿਕੋਜ਼ ਇਟ ਗਿਵਸ ਅਨਰਜੀ ਟੂ ਦ ਮਾਰਕੀਟ ਜਦੋਂ ਇਹ ਇਵੈਂਟ ਦੇਖਦੀ ਆ ਕਿ ਗਵਰਨਮੈਂਟ ਨੇ ਇੰਟਰਸਟ ਰੇਟ ਵਧਾਤਾ, ਸੋ ਮਾਰਕੀਟ ਜਿਹੜੀ ਉਹ ਹਾਈਪ ਹੋ ਜਾਂਦੀ ਹੈ ਕਿ ਹੁਣ ਇਹ ਪਹਿਲਾ ਇੰਟਰਸਟ ਰੇਟ ਵਧਿਆ, ਮਤਲਬ ਹੁਣ ਗਵਰਨਮੈਂਟ ਨੇ ਹੋਰ ਵੀ ਇੰਟਰਸਟ ਰੇਟ ਵਧਾਉਣੇ ਆ, ਕਿਉਂਕਿ ਗਵਰਨਮੈਂਟ ਹੁਣ ਇਸ ਪਾਸੇ ਨੂੰ ਸੋਚਣ ਲੱਗ ਪਈ ਕਿ ਵੀ ਗੋਟ ਟੂ ਹਾਈ ਅਪ ਦ ਇੰਟਰਸਟ ਰੇਟ ਟੂ get the less money in the market, get the demand down, get more people unemployed, ਤਾਂ ਕਿ ਅਨਐਮਪਲੋਇਮੈਂਟ ਹੋਣ ਨਾਲ ਮਾਰਕੀਟ ਦੇ ਵਿੱਚ ਡਿਮਾਂਡ ਘਟੂਗੀ, ਡਿਮਾਂਡ ਘਟਣ ਦੇ ਨਾਲ ਪ੍ਰਾਈਜ਼ਾਂ ਜਿਹੜੀਆਂ ਆ ਥੱਲੇ ਆਉਣਗੀਆਂ। ਸੋ ਇਸ ਕਰਕੇ ਗਵਰਨਮੈਂਟ देयर own way of putting pressure on the market ਕਿ ਇਨਫਲੇਸ਼ਨ ਨੂੰ ਕਿੱਦਾਂ ਕੰਟਰੋਲ ਕਰਨਾ। ਬਹੁਤ ਸਾਰੇ ਤਰੀਕੇ ਹੁੰਦੇ ਆ। ਅਨਇੰਪਲੋਇਮੈਂਟ ਰੇਟ ਜਿਹੜੀ ਆ ਉਹ ਦੱਸਦੀ ਆ ਕਿ ਕਿੰਨੇ ਇਸ ਕੰਟਰੀ ਦੇ ਵਿੱਚ ਲੋਕੀ ਅਨਇੰਪਲੋਇਡ ਹੈ, ਕਿੰਨੇ ਲੋਕੀ ਜਿਹੜੇ ਗਵਰਨਮੈਂਟ ਦੇ ਬੈਨੀਫਿਟਸ ਤੇ ਡਿਪੈਂਡ ਆ, ਕਿ ਜਿੰਨੇ ਜ਼ਿਆਦਾ ਅਨਇੰਪਲੋਇਮੈਂਟ ਵਧੀ ਜਾਊਗੀ ਉਨੀ ਹੀ ਕਰੰਸੀ ਵੀਕ ਹੋ ਜਾਣੀ ਉਸ ਕੰਟਰੀ ਦੀ, ਕਿਉਂਕਿ ਲੋਕਾਂ ਨੇ ਕਹਿਣਾ ਕਿ ਜੇ ਇੱਥੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਤਾਂ ਮਤਲਬ ਵਾਟਸ ਦ ਵੈਲਿਊ ਆਫ ਦ ਕਰੰਸੀ, ਕਿ ਕੰਮ ਹੀ ਨਹੀਂ ਮਿਲਦਾ ਇੱਥੇ ਤਾਂ ਜੋਬਾਂ ਹੀ ਹੈ ਨਹੀਂ ਇਸ ਕੰਟਰੀ ਦੇ ਵਿੱਚ। ਜਿਸ ਕੰਟਰੀ ਦੇ ਵਿੱਚ ਇੰਪਲੋਇਮੈਂਟ ਜ਼ਿਆਦਾ ਹੁੰਦੀ ਆ ਉੱਥੇ ਕਰੰਸੀ ਵੀ ਸਟਰੋਂਗ ਹੁੰਦੀ ਆ, ਕਿਉਂਕਿ ਜਿੰਨੇ ਜ਼ਿਆਦਾ ਲੋਕੀ ਕੰਮ ਕਰਦੇ ਆ ਉਨੀ ਹੀ ਬੈਟਰ ਕਰੰਸੀ ਹੁੰਦੀ ਆ ਉਹਨਾਂ ਦੀ ਇਕਨੋਮੀ ਦੇ ਹਿਸਾਬ ਨਾਲ, ਕਿ ਆਲ ਦ ਪੀਪਲ ਆਰ ਇੰਪਲੋਇਡ। ਇਹ ਜਿਹੜੇ ਜਦੋਂ ਤੁਸੀਂ ਫੰਡਾਮੈਂਟਲ ਅੰਡਰਸਟੈਂਡ ਕਰਨ ਲੱਗ ਪਏ ਨੇ, ਤੁਸੀਂ ਦੇਖਣ ਲੱਗ ਪਏ ਨੇ ਕਿ ਰੋਜ਼ ਐਵਰੀਡੇ ਕੀ ਸਕੈਡਿਊਲ ਹੈ। ਜਿੱਦਾਂ ਯੂਕੇ ਯੂਰਪ ਦੇ ਮੋਸਟਲੀ ਰਿਜ਼ਲਟ 7 ਵਜੇ ਸ਼ੁਰੂ ਹੁੰਦੇ ਸਵੇਰ ਨੂੰ ਯੂਕੇ ਦੇ ਹਿਸਾਬ ਨਾਲ, ਅਮਰੀਕਾ ਦੇ ਰਿਜ਼ਲਟ ਯੂਕੇ ਦੇ ਹਿਸਾਬ ਨਾਲ ਦੁਪਹਿਰ ਨੂੰ 1:30 ਵਜੇ, 2:30 ਵਜੇ, 1:30 ਵਜੇ, 3:30 ਵਜੇ ਏਦਾਂ ਟਾਈਮਲੀ ਮੈਟਰਸ ਨਾਲ ਆਉਂਦੇ ਆ। 9 ਵਜੇ ਸ਼ਾਮ ਨੂੰ 7 ਵਜੇ ਵੀ ਆਉਂਦੇ ਆ ਰਿਜ਼ਲਟਸ। ਸੋ ਜਦੋਂ ਤੁਹਾਨੂੰ ਇਹ ਪਤਾ ਲੱਗ ਪਿਆ ਕਿ ਕਿਹੜਾ ਰਿਜ਼ਲਟ ਕਿਹੜੇ ਟਾਈਮ ਦੇ ਉੱਤੇ ਡਿਕਲੇਅਰ ਹੁੰਦਾ ਆ, you start scheduling your trading habits according to those events। ਉਸ ਇਵੈਂਟ ਦੇ ਹਿਸਾਬ ਨਾਲ ਆਪਣੇ ਸਾਰੇ ਸਕੇਡਿਊਲ ਬਣਾਉਣ ਲੱਗ ਪੈਂਦੇ ਆ। ਕਦੋਂ ਇਹ ਇਵੈਂਟ ਆ, ਕੀ ਇਸ ਇਵੈਂਟ ਨਾਲ ਹੁੰਦਾ ਆ, ਤੁਸੀਂ ਆਪਣੀਆਂ ਪ੍ਰੋਫਾਈਲਾਂ ਬਣਾ ਸਕਦੇ, ਜਿਹੜੀਆਂ ਮੈਂ ਤੁਹਾਨੂੰ ਲੇਟਰ ਔਨ ਦਿਖਾਉਣੀਆਂ ਆ ਕਿ ਕਿੱਦਾਂ ਪ੍ਰੋਫਾਈਲਸ ਬਣਾਈ ਦੀਆਂ ਹੁੰਦੀਆਂ ਆ ਡਿਫਰੈਂਟ ਇਵੈਂਟਸ ਨੂੰ ਟਾਰਗੇਟ ਕਰਨ ਦੇ ਲਈ। ਡਿਫਰੈਂਟ ਜਦੋਂ ਇਵੈਂਟ ਹੁੰਦੇ ਆ ਅਸੀਂ ਕਿਹੜੀਆਂ ਪੇਅਰਸ ਟ੍ਰੇਡ ਕਰ ਸਕਦੇ ਹੁੰਦੇ ਆ। So I will teach you all today. So don't worry about anything. Don't worry about any questions. ਹਲੇ ਬਹੁਤ ਕੁਛ ਆ ਕਵਰ ਕਰਨ ਨੂੰ। ਜਦੋਂ ਪ੍ਰੈਕਟੀਕਲ ਜਾਣਾ ਆ then there will be a lot more. ਸੋ ਮੋਸਟਲੀ ਆਨਲਾਈਨ ਬ੍ਰੋਕਰ ਜਿਹੜੇ ਉਹ ਸਾਨੂੰ ਇਕਨੋਮਿਕ ਕੈਲੰਡਰ ਪ੍ਰੋਵਾਈਡ ਕਰਦੇ ਆ, ਪਰ ਤੁਸੀਂ investing.com ਤੇ ਜਾ ਸਕਦੇ ਆ, ਉੱਤੇ ਵੀ ਜਾ ਕੇ ਇਕਨੋਮਿਕ ਕੈਲੰਡਰ ਦੇ ਸਕਦੇ ਆ। ਈਵਨ MetaTrader itself have their own MetaTrader economic calendar as well. ਸੋ ਉਹਦੇ ਚ ਜਿੱਦਾਂ ਨੋਰਮਲੀ ਹੁੰਦੇ ਆ 1 ਸਟਾਰ ਇਵੈਂਟ, 2 ਸਟਾਰ ਇਵੈਂਟ, 3 ਸਟਾਰ ਇਵੈਂਟਸ। 3 ਸਟਾਰ ਇਵੈਂਟਸ ਆਰ ਦ ਮੋਸਟ ਇਫੈਕਟਿਵ ਵਨ, ਜਿਹੜੇ ਮਾਰਕੀਟ ਨੂੰ ਮੂਵ ਕਰਦੇ ਆ। 2 star events are medium events, ਜਿਹੜੇ market ਨੂੰ they still affect the market but not as 3 stars। 1 star events they don't affect the market much, ਪਰ ਉਹਨਾਂ ਦਾ ਬਹੁਤ ਵੱਡਾ ਇਨਫਲੂਐਂਸ ਹੁੰਦਾ ਜਦੋਂ ਕਿੰਨੇ ਸਾਰੇ 1 star event ਇਕੱਠੇ ਹੋਣ। So they can influence the market looking at it ਕਿ ਇਹ ਛੋਟੀਆਂ ਚੀਜ਼ਾਂ ਆ come together and they move the market big way as well। So ਇਸ ਕਰਕੇ ਕਦੀ ਵੀ ਕਿਸੇ ਨੂੰ ਘੱਟ ਪ੍ਰਾਇੋਰਟੀ ਚ ਨਹੀਂ ਦੇਖੀ ਜਾਂਦਾ। So you always need to see ਕਿ ਕਿੰਨੇ ਇਵੈਂਟ ਹੋ ਰਹੇ ਆ ਉਸ ਟਾਈਮ ਫਰੇਮ ਦੇ ਵਿੱਚ। There are a number of different kind of indicators provided by the government or academic institutions। So ਇਹ ਜਿਹੜੇ ਨੰਬਰ ਹੁੰਦੇ ਆ ਇਹ ਹੁੰਦੇ ਆ ਗਵਰਨਮੈਂਟ ਸਾਨੂੰ ਦੱਸਦੀ ਆ ਕਿ ਇੱਥੇ ਇੰਨੇ ਲੋਕੀ ਇੰਪਲੋਇਡ ਆ, ਇੰਨੇ ਅਨਇੰਪਲੋਇਡ ਆ, ਅਸੀਂ ਇੰਨਾ ਇੰਟਰਸਟ ਰੇਟ ਵਧਾਉਣਾ ਆ। ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਆ ਉਹ ਲੌਂਗ ਟਰਮ ਸਾਨੂੰ ਹੈਲਥ ਦੱਸਦੇ ਆ ਕਿ ਇਸ ਕੰਟਰੀ ਦਾ ਡੇਟਾ ਜਿਹੜਾ ਆ ਇੰਨਾ GDP ਆ ਰਿਹਾ, ਇੰਨੇ ਲਾਸਟ 2 ਸਾਲ ਦਾ 3 ਸਾਲ ਦਾ, ਇੰਨੇ ਲੋਕੀ ਇੰਪਲੋਇਡ ਆ, ਇੰਨੇ ਲੋਕੀ ਅਨਇੰਪਲੋਇਡ ਆ, ਇੰਨੀ ਇਹਨਾਂ ਦੀ ਇੰਡਸਟਰੀਅਲ ਪ੍ਰੋਡਕਸ਼ਨ ਆ। ਉਹ ਸਾਰੇ ਡੇਟਾ ਨੂੰ ਐਨਾਲਾਈਜ਼ ਕਰਕੇ ਦੇ ਗਿਵ ਅਸ ਫਿਊਚਰ ਪ੍ਰੈਡਿਕਸ਼ਨਸ ਕਿ ਇਹ ਜਿਹੜੀਆਂ ਫਿਊਚਰ ਪ੍ਰੈਡਿਕਸ਼ਨਸ ਆ ਕਿ ਇੰਨਾ ਡੇਟਾ ਦੇਖ ਕੇ ਲੱਗਦਾ ਕਿ ਕੰਟਰੀ ਵਧੀਆ ਰਾਹ ਤੇ ਜਾ ਰਹੀ, ਜਾਂ ਇਹ ਕੰਟਰੀ ਗਾਂ ਤੋਂ ਜਾ ਕੇ ਬੈਡ ਹੈਲਥ ਲੂਜ਼ ਕਰ ਸਕਦੀ ਆ, ਇਕਨੋਮੀ ਬੈਡ ਹੋ ਸਕਦੀ ਆ, ਜਾਂ ਉਸ ਕੰਟਰੀ ਦੇ ਵਿੱਚ ਕਿਹੜੀ ਗਵਰਨਮੈਂਟ ਆ ਰਹੀ ਹੈ, ਉਹਨਾਂ ਦੀਆਂ ਪਾਲਿਸੀਆਂ ਕਿੱਦਾਂ ਦੀਆਂ, ਕੀ ਪ੍ਰੋਮਿਸ ਕਰ ਰਿਹਾ ਲੋਕਾਂ ਨੂੰ। ਹਰੇਕ ਚੀਜ਼ ਕੋਈ ਵੀ ਗਵਰਨਮੈਂਟ ਹੈ ਕਿਸੇ ਵੀ ਕੰਟਰੀ ਦੇ ਵਿੱਚ ਆਉਂਦੀ ਆ ਵੈਨ ਦੇ ਆਫਰ ਫ੍ਰੀ ਵੀਜ਼, ਵੈਨ ਦੇ ਆਫਰ ਕਿ ਲੋਕਾਂ ਨੂੰ ਅਸੀਂ ਸਾਨੂੰ ਦੇਵਾਂਗੇ, ਤੁਹਾਨੂੰ ਟੈਕਸ ਘੱਟ ਕਰਾਂਗੇ, ਹੋਰ ਚੀਜ਼ਾਂ ਦੱਸਦੇ ਆ ਕਿ ਸਾਡੇ ਬੈਨੀਫਿਟ ਲਈ ਕਰਾਂਗੇ। that always directly indirectly come out from your own pocket। it doesn't government ਕੋਈ ਆਪਣਾ ਨਹੀਂ ਪੇ ਕਰਦੀ, ਉਹਨੇ ਤਾਂ ਤਨਖਾਹ ਵਧੀ ਜਾਣੀਆਂ every year and year। they take it out if ਜੇ ਉਹ ਇੱਕ ਟੈਕਸ ਘਟਾ ਦਿੰਦੇ ਆ ਕਿਤੇ ਹੋਰ ਟੈਕਸ ਵਧਾ ਦਿੰਦੇ ਆ ਤਾਂ ਕਿ they can take that money back from you by giving you। So they look good but indirectly backdoor they take that money away from you। So there's so many ways governments function। So ਬਹੁਤ ਸਾਰੇ economic event ਹੁੰਦੇ ਆ। they
divided into different factors. The indicator release after the economy has already begun to follow certain trend. ਸੋ ਜਦੋਂ ਵੀ ਕੋਈ ਵੀ ਇੰਡੀਕੇਟਰ ਰਿਲੀਜ਼ ਹੁੰਦਾ ਹੈ, ਜਦੋਂ ਉਹ ਇੱਕ ਸਰਟਨ ਟ੍ਰੈਂਡ ਨੂੰ ਫੋਲੋ ਕਰਦੇ ਆ, ਐਵਰੀ ਮੰਥ ਔਨ ਮੰਥ ਸਾਰਾ ਡੇਟਾ ਕੀ ਕਹਿੰਦਾ ਆ, ਲਾਸਟ 6 ਮਹੀਨਿਆਂ ਦਾ, 3 ਮਹੀਨਿਆਂ ਦਾ, ਲਾਸਟ 1 ਸਾਲ ਦਾ ਡੇਟਾ, ਐਵਰੇਜ ਡਿਊਰੇਸ਼ਨ ਆਫ ਅਨਇੰਪਲੋਇਮੈਂਟ, ਕਿਸੇ ਕੰਟਰੀ ਦੇ ਵਿੱਚ ਐਵਰੇਜ ਅਨਇੰਪਲੋਇਮੈਂਟ ਕਿੰਨੀ ਰਹਿੰਦੀ ਹੈ, ਠੀਕ ਹੈ। ਸੋ ਜਦੋਂ ਐਵਰੀ ਮੰਥ ਜਦੋਂ ਇਹ ਰਿਜ਼ਲਟ ਆਉਂਦਾ ਆ, ਸੋ ਸਾਲ ਦੀ ਐਵਰੇਜ ਬਣ ਜਾਂਦੀ ਆ, 5 ਸਾਲ ਦੀ ਐਵਰੇਜ ਬਣ ਜਾਂਦੀ ਕਿ 5 ਸਾਲ 'ਚ ਐਵਰੇਜ ਅਨਇੰਪਲੋਇਮੈਂਟ ਇੰਨੀ ਰਹੀ ਆ, ਇਸ ਸਾਲ ਐਵਰੇਜ ਅਨਇੰਪਲੋਇਮੈਂਟ ਇੰਨੀ ਰਹੀ ਆ। ਸੋ ਸਮਟਾਈਮ ਗਵਰਨਮੈਂਟਸ ਜਿਹੜੀਆਂ ਆ, ਦੇ ਯੂਜ਼ ਦੋਜ਼ ਫਿਗਰਸ ਟੂ ਬਲੇਮ ਦ ਪ੍ਰੀਵੀਅਸ ਗਵਰਨਮੈਂਟਸ, ਜਾਂ ਕਰੰਟ ਆਪੋਜੀਸ਼ਨ ਪਾਰਟੀਜ਼ ਦੇ ਯੂਜ਼ ਥੀਸ ਫਿਗਰਸ ਟੂ ਬਲੇਮ ਦ ਕਰੰਟ ਗਵਰਨਮੈਂਟ ਆਫ ਇਨਕਰੀਜ਼ਿੰਗ ਦ ਅਨਇੰਪਲੋਇਮੈਂਟ। ਸੋ ਇਹ ਬਹੁਤ ਸਾਰੇ ਜਿਹੜੇ ਫੈਕਟਰ ਹੁੰਦੇ ਜਿਹੜੇ ਵੋਟਾਂ ਦੇ ਵਿੱਚ ਵੋਟਰਸ ਨੂੰ ਇਨਫਲੂਐਂਸ ਕਰਦੇ ਆ, ਪਰ ਉਹ ਡੇਟਾ ਆਉਂਦਾ ਕਿੱਥੋਂ ਆ? ਇਟ ਕਮਸ ਥਰੂ ਥੀਸ ਇਵੈਂਟਸ। Inventories to sales ratio, manufacturing and trade, labor cost per unit, manufacturing ਕਿੱਦਾਂ ਹੁੰਦੀ ਹੈ ਇਹਨਾਂ ਦੀ, per unit ਕੀ cost ਹੈ labor ਦੀ, average prime rate ਕੀ ਆ, commercial and industrial loans ਕਿੰਨੇ ਆ ਉਸ ਕੰਟਰੀ ਦੇ ਵਿੱਚ, ਇਹ ਜਿੰਨੇ ਜ਼ਿਆਦਾ ਲੋਕੀ ਲੋਨਸ ਦੇ ਲੈਂਦੇ ਆ, ਮਤਲਬ ਉੱਥੇ ਇੰਟਰਸਟ ਰੇਟਸ ਘੱਟ ਆ, ਜੇ ਜ਼ਿਆਦਾ ਲੋਨਸ ਲੈ ਰਹੇ ਲੋਕੀ, ਮਤਲਬ ਇਹ ਆ ਕਿ ਇੰਟਰਸਟ ਰੇਟ ਘੱਟ ਆ ਤੇ ਲੋਨਸ ਲੈਣੇ ਸੌਖੇ ਆ, ਮਤਲਬ ਜੇ ਬਿਜ਼ਨਸਿਸ ਲੋਨ ਲੈ ਰਹੇ ਆ, ਕਮਰਸ਼ੀਅਲ ਕੰਪਨੀਆਂ ਲੋਨ ਲੈ ਰਹੀਆਂ, ਮਤਲਬ ਉਹ ਵੱਧ ਰਹੀਆਂ, ਦੇ ਇਨਵੈਸਟਿੰਗ ਇਨਟੂ ਫਿਊਚਰ ਟੂ ਇਨਕਰੀਜ਼ देयर ਆਪਰੇਸ਼ਨਸ ਜਾਂ ਇਨਕਰੀਜ਼ देयर whatever the factories they're running already। ਸੋ ਇਹਦੇ ਨਾਲ ਹੈਲਥ, ਲੌਂਗ ਟਰਮ ਹੈਲਥ ਪਤਾ ਲੱਗਦੀ ਹੈ ਕਿ ਜਿੰਨੇ ਜ਼ਿਆਦਾ ਲੋਕੀ ਲੋਨ, ਜੇ ਡੋਮੈਸਟਿਕ ਲੋਕੀ ਜ਼ਿਆਦਾ ਲੋਨ ਲੈ ਰਹੇ ਆ, ਮਤਲਬ ਉੱਥੇ ਡਿਮਾਂਡ ਆ, ਪਰ ਉਹਦਾ ਇਹ ਵੀ ਸਾਈਨ ਹੋ ਸਕਦਾ ਕਿ ਇੱਥੇ ਲੋਕਾਂ ਦੀ ਇਨਕਮ ਨਹੀਂ ਇਨਫ ਹੈਗੀ ਟੂ ਫੁਲਫਿਲ देयर ਪਰਸਨਲ ਨੀਡਸ ਜਾਂ ਜੋ ਉਹਨਾਂ ਦੀ ਰਿਕੁਆਇਰਮੈਂਟਸ ਆ। ਸੋ ਇਸ ਕਰਕੇ ਇਟਸ ਵੈਰੀ ਇੰਪੋਰਟੈਂਟ ਟੂ ਲੁੱਕ ਪੇ ਅਟੈਂਸ਼ਨ। ਕੰਜ਼ਿਊਮਰ ਇੰਸਟਾਲਮੈਂਟ ਕ੍ਰੈਡਿਟ ਟੂ ਪਰਸਨਲ ਇਨਕਮ ਰੇਸ਼ੋ, ਕਿ ਪਰਸਨਲ ਇਨਕਮ ਕਿੰਨੀ ਆ ਤੇ ਉਹਦੇ ਅਗੇਂਸਟ ਲੋਨ ਲੋਕੀ ਕਿੰਨਾ ਲੈਂਦੇ ਆ। ਕੰਜ਼ਿਊਮਰ ਪ੍ਰਾਈਸ ਇੰਡੈਕਸ, ਪ੍ਰਾਈਸ ਕੀ ਆ, ਸੀਪੀਆਈ ਰਿਪੋਰਟਸ ਕੀ ਆ, ਮਹਿੰਗਾਈ ਕਿੰਨੀ ਹੋ ਰਹੀ ਆ, ਕਿੰਨੀ ਵੱਧ ਰਹੀ, ਕਿੰਨੀ ਘਟ ਰਹੀ ਆ। ਸੋ ਇਹ ਸਾਰੇ ਹੀ ਜਿਹੜੇ ਇੰਡੀਕੇਟਰਸ ਹੁੰਦੇ ਆ, ਦੇ ਲੀਡ ਅਸ ਟੂ ਆਲ ਥੀਸ ਫੰਡਾਮੈਂਟਲਸ, ਕਿ ਇਹ ਜਿਹੜੇ ਫੰਡਾਮੈਂਟਲ ਆ, ਇੱਕ ਛੋਟੇ ਛੋਟੇ ਇਵੈਂਟ ਇਕੱਠੇ ਹੋ ਕੇ ਕਿੱਦਾਂ ਕਿਸੇ ਕੰਟਰੀ ਦੀ ਇਕਨੋਮੀ ਨੂੰ ਮੂਵ ਕਰਦੇ ਆ। Indicator release whose changes precede changes in the economy. These type of indicators are used to forecast changes in the economy। ਇੰਟਰਸਟ ਰੇਟ, ਸੋ ਜਿਹੜਾ ਮੇਨ ਜਿਹੜਾ ਸਾਰਿਆਂ ਨੂੰ ਵੱਡਾ ਇਵੈਂਟ ਹੁੰਦਾ ਆ, ਇੰਟਰਸਟ ਰੇਟ ਬਹੁਤ ਡਰਾਮੈਟਿਕ ਇਫੈਕਟ ਹੁੰਦਾ ਆ ਕੈਪੀਟਲ ਇਨਫਲੋ ਦੇ ਉੱਤੇ। ਕਿਸੇ ਕੰਟਰੀ ਦੇ ਵਿੱਚ ਹਾਈ ਇੰਟਰਸਟ ਰੇਟ ਹੋਵੇ, ਇੱਕ ਤਾਂ ਉੱਥੇ ਦੀ ਲੋਕਲ ਕਰੰਸੀ ਦੀ ਜਿਹੜੀ ਆ ਸਰਕੂਲੇਸ਼ਨ ਘੱਟ ਜਾਂਦੀ ਆ, ਜਿਹਦੇ ਕਰਕੇ ਕਿਉਂਕਿ ਲੋਕੀ ਕਰੰਸੀ ਨੂੰ ਬੈਂਕਾਂ 'ਚ ਡਿਪੋਜ਼ਿਟ ਕਰਨ ਲੱਗ ਪੈਂਦੇ ਆ, ਬੈਂਕਾਂ 'ਚ ਡਿਪੋਜ਼ਿਟ ਕਰਦੇ ਆ, ਕਰੰਸੀ ਮਾਰਕੀਟ 'ਚੋਂ ਨਿਕਲ ਜਾਂਦੀ ਆ, ਉਹਦੇ ਨਾਲ ਡਿਮਾਂਡ ਘੱਟ ਜਾਂਦੀ ਆ, ਲੋਕੀ ਬਾਏ ਕਰਨੀਆਂ ਚੀਜ਼ਾਂ ਘੱਟ ਜਾਂਦੇ ਆ, ਲਗਜ਼ਰੀ ਗੁੱਡਸ ਜਾਂ ਹੋਰ ਵੀ ਆਮ ਚੀਜ਼ਾਂ, people only buy necessities because they got the more value of money in the bank। ਠੀਕ ਹੈ, ਪਰ ਉਹਦੇ ਨਾਲ ਇੱਕ ਦੂਜਾ ਕੀ ਹੁੰਦਾ ਕਿ ਕਰੰਸੀ ਦੀ ਡਿਮਾਂਡ ਵਧਣ ਦੇ ਨਾਲ ਬਾਹਰਲੀਆਂ ਕੰਟਰੀਆਂ ਜਿਹੜੀਆਂ ਉੱਥੇ ਜ਼ਿਆਦਾ ਇਨਵੈਸਟ ਕਰਦੀਆਂ, ਬਿਕੋਜ਼ ਆਫ ਦਾ ਹਾਇਰ ਇੰਟਰਸਟ ਰੇਟ, that country attract the foreign investment into their country। ਕਿ ਫੋਰਨ ਕੰਟਰੀ ਆਉਂਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਦਾ ਇੰਨਾ ਇੰਟਰਸਟ ਆ, let's put money into their bank and then get the interest, and ਜਦੋਂ ਘਟਾਉਣ ਲੱਗੂਗੇ then we can take it out। So there's a direct and indirect way of bringing another investment from outside the countries as well। Generally speaking, the high interest rate offer country attract foreign investments। This result in increased demand for the country's currency। So ਜਿੰਨੀ ਜ਼ਿਆਦਾ ਕਰੰਸੀ ਦੀ ਡਿਮਾਂਡ ਆ, ਉਨੀ ਜ਼ਿਆਦਾ ਕਰੰਸੀ ਦੀ ਵੈਲਿਊ। ਸੋ ਇਸੇ ਕਰਕੇ ਬਹੁਤ ਸਾਰੇ ਲੋਕੀ ਜਿਹੜੇ ਆ ਬਹੁਤ ਨੈਗੇਟਿਵ ਮਾਈਂਡਸੈਟ ਰੱਖਦੇ ਆ ਕਰੰਸੀਆਂ ਬਾਰੇ। ਜਦੋਂ ਤੁਸੀਂ ਗੱਲ ਵੀ ਕਰਦੇ ਨਾ, ਉਹ USA ਤਾਂ ਫਿਨਿਸ਼ ਆ, ਡਾਲਰ ਤਾਂ ਫਿਨਿਸ਼ ਹੋ ਜਾਣਾ, ਬ੍ਰਿਕ ਵਾਲੇ ਆ ਗਏ, ਏਦਾਂ ਕਰ ਲਿਆ ਇਹਨਾਂ ਨੇ, ਬ੍ਰਿਕ ਵਾਲਿਆਂ ਨੇ ਉਹ ਕਰ ਲਿਆ। ਇਹ ਇਦਾਂ ਦੀਆਂ ਨਿਊਜ਼ ਬਹੁਤ ਆਉਂਦੀਆਂ ਆ। ਇਹ ਚੀਜ਼ਾਂ ਮੈਂ ਆਲਵੇਜ਼ ਕਹਿੰਦਾ ਨਾ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਦੇ ਨੋ ਪਰਮਾਨੈਂਟ। ਬ੍ਰਿਕ ਆ ਗਈਆਂ, ਪਤਾ ਨਹੀਂ ਕਿੰਨੀਆਂ ਆਰਗੇਨਾਈਜੇਸ਼ਨਸ ਪਹਿਲਾਂ ਵੀ ਆਈਆਂ। ਇਹ ਅਮਰੀਕਾ ਜਾਂ ਹੋਰ ਕਿਸੇ ਕੰਟਰੀ ਦੀ ਪ੍ਰੋਬਲਮ ਨਹੀਂ ਹੈਗੀ। ਦਿਸ ਇਜ਼ ਅ ਪ੍ਰੋਬਲਮ ਜਦੋਂ ਵਰਲਡ ਡਿਵਾਈਡ ਹੁੰਦਾ। ਵਰਲਡ ਆਲਵੇਜ਼ ਬੀਨ ਡਿਵਾਈਡਡ। ਵਰਲਡ ਕਦੇ ਵੀ ਨਹੀਂ ਡਾਲਰ ਦੇ ਫੇਵਰ 'ਚ ਰਿਹਾ। ਸੋ ਇਸ ਕਰਕੇ ਇਹਨੂੰ ਡਾਲਰ ਨੂੰ ਥੱਲੇ ਲਾਉਣਾ ਜਾਂ ਇਹ ਦੇਖਣਾ ਕਿ ਹਾਂ ਡਾਲਰ ਤਾਂ ਬਸ ਹੈ ਨਹੀਂ ਹੁਣ ਜਾਣ, ਇਹ ਚੀਜ਼ਾਂ ਨਾ। Nobody can finish the dollar। Simple thing is that ਜਿੰਨਾ ਤੁਸੀਂ ਛੇਤੀ ਇਹ ਚੀਜ਼ ਅੰਡਰਸਟੈਂਡ ਕਰ ਲਓਗੇ, ਉਨਾ ਹੀ ਵਧੀਆ ਤਰੀਕੇ ਨਾਲ ਤੁਸੀਂ ਆਪਣੇ ਸੋਲਿਡ ਡਿਸੀਜਨ ਬਣਾ ਸਕਦੇ ਆ। ਜਦੋਂ ਵੀ ਵਰਲਡ ਕਰਨ ਲੱਗ ਪੈਂਦਾ, US going to in big recession, US going to this, they come out with very strong guns blazing, showing their economy indicator ਕਿ ਅਸੀਂ ਇੰਨੀ GDP increase ਕੀਤੀ, ਸਾਡਾ ਇੰਨਾ ਟ੍ਰੇਡ ਬੈਲੈਂਸ ਆ। So they always prove them wrong। So ਇਦਾਂ ਨਹੀਂ ਹੁੰਦਾ ਕਿ this is why I always say ਕਿ ਹਮੇਸ਼ਾ ਨਿਊਟਰਲ ਰਹੀਦਾ ਹੁੰਦਾ।
ਨਿਊਟਰਲ ਰਹੀਦਾ ਹੁੰਦਾ ਤਾਂ ਕਿ ਤੁਸੀਂ ਕਿਸੇ ਕੰਟਰੀ ਨੂੰ ਪਿਆਰ ਵੀ ਨਹੀਂ ਕਰਦੇ, ਤੁਸੀਂ ਕਿਸੇ ਕੰਟਰੀ ਨੂੰ ਨਫ਼ਰਤ ਵੀ ਨਹੀਂ ਕਰਦੇ, ਬਿਕੋਜ਼ ਯੂਰ ਪਰਪਸ ਇਜ਼ ਟੂ ਮੇਕਿੰਗ ਮਨੀ ਫਰੋਮ ਦਿਸ ਮਾਰਕੀਟ। ਐਂਡ ਜੋ ਵੀ ਸਾਨੂੰ ਸਾਈਨ ਮਿਲਦੇ ਆ, ਇੰਡੀਕੇਟਰ ਮਿਲਦੇ ਆ, ਅਸੀਂ ਕਾਮ ਦਿਮਾਗ ਦੇ ਨਾਲ ਆਪਣੇ ਨਾਲ we gonna analyze them and make up a solid trading decisions ਕਿ ਕੀ ਹੁੰਦੇ ਆ ਇਹ। Employment situation, unemployment rate, ਅਨਇੰਪਲੋਇਮੈਂਟ ਰੇਟ ਜਿਹੜੀ ਹੈ ਜਿੱਥੇ ਲੋਕੀ ਕਿੰਨੇ ਬੇਕਾਰ ਆ ਉਸ ਕੰਟਰੀ ਦੇ ਵਿੱਚ, ਕਿੰਨੇ ਲੋਕੀ ਕੰਮ ਨਹੀਂ ਕਰਦੇ ਜਾਂ ਗਵਰਨਮੈਂਟ ਦੇ ਬੈਨੀਫਿਟ ਤੇ ਪੜ ਰਹੇ ਆ, ਜਾਂ ਕਈ ਵਾਰ ਇਦਾਂ ਹੁੰਦਾ ਅਨਇੰਪਲੋਇਮੈਂਟ ਲੋਕੀ ਡਿਪੈਂਡ ਔਨ ਦਾ what unemployment they believe there might be a more disability rate, might be ਬਿਮਾਰੀਆਂ ਕਰਕੇ ਨਹੀਂ ਲੋਕੀ ਕਰਦੇ, might be ਲੋਕੀ ਕੰਮ ਹੀ ਨਹੀਂ ਕਰਨਾ ਚਾਹੁੰਦੇ, they healthy, they don't want to work, so there are so many different aspects of unemployment as well। ਸੋ ਜਿੰਨੀ ਜ਼ਿਆਦਾ ਅਨਇੰਪਲੋਇਮੈਂਟ ਹੋਏਗੀ ਉਨੀ ਹੀ ਜ਼ਿਆਦਾ ਕੰਟਰੀ ਦੀ ਕਰੰਸੀ ਜਿਹੜੀ ਆ ਵੀਕ ਹੋਏਗੀ। ਨੌਨ ਫਾਰਮ ਪੇਰੋਲ ਇਹ ਬਹੁਤ ਇੰਪੋਰਟੈਂਟ ਇਵੈਂਟ ਆ, ਐਵਰੀ ਫਰਾਈਡੇ, ਫਸਟ ਫਰਾਈਡੇ ਐਵਰੀ ਮੰਥ ਤੇ ਹੁੰਦਾ ਆ। ਆਈ ਥਿੰਕ ਯੂ ਗਾਇਜ਼ ਮਸਟ ਹੈਵ ਸੀਨ ਮੀ ਵੀ ਕਵਰ ਐਵਰੀ ਟਾਈਮ। ਸੋ ਇਹਦੇ ਨੌਨ ਫਾਰਮ ਪੇਰੋਲ ਜਿਹੜਾ ਹੁੰਦਾ ਆ, ਇਹਦੇ ਵਿੱਚ ਕੀ ਹੁੰਦਾ ਆ, it changes the number of employed people during the last month of all non-farming businesses। ਸੋ ਪਿਛਲੇ ਮਹੀਨੇ ਦੇ ਵਿੱਚ ਖੇਤੀਬਾੜੀ ਤੋਂ ਇਲਾਵਾ ਜਿੰਨੇ ਵੀ ਬਿਜ਼ਨਸ ਆ ਅਮਰੀਕਾ ਦੇ ਵਿੱਚ ਕਿੰਨੇ ਲੋਕੀ ਇੰਪਲੋਇਡ ਸੀ। ਸੋ what it does is ਕਿਉਂਕਿ ਖੇਤੀਬਾੜੀ ਜਿਹੜੀ ਆ ਉਹ ਪਰਮਾਨੈਂਟ ਉਹ ਸੀਜ਼ਨਲ ਵਰਕ ਹੁੰਦਾ ਆ, ਸੋ ਇਸ ਕਰਕੇ ਉਹ ਖੇਤੀਬਾੜੀ ਨੂੰ ਕੱਢ ਦਿੰਦੇ ਆ ਇਸ ਇੰਡੀਕੇਟਰ ਦੇ ਵਿੱਚੋਂ। ਸੋ ਆਲ ਦ ਪ੍ਰਾਈਵੇਟ ਸੈਕਟਰਸ, ਇੰਡਸਟਰੀਅਲ, ਪ੍ਰਾਈਵੇਟ ਸਰਵਿਸ ਸੈਕਟਰ, ਸਾਰਾ ਕੁਝ ਇਨਕਲੂਡਡ ਹੁੰਦਾ ਐਵਰੀਥਿੰਗ। ਸੋ ਇਹ ਬਹੁਤ ਤਾਂ ਇੰਪੋਰਟੈਂਟ ਬਣ ਜਾਂਦਾ ਕਿਉਂਕਿ ਇਟ ਸ਼ੋਜ਼ ਹੈਲਥ ਆਫ ਅਮਰੀਕਨ ਇਕਨੋਮੀ। ਜਿੰਨੇ ਜ਼ਿਆਦਾ ਲੋਕੀ ਇੰਪਲੋਇਡ ਆ ਉਨੀ ਹੀ ਇਕਨੋਮੀ ਵਧੀਆ ਕਰ ਰਹੀ ਆ। ਸੋ ਜਿੰਨਾ ਕਨਸਟੈਂਟਲੀ ਇਹ ਵਧੀਆ ਜੌਬ ਨੰਬਰਸ ਦੇ ਰਿਹਾ ਆ, ਕਨਸਟੈਂਟਲੀ ਐਵਰੀ ਮੰਥ ਵਧੀਆ ਨੰਬਰ ਦੇ ਰਿਹਾ, ਉਨੀ ਹੀ ਵਧੀਆ ਕਰ ਰਿਹਾ। ਪਰ ਜਦੋਂ ਇਹ 2-3 ਮਹੀਨੇ ਨੰਬਰਸ ਨੈਗੇਟਿਵ ਆਉਣ ਲੱਗ ਪੈਂਦੇ ਆ, ਦੈਨ ਬਿਗ ਇਕਨੋਮੀ ਸਟਾਰਟ ਟਾਕਿੰਗ ਜਾਂ ਨਿਊਜ਼ਪੇਪਰ ਸਟਾਰਟ ਟਾਕਿੰਗ ਦੈਟਸ ਇਟ, ਅਮਰੀਕਾ ਇਜ਼ ਫਿਨਿਸ਼, ਜੋਬ ਪੀਪਲ ਆਰ ਗੈਟਿੰਗ ਅਨਇੰਪਲੋਇਡ, ਇਜ਼ ਲੈਸ ਐਂਡ ਲੈਸ ਜੌਬਸ। ਪਰ ਇਟ doesn't happen constantly ਕਦੀ ਨਹੀਂ ਇਦਾਂ ਹੁੰਦਾ ਕਿ ਇੱਕੋ ਕੰਟਰੀ ਜਿਹੜੀ ਆ ਅਮਰੀਕਾ ਵਾਲੀ constantly ਜੌਬਾਂ ਘਟ ਰਹੀਆਂ, constantly ਜੌਬਾਂ ਵੱਧ ਰਹੀਆਂ। ਸੋ ਇਟਸ ਆਲਵੇਜ਼ ਅਪ ਐਂਡ ਡਾਊਨ। ਮਾਰਕੀਟ ਦੀ ਜਿਹੜੀ ਹਾਰਟ ਬੀਟ ਆ ਇਟਸ ਆਲਵੇਜ਼ ਗੋਇੰਗ ਇਨ ਅਪ ਐਂਡ ਡਾਊਨ। ਦਿਸ ਇਜ਼ ਵਾਈ ਜਿਹੜੇ ਚਾਰਟ ਵੀ ਹੁੰਦੇ ਆ ਰੈਡ ਐਂਡ ਗ੍ਰੀਨ ਕੈਂਡਲਸ ਹਰੇਕ ਚਾਰਟ ਦੇ ਵਿੱਚ ਹੁੰਦੀਆਂ, ਕਿਉਂਕਿ ਦੇ ਰੀਪ੍ਰੈਜ਼ੈਂਟ, ਇਹ ਲਾਈਫ ਆ ਮਾਰਕੀਟ ਦੀ ਲਾਈਫ ਇਹੀ ਆ ਕਿ ਇਹਨੇ ਸਾਡੇ ਦਿਲ ਦੀ ਧੜਕਣ ਵਾਂਗੂ ਆ। ਇਟਸ ਗੋਨਾ ਕਮ ਡਾਊਨ ਗੋ ਅਪ, ਕਮ ਡਾਊਨ ਗੋ ਅਪ। ਦਿਸ ਇਜ਼ ਇਦਾਂ ਹੀ ਅਸੀਂ ਡਿਫਾਈਨ ਕਰਦੇ ਆ ਲਾਈਫ ਜਿਹੜੀ ਆ ਤਾਂ ਹੀ ਡਿਫਾਈਨ ਕਰਦੀ ਜਦੋਂ ਅਸੀਂ ਉਹ ਲਾਈਨ ਨੂੰ, ਦਿਲ ਦੀ ਧੜਕਣ ਨੂੰ ਦੇਖਦੇ ਹਾਂ ਕਿ ਉੱਪਰ ਥੱਲੇ ਜਾ ਰਹੀ ਆ, ਮਤਲਬ ਜੀਂਦੀ ਆ, ਦਿਲ ਦੀ ਧੜਕਣ ਚੱਲ ਰਹੀ ਆ। ਮਾਰਕੀਟ ਦੀ ਲਾਈਨ ਵੀ ਇਦਾਂ ਹੀ ਆ, ਜਿੰਨਾ ਚਿਰ ਅਸੀਂ ਰੈਡ ਐਂਡ ਗ੍ਰੀਨ ਕੈਂਡਲਾਂ ਦੇਖਦੇ ਰਹਿੰਦੇ ਆ ਮੀਨਸ ਮਾਰਕੀਟ ਇਜ਼ ਫੰਕਸ਼ਨਿੰਗ ਵੈਰੀ ਵੈਲ। ਜਦੋਂ ਅਸੀਂ ਇੱਕੋ ਤਰ੍ਹਾਂ ਦੀਆਂ ਕੈਂਡਲਾਂ ਦੇਖਦੇ ਆ ਦੈਨ ਇਟਸ ਯੂ ਨੀਡ ਟੂ ਸਟਾਰਟ ਵਰਿੰਗ ਆਫਟਰ ਹੈਵਿੰਗ ਦੋਜ਼ ਕੈਂਡਲਸ ਫॉर ਲੌਂਗ ਟਾਈਮ। ਗ੍ਰੋਸ ਡੋਮੈਸਟਿਕ ਪ੍ਰੋਡਕਟ, GDP, ਕਿਸੇ ਕੰਟਰੀ ਦੀ ਟੋਟਲ ਜਿਹੜਾ ਇੰਡੀਕੇਟਰ ਆ ਇਕਨੋਮੀ ਜਿਹੜੀ ਆ ਉੱਥੇ ਦੀ ਕਿੱਦਾਂ ਕਰ ਰਹੀ ਆ, ਉਹ ਐਵਰੇਜ ਇਕਨੋਮੀ ਕਿੰਨੀ ਗਰੋ ਹੋਈ ਆ ਉੱਥੇ, ਇਹਦੇ ਵਿੱਚ ਬਹੁਤ ਸਾਰੇ ਇੰਡੀਕੇਟਰ ਹੁੰਦੇ ਆ। ਇਹਦੇ ਵਿੱਚ ਹੁੰਦੀ ਆ ਜੌਬ ਗਰੋਥ, ਹੁੰਦੀ ਆ ਇੰਡਸਟਰੀਅਲ ਪ੍ਰੋਡਕਸ਼ਨ ਕਿੰਨੀ ਆ, ਲੋਕਾਂ ਨੇ ਖਰਚਾ ਕਿੰਨਾ ਕਰਦੇ, ਲੋਕੀ ਕਿੰਨੀ ਡਿਮਾਂਡ ਆ ਪ੍ਰੋਡਕਟਸ ਦੀ। ਸੋ ਬਹੁਤ ਸਾਰੇ ਇੰਡੀਕੇਟਰ ਜਿਹੜੇ ਇਕੱਠੇ ਹੋ ਗਏ ਜਿਹੜੇ GDP ਨੂੰ ਫਾਰਮ ਕਰਦੇ ਆ ਕਿ ਇੱਕ ਟੋਟਲ ਇਕਨੋਮਿਕ ਹੈਲਥ ਆ ਉਸ ਕੰਟਰੀ ਦੀ ਕਿੱਦਾਂ ਆ। ਸੋ ਵਧੀਆ GDP ਮਤਲਬ ਕੰਟਰੀ ਪ੍ਰੋਗਰੈਸ ਕਰ ਰਹੀ ਆ, ਬੈਡ GDP ਕੰਟਰੀ ਕੈਨ ਗੋ ਇਨ ਅ ਰਿਸੈਸ਼ਨ ਐਸ ਵੈਲ। So normally recession is defined by ਜਦੋਂ ਕੋਈ ਵੀ ਕੰਟਰੀ ਦੀ GDP ਨੈਗੇਟਿਵ ਚ ਰਵੇ constantly 3 ਮਹੀਨੇ, technically that country is in recession। ਪਰ ਬਹੁਤ ਸਾਰੀਆਂ ਕੰਟਰੀਆਂ ਨਹੀਂ ਐਕਸੈਪਟ ਕਰਦੀਆਂ ਇਸ ਮੈਥਡ ਨੂੰ, ਪਰ this is how general term works in around the world। ਟ੍ਰੇਡ ਬੈਲੈਂਸ ਹੁੰਦਾ ਹੈ, ਇਹ ਹੁੰਦਾ ਹੈ ਮੈਜ਼ਰਮੈਂਟ ਹੁੰਦਾ ਹੈ ਕਿ ਕਿਸੇ ਕੰਟਰੀ ਦੇ ਵਿੱਚ ਕਿੰਨੇ ਐਕਸਪੋਰਟ ਹੋ ਰਹੇ ਆ ਤੇ ਕਿੰਨੇ ਇੰਪੋਰਟ ਹੋ ਰਹੇ ਆ। ਸੋ ਇਹਨੂੰ ਦੋ ਤਰੀਕੇ ਨਾਲ ਲੈ ਸਕਦੇ ਆ। ਹੁਣ ਕਿਸੇ ਕੰਟਰੀ ਦੇ ਵਿੱਚ ਬੈਲੈਂਸ ਪੋਜ਼ਿਟਿਵ ਹੁੰਦਾ ਆ, ਮੀਨਸ ਉਹ ਕੰਟਰੀ ਐਕਸਪੋਰਟ ਜ਼ਿਆਦਾ ਕਰਦੀ ਹੈ ਤੇ ਇੰਪੋਰਟ ਘੱਟ ਕਰਦੀ, ਜਦੋਂ ਚਾਈਨਾ ਆ। ਅਮਰੀਕਾ ਦੇ ਵਿੱਚ ਵੀ ਬੈਲੈਂਸ ਇਦਾਂ ਹੀ ਆ, ਪੋਜ਼ਿਟਿਵ ਆ। ਪਰ ਜਿੱਦਾਂ ਹੁਣ ਇੰਡੀਆ ਹੋ ਗਿਆ, ਜਾਪਾਨ ਹੋ ਗਿਆ, ਉੱਥੇ ਨੈਗੇਟਿਵ ਆ, ਕਿਉਂਕਿ ਉਹ ਕੰਟਰੀਆਂ ਇੰਪੋਰਟ ਜ਼ਿਆਦਾ ਕਰਦੀਆਂ, ਐਕਸਪੋਰਟ ਘੱਟ ਕਰਦੀਆਂ, ਕਿਉਂਕਿ ਉੱਥੇ ਦੀ ਇੱਕ ਤਾਂ ਉੱਥੇ ਜਾਪਾਨ ਆ ਉਹਦੀ ਡਿਫਰੈਂਟ ਪ੍ਰੋਬਲਮ ਹੈ। ਜਾਪਾਨ ਦੇ ਵਿੱਚ ਬਹੁਤ ਕੁਛ ਜਿਹੜਾ ਪ੍ਰੋਡਿਊਸ ਨਹੀਂ ਹੁੰਦਾ, ਜਾਂ they gone so technical where they can't just support the basic functionality of the businesses। India ਆ, population ਬਹੁਤ ਜ਼ਿਆਦਾ ਆ, there's a lot of pressure on government to feed the public,
get the businesses to grow. So ਉਹਨਾਂ ਨੂੰ import ਕਰਨੀ ਪੈਣੀਆਂ ਚੀਜ਼ਾਂ, so they're trying to, both countries are trying to be less reliable, ਪਰ ਜਿੰਨਾ ਜ਼ਿਆਦਾ ਉਹਨਾਂ ਦੀ currency weak ਹੋਊਗੀ ਉਨਾ ਹੀ ਉਹ ਜ਼ਿਆਦਾ benefit ਲੈਂਦੇ ਆ ਉਸ ਚੀਜ਼ ਦਾ, ਪਰ they're trying to make the currency stronger ਤਾਂ ਕਿ ਉਹਨਾਂ ਨੂੰ ਘੱਟ currency ਦੇਣੀ ਪਵੇ ਚੀਜ਼ਾਂ ਖਰੀਦਣ ਲਈ, ਪਰ ਜਿੱਦਾਂ ਜਿੱਦਾਂ currency ਉਹਨਾਂ ਦੀ weak ਹੁੰਦੀਆਂ ਰਹਿੰਦੀਆਂ ਉਦਾਂ ਉਦਾਂ ਉਸ ਕੰਟਰੀ ਦੇ ਉੱਤੇ ਹੋਰ ਇਕਨੋਮਿਕ ਪ੍ਰੈਸ਼ਰ ਪੈਂਦਾ ਰਹਿੰਦਾ, ਬਿਕੋਜ਼ they had to spend more pounds, they had to spend more of their money to buy the pound to do the business with the world. ਸੋ ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਆ ਕਿ ਇੰਡੀਆ ਨੇ ਬ੍ਰਿਕ ਜੁਆਇਨ ਕੀਤਾ, ਰਸ਼ੀਆ ਨੇ, ਸਾਊਥ ਅਫਰੀਕਾ ਨੇ ਬ੍ਰਿਕ ਜੁਆਇਨ ਕੀਤਾ, ਦੇ ਗੋਇੰਗ ਟੂ ਚੇਂਜ ਦ ਵਰਲਡ, ਇਟਸ ਨਥਿੰਗ ਗੋਇੰਗ ਟੂ ਹੈਪਨ। 5-10 ਸਾਲ ਤਾਂ ਉਦੋਂ ਨਹੀਂ ਕੁਝ ਪਤਾ ਲੱਗਦਾ ਹੁੰਦਾ ਇਹਨਾਂ ਦਾ, ਕਿਉਂਕਿ they not gonna agree on their terms, they gonna do different contracts। ਰਸ਼ੀਆ ਵਾਲਿਆਂ ਨੇ ਇੰਡੀਆ ਦੀ ਕਰੰਸੀ ਨਹੀਂ ਲਾਈਕ ਕਰਨੀ, ਕਿਉਂਕਿ ਜਦੋਂ ਕਿਸੇ ਇੱਕ ਕੰਟਰੀ ਦੀ ਕਰੰਸੀ ਦੂਜੀ ਕੰਟਰੀ ਦੇ ਕੋਲ ਬਹੁਤ ਜ਼ਿਆਦਾ ਹੋ ਜਾਂਦੀ ਆ, they want to get rid of it, so they're trying to find a way to how to get rid of it। then what they do is they stop taking, ਉਹ ਉਸ ਕੰਟਰੀ ਦੀ ਕਰੰਸੀ ਲੈਣੀ ਬੰਦ ਕਰ ਦਿੰਦੇ ਆ, ਕਹਿੰਦੇ ਕਿ ਨਹੀਂ ਭਾਈ ਇੰਡੀਆ ਵਾਲਿਓ ਤੁਸੀਂ ਸਾਨੂੰ ਰੁਪਈਆਂ 'ਚ ਨਾ ਦਿਓ, ਤੁਸੀਂ ਸਾਨੂੰ ਰੂਬਲ 'ਚ ਦੇ ਦਿਓ ਜਾਂ ਸਾਨੂੰ ਡਾਲਰਾਂ 'ਚ ਦੇ ਦਿਓ। ਸੋ ਇੱਕ ਟਾਈਮ ਤੋਂ ਬਾਅਦ ਇਹ ਥੱਕ ਜਾਂਦੇ ਇੱਕ ਦੂਜੇ ਤੋਂ, ਅੱਕ ਜਾਂਦੇ ਆ ਕਿ ਨਹੀਂ ਵੀ ਨੋਟ ਗੋਣਾ ਟੇਕ ਯੂਰ ਰੁਪੀਜ਼ ਐਨੀ ਮੋਰ, ਕਿ ਸਾਡੀਆਂ ਬੈਂਕਾਂ ਕੋਲ ਆਲਰੇਡੀ ਬਹੁਤ ਰੁਪਈਆ ਇਕੱਠਾ ਹੋ ਗਿਆ, ਸੋ ਤੁਹਾਡੇ ਰੁਪਈਏ ਦੀ ਤਾਂ ਵੈਲਿਊ ਵੀ ਹੈ ਨਹੀਂ। ਸੋ ਦੇਰ ਆਰ ਸੋ ਮੈਨੀ ਡਿਫਰੈਂਟ ਵੇਜ਼ ਇਨ ਬ੍ਰਿਕਸ ਜਿਹੜੀਆਂ ਚੀਜ਼ਾਂ ਇਹ ਨਹੀਂ ਫੰਕਸ਼ਨ ਕਰਨੀਆਂ। ਬ੍ਰਿਕਸ, ਚਾਈਨਾ, ਇੰਡੀਆ, ਇਹ ਦੋਨੇ ਇੱਕ ਦੂਜੇ ਦੇ ਐਨਮੀਜ਼ ਆ, ਦੇ ਨੋਟ ਗੋਇੰਗ ਟੂ ਫੰਕਸ਼ਨ ਟੁਗੇਦਰ ਔਨ ਐਨੀਥਿੰਗ। ਦੋਨਾਂ ਦੇ ਮੂੰਹ ਕਦੀ ਵੀ ਇੱਕ ਰੋਡ ਤੇ ਸਿੱਧੇ ਨਹੀਂ ਹੋਣੇ। ਸੋ ਇਸ ਕਰਕੇ ਨੈਚੁਰਲੀ ਨਿਊਟਰਲੀ ਪੁਆਇੰਟ ਆਫ ਵਿਊ you need to analyze the situation behind the scenes, ਜਿਹੜੀ situation ਹੈ ਕੀ ਹੁੰਦੀ ਆ, not by emotionally involving yourself into these things। CPI ਇਹ ਹੁੰਦਾ ਆ ਜਿਹੜੀਆਂ ਪ੍ਰਾਈਸ ਗੁੱਡਸ ਐਂਡ ਸਰਵਿਸਿਜ਼, ਜਿਹੜੀਆਂ ਚੀਜ਼ਾਂ ਉੱਥੇ ਵਿਕਦੀਆਂ ਆ ਜਾਂ ਸਰਵਿਸਿਜ਼ ਵਿਕਦੀਆਂ ਕਿਸੇ ਕੰਟਰੀ ਵਿੱਚ, ਉਹ ਪ੍ਰਾਈਸਾਂ ਵੱਧਦੀਆਂ ਜਾਂ ਘਟਦੀਆਂ ਆ। ਸੋ ਬੇਸਿਕਲੀ ਇਹਦੇ ਨਾਲ ਕਹਿੰਦੇ ਕਿ ਕੰਜ਼ਿਊਮਰ ਦਾ ਪਤਾ ਲੱਗਦਾ ਕਿ ਕਿੰਨੀ ਕੁ ਡਿਮਾਂਡ ਹੈ, ਕਿੰਨੀ ਕੁ, ਜਦੋਂ ਪ੍ਰਾਈਸਾਂ ਵੱਧਦੀਆਂ CPI ਵੱਧਦੀ ਹੈ, ਡਿਮਾਂਡ ਘਟਣ ਲੱਗ ਪੈਂਦੀ, ਕਿਉਂਕਿ ਲੋਕਾਂ ਕੋਲ ਪੈਸਾ ਨਹੀਂ ਹੁੰਦਾ ਉਹਨੂੰ ਬਾਤ ਕਰਨ ਲਈ, ਖਰੀਦਣ ਲਈ। ਸੋ ਲੋਕਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਲੈਵਲ ਆਫ ਲਾਈਫ ਹੈ ਉਹ ਡਾਊਨਗ੍ਰੇਡ ਹੋਣ ਲੱਗ ਪੈਂਦਾ, ਕਿਉਂਕਿ ਲੋਕਾਂ ਕੋਲ ਘੱਟ ਪੈਸਾ ਬਚਦਾ ਆ ਆਫਟਰ ਸਪੈਂਡਿੰਗ ਬਾਇੰਗ ਦ ਨੈਸੈਸਰੀ ਥਿੰਗਸ। PPI ਇਹਦੇ ਵਿੱਚ ਹੁੰਦਾ ਆ ਸੈਲਿੰਗ ਪ੍ਰਾਈਸਿਸ ਰਿਸੀਵਡ ਬਾਈ ਡੋਮੈਸਟਿਕ ਪ੍ਰੋਡਿਊਸਰਸ ਐਂਡ ਗੁੱਡਸ ਐਂਡ ਸਰਵਿਸਿਜ਼। ਸੋ ਜਿਹੜੇ ਡੋਮੈਸਟਿਕ ਜਿਹੜੀ ਕੰਪਨੀਆਂ ਪ੍ਰੋਡਿਊਸ ਕਰਦੀਆਂ ਪ੍ਰਾਈਸਿਸ, ਉਹਨਾਂ ਨੂੰ ਕੀ ਪ੍ਰਾਈਸਾਂ ਮਿਲਦੀਆਂ ਆ, ਠੀਕ ਹੈ। ਇਹ ਵੀ ਇਹਦੇ 'ਚ ਵੀ ਇਹ ਸੇਮ ਚੀਜ਼ ਹੁੰਦੀ CPI ਵਾਂਗੂ, ਕਿ ਜਦੋਂ ਵੀ ਇਹ PPI ਦੀ ਪ੍ਰਾਈਸ ਵੱਧਦੀ ਆ ਮੀਨਸ ਉੱਥੇ ਮਹਿੰਗਾਈ ਆ ਜ਼ਿਆਦਾ, ਉਹ ਕੰਪਨੀਆਂ ਲਈ ਸਰਵਿਸ, ਰॉ ਮਟੀਰੀਅਲਸ ਮਹਿੰਗੇ ਹੋ ਰਹੇ ਆ, ਸਰਵਿਸਿਜ਼ ਲੈਣੀਆਂ ਮਹਿੰਗੀਆਂ ਹੋ ਰਹੀਆਂ, ਸੋ ਉਹਦੇ ਨਾਲ ਫਿਰ ਬਿਜ਼ਨਸ ਉਹਨਾਂ ਨਾਲ ਜਦੋਂ ਆਪਣਾ ਪ੍ਰੋਡਕਟ ਲਾਂਚ ਕਰਦੇ ਮਾਰਕੀਟ ਦੇ ਵਿੱਚ, ਉਹਨਾਂ ਨੂੰ ਫਿਰ ਮਹਿੰਗਾਈ ਕਰਨੀ ਪੈਂਦੀ ਟੂ ਗੈਟ ਟੂ ਦ ਕੰਜ਼ਿਊਮਰ, ਸੋ ਕੰਜ਼ਿਊਮਰ ਪੇ ਮੋਰ ਪ੍ਰਾਈਸ। ਸੋ CPI and PPI mostly they go in same direction, but not all the time. Some days, some months you will see PPI is down, but CPI is up. So it's a sign of long-term government economy direction, ਕਿਉਂਕਿ PPI ਦੀਆਂ ਜਿਹੜੀਆਂ directions ਆ, they can be controlled with the interest rates. So sometimes CPI can't be controlled because CPI ਦੇ depend ਕਰਦਾ ਕਿ ਤੁਸੀਂ ਰੋਜ਼ ਕੀ buy sell ਕਰਦੇ ਆ। PPI government can control it through the taxes, government can control it through the different factors, ਕਿ ਉਹ ਉੱਥੇ ਦੇ businesses ਨੂੰ ਕੀ grants ਦੇ ਰਹੀਆਂ। So there is so many factors ਜਿਹਦੇ ਨਾਲ ਇਹ ਚੀਜ਼ਾਂ change ਕੀਤੀਆਂ ਜਾ ਸਕਦੀਆਂ government ਵੱਲੋਂ। ਰਿਟੇਲ ਸੇਲਸ ਜਿਹੜਾ ਇੰਡੀਕੇਟਰ ਹੁੰਦਾ, ਰਿਟੇਲ ਸੇਲਸ ਹੁੰਦਾ ਮੋਸਟਲੀ ਕਿ ਉਸ ਕੰਟਰੀ ਦੇ ਵਿੱਚ ਜਿਹੜੀ ਰਿਟੇਲ ਸੇਲ ਆ, ਜਿਹੜੇ ਰਿਟੇਲ ਆਊਟਲੈਟਸ ਹੁੰਦੀਆਂ, ਜਾਂ ਜਿਹੜੇ ਕੰਜ਼ਿਊਮਰ ਸਪੈਂਡਿੰਗ ਆ, ਲੋਕੀ ਕਿੰਨਾ ਸਪੈਂਡ ਕਰ ਰਹੇ ਆ ਰਿਟੇਲ ਦੇ ਉੱਤੇ ਚੀਜ਼ਾਂ। ਜਦੋਂ ਹੁਣ ਕ੍ਰਿਸਮਸ ਸੀ, one of the busiest retail months companies gonna have। So ਏਦਾਂ ਇਹ ਚੀਜ਼ਾਂ ਜਿੰਨੀ ਜ਼ਿਆਦਾ ਰਿਟੇਲ ਸੇਲਸ ਵੱਧਦੀ ਹੈ ਕਿਸੇ ਕੰਟਰੀ ਦੇ ਵਿੱਚ, ਮੀਨਸ ਪੀਪਲ ਹੈਵ ਮਨੀ ਦੇਅਰ। ਉਹਦਾ ਮਤਲਬ ਹੁੰਦਾ ਲੋਕਾਂ ਕੋਲ ਪੈਸਾ ਆ ਉਸ ਕੰਟਰੀ ਦੇ ਵਿੱਚ, ਪੈਸਾ ਆ ਲੋਕਾਂ ਕੋਲ, ਲੋਕੀ ਗਰੋ ਕਰਦੇ ਆ ਉਸ ਪੈਸੇ ਦੇ ਨਾਲ। ਤੇ ਜਦੋਂ ਲੋਕੀ they upgrade their lifestyle, ਉਹ ਲਗਜ਼ਰੀਆਂ ਬਾਏ ਕਰਦੇ ਆ, ਸੋ ਉਹਨਾਂ ਡਿਮਾਂਡ ਵੱਧਦੀ ਆ, ਤੇ ਜਦੋਂ ਡਿਮਾਂਡ ਵਧਣ ਲੱਗ ਪੈਂਦੀ ਆ, ਪ੍ਰਾਈਸਾਂ ਵਧਣ ਲੱਗ ਪੈਂਦੀਆਂ। ਸੋ there is everything is connected with the dots। PMI ਇਹ ਬੇਸਿਕਲੀ ਮੇਜਰ ਕਰਦਾ ਆ ਇਕਨੋਮਿਕ ਹੈਲਥ ਆਫ ਦ ਮੈਨੂਫੈਕਚਰਿੰਗ ਸੈਕਟਰ। ਜਦੋਂ ਉੱਥੇ ਦੀ ਜਿਹੜੀ ਮੈਨੂਫੈਕਚਰਿੰਗ ਯੂਨਿਟਸ ਹੁੰਦੇ ਆ, ਇੰਡਸਟਰੀਆਂ ਹੁੰਦੀਆਂ ਉੱਥੇ ਦੀਆਂ, ਉਹ ਕਿੱਦਾਂ ਵਧੀਆ ਪਰਫਾਰਮ ਕਰ ਰਹੀਆਂ, ਕਿੱਦਾਂ ਉਹਨਾਂ ਦੀ ਇਕਨੋਮਿਕ ਹੈਲਥ ਹੈ, ਆਰ ਦੇ ਮੋਸਟ ਔਨ ਲੋਨਸ, ਕਿੰਨੇ ਕੁ ਲੋਨ ਹੈ ਉਹਨਾਂ ਦੇ ਸਿਰ ਤੇ, ਆਰ ਦੇ ਪੇਇੰਗ ਦੈਮ ਔਨ ਟਾਈਮ। ਸੋ ਬਹੁਤ ਕੁਛ ਜਿਹੜਾ ਆ PMI ਇੰਡੈਕਸ ਦੇ ਵਿੱਚ ਕਾਊਂਟ ਹੁੰਦਾ ਆ। ਸੋ ਦਿਸ ਇਜ਼ ਮੇਜਰਡ ਫॉर ਰੈਜ਼ੀਡੈਂਸ਼ੀਅਲ ਹਾਊਸਿੰਗ ਸਟੈਟਸ। ਹਾਊਸਿੰਗ ਸਟੈਟਸ ਹੁੰਦਾ ਆ ਕਿਸੇ ਕੰਟਰੀ ਦੇ ਵਿੱਚ ਕਿੰਨੇ ਘਰ ਬਣ ਰਹੇ ਆ, ਕਿੰਨੇ ਵਿਕ ਰਹੇ ਆ, ਘਰਾਂ ਦੀਆਂ ਪ੍ਰਾਈਸਾਂ ਵੱਧ ਰਹੀਆਂ ਜਾਂ ਘਟ ਰਹੀਆਂ। ਇਟ ਡਜ਼ ਅਫੈਕਟ ਦ ਕੰਟਰੀਜ਼ ਇਕਨੋਮੀ। ਕਿਸੇ ਕੰਟਰੀ ਦੇ ਵਿੱਚ ਹਾਊਸਿੰਗ ਮਾਰਕੀਟ ਦੀਆਂ ਪ੍ਰਾਈਸਾਂ ਘਟ ਰਹੀਆਂ, ਇਟ ਸ਼ੋਜ਼ ਕਿ ਉੱਥੇ ਡਿਮਾਂਡ ਹੈ ਨਹੀਂ, ਲੋਕੀ ਜਾਂ ਜ਼ਿਆਦਾ ਲੋਕੀ ਘਰ ਬਾਏ ਨਹੀਂ ਕਰ ਰਹੇ, ਜਾਂ ਆਊਟ ਆਫ ਦ ਅਫੋਰਡੇਬਿਲਿਟੀ।
ਕਿਸੇ ਕੰਟਰੀ ਦੇ ਵਿੱਚ ਘਰਾਂ ਦੀ ਡਿਮਾਂਡ ਜ਼ਿਆਦਾ ਆ, ਮੀਨਸ ਇਟ ਸ਼ੋਜ਼ ਕਿ ਪੀਪਲ ਅਰਨਿੰਗ ਗੁੱਡ, ਅਫੋਰਡ ਕਰ ਸਕਦੇ ਆ ਹਾਊਸਿੰਗ ਉੱਥੇ, ਸੋ ਇਸ ਕਰਕੇ ਲੋਕੀ ਬਾਏ ਕਰ ਰਹੇ ਆ। ਸੋ ਇਟ ਡਾਇਰੈਕਟਲੀ ਇਨਡਾਇਰੈਕਟਲੀ ਇਟ ਅਗੇਨ ਲਿੰਕ ਟੂ ਦ ਇਕਨੋਮਿਕ ਹੈਲਥ ਆਫ ਦ ਕੰਟਰੀ। ਇੰਡਸਟਰੀਅਲ ਪ੍ਰੋਡਕਸ਼ਨ, ਕਿਸੇ ਕੰਟਰੀ ਦੇ ਵਿੱਚ ਕਿੰਨੀ ਇੰਡਸਟਰੀਅਲ ਪ੍ਰੋਡਕਸ਼ਨ ਹੋ ਰਹੀ ਆ, ਆਊਟਪੁੱਟ ਕੀ ਆ ਇੰਡਸਟਰੀਅਲ ਐਕਟੀਵਿਟੀ ਤੋਂ, it gives us a good indicator of strength in the manufacturing sector। ਸੋ ਮੈਨੂਫੈਕਚਰਿੰਗ ਜਿਹੜੀ ਆ ਕਿੰਨੀ ਹੋ ਰਹੀ ਆ ਉਸ ਕੰਟਰੀ ਦੇ ਵਿੱਚ, ਉਹ ਡਿਪੈਂਡ ਕਰਦਾ ਹੁੰਦਾ ਇੰਡਸਟਰੀਅਲ ਪ੍ਰੋਡਕਸ਼ਨ ਤੋਂ। ਕਿਸੇ ਕੰਟਰੀ ਦੇ ਵਿੱਚ ਇੰਡਸਟਰੀਅਲ ਪ੍ਰੋਡਕਸ਼ਨ ਵੱਧਦੀ ਆ, ਇਟਸ ਅ ਸਾਈਨ ਆਫ ਕੰਟਰੀ ਆਈਦਰ ਐਕਸਪੋਰਟਿੰਗ ਦਾ ਆਈਟਮ, ਕੰਟਰੀਆਂ ਚਾਹੇ ਐਕਸਪੋਰਟ ਕਰ ਰਹੀਆਂ ਆਈਟਮਸ ਨੂੰ, ਜਾਂ ਉੱਥੇ ਲੋਕਲ ਜਿਹੜੀ ਆ ਲੋਕੀ ਆ ਉਹ ਡਿਮਾਂਡ ਕਰ ਰਹੇ ਆ ਉੱਥੇ ਦੀਆਂ ਆਈਟਮਸ ਦੀ। ਸੋ ਦੈਟ ਸਿੰਪਲੀ ਮੀਨ ਕਿ ਜਾਂ ਲੋਕੀ ਜਿਹੜੇ ਉੱਥੇ ਦੇ ਵਧੀਆ ਵੇਜਿਸ ਅਰਨ ਕਰ ਰਹੇ ਆ। ਸੋ ਦੇਰ ਆਰ all kind of links। Consumer confidence, this is measurement of the level of confidence consumers have in economic activity। ਇਹਦੇ ਚ ਰਿਟੇਲ ਸੇਲਸ, ਹੋਰ ਵੀ ਬਹੁਤ ਸਾਰੀਆਂ ਲੋਨਸ ਵਗੈਰਾ ਵੀ ਆਉਂਦੇ ਆ। ਕੰਜ਼ਿਊਮਰ ਕੌਨਫੀਡੈਂਸ ਹੁੰਦਾ ਕਿ ਲੋਕੀ ਕਿੰਨੇ ਕੌਨਫੀਡੈਂਟ ਆ ਕਿ ਸਾਡੀ ਇਕਨੋਮੀ ਵਧੀਆ ਕਰ ਰਹੇ ਆ, ਸਾਡੀਆਂ ਜੌਬਾਂ ਵਧੀਆ, ਸਾਡੀਆਂ ਵੇਜਿਸ ਵਧੀਆ ਆ। ਸੋ ਇਹ ਨੋਰਮਲੀ ਸਰਵਿਸ ਦੇ ਥਰੂ ਹੁੰਦਾ, ਜਾਂ ਉਹਨਾਂ ਦੀ ਜਿਹੜੀ ਸਪੈਂਡਿੰਗ ਹੈਬਿਟਸ ਹੁੰਦੀਆਂ ਆ, ਕੰਜ਼ਿਊਮਰ ਸਪੈਂਡਿੰਗ, ਉਹਦੇ ਤੋਂ ਇਹਨੂੰ ਚੈੱਕ ਕੀਤਾ ਜਾਂਦਾ ਆ। ਪਰ ਇਟਸ ਰੀਅਲੀ ਗੁੱਡ, ਕੰਜ਼ਿਊਮਰ ਕੌਨਫੀਡੈਂਸ ਜਿੰਨਾ ਵੱਧਦਾ ਆ, ਉਨਾ ਹੀ ਉਹ ਇਕਨੋਮੀ ਲਈ, ਕਰੰਸੀ ਦੇ ਲਈ ਵਧੀਆ ਹੁੰਦਾ ਆ। Implications, although as a trader you do not need to understand every minute of detail of data goes into economic indicator। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਹਰੇਕ ਛੋਟੀ ਤੋਂ ਛੋਟੀ ਚੀਜ਼ ਅੰਡਰਸਟੈਂਡ ਕਰਨੀ ਹੈ ਕਿ ਕੀ ਇਸ ਇੰਡੀਕੇਟਰ ਦੇ ਵਿੱਚ ਜਾਂਦਾ ਹੈ। ਜ਼ਿਆਦਾਤਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਸ ਇੰਡੀਕੇਟਰ ਦੇ ਵਿੱਚ ਕੀ ਡੇਟਾ ਦਾ ਮਤਲਬ ਕੀ ਆ। ਸੋ ਯੂ ਜਸਟ ਲੁੱਕ ਐਟ ਦ ਨੰਬਰਸ, ਗ੍ਰੀਨ, ਰੈਡ, ਬਲੈਕ। ਗ੍ਰੀਨ ਨੰਬਰ ਆਉਂਦੇ ਆ ਮਤਲਬ ਫੇਵਰ ਆ ਕਰੰਸੀ ਦੇ। ਦਿਸ ਇਜ਼ ਹਾਊ ਆਈ ਟੇਕ ਦ ਡੇਟਾ। ਸੋ ਗ੍ਰੀਨ ਨੰਬਰ ਆਉਂਦੇ ਆ ਉਹ ਕਰੰਸੀ ਦੇ ਫੇਵਰ ਚ ਹੁੰਦੇ ਆ। ਜਦੋਂ ਤੁਸੀਂ investing.com ਤੇ ਜਾਂਦੇ ਨਾ, ਸੋ ਦਿਸ ਇਜ਼ ਵਾਈ ਦੈਟ ਕੈਲੰਡਰ ਇਜ਼ ਵੈਰੀ ਗੁੱਡ। ਸੋ ਸਮਟਾਈਮ ਯੂ ਡੋਂਟ ਇਵਨ ਨੀਡ ਟੂ ਸੀ ਕਿ ਉਹਦੇ ਐਗਜ਼ੈਕਟ ਨੰਬਰ ਕੀ ਆ। ਸੋ ਗ੍ਰੀਨ ਨੰਬਰ ਇਜ਼ ਫੇਵਰ ਇਨ ਅ ਕਰੰਸੀ, ਰੈਡ ਨੰਬਰਸ ਇਜ਼ ਗੋਜ਼ ਅਗੇਂਸਟ ਦ ਕਰੰਸੀ, ਬਲੈਕ ਨੰਬਰਸ ਜਿੰਨਾ ਐਕਸਪੈਕਟਡ ਸੀਗਾ ਉਸ ਇਵੈਂਟ ਤੋਂ ਓਨਾ ਹੀ ਹੋਇਆ, ਸੋ ਨਾ ਉੱਪਰ ਨਾ ਘੱਟ। ਸੋ ਹੁਣ ਗ੍ਰੀਨ ਤੇ ਰੈਡ ਨੰਬਰ ਦੇ ਵਿੱਚ ਦੋ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਤੁਸੀਂ ਨੋਟ ਕਰਨੀਆਂ ਹੁੰਦੀਆਂ, ਜਿਹੜੀਆਂ ਮੈਂ ਹਮੇਸ਼ਾ ਚੈੱਕ ਕਰਦੀ ਟਰਾਈ ਕਰਦਾ ਹੁੰਦਾ ਆਲਵੇਜ਼ ਬਿਫੋਰ ਆਈ ਮੇਕ ਡਿਸੀਜਨ ਟੂ ਬਾਏ ਐਂਡ ਸੈਲ। ਸੋ ਕਈ ਵਾਰ ਇਦਾਂ ਹੁੰਦਾ ਕਿ ਗ੍ਰੀਨ ਨੰਬਰ ਆਰ ਲਾਸਟ ਮਹੀਨੇ ਜੋਬਲੈਸ ਲੋਕੀ 2 ਲੱਖ ਸੀ, ਹੁਣ ਇਸ ਮਹੀਨੇ ਐਕਸਪੈਕਟਡ ਆ 1,90,000। ਠੀਕ ਹੈ। ਸੋ ਮੇਰੇ ਹਿਸਾਬ ਨਾਲ ਜੇ ਤਾਂ ਹੋਈਆਂ ਕਾਲੇ ਅੱਖਰ ਨਾਲ ਬਲੈਕ ਫਿਗਰਸ ਆਈਆਂ, ਮੀਨਸ ਕਿ ਜਿੰਨੇ ਐਕਸਪੈਕਟਡ ਆ ਉਨੇ ਆ, ਸੋ ਘਟੇ ਆ, ਪਰ ਐਕਸਪੈਕਟਡ ਸੀ ਕਿ ਇੰਨੇ ਘਟਣੇ ਆ। ਸੋ ਦੂਜਾ ਹੋ ਸਕਦਾ ਕਲਰ ਰੈਡ। ਰੈਡ ਮਤਲਬ ਕਿ ਉਹ ਤੋਂ ਵੀ ਘੱਟ ਆ, 1,90,000 ਤੋਂ ਵੀ ਘਟ ਗਈਆਂ ਜੋਬਾਂ, 1,80,000 ਹੋ ਗਈਆਂ, 1,85,000 ਹੋ ਗਈਆਂ, ਮਤਲਬ ਦੈਟਸ ਬੈਡ ਫॉर ਦ ਕਰੰਸੀ। ਪਰ ਇੱਕ ਹੁੰਦਾ ਆ ਗ੍ਰੀਨ ਕਲਰ, ਜਿੱਥੇ ਬਹੁਤ ਭੁਲੇਖਾ ਪੈਂਦਾ, ਉਹ ਇਹ ਪੈਂਦਾ ਆ ਕਿ ਫਿਗਰ ਆਈਆਂ 1,95,000, ਸੋ ਫਿਗਰ ਆਈਆਂ ਗ੍ਰੀਨ। ਠੀਕ ਆ, ਕਿਉਂਕਿ ਐਕਸਪੈਕਟਡ 1,90,000 ਸੀ, ਆਈਆਂ 1,95,000 ਆ। ਪਰ ਮਾਰਕੀਟ ਨੇ ਫੇਰ ਵੀ ਉਲਟਾ ਰਿਐਕਟ ਕੀਤਾ। ਕਿਉਂ ਰਿਐਕਟ ਕੀਤਾ ਮਾਰਕੀਟ ਨੇ ਉਲਟਾ ਰਿਐਕਟ ਕਿਉਂ ਕੀਤਾ? ਕਿਉਂਕਿ ਜਿਹੜੀਆਂ ਲਾਸਟ ਮੰਥ ਦੀਆਂ ਫਿਗਰ ਸੀ ਉਹ 2 ਲੱਖ ਸੀਗੀਆਂ, ਸੋ 2 ਲੱਖ ਲੋਕੀ ਇੰਪਲੋਇਡ ਸੀ। ਹੁਣ ਕੀ ਹੋਇਆ, ਇਸ ਮਹੀਨੇ ਅਸੀਂ ਐਕਸਪੈਕਟ ਕਰ ਰਹੇ ਸੀ ਕਿ 1,90,000 ਲੋਕੀ ਅਨਇੰਪਲੋਇਡ ਹੋਣਗੇ, ਮਤਲਬ ਜੋਬਾਂ ਘਟਣਗੀਆਂ, ਪਰ ਐਕਚੁਅਲੀ 1,95,000 ਆ। ਸੋ ਸਾਡੇ ਹਿਸਾਬ ਨਾਲ ਜਦੋਂ ਅਸੀਂ ਦੇਖਦੇ ਹਾਂ ਕਿ 1,95,000 ਆ, ਐਕਸਪੈਕਟਡ 1,90,000 ਸੀ, ਵਧੀਆ ਹੋਣੀ ਚਾਹੀਦੀ ਹੈ, ਪਰ ਨੋ, ਬਿਕੋਜ਼ ਦੇ ਸਟਿਲ ਲੂਜ਼ ਉਹ 5,000 ਲੋਕੀ ਹਲੇ ਵੀ ਲਾਸ ਹੋਏ ਆ ਉਸ ਇਕਨੋਮੀ ਦੇ ਵਿੱਚ ਜਿਨ੍ਹਾਂ ਕੋਲ ਜੋਬਾਂ ਨਹੀਂ ਹੈਗੀਆਂ। ਸੋ ਇਸ ਕਰਕੇ ਇਹ ਬਹੁਤ ਵਧੀਆ ਜਿਹੜੀ ਟ੍ਰਿਕ ਆ ਤੁਹਾਨੂੰ ਚੇਤ ਰੱਖਣੀ ਚਾਹੀਦੀ ਆ ਕਿ ਜਿਹੜੇ ਨੰਬਰ ਐਕਸਪੈਕਟਡ ਹੁੰਦੇ ਆ ਉਹਨਾਂ ਤੋਂ ਜੇ ਫਿਗਰ ਗ੍ਰੀਨ ਆਈ ਆ, ਇਜ਼ ਦੈਟ ਗ੍ਰੀਨ ਫਿਗਰ ਇਜ਼ ਬੈਟਰ ਦੈਨ ਦ ਲਾਸਟ ਮੰਥ ਔਰ ਨੋਟ। ਸੋ ਜਦੋਂ ਤੁਸੀਂ ਇਹ ਚੈੱਕ ਕਰਦੇ ਆ ਕਿ ਲਾਸਟ ਮੰਥ ਤੋਂ ਇਹ ਫਿਗਰ ਵਧੀਆ ਆ ਜਾਂ ਨਹੀਂ, ਦੈਟ ਇਜ਼ ਵੈਨ ਯੂ ਮੇਕ ਡਿਸੀਜਨ। ਉਦੋਂ ਬਾਅਦ ਇਹ ਡਿਸੀਜਨ ਬਣਾਈਦਾ ਹੁੰਦਾ ਮੈਂ ਬਾਏ ਕਰਨਾ ਜਾਂ ਸੈਲ ਕਰਨਾ ਹੈ। ਸੋ ਤੁਸੀਂ ਦੇਖਿਆ ਨਾ ਕਿ ਕਈ ਵਾਰ ਹੁੰਦਾ ਕਿ ਆਪਣੇ ਕੋਲ ਮਿਕਸ ਰਿਜ਼ਲਟ ਆਉਂਦੇ ਆ, ਜਦੋਂ 2-4 ਇਕਨੋਮਿਕ ਇਵੈਂਟਸ ਆਉਣ ਵਾਲੇ ਹੁੰਦੇ ਆ, ਵੀ ਗੈਟ ਰੈਡ ਐਂਡ ਗ੍ਰੀਨ ਮਿਕਸ ਹੁੰਦੇ, ਉਦੋਂ ਮਾਰਕੀਟ ਵੀ ਮਿਕਸ ਹੁੰਦੀ ਆ, ਬਿਕੋਜ਼ ਮਾਰਕੀਟ ਡਜ਼ ਨੋਟ ਨੋ ਕਿੱਧਰ ਨੂੰ ਜਾਣਾ ਆ। ਬਿਕੋਜ਼ ਸਾਰੇ ਜਿੰਨੇ ਵੀ ਟ੍ਰੇਡਰ ਆ ਉਹ ਅਜ਼ਿਊਮ ਕਰਦੇ ਆ ਕਿ ਮਾਰਕੀਟ ਦੇ ਵਿੱਚ ਇੱਧਰ ਨੂੰ ਜਾਣਾ, ਮਾਰਕੀਟ ਨੇ ਇੱਧਰ ਜਾਣਾ। ਸੋ ਉੱਥੇ ਸਾਰੇ ਤਰ੍ਹਾਂ ਦੇ ਟ੍ਰੇਡਰ ਹੁੰਦੇ ਆ, ਬਾਇਰਸ ਵੀ ਹੁੰਦੇ ਆ, ਸੈਲਰਸ ਵੀ ਹੁੰਦੇ ਆ। ਇਹ ਜਿਹੜੀ ਮਾਰਕੀਟ ਆ, 2 ਤਰ੍ਹਾਂ ਦੇ ਲੋਕੀ ਰਨ ਕਰਦੇ ਆ, ਜਿਹੜੇ ਇੱਕ ਬਾਇਰਸ ਹੁੰਦੇ, ਇੱਕ ਸੈਲਰਸ ਹੁੰਦੇ ਆ। ਇਹਦੇ ਚ ਹੋਰ ਕੋਈ ਤੀਜਾ ਬੰਦਾ ਇਨਵੋਲਵ ਨਹੀਂ ਹੁੰਦਾ। ਪੀਪਲ ਹੂ ਬਾਏ ਇਨ ਦ ਮਾਰਕੀਟ, ਪੀਪਲ ਹੂ ਸੈਲ ਇਨ ਦ ਮਾਰਕੀਟ। ਸੋ ਜਿਹੜੇ ਬਾਇਰਸ ਹੈਵੀ ਹੋ ਜਾਂਦੇ ਆ, ਦੇ ਡਰਾਈਵ ਦ ਮਾਰਕੀਟ ਟੂ ਦ ਬਾਇੰਗ ਪੋਜੀਸ਼ਨ। ਜਿਹੜੇ ਸੈਲਰਸ ਹੈਵੀ ਹੋ ਜਾਂਦੇ ਆ, ਦੇ ਬਾਇੰਗ ਦ ਮਾਰਕੀਟ ਟੂ ਦ ਸੈਲਿੰਗ ਪੋਜੀਸ਼ਨ। ਸਿੰਪਲ।
ਤੁਸੀਂ ਇਹਨਾਂ ਨੂੰ ਜਦੋਂ ਤੁਸੀਂ invest.com ਤੇ ਜਾਂਦੇ ਆ, you click on the event ਕਿ ਆਹ event ਹੋ ਰਿਹਾ ਅੱਜ, I will show you guys later on anyway, but when you click on the event you can see all the old data ਕਿ ਲਾਸਟ 6 ਮਹੀਨਿਆਂ ਚ, ਸਾਲ ਚ, 5 ਸਾਲ ਚ, 10 ਸਾਲ ਚ ਕਿੰਨਾ ਡੇਟਾ ਸੀਗਾ, ਕੀ ਨੰਬਰ ਆਏ ਸੀ, ਇਹਨਾਂ ਦੇ ਰਿਜ਼ਲਟ ਕੀ ਸੀਗੇ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ ਇਹਦੀਆਂ ਇੰਪਲੀਕੇਸ਼ਨਸ ਨੂੰ ਚੈੱਕ ਕਰਨਾ। Generally speaking, the financial market trend react more on a small handful of indicators while ignoring others, which of course can change according to the economical and political conditions of the time. ਸੋ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਵੱਡੇ ਇੰਡੀਕੇਟਰ ਵੇਟ ਕਰਦੇ ਰਹਿੰਦੇ ਆ, ਪਰ ਜਦੋਂ ਮੈਂ ਪਹਿਲਾਂ ਵੀ ਦੱਸਿਆ ਕਿ ਛੋਟੇ ਇੰਡੀਕੇਟਰ ਜਿਹੜੇ ਹੁੰਦੇ ਆ, ਕਈ ਵਾਰ ਉਹ 4-5 ਗਰੁੱਪ ਦੇ ਵਿੱਚ ਹੁੰਦੇ ਆ, they can influence the market more than the 3-star event that's coming next to them. ਸੋ ਇੰਪੋਰਟੈਂਟ ਹੁੰਦਾ ਆ ਕਿ ਟੋਟਲ ਸਾਰੇ ਫੈਕਟਰਸ ਚੈੱਕ ਕਰਨੇ ਜਦੋਂ ਰਿਜ਼ਲਟਸ ਆਉਂਦੇ ਆ। ਐਕਸਪੈਕਟਿੰਗ ਦਾ ਅਨਐਕਸਪੈਕਟਡ, ਸੋ ਜਿੱਦਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਸੋ ਇਹ ਇੰਪੋਰਟੈਂਟ ਆ ਜਦੋਂ ਤੁਸੀਂ ਡੇਟਾ ਕਈ ਵਾਰ ਸਹੀ ਨਹੀਂ ਚੈੱਕ ਕਰਦੇ, ਵੀ ਓਨਲੀ ਲੁੱਕ ਐਟ ਕਿ ਹਾਂ ਗ੍ਰੀਨ ਆ, ਰੈਡ ਆ ਕਲਰ, black color ਆ, ਸੋ ਸਾਨੂੰ rather than we making those decisions we need to start looking into the figures. green ਆ perfectly fine, means it's supporting the currency, ਪਰ ਉਹ green ਕਿੰਨੇ ਵੱਡੇ ਆ ਲਾਸਟ ਮਹੀਨੇ ਨਾਲੋਂ, that's more important to see the idea of ਕਿ ਮਾਰਕੀਟ ਕਿੱਧਰ ਨੂੰ ਜਾਣੀ ਆ ਹੁਣ। So report gives the picture from what the market participant economics are expecting, ठीक है, वो कितना की expect ਕਰਦੇ ਆ, ਕਈ ਰਿਜ਼ਲਟ ਸਰਪ੍ਰਾਈਜ਼ਿੰਗ ਹੁੰਦੇ ਆ, ਜੋ ਐਕਸਪੈਕਟ ਕਰ ਰਿਹਾ ਉਹ ਤੋਂ ਵੀ ਬਹੁਤ ਦੂਰ ਗਏ ਹੁੰਦੇ ਰਿਜ਼ਲਟਸ। ਸੋ ਮਾਰਕੀਟ ਕੈਨ ਸਡਨਲੀ ਰਿਐਕਟ, ਸਡਨਲੀ ਗੋ ਬਰਸਰਕ, ਦਿਸ ਇਜ਼ ਵਾਈ ਵੀ ਕਾਲਡ ਵੋਲੇਟਾਈਲ ਸਿਚੁਏਸ਼ਨ। ਜਦੋਂ ਮਾਰਕੀਟ ਵੋਲੇਟਾਈਲ ਹੁੰਦੀ ਆ, ਇਦਾਂ ਦੇ ਇਵੈਂਟ ਹੁੰਦੇ ਆ, ਜਦੋਂ ਇਵੈਂਟਸ ਜਿਹੜੇ ਆ ਬਹੁਤ ਡਿਫਰੈਂਟ ਰਿਜ਼ਲਟ ਦਿੰਦੇ ਆ, ਜੋ ਐਕਸਪੈਕਟਡ ਨਹੀਂ ਹੁੰਦੇ ਉਸ ਲੈਵਲ ਤੋਂ। Data point, although academy economics might appreciate the comprehensive detail of figures that are released in economic report, ਜਿਹੜੇ ਟ੍ਰੇਡਰ ਹੁੰਦੇ ਆ ਜਨਰਲੀ ਉਹਨਾਂ ਦਾ ਹੁੰਦਾ ਹੈ ਕਿ ਉਹ ਛੋਟੀਆਂ ਨੰਬਰਾਂ ਤੋਂ ਨਹੀਂ ਜਾਂਦੇ ਹੁੰਦੇ, they just look at it ਕਿ ਮੇਨ ਫਿਗਰ ਕੀ ਆ। ਸੋ ਜੇ ਅਨਇੰਪਲੋਇਮੈਂਟ they just look at it ਕਿ 8.9% ਆ, that's high interest in unemployment, they go with that। non farm payroll ਆ, ਉਹ ਕਿੰਨੇ ਆ, 2,16,000 ਆਈ ਆ। So they make informed decision quickly looking at those numbers, they don't go in detail ਕਿ ਕਿਉਂ ਇਹ ਨੰਬਰ ਘਟਿਆ, ਕਿਉਂ ਵਧਿਆ, ਕੀ ਰੀਜ਼ਨਸ ਆ, no they don't bother। traders ਜਿਹੜੇ ਆ ਉਹਨਾਂ ਦੇ ਲਈ ਇਹ ਨੰਬਰ ਹੀ ਕਾਫੀ ਹੁੰਦੇ ਆ ਡਿਸੀਜਨ ਬਣਾਉਣ ਲਈ ਕਿ I'm going to buy in the market, I'm going to sell in the market। So always have economic calendar nearby so you are up to date of any major economic news events। So ਹਮੇਸ਼ਾ every day check ਕਰਨਾ। ਮੇਰਾ ਸਾਰਿਆਂ ਨੂੰ ਪਹਿਲਾਂ ਜਦੋਂ ਮੈਂ ਸੁੱਤਾ ਉੱਠਦਾ ਸਵੇਰ ਨੂੰ, ਸਾਰਿਆਂ ਨੂੰ ਪਹਿਲਾਂ ਮੇਰਾ ਜਿਹੜਾ ਮੇਨ ਟ੍ਰੇਡਿੰਗ ਰੂਟੀਨ ਹੁੰਦੀ ਆ, ਉਹਦੀ ਚੈੱਕ ਕਰਨਾ ਇਕਨੋਮਿਕ ਕੈਲੰਡਰ ਕਿ ਅੱਜ ਮੈਂ ਕਿਹੜੇ ਇਵੈਂਟ ਫੇਸ ਕਰਨੇ। even though I'll check weekly calendars every week, every Sunday evening I spend couple of hours doing my routines ਕਿ ਕੀ ਮਾਰਕੀਟ ਦੇ ਵਿੱਚ ਹੋਣਾ ਆ next week, what the things I need to read, ਕਿਹੜੇ different analysts ਕੀ ਗੱਲ ਕਰਦੇ ਪਏ ਆ, ਕਿਹੜੀਆਂ ਕੰਟਰੀਆਂ ਦੇ ਵਿੱਚ ਕਿਹੜੇ ਇਕਨੋਮਿਕ ਰਿਜ਼ਲਟਸ ਹੋਣੇ ਆ। So there's a lot to see in the market every day, so you need to prepare yourself, ਆਪਣੇ ਆਪ ਨੂੰ ਪ੍ਰਪੇਅਰ ਕਰਨਾ ਪੈਂਦਾ ਹੁੰਦਾ ਹੈ ਇਹਨਾਂ ਬਾਰੇ, ਠੀਕ ਹੈ। So that was the fundamentals। So fundamentals basically ਜਿਹੜੇ ਸਾਨੂੰ data points ਮਿਲਦੇ ਆ every week every day, ਕਿੱਦਾਂ ਉਹ ਮਾਰਕੀਟ ਮੂਵ ਹੁੰਦੀ ਹੈ ਉਹਨਾਂ data points ਨਾਲ, we talk about that। So fundamentals are those। So technicals as it sound technical, so ਇਹ technically ਆ ਇੱਕ ਤਰ੍ਹਾਂ ਨਾਲ, so ਇਹ ਥੋੜੇ complicated ਹੁੰਦੇ ਆ, ਪਰ they only based on a chart। so ਜਦੋਂ ਮੈਂ ਤੁਹਾਨੂੰ ਦੱਸੂਗਾ ਚੀਜ਼ਾਂ, you will say ਕਿ ਹਾਂ ਇੰਨਾ ਸੌਖਾ ਹੈ ਚਾਰਟ ਪੜ੍ਹਨੇ, ਇੰਨੇ ਸੌਖੇ ਆ ਟ੍ਰੇਡ ਲੈਣੇ, you will be blown away with that mindset ਕਿ it's not as complicated as it seems, ਕਿ ਜਿੰਨੇ complicated ਲੱਗਦੀ ਆ ਇੰਨੀ ਹੈ ਨਹੀਂ ਗੀ ਟ੍ਰੇਡਿੰਗ, ਇੰਨੀ ਹੈ ਨਹੀਂ ਗੀ ਟੈਕਨੀਕਲ ਐਨਾਲਿਸਿਸ। ਸੋ ਮੈਂ ਤੁਹਾਨੂੰ ਇਦਾਂ ਦੀ ਚੀਜ਼ਾਂ ਟੀਚ ਕਰਨੀਆਂ ਜਿਹੜੀਆਂ ਮੈਂ ਖੁਦ ਜਿਹੜੀਆਂ ਚੀਜ਼ਾਂ ਸਿੱਖ ਕੇ ਗਰੋ ਹੋਇਆ। ਸੋ ਮੈਂ ਬਹੁਤ ਕੰਪਲਿਕੇਟਡ ਮੈਂ ਲਾਈਕ ਨਹੀਂ ਕਰਦਾ। ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕੀਪ ਇਟ ਸਿੰਪਲ, ਆਪਣੀ ਟ੍ਰੇਡਿੰਗ ਨੂੰ ਜਿੰਨਾ ਸਿੰਪਲ ਰੱਖੋਗੇ ਓਨਾ ਹੀ ਤੁਸੀਂ ਵਧੀਆ ਗਰੋ ਕਰੋਗੇ। ਜਿੰਨਾ ਕੰਪਲਿਕੇਟ ਕਰੀ ਜਾਓਗੇ, ਜਿੰਨੇ ਆ ਤੁਸੀਂ ਇੰਡੀਕੇਟਰਾਂ ਤੇ ਪੈਸੇ ਲੈ ਜਾਓਗੇ ਜਾਂ ਹੋਰ ਇੰਡੀਕੇਟਰ ਐਪ ਇਨਵੋਲਵ ਕਰੀ ਜਾਓਗੇ ਮੈਪਾਂ ਦੇ ਵਿੱਚ, ਓਨਾ ਹੀ ਜ਼ਿਆਦਾ ਤੁਹਾਡੀ ਟ੍ਰੇਡਿੰਗ ਕੰਪਲਿਕੇਟ ਹੋ ਜਾਣੀ ਹੈ ਐਂਡ ਯੂ ਨੈਵਰ ਬੀ ਅ ਸਕਸੈਸਫੁਲ ਟ੍ਰੇਡਰ। ਸੋ ਜਦੋਂ ਤੁਸੀਂ ਸਟਾਰਟ ਕਰਦੇ ਆ, ਟਰਾਈ ਉਦੋਂ ਆਪਣੇ ਜਿਹੜੇ ਡਿਸੀਜਨਸ ਹੁੰਦੇ ਆ, ਟਰਾਈ ਟੂ ਮੇਕ ਦੋਜ਼ ਡਿਸੀਜਨ ਬੇਸਡ ਔਨ ਦ ਫੈਕਟਸ। ਜਿਹੜੇ ਨੰਬਰਸ ਆਉਂਦੇ ਆ, ਇਕਨੋਮਿਕ ਇੰਡੀਕੇਟਰਸ ਆ, ਟੈਕਨੀਕਲੀ ਜੋ ਚੈੱਕ ਕਰਦੇ ਆ, ਸਪੋਰਟ, ਰੈਜ਼ਿਸਟੈਂਸ, ਕੈਂਡਲਸ, ਕਨਫਰਮੇਸ਼ਨਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਅੱਜ ਟੀਚ ਕਰਨੀਆਂ ਆ। We keep up with the time, yeah।
ਸੋ ਟੈਕਨੀਕਲ ਐਨਾਲਿਸਿਸ ਜਿਹੜੇ ਹੁੰਦੇ ਆ ਇਹ ਵੀ ਆਰ ਨਾਟ ਨੈਸੈਸਰਲੀ ਫੋਕਸ ਔਨ ਦ ਰੀਜ਼ਨ ਆਫ ਐਨੀ ਇਹਦੇ ਵਿੱਚ ਕੁਝ ਪੋਲੀਟੀਕਲ ਨਹੀਂ ਹੁੰਦਾ, ਕੁਝ ਕੋਈ ਨੰਬਰਸ ਨਹੀਂ ਹੁੰਦੇ, ਕੋਈ ਇਕਨੋਮਿਕ ਕ੍ਰਾਈਸਿਸ ਨਹੀਂ ਹੁੰਦੀਆਂ। ਇਹ ਸਿਰਫ ਜਿਹੜੇ ਟੈਕਨੀਕਲ ਮਤਲਬ ਕੋਈ ਇਦਾਂ ਦਾ ਪ੍ਰਾਈਸ ਫੈਕਟਰ ਨਹੀਂ ਹੁੰਦਾ ਜਿਹੜਾ ਕਿਸੇ ਪਰਸਨ ਕਰਕੇ ਜਾਂ ਕਿਸੇ ਗਵਰਨਮੈਂਟ ਕਰਕੇ the sound might be your internet only possibly, ਮੇਬੀ ਤੁਹਾਨੂੰ ਆਪਣਾ ਇੰਟਰਨੈਟ ਚੈੱਕ ਕਰ ਲਓ, ਸ਼ਾਇਦ ਕਈ ਵਾਰ ਇਹਦਾ ਹੋ ਜਾਂਦੀ ਆ, ਸਮਟਾਈਮ ਯੂ ਗॉट ਲੈਸ ਰਿਸੈਪਸ਼ਨ ਜਾਂ ਲੈਸ ਇੰਟਰਨੈਟ ਸਪੀਡ or something, because mine is working fine, my indicator shows 5 star 5 bars, yeah. So yeah, ਸੋ ਟੈਕਨੀਕਲ ਜਿਹੜੇ ਆ ਇਹ ਕਿਸੇ ਵੀ ਪਰਸਨ ਜਾਂ ਕਿਸੇ ਵੀ ਕੰਟਰੀ ਦੀ ਹੈਲਥ ਜਿਹੜੀ ਆ ਉਹਦੇ ਤੇ ਡਿਪੈਂਡ ਹੀ ਹੁੰਦੇ। ਸੋ ਮੇਜਰ ਕਰੰਸੀ ਜਿਹੜੇ ਆ ਇਹਨਾਂ ਦੀ ਜਿਹੜੀਆਂ ਕਰੰਸੀਆਂ ਹੁੰਦੀਆਂ ਮੇਨਲੀ ਜਿਹੜੇ ਟੈਕਨੀਕਲ ਬੇਸ ਹੁੰਦੇ ਆ, ਕਰੰਸੀਆਂ ਦੇ ਵਿੱਚ ਇੱਕ ਫੈਕਟਰ ਹੁੰਦੇ ਆ, ਇੱਕ ਹੁੰਦਾ ਕਿ ਨੋਟਿਸੇਬਲ ਪੈਟਰਨ ਹੁੰਦੇ ਜਿਹੜੇ ਓਵਰ ਦਾ ਟਾਈਮ ਉਹ ਬਣਦੇ ਰਹਿੰਦੇ ਆ, ਕਿਉਂਕਿ ਹਿਸਟੋਰੀਕਲ ਡੇਟਾ ਹੁੰਦਾ। ਜਿਹੜੇ ਟੈਕਨੀਕਲਸ ਆ ਇਸ ਬੇਸਡ ਔਨ ਦਾ ਹਿਸਟੋਰੀਕਲ ਡੇਟਾ, ਅੱਜ ਤੋਂ ਪਹਿਲਾਂ ਕੀ ਹੋ ਚੁੱਕਾ ਆ ਪਿਛਲੇ ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ, 5 ਸਾਲਾਂ ਦੇ ਵਿੱਚ, 2 ਸਾਲਾਂ ਦੇ ਵਿੱਚ, 6 ਮਹੀਨਿਆਂ 'ਚ, 2 ਮਹੀਨਿਆਂ 'ਚ ਜੋ ਹੋਇਆ ਆ ਉਹਦੇ ਬੇਸ ਦੇ ਉੱਤੇ ਟੈਕਨੀਕਲ ਇੰਡੀਕੇਟਰਸ ਜਿਹੜੇ ਆ ਫਾਰਮ ਹੁੰਦੇ ਆ। ਪ੍ਰਾਈਸ ਐਕਸ਼ਨ ਜਿਹੜਾ ਹੁੰਦਾ ਰੋਜ਼, ਜਿਹੜੇ ਮੇਜਰ ਕਰੰਸੀ ਰੇਟਸ ਹੁੰਦੇ ਆ, they have shown to form noticeable patterns over technical analysis attempts to forecast these patterns as a means to help set risk parameters or find profit opportunities for a trader, ਠੀਕ ਹੈ। ਇਹ ਸਿਰਫ ਆਪਾਂ ਇਹ ਜਦੋਂ ਟੈਕਨੀਕਲ ਐਨਾਲਿਸਿਸ ਆਪਾਂ ਸਾਡੇ ਬੇਸ ਹੁੰਦੇ ਇੱਕ ਫੋਰਕਾਸਟ ਹੁੰਦਾ ਜਿਹੜਾ ਅਸੀਂ ਦੇਖਦੇ ਹਾਂ ਕਿ ਇਹਦਾ ਪੁਰਾਣਾ ਪ੍ਰਾਈਸ ਪੈਟਰਨ ਕੀ ਸੀ ਤੇ what we expecting from the new price pattern, ਕਿ ਇਹ ਪੁਰਾਣੀ ਪ੍ਰਾਈਸ ਜਿਹੜੀ ਆ ਇੱਥੇ ਤੱਕ ਮੈਕਸਿਮਮ ਗਈ ਆ, ਇੱਥੇ ਤੱਕ ਮੈਕਸਿਮਮ ਡਾਊਨ ਗਈ ਆ, ਇੱਥੇ ਤੱਕ ਮੈਕਸਿਮਮ ਹਾਈ ਗਈ ਆ, ਹੁਣ ਇਹ ਦੁਬਾਰਾ ਉਸ ਟਾਰਗੇਟ ਨੂੰ ਰੀਚ ਕਰ ਰਹੀ ਆ, ਵਿਲ ਇਟ ਬ੍ਰੇਕ, ਇਹ ਬ੍ਰੇਕ ਕਰੂਗੀ ਉਸ ਪੁਰਾਣੀ ਪ੍ਰਾਈਸ ਨੂੰ ਜਾਂ ਇਹ ਰਿਵਰਸ ਕਰੂਗੀ, ਕਿੰਨੀ ਵਾਰ ਇਹ ਹੋ ਚੁੱਕਾ ਆ, ਮਤਲਬ ਉਸ ਲੈਵਲ ਦੇ ਉੱਤੇ ਜਾ ਕੇ ਪ੍ਰਾਈਸ ਕਿੰਨੀ ਵਾਰ ਵਾਪਸ ਮੁੜੀ ਆ ਜਾਂ ਕਿੰਨੀ ਵਾਰ ਰਿਵਰਸ ਕੀਤੀ ਆ। ਸੋ ਇਹ ਜਿਹੜੇ ਡਿਫਰੈਂਟ ਫੈਕਟਰ ਹੁੰਦੇ ਆ ਅਸੀਂ ਦੇਖਦੇ ਆ ਟੈਕਨੀਕਲ ਦੇ ਵਿੱਚ, ਇਹ ਸਬਜੈਕਟਿਵ ਪੈਟਰਨ ਰੈਕਗਨੀਸ਼ਨ ਹੁੰਦੇ ਆ। ਜਦੋਂ ਵੇਵ ਕਾਊਂਟਸ ਹੋ ਗਈਆਂ, ਅਸੀਂ 12 ਨੂੰ ਦੇਖਦੇ ਆ ਕਿ ਉਹ ਵੇਵਸ ਕੀ ਬਣਦੀਆਂ ਪਈਆਂ, ਉਹਨਾਂ ਦਾ ਹੈਡ ਐਂਡ ਸ਼ੋਲਡਰ ਡਿਫਰੈਂਟ ਹਰੇਕ ਕੈਂਡਲ ਜਿਹੜੀ ਆ ਵਿਕਸ ਬੋਡੀ ਪਾਰਟਸ ਜਿਹੜੇ ਮੈਂ ਤੁਹਾਨੂੰ ਅੱਗੇ ਜਾ ਕੇ ਸਮਝਾਉਣੇ ਆ ਐਨੀਵੇ। ਸੋ ਉਹ ਹਰੇਕ ਕੈਂਡਲ ਦਾ ਕੀ ਮਤਲਬ ਜਦੋਂ ਕੈਂਡਲ ਫਾਰਮ ਕਰਦੀ ਆ। ਇਸ ਜਿਹੜੇ ਟੂਲਸ ਆ ਇਹ ਐਜ਼ ਅ ਗਾਈਡ ਆਪਾਂ ਯੂਜ਼ ਕਰਦੇ ਆ। ਇਹ 100% ਕੁਛ ਨਹੀਂ ਹੁੰਦਾ ਕਿਸੇ ਵੀ ਲੈਵਲ ਦੇ ਉੱਤੇ, ਨਾ ਇਹਦਾ ਫੰਡਾਮੈਂਟਲ ਨਾ ਇਹਦਾ ਟੈਕਨੀਕਲਸ। ਇਹ ਜਿਹੜੇ ਟੂਲਸ ਆ ਤੁਹਾਨੂੰ ਇਹ ਤੁਹਾਨੂੰ ਹੈਲਪ ਕਰਦੇ ਆ ਅੰਡਰਸਟੈਂਡ ਕਰਨ ਲਈ ਕਿ ਮਾਰਕੀਟ ਕਿੱਦਾਂ ਮੂਵ ਹੁੰਦੀ, ਕਿੱਦਾਂ ਪ੍ਰਾਈਸ ਜਿਹੜੇ ਐਕਸ਼ਨ ਹੁੰਦੇ ਆ ਉਹ ਲਿਮਿਟ ਹੁੰਦੇ ਆ, ਕਿ ਕਿਹੜੀ ਇੱਕ ਸਪੈਸੀਫਿਕ ਪ੍ਰਾਈਸ ਹੈ ਜਿੱਥੋਂ ਅੱਗੇ ਜਾ ਕੇ ਪ੍ਰਾਈਸ ਵੱਧਦੀ ਨਹੀਂ, ਜਾਂ ਕਿਹੜੀ ਇੱਕ ਪ੍ਰਾਈਸ ਹੈ ਜਿੱਥੋਂ ਅੱਗੇ ਜਾ ਕੇ ਪ੍ਰਾਈਸ ਘਟਦੀ ਨਹੀਂ। ਸੋ ਦੇਰ ਆਰ ਡਿਫਰੈਂਟ ਫੈਕਟਰ ਜਿਹੜੇ ਤੁਸੀਂ ਚੈੱਕ ਕਰਦੇ ਆ ਤੇ ਤੁਸੀਂ ਅਜ਼ਿਊਮ ਕਰਦੇ ਆ ਕਿ the chart patterns, okay, it's touching that, ਇਸ ਲੈਵਲ ਤੋਂ ਪਹਿਲਾਂ ਚਾਰਟ ਉੱਪਰ ਗਿਆ ਹੀ ਨਹੀਂ ਕਦੀ, ਸੋ ਵੀ ਮੇਕ ਡਿਸੀਜਨ ਕਿ ਐਤਕੀ ਵੀ ਚਾਰਟ ਉੱਥੇ ਆ ਕੇ ਵਾਪਸ ਡਿੱਗੂਗਾ। ਸੋ ਉੱਥੇ ਅਸੀਂ ਇੱਕ ਜਿਹੜੀ ਗਲਤੀ ਕਰ ਜਾਂਦੇ ਹਾਂ, ਇੱਕ ਸਟਰੋਂਗ ਟੈਕਨੀਕਲ ਤੇ ਫੰਡਾਮੈਂਟਲ ਐਨਾਲਿਸਿਸ ਜਿਹੜਾ ਬੰਦਾ ਵਧੀਆ ਹੁੰਦਾ ਉਹ ਕੀ ਕਰਦਾ ਹੈ, ਜਦੋਂ ਉਸ ਲੈਵਲ ਤੇ ਪਹੁੰਚ ਜਾਂਦੇ ਜਿੱਥੇ ਪਹਿਲਾਂ ਪ੍ਰਾਈਸ ਪਹੁੰਚੀ ਹੋਈ ਆ ਪਰ ਉਤੋਂ ਉੱਤੇ ਨਹੀਂ ਕਦੀ ਗਈ, that person will check ਕਿ ਇਹਦਾ ਕੋਈ ਰਿਲੇਟਡ ਇਵੈਂਟ ਤਾਂ ਨਹੀਂ ਆਉਣ ਵਾਲਾ ਉਸ ਟਾਈਮ ਦੇ ਅਰਾਊਂਡ ਜਦੋਂ ਇਹ ਉਸ ਲੈਵਲ ਤੇ ਪਹੁੰਚੂਗੀ ਜਿੱਥੇ ਰਿਜੈਕਟ ਹੋ ਸਾਰੀ ਪ੍ਰਾਈਸ। ਜੇ ਇਵੈਂਟ ਆਉਣ ਵਾਲਾ ਹੈ, ਜਿਹੜਾ ਸਿਆਣਾ ਟ੍ਰੇਡਰ ਆ ਉਹ ਵੇਟ ਕਰੇਗਾ ਉਸ ਇਵੈਂਟ ਦੇ ਹੈਪਨ ਹੋਣ ਦੀ, ਐਂਡ ਦੈਨ ਵਿਲ ਸੀ ਕਿ ਇਹ ਉਸ ਇਵੈਂਟ ਦਾ ਰਿਜ਼ਲਟ ਕੀ ਆਇਆ, ਦੈਨ ਹਾਊ ਆਮ ਗੋਣਾ ਟੇਕ ਐਕਸ਼ਨ ਨਾਓ। ਸੋ ਬਹੁਤ ਸਾਰੇ ਲੋਕੀ ਜਿਹੜੇ ਆ ਵਧੀਆ ਟ੍ਰੇਡਰ ਆ, ਜਿਹੜੇ ਟੌਪ ਟ੍ਰੇਡਰਸ ਆ, ਦੇ ਮਿਕਸ ਫੰਡਾਮੈਂਟਲ ਐਂਡ ਟੈਕਨੀਕਲਸ ਐਂਡ ਦੈਨ ਮੇਕ ਦੇਅਰ ਡਿਸੀਜਨਸ। The technical analysis trading discipline employed to evaluate investments and identify trading opportunities. So ਆਪਾਂ trading opportunities identify ਕਰਦੇ charts ਦੇ ਵਿੱਚ, ਫੰਡਾਮੈਂਟਲ ਵਾਂਗੂ ਨਹੀਂ ਕਿ ਉਹਦੇ ਚ ਅਸੀਂ ਸਿਰਫ ਦੇਖਦੇ ਹਾਂ ਕਿ ਫੰਡਾਮੈਂਟਲ ਰਿਜ਼ਲਟ ਕੀ ਹੋਗਾ ਉਹਦੇ ਬੇਸ ਤੇ ਨਾ, ਇਹਦੇ ਚ ਅਸੀਂ ਪ੍ਰਾਈਸ ਦੇ ਬੇਸ ਦੇ ਉੱਤੇ ਹਿਸਟੋਰੀਕਲ ਪ੍ਰਾਈਸ ਦੇ ਬੇਸ ਦੇ ਉੱਤੇ ਡਿਸੀਜਨ ਬਣਾਉਣੇ ਆ, ਜਿਹੜਾ ਚਾਰਟਸ ਪੜ੍ਹ ਕੇ ਉਹਦੇ ਕੀ ਕਿੱਦਾਂ ਚਾਰਟਸ ਆ, ਕਿੱਦਾਂ ਕੈਂਡਲਸ ਰਿਐਕਟ ਕੀਤੀਆਂ ਐਂਡ ਐਵਰੀਥਿੰਗ। ਸੋ ਨੈਸੈਸਿਟੀ ਆਫ ਟੈਕਨੀਕਲ ਐਨਾਲਿਸਿਸ, ਕਿਉਂ ਟੈਕਨੀਕਲ ਐਨਾਲਿਸਿਸ ਚਾਹੀਦਾ, ਨੈਸੈਸਿਟੀ ਕੀ ਆ? ਕਿਉਂਕਿ ਸਾਡੇ ਕੋਲ ਡੇਟਾ, ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਜਿਹੜੀ ਹੈ ਡੇਟਾ ਬਹੁਤ ਆ।
ਡੇਟਾ ਜਿਹੜਾ ਆ ਇਟਸ ਇਨ ਇਟਸੈਲਫ, ਜੇ ਤੁਹਾਨੂੰ ਐਨਾਲਾਈਜ਼ ਕਰਨਾ ਹੁੰਦਾ ਡੇਟਾ, ਯੂ ਵਿਲ ਨੋ ਕਿ ਡੇਟਾ ਜਿਹੜਾ ਪੁਰਾਣਾ ਡੇਟਾ ਉਹਨੂੰ ਐਨਾਲਾਈਜ਼ ਕਰਕੇ ਅਸੀਂ ਬਹੁਤ ਵਧੀਆ ਰਿਜ਼ਲਟਸ ਦੇ ਉੱਤੇ ਪਹੁੰਚ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਕਿ ਇਹਦੀ ਮੈਕਸਿਮਮ ਪ੍ਰਾਈਸ ਕੀ ਆ, ਮਿਨੀਮਮ ਪ੍ਰਾਈਸ ਕੀ ਰਹੀ ਆ ਅੱਜ ਤੱਕ ਦੀ, ਕਿੰਨੀ ਵਾਰ ਇਹ ਫਲਾਨੀ ਪ੍ਰਾਈਸ ਟੱਚ ਕੀਤਾ, ਕਿੰਨੀ ਵਾਰ ਇਹਨੇ ਕਿੱਦਾਂ ਦੇ ਪੈਟਰਨ ਬਣਾਏ ਆ, ਇਹ ਡ੍ਰੌਪ ਹੋਏ ਆ, ਇਹਦੇ ਚ ਕਿਹੜੇ ਰੀਜ਼ਨਸ ਡ੍ਰੌਪ ਹੋਏ ਆ। ਸੋ ਬਹੁਤ ਇੰਪੋਰਟੈਂਟ ਫੈਕਟਰ ਹੁੰਦੇ ਜਿਹੜੇ ਸਾਨੂੰ ਪਤਾ ਹੋਣੇ ਚਾਹੀਦੇ ਆ, ਠੀਕ ਹੈ। ਸੋ ਨਾਊਡੇਜ਼ ਬਹੁਤ ਸਾਰੇ ਟ੍ਰੇਡਰ ਜਿਹੜੇ ਆ ਦੇ ਰਿਲਾਈ ਔਨ ਟੈਕਨੀਕਲ, ਸੋ ਦੇਰ ਆਰ ਸੋ ਮੈਨੀ ਟੂਲਸ ਐਸ ਵੈਲ ਜਿਹੜੇ ਸਾਨੂੰ ਬਣੇ ਬਣਾਏ ਟੈਕਨੀਕਲਸ ਕਰਕੇ ਦਿੰਦੇ ਆ। ਯੂ ਕੈਨ ਡੂ ਮੈਨੂਅਲੀ ਐਸ ਵੈਲ। ਬਹੁਤ ਸਾਰੇ ਰੀਜ਼ਨਸ ਹੁੰਦੇ ਜਿਹਦੇ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਤੁਸੀਂ ਟੈਕਨੀਕਲ ਅੱਜ ਕੱਲ੍ਹ ਬਹੁਤ ਹੈਲਪ ਮਿਲ ਜਾਂਦੀ ਸਾਨੂੰ। Main advantage of technical analysis over fundamental is that it's used for diverse market sector and currencies simultaneously. ਜਿਹੜੇ ਟੈਕਨੀਕਲ ਆ ਇਹ ਤੁਸੀਂ ਚਾਹੇ ਕ੍ਰਿਪਟੋ ਚ ਯੂਜ਼ ਕਰ ਲਓ, ਚਾਹੇ ਫੰਡਾ ਸਟਾਕ ਮਾਰਕੀਟ ਯੂਜ਼ ਕਰ ਲਓ, ਚਾਹੇ ਫੋਰੈਕਸ ਮਾਰਕੀਟ ਯੂਜ਼ ਕਰ ਲਓ, ਦ ਵਰਕ ਸੇਮ। ਇਹ ਸਾਰੀਆਂ ਮਾਰਕੀਟ ਦੇ ਵਿੱਚ ਸੇਮ ਕੰਮ ਕਰਦੇ ਆ, ਸੇਮ ਕੈਂਡਲਸ, ਸੇਮ ਪੈਟਰਨਸ, ਸੇਮ ਪ੍ਰਾਈਸ ਐਕਸ਼ਨਸ। ਸੋ ਤੁਹਾਨੂੰ ਇਹ ਚੀਜ਼ਾਂ ਬਹੁਤ ਹੈਲਪ ਕਰਦੀਆਂ ਨੋਇੰਗ ਕਿ learning to how to do to be a good technical analysis will help you in all the factors. So ਇਸ ਕਰਕੇ ਜ਼ਿਆਦਾ ਇੰਪੋਰਟੈਂਟ ਬਣ ਜਾਂਦੇ ਆ ਟੈਕਨੀਕਲ ਕੰਪੇਅਰਿੰਗ ਟੂ ਫੰਡਾਮੈਂਟਲਸ। ਨੋਵਿਸ ਜਿਹੜੇ ਨਵੇਂ ਟ੍ਰੇਡਰ ਹੁੰਦੇ ਆ ਉਹ ਥੋੜਾ ਜਿਹਾ ਅੱਕ ਜਾਂਦੇ ਦੇਖ ਕੇ, ਇਹਦਾ ਬਹੁਤ ਕੰਪਲੈਕਸ ਆ, ਮਤਲਬ ਯੂ نو it's not easy to understand, ਪਰ ਇਹ ਐਕਚੁਅਲੀ ਇੰਨੇ ਕੰਪਲਿਕੇਟਡ ਹੈ ਨਹੀਂ, ਕਿਉਂਕਿ ਕਈ ਵਾਰ ਇਹ ਡਿਪੈਂਡ ਕਰਦਾ ਤੁਹਾਨੂੰ ਟੀਚ ਕੌਣ ਕਰ ਰਿਹਾ, ਇਹ ਡਿਪੈਂਡ ਕਰਦਾ ਤੁਸੀਂ ਕਿੱਥੋਂ ਲਰਨ ਕਰ ਰਹੇ ਆ। ਸੋ ਜਦੋਂ ਤੁਸੀਂ ਲਰਨ ਕਰਦੇ ਆ ਇਹ ਚੀਜ਼ਾਂ ਤੁਹਾਨੂੰ ਇਹ ਦੇਖਣੀਆਂ ਪੈਣੀਆਂ ਕਿ ਉਹ ਬੰਦਾ ਕਿੰਨਾ ਕੰਪਲੀਕੇਟਡ ਤਰੀਕੇ ਦੇ ਨਾਲ ਤੁਹਾਨੂੰ ਸਿਖਾ ਰਿਹਾ, ਕਿੰਨੇ ਕੁ ਇੰਡੀਕੇਟਰ ਯੂਜ਼ ਕਰ ਰਿਹਾ, ਇੰਡੀਕੇਟਰ ਯੂਜ਼ ਕਰ ਲਓ, ਉਹ ਕਰ ਲਓ। ਨੋ, ਯੂ ਨੀਡ ਟੂ ਕੀਪ ਇਟ ਸਿੰਪਲ। ਜਿੰਨਾ ਸਿੰਪਲ ਰੱਖੋਗੇ ਆਪਣੀ ਟ੍ਰੇਡਿੰਗ ਨੂੰ, ਓਨਾ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਇਹਨੂੰ ਟੈਕਨੀਕਲ ਐਨਾਲਿਸਿਸ ਦੇ ਵਿੱਚ ਗਰੋ ਸਕਦੇ। ਪਰ ਅਗੇਨ ਇਟਸ ਨੋਟ 100%, ਨਥਿੰਗ ਇਜ਼ 100%। ਕੋਈ ਵੀ ਚੀਜ਼ ਮਾਰਕੀਟ ਦੇ ਵਿੱਚ 100% ਨਹੀਂ ਹੁੰਦੀ, ਇਹ ਚੀਜ਼ ਹਮੇਸ਼ਾ ਯਾਦ ਰੱਖਿਓ। ਮੋਸਟਲੀ ਸਾਰੇ ਜਿਹੜੇ ਫੋਰੈਕਸ ਬ੍ਰੋਕਰ ਹੁੰਦੇ ਆ ਦੇ ਪ੍ਰੋਵਾਈਡ ਯੂ ਚਾਰਟਸ, ਜਿੰਨੇ ਵੀ ਆਪਾਂ ਪਲੇਟਫਾਰਮ ਯੂਜ਼ ਕਰਦੇ ਆ ਉਹ ਚਾਰਟ ਸਾਰੇ ਫ੍ਰੀ ਹੁੰਦੇ ਆ। ਦੇਰ ਆਰ ਚਾਰਟਿੰਗ ਸੌਫਟਵੇਅਰਸ, ਟ੍ਰੇਡਿੰਗ ਵਿਊ ਜਾਂ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਸਾਨੂੰ ਚਾਰਟਸ ਪ੍ਰੋਵਾਈਡ ਕਰਦੀਆਂ। ਇਹ ਰੀਅਲ ਟਾਈਮ ਅਪਡੇਟ ਹੁੰਦੇ ਆ ਚਾਰਟਸ। ਸੋ ਜਿਹਨਾਂ ਨੂੰ ਨਹੀਂ ਪਤਾ, ਚਾਰਟਸ ਜਿਹੜੇ ਆ ਕਰੰਟ ਪ੍ਰਾਈਸ ਜਿਹੜੀ ਹੁੰਦੀ ਆ ਉਸ ਹਿਸਾਬ ਨਾਲ ਅਪਡੇਟ ਹੁੰਦੇ ਆ, ਐਂਡ ਦੈਨ ਹਿਸਟੋਰੀਕਲ ਡੇਟਾ ਜਿਹੜਾ ਉਹਨਾਂ ਦਾ ਆਟੋਮੈਟਿਕਲੀ ਸਟੋਰਡ ਹੁੰਦਾ ਆ। ਇਟ ਡਜ਼ਨਟ ਮੈਟਰ ਤੁਸੀਂ ਚਾਹੇ ਟ੍ਰੇਡਿੰਗ ਵਿਊ ਤੇ ਦੇਖ ਰਹੇ ਆ ਚਾਰਟ, ਤੁਸੀਂ ਚਾਹੇ ਮੈਟਾ ਟ੍ਰੇਡਰ ਚ ਦੇਖ ਰਹੇ ਆ ਜਾਂ ਕਿਸੇ ਹੋਰ ਆਨਲਾਈਨ ਪਲੇਟਫਾਰਮ ਤੇ ਦੇਖ ਰਹੇ ਆ, ਚਾਰਟਸ ਦੀ ਜਿਹੜੀ ਹਿਸਟੋਰੀਕਲ ਪ੍ਰਾਈਸ ਹੈ ਇਟ ਵਿਲ ਬੀ ਸੇਮ, ਬਿਕੋਜ਼ ਉਹ ਜੋ ਡੇਟਾ ਹੈਗਾ ਉਹ ਹੈਗਾ ਇਟ ਐਗਜ਼ਿਸਟਡ ਇਨ ਆਲ ਪਲੇਟਫਾਰਮਸ ਸੇਮ ਵੇ। ਇਟ ਕੁਡ ਬੀ ਡਿਫਰੈਂਟ ਵੇ ਆਫ ਲੁਕਿੰਗ ਐਟ ਚਾਰਟ ਕਿ ਟ੍ਰੇਡਿੰਗ ਵਿਊ ਤੇ ਪ੍ਰਾਈਸ ਡਿਫਰੈਂਟ ਹੈ, ਡਿਪੈਂਡ ਔਨ ਦ ਬ੍ਰੋਕਰਸ ਕੰਟਰੈਕਟ। ਮੈਟਾ ਟ੍ਰੇਡਰ ਦੇ ਪ੍ਰਾਈਸ ਡਿਫਰੈਂਟ ਹੈ, ਡਿਪੈਂਡ ਔਨ ਯੋਰ ਬ੍ਰੋਕਰਸ ਕੰਟਰੈਕਟ। ਸੋ ਇਹਦਾ ਪ੍ਰਾਈਸ ਐਕਸ਼ਨ ਕਈ ਵਾਰ ਡਿਫਰੈਂਟ ਹੁੰਦੇ ਆ, ਪਰ ਦੇ ਡਿਪੈਂਡ ਔਨ ਦ ਕੰਟਰੈਕਟ। ਸੋ ਉਹ ਤੁਹਾਨੂੰ ਯਾਦ ਰੱਖਣਾ ਪੈਣਾ ਕਿ ਹਮੇਸ਼ਾ ਕੰਟਰੈਕਟ ਜਿਹੜਾ ਆ ਸਹੀ ਸਿਲੈਕਟ ਕੀਤਾ ਹੋਣਾ ਚਾਹੀਦਾ, ਤਾਂ ਕਿ ਯੂ ਕੈਨ ਸੀ ਦ ਰੀਅਲ ਪ੍ਰਾਈਸ ਇਨ ਟ੍ਰੇਡਿੰਗ ਵਿਊ ਕੰਪੇਅਰਿੰਗ ਟੂ ਯੋਰ ਬ੍ਰੋਕਰ। ਸੋ ਡੈਮੋ ਪ੍ਰੈਕਟਿਸ ਜਦੋਂ ਆਪਾਂ ਕਰਦੇ ਆ, ਇਹਨਾਂ ਦਾ ਮੇਨ ਪਰਪਸ ਇਹੀ ਹੁੰਦਾ ਹੈ ਡੈਮੋ ਦਾ। ਡੈਮੋ ਦੇ ਵਿੱਚ ਤੁਸੀਂ ਟੈਕਨੀਕਲਸ ਨੂੰ ਬਹੁਤ ਸਹੀ ਤਰੀਕੇ ਨਾਲ ਅਜਮਾ ਸਕਦੇ ਆ। ਜਦੋਂ ਤੁਸੀਂ ਲਰਨ ਕਰੋਗੇ ਅੱਜ ਆਹ ਚੀਜ਼ਾਂ, ਫਿਰ ਇਹਨੂੰ ਡੈਮੋ ਦੇ ਵਿੱਚ ਜਾਇਓ ਆਪਣੇ ਅਕਾਊਂਟਸ ਦੇ ਵਿੱਚ। ਡੈਮੋ ਦੇ ਵਿੱਚ ਜਾ ਕੇ ਤੁਸੀਂ ਇਹ ਚੀਜ਼ਾਂ ਇੰਪਲੀਮੈਂਟ ਕਰ ਸਕਦੇ ਕਿ ਹਾਂ ਭਾਜੀ ਨੇ ਕਿਹਾ ਸੀ ਆਹ ਕੈਂਡਲਾਂ ਦੇਖਣੀਆਂ, ਆਹ ਕੈਂਡਲਾਂ ਦੇਖਣੀਆਂ, ਇਹ ਮੈਂ ਦੇਖੀਆਂ, ਮੈਂ ਟ੍ਰੇਡ ਲਿਆ। ਦੈਨ ਯੂ ਸੀ, ਰਾਈਟ ਇਟ ਡਾਊਨ, ਆਪਣਾ ਟ੍ਰੇਡਿੰਗ ਜਰਨਲ ਬਣਾਇਓ, ਰਾਈਟ ਇਟ ਡਾਊਨ ਕਿ ਹਾਂ ਮੈਂ ਆਹ ਕੈਂਡਲਾਂ ਦੇਖ ਕੇ ਟ੍ਰੇਡਿੰਗ ਲਿਆ ਸੀ, ਕਿਹੜੀ ਕੈਂਡਲ ਤੇ ਟ੍ਰੇਡ ਲਿਆ ਸੀ, ਕਿੰਨੀ ਕਨਫਰਮੇਸ਼ਨ ਦੇਖੀ ਸੀ, ਐਂਡ ਦੈਨ ਪ੍ਰੋਫਿਟ ਹੋਇਆ ਜਾਂ ਲਾਸ ਹੋਇਆ। ਸੋ ਬਹੁਤ ਕੁਝ ਹੁੰਦਾ ਹੈ। ਫੈਮਿਲਾਈਜ਼ ਕਰਨਾ ਆਪਣੇ ਆਪ ਨੂੰ ਚਾਰਟਸ ਦੇ ਨਾਲ ਬਹੁਤ ਵਧੀਆ ਚੀਜ਼ ਹੈ ਇਹ। ਸੌਰੀ। So charts provide detail about forex fluctuations during specific period of time. ਕਿੱਦਾਂ ਉਹ currencies ਜਿਹੜੀਆਂ move ਹੁੰਦੀਆਂ ਆ, fluctuate ਹੁੰਦੀਆਂ ਆ ਇੱਕ specific period ਦੇ ਵਿੱਚ। ਇਹ ਚਾਰਟ ਨੂੰ ਤੁਸੀਂ different time frame ਦੇ ਵਿੱਚ ਦੇਖ ਸਕਦੇ ਆ। ਲਾਸਟ 5 ਮਿੰਟ ਚ ਕੀ ਹੋਇਆ ਸੀ ਉਹ ਪੂਰੀ ਕੈਂਡਲ ਤੁਹਾਨੂੰ ਰਿਪਰੈਜ਼ੈਂਟ ਕਰੇਗੀ। ਲਾਸਟ 1 ਘੰਟੇ ਚ, ਲਾਸਟ ਅੱਧੇ ਘੰਟੇ ਚ, 4 ਘੰਟੇ ਚ, ਪੂਰੇ ਦਿਨ ਚ, ਇੱਕ ਵੀਕ ਦੇ ਵਿੱਚ ਕਿੰਨੀ ਪ੍ਰਾਈਸ ਮੂਵਮੈਂਟ ਹੋਈ ਆ, ਇਟ ਕੈਨ ਸ਼ੋ ਯੂ ਜਸਟ ਇਨ ਵਨ ਕੈਂਡਲ। ਸੋ ਤੁਸੀਂ ਉਹ ਸਾਰੇ ਟਾਈਮ ਸਕੇਲ ਚੇਂਜ ਕਰ ਸਕਦੇ ਹੋ। Prices can be charted. Prices can be charted on simple line graphs. So ਇਹਦੇ ਚ different graphs ਹੁੰਦੇ ਆ। ਲਾਈਨ ਗ੍ਰਾਫ ਵੀ ਹੁੰਦੇ ਜਿਹੜੇ ਸਾਨੂੰ ਦੱਸਦੇ ਆ ਕਿ ਡਾਇਰੈਕਸ਼ਨ ਦੇਖ ਸਕਦੇ ਆ, ਇਹ ਪ੍ਰਾਈਸ ਉੱਪਰ ਨੂੰ ਜਾਈ ਜਾ ਰਹੀ ਹੈ ਜਾਂ ਕਿੰਨੇ ਚਿਰ ਹੋ ਗਿਆ ਇਹਨੂੰ ਉੱਪਰ ਨੂੰ ਜਾਂਦੀ ਨੂੰ। ਯੂ نو ਬਾਰ ਚਾਰਟਸ ਆ ਜਾਂ ਕੈਂਡਲ ਸਟਿਕ ਚਾਰਟਸ ਆ ਜਿਹੜੇ ਆਪਾਂ ਦੇਖ ਸਕਦੇ ਆ। ਸੋ ਸਾਰਿਆਂ ਜ਼ਿਆਦਾ ਜਿਹੜਾ ਮੋਸਟ ਚਾਰਟ ਜਿਹੜਾ ਆਪਾਂ ਯੂਜ਼ ਕਰਦੇ ਆ ਕੈਂਡਲ ਸਟਿਕ ਆ।
because it's got a lot of data in there. Candlestick chart ਦੇ ਵਿੱਚ ਬਹੁਤ ਸਾਰਾ data ਹੁੰਦਾ ਹੈ. ਇੱਕ ਮਿੰਟ just guys, let me just check it out. Sorry, it's gone cold. ਸੋ ਆਪਾਂ ਗੱਲ ਕਰਾਂਗੇ ਕੈਂਡਲਸਟਿਕਸ ਬਾਰੇ ਤੇ ਕਿੱਦਾਂ ਇਹਨਾਂ ਨੂੰ ਯੂਜ਼ ਕਰਨਾ ਹੈ ਕੈਂਡਲਸਟਿਕਸ ਨੂੰ। ਸੋ ਠੀਕ ਹੈ, ਦਿਸ ਇਜ਼ ਹਾਊ ਦ ਕੈਂਡਲਸਟਿਕਸ ਲੁੱਕ ਲਾਈਕ। ਬਹੁਤ ਇੰਪੋਰਟੈਂਟ ਆ, ਪਤਾ ਹੋਣਾ ਚਾਹੀਦਾ ਕਿ ਮਤਲਬ ਕੀ ਆ ਇਸ ਲਾਈਨ ਦਾ, ਵਿਕ ਦਾ, ਕਿਉਂ ਬਣਦੀ ਆ ਬੋਡੀ, ਰੀਅਲ ਬੋਡੀ, ਇਹਦਾ ਕੀ ਮਤਲਬ ਆ। ਠੀਕ ਹੈ, ਸੋ ਸਾਰਿਆਂ ਨੂੰ ਇੰਪੋਰਟੈਂਟ ਜਦੋਂ ਆਪਾਂ ਕੈਂਡਲਸਟਿਕ ਦੇਖਦੇ ਹਾਂ, ਸੋ ਹਰੇਕ ਕੈਂਡਲਸਟਿਕ ਜਿਹੜੀ ਆ ਇਸ ਸਿਚੁਏਸ਼ਨ ਦੇ ਵਿੱਚ ਹੁੰਦੀ ਆ, either there's a wick on the top, the bottom, ਜਾਂ ਹੈ ਨਹੀਂ ਗੀ, ਜਾਂ completely wick ਹੈ ਨਹੀਂ ਗੀ, ਪਰ ਕੁਛ ਨਾ ਕੁਛ ਹੋਣਾ ਆ, ਉੱਪਰ ਥੱਲੇ ਬੋਡੀ ਦੇ ਵਿਕ ਲੱਗੇ ਬਣੀ ਆ, ਫੁੱਲ ਬੋਡੀ ਬਣੀ ਹੋਈ ਆ। ਠੀਕ ਆ, ਦੇ ਆਰ ਡਿਫਰੈਂਟ, ਸਾਰੇ ਡਿਫਰੈਂਟ ਪਿਕਚਰਸ ਬਣੀਆਂ ਹੁੰਦੀਆਂ, ਡਿਫਰੈਂਟ ਸ਼ੇਪਸ ਹੁੰਦੀਆਂ ਆ। ਕੀ ਮਤਲਬ ਹੈ ਇਹਦਾ, ਐਕਚੁਅਲ ਕੀ ਮਤਲਬ ਆ। ਸੋ ਜਦੋਂ ਆਪਾਂ ਵਿਕ ਦੇਖਦੇ ਆ, ਠੀਕ ਹੈ, ਇੱਥੋਂ ਵਿਕ ਇਹਦਾ ਮਤਲਬ ਇਹ ਆ ਕਿ ਇਹ ਜਦੋਂ ਜਿੱਦਾਂ ਹੁਣ ਮੰਨ ਲਓ 1 ਘੰਟੇ ਦੇ ਚਾਰਟ ਦੀ ਐਗਜ਼ਾਮਪਲ ਲੈ ਕੇ ਚੱਲਦੇ ਆਪਾਂ। 1 ਘੰਟੇ ਦੇ ਚਾਰਟ ਦੇ ਵਿੱਚ ਜਦੋਂ ਘੰਟਾ ਸ਼ੁਰੂ ਹੋਇਆ, ਜਿਹੜੀ ਪ੍ਰਾਈਸ ਸੀ ਇੱਥੇ ਸੀ, ਅੱਪਰ, ਜਿੱਥੇ ਉੱਪਰ ਟੌਪ, ਸੌਰੀ, ਸੋ ਇਹਦੀ ਇਸ ਸੌਰੀ I talk about this candle example, ਮੈਂ ਆਪਣੀ ਸਟਾਰਟ ਕਰ ਲਈ ਸੀ। ਸੋ ਇਸ ਕੈਂਡਲ ਦੇ ਹਿਸਾਬ ਨਾਲ ਜਦੋਂ ਇਹ ਕੈਂਡਲ ਓਪਨ ਹੋਈ, ਇਹਦੀ ਪ੍ਰਾਈਸ ਇਸ ਲੈਵਲ ਤੇ ਸੀ। ਠੀਕ ਹੈ, ਇੱਥੇ ਓਪਨ ਹੋਈ ਆ, ਐਸ ਵੀ ਸੈਡ ਓਪਨ। ਫਿਰ ਪ੍ਰਾਈਸ ਜਿਹੜੀ ਆ ਲੋ ਗਈ, ਠੀਕ ਹੈ, ਇੰਨੀ ਲੋ ਗਈ, but then it reverts back, ਵਾਪਸ ਇੱਥੇ ਆ ਕੇ ਉੱਪਰ ਨੂੰ ਗਈ। then it carry on going up। ਉਸ 1 ਘੰਟੇ ਦੇ ਵਿੱਚ ਕੀ ਕੀ ਹੋਇਆ ਇਸ ਕੈਂਡਲ ਦੇ ਵਿੱਚ, ਜਦੋਂ ਪ੍ਰਾਈਸ ਉੱਪਰ ਨੂੰ ਗਈ, then ਜਦੋਂ ਘੰਟਾ ਖਤਮ ਹੋਣ ਵਾਲਾ ਸੀ, ਪ੍ਰਾਈਸ ਕੇਮ ਬੈਕ ਡਾਊਨ ਤੇ ਇੱਥੇ ਆ ਕੇ ਬੰਦ ਹੋ ਗਈ ਪ੍ਰਾਈਸ। ਮਤਲਬ ਇਹ ਜਿਹੜੀ ਕੈਂਡਲਸ ਦਾ 1 ਘੰਟਾ ਪੂਰਾ ਹੋ ਗਿਆ। ਸੋ ਰਿਪੀਟ ਅਗੇਨ, ਜਦੋਂ ਘੰਟਾ ਸ਼ੁਰੂ ਹੋਇਆ, ਕੈਂਡਲ ਦੀ ਪ੍ਰਾਈਸ ਇੱਥੇ ਸੀ, ਫਿਰ ਪ੍ਰਾਈਸ ਡਾਊਨ ਗਈ, ਗੋਨ ਬੈਕ ਅਪ, ਪਰ ਜਦੋਂ ਘੰਟਾ ਫਿਨਿਸ਼ ਹੋਣ ਵਾਲਾ ਸੀ, ਪ੍ਰਾਈਸ ਜਿਹੜੀ ਆ ਇੱਥੇ ਫਿਨਿਸ਼ ਹੋਈ। ਸੋ ਪ੍ਰਾਈਸ ਜਦੋਂ ਘੰਟਾ ਸ਼ੁਰੂ ਹੋਇਆ, ਜਿੱਥੇ ਪ੍ਰਾਈਸ ਐਂਟਰ ਹੋਈ ਤੇ ਜਿੱਥੇ ਪ੍ਰਾਈਸ ਫਿਨਿਸ਼ ਹੋਈ ਉਸ ਘੰਟੇ ਦੀ, ਇਟ ਬਿਕਮਸ ਅ ਬੋਡੀ। ਤੇ ਜਿਹੜਾ ਉਸ ਟਾਈਮ ਦੇ ਵਿੱਚ 1 ਘੰਟੇ ਦੇ ਵਿੱਚ ਹਾਈਐਸਟ ਪੁਆਇੰਟ ਸੀ ਤੇ ਲੋਐਸਟ ਪੁਆਇੰਟ ਸੀ, that becomes a wick, ਪੂੰਛ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਪੂੰਛ ਬਣ ਗਈ, ਵਿਕ ਬਣ ਗਈ। ਠੀਕ ਹੈ, ਸੋ ਵੀ ਆਲਵੇਸ ਸੇ ਵਿਕਸ ਜਿਹੜੀਆਂ ਪੂੰਛਾਂ ਹੁੰਦੀਆਂ ਆ, ਐਂਡ ਦੈਨ ਦ ਬੋਡੀ। ਹੁਣ ਦੂਜੇ ਘੰਟੇ ਦੇ ਵਿੱਚ ਕੀ ਆ, ਦੂਜੇ ਘੰਟੇ ਦੇ ਵਿੱਚ ਜਦੋਂ ਇੱਥੇ ਕੈਂਡਲ ਫਿਨਿਸ਼ ਹੋਈ, ਇਹ ਕੈਂਡਲ ਹੁਣ ਦੂਜੇ ਘੰਟੇ 'ਚ ਐਂਟਰ ਹੋ ਗਈ ਤੇ ਇੱਥੇ ਦੂਜੇ ਘੰਟੇ ਦੇ ਵਿੱਚ ਇੱਥੇ ਓਪਨ ਹੋ ਗਈ। ਸੋ ਕਿਉਂਕਿ ਪ੍ਰਾਈਸ ਪਹਿਲਾਂ ਉੱਪਰ ਨੂੰ ਜਾ ਰਹੀ ਸੀ, ਇਹਨੇ ਫੇਰ ਟਰਾਈ ਕੀਤੀ ਉੱਪਰ ਨੂੰ ਜਾਣ ਦੀ। ਠੀਕ ਹੈ, ਪਰ ਉਸ ਘੰਟੇ ਦੇ ਵਿੱਚ ਪ੍ਰਾਈਸ ਥੱਲੇ ਨੂੰ ਡੱਪ ਪਈ, ਫਿਰ ਦੈਨ ਇਟ ਕੈਰੀ ਔਨ ਕਮਿੰਗ ਡਾਊਨ, ਇਟ ਕੇਮ ਟੂ ਦਿਸ ਲੈਵਲ। ਸੋ ਜਦੋਂ ਦੂਜਾ ਘੰਟਾ ਖਤਮ ਹੋਣ ਵਾਲਾ ਸੀਗਾ, ਪ੍ਰਾਈਸ ਫੇਰ ਥੋੜੀ ਵਧੀ, ਇੱਥੇ ਆ ਕੇ ਖਤਮ ਹੋ ਗਈ, ਮਤਲਬ ਇਟ ਮੂਵ ਟੂ ਦ ਨੈਕਸਟ ਕੈਂਡਲ। ਸੋ ਓਪਨ ਬੋਡੀ ਬਣ ਗਈ, ਓਪਨ ਇੱਥੇ ਹੋਈ ਪ੍ਰਾਈਸ ਘੰਟੇ ਦੇ ਪਹਿਲੇ ਸੈਕਿੰਡ ਦੇ ਵਿੱਚ, ਤੇ ਘੰਟੇ ਦੇ ਲਾਸਟ ਸੈਕਿੰਡ ਦੇ ਵਿੱਚ ਪ੍ਰਾਈਸ ਇੱਥੇ ਬੰਦ ਹੋਈ। ਤੇ ਉਸ ਘੰਟੇ ਦੇ ਵਿੱਚ ਪ੍ਰਾਈਸ ਸਾਰਿਆਂ ਨਾਲੋਂ ਲੋਅਰ ਇੰਨੀ ਗਈ ਸੀਗੀ ਤੇ ਸਾਰਿਆਂ ਨਾਲੋਂ ਹਾਈਅਰ ਇੰਨੀ ਗਈ ਸੀ। ਸੋ ਜਿਹੜੀ ਬੋਡੀ ਆ ਉਹ ਓਪਨ ਤੇ ਕਲੋਜ਼ ਦੇ ਵਿੱਚ ਰਹਿ ਗਈ, ਤੇ ਜਿਹੜੀ ਵਿਕ ਆ ਉਹ ਹਾਈਐਸਟ ਤੇ ਲੋਐਸਟ ਦੇ ਵਿੱਚ ਰਹਿ ਗਈ। ਸੋ ਇਹ ਬਹੁਤ ਇੰਪੋਰਟੈਂਟ ਹੈ ਅੰਡਰਸਟੈਂਡ ਕਰਨਾ ਕਿ ਕਿੱਦਾਂ ਕੈਂਡਲ ਨੂੰ ਇਹਨੂੰ ਰੀਡ ਕਰਨਾ ਹੈ। ਸੋ ਇਹਨਾਂ ਨੂੰ ਕੀ ਕਰਨ ਦੇ ਯੂਜ਼ ਕਰ ਸਕਦੇ ਆ ਆਪਾਂ, ਕਿਸੇ ਵੀ ਟਾਈਮ ਫਰੇਮ ਦੇ ਵਿੱਚ ਇਹਨਾਂ ਨੂੰ ਯੂਜ਼ ਕਰ ਸਕਦੇ ਆ। 1 ਦਿਨ, 1 ਘੰਟਾ, 30 ਮਿੰਟ, 5 ਮਿੰਟ, 1 ਮਿੰਟ, 15 ਮਿੰਟ। ਇਹ ਸਿਰਫ ਸਾਨੂੰ ਪ੍ਰਾਈਸ ਐਕਸ਼ਨ ਡਿਸਕ੍ਰਾਈਬ ਕਰਦੀਆਂ, ਉਸ ਟਾਈਮ ਫਰੇਮ ਦੇ ਵਿੱਚ ਕੀ ਪ੍ਰਾਈਸ ਐਕਸ਼ਨ ਹੋਇਆ, ਮਤਲਬ 1 ਘੰਟੇ ਦੇ ਵਿੱਚ ਕਿੰਨੀ ਪ੍ਰਾਈਸ ਚੇਂਜ ਹੋਈ ਆ। ਸੋ ਦੈਟਸ ਵਾਟ ਦ ਮੀਨਿੰਗ ਆਫ ਕੈਂਡਲ ਇਜ਼। ਇਹ ਕੈਂਡਲ ਦਾ ਮਤਲਬ ਇਹ ਆ ਕਿ 1 ਘੰਟੇ ਦੇ ਵਿੱਚ ਕੀ ਚੇਂਜਸ ਆਏ ਉਸ ਪ੍ਰਾਈਸ ਦੇ ਵਿੱਚ। ਠੀਕ ਹੈ, ਸੋ ਦੇ ਬਹੁਤ ਸਾਰੇ ਡਿਫਰੈਂਟ ਕੈਂਡਲਸਟਿਕ ਪੈਟਰਨਸ ਆ, ਪਰ ਜਿਹੜੇ 8 ਮੇਨ ਆ, not even 6, there are 8 main candlesticks। ਮੈਂ sorry, I added last 2 yesterday evening, so ਮੈਂ ਐਡ ਕਰਨਾ ਜਿੱਥੇ ਭੁੱਲ ਗਿਆ, but there's 8 of them I'm going to show you today। ਮੈਂ ਅੱਜ ਤੁਹਾਨੂੰ ਦਿਖਾਉਣੇ ਆ। doji candles, near doji group, engulfing candles, evening stars, harami candles, tweezer candles, inside candles, outside candles। ठीक है,
ਸੋ ਪਹਿਲਾਂ ਆਪਾਂ ਡੋਜੀ ਗਰੁੱਪ, ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਪਾਰਟ ਆ, ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਗਰੁੱਪ ਆਫ ਕੈਂਡਲਸ ਆ, ਉਹ ਹੈਗਾ ਡੋਜੀ। ਡੋਜੀ ਯੂ ਵਿਲ ਕਮ ਅਕ੍ਰੋਸ ਲੋਡਸ ਆਫ them। ਡੋਜੀ ਕੈਂਡਲਸ ਵਿਦਾਊਟ ਅ ਬੋਡੀ, ਜਸਟ ਅ ਟੇਲ। ਇਹਦੇ ਚ ਕੋਈ ਬੋਡੀ ਨਹੀਂ ਹੁੰਦੀ। ਮਤਲਬ ਜਦੋਂ ਇਹਦਾ ਘੰਟਾ ਸ਼ੁਰੂ ਹੋਇਆ, ਇੱਥੇ ਪ੍ਰਾਈਸ ਸਟਾਰਟ ਹੋਈ, then it's gone down, then it's gone up, ਪਰ ਜਦੋਂ ਘੰਟਾ ਖਤਮ ਹੋਣ ਵਾਲਾ ਸੀ ਲਾਸਟ ਸੈਕਿੰਡ ਦੇ ਵਿੱਚ, it came back to the same price where it started and move on to the next one। ਹੁਣ ਇੱਥੇ next one ਜਾ ਕੇ it started here, price ਇੱਥੇ ਸਟਾਰਟ ਹੋਈ, then price gone down, ਪਰ ਜਦੋਂ ਘੰਟਾ ਖਤਮ ਹੋਣ ਵਾਲਾ ਸੀ price came back up, ਉੱਥੇ ਵਾਪਸ ਆ ਗਈ, ਇੱਥੇ ਖਤਮ ਹੋ ਗਈ, then move to the next one। ਠੀਕ ਹੈ, ਨੈਕਸਟ ਵਨ ਦੇ ਵਿੱਚ ਪ੍ਰਾਈਸ ਉੱਪਰ ਨੂੰ ਗਈ, ਪਰ ਪ੍ਰਾਈਸ ਘੰਟਾ ਖਤਮ ਹੋਣ ਤੋਂ ਪਹਿਲਾਂ ਪਾਸ ਫੇਰ ਉਸੇ ਲੈਵਲ ਤੇ ਆ ਗਈ, ਦੈਨ ਇਟ ਮੂਵਸ ਟੂ ਨੈਕਸਟ ਵਨ। ਸੋ ਇਸ ਲੈਵਲ ਦੇ ਉੱਤੇ ਆ ਗਏ, ਪ੍ਰਾਈਸ ਜਿੱਥੇ ਐਂਟਰ ਹੋਈ ਉਹ ਘੰਟਾ ਪ੍ਰਾਈਸ ਉੱਥੇ ਹੀ ਰਹੀ, देयर वाज नो मूवमेंट एट ऑल बिकॉज देयर वाज नो लिक्विडिटी इन द मार्केट। ਔਰ ਕਈ ਵਾਰ ਹੌਲੀਡੇ ਹੁੰਦਾ ਹੈ ਜਾਂ ਮਾਰਕੀਟ ਦੇ ਵਿੱਚ ਐਕਟੀਵਿਟੀ ਘੱਟ ਹੁੰਦੀ ਆ, ਸੋ that is when these candles were made। ਸੋ ਇਹ ਇੰਪੋਰਟੈਂਟ ਹੁੰਦਾ ਹੈ ਇਹਨਾਂ ਨੂੰ ਜਾਣਨਾ। ਹੈਮਰ ਤੇ ਹੈਂਗਿੰਗ ਮੈਨ, ਹੈਮਰ ਤੇ ਹੈਂਗਿੰਗ ਮੈਨ ਜਿਹੜੇ ਹੁੰਦੇ ਆ, ਸੌਰੀ ਪਹਿਲਾਂ ਤਾਂ ਮੈਂ ਤੁਹਾਨੂੰ ਆਹ ਸਮਝਾ ਲਵਾਂ। ਸੋ ਇਹਦੇ ਚ ਬੇਸਿਕਲੀ ਵਿਕਸ ਹੁੰਦੀਆਂ ਆ, ਬਣੀਆਂ ਹੋਈਆਂ ਬਹੁਤ ਜ਼ਿਆਦਾ। ਠੀਕ ਹੈ, ਸੋ ਇਸ ਕਰਕੇ ਆਪਾਂ ਇਹਨਾਂ ਨੂੰ ਡਿਫਰੈਂਟ ਨੇਮ ਦਿੰਦੇ ਆ। ਲੌਂਗ ਲੈਗ ਡੋਜੀ, ਕਿਉਂਕਿ ਇਹਦੀਆਂ ਵਿਕ ਜਿਹੜੀਆਂ ਆ ਬਹੁਤ ਲੰਬੀਆਂ ਲੰਬੀਆਂ ਆ, ਤਾਂ ਬੋਡੀ ਹੈ ਨਹੀਂ। ਡਰੈਗਨ ਫਲਾਈ, ਜਿਹਦੀ ਉੱਪਰ ਬੋਡੀ ਹੁੰਦੀ ਆ ਪਰ ਥੱਲੇ ਵਿਕ ਥੱਲੇ ਲੌਂਗ ਹੁੰਦੀ ਹੈ। ਗ੍ਰੇਵਸਟੋਨ ਵਾਂਗੂ ਹੁੰਦੀ ਡੋਜੀ, ਜਿੱਥੇ ਇੱਕ ਲੰਬੀ ਲਾਈਨ ਹੁੰਦੀ ਆ ਪਰ ਐਂਡ ਤੇ ਆ ਕੇ ਜਿੱਥੇ ਪ੍ਰਾਈਸ ਫਿਨਿਸ਼ ਤੇ ਐਂਟਰ ਹੁੰਦੀ ਆ, ਐਂਟਰ ਤੇ ਫਿਨਿਸ਼ ਹੁੰਦੀ ਆ। ਫੋਰ ਪ੍ਰਾਈਸ ਡੋਜੀ, ਜਿੱਥੇ ਪ੍ਰਾਈਸ ਮੂਵਮੈਂਟ ਹੋਈ ਨਹੀਂ ਕੰਪਲੀਟਲੀ, ਉੱਥੇ ਰਹੀ ਜਿੱਥੇ ਐਂਟਰ ਹੋਈ ਸੀ ਪ੍ਰਾਈਸ। ਸੋ ਇਹਦੇ ਵਿੱਚ ਇੱਕ ਹੋਰ ਜਿਹੜਾ ਗਰੁੱਪ ਹੁੰਦਾ, ਪਹਿਲੇ ਚ ਬੋਡੀ ਹੈ ਨਹੀਂ ਸੀ, ਇਹਦੇ ਚ ਥੋੜੀ ਬੋਡੀ ਹੁੰਦੀ ਹੈ। ਹੈਮਰ ਇਹਨੂੰ ਸਾਦੇ ਆ ਥੋੜਾ। ਠੀਕ ਹੈ, ਹੈਂਗਿੰਗ ਮੈਨ, ਜਿੱਥੇ ਬੰਦਾ ਲਮਕਦਾ ਬੰਦਾ, ਮਤਲਬ ਉਹਨੂੰ ਬਣਾਇਆ ਤੇ ਤਾਂ ਆਪਾਂ ਹੈਂਗਮੈਨ ਗੇਮ ਖੇਡਦੇ ਹੁੰਦੇ ਸੀ। ਸੋ ਦਿਸ ਇਜ਼ ਵਾਟ ਐਗਜ਼ੈਕਟਲੀ ਰਿਪਰੈਜ਼ੈਂਟ ਦਾ। ਸੋ ਹੈਮਰ, hanging man, so where the wick is longer than the body, they look at the same but are positioned among in different candles differently। ਠੀਕ ਹੈ, ਸੋ ਸੇਮ ਲੱਗਦੇ ਸੇਮ ਹੀ ਆ, ਇੱਕ ਬੇਰਿਸ਼ ਹੈ ਇੱਕ ਬੁਲਿਸ਼ ਆ, ਪਰ ਦੇ ਡਿਪੈਂਡ ਔਨ ਕਿ ਉਹ ਕਿਹੜੀਆਂ ਕੈਂਡਲਾਂ ਦੇ ਅਲੋਂਗ ਉਹਨਾਂ ਨੂੰ ਦੇਖ ਸਕਦੇ ਆ। ਸੋ ਜੇ ਬੇਰਿਸ਼ ਪੈਟਰਨ ਆ ਰਿਹਾ, ਚਾਰਟ ਪ੍ਰਾਈਸ ਥੱਲੇ ਨੂੰ ਜਾ ਰਹੀ ਹੈ ਕਨਸਟੈਂਟਲੀ, ਠੀਕ ਹੈ, ਜਦੋਂ ਚਾਰਟ ਕਨਸਟੈਂਟਲੀ ਬਣ ਰਿਹਾ ਆ, ਸੋ ਜਿੰਨੀ ਵੀ ਪ੍ਰਾਈਸ ਡਿਫਰੈਂਸ, ਪ੍ਰਾਈਸ ਐਕਸ਼ਨ ਹੁੰਦਾ ਆ, ਪ੍ਰਾਈਸ ਚੇਂਜ ਹੁੰਦੀ ਆ, ਉਹਨੇ ਕੈਂਡਲ ਫਾਰਮ ਕਰੀ ਜਾਣੀ ਹੈ। ਸੋ ਪ੍ਰਾਈਸ ਸਟਾਰਟ ਇੱਥੇ ਹੋਈ 1 ਘੰਟੇ ਚ, ਇੱਥੇ ਹੋਈ 1 ਘੰਟੇ ਚ, 2 3 4 5 6 7 8 ਘੰਟਿਆਂ ਦੇ ਵਿੱਚ ਪ੍ਰਾਈਸ ਇੱਥੋਂ ਲੈ ਕੇ ਇੱਥੇ ਤੱਕ ਪਹੁੰਚੀ। ਸੋ 1 ਘੰਟੇ ਦਾ ਰਿਪਰੈਜ਼ੈਂਟ ਕਰਦੀਆਂ ਸਾਨੂੰ ਇਦਾਂ। ਤੁਸੀਂ 5 ਮਿੰਟ ਵੀ ਕਰ ਸਕਦੇ ਆ, 10 ਮਿੰਟ ਵੀ ਕਰ ਸਕਦੇ ਆ। ਸੋ ਉਹਨੇ ਮਿੰਟਾਂ ਦੇ ਵਿੱਚ ਇਹ ਕੈਂਡਲਾਂ ਜਿਹੜੀਆਂ ਆ, ਤੁਹਾਨੂੰ ਕਿੰਨੀ ਪ੍ਰਾਈਸ ਚੇਂਜਸ ਹੋਈਆਂ ਆ ਉਹ ਦੱਸਦੀਆਂ ਆ। ਠੀਕ ਹੈ, ਹੁਣ ਇਹ ਬੇਰਿਸ਼ ਮੋਡ ਸੀ, ਮਤਲਬ ਮਾਰਕੀਟ ਥੱਲੇ ਨੂੰ ਆ ਰਹੀ ਸੀਗੀ, ਪਰ ਐਂਡ ਤੇ ਆ ਕੇ ਸਾਨੂੰ ਜਿਹੜੀ ਆ ਹੈਂਗਮੈਨ ਡੋਜੀ ਬਣ ਗਈ। ਹੈਂਗਮੈਨ ਹੁੰਦੀ ਆ ਜਦੋਂ ਰੈੱਡ ਬਣੀਆਂ ਕੈਂਡਲਾਂ ਆ ਰਹੀਆਂ ਤੇ ਐਂਡ ਤੇ ਆ ਕੇ ਇਹ ਜਿਹੜੀ ਆ ਗ੍ਰੀਨ ਫਾਰਮ ਹੋ ਗਈ, ਮਤਲਬ ਆਪੋਜ਼ਿਟ ਕਲਰ ਦੇ ਵਿੱਚ ਫਾਰਮ ਹੋ ਗਈ। ਆਪੋਜ਼ਿਟ ਕਲਰ ਦੇ ਵਿੱਚ ਫਾਰਮ ਹੋਣ ਤੋਂ ਬਾਅਦ ਫਿਰ ਦੂਜੀ ਤੇ ਤੀਜੀ। ਸੋ ਜਦੋਂ ਵੀ ਨਾਰਮਲੀ ਤੁਸੀਂ ਚਾਰਟ ਦੇ ਵਿੱਚ ਇਹ ਕੈਂਡਲਾਂ ਦੇਖਦੇ ਆ, ਯੂ ਲੁੱਕ ਐਟ ਦਿਸ ਕੈਂਡਲ, ਕਿ ਪਹਿਲਾ ਪੈਟਰਨ ਜਿਹੜਾ ਸੀ ਆਪੋਜ਼ਿਟ ਸੀਗਾ, ਥੱਲੇ ਨੂੰ ਆ ਰਿਹਾ ਸੀ, ਸੋ ਇੱਕਦਮ ਹੀ ਗ੍ਰੀਨ ਕੈਂਡਲ ਬਣ ਗਈ, ਉਹ ਵੀ ਡੋਜੀ ਕੈਂਡਲ ਆ। ਐਂਡ ਦੈਨ ਨਾਓ ਤੁਸੀਂ ਦੂਜੀ ਤੇ ਤੀਜੀ ਕੈਂਡਲ ਵੇਟ ਕਰਨੀ ਆ ਉਹਦੀ। ਸੋ ਚਾਰਟ ਦਾ ਟਾਈਮ ਸੇਮ ਰੱਖਣਾ, 1 ਘੰਟਾ ਦੇਖ ਰਿਹਾ ਤਾਂ 1 ਘੰਟਾ ਹੀ ਦੇਖਣਾ, ਅੱਧਾ ਘੰਟਾ ਦੇਖ ਰਿਹਾ ਤਾਂ ਅੱਧਾ ਘੰਟਾ ਹੀ ਰੱਖਣਾ। ਸੋ ਅਗਲੀਆਂ 2 ਕੈਂਡਲਸ ਜਿਹੜੀਆਂ ਆ, ਦੇ ਵਿਲ ਰਿਪਰੈਜ਼ੈਂਟ ਯੂਰ ਕਨਫਰਮੇਸ਼ਨ। ਠੀਕ ਹੈ, ਸੋ ਜਦੋਂ ਆਪਾਂ ਇਹਨਾਂ ਨੂੰ ਹੈਮਰ ਨੂੰ ਦੇਖ ਕੇ ਟ੍ਰੇਡ ਲੈਣਾ ਆ, ਆਪਾਂ ਪਹਿਲਾਂ ਦੇਖਣੀ ਆ ਸੋ ਮੈਨੀ ਰੈਡ ਕੈਂਡਲਸ, ਫਿਰ ਦੇਖਣੀ ਗ੍ਰੀਨ ਕੈਂਡਲ ਆਈ ਜਿਹੜੀ ਲੌਂਗ ਲੈਗ ਆ ਪਰ ਉੱਪਰ ਬੋਡੀ ਛੋਟੀ ਆ। ਸੋ ਉਹਦੇ ਵਿੱਚ ਕੀ ਹੁੰਦਾ ਕਿ ਉਸ ਤੋਂ ਬਾਅਦ ਦੂਜੀ ਕੈਂਡਲ ਤੇ ਤੀਜੀ ਕੈਂਡਲ ਬੜੀਆਂ ਸੇਮ ਕਲਰ ਦੀਆਂ, ਮਤਲਬ ਮਾਰਕੀਟ ਜਿਹੜੀ ਆ ਸ਼ੋ ਕਰਦੀ ਹੈ ਕਿ ਅਸੀਂ ਹੁਣ ਵਾਪਸ ਚੱਲਦੇ ਆ, ਵਾਪਸ ਪ੍ਰਾਈਸ ਜਿਹੜੀ ਆ ਉੱਪਰ ਨੂੰ ਚੱਲੀ ਆ। ਤੁਸੀਂ ਇੱਥੇ ਜਾ ਕੇ ਟ੍ਰੇਡ ਲੈ ਸਕਦੇ ਆ ਤੀਜੀ ਕੈਂਡਲ ਦੇ ਵਿੱਚ, ਯੂ ਕੈਨ ਬਾਏ ਦੈਟ। ਜਿਹੜਾ ਸੈਲ ਹੁੰਦਾ ਆ ਉਹਦਾ ਦੇਖਣਾ ਹੁੰਦਾ ਕਿ ਆਪੋਜ਼ਿਟ, ਉਹਦੇ ਚ ਕੀ ਹੁੰਦਾ ਆ ਕਿ ਮਾਰਕੀਟ ਉੱਪਰ ਨੂੰ ਜਾ ਰਹੀ ਆ ਪਹਿਲਾਂ, ਫਿਰ ਇੱਕਦਮ ਹੀ ਆ ਕੇ ਉੱਥੇ ਹੈਮਰ ਬਣ ਗਿਆ। ਹੈਮਰ ਬਣਨ ਤੋਂ ਬਾਅਦ ਹੈਮਰ ਜਿਹੜਾ ਹੁੰਦਾ ਆ ਬੇਰਿਸ਼ ਆ, ਹੈਂਗਮੈਨ ਜਿਹੜਾ ਹੁੰਦਾ ਆ ਬੁਲਿਸ਼ ਆ। ਸੋ ਹੈਮਰ ਬਣਨ ਤੋਂ ਬਾਅਦ ਸੌਰੀ ਹੈਂਗਮੈਨ ਜਿਹੜਾ ਆ ਬੇਰਿਸ਼ ਆ। ਸੋ ਪਹਿਲਾਂ ਬੁਲਿਸ਼ ਮਾਰਕੀਟ ਆ, ਸੋ ਦੈਨ ਵੀ ਹੈਡ ਹੈਂਗਿੰਗ ਮੈਨ ਕਮਿੰਗ ਇਨ,
ਐਂਡ ਹੈਂਗਮੈਨ ਜਦੋਂ ਆਇਆ ਉਸ ਤੋਂ ਬਾਅਦ ਦੂਜੀ ਕੈਂਡਲ ਤੀਜੀ ਕੈਂਡਲ ਯੂ ਟੇਕ ਅ ਟ੍ਰੇਡ देयर ਐਂਡ ਦੈਨ ਇਟ ਵਿਲ ਕੈਰੀ ਔਨ। ਸੋ ਇਦਾਂ ਮਾਰਕੀਟ ਦੇ ਵਿੱਚ ਇਹ ਚੀਜ਼ਾਂ ਦੇਖ ਕੇ ਜਦੋਂ ਆਪਾਂ ਟ੍ਰੇਡ ਲੈਂਦੇ ਆ this is what we need to see। ਸੋ ਇਹਦਾ ਸਿਰਫ ਇੱਕੋ ਪੈਟਰਨ ਆ ਬਿਕੋਜ਼ ਆਪਣੇ ਕੋਲ ਬਹੁਤ ਸਾਰੇ ਇਦਾਂ ਦੇ ਪੈਟਰਨ ਆ ਜਿਹੜੇ ਦੇਖਣੇ ਆ ਆਪਾਂ ਤੇ ਟ੍ਰੇਡ ਲੈਣੇ ਆ। ਸੋ ਲੌਂਗ ਸ਼ੈਡੋ ਵਿਕ ਉਹ ਵਿਕ ਜਿਹੜੀ ਆ ਉਹ ਅਪ ਟੂ 2 ਜਾਂ 3 ਗੁਣਾ ਬੋਡੀ ਤੋਂ ਵੱਡੀ ਹੁੰਦੀ ਆ। ਠੀਕ ਆ। ਸੋ ਜਿਹੜੀ ਵਿਕ ਹੁੰਦੀ ਆ ਨੋਰਮਲੀ ਜਿੰਨੀ ਵੀ ਬੋਡੀ ਆ ਨਾ ਉਹ ਤੋਂ ਦੁੱਗਣੀ ਜਾਂ ਤਿੱਗਣੀ ਹੁੰਦੀ ਆ, ਮਤਲਬ 2-3 ਗੁਣਾ ਵੱਡੀ ਹੁੰਦੀ ਆ। ਲਿਟਲ ਔਰ ਨੋ ਅਪਰ ਵਿਕ, ਸੋ ਉੱਪਰ ਜਾ ਕੇ ਕੋਈ ਵਿਕ ਹੁੰਦੀ ਆ ਜਾਂ ਨਹੀਂ ਹੁੰਦੀ ਉਹ ਜ਼ਰੂਰੀ ਨਹੀਂ। ਸੋ ਹੈਂਗਮੈਨ ਇਦਾਂ ਆ, ਹੈਮਰ ਇਦਾਂ, ਹੈਮਰ ਮਤਲਬ ਉਹਦੇ ਕੰਪਲੀਟਲੀ ਵਿਕ ਹੈ ਨਹੀਂ, ਹੈਂਗਮੈਨ ਦੇ ਉੱਤੇ ਥੋੜੀ ਜਿਹੀ ਵਿਕ ਬਣੀ ਹੋਈ ਆ। The real body of is in the upper third of the trading range। ਠੀਕ ਹੈ। ਸੋ ਉੱਪਰਲੇ ਹਿੱਸੇ ਦੇ ਵਿੱਚ ਨੋਟ ਥੱਲੇ ਜਾਂ ਨੋਟ ਗੱਬੇ, ਉੱਪਰਲੇ ਹਿੱਸੇ ਦੇ ਵਿੱਚ ਬੋਡੀ ਬਣੀ ਹੋਈ ਆ, ਤਾਂ ਇਹਨੂੰ ਆਪਾਂ ਕਾਊਂਟ ਕਰਨਾ ਇਸ ਕ੍ਰਾਈਟੇਰੀਆ ਨੂੰ ਇਹਦੇ ਵਿੱਚ ਆਉਣ ਦੇ ਲਈ। ਠੀਕ ਆ। ਸੋ ਜੇ ਬੇਰਿਸ਼ ਮਾਰਕੀਟ ਆਉਂਦੀ ਆ ਤਾਂ ਜਿਹੜੀ ਆ ਹੈਮਰ ਆ ਉਹ ਬੁਲਿਸ਼ ਮਤਲਬ ਗ੍ਰੀਨ ਹੋਊਗਾ, ਜੇ ਬੁਲਿਸ਼ ਆ ਰਹੀ ਆ ਤਾਂ ਹੈਂਗਮੈਨ ਬਣ ਜਾਊਗਾ ਤੇ ਉਹ ਰੈੱਡ ਹੋਊਗਾ, ਉਹਨੂੰ ਥੱਲੇ ਨੂੰ ਜਾਣ ਦਾ ਸਾਈਨ ਦੇਣਾ। ਸੋ ਇਹਦਾ ਮਤਲਬ ਜੇ ਰੈੱਡ ਕੈਂਡਲ ਆਈਆਂ ਪਹਿਲਾਂ ਆਹ ਦੇਖ ਲਈ, ਇਹਦਾ ਮਤਲਬ ਇਹ ਸਾਈਨ ਹੈ ਕਿ ਹੁਣ ਮਾਰਕੀਟ ਨੇ ਸਲੋ ਡਾਊਨ ਹੋ ਗਈ ਆ। ਸੋ ਨਾਓ ਇਟ ਮਾਈਟ ਬੀ ਰਿਵਰਸਲ। ਸੋ ਅਸੀਂ ਇੱਥੇ ਨਹੀਂ ਟ੍ਰੇਡ ਲੈਣਾ, ਅਸੀਂ ਵੇਟ ਕਰਨੀ ਦੂਜੀ ਕੈਂਡਲ ਤੇ ਤੀਜੀ ਕੈਂਡਲ ਫਾਰਮ ਹੋਣ ਦੀ। ਜੋ ਤੀਜੀ ਕੈਂਡਲ ਫਾਰਮ ਹੋਈ ਦੈਟ ਇਜ਼ ਵੈਨ ਵੀ ਕੈਨ ਐਂਟਰ ਕੀ ਕਨਫਰਮਿੰਗ ਕਿ ਹਾਂ ਇਹ ਟ੍ਰੇਡ ਕਨਫਰਮ ਕਰਦਾ ਪਿਆ ਹੁਣ ਕਿ ਮਾਰਕੀਟ ਜਿਹੜੀ ਆ ਰਿਵਰਸ ਟ੍ਰੈਂਡ ਦੇ ਵਿੱਚ ਚਲ ਗਈ ਆ। The hammer is a bullish reversal pattern that forms during down trend। ਸੋ ਹੈਮਰ ਜਿਹੜਾ ਆ ਜਦੋਂ ਬੇਰਿਸ਼ ਮਾਰਕੀਟ ਚੱਲ ਰਹੀ ਹੁੰਦੀ ਆ ਉਦੋਂ ਫਾਰਮ ਹੁੰਦਾ ਹੈ, ਮਤਲਬ ਇਹ ਸਾਨੂੰ ਦੱਸਦਾ ਸਾਈਨ ਕਿ ਮੈਂ ਹੁਣ ਬੁਲਿਸ਼ ਹੋਣ ਲੱਗਾ ਆ। ਮਤਲਬ ਜਦੋਂ ਇਹ ਆ ਗਿਆ ਹੈਮਰ ਵੇਟ, ਦੈਨ ਉਸ ਤੋਂ ਬਾਅਦ ਸੈਕਿੰਡ ਕੈਂਡਲ ਦੇਖਣੀ ਆ, ਥਰਡ ਕੈਂਡਲ ਦੇਖਣੀ, ਤੇ ਥਰਡ ਕੈਂਡਲ ਦੇ ਵਿੱਚ ਤੁਸੀਂ ਐਂਟਰ ਕਰ ਸਕਦੇ ਟ੍ਰੇਡ ਦੇ ਵਿੱਚ। Just because you see hammer from the downtrend doesn't mean you automatically place a buy order। ਠੀਕ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਜੇ ਆਪਾਂ ਹੈਮਰ ਦੇਖ ਲਿਆ ਤਾਂ ਆਪਾਂ ਆਟੋਮੈਟਿਕਲੀ ਬਾय ਆਰਡਰ ਪਲੇਸ ਕਰ ਦੇਣਾ। ਸੋ ਇਹ ਇੰਪੋਰਟੈਂਟ ਚੀਜ਼ ਆ, ਆਪਾਂ ਉਹਦੀ ਕਨਫਰਮੇਸ਼ਨ ਵੇਟ ਕਰਨੀ 2 ਤੇ 3। ਜੋ ਤੀਜੀ ਕੈਂਡਲ ਵੀ ਸੇਮ ਸਪੋਰਟ ਆ ਗਈ ਜਦੋਂ ਮੰਨ ਲਓ ਘੰਟਾ ਹੋ ਗਿਆ, 2 ਘੰਟੇ ਹੋ ਗਏ, ਤੀਜੀ ਕੈਂਡਲ ਨੂੰ ਵੀ ਅੱਧਾ ਘੰਟਾ ਹੋ ਗਿਆ ਐਂਡ ਦੈਨ ਇਜ਼ ਸਪੋਰਟਿੰਗ ਕੀ ਇਜ਼ ਸਟਿਲ ਗ੍ਰੀਨ ਐਂਡ ਦੈਨ ਵੀ ਐਂਟਰ ਇਨ ਦੈਟ ਟ੍ਰੇਡ ਐਂਡ ਦੈਟਸ ਇਟ, ਦੈਨ ਇਟ ਜਸਟ ਕੈਰੀ ਔਨ। ਜਿਹੜਾ ਹੈਂਗਮੈਨ ਆ ਉਹ ਬੇਰਿਸ਼ ਆ। ਠੀਕ ਆ। ਬੇਰਿਸ਼ ਆ ਮਤਲਬ ਕਿ ਜਿਹੜਾ ਪਹਿਲਾਂ ਬੁਲਿਸ਼ ਟ੍ਰੈਂਡ ਆ ਰਿਹਾ, ਮਾਰਕੀਟ ਦੀ ਪ੍ਰਾਈਸ ਉੱਪਰ ਨੂੰ ਵੱਧ ਰਹੀ ਆ। ਠੀਕ ਆ। ਫਿਰ ਹੈਂਗਮੈਨ ਉੱਥੇ ਸਾਨੂੰ ਮਿਲ ਗਿਆ ਕਿ ਹਾਂ ਹੈਂਗਮੈਨ ਦਾ ਸਾਈਨ ਕ੍ਰੀਏਟ ਹੋ ਗਿਆ। ਸੋ ਉੱਥੇ ਹੀ ਸਾਈਨ ਕ੍ਰੀਏਟ ਹੋ ਗਿਆ, ਦੈਨ ਅਸੀਂ ਦੂਜੀ ਕੈਂਡਲ ਦੀ ਵੇਟ ਕਰਨੀ ਐਂਡ ਤੀਜੀ ਕੈਂਡਲ ਦੀ ਵੇਟ ਕਰਨੀ। ਜੇ ਤਿੰਨੋਂ ਕੈਂਡਲ ਸੇਮ ਕਲਰ ਦੀਆਂ ਆ ਦੈਨ ਅਸੀਂ ਤੀਜੀ ਕੈਂਡਲ ਦੇ ਵਿੱਚ ਐਂਟਰ ਕਰਨਾ। ਸੋ ਐਗਜ਼ਾਮਪਲ ਕਨਫਰਮੇਸ਼ਨ ਦੀ ਇਹੀ ਆ, ਪਹਿਲਾ ਦੂਜਾ ਤੀਜਾ। ਸੋ ਮੋਸਟਲੀ ਜਿਹੜੇ ਅਗਰੈਸਿਵ ਟ੍ਰੇਡਰ ਹੁੰਦੇ ਆ ਦੂਜੀ ਕੈਂਡਲ ਤੇ ਐਂਟਰ ਕਰ ਜਾਂਦੇ, ਜਦੋਂ ਦੂਜੀ ਕੈਂਡਲ ਫਿਨਿਸ਼ ਹੁੰਦੀ ਆ ਦੇ ਐਂਟਰ ਇਨ ਅ ਟ੍ਰੇਡ। ਪਰ ਐਜ਼ ਅ ਸੇਫ ਟ੍ਰੇਡਰ ਮੈਂ ਜਿਹੜਾ ਤੁਹਾਨੂੰ ਮੈਥਡ ਟੀਚ ਕਰੂੰਗਾ ਕਿ ਵੇਟ ਫॉर द ਸੈਕਿੰਡ ਟੂ ਫਿਨਿਸ਼ ਐਂਡ ਦੈਨ ਐਂਟਰ ਇਨ ਅ ਥਰਡ ਕੈਂਡਲ, ਫਰਸਟ ਹਾਫ ਆਫ ਥਰਡ ਕੈਂਡਲ। ਤੁਸੀਂ 15-20 ਮਿੰਟ ਵੇਟ ਕਰਕੇ ਤੁਸੀਂ ਐਂਟਰ ਕਰ ਸਕਦੇ ਆ। ਜੇ 15 ਮਿੰਟ ਦੀ ਕੈਂਡਲ ਦੇਖ ਰਹੇ ਆ ਤੁਸੀਂ 5 ਮਿੰਟ ਵੇਟ ਕਰੋ, ਐਂਟਰ ਕਰ ਲਓ। ਜੇ ਘੰਟੇ ਦੀ ਕੈਂਡਲ ਦੇ ਰਹੇ ਆ ਤੁਸੀਂ 20 ਮਿੰਟ 30 ਮਿੰਟ ਦੇਖ ਕੇ ਉਹਦੇ ਚ ਐਂਟਰ ਕਰ ਲਓ। ਸੋ ਦੈਟਸ ਹਾਊ ਯੂ ਕੈਨ ਐਂਟਰ ਆਪਣਾ ਟ੍ਰੇਡ ਲੈ ਸਕਦੇ ਹੋ। Hammer and hangman should give you heads up that the market is slowing and be setting up for the reversal। ਸੋ ਇਹਨਾਂ ਦਾ ਮਤਲਬ ਇਹੀ ਆ ਕਿ ਜਦੋਂ ਇਹ ਕੈਂਡਲ ਮਿਲ ਗਈ ਇਹਦਾ ਮਤਲਬ ਇਹ ਕਿ ਮਾਰਕੀਟ ਹੁਣ ਸਲੋ ਹੋ ਰਹੀ ਆ ਤੇ ਹੁਣ ਹੋ ਸਕਦਾ ਕਿ ਜਿਹੜਾ ਟ੍ਰੈਂਡ ਪਹਿਲਾਂ ਆ ਰਿਹਾ ਆ ਉਹ ਚੇਂਜ ਹੋਣ ਵਾਲਾ ਆ। Almost always goes in the direction if opens on opposite side of the wick। ਠੀਕ ਆ। Tail usually represent the reversal except when the reversal covers the tail। ਸੋ ਨੋਰਮਲੀ ਜਦੋਂ ਟੇਲ ਦੇਖਦੇ ਆ ਤਾਂ ਮਤਲਬ ਹੁੰਦਾ ਕਿ ਇਹ ਰਿਵਰਸਲ ਅਸੈਪਟ ਹੋ ਗਿਆ। ਸੋ ਇਸ ਤੋਂ ਬਾਅਦ ਦੂਜੀ ਕੈਂਡਲ ਦੇਖਣੀ ਆ ਤੇ ਤੀਜੀ ਵੀ ਕੈਨ ਜਸਟ ਐਂਟਰ ਇਨ ਦ ਟ੍ਰੇਡ। ਠੀਕ ਆ। ਸੋ ਇਨਵਰਟਡ ਹੈਮਰ ਐਂਡ ਸ਼ੋਵਲ, ਸੋ ਪਹਿਲਾਂ ਜਿਹੜੇ ਸੀ ਹੈਂਗਮੈਨ ਐਂਡ ਹੈਮਰ ਉੱਪਰ ਸੀਗੀਆਂ, ਇਹਦੇ ਵਿੱਚ ਥੱਲੇ ਆ ਜਾਂਦੀਆਂ। ਸੋ ਇਹਨੂੰ ਸਾਦੇ ਆ ਇਨਵਰਟਡ ਹੈਮਰ ਤੇ ਸ਼ੋਵਲ ਜਿੱਦਾਂ ਆਪਾਂ ਐਕਚੁਅਲੀ ਸ਼ੋਵਲ ਹੁੰਦੀ ਆ। ਸੋ ਇਹ ਵੀ ਕੰਪਲੀਟਲੀ ਇਦਾਂ ਹੁੰਦੇ ਆ, ਇਹ ਆਪੋਜ਼ਿਟ ਡਾਇਰੈਕਸ਼ਨ ਫਾਰਮ ਕਰਦੇ ਆ, ਪਰ ਇਹ ਲੋਅਰ ਪਾਰਟ ਹੁੰਦਾ ਆ ਬੋਡੀ, ਇਹਦੀ ਬੋਡੀ ਜਿਹੜੀ ਆ ਲੋਅਰ ਪਾਰਟ ਤੇ ਹੁੰਦੀ ਆ। ਤੇ ਇਹਦੀ ਜਿਹਨੂੰ ਸ਼ੋਵਲ ਕਹਿੰਦੇ ਆ ਸ਼ੂਟਿੰਗ ਸਟਾਰ ਹੁੰਦਾ ਆ, ਇਹਦੀ ਬੋਡੀ ਜਿਹੜੀ ਆ ਲੋਅਰ ਪਾਰਟ ਤੇ ਹੁੰਦੀ। ਸੋ ਇਹ ਬਹੁਤ ਇੰਪੋਰਟੈਂਟ ਆ ਇਹ ਚੀਜ਼ਾਂ ਦੇਖਣੀਆਂ। ਠੀਕ ਹੈ। ਸ਼ੋਵਲ ਐਂਡ ਸ਼ੂਟਿੰਗ ਸਟਾਰ ਮਤਲਬ ਬੋਡੀ ਜਿਹੜੀ ਟੇਲ ਆ ਉੱਪਰਲੀ ਬੋਡੀ ਤੇ ਆ, ਜਿਹੜੀ ਬੋਡੀ ਆ ਥੱਲੇ ਆ ਉਹਦੇ, then it just carries on। There you go। The inverted hammer occurs when price has been falling, suggests the possibility of reversal
its long upper shadow shows the price was trying to go higher, suggesting the slowdown of the current traction and reversal potential। ठीक है, so मतलब ਉਹ ਤੁਹਾਨੂੰ ਦੱਸਦੀ ਹੈ ਕਿ ਜਿਹੜਾ ਪਹਿਲਾ ਟ੍ਰੈਂਡ ਆ ਰਿਹਾ ਆ, ਇਹ ਜਿਹੜੀ ਪ੍ਰਾਈਸ ਜਿਹੜੀ ਕੈਂਡਲ ਆ ਇਹ ਦਿਖਾ ਰਹੀ ਹੈ ਕਿ ਪਹਿਲਾਂ ਰਿਵਰਸ ਹੋਇਆ ਟ੍ਰੈਂਡ, ਟਰਾਈ ਕੀਤੀ ਰਿਵਰਸ ਹੋਣ ਦੀ, ਪਰ ਜਦੋਂ ਇਹ ਕਲੋਜ਼ ਹੋਈ ਆ ਇਟ ਕਨਵਰਟਡ ਇਨਟੂ ਆਪੋਜ਼ਿਟ ਰਿਵਰਸਲ, ਕਿ ਇਹਦਾ ਸਲੋ ਡਾਊਨ ਹੋਣ ਦਾ ਸਾਈਨ ਹੈ। ਸ਼ੋਬਲ ਵੀ ਇਦਾਂ ਹੀ, ਸ਼ੂਟਿੰਗ ਸਟਾਰ ਜਿਹਨੂੰ ਕਹਿੰਦੇ ਆ, ਇਹ ਵੀ ਇਦਾਂ ਹੀ ਆ। ਸੋ ਇਹਦੇ ਚ ਮਾਰਕੀਟ ਬੁਲਿਸ਼ ਹੋ ਰਹੀ ਆ, ਪਰ ਜਦੋਂ ਇਹ ਐਂਡ ਤੇ ਤੁਸੀਂ ਸਪੌਟ ਕਰ ਲਈ ਸ਼ੂਟਿੰਗ ਸਟਾਰ, and then you wait for the second candle and enter in the third one if it's forming the same color। engulfing candles ਇਹ ਥੋੜੀਆਂ ਡਿਫਰੈਂਟ ਨੇ, ਇਹਦੇ ਚ ਦੋ ਕੈਂਡਲਾਂ ਹੁੰਦੀਆਂ ਚੈੱਕ ਕਰਨ ਲਈ, ਦੋ ਕੈਂਡਲਾਂ ਹਮੇਸ਼ਾ ਇਕੱਠੀਆਂ ਫਾਰਮ ਹੁੰਦੀਆਂ ਜਦੋਂ ਬੁਲਿਸ਼ engulfing ਤੇ ਬੇਰਿਸ਼ engulfing ਫਾਰਮ ਹੁੰਦੀ ਹੈ। ਬੁਲਿਸ਼ ਦੇ ਵਿੱਚ ਪਹਿਲਾਂ ਬੁਲਿਸ਼ ਬੇਰਿਸ਼ ਪੈਟਰਨ ਜਿਹੜਾ ਹੁੰਦਾ, ਪਹਿਲੇ ਬੇਰਿਸ਼ ਕੈਂਡਲ ਆਉਂਦੀ ਹੈ, ਫਿਰ ਬੁਲਿਸ਼ ਕੈਂਡਲ ਆਉਂਦੀ ਹੈ। ਬੇਰਿਸ਼ ਦੇ ਵਿੱਚ ਪਹਿਲਾਂ ਬੁਲਿਸ਼ ਕੈਂਡਲ ਹੁੰਦੀ ਆ ਤੇ ਫਿਰ ਬੇਰਿਸ਼ ਕੈਂਡਲ ਫਾਰਮ ਹੁੰਦੀ ਆ। ਸੋ ਬੇਰਿਸ਼ engulfing, ਬੁਲਿਸ਼ engulfing। ਸੋ ਜਿਹੜੀ ਵੀ ਬੁਲਿਸ਼ ਆ ਮਤਲਬ ਸੈਕੰਡ ਕੈਂਡਲ ਬੁਲਿਸ਼ ਹੁੰਦੀ ਆ, ਬੇਰਿਸ਼ ਆ ਤਾਂ ਸੈਕੰਡ ਕੈਂਡਲ ਬੇਰਿਸ਼ ਹੁੰਦੀ ਆ। So we only look at the bodies to determine engulfing candles. It is where the body of the current candle completely swallow the body of previous candle। So ਇਹ ਉਹ ਏਰੀਆ ਜਿੱਥੇ ਪਹਿਲੀ ਕੈਂਡਲ ਦੀ ਬੋਡੀ ਜਿਹੜੀ ਆ completely swallowed by second candle। ਸੋ ਇਹ ਤਾਂ ਵੈਲਿਡ ਆ ਇਹ। ਸੋ ਜੇ ਆਪ ਇਹਦੀ ਬੋਡੀ ਉੱਪਰ ਥੱਲੇ ਹੋਈ ਆ ਇਸ ਕੈਂਡਲ ਦੇ ਮੈਚ ਤੋਂ ਨਹੀਂ ਹੁੰਦੀ ਪਈ, that means it's invalid। ਸੋ ਜਦੋਂ ਇਹ ਦੋ ਕੈਂਡਲਾਂ ਬਣੀਆਂ ਆ ਪਰ ਪਹਿਲੀ ਕੈਂਡਲ ਦੀ ਬੋਡੀ ਦੂਜੀ ਕੈਂਡਲ ਨੇ ਖਾ ਲਈ ਆ ਐਗਜ਼ੈਕਟਲੀ ਕੰਪਲੀਟਲੀ, that means it's valid। so now you waiting for third to second and third and then you enter। ਇੱਥੇ ਵੀ ਇਦਾਂ ਆ ਬੇਰਿਸ਼ ਦੇ ਵਿੱਚ। ਸੋ ਬੇਰਿਸ਼ ਦੇ ਵਿੱਚ ਪਹਿਲਾ ਬੁਲਿਸ਼ ਮੋਮੈਂਟਮ ਚੱਲ ਰਿਹਾ ਆ, ਸੋ ਬੁਲਿਸ਼ ਰੁਕਿਆ, ਦੈਨ ਬੇਰਿਸ਼ ਕੈਂਡਲ ਜਿਹੜੀ ਆ ਉਹਨੇ ਇਹਨੂੰ ਖਾ ਲਿਆ ਪਹਿਲੀ ਕੈਂਡਲ ਨੂੰ ਕੰਪਲੀਟਲੀ, ਠੀਕ ਆ, ਵੱਡੀ ਹੋ ਗਈ ਉਹਦੇ ਤੋਂ। ਸੋ ਈਟ ਨੇ, ਦੈਨ ਯੂ ਵੇਟ ਫॉर द ਸੈਕੰਡ ਐਂਡ ਥਰਡ ਐਂਡ ਦੈਨ ਯੂ ਐਂਟਰ ਇਨ ਇਟ। ਠੀਕ ਹੈ, ਇਦਾਂ ਬੇਰਿਸ਼ engulfing ਸੇਮ ਪੈਟਰਨ, ਸਿਰਫ ਇਹਨਾਂ ਨੂੰ ਸਪੌਟ ਕਰਨਾ ਪੈਂਦਾ ਚਾਰਟ ਤੇ। ਇਹ ਤੁਸੀਂ ਕੀ ਕਰ ਸਕਦੇ ਆ, ਹਲ ਤਾਂ ਹੋਰ ਵੀ ਬਹੁਤ ਹੈ ਪੈਟਰਨਸ, ਤੁਸੀਂ ਇਹਨਾਂ ਨੂੰ ਪ੍ਰਿੰਟ ਕਰ ਸਕਦੇ ਆ। ਯੂ ਕੈਨ ਪ੍ਰਿੰਟ them and then you can sorry ਤੁਸੀਂ ਪ੍ਰਿੰਟ ਕਰਕੇ ਇਹਨੂੰ ਆਪਣੇ ਕੰਪਿਊਟਰ ਦੇ ਮੂਹਰੇ ਰੱਖ ਸਕਦੇ ਆ ਤਾਂ ਕਿ ਤੁਹਾਨੂੰ ਯਾਦ ਰਵੇ ਕਿ ਇਹਨਾਂ ਦੇ ਹੋਣ ਦਾ ਮਤਲਬ ਕੀ ਆ when we going to enter in the market। ਠੀਕ ਹੈ, engulfing candle is more significant if it happens near the support level। so ਜੇ support level ਦੇ near happen ਹੁੰਦਾ ਆ, ਇਹ ਬਹੁਤ ਜ਼ਿਆਦਾ helpful ਹੁੰਦੀ ਹੈ। it's even more significant if it hits near another high or low। ਠੀਕ ਹੈ, ਜੇ ਹਾਈ ਔਰ ਲੋ ਹੋਵੇ ਉੱਥੇ ਫਾਰਮ ਹੋਵੇ ਦੈਨ ਇਟਸ ਈਵਨ ਮੋਰ ਬੈਨੀਫੀਸ਼ੀਅਲ ਐਸ ਵੈਲ। ਸੋ ਇਹ ਚੀਜ਼ਾਂ ਦੇਖਣੀਆਂ ਤੁਹਾਨੂੰ ਆਉਣੀਆਂ ਚਾਹੀਦੀਆਂ। ਹਾਈ ਲੋ ਕਿੱਦਾਂ ਦੇਖਣੇ ਆ, ਸਪੋਰਟ ਰੈਜ਼ਿਸਟੈਂਸ ਕਿੱਦਾਂ ਦੇਖਣੀ ਆ, ਜਿਹੜੇ ਮੈਂ ਤੁਹਾਨੂੰ ਲੇਟਰ ਔਨ ਦੱਸਣੇ ਆ। ਸੋ ਯੂ ਵਿਲ ਲਰਨ ਐਵਰੀਥਿੰਗ ਟੂਡੇ। ਈਵਨਿੰਗ ਸਟਾਰ, you know, that's important as well। there we go। so bullish pattern ਬਣਿਆ ਆ। ਸੋ ਈਵਨਿੰਗ ਸਟਾਰ ਜਿਹਦੇ ਦੋਨਾਂ ਪਾਸੇ ਸਾਡੇ ਕੋਲ ਵੇਖਿਆ ਬੋਡੀ ਆ ਪਰ ਸਮਾਲ ਵਿਕ, ਬੋਡੀ ਦੇ ਸੇਮ ਦੋਨਾਂ ਸਾਈਜ਼ ਸੇਮ ਸਾਈਜ਼ ਐਸ ਬੋਡੀ ਆ ਜਿਹੜੀ ਵਿਕਸ ਆ, ਤੇ ਉਸ ਤੋਂ ਬਾਅਦ ਜਿਹੜਾ ਆ ਈਵਨਿੰਗ ਸਟਾਰ ਦੈਨ ਇਟ ਗੈਟ ਦ ਸੈਕੰਡ ਕੈਂਡਲ। The evening star is topping pattern। It is identified by the last candle in the pattern opening below the previous day small real body। ਠੀਕ ਹੈ, ਸੋ ਆ ਕੱਲ ਜਦੋਂ ਮਾਰਕੀਟ ਖਤਮ ਹੋਈ ਸੀ ਆਹ ਕੈਂਡਲ ਬਣੀ ਸੀਗੀ, ਫਾਰਮ ਬਣੀ ਸੀ। ਇਸ ਅੱਜ ਦੇ ਦਿਨ ਜਿਹੜੀ ਨਵੀਂ ਕੈਂਡਲ ਫਾਰਮ ਹੋਈ ਆ ਇਹਦੀ ਬੋਡੀ ਜਿਹੜੀ ਆ ਉਹ ਤੋਂ ਡਾਊਨ ਫਾਰਮ ਹੋਈ ਆ। ਸੋ ਇਹ ਚੀਜ਼ਾਂ ਦੇਖਣੀਆਂ ਸ਼ੁਰੂ ਕਰ ਦਿਓ ਮੈਪਸ ਦੇ ਚਾਰਟਸ ਦੇ ਵਿੱਚ। ਸੋ ਜਦੋਂ ਵੀ ਤੁਸੀਂ ਇਹ ਕੈਂਡਲ ਦੇਖੀ, ਅੱਜ ਮਾਰਕੀਟ ਬੰਦ ਹੋਈ, ਦੂਜੇ ਦਿਨ ਮਾਰਕੀਟ ਓਪਨ ਹੋਈ, ਤਾਂ ਸੀ ਵਿਚ ਕੈਂਡਲ ਇਜ਼ ਦ ਫਰਸਟ ਵਨ ਟੂ ਫਾਰਮ ਇਨ ਦੈਟ ਡੇ। ਜਿਹੜੀ ਕੈਂਡਲ ਫਰਸਟ ਵਨ ਫਾਰਮ ਹੋਈ ਆ ਉਹਦੇ ਤੇ ਪਹਿਲੀ ਕੈਂਡਲ ਦੇ ਦਿਨ ਦੀ ਕੈਂਡਲ ਦੇ ਵਿੱਚ ਕਿੰਨਾ ਫਰਕ ਹੈ। ਸੋ ਵੈਨ ਯੂ ਸੀ ਦ ਡਿਸਟੈਂਸ that is your evening star made। bearish harami, bearish harami ਜਿਹੜੀ ਆ ਇਹ small black ਜਾਂ red real body ਹੁੰਦੀ ਆ completely inside the previous। ਠੀਕ ਆ, engulfing ਦੇ ਵਿੱਚ ਪਹਿਲਾਂ ਛੋਟੀ ਕੈਂਡਲ ਸੀ, ਦੂਜੀ ਕੈਂਡਲ ਉਹਨੂੰ ਟੇਕ ਅਪ ਕਰਦੀ ਸੀ। ਇਹਦੇ ਚ ਪਹਿਲਾਂ ਵੱਡੀ ਕੈਂਡਲ ਹੈ, ਦੂਜੀ ਕੈਂਡਲ ਛੋਟੀ ਆ, it stays within the body of the other candle previous candle। ਸੋ ਇਹਦੇ ਚ ਉਲਟਾ ਹੁੰਦਾ ਹਰਾਮੀ ਦੇ ਵਿੱਚ। ਬੁਲਿਸ਼ ਦੇ ਹਰਾਮੀ ਦੇ ਵਿੱਚ ਪਹਿਲਾਂ bearish ਕੈਂਡਲ ਆ, ਸੋ ਲਾਸਟ ਕੈਂਡਲ ਵੀ ਬੇਰਿਸ਼ ਆ, ਪਰ ਜਿਹੜੀ ਉਹਦੀ ਬੁਲਿਸ਼ ਕੈਂਡਲ ਬਣੀ ਆ ਉਹ ਵਿਦਿਨ ਉਹਦੀ ਬੋਡੀ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਇਟ ਹੈਜ਼ ਟੂ ਸਟਾਰਟ ਸੇਮ, ਇਟ ਹੈਜ਼ ਟੂ ਸਟਾਰਟ ਉੱਥੇ ਸਟਾਰਟ ਹੋ ਕੇ ਉਸ ਪਹਿਲੀ ਬੋਡੀ ਦੇ ਪਹਿਲਾਂ ਹੀ ਮਤਲਬ ਉਹਦੇ ਵਿੱਚ ਫਿਨਿਸ਼ ਹੋਣੀ ਚਾਹੀਦੀ ਆ, ਫਿਰ ਉਦੋਂ ਉਹਨੂੰ ਅਸੀਂ ਕਹਿੰਦੇ ਆ ਐਜ਼ ਅ ਕੁਆਲੀਫਾਈਡ ਬੁਲਿਸ਼ ਹਰਾਮੀ।
ठीक है, बेरिश हरामी, बुलिश हरामी, मतलब इथों बुलिश पैटर्न बन लगा आ, इथों बेरिश पैटर्न बन लगा। बेरिश हरामी क्रॉस ਜਿਹਨੂੰ ਕਹਿੰਦੇ ਆ, ਜਿਹਦਾ ਆਪਾਂ ਦੱਸਿਆ ਸੀ ਡੋਜੀ ਦਾ ਹਨਾ, ਬਟ ਇਟਸ ਕਾਲਡ ਓ ਗॉड, ਐਨੀਬਡੀ ਕੈਨ ਗਿਵ ਮੀ ਨੇਮ, ਕੀ ਇਹਨੂੰ ਸਾਡੇ ਡੋਜੀ ਗਰੁੱਪ ਦੀ ਕੈਂਡਲ ਆ ਇਹ, ਲੌਂਗ ਲੈਗ ਡੋਜੀ। Yeah, you can just say gravestone as well. Long leg doji is more suitable ਕਿਉਂਕਿ ਦੋਨੇ ਪਾਸੇ ਲੈਗਸ ਆ ਰਹੀਆਂ ਬਣੀਆਂ ਹੋਈਆਂ। ਗ੍ਰੇਵਸਟੋਨ ਇਸ ਜਿੱਥੇ ਇੱਕ ਪਾਸੇ ਸ਼ੁਰੂ ਹੁੰਦੀ ਆ, ਸੌਰੀ ਦ ਬਾਟਮ ਪਾਰਟ ਤੇ ਸ਼ੁਰੂ ਹੁੰਦੀ ਆ, ਦ ਉੱਪਰ ਵਾਲੀ ਜਿਹੜੀ ਆ ਉਹ ਕੀ ਸਕਦੇ ਉਹਨੂੰ, ਜਿਹੜੀ ਫਲਾਈ ਵਾਲੀ ਹੁੰਦੀ ਆ, ਕੀ ਨਾਂ, ਯੂ ਕੈਨ ਮੇਕ ਯੂਰ ਓਨ ਨੇਮਸ, ਤੁਸੀਂ ਆਪਣੇ ਨਾਂ ਰੱਖ ਸਕਦੇ ਆ, ਜ਼ਰੂਰੀ ਨਹੀਂ ਹੁੰਦਾ ਕਿ ਤੁਹਾਨੂੰ ਉਹ ਯਾਦ ਰੱਖਣਾ, ਯੂ ਕੈਨ ਜਸਟ ਮੇਕ ਯੂਰ ਨੇਮ ਅਕੋਰਡਿੰਗ ਟੂ ਯੂਰ ਓਨ ਕਨਵੀਨੀਅੰਸ। ठीक है, bearish Harami cross, a bullish Harami cross occurs in a downtrend where the down candle is followed by doji. The doji is within the real body of the prayer session. The implications are the same as the bullish Harami. ठीक है? Yeah, dragonfly. Yeah. So tweezers. Next part is tweezers. So tweezer भी candles ही देनी है। ਮੈਂ ਕਦੀ ਹਰਾਮੀ ਦੀਆਂ ਯੂਜ਼ ਨਹੀਂ ਕੀਤੀਆਂ, ਆ ਮੋਸਟਲੀ ਯੂਜ਼ ਟਵੀਜ਼ਰਸ, ਆ ਸੀਨ ਅ ਲੋ, ਸੀਨ ਨੀਜ ਡੋਜੀ ਗਰੁੱਪ, ਹੈਮਰ, ਸ਼ੋਵਲ, shooting star, evening star, used all of them, ਪਰ these ones, harami cross and bearish harami cross ਮੈਂ ਕਦੇ use ਨਹੀਂ ਕੀਤੀਆਂ, ਪਰ I came across a lot of them when I was reading about candle patterns and stuff. tweezers, so tweezers ਜਿੱਦਾਂ ਇਹਨਾਂ ਦਾ ਨਾਮ ਆ, ਠੀਕ ਆ, ਸੋ ਦੋਨੋਂ ਜਿਹੜੀਆਂ ਕੈਂਡਲਸ ਆ same size but different colors, same size different colors, same bodies, same legs different colors, so legs can be different, doesn't matter, ਬੋਡੀਆਂ ਸੇਮ ਹੋਣੀ ਚਾਹੀਦੀਆਂ, ਠੀਕ ਹੈ। extended uptrend or downtrend, giving heads up that it may be reversal happening, ਜੋ ਇਹ ਕੈਂਡਲਾਂ ਫਾਰਮ ਕਰਦੀਆਂ ਆ, ਇਹਦਾ ਮਤਲਬ ਇਹ ਹੁੰਦਾ ਕਿ the uptrend or downtrend going to form, ਇਹ ਛੇਤੀ ਹੁਣ ਮਾਰਕੀਟ ਜਿਹੜੀ ਆ ਰਿਵਰਸ ਹੋਣ ਵਾਲੀ ਹੈ, ਜਿੱਥੇ ਵੀ ਪੈਟਰਨ ਨੂੰ ਇਹ ਫੋਲੋ ਕਰ ਰਹੀ ਆ ਪਹਿਲਾਂ, ਠੀਕ ਹੈ। So it doesn't matter if there's a wick or not, so wick ਦਾ ਨਹੀਂ ਮੈਟਰ, ਬੋਡੀ ਆ, ਸੋ ਪੋਜੀਸ਼ਨ ਜਿਹੜੀ ਬੋਡੀ ਦੀ ਉਹ ਇੱਕ ਦੂਜੇ ਦੇ ਨਾਲ ਹੋਣੀ ਚਾਹੀਦੀ, ਥੋੜਾ ਬਹੁਤਾ ਛੋਟਾ ਵੱਡਾ ਹੁੰਦਾ ਚੱਲੂਗਾ, ਪਰ not too big difference। ਸੋ ਜਦੋਂ ਇਹ ਫਾਰਮ ਹੁੰਦੀਆਂ, ਯੂ ਕੈਨ ਜਸਟ ਸੀ ਕਿ ਇਹ ਟਵੀਜ਼ਰਾਂ ਆਉਂਦੀਆਂ ਪਈਆਂ। Sorry guys, I think the most effective tweezers have the following characteristics, ਜਿਹੜੇ ਜ਼ਿਆਦਾ ਇੰਪੋਰਟੈਂਟ ਜਿਹੜੀ ਦੇਖਣਾ ਦੇ ਟਵੀਜ਼ਰ ਦੇਖਣੀ ਹੈ, ਜਿਹੜੀ ਪਹਿਲੀ ਕੈਂਡਲ ਹੁੰਦੀ ਆ, ਇਹ ਸੇਮ ਓਵਰਆਲ ਟ੍ਰੈਂਡ, ਐਸ ਦਾ ਸੇਮ ਓਵਰਆਲ ਟ੍ਰੈਂਡ, ਠੀਕ ਹੈ। ਸੋ ਪਹਿਲੀ ਕੈਂਡਲ ਜਿਹੜੀ ਆ ਓਵਰਆਲ ਟ੍ਰੈਂਡ ਜਿਹੜਾ ਚੱਲ ਰਿਹਾ ਬੇਰਿਸ਼, ਉਹਨੂੰ ਫੋਲੋ ਕਰਦੀ ਆ। ਸੈਕੰਡ ਕੈਂਡਲ ਜਿਹੜੀ ਆ ਆਪੋਜ਼ਿਟ ਟ੍ਰੈਂਡ ਹੁੰਦਾ ਆ, ਠੀਕ ਆ। ਥਰਡ ਜਿਹੜੀ ਚੀਜ਼ ਹੁੰਦੀ ਆ, ਬੋਡੀਆਂ ਸੇਮ ਹੁੰਦੀਆਂ, ਵਿਕਸ ਡਸਨਟ ਮੈਟਰ, ਬੋਡੀਆਂ ਸੇਮ ਹੁੰਦੀਆਂ। ਸੋ ਪਹਿਲੀ ਕੈਂਡਲ ਜਿਹੜੀ ਆ, ਜੇ ਬੁਲਿਸ਼ ਪੈਟਰਨ ਚੱਲ ਰਿਹਾ ਤਾਂ ਬੁਲਿਸ਼ ਹੀ ਹੋਊਗੀ, ਤੇ ਦੂਜੀ ਕੈਂਡਲ ਜਿਹੜੀ ਆ ਉਹ ਬੇਰਿਸ਼ ਫਾਰਮ ਹੋਊਗੀ, ਸੇਮ ਬੋਡੀ ਸਾਈਜ਼, ਦੈਨ ਉਸ ਤੋਂ ਬਾਅਦ ਸੈਕੰਡ ਐਂਡ ਥਰਡ ਕੈਂਡਲ ਫॉर ਕੰਫਰਮੇਸ਼ਨ। ਸੋ ਦੂਜਾ ਤੇ ਤੀਜਾ ਕੈਂਡਲ ਲੈਣਾ ਕੰਫਰਮੇਸ਼ਨ ਦਾ, ਦੈਟਸ ਇਟ, ਦਿਸ ਇਜ਼ ਹਾਊ ਸਿੰਪਲ ਦ ਟ੍ਰੇਡਿੰਗ ਇਜ਼। ਸੋ ਤੁਹਾਨੂੰ ਬਹੁਤ ਇੰਡੀਕੇਟਰਸ ਵਗੈਰਾ ਦੀ ਲੋੜ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਜਦੋਂ ਇਹ ਪੈਟਰਨ ਤੁਸੀਂ ਸਪੋਟ ਜ਼ਰੂਰ ਕਰੋਗੇ ਸਾਰੇ ਪੈਟਰਨ ਚਾਰਟਸ ਦੇ ਵਿੱਚ, ਪਰ ਪ੍ਰੋਬਲਮ ਇਹ ਆਊਗੀ ਕਿ ਤੁਹਾਡੇ ਤੋਂ ਵੇਟ ਨਹੀਂ ਹੋਣੀ ਕਿ ਮੈਨੂੰ ਕੰਫਰਮੇਸ਼ਨ ਲੈਣੀ ਆ, ਦੂਜੀ ਕੈਂਡਲ ਕਦੋਂ ਆਉਣੀ, ਤੀਜੀ ਕੈਂਡਲ ਕਦੋਂ ਆਉਣੀ ਆ, ਬਿਕੋਜ਼ ਜਦੋਂ ਇਹ ਚੀਜ਼ਾਂ ਤੁਹਾਨੂੰ ਦਿਸਣ ਲੱਗ ਪਈਆਂ, ਆਲ ਯੂ ਹੈਵ ਟੂ ਡੂ ਇਜ਼ ਪੁੱਟ ਦ ਅਲਾਰਮ ਔਨ ਯੋਰ ਫੋਨ। ਆਪਣੀ ਗੂਗਲ ਤੇ ਅਲਾਰਮ ਲਾ ਲਓ ਕਿ ਹੇ ਗੂਗਲ ਰਿਮਾਈਂਡ ਮੀ ਟੂ ਚੈੱਕ USD JPY ਇਨ 2 hours ਟਾਈਮ। ਸੋ ਉਹ ਆਪਣੇ ਆਪ ਹੀ ਤੁਹਾਨੂੰ ਅਲਾਰਮ ਵੱਜਣ ਲੱਗ ਪੈਣੇ ਆ, ਠੀਕ ਆ। ਸਾਨੂੰ ਇਹ ਚੀਜ਼ਾਂ ਆਦਤ ਪਾਉਣੀ ਪੈਣੀ ਆ ਕਿ ਤੁਹਾਨੂੰ ਟ੍ਰੇਡ ਜ਼ਰੂਰੀ ਨਹੀਂ ਉਦੋਂ ਹੀ ਮਿਲੇਗਾ, ਟ੍ਰੇਡ ਕੈਨ ਬੀ ਗੈਟਿੰਗ ਰੈਡੀ ਫॉर ਯੂ ਇਨ 2 or 3 hours ਟਾਈਮ, ਠੀਕ ਹੈ। ਸੋ ਤੁਸੀਂ ਉਹਦਾ ਅਲਾਰਮ ਲਾ ਸਕਦੇ ਹੋ ਤਾਂ ਕਿ ਤੁਹਾਨੂੰ ਪੱਲਾ ਆ ਜਾਵੇ ਕਿ 2 ਘੰਟੇ ਬਾਅਦ ਜਾਂ 3 ਘੰਟੇ ਬਾਅਦ ਜਿਹੜੀ ਅਗਲੀ ਕੈਂਡਲ ਫਾਰਮ ਹੋਣੀ ਆ ਉਹ ਕਿੱਦਾਂ ਫਾਰਮ ਹੋਣੀ ਹੈ।
The inside up candlestick formation is trend reversal. So ਇਹ inside up ਹੈ, ਇਹਨੂੰ ਹਰਾਮੀ ਵੀ ਜਿਹਨੂੰ ਆਪਾਂ ਕਹਿ ਦਿੰਦੇ ਆ ਮੋਸਟਲੀ, ਠੀਕ ਹੈ। ਸੋ ਇਨਸਾਈਡ ਕੈਂਡਲਸ ਅਪ, ਇਨਸਾਈਡ ਕੈਂਡਲਸ ਡਾਊਨ, ਇਹਨੂੰ ਉਹਦੇ ਨਾਲ ਕੰਪੇਅਰ ਕਰ ਸਕਦੇ ਆ ਕਿ ਪਹਿਲੀ ਕੈਂਡਲ ਜਿਹੜੀ ਆ ਇਸ ਸਾਈਨ ਆਫ ਟ੍ਰੈਂਡ, ਤੇ ਦੂਜੀ ਜਿਹੜੀ ਆ ਸਾਈਨ ਆਫ ਚੇਂਜ ਟ੍ਰੈਂਡ। ਪਹਿਲੀ ਜਿਹੜੀ ਆ ਸਾਈਨ ਆਫ ਟ੍ਰੈਂਡ, ਦੂਜੀ ਜਿਹੜੀ ਆ ਸਾਈਨ ਆਫ ਚੇਂਜ ਟ੍ਰੈਂਡ। Here we go. ਆਊਟਸਾਈਡ ਕੈਂਡਲਸ ਆ, ਸੋ ਪਹਿਲਾਂ ਬੇਰਿਸ਼ ਟ੍ਰੈਂਡ ਚੱਲ ਰਿਹਾ ਆ, ਉਹਦੀ ਬੋਡੀ ਜਿਹੜੀ ਛੋਟੀ ਆ ਦੂਜੀ ਕੈਂਡਲ ਨਾਲੋਂ, ਸੋ ਦੂਜੀ ਕੈਂਡਲ ਨੇ ਉਹਦੀ ਸਾਰੀ ਬੋਡੀ ਜਿਹੜੀ ਆ ਹੀਟ ਨੇ। ਸੋ ਇਹਦੇ ਚ ਇਦਾਂ ਹੀ ਆ, ਬੁਲਿਸ਼ ਟ੍ਰੈਂਡ ਆ, ਪਹਿਲੀ ਜਿਹੜੀ ਕੈਂਡਲ ਇੱਥੇ ਫਿਨਿਸ਼ ਹੋ ਗਈ, ਦੂਜੀ ਕੈਂਡਲ ਨੇ ਉਹ ਸਾਰੀ ਬੋਡੀ ਖਾ ਕੇ ਇਟਸ ਗਰੋਨ। ਸੋ ਪਰ ਆਪੋਜ਼ਿਟ ਟ੍ਰੈਂਡ ਆ। ਸੋ ਜੇ ਬੁਲਿਸ਼ ਆ ਤਾਂ ਲਾਸਟ ਕੈਂਡਲ ਜਿਹੜੀ ਬੁਲਿਸ਼ ਆ, ਦੈਨ ਸੈਕੰਡ ਕੈਂਡਲ ਬੇਰਿਸ਼ ਆ, ਸ਼ੋਇੰਗ ਦ ਕੀ ਟ੍ਰੈਂਡ ਇਹ ਰਿਵਰਸ ਹੋਣ ਲੱਗਾ। Yeah, this is exactly same. ਤੁਸੀਂ ਇਹਦੀ ਟਾਈਮਿੰਗ ਕੋਈ ਵੀ ਹੋ ਸਕਦੀ ਹੈ, ਡਿਪੈਂਡ ਕਰਦਾ ਤੁਹਾਡਾ ਟ੍ਰੇਡਿੰਗ ਸਟਾਈਲ। ਤੁਸੀਂ ਟ੍ਰੇਡਿੰਗ ਸਟਾਈਲ ਤੇ ਡਿਪੈਂਡ ਕਰਦਾ, ਤੁਸੀਂ ਕਿੰਨੇ ਚਿਰ ਦਾ ਟ੍ਰੇਡਰ, ਤੁਸੀਂ ਥੋੜੇ ਘੰਟੇ ਟ੍ਰੇਡਿੰਗ ਕਰਨੀ ਹੈ, ਯੂ ਲੁੱਕ ਫॉर 15 ਮਿੰਟ, ਹਾਫ ਐਨ ਆਵਰ, 1 ਆਵਰ ਚਾਰਟਸ। ਜੇ ਤੁਸੀਂ ਜ਼ਿਆਦਾ ਡੇ ਟ੍ਰੇਡਿੰਗ ਲੈਣੀ ਆ, ਲੌਂਗਰ ਟਰਮ, ਜਿੱਦਾਂ ਤੁਹਾਡਾ ਚਾਰਟ ਟ੍ਰੇਡ ਪੂਰਾ ਦਿਨ ਚੱਲੇ, ਯੂ ਟੂ ਕਰ ਦ 4 ਆਵਰ ਚਾਰਟ, ਯੂ ਨੋ 1 ਆਵਰ ਚਾਰਟ। ਜੇ ਤੁਸੀਂ ਚਾਹੁੰਦੇ ਤੁਹਾਡੇ ਮਲਟੀਪਲ ਡੇਜ਼ ਦੇ ਜਾਂ ਵੀਕਸ ਦੇ ਹਿਸਾਬ ਨਾਲ ਟ੍ਰੇਡ ਚੱਲੇ, ਯੂ ਲੁੱਕ ਫॉर ਦ ਡੇਲੀ ਜਾਂ ਵੀਕਲੀ ਕੈਂਡਲਾਂ। ਸੋ ਉਸ ਹਿਸਾਬ ਨਾਲ ਤੁਸੀਂ ਆਪਣੀ ਟਾਈਮਿੰਗ ਐਡਜਸਟ ਕਰ ਸਕਦੇ ਆ। ਇਹਦੇ ਚ ਕੋਈ ਡੈਫੀਨੇਸ਼ਨ ਨਹੀਂ, ਹਰੇਕ ਟਾਈਮ ਦੇ ਵਿੱਚ ਤੁਹਾਨੂੰ ਸਾਰੇ ਪੈਟਰਨ ਮਿਲਣਗੇ, ਐਂਡ ਆਲ ਥੀਸ ਪੈਟਰਨਸ ਆਰ ਵੈਲਿਡ ਇਨ ਐਵਰੀ ਟਾਈਮ ਫਰੇਮ। ਇਹ ਸਾਰੇ ਪੈਟਰਨ ਜਿਹੜੇ ਆ ਹਰੇਕ ਟਾਈਮ ਫਰੇਮ ਦੇ ਵਿੱਚ ਵੈਲਿਡ ਆ, ਐਜ਼ ਲੌਂਗ ਐਜ਼ ਤੁਸੀਂ ਇਹ ਪੈਟਰਨਸ ਨੂੰ ਸਪੋਟ ਕਰਦੇ ਆ, ਵੇਟ ਕਰਦੇ ਆ ਸੈਕੰਡ ਐਂਡ ਥਰਡ ਕੈਂਡਲ ਦੀ ਐਂਟਰ ਹੋਣ ਦੇ ਲਈ। ਸੋ ਕੰਫਰਮੇਸ਼ਨ ਜਿਹੜੀ ਹੁੰਦੀ ਆ, ਨੋਟ ਆ ਜਿਹੜਾ ਸਿਰਫ ਸਾਈਨ ਆ ਕਿ ਕੈਂਡਲ ਚੇਂਜ ਹੋਣ ਵਾਲੀ ਆ, ਪਰ ਜਿਹੜਾ ਉਹਦੀ ਕਨਫਰਮੇਸ਼ਨ ਹੈ ਦੂਜੀ ਤੇ ਤੀਜੀ ਕੈਂਡਲ ਸਾਨੂੰ ਦਿੰਦੀਆਂ ਕਿ ਹਾਂ ਇਹ ਕੈਂਡਲ ਜਿਹੜੀ ਆ ਸਹੀ ਸੀਗੀ, ਦੋ ਕੈਂਡਲਾਂ ਫਾਰਮ ਹੋਈਆਂ, ਕਿਉਂਕਿ ਉਸ ਤੋਂ ਬਾਅਦ ਸਾਨੂੰ ਟ੍ਰੈਂਡ ਰਿਵਰਸਲ ਦੀ ਕਨਫਰਮੇਸ਼ਨ ਮਿਲ ਗਈ। ਠੀਕ ਹੈ। the size of the previous candle, ਉਹਦੇ ਚ ਉਲਟਾ ਹੁੰਦਾ ਆ, ਠੀਕ ਆ। ਵੱਡੀ ਕੈਂਡਲ ਪਹਿਲਾਂ ਹੁੰਦੀ ਆ, ਦੂਜੀ ਕੈਂਡਲ ਛੋਟੀ ਹੁੰਦੀ ਆ। ਇਹਦੇ ਚ ਪਹਿਲੀ ਕੈਂਡਲ ਛੋਟੀ ਆ, ਦੂਜੀ ਕੈਂਡਲ ਵੱਡੀ ਆ, ਸੋ ਆਪੋਜ਼ਿਟ ਦੋਨੇ ਹੀ ਇੱਕ ਦੂਜੇ ਤੋਂ ਆ। ਠੀਕ ਹੈ। ਸੋ ਦੈਟਸ ਦ ਕੈਂਡਲਸ ਜਿਹੜੀਆਂ ਅਸੀਂ ਕੈਂਡਲਸ ਪੜ੍ਹਨੀਆਂ ਚਾਰਟਸ ਦੇ ਵਿੱਚ ਮੇਨਲੀ ਦੇਖ ਕੇ। ਨਾਓ we go more bit of technical parts, support and resistance। ਜਦੋਂ ਆਪਾਂ ਚਾਰਟਸ ਦੇ ਵਿੱਚ ਦੇਖਦੇ ਹਾਂ ਕਿੱਦਾਂ support and resistance ਦੇ ਬੇਸ ਤੇ ਜਦੋਂ ਅਸੀਂ ਇਹ ਕੈਂਡਲਸ ਸਪੋਟ ਕਰਨ ਲੱਗ ਪਏ, ਨੈਕਸਟ ਥਿੰਗ ਯੂ ਨੀਡ ਟੂ ਨੋ ਇਜ਼ ਸਪੋਰਟ ਐਂਡ ਰੈਜ਼ਿਸਟੈਂਸ। ਕਿਉਂਕਿ ਇਹ ਜਿੰਨੇ ਵੀ ਪੈਟਰਨਸ ਆ ਮੋਸਟਲੀ ਇਹ ਸਪੋਰਟ ਫਾਰਮ ਹੁੰਦੇ ਆ ਨੀਅਰ ਟੂ ਦ ਸਪੋਰਟ ਔਰ ਰੈਜ਼ਿਸਟੈਂਸ ਏਰੀਆਜ਼। ਕਿਉਂਕਿ ਜੇ ਇਹ ਪੈਟਰਨ ਦੀ ਕੰਫਰਮੇਸ਼ਨ ਤੁਹਾਨੂੰ ਮਿਲਦੀ ਆ ਐਂਡ ਦੈਨ ਉਹ ਮੈਚ ਕਰਦੇ ਆ ਸਪੋਰਟ ਜਾਂ ਰੈਜ਼ਿਸਟੈਂਸ ਨਾਲ, ਉਹ ਤੁਹਾਡੀ ਕਨਫਰਮੇਸ਼ਨ ਜਿਹੜੀ ਆ ਹੋਰ ਵੀ ਵਧੀਆ ਕਰ ਦਿੰਦੇ ਆ। ਮੀਨਸ ਜੇ ਇਹ ਪੈਟਰਨਸ ਕੋਈ ਵੀ ਕੈਂਡਲ ਤੁਹਾਨੂੰ ਮਿਲਦੀ ਆ ਸਪੋਰਟ ਐਂਡ ਰੈਜ਼ਿਸਟੈਂਸ ਏਰੀਆ ਦੇ ਪੈਟਰਨ ਦੇ ਅਰਾਊਂਡ, ਸਾਨੂੰ ਮਾਈਟ ਵੀ ਥਰਡ ਕੈਂਡਲ ਵੇਟ ਕਰਨ ਦੀ ਲੋੜ ਨਹੀਂ, ਕਿਉਂਕਿ ਜੇ ਆਲਰੇਡੀ ਸਪੋਰਟ ਆ ਉੱਥੇ, ਤੁਹਾਨੂੰ ਸਿਰਫ ਦੂਜੀ ਕੈਂਡਲ ਦੀ ਵੇਟ ਕਰਨ ਦੀ ਲੋੜ ਆ। ਜੇ ਦੂਜੀ ਕੈਂਡਲ ਵੀ ਫਾਰਮਿੰਗ ਲਾਈਕ ਦਿਸ ਕਨਫਰਮਿੰਗ ਕਿ ਹਾਂ ਇਹ ਟ੍ਰੈਂਡ ਰਿਵਰਸਲ ਹੋ ਰਿਹਾ, ਯੂ ਐਂਟਰ ਇਨ ਅ ਟ੍ਰੇਡ। ਦਿਸ ਇਜ਼ ਕਾਲਡ ਐਗਰੈਸਿਵ ਟ੍ਰੇਡਿੰਗ। ਪਰ ਇਹ ਐਗਰੈਸਿਵ ਟ੍ਰੇਡਿੰਗ ਤਾਂ ਹੀ ਕਰ ਸਕਦੇ ਜੇ ਤੁਸੀਂ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਅੰਡਰਸਟੈਂਡ ਕਰਦੇ ਆ। ਸੋ ਸਪੋਰਟ ਐਂਡ ਰੈਜ਼ਿਸਟੈਂਸ ਹੈ ਕੀ ਆ, ਇਹਦਾ ਕਨਸੈਪਟ ਕੀ ਆ? So basically, undoubtedly, two of the most highly discussed attributes of technical analysis, ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਤੇ ਸਾਰਿਆਂ ਨਾਲੋਂ ਜ਼ਿਆਦਾ ਡਿਸਕਸ ਜਿਹੜੇ ਆ ਟੈਕਨੀਕਲ ਐਨਾਲਿਸਿਸ ਆ, ਇਹ ਚਾਰਟ ਪੈਟਰਨ ਨੂੰ ਐਨਾਲਾਈਜ਼ ਕਰਨ ਦੇ ਕੰਮ ਆਉਂਦੇ ਆ ਸਾਡੇ। ਠੀਕ ਆ। ਇਹ ਹੁੰਦਾ ਕਿ ਜਦੋਂ ਨਾਰਮਲੀ ਪ੍ਰਾਈਸ ਲੈਵਲ ਜਿਹੜੇ ਆ ਨਾ, ਜਿਹੜੇ ਐਜ਼ ਅ ਬੈਰੀਅਰ ਐਕਟ ਕਰਦੇ ਆ, ਮਤਲਬ ਜਦੋਂ ਹਾਈਐਸਟ ਪ੍ਰਾਈਸ ਜਿਹੜੀ ਆ ਉਹ ਇੱਕ ਹਾਈਐਸਟ ਪ੍ਰਾਈਸ ਹੈ, ਉਹ ਬੈਰੀਅਰ ਬਣ ਜਾਂਦੀ ਹੈ ਕਿ ਇਹ ਤੋਂ ਹਾਈਐਸਟ ਅੱਜ ਤੱਕ ਇਹ ਪ੍ਰਾਈਸ ਗਈ ਨਹੀਂ, ਜਾਂ ਜੇ ਇਹ ਤੋਂ ਗਈ ਵੀ ਆ ਪਹਿਲਾਂ ਪਰ ਇਸ ਲੈਵਲ ਦੇ ਉੱਤੇ ਆ ਕੇ, ਇਸ ਪ੍ਰਾਈਸ ਦੇ ਉੱਤੇ ਆ ਕੇ ਕਿੰਨੀ ਵਾਰ ਡਿਕਲਾਈਨ ਹੋਈ ਹੈ ਇਹਦੀ ਪ੍ਰਾਈਸ, ਉਹ ਬੈਰੀਅਰ ਬਣ ਗਿਆ। ਉਹ ਕਿੰਨੀ ਵਾਰ ਹੋਈ ਆ? 5 ਵਾਰੀ ਹੋਈ, 6 ਵਾਰੀ ਹੋਈ, 10 ਵਾਰੀ ਹੋਈ ਪਹਿਲਾਂ। ਸੋ ਇਹ ਇੰਪੋਰਟੈਂਟ ਆ ਦੇਖਣਾ ਕਿ ਪਹਿਲਾਂ ਇਹ ਪ੍ਰਾਈਸ ਜਿਹੜੀ ਆ ਇਸ ਲੈਵਲ ਤੇ ਕਿੰਨੀ ਵਾਰ ਰਿਜੈਕਟ ਹੋ ਚੁੱਕੀ ਹੈ। ਠੀਕ ਹੈ। ਸੋ ਉਹਨੂੰ ਆਪਾਂ ਕਹਿੰਦੇ ਆ ਜਦੋਂ ਤਾਂ ਪ੍ਰਾਈਸ ਹਾਈਐਸਟ ਜਾਂਦੀ ਆ, ਹਾਈਐਸਟ ਪ੍ਰਾਈਸ ਕਿੰਨੀ ਵਾਰ ਮੈਕਸਿਮਮ ਹਾਈਐਸਟ ਜਾ ਕੇ ਵਾਪਸ ਮੁੜੀ ਆ ਉਸ ਲੈਵਲ ਤੋਂ, ਇਸ ਕਾਲਡ ਰੈਜ਼ਿਸਟੈਂਸ ਏਰੀਆ, ਕਿ ਜਿੱਥੇ ਪ੍ਰਾਈਸ ਰੈਜ਼ਿਸਟ ਕਰਦੀ ਆ ਉਹ ਤੋਂ ਉੱਪਰ ਅੱਜ ਤੱਕ ਕਦੀ ਗਈ ਨਹੀਂ। ਸੋ ਦੈਨ ਸਪੋਰਟ ਜਿਹੜੀ ਹੁੰਦੀ ਆ, ਜਿੱਥੇ ਪ੍ਰਾਈਸ ਜਿਹੜੀ ਆ ਹਮੇਸ਼ਾ ਲੋਐਸਟ ਜਾਂਦੀ ਆ, ਪਰ ਇਸ ਤੋਂ ਜ਼ਿਆਦਾ ਲੋਐਸਟ ਅੱਜ ਤੱਕ ਪ੍ਰਾਈਸ ਗਈ ਨਹੀਂ ਕਦੀ, ਸੋ ਉਹ ਉਹਦੀ ਸਪੋਰਟ ਬਣ ਜਾਂਦੀ ਹੈ।
ਠੀਕ ਆ। ਕਾਫੀ ਡਿਫਰੈਂਟ ਤਰੀਕੇ ਹੁੰਦੇ ਆ। ਤੁਸੀਂ ਸਪੋਰਟ ਲਾਈਨ, ਟ੍ਰੈਂਡ ਲਾਈਨ ਬਣਾ ਕੇ ਉਹਨੂੰ ਦੇਖ ਸਕਦੇ ਆ, ਜਾਂ ਅੱਜ ਕੱਲ ਇੰਡੀਕੇਟਰਸ ਵੀ ਆਉਂਦੇ ਜਿਹੜੇ ਸਾਨੂੰ ਸਪੋਰਟ ਐਂਡ ਰੈਜ਼ਿਸਟੈਂਸ ਈਜ਼ੀਲੀ ਦੱਸ ਦਿੰਦੇ ਆ ਉਹਦੀ। So support is a price level where downtrend can be expected to pause due to a concentration of demand or buying interest. ठीक है। So ਜਿਹੜਾ support ਹੁੰਦੀ ਆ ਉਹ ਲੈਵਲ ਹੁੰਦਾ ਜਿੱਥੇ ਪ੍ਰਾਈਸ ਘਟੀ ਆ ਮगर ਉਸ ਤੋਂ ਅੱਗੇ ਨਹੀਂ ਗਈ। 2 ਵਾਰੀ, 3 ਵਾਰੀ, 4 ਵਾਰੀ, 5 ਵਾਰੀ, ਠੀਕ ਹੈ, 6 ਵਾਰੀ। ਰੈਜ਼ਿਸਟੈਂਸ ਜਿਹੜੀ ਹੁੰਦੀ ਆ ਉਹਦੀ ਪ੍ਰਾਈਸ ਵਧਣ ਦੀ ਟਰਾਈ ਕੀਤੀ ਆ, ਪਰ ਉਹ ਤੋਂ ਜ਼ਿਆਦਾ ਕਦੀ ਵੀ ਅੱਜ ਤੱਕ ਵਧੀ ਨਹੀਂ, ਮਤਲਬ ਉਸ ਲੈਵਲ ਦੇ ਜਾ ਕੇ ਹਮੇਸ਼ਾ ਡਿਕਲਾਈਨ ਹੋ ਜਾਂਦੀ ਆ। ਸੋ ਦੈਟ ਬਿਕਮਸ ਅ ਰੈਜ਼ਿਸਟੈਂਸ। ਸੋ ਇਹ ਸਪੋਰਟ ਐਂਡ ਰੈਜ਼ਿਸਟੈਂਸ ਆਰ ਵੈਰੀ ਇੰਪੋਰਟੈਂਟ ਪਾਰਟ ਆਫ ਯੋਰ ਟ੍ਰੇਡਿੰਗ ਸਟ੍ਰੈਟਜੀ ਐਵਰੀ ਡੇ। ਇਹਦਾ ਮਤਲਬ ਅਸੀਂ ਹਰ ਰੋਜ਼ ਸਾਨੂੰ ਦੇਖਣਾ ਹੀ ਪੈਂਦਾ ਆ। ਬਿਫੋਰ ਇਵਨ ਟੇਕ ਐਨੀ ਟ੍ਰੇਡ ਵੀ ਲੁੱਕ ਐਟ ਇਟ ਕਿ ਸਪੋਰਟ ਤੇ ਤਾਂ ਨਹੀਂ, ਇਹ ਲੁੱਕ ਐਟ ਇਟ ਇਹ ਰੈਜ਼ਿਸਟੈਂਸ ਤੇ ਤਾਂ ਨਹੀਂ। ਸੋ ਇਟ ਬਿਕਮਸ ਇਵਨ ਅ ਮੋਰ ਇੰਪੋਰਟੈਂਟ ਪਾਰਟ, ਸਾਰਿਆਂ ਨਾਲੋਂ ਇੰਪੋਰਟੈਂਟ ਪਾਰਟ ਉਹਦਾ ਬਣ ਜਾਂਦਾ। ਹੋਰੀਜ਼ੋਨਟਲ ਸਪੋਰਟ ਲਾਈਨ, ਜਿਹਨੂੰ ਆਪਾਂ ਸਪੋਰਟ ਲਾਈਨ ਕਹਿ ਦਿੰਦੇ ਆ। ਸੋ ਹੋਰੀਜ਼ੋਨਟਲ ਸਪੋਰਟ ਲਾਈਨ ਦੇ ਵਿੱਚ ਇਹ ਹੁੰਦਾ ਆ ਕਿ ਹਾਊ ਮੈਨੀ ਟਾਈਮਸ ਦ ਪ੍ਰਾਈਸ ਹੈਜ਼ ਬੀਨ ਗੋਇੰਗ ਲੋਅਰ, ਪਰ ਉਸ ਤੋਂ ਜ਼ਿਆਦਾ ਲੋਅਰ ਨਹੀਂ ਗਈ। ਪਰ ਯੂ ਕੈਨ ਸੀ ਇੱਥੋਂ ਪਹਿਲਾਂ ਪ੍ਰਾਈਸ ਪਿੱਛੋਂ ਥੱਲੇ ਘਟੀ, ਉਹ ਵੱਧ ਕੇ ਆਈ ਆ। ਪਰ ਵੱਧ ਕੇ ਆਈ ਆ, ਪਹਿਲਾਂ ਇੱਕ ਵਾਰੀ ਉੱਥੇ ਜਾ ਕੇ ਵਧੀ ਆ, ਫਿਰ ਦੂਜੀ ਵਾਰ ਉਸ ਲੈਵਲ ਤੇ ਆਈ ਆ, ਫਿਰ ਤੀਜੀ ਵਾਰ ਆਈ ਆ, ਫਿਰ ਚੌਥੀ ਵਾਰ ਆਈ। ਹੁਣ ਇਹ ਬਿਕੋਜ਼ ਪਰਮਾਨੈਂਟ ਬਣ ਗਈ ਹੁਣ ਇਹ, ਕਿ ਮਤਲਬ ਇਹ ਤੋਂ ਥੱਲੇ ਹੁਣ ਪ੍ਰਾਈਸ ਜਾ ਹੀ ਨਹੀਂ ਰਹੀ ਛੇਤੀ ਕੀਤੇ। ਰੈਜ਼ਿਸਟੈਂਸ ਲਾਈਨ ਆਪੋਜ਼ਿਟ ਆ, ਕਿ ਉੱਪਰ ਨੂੰ ਪ੍ਰਾਈਸ ਜਾ ਰਹੀ ਆ ਪਰ ਘਟ ਗਈ ਇੱਥੋਂ ਆ ਕੇ, ਫੇਰ ਉੱਪਰ ਨੂੰ ਵਧੀ, ਫੇਰ ਘਟ ਗਈ, ਫੇਰ ਉੱਪਰ ਨੂੰ ਵਧੀ, ਫੇਰ ਘਟ ਗਈ, ਫੇਰ ਉੱਪਰ ਨੂੰ ਵਧ ਰਹੀ ਆ। ਸੋ ਪੋਸੀਬਿਲਿਟੀ ਆ ਕਿ ਇਹ ਫੇਰ ਇੱਥੋਂ ਡ੍ਰੌਪ ਹੋ ਜਾਏਗੀ। ਸੋ ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਹਮੇਸ਼ਾ ਆਪਣੇ ਜਿਹੜਾ ਐਵਰੀਡੇ ਟ੍ਰੇਡਿੰਗ ਸਟ੍ਰੈਟਜੀ ਆ ਉਹਦੇ ਲਈ ਅਸੀਂ ਯੂਜ਼ ਕਰ ਸਕਦੇ ਹਾਂ ਸਪੋਰਟ ਐਂਡ ਰੈਜ਼ਿਸਟੈਂਸ। ਹਾਊ ਟੂ ਡਰਾ ਸਪੋਰਟ ਲਾਈਨ, ਸਿੰਪਲ ਟ੍ਰੈਂਡ ਲਾਈਨ 'ਚ ਜਾਓ, ਮੇਕ ਅ ਵਨ ਸਟ੍ਰੇਟ ਟ੍ਰੈਂਡ ਲਾਈਨ ਐਂਡ ਲੁੱਕ ਫॉर ਇਟ। ਜਦੋਂ ਤੁਸੀਂ ਟ੍ਰੈਂਡ ਲਾਈਨ ਨੂੰ ਉੱਪਰ ਥੱਲੇ ਕਰੋਗੇ, ਕੈਂਡਲਸ ਨੂੰ ਜ਼ੂਮ ਆਊਟ ਕਰ ਦਿਓ ਮੈਪ ਨੂੰ, ਤੇ ਜਦੋਂ ਤੁਸੀਂ ਦੇਖੋਗੇ ਕਿ ਕਿੰਨੀ ਵਾਰ ਇਹ ਪਹਿਲਾਂ ਪ੍ਰਾਈਸ ਐਕਸ਼ਨ ਇਸ ਲੈਵਲ ਉੱਤੇ ਬਣਿਆ। ਇਟਸ ਵੈਰੀ ਸਿੰਪਲ। ਮੈਂ ਤੁਹਾਨੂੰ ਦਿਖਾਊਂਗਾ ਵੀ ਲੇਟਰ ਔਨ ਬਣਾ ਕੇ ਚਾਰਟ ਦੇ ਉੱਤੇ, ਪਰ ਬਹੁਤ ਸਿੰਪਲ ਆ ਇਹ ਚੀਜ਼ਾਂ ਆਇਡੈਂਟੀਫਾਈ ਕਰਨੀਆਂ। ਠੀਕ ਹੈ। ਆਪਾਂ ਵੀ ਨੋਰਮਲੀ ਡੋਂਟ ਲੁੱਕ ਐਟ ਦ ਵਿਕਸ, ਵੀ ਲੁੱਕ ਐਟ ਦ ਬੋਡੀਜ਼। ਵਿਕਸ ਐਂਡ ਬੋਡੀਜ਼ ਨੂੰ ਕੰਬਾਈਨ ਵੀ ਕਰ ਸਕਦੇ ਆ। ਠੀਕ ਹੈ। ਸੋ ਇਹ ਜਦੋਂ ਨੋਰਮਲੀ ਜਿਹੜਾ ਵਿਕਸ ਨਹੀਂ ਹੈ ਸਾਨੂੰ ਦੱਸਦੀਆਂ ਆ ਕਿ ਜ਼ਰੂਰੀ ਨਹੀਂ ਕਿ ਪ੍ਰਾਈਸ ਇੱਥੋਂ ਹੀ ਮੁੜ ਜਾਊਗੀ, ਇਟ ਕੈਨ ਗੋ ਸਟਿਲ ਲਿਟਲ ਬਿਟ ਡਾਊਨ, ਪਰ ਇਟ ਵਿਲ ਕਮ ਬੈਕ ਅਪ। ਸੋ ਐਜ਼ ਲੌਂਗ ਐਜ਼ ਬੋਡੀ ਇਜ਼ ਫਾਰਮਡ ਅਬਵ ਦੈਟ ਲਾਈਨ, ਦੈਟਸ ਮੋਰ ਇੰਪੋਰਟੈਂਟ। ਉਹ ਸਾਰਿਆਂ ਨੂੰ ਇੰਪੋਰਟੈਂਟ ਹੁੰਦਾ ਜ਼ਿਆਦਾ ਦੇਖਣ ਲਈ। ਇੱਥੇ ਰੈਜ਼ਿਸਟੈਂਸ ਲਾਈਨ ਹੁੰਦੀ ਆ। ਰੈਜ਼ਿਸਟੈਂਸ ਲਾਈਨ ਹੁੰਦੀ ਹੈ ਜਿੱਥੇ ਪ੍ਰਾਈਸ ਰਿਜੈਕਟ ਹੋਈ ਆ ਕਿੰਨੀ ਵਾਰ ਉੱਪਰ ਜਾ ਕੇ। ਠੀਕ ਹੈ, 1 2 3। ਸੋ ਇਹ ਜ਼ਰੂਰੀ ਨਹੀਂ ਕਿ ਵਿਕਸ ਆ, ਇਟ ਆਲ ਡਿਪੈਂਡ ਔਨ ਬੋਡੀਜ਼ ਜਿਹੜੀ ਆ ਮੇਨ ਪੁਆਇੰਟ ਆ ਸਾਡਾ, ਪਰ ਵਿਕਸ ਕੈਨ ਗੋ ਹਾਇਰ ਐਜ਼ ਵੈਲ, ਕਿਉਂਕਿ ਹੋ ਸਕਦਾ ਕਿ ਵਿਕਸ ਨਾ ਮੈਚ ਕਰਨ, ਪਰ ਬੋਡੀਜ਼ ਸਾਰੀਆਂ ਕੈਂਡਲਾਂ ਦੀ ਉਸ ਲੈਵਲ ਦੇ ਉੱਤੇ ਰਿਜੈਕਟ ਹੋਣੀ ਚਾਹੀਦੀਆਂ। ਠੀਕ ਹੈ। ਸੋ ਬੋਡੀ, ਵਿਕ, ਵਿਕ, then here as well, wick gone over ਪਰ body ਥੱਲੇ ਰਹੀ, body ਥੱਲੇ ਰਹੀ, ਪਰ wick gone over, body ਥੱਲੇ ਰਹੀ। so means ਇਹ ਜਿਹੜੀ ਮੇਨ ਉਹਦੀ ਆ resistance ਲੈਵਲ ਬਣ ਗਿਆ। ਠੀਕ ਹੈ। ਸੋ ਇਹਦੇ ਚ ਇੱਕ ਜਿਹੜੀ ਚੀਜ਼ ਸਾਰਿਆਂ ਨੂੰ ਇੰਪੋਰਟੈਂਟ ਹੁੰਦੀ, ਕਾਲ ਬ੍ਰੇਕਆਊਟ। ਸੋ ਕਿਹੜੇ ਟਾਈਮਾਂ ਦੇ ਉੱਤੇ ਸਪੋਰਟ ਐਂਡ ਰੈਜ਼ਿਸਟੈਂਸ ਜਿਹੜੀ ਆ ਬ੍ਰੇਕਆਊਟ ਕਰਦੀ ਆ, ਕੀ ਦੇਖਣਾ ਹੁੰਦਾ ਆਪਾਂ ਕਿ ਕਦੋਂ ਇਹ ਬ੍ਰੇਕਆਊਟ ਕਰਦੀ ਆ। ਸੋ ਨੋਰਮਲੀ ਜਿਹੜਾ ਪੈਟਰਨ ਹੁੰਦਾ, ਜਿੱਦਾਂ ਫੋਰ ਐਗਜ਼ਾਮਪਲ ਆਹ ਪੈਟਰਨ ਆ। ਸੋ ਇੱਥੇ ਦੇਖੋ, ਪਹਿਲਾਂ ਪ੍ਰਾਈਸ ਆਈ ਇੱਥੇ ਤੱਕ ਰਿਜੈਕਟ ਹੋ ਗਈ, ਫਿਰ ਪ੍ਰਾਈਸ ਗਈ ਇੱਥੇ ਤੱਕ, ਫਿਰ ਰਿਜੈਕਟ ਹੋ ਗਈ, ਫਿਰ ਪ੍ਰਾਈਸ ਰਿਜੈਕਟ, ਫਿਰ ਰਿਜੈਕਟ, ਫਿਰ ਰਿਜੈਕਟ। ਪਰ ਇੱਕ ਚੀਜ਼ ਜਿਹੜੀ ਇਹਦੇ ਚ ਮਾਡਰਨ ਜਿਹੜੀ ਚੀਜ਼ ਨੋਟ ਕੀਤੀ ਆ, ਕਿ ਜਿੰਨੀ ਵਾਰ ਪ੍ਰਾਈਸ ਰਿਜੈਕਟ ਹੋਈ ਆ, ਉਨੀ ਵਾਰ ਦਾ ਲੋਐਸਟ ਪ੍ਰਾਈਸ ਜਿਹੜੀ ਆ ਉਹ ਘਟਣ ਮਤਲਬ ਘਟਣਾ ਬੰਦ ਹੋ ਗਈ। ਸੋ ਇੱਥੇ ਰਿਜੈਕਸ਼ਨ ਹੋਈ, ਫਿਰ ਉਦੋਂ ਜ਼ਿਆਦਾ ਨਹੀਂ ਘਟੀ, ਫਿਰ ਰਿਜੈਕਟ ਹੋਈ, ਫਿਰ ਸਟੇ, ਇੱਥੇ ਰਿਜੈਕਟ ਹੋਈ, ਫਿਰ ਪ੍ਰਾਈਸ ਨਹੀਂ ਘਟੀ, ਇੱਥੇ ਰਿਜੈਕਟ ਹੋਈ, ਫਿਰ ਸੋ ਮਤਲਬ ਪ੍ਰਾਈਸ ਸਟਬਨ ਹੋਣ ਲੱਗ ਪਏ ਕਿ ਮੈਂ ਥੱਲੇ ਨਹੀਂ ਜਾਣਾ, ਹੁਣ ਤਾਂ ਮੈਂ ਇਹ ਪ੍ਰਾਈਸ ਨੂੰ ਤੋੜ ਕੇ ਹਿੜਨਾ। ਐਂਡ ਦੈਨ ਐਟ ਦ ਐਂਡ ਦੇ ਹੈਡ ਅ ਬ੍ਰੇਕਆਊਟ। ਸੋ ਇਦਾਂ ਦੇ ਟਾਈਮ ਦੇ ਉੱਤੇ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ, ਜਦੋਂ ਆਹ ਛੋਟੀ ਛੋਟੀਆਂ ਕੈਂਡਲਾਂ ਬਣ ਲੱਗ ਪੈਣਾ। ਦੇਖੋ, ਇਹ ਛੋਟੀ ਛੋਟੀਆਂ ਕੈਂਡਲਾਂ, ਰੈਡ ਐਂਡ ਗ੍ਰੀਨ ਕੈਂਡਲਸ ਮੀਨਸ ਵਨ ਥਿੰਗ, ਕਿ ਇੱਥੇ ਜਿਹੜੇ ਟ੍ਰੇਡਰਸ ਆ, ਦੇ ਸਟਰਗਲਿੰਗ, ਦੇ ਫਾਈਟਿੰਗ ਵਿਦ ਈਚ ਅਦਰ ਟੂ ਟੇਕ ਦ ਟ੍ਰੇਡ। ਇਹ ਆਪਣੇ ਬਾਇਰਸ ਐਂਡ ਸੈਲਰਸ ਜਿਹੜੇ ਆ ਇੱਕ ਦੂਜੇ ਨਾਲ ਲੜ ਰਹੇ ਹੁੰਦੇ ਆ, ਤੇ ਉਹ ਫਿਰ ਜਦੋਂ ਇੰਟਰਸਟ ਘਟ ਜਾਂਦਾ, ਮੂਵਮੈਂਟ ਘਟ ਜਾਂਦੀ ਹੈ, ਫਿਰ ਉਹਨਾਂ ਦਾ ਇੰਟਰਸਟ ਘਟ ਜਾਂਦਾ, ਤਾਂ ਫਿਰ ਛੋਟੀ ਛੋਟੀਆਂ ਕੈਂਡਲਾਂ ਬਣਨ ਲੱਗ ਪੈਂਦੀਆਂ, ਕਿਉਂਕਿ ਬਹੁਤ ਜ਼ਿਆਦਾ ਪੈਸਾ ਨਹੀਂ ਆਉਂਦਾ ਉਸ ਪੇਅਰ ਦੇ ਵਿੱਚ।
ਸੋ ਜਦੋਂ ਇਹਦਾ ਛੋਟੀ ਛੋਟੀ ਕੈਂਡਲਾਂ ਬਣ ਲੱਗ ਪੈਂਦੀਆਂ that means ਕਿ there is no much activity। ਫਿਰ ਇੱਕਦਮ ਸਡਨਲੀ ਕੋਈ ਈਵੈਂਟ ਹੋਇਆ ਜਾਂ ਕੋਈ ਫੰਡਾਮੈਂਟਲ ਈਵੈਂਟ ਹੋਇਆ ਆ ਦੇ ਕਮ ਇਨ ਪੰਪ ਅਪ ਐਂਡ ਦੈਨ ਉਹਨਾਂ ਨੇ ਸਾਰੀ ਪ੍ਰਾਈਸ ਬੈਰੀਅਰ ਜਿਹੜਾ ਪਹਿਲਾਂ ਸੀ ਤੋੜ ਦਿੱਤਾ। ਸੋ ਇਹਦਾ ਮਤਲਬ ਇਹ ਨਹੀਂ ਕਿ ਸਪੋਰਟ ਰੈਜ਼ਿਸਟੈਂਸ ਦੀ ਪ੍ਰਾਈਸ ਕਦੀ ਟੁੱਟਦੀ ਨਹੀਂ। ਇਟ ਗੈਟ ਬ੍ਰੇਕਨ ਆਲਵੇਜ਼ ਐਵਰੀ ਡੇ ਡਿਫਰੈਂਟ ਵੇਜ਼। ਪਰ ਜਿੰਨੀ ਵਾਰ ਤੁਸੀਂ ਦੇਖਦੇ ਆ ਐਜ਼ ਲੌਂਗ ਐਜ਼ ਤੁਸੀਂ ਵੇਟ ਕਰਦੇ ਆ ਕਿ ਹਾਂ ਇਹ ਇੱਥੇ ਤੱਕ ਟੱਚ ਕਰਕੇ ਰਿਜੈਕਟ ਕਰੇ, ਮਤਲਬ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਨਫਰਮੇਸ਼ਨ ਇਹੀ ਹੈ ਕਿ ਇੱਥੇ ਆਉਂਦੀ ਆ ਪ੍ਰਾਈਸ, ਯੂ ਵੇਟ ਫॉर these little dojis to be formed ਕਿ ਇੱਥੇ ਕੋਈ ਪ੍ਰਾਈਸ ਕਿੱਦਾਂ ਦੀ ਬਣ ਰਹੀ ਸੀ। ਉਸ ਤੋਂ ਬਾਅਦ ਦੂਜੀ ਕੈਂਡਲ ਤੀਜੀ ਕੈਂਡਲ ਕਨਫਰਮੇਸ਼ਨ ਲੈ ਕੇ, ਸੋ ਯੂ ਕੈਨ ਸੀ ਹੇਅਰ this is evening star is nahi it's evening star no evening star nahi this one is so it is basically price ਜਿਹੜੀ ਆ body ਤੋਂ different ਆ so that's what we called ਮੈਂ ਇੱਕ ਨਾਂ ਜਿੱਤੇ ਕੋਲ ਜਾਂਦੇ ਆ oh sorry this one here bearish evening star so it's an evening star candle ਆ ਉੱਥੇ so yeah evening star so you can see different patterns so everywhere ਤੁਸੀਂ ਜਦੋਂ ਜਾਂਦੇ ਆ ਨਾ ਜਦੋਂ ਰਿਜੈਕਸ਼ਨ ਹੋਣ ਵਾਲੀ ਹੁੰਦੀ ਆ ਉੱਥੇ different ਹੀ ਪੈਟਰਨ ਫਾਰਮ ਹੋਣ ਲੱਗ ਪੈਂਦਾ ਹਮੇਸ਼ਾ ਹੀ। ਸੋ all you have to do is ਸਿਰਫ ਵੇਟ ਕਰਨ ਦੀ ਲੋੜ ਆ। ਸੋ ਆ ਦੇਖੋ ਪਹਿਲੀ ਕੈਂਡਲ ਰਿਜੈਕਟ ਹੋਈ ਦੂਜੀ ਗ੍ਰੀਨ ਆ ਸੋ ਇਟਸ ਇਨਵੈਲਿਡ। ਸੋ ਇੱਥੇ ਆ ਕੇ ਆ ਦੇਖੋ ਕੈਂਡਲ ਬਣੀ ਪਹਿਲੀ ਕੈਂਡਲ ਨੇ ਇੱਕ ਦੈਟਸ ਗ੍ਰੀਨ ਸੋ ਦੈਟਸ ਇਨਵੈਲਿਡ। ਸੋ ਮੀਨਸ ਉਹਨੇ ਸਾਨੂੰ ਸਾਈਨ ਦਿੱਤਾ ਆ ਕਿ this is not going to drop very heavily this is not going to drop very heavily ਕਿਉਂਕਿ every time ਉਹ confirmation ਸਾਨੂੰ ਤਿੰਨ ਕੈਂਡਲ ਲਾਈਨ ਨਹੀਂ ਮਿਲਦੀ we not going to enter in a trade। ਪਰ ਇੱਥੇ ਦੇਖੋ ਸੋ ਇੱਥੇ ਆ ਦੇਖੋ ਛੋਟੀਆਂ ਕੈਂਡਲਾਂ ਬਣੀ ਗਈਆਂ ਸੋ ਵੀ ਜਸਟ ਕੀਪਿੰਗ ਐਨ ਆਈ ਦੈਨ ਦ ਬਿਗ ਕੈਂਡਲ ਤਿੰਨ ਕੈਂਡਲਾਂ ਦੀ confirmation ਮਿਲ ਗਈ you enter in the third candle and there you go you made the money। ਠੀਕ ਹੈ ਇੱਥੇ ਵੀ ਇਦਾਂ ਹੀ ਆ ਦੇਖੋ ਪਹਿਲੀ ਕੈਂਡਲ ਸੋ that's we got two candles pair ਇੱਥੇ we had a bullish trend ਸੀਗਾ ਫਿਰ bearish trend ਮਿਲਿਆ bearish ਤੀਜੀ ਕੈਂਡਲ ਚ ਐਂਟਰ ਹੋਏ then we made money ਤੀਜੀ ਕੈਂਡਲ ਚ ਐਂਟਰ ਹੋ ਗਏ। ਠੀਕ ਹੈ ਸੋ ਜਿੱਥੇ ਸਾਨੂੰ ਕਨਫਰਮ ਟ੍ਰੈਂਡ ਮਿਲਦਾ ਆ ਉੱਥੇ ਵੀ ਕੈਨ ਮੇਕ ਮਨੀ ਐਂਡ ਥੀਸ ਆਰ ਦਾ ਰੀਅਲ ਚਾਰਟਸ ਆ ਰੀਅਲ ਚਾਰਟ ਕੈਂਡਲਸ ਹੈ ਬਣਾਈਆਂ ਨਹੀਂ ਕਿਸੇ ਨੇ so they are like screenshots of real charts all we've done is spotted them and then just screenshotted it and ਇੱਥੇ ਦੇਖੋ ਇਹ ਬ੍ਰੇਕਡਾਊਨ ਹੁੰਦਾ ਕਿ ਜਦੋਂ ਸਪੋਰਟ ਲਾਈਨ ਜਿਹੜੀ ਬ੍ਰੇਕ ਹੁੰਦੀ ਆ ਸੋ ਇਹਦੇ ਵਿੱਚ ਵੀ ਸਾਰਿਆਂ ਨਾਲ ਕਾਮਨ ਸਾਈਨ ਕੀ ਸੀਗਾ ਪ੍ਰਾਈਸ ਥੱਲੇ ਗਈ ਉੱਪਰ ਆਈ ਥੱਲੇ ਗਈ ਉੱਪਰ ਆਈ ਥੱਲੇ ਗਈ ਪਰ ਉੱਪਰ ਨਹੀਂ ਆਈ ਬਹੁਤ ਜ਼ਿਆਦਾ ਥੱਲੇ ਗਈ ਉੱਪਰ ਨਹੀਂ ਆਈ ਬਹੁਤ ਜ਼ਿਆਦਾ ਫਿਰ ਥੱਲੇ ਗਈ ਪਰ ਟਰਾਈ ਕੀਤੀ ਉੱਪਰ ਆਉਣ ਦੀ ਪਰ ਇਟ ਡਿਡਨਟ ਰੀਚ देयर ਦੈਨ ਨਾਓ ਦਿਸ ਟਾਈਮ ਇਟ ਕੇਮ ਡਾਊਨ ਆ ਦੇਖੋ ਇੱਥੇ ਕੋਈ ਫੰਡਾਮੈਂਟਲ ਇਵੈਂਟ ਹੋਇਆ ਜਦੋਂ ਆ ਵੱਡਾ ਡ੍ਰੌਪ ਆਇਆ ਇੱਥੇ and then ਹੁਣ ਪ੍ਰਾਈਸ ਇਥੋਂ ਉੱਪਰ ਜਾਣ ਦੀ ਟਰਾਈ ਕਰ ਰਹੀ ਆ ਪਰ ਇਟਸ ਸਟਰਗਲਿੰਗ ਸੋ that means something going to happen so 1 2 and 3 ਆ ਦੇਖੋ ਜੇ ਇੱਥੇ ਸੈਲ ਟ੍ਰੇਡ ਲਿਆ ਹੁੰਦਾ that was a massive drop here look at that so ਜਿੰਨੇ ਵੀ ਮੈਂ ਤੁਹਾਨੂੰ ਦੱਸਿਆ ਸਾਈਨ ਹਲੇ ਤੱਕ if you look at these charts it's confirming everything so we've seen bullish candle bearish ਮਤਲਬ ਕਿ opposite ਹੋਣ ਵਾਲੀ ਆ ਦੂਜੀ ਕੈਂਡਲ ਦੀ ਕਨਫਰਮੇਸ਼ਨ ਕੀਤੀ ਤੀਜੀ ਤੇ ਐਂਟਰ ਹੋਏ and here we go it just carries on that's it it's a matter of spotting ਸਿਰਫ ਇਹਨਾਂ ਨੂੰ ਟਾਈਮ ਲੱਗਦਾ ਸਪੌਟ ਕਰਨ ਦੇ ਲਈ ਇਹਨਾਂ ਕੈਂਡਲਸ ਨੂੰ ਜਦੋਂ ਤੁਸੀਂ ਸਪੌਟ ਕਰ ਲੈਂਦੇ ਟਾਈਮ and that is when you make money and patience ਇਹਨਾਂ ਦੇ ਲਈ patience ਚਾਹੀਦਾ ਜੇ patience ਨਹੀਂ ਹੈਗਾ you out of it ਠੀਕ ਹੈ ਸੋ ਆ ਹੁੰਦੀ ਆ ਦੇਖੋ ਇੱਥੇ ਫੇਕ ਬ੍ਰੇਕਆਊਟ ਜਿਹਨੂੰ ਸਾਦੇ ਆ ਫਾਲਸ ਬ੍ਰੇਕਆਊਟ ਅਬਵ ਪ੍ਰੀਅਰ ਸਵਿੰਗ ਸੋ ਪਹਿਲਾਂ ਕਈ ਵਾਰ ਪ੍ਰਾਈਸ ਜਿਹੜੀ ਆ ਉਹ ਬ੍ਰੇਕਆਊਟ ਕਰ ਦਿੰਦੀ ਹੈ ਕਿਉਂਕਿ ਇੱਥੇ ਆਲਰੇਡੀ ਛੋਟੀ ਜਿਹੀ ਸਪੋਰਟ ਹੈ ਐਨੀਵੇ ਦੋ ਪ੍ਰਾਈਸ ਐਕਸ਼ਨ ਸੀ ਉਹਨੇ ਸਪੋਰਟ ਕੀਤਾ ਸੋ ਮਾਈਟ ਵੀ ਦੇ ਥਿੰਕ ਕਿ ਟ੍ਰੇਡਰ ਨੇ ਸੋਚਣ ਲੱਗ ਪੈਣਾ ਕਿ ਲਾਸਟ ਟਾਈਮ ਇੱਥੋਂ ਰਿਜੈਕਟ ਹੋਈ ਸੀ ਠੀਕ ਹੈ ਸੋ ਇਸ ਵਾਰ ਵੀ ਰਿਜੈਕਟ ਹੋ ਗਈ ਪਰ ਜਿਹੜਾ ਵਧੀਆ ਟ੍ਰੇਡਰ ਹੈ ਉਹ ਕਰੂਗਾ ਉਹ ਵੇਟ ਕਰੂਗਾ ਉਹ ਦੇਖੂਗਾ ਕਿ ਇੱਥੇ ਕੋਈ ਕੈਂਡਲ ਤਾਂ ਫਾਰਮ ਨਹੀਂ ਹੋਈ ਕੋਈ ਸਲੋ ਡਾਊਨ ਹੀ ਨਹੀਂ ਹੋਇਆ ਕੈਂਡਲਾਂ ਵੀ ਵੱਡੀਆਂ ਵੱਡੀਆਂ ਫਾਰਮ ਹੋ ਰਹੀਆਂ ਮੀਨਸ ਇਸ ਬ੍ਰੇਕਆਊਟ ਸੋ ਇੱਥੇ ਆ ਕੇ ਉਹ ਸਲੋ ਡਾਊਨ ਹੋਣ ਲੱਗ ਪਏ ਸੋ ਉਹਨੇ ਬ੍ਰੇਕਆਊਟ ਕਰਤਾ ਸਲੋ ਡਾਊਨ ਹੋਣ ਲੱਗ ਪਏ ਐਂਡ ਦੈਨ ਡਨ ਦ ਰਿਵਰਸਲ ਫਰਮ ਦੇयर ਬੈਕ there you go this is called fake breakout ਮਤਲਬ ਜਿੱਥੇ ਉਹਨੇ ਟਰਾਈ ਟੂ ਉਹ ਦਿਖਾਲਿਆ ਕਿ ਅਸੀਂ ਬ੍ਰੇਕਆਊਟ ਕਰਨ ਲੱਗੇ ਆ ਪਰ ਉਹ ਬਾਹਲੀ ਦੂਰ ਨਹੀਂ ਗਈ ਪ੍ਰਾਈਸ ਐਂਡ ਦੈਨ ਉਹਨੇ ਨਵੀਂ ਰੈਜ਼ਿਸਟੈਂਸ ਇੱਥੇ ਫਾਰਮ ਕਰਕੇ ਦੈਨ ਹੀ ਜਸਟ ਬੌਂਡ ਡਾਊਨ ਥੱਲੇ ਆ ਗਏ ਇੱਦਾਂ ਇੱਥੇ ਆ ਫੇਕ ਬ੍ਰੇਕਆਊਟ ਠੀਕ ਹੈ ਸੋ ਸਪੋਰਟ ਸਪੋਰਟ ਸਪੋਰਟ
ਸਪੋਰਟ ਸੋ ਨੋਰਮਲੀ ਜਿਹੜਾ ਬ੍ਰੋਕ ਟ੍ਰੇਡਰ ਆ, ਸੋ ਜਿੱਦਾਂ ਮੈਂ ਤੁਹਾਨੂੰ ਹੁਣ ਦੱਸੀਆਂ ਹਰੇਕ ਚੀਜ਼, ਸੋ ਹਰੇਕ ਚਾਰਟ ਦੇ ਵਿੱਚ ਉਹ ਕੰਫਰਮੇਸ਼ਨ ਆ। ਸੋ ਆ ਜਦੋਂ ਕੈਂਡਲ ਬਣੀ ਆ ਦੇਖੋ ਇੱਥੇ, ਠੀਕ ਹੈ। ਸੋ ਆਪਾਂ ਨੂੰ ਇਹਦੀ ਵੇਟ ਕਰਨ ਤੋਂ ਬਾਅਦ ਦੂਜੀ ਜਾਂ ਤੀਜੀ ਕੈਂਡਲ ਦੀ ਵੇਟ ਕਰਨੀ ਪੈਣੀ ਆ। ਦੇਰ ਯੂ ਗੋ ਬਾਏ। ਠੀਕ ਹੈ, ਜਦੋਂ ਆਹ ਕੈਂਡਲ ਖਤਮ ਹੋ ਗਈ, ਨੋਰਮਲੀ ਅਗਰੈਸਿਵ ਟ੍ਰੇਡਰ ਜਿਹੜੇ ਆ ਉਹ ਇਸ ਲੈਵਲ ਦੇ, ਕਿਉਂਕਿ ਆ ਸਪੋਰਟ ਸੀ, ਸੋ ਉਹਨੇ ਜਦੋਂ ਇੱਥੇ ਕੈਂਡਲ ਵੀ ਸਪੋਰਟ ਤੇ ਬਣੀ, ਥੋੜਾ ਜਿਹਾ ਬ੍ਰੇਕਆਊਟ ਹੋਇਆ, ਦੈਟਸ ਓਕੇ, ਪਰ ਉਹਨੇ ਵਾਪਸ ਸਾਨੂੰ ਫਾਰਮ ਕਰਕੇ ਦੱਸਤੀ ਕਿ ਕੈਂਡਲ ਕੀ ਦਿਸ ਇਜ਼ engulfing, ਐਂਡ ਦੈਨ ਉਸ ਤੋਂ ਬਾਅਦ ਉਹਨੇ ਦੂਜੀ ਕੈਂਡਲ ਦੀ ਵੇਟ ਕੀਤੀ, ਯੂ ਐਂਟਰ ਇਨ ਅ ਸੈਕੰਡ ਕੈਂਡਲ ਐਂਡ ਦੈਨ ਯੂ ਗੋ ਅਪ। ਜਾਂ ਤੁਸੀਂ ਤੀਜੀ ਕੈਂਡਲ ਤੇ ਐਂਟਰ ਕਰ ਲਓ, ਯੂ ਸਟਿਲ ਗੋ ਅਪ। ਸਟਾਪ ਲਾਸ ਕਿੱਥੇ ਲਾਉਣਾ ਆ? ਆਊਟਸਾਈਡ, ਜਿੱਥੇ ਉਹ ਪਹਿਲਾਂ ਰਿਵਰਸਲ ਹੋਇਆ ਆ ਉਹ ਤੋਂ ਵੀ ਥੱਲੇ ਜਾ ਕੇ। ਸੋ ਪ੍ਰੀਵੀਅਸ ਰੈਜ਼ਿਸਟੈਂਸ ਐਂਡ ਸਪੋਰਟ, ਇਹ ਉਹ ਏਰੀਆ ਆ ਜਿੱਥੇ ਪਹਿਲੀ ਸਪੋਰਟ ਜਾਂ ਰੈਜ਼ਿਸਟੈਂਸ ਆ, ਉਹ ਜਿਹੜੀ ਪਹਿਲੀ ਰੈਜ਼ਿਸਟੈਂਸ ਆ ਉਹ ਨਵੀਂ ਸਪੋਰਟ ਬਣ ਗਈ ਆ, ਜਾਂ ਪਹਿਲੀ ਸਪੋਰਟ ਆ ਉਹ ਨਵੀਂ ਰੈਜ਼ਿਸਟੈਂਸ ਬਣ ਗਈ ਆ। ਸੋ ਨਾਰਮਲੀ ਕੀ ਹੁੰਦਾ ਕਿ ਇੱਕ ਰੈਜ਼ਿਸਟੈਂਸ ਆ ਜਿੱਥੇ ਪ੍ਰਾਈਸ ਵਧੀ ਨਹੀਂ ਪਹਿਲਾਂ, ਪਰ ਹੁਣ ਇਹ ਇੱਕ ਵਾਰੀ ਵੱਧ ਗਈ ਆ, ਤਾਂ ਹੁਣ ਉਹ ਜਿਹੜੀ ਪ੍ਰਾਈਸ ਆ ਪਹਿਲੀ ਰੈਜ਼ਿਸਟੈਂਸ ਸੀਗੀ ਜਿੱਥੋਂ ਵੱਧਦੀ ਨਹੀਂ ਸੀ, ਹੁਣ ਉੱਥੋਂ ਘਟਦੀ ਨਹੀਂ ਪਈ, ਸੋ ਉੱਥੇ ਜਾ ਕੇ ਉਹ ਨਵੀਂ ਸਪੋਰਟ ਲਾਈਨ ਬਣ ਗਈ ਆ। ਠੀਕ ਹੈ, ਸੋ ਇਹ ਵੀ ਬਹੁਤ ਹੁੰਦਾ ਮੈਪਸ ਦੇ ਵਿੱਚ, ਇਹ ਵੀ ਚੀਜ਼ਾਂ ਤੁਹਾਨੂੰ ਪਤਾ ਹੋਣੀ ਚਾਹੀਦੀਆਂ ਕਿ ਇਹ ਪੁਰਾਣੀ ਸਪੋਰਟ ਆ, ਪਰ ਹੁਣ ਇਹ ਨਵੀਂ ਰੈਜ਼ਿਸਟੈਂਸ ਬਣ ਗਈ ਆ, ਕਿ ਪਹਿਲਾਂ ਸਪੋਰਟ ਸੀਗੀ ਪਰ ਪ੍ਰਾਈਸ ਇੱਕ ਵਾਰੀ ਡਿੱਗ ਗਈ ਥੱਲੇ, ਹੁਣ ਉਹ ਤੋਂ ਵੱਧ ਹੀ ਨਹੀਂ ਪਈ ਉੱਪਰ ਨੂੰ, ਹੁਣ ਉਹ ਹਮੇਸ਼ਾ ਥੱਲੇ ਨੂੰ ਆਈ ਜਾ ਰਹੀ ਆ। ਸੋ ਇਸ ਕਰਕੇ ਇਹਨਾਂ ਨੂੰ ਸਪੋਟ ਕਰਨਾ, ਦਿਸ ਇਜ਼ ਦ ਇੰਪੋਰਟੈਂਟ। ਠੀਕ ਹੈ। ਸੋ ਦੈਟਸ ਦਾ ਮੇਨ ਪਾਰਟ, ਇਹ ਆਪਣਾ ਮੇਨ ਪਾਰਟ ਸੀ ਟ੍ਰੇਡਿੰਗ ਦਾ। ਹੁਣ ਜਿਹੜਾ ਮੇਨ ਪਾਰਟ ਆਪਾਂ ਸਟਾਰਟ ਕਰਨਾ, ਦੈਟਸ ਆਲ ਅਬਾਊਟ ਕਿ ਕਿੱਦਾਂ ਅਕਾਊਂਟ ਸੈਟਅਪਸ ਕਰਨੇ ਆ, ਕਿਹੜੀਆਂ ਵੈਬਸਾਈਟਸ ਦੇਖਣੀਆਂ, ਕਿੱਦਾਂ ਚਾਰਟਸ ਦੇਖਣੇ ਆ, ਐਵਰੀਥਿੰਗ ਵਿਦ ਮੋਰ ਪ੍ਰੈਕਟੀਕਲ। ਸੋ ਇਫ ਆਈ ਗਿਵ ਯੂ ਗਾਇਜ਼ 2:30 ਵਜੇ ਆ, ਸੋ ਜਸਟ ਸੇ 15 ਮਿੰਟ ਦੀ ਬ੍ਰੇਕ ਲੈ ਲਓ। ਠੀਕ ਹੈ, ਸੋ 2:45 ਤੇ I see you guys back here.
Okay, so I hope everybody's back. So let's go with the next part of the training. ठीक है? So ਹੁਣ ਆਪਾਂ mainly ਕਰਨਾ practical. Everything ਜਿਹੜੇ ਜਿੰਨੇ ਵੀ ਨਵੇਂ traders ਆ ਜਿਨ੍ਹਾਂ ਨੂੰ ਨਹੀਂ ਪਤਾ ਬੇਸਿਕ ਤੋਂ ਸਟਾਰਟ ਕਰਨਾ then we go towards ਕਿਹੜੀਆਂ ਕਿਹੜੀਆਂ ਵੈਬਸਾਈਟਸ ਚਾਹੀਦੀਆਂ ਕਿੱਦਾਂ ਚਾਰਟਸ ਯੂਜ਼ ਕਰਨੇ ਆ ਕਿੱਦਾਂ ਅਕਾਊਂਟ ਯੂਜ਼ ਕਰਨੇ ਆ ਟ੍ਰੇਡਸ ਐਂਡ ਸਟਫ MT5 ਕਿੱਦਾਂ ਯੂਜ਼ ਕਰਨਾ ਆ ਡਾਊਨਲੋਡਿੰਗ ਕਿੱਦਾਂ ਕਰਨੀ everything I go through everything for you guys ਠੀਕ ਹੈ so let me just share the screen ਸੋ ਸਾਰਿਆਂ ਨੂੰ ਪਹਿਲਾਂ ਫਸਟ ਥਿੰਗ ਫਸਟ ਜਦੋਂ ਤੁਹਾਡੀ ਜਦੋਂ ਤੁਸੀਂ ਡੈਮੋ ਟ੍ਰੇਡਿੰਗ ਕਰਨੀ ਆ ਜਾਂ ਤੁਸੀਂ ਟ੍ਰੇਡਿੰਗ ਲਈ ਸਾਈਨ ਅਪ ਕਰਨਾ ਆ ਪਹਿਲੀ ਚੀਜ਼ ਜਿਹੜੀ ਤੁਹਾਡੀ ਸਾਰਿਆਂ ਨਾਲ ਇੰਪੋਰਟੈਂਟ ਹੋਣੀ ਚਾਹੀਦੀ ਆ ਬ੍ਰੋਕਰ ਠੀਕ ਆ ਸੋ ਸਾਰਿਆਂ ਨਾਲ ਇੰਪੋਰਟੈਂਟ ਪਾਰਟ ਇਹ ਹੈ ਕਿ ਜਦੋਂ ਬ੍ਰੋਕਰ ਹੁੰਦਾ ਆ ਸਾਡੇ ਕੋਲ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਦੇਖਣੀ ਚਾਹੀਦੀਆਂ ਬ੍ਰੋਕਰ ਦੇ ਲਈ ਕਿਹੜੀਆਂ ਸੋ ਫਸਟ ਥਿੰਗ ਇਜ਼ ਰੈਗੂਲੇਸ਼ਨ ਸੋ ਬਹੁਤ ਸਾਰੇ ਬ੍ਰੋਕਰ ਜਿਹੜੇ ਆ ਡਿਫਰੈਂਟ ਡਿਫਰੈਂਟ ਕੰਟਰੀਆਂ ਦੇ ਨਾਲ ਰੈਗੂਲੇਟ ਹੁੰਦੇ ਆ ਇਹ ਜ਼ਰੂਰੀ ਨਹੀਂ ਕਿ ਹਰੇਕ ਬ੍ਰੋਕਰ ਹਰੇਕ ਕੰਟਰੀ ਦੇ ਵਿੱਚ ਰੈਗੂਲੇਸ਼ਨ ਹੋਵੇ ਪਰ ਹਾਂ ਫॉर ਯੂਰ ਮਨੀ ਸੇਫਟੀ ਜੇ ਤੁਸੀਂ ਵੱਡੇ ਇਨਵੈਸਟਰ ਆ ਇਟਸ ਗੁੱਡ ਟੂ ਹੈਵ ਅ ਬ੍ਰੋਕਰ ਜਿਹੜਾ ਤੁਹਾਡੀ ਕੰਟਰੀ ਦੇ ਵਿੱਚ ਕੰਪਲਾਈ ਕਰਦਾ ਤੁਹਾਡੇ ਫਾਈਨੈਂਸ਼ੀਅਲ ਰੈਗੂਲੇਟਰੀ ਦੇ ਨਾਲ ਅਦਰਵਾਈਜ਼ ਜੇ ਤੁਸੀਂ ਛੋਟੇ ਬ੍ਰੋਕਰ ਆ ਤੁਸੀਂ ਕੋਈ ਵੀ ਤੁਸੀਂ ਛੋਟੇ ਟ੍ਰੇਡਰ ਆ ਤੁਸੀਂ ਕੋਈ ਵੀ ਇਦਾਂ ਦਾ ਬ੍ਰੋਕਰ ਯੂਜ਼ ਕਰ ਸਕਦੇ ਜਿਹੜਾ ਰੈਗੂਲੇਟਡ ਹੈ ਐਸ ਲੌਂਗ ਐਸ ਜੇ ਤੁਸੀਂ ਯੂਰਪ 'ਚ ਰਹਿੰਦੇ ਆ ਉਹ ਕਿਸੇ ਯੂਰਪੀਅਨ ਕੰਟਰੀ ਨਾਲ ਰੈਗੂਲੇਟਡ ਆ ਜਾਂ ਅਮਰੀਕਨ ਕੰਟੀਨੈਂਟ ਤੇ ਆ ਉਹ ਕਿਸੇ ਅਮਰੀਕਨ ਕੰਟੀਨੈਂਟ ਕੰਟਰੀ ਨਾਲ ਰੈਗੂਲੇਟਡ ਆ ਸੋ ਇਟਸ ਇੰਪੋਰਟੈਂਟ ਆ ਕਿ just for your money safety ਪਰ as a ਜੇ ਅਸੀਂ ਉਦਾਂ ਛੋਟੇ ਟ੍ਰੇਡਰ ਆ normally some traders don't bother because as long as ਜਿਹੜਾ ਬ੍ਰੋਕਰ ਆ ਉਹ ਗੁੱਡ ਬ੍ਰੋਕਰ ਆ ਵੈਰੀ ਟਰਸਟਡ ਬ੍ਰੋਕਰ ਆ ਤੇ ਜੇ ਤੁਹਾਡੇ ਕੰਟੀਨੈਂਟ ਨਹੀਂ ਵੀ ਰੈਗੂਲੇਟਡ ਕਿਸੇ ਹੋਰ ਕੰਟੀਨੈਂਟ ਚ ਰੈਗੂਲੇਟਡ ਆ ਪੀਪਲ ਯੂਜ਼ them ਪਰ there is no harm ਉਹ ਇਦਾਂ ਤੁਹਾਨੂੰ they don't restrict you unless you are living in the USA ਦੇ ਵਿੱਚ you can't use them at all ਉੱਥੇ ਬਹੁਤ ਜ਼ਿਆਦਾ ਸਟ੍ਰਿਕਟ ਰੈਗੂਲੇਸ਼ਨਸ ਹੈ USA ਦੇ ਵਿੱਚ ਸੋ ਇਸ ਕਰਕੇ USA ਦੇ ਵਿੱਚ if you're not regulated in USA you just can't function there ਸੋ ਸਿੰਪਲ ਜਿਹੜਾ ਤਰੀਕਾ ਆ ਉੱਥੇ USA ਦੇ ਵਿੱਚ ਇਹ ਆ ਪਰ ਬਾਕੀ ਕੰਟਰੀਆਂ ਦੇ ਵਿੱਚ ਡਿਪੈਂਡ ਕਰਦਾ ਤੁਹਾਡਾ ਲੈਵਲ ਆਫ ਇਨਵੈਸਟਿੰਗ ਤੁਹਾਨੂੰ ਕਿੰਨੀ ਕੁ ਪ੍ਰੋਟੈਕਸ਼ਨ ਚਾਹੀਦੀ ਆ ਸੋ ਯੂ ਕੈਨ choose according to your country regulations ਸਾਰੇ so ਮੇਰੀ if you come on my website so ਤੁਹਾਨੂੰ ਉੱਥੇ obviously I'm gonna remove this one today ਪਰ ਪਹਿਲੀ ਚੀਜ਼ ਆ ਤੁਹਾਨੂੰ ਬ੍ਰੋਕਰ ਮਿਲਦੇ ਆ ਮਲਟੀ ਬੈਂਕ ਆ triple AFX ਆ ਤੁਸੀਂ ਇਹ you know all I say is always to you people don't go on me ਕਿ ਮੈਂ recommend ਕਰਦਾ ਆ ਤਾਂ ਤੁਸੀਂ use ਕਰਨੇ ਆ ਤੁਹਾਨੂੰ ਹਮੇਸ਼ਾ ਇਹ ਚੀਜ਼ ਆਪ ਚੈੱਕ ਕਰਨੀ ਚਾਹੀਦੀ ਆ ਕਿ ਇਹ ਜਿਹੜੇ ਰੈਗੂਲੇਟਰ ਬ੍ਰੋਕਰਸ ਆ ਕਿੰਨੇ ਕਿ ਇੰਪੋਰਟੈਂਟ ਕਿਉਂਕਿ ਮੈਂ ਹਮੇਸ਼ਾ ਉਸੇ ਬ੍ਰੋਕਰ ਨੂੰ ਹੱਥ ਪਾਉਣਾ ਜਿਹੜਾ ਮੈਨੂੰ ਲੱਗਦਾ ਕਿ ਵਧੀਆ ਆ ਜਿਹੜਾ ਸੋਲਿਡ ਆ ਜਿਹਦੀ ਫਾਊਂਡੇਸ਼ਨ ਆ ਜਿਹੜੇ ਬ੍ਰੋਕਰਸ ਰੈਗੂਲੇਟਰੀ ਦੇ ਨਾਲ ਕੰਪਲਾਈ ਕਰਦੇ ਆ ਡਿਫਰੈਂਟ ਕੰਟਰੀਆਂ ਦੇ ਵਿੱਚ ਇਟ ਡਸਨਟ ਹੈਵ ਟੂ ਬੀ ਕਿ ਤੁਹਾਡੀ ਕੰਟਰੀ ਕੰਪਲਾਈ ਕਰਦੇ ਆ it must be complying somewhere in some good countries ਜਿਹੜੀਆਂ ਕੰਟਰੀਆਂ ਦੇ ਵਿੱਚ ਫਾਈਨੈਂਸ਼ੀਅਲ ਰੈਗੂਲੇਸ਼ਨ ਸਟਰੋਂਗ ਆ ਐਸ ਲੌਂਗ ਐਸ ਉਹ ਇੱਕ ਅੱਧੇ ਇਦਾਂ ਦੀ ਕੰਟਰੀ ਨਾਲ ਕੰਪਲਾਈ ਕਰਦੇ ਆ ਆਮ ਹੈਪੀ ਵਿਦ ਦੈਟ ਬ੍ਰੋਕਰ ਕਿਉਂਕਿ ਇੰਗਲੈਂਡ 'ਚ ਰਹਿ ਕੇ ਮੈਂ ਉਹੀ ਬ੍ਰੋਕਰ ਯੂਜ਼ ਕਰੂੰਗਾ ਜਿਹੜਾ ਇੰਗਲੈਂਡ ਨਾਲ ਕੰਪਲਾਇੰਟ ਆ ਦੁਬਈ 'ਚ ਆ ਮੈਂ ਉਹੀ ਬ੍ਰੋਕਰ ਯੂਜ਼ ਕਰੂੰਗਾ ਜਿਹੜਾ ਦੁਬਈ 'ਚ ਕੰਪਲਾਇੰਟ ਆ ਕੈਨੇਡਾ 'ਚ ਜਿਹੜਾ ਕੈਨੇਡਾ 'ਚ ਕੰਪਲਾਇੰਟ ਆ ਸੋ ਜਾਂ ਅਮਰੀਕਨ ਕੰਟੀਨੈਂਟ 'ਚ ਕੰਪਲਾਇੰਟ ਆ ਜਾਂ ਆਸਟ੍ਰੇਲੀਅਨ ਕੰਟੀਨੈਂਟ 'ਚ ਕੰਪਲਾਇੰਟ ਆ ਉਹ ਉੱਥੇ ਦੇ ਲੋਕੀ ਯੂਜ਼ ਕਰ ਸਕਦੇ ਆ ਇਦਾਂ ਬ੍ਰੋਕਰਸ ਨੂੰ ਸੋ ਇੰਪੋਰਟੈਂਟ ਹੁੰਦਾ ਇਹ ਸਾਰੀਆਂ ਚੀਜ਼ਾਂ USA ਦੇ ਲਈ I think there is one broker I use what's the broker name? Hanko Trade, sorry. Yeah. ਸੋ ਹੈਂਕੋ ਟ੍ਰੇਡ ਆ ਤੁਸੀਂ USA ਦੇ ਵਿੱਚ ਹੈਂਕੋ ਟ੍ਰੇਡ ਇੱਕੋ ਬ੍ਰੋਕਰ ਹੈ ਜਿਹੜਾ ਅਸੀਂ USA ਦੇ ਵਿੱਚ ਯੂਜ਼ ਕਰਦੇ ਆ ਆਸਟ੍ਰੇਲੀਆ ਦੇ ਵਿੱਚ ਯੂ ਕੈਨ ਯੂਜ਼ ਟ੍ਰਿਪਲ AFX
ਅਸੀਂ ਵਿੰਟੇਜ ਵੀ ਯੂਜ਼ ਕਰਦੇ ਹਾਂ ਆਸਟ੍ਰੇਲੀਆ ਦੇ ਵਿੱਚ। ਪਰ ਜਿਹੜੇ ਜ਼ਿਆਦਾ ਵਧੀਆ ਅਕਾਊਂਟਸ ਜਿਹੜੇ ਆ ਘੱਟ ਸਵੈਪ ਫੀਸ ਨਾਲ ਆ, ਉਹ ਮਲਟੀ ਬੈਂਕ ਆ ਜਾਂ AAAFX ਆ। ਕਿਉਂਕਿ ਮਲਟੀ ਬੈਂਕ ਦੇ ਵਿੱਚ ਵੀ ਤੁਸੀਂ ਸਵੈਪ ਫ੍ਰੀ ਅਕਾਊਂਟ ਮਿਲਦਾ ਆ। ਸੋ ਇੰਨਾ ਯਾਦ ਰੱਖਿਓ ਹਮੇਸ਼ਾ, ਸਵੈਪ ਫ੍ਰੀ ਅਕਾਊਂਟ ਜਿਹੜਾ ਹੁੰਦਾ ਆ ਉਹ ਅਕਾਊਂਟ ਹੁੰਦਾ ਆ ਜਿਹੜਾ ਤੁਹਾਨੂੰ ਓਵਰਨਾਈਟ ਚਾਰजेस ਨਹੀਂ ਕਰਦੇ, ਠੀਕ ਹੈ। ਪਰ ਜਿਹੜੇ ਹੁੰਦੇ ਆ ਵਿਦਆਊਟ ਸਵੈਪ, ਜਿਹੜੇ ਸਵੈਪ ਚਾਰਜ ਕਰਦੇ ਆ, ਉਹ ਹੁੰਦੇ ਜਿਹੜੇ ਤੁਸੀਂ ਟ੍ਰੇਡ ਓਵਰਨਾਈਟ ਛੱਡਦੇ। ਸੋ ਜੇ ਤੁਸੀਂ ਓਵਰਨਾਈਟ ਟ੍ਰੇਡਸ ਛੱਡਦੇ ਆ ਔਨ, ਸੋ ਤੁਹਾਨੂੰ ਇਦਾਂ ਦਾ ਬ੍ਰੋਕਰ ਚਾਹੀਦਾ ਜਿਹੜਾ ਸਵੈਪ ਫ੍ਰੀ ਹੋਵੇ। ਸੋ ਜਿੱਦਾਂ ਮਲਟੀ ਬੈਂਕ ਹੋ ਗਿਆ, AAAFX ਹੋ ਗਿਆ। ਪਰ ਇਹ ਸਪੈਸ਼ਲ ਸਿਰਫ ਮੇਰੀ ਡੀਲ ਹੈ ਇਹਨਾਂ ਨਾਲ, ਅਦਰਵਾਈਜ਼ ਦੇ ਡੋਂਟ ਆਫਰ ਟੂ ਐਵਰੀ ਟ੍ਰੇਡਰ। ਸੋ ਬਿਕੋਜ਼ ਆਈ ਗੋਟ ਸੋ ਮੈਨੀ ਬ੍ਰੋਕਰਸ ਟ੍ਰੇਡਰਸ ਵਰਕ ਵਿਦ ਮੀ। ਸੋ ਉਹਨਾਂ ਨੇ ਮੇਰੇ ਨਾਲ ਡੀਲ ਕੀਤੀ, ਜਿਹੜੇ ਵੀ ਬ੍ਰੋਕਰ, ਜਿਹੜੇ ਵੀ ਟ੍ਰੇਡਰ ਤੇਰੇ ਲਿੰਕ ਨਾਲ ਰਜਿਸਟਰ ਹੋਣਗੇ, ਅਸੀਂ ਉਹਨਾਂ ਨੂੰ ਆਨਰ ਕਰਾਂਗੇ ਵਿਦ ਸਵੈਪ ਫ੍ਰੀ। ਸੋ ਜਦੋਂ ਸਵੈਪ ਫ੍ਰੀ ਅਕਾਊਂਟ ਦਿੰਦੇ ਆ, ਉਹਦੇ ਚ ਵੀ ਥੋੜੀ ਜਿਹੀ ਟ੍ਰਿਕ ਹੁੰਦੀ ਆ। ਜਦੋਂ ਸਵੈਪ ਫ੍ਰੀ ਅਕਾਊਂਟ ਤੁਹਾਨੂੰ ਦਿੰਦੇ ਆ, ਉਹਨਾਂ ਦਾ ਜਿਹੜਾ ਸਪਰੈਡ ਆ ਉਹ ਥੋੜਾ ਜਿਹਾ ਵੱਧ ਜਾਂਦਾ। ਜਿਹੜਾ ਮੈਂ ਤੁਹਾਨੂੰ ਅੱਜ ਟ੍ਰੇਨਿੰਗ ਦੇ ਵਿੱਚ ਟੀਚ ਕੀਤਾ ਕਿ ਕੁਝ ਵੀ ਫ੍ਰੀ ਨਹੀਂ ਹੁੰਦਾ। ਇਹ ਸਿਰਫ ਇਦਾਂ ਹੁੰਦਾ ਕਿ ਹਾਂ ਤੁਸੀਂ ਲੈਸ ਫੀਸ ਦਿੰਦੇ ਆ, ਕਿਉਂਕਿ ਫਿਰ ਇਦਾਂ ਹੁੰਦਾ ਕਿ ਤੁਸੀਂ ਚਾਹੇ ਅਕਾਊਂਟ ਸਾਡੇ ਟ੍ਰੇਡ ਆਨਲਾਈਨ ਚੱਲਦੇ ਰਹਿਣ, ਯੂ ਸਟਿਲ ਪੇਇੰਗ ਲੈਸ ਫੀਸ। ਸੋ ਸਾਰਿਆਂ ਨੂੰ ਇੰਪੋਰਟੈਂਟ ਪਾਰਟ ਇਹ ਚੀਜ਼ ਹੁੰਦੀ ਆ, ਹੈਵਿੰਗ ਕਿ ਕੀ ਉਹ ਬ੍ਰੋਕਰ ਚਾਰਜ ਕਰਦਾ ਆ, ਕੀ ਉਹਨਾਂ ਦੇ ਸਵੈਪ ਚਾਰजेस ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਆ। ਯੂਕੇ ਦੇ ਵਿੱਚ ਯੂ ਕੈਨ ਯੂਜ਼ ਵਿੰਟੇਜ। ਸੋ ਮੇਰੀ ਵੈਬਸਾਈਟ ਤੇ ਜਾਓਗੇ, ਮੋਸਟਲੀ ਬ੍ਰੋਕਰਸ ਗੋਟ ਦ ਕੰਟਰੀਜ਼ ਵਿਦ them, ਕਿ ਕਿਹੜੀ ਕੰਟਰੀ ਦੇ ਵਿੱਚ ਕਿਹੜਾ ਬ੍ਰੋਕਰ ਆ। ਸੋ ਇੱਥੋਂ ਜਾਓਗੇ, ਮਲਟੀ ਬੈਂਕ ਆ, ਯੂ نو ਮਲਟੀ ਬੈਂਕ ਮੋਸਟਲੀ ਵਰਲਡ ਵਾਈਡ ਕੰਮ ਕਰਦਾ ਆ। AAAFX, ਸੋ ਮੈਂ ਸਾਰੇ ਰੱਖੇ ਹੋਏ ਆ, ਜ਼ੀਰੋ ਸਵੈਪ ਇਹਨਾਂ ਨਾਲ ਜਿਹੜੀ ਵੀ ਮੇਰੀ ਡੀਲ ਹੋਈ ਆ। ਐਪੀ ਮਾਰਕੀਟ ਆ, ਇਹ ਵੀ ਯੂਕੇ ਚ ਵੀ ਕੰਮ ਕਰਦੇ, ਹੋਰ ਵੀ ਇੰਡਸਟਰੀ ਚ ਕੰਮ ਕਰਦੇ ਆ। ਪਰ ਆਮ ਨੋ ਬਿਗ ਫੈਨ ਆਫ ਐਪੀ ਮਾਰਕੀਟ, ਬਟ ਦੇ ਸਟਿਲ ਵਰਕ, ਦੇ ਕੁਆਇਟ ਗੁੱਡ, ਦੇ ਕੁਆਇਟ ਫੇਮਸ, ਤੇ ਰੈਗੂਲੇਟਡ ਵੀ ਆ ਕਾਫੀ ਕੰਟਰੀਆਂ ਦੇ ਵਿੱਚ। ਵਿੰਟੇਜ ਇਜ਼ ਮਾਈ ਫੇਵਰਟ, ਯੂਕੇ ਦੇ ਵਿੱਚ ਵੀ ਕੰਮ ਕਰਦੇ ਆ, ਸੋ ਦੇ ਕੁਆਇਟ ਗੁੱਡ ਐਜ਼ ਵੈਲ। ਐਂਡ VT ਮਾਰਕੀਟ ਇਜ਼ ਕੁਆਇਟ ਗੁੱਡ। ਜਿਹੜੀਆਂ ਕੰਟਰੀਆਂ 'ਚ ਹੋਰ ਬ੍ਰੋਕਰ ਨਹੀਂ ਕੰਮ ਕਰਦਾ, VT ਮਾਰਕੀਟ ਨੋਰਮਲੀ ਉੱਥੇ ਮਿਲ ਜਾਂਦੇ ਆ, ਕੰਮ ਕਰਦੇ ਆ। ਸੋ ਦੇਰ ਆਰ ਸੋ ਮੈਨੀ ਬ੍ਰੋਕਰਸ ਔਨ ਮਾਈ ਵੈਬਸਾਈਟ। ਤੁਸੀਂ ਜਿਹੜਾ ਮਰਜ਼ੀ ਚੂਜ਼ ਕਰ ਸਕਦੇ ਆ। ਜਦੋਂ ਤੁਸੀਂ ਸਾਈਨ ਅਪ ਕਰਨਾ ਹੈ ਇਹਨਾਂ ਨਾਲ, ਸੋ ਜਦੋਂ ਤੁਸੀਂ ਜਾਣਾ ਸਿਲੈਕਟ ਕੰਟਰੀ, ਜੇ ਤੁਹਾਡੀ ਕੰਟਰੀ ਇੱਥੇ ਨਹੀਂ ਲਿਸਟ ਦੇ ਵਿੱਚ ਹੈਗੀ, ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ। ਸੋ ਇਟ ਜਸਟ ਸਿੰਪਲ, ਜਾਂ ਮਲਟੀ ਬੈਂਕ, ਜਿਹੜਾ ਮਰਜ਼ੀ ਬ੍ਰੋਕਰ, ਐਜ਼ ਲੌਂਗ ਐਜ਼ ਕੰਟਰੀ ਹੈਗੀ ਆ ਉੱਥੇ, ਤੁਸੀਂ ਯੂਜ਼ ਕਰ ਸਕਦੇ ਆ। ਦੈਟਸ ਦ ਮੇਨ ਥਿੰਗ। ਸੋ ਜਦੋਂ ਵੀ ਕਿਸੇ ਵੀ ਬ੍ਰੋਕਰ ਨੂੰ ਤੁਸੀਂ ਦੇਖਦੇ ਆ, ਉੱਥੇ ਉਹਦੀ ਕੰਟਰੀ, ਉਹਦੀ ਲਿਸਟ ਹੈ, ਇਹਦਾ ਮਤਲਬ ਉਹ ਆਪਣੀਆਂ ਸਰਵਿਸਿਜ਼ ਉਸ ਕੰਟਰੀ ਦੇ ਲਈ ਆਫਰ ਕਰਦੇ ਆ। ਜੇ ਉਹ ਕੰਟਰੀ ਨਹੀਂ ਹੋਊਗੀ ਇੱਥੇ, ਦੈਟ ਮੀਨ ਦੇ ਨੋ ਆਫਰਿੰਗ ਸਰਵਿਸ। ਸੋ ਜੇ ਆਪਾਂ ਇੱਥੇ ਦੇਖੀਏ, ਯੂਨਾਈਟਿਡ ਸਟੇਟ ਮਾਈਨਰ ਆਊਟਲਾਈਂਗ ਆਈਲੈਂਡਸ, ਸੋ ਪੂਰੇ ਯੂਨਾਈਟਿਡ ਸਟੇਟਸ ਲਈ ਮਲਟੀ ਬੈਂਕ ਦੇਰ ਇਜ਼ ਆਪਸ਼ਨ ਨੇ। ਪਰ ਜਦੋਂ ਤੁਸੀਂ ਉਹਨਾਂ ਨੂੰ ਕਰਨਾ, ਰਜਿਸਟਰ ਕਰਨਾ ਆ, ਸਮ ਸਟੇਟਸ ਆਫ USA ਦੇ ਵਰਕ, ਕਈ ਸਟੇਟਾਂ ਦੇ ਵਿੱਚ ਉਹ ਨਹੀਂ ਕੰਮ ਕਰਦੇ USA ਦੇ ਵਿੱਚ। ਸੋ ਇਦਾਂ ਹੁੰਦਾ ਆ। ਸੋ ਯੂ ਕੈਨ ਰਜਿਸਟਰ ਇਟ, ਪਰ ਦੈਨ ਰਜਿਸਟਰ ਕਰਨ ਤੋਂ ਬਾਅਦ ਤੁਹਾਨੂੰ ਕਈ ਪਤਾ ਲੱਗਦਾ ਕਿ ਹਾਂ ਅਸੀਂ ਇੱਥੇ ਕੰਮ ਕਰ ਸਕਦੇ ਜਾਂ ਨਹੀਂ ਕਰ ਸਕਦੇ। ਇੱਥੇ ਵੀ ਇਦਾਂ ਹੀ ਆ, AAAFX ਵੀ। ਸੋ ਵੈਨ ਯੂ ਸਾਈਨਿੰਗ ਅਪ, ਕੰਟਰੀ ਆਫ ਰੈਜ਼ੀਡੈਂਸ ਆ ਦੇਖੋ, ਜਰਮਨੀ, ਇਟਲੀ, ਪੋਲੈਂਡ, ਗ੍ਰੀਸ। ਸੋ ਆਹ ਯੂਰਪ ਦੀਆਂ ਕੰਟਰੀਆਂ ਜਿਹੜੀਆਂ ਤੁਸੀਂ ਰਜਿਸਟਰ ਕਰ ਸਕਦੇ ਆ ਮੇਨਲੀ। ਸੋ ਦੇ ਡੋਂਟ ਹੈਵ ਮੈਨੀ ਕੰਟਰੀ, ਬਹੁਤ ਜ਼ਿਆਦਾ ਕੰਟਰੀਆਂ ਨਹੀਂ ਇਹਨਾਂ ਕੋਲ ਹੈਗੀਆਂ, ਪਰ whatever the countries they have, they work well. ਸੋ ਜਦੋਂ ਤੁਸੀਂ USA 'ਚ, ਕੈਨੇਡਾ 'ਚ ਖੋਲਦੇ ਆ ਵੈਬਸਾਈਟ, ਡਿਫਰੈਂਟ ਹੁੰਦੀ ਇਹਨਾਂ ਦੀ ਵੈਬਸਾਈਟ। UK 'ਚ ਖੋਲਦੇ ਆ, UK ਦੇ ਵਿੱਚ ਡਿਫਰੈਂਟ ਵੈਬਸਾਈਟ ਆ। I think they don't offer their services in UK, no. ਮਲਟੀ ਬੈਂਕ ਕਰਦੇ ਆ, ਪਰ AAAFX UK 'ਚ ਨਹੀਂ ਆਫਰ ਕਰਦੇ। They work in most of other areas. ਠੀਕ ਹੈ। ਸੋ ਆਲ ਯੂ ਹੈਵ ਟੂ ਡੂ ਇਜ਼, ਜਦੋਂ ਤੁਸੀਂ ਇਹਨਾਂ ਨੂੰ ਪ੍ਰੋਸੈਸ ਨੂੰ ਫੋਲੋ ਕਰਨਾ ਆ, ਇਹਨਾਂ ਨੇ ਤੁਹਾਨੂੰ ਪਹਿਲਾਂ ਤਾਂ ਈਮੇਲ ਦੇ ਵਿੱਚ ਜਿਹੜਾ ਤੁਹਾਡਾ ਅਕਾਊਂਟ ਨੰਬਰ ਬਣਨਾ। ਸੋ ਫਸਟ ਜਿਹੜੀ ਅਕਾਊਂਟ ਕ੍ਰੀਏਸ਼ਨ ਹੋਣੀ ਆ, ਉਹ ਹੋਣੀ ਆ ਕਿ ਜਦੋਂ ਤੁਹਾਡੀ ਈਮੇਲ ਬਣ ਗਈ, ਤੁਹਾਡਾ ਯੂਜ਼ਰ ਨੇਮ ਪਾਸਵਰਡ ਬਣ ਗਿਆ, ਤੇ ਪਾਸਵਰਡ ਬਣਨ ਤੋਂ ਬਾਅਦ ਤੁਸੀਂ ਉਹਨਾਂ ਲੌਗਇਨ ਕਰਨਾ ਆ। ਉਹਦੇ ਲੌਗਇਨ ਕਰਕੇ ਜਦੋਂ ਤੁਸੀਂ ਡੈਸ਼ਬੋਰਡ ਤੇ ਜਾਣਾ ਆ, ਦੈਨ ਉੱਥੇ ਆਪਸ਼ਨ ਹੋਣੀ ਆ ਕ੍ਰੀਏਟ ਅ ਨਿਊ ਲਾਈਵ ਟ੍ਰੇਡਿੰਗ ਅਕਾਊਂਟ। ਸੋ ਤੁਸੀਂ ਮੇਕ ਅ ਨੋਟ, ਸੋ ਦੈਨ ਯੂ ਕ੍ਰੀਏਟਿੰਗ ਅ ਲਾਈਵ ਟ੍ਰੇਡਿੰਗ ਅਕਾਊਂਟ। ਸੋ ਲੈਟਸ ਸੀ, ਆਪਾਂ ਟਰਾਈ ਕਰਦੇ ਹਾਂ ਪਹਿਲਾਂ ਕਿਸੇ ਨਾਲ। ਥੀਸ ਆਰ ਹੈਂਕ, ਲੈਟਸ ਸੀ ਜਿਹੜੀ ਇੱਥੇ ਮਲਟੀ ਬੈਂਕ ਨਾਲ ਖੋਲਦੇ ਹਾਂ।
IC market are very expensive. Oh, both expensive. Yeah, they're good broker, but they're very expensive. I think the most expensive than any other brokers. So I'm just gonna try. So basically, ਤੁਸੀਂ just password ਬਣਾ ਕੇ ਸਾਰਾ ਕੁਝ you can just go in ਕਿ ਮੈਂ ਜਦੋਂ submit ਕਰ ਦੇਣਾ ਆ. I can't do it here because I had to put all the details through and only if ਮੇਰੇ ਨਾਂ ਤੇ register ਕਰ ਦੇਣਾ ਨਹੀਂ ਤਾਂ it's no point me doing that. So once you sign up with this process ਤੁਸੀਂ ਜਾਣਾ login ਹੋ ਜਾਣਾ dashboard ਤੇ ਉੱਥੇ ਜਾ ਕੇ ਤੁਹਾਡੇ ਕੋਲ option ਹੋਣੀ ਆ MT5 register ਕਰਨ ਦੀ so ਤੁਸੀਂ live account ਕਰਨਾ ਹੈ MT5 ਅਕਾਊਂਟ ਟਾਈਪ ਜਿਹੜੀ ਹੁੰਦੀ ਆ ਨੋਰਮਲੀ ਤੁਸੀਂ ਬੇਸਿਕ ਰੱਖ ਸਕਦੇ ਸਟੈਂਡਰਡ ਜਾਂ ECN ਪਲੱਸ ਹੁੰਦੇ ਆ ਡਿਪੈਂਡ ਕਰਦਾ ਤੁਹਾਡਾ ਪ੍ਰੋਫਿਟ ਸੌਰੀ ਤੁਹਾਡਾ ਡਿਪੋਜ਼ਿਟ ਕਿੰਨਾ ਹੋਣਾ ਆ ਸੋ ਮੋਸਟਲੀ ਉਹਨਾਂ ਨੇ ਲਿਖਿਆ ਹੁੰਦਾ ਇੰਨੇ ਡਿਪੋਜ਼ਿਟ ਤੱਕ ਆਹ ਅਕਾਊਂਟ ਲਈ ਇੰਨਾ ਮਿਨੀਮਮ ਰਿਕੁਆਇਰਮੈਂਟ ਆ ਆਹ ਅਕਾਊਂਟ ਲਈ ਇੰਨਾ ਮਿਨੀਮਮ ਰਿਕੁਆਇਰਮੈਂਟ ਆ ਸੋ ਯੂ ਕੈਨ ਡੂ ਇਟ ਐਂਡ ਦੈਨ ਦੈਟਸ ਇਟ ਜਦੋਂ ਕ੍ਰੀਏਟ ਹੋ ਗਿਆ ਉਹਨਾਂ ਨੇ ਕਹਿਣਾ ਤੁਹਾਡਾ ਅਸੀਂ ਤੁਹਾਨੂੰ ਈਮੇਲ ਭੇਜਣ ਲੱਗੇ ਆ ਤੁਹਾਡਾ ਅਕਾਊਂਟ ਨੰਬਰ ਤੁਹਾਡਾ ਪਾਸਵਰਡ ਤੇ ਤੁਹਾਡਾ ਸਰਵਰ ਆਈਡੀ ਜਦੋਂ ਉਹਨਾਂ ਨੇ ਭੇਜਤੀ ਤੁਹਾਡੀ ਸਰਵਰ ਆਈਡੀ ਪਾਸਵਰਡ ਅਕਾਊਂਟ ਨੰਬਰ ਤੁਸੀਂ ਈਮੇਲ 'ਚ ਜਾਣਾ ਆ ਫਿਰ ਤੁਸੀਂ ਜਾਣਾ ਆ ਮੈਟਾ ਟ੍ਰੇਡਰ ਸੋ ਮੈਟਾ ਟ੍ਰੇਡਰ ਜਿਹੜਾ ਆ ਸੋ ਇਫ ਯੂ ਗੋ ਨੋਰਮਲੀ ਗੂਗਲ 'ਚ ਜਾਓ ਇੱਥੇ ਸਰਚ ਕਰੋ ਵੈਲ ਮੈਂ ਤੁਹਾਡੇ ਲਈ ਉਹ ਵੀ ਕੰਮ ਸੌਖਾ ਕੀਤਾ ਹੋਇਆ ਆਪਣੀ ਵੈਬਸਾਈਟ ਤੇ ਸੋ ਮੇਰੀ ਵੈਬਸਾਈਟ ਤੇ ਜਦੋਂ ਜਾਓਗੇ ਨਾ ਗੋ ਡਾਊਨ ਗੋ ਬਿਲੋ ਸਾਰੇ ਬ੍ਰੋਕਰਾਂ ਥੱਲੇ ਚਲ ਜਾਓ ਹੇਅਰ ਆ ਦੇਖੋ ਮੈਂ ਇੱਥੇ ਸਾਨੂੰ ਸਾਰੇ ਲਿੰਕ ਰੱਖੇ ਹੋਏ ਆ ਸੋ ਜੇ ਮੈਟਾ ਟ੍ਰੇਡਰ 5 ਚਾਹੀਦਾ ਆ ਕਲਿੱਕ ਔਨ ਇਟ ਬਸ ਉਹ ਤੁਹਾਨੂੰ ਆ ਦੇਖੋ ਡਾਊਨਲੋਡ ਹੋਣਾ ਸ਼ੁਰੂ ਹੋ ਗਿਆ ਠੀਕ ਹੈ ਸੋ ਯੂ ਜਸਟ ਇੰਸਟਾਲ ਇਟ ਤੁਸੀਂ ਬਸ ਇੰਸਟਾਲ ਕਰਨਾ ਆ ਇੰਸਟਾਲ ਕਰਨ ਤੋਂ ਬਾਅਦ then MetaTrader will come here. Let me just bring it on the screen. ठीक है सो ਇੱਥੇ MetaTrader ਆ ਜਾਏਗਾ all you have to do is ਤੁਸੀਂ ਜਾਣਾ ਆ MetaTrader ਖੋਲ ਕੇ ਚਾਹੇ ਕੋਈ ਅਕਾਊਂਟ ਲੌਗਇਨ ਹੋਇਆ ਜਾਂ ਨਹੀਂ ਹੋਇਆ ਓਪਨ ਐਨ ਅਕਾਊਂਟ ਪਹਿਲਾਂ ਜਦੋਂ ਪਹਿਲੀ ਵਾਰ ਲੌਗਇਨ ਕਰਨਾ MetaTrader ਦੇ ਵਿੱਚ ਜਦੋਂ ਤੁਹਾਡਾ ਉਧਰ ਬ੍ਰੋਕਰ ਦੇ ਨਾਲ ਅਕਾਊਂਟ ਬਣ ਗਿਆ ਤੁਸੀਂ ਇੱਥੇ ਆਉਣਾ ਆ ਅਕਾਊਂਟ ਓਪਨ ਪਹਿਲਾਂ ਤਾਂ ਉਹਨਾਂ ਦਾ ਸਰਵਰ ਦੇਖਣਾ ਆ ਕਿ ਸਰਵਰ ਕੀ ਆ ਠੀਕ ਹੈ ਸੋ ਜਿੱਦਾਂ ਵੀ ਕੋਈ ਵੀ ਵਿੰਟੇਜ ਆ ਜਾਂ ਕੋਈ ਵੀ ਆ ਤੁਸੀਂ ਬਸ ਕੰਪਨੀ ਦਾ ਨਾਮ ਸਰਚ ਕਰਨਾ ਫਾਈਂਡ ਯੂਰ ਸਰਵਰ ਆ ਦੇਖੋ ਇੱਥੇ ਆ ਜਾਣਾ ਕਿ ਇਹਨਾਂ ਦੇ ਕਿਹੜੇ ਕਿਹੜੇ ਸਰਵਰ ਆ ਸੋ ਈਮੇਲ ਦੇ ਵਿੱਚ ਲਿਖਿਆ ਹੁੰਦਾ ਕਿ ਕਿਹੜਾ ਐਗਜ਼ੈਕਟ ਸਰਵਰ ਆ ਸੋ ਇੱਥੇ ਤੁਸੀਂ ਨਾਮ ਮੈਚ ਕਰਨਾ ਉਸ ਨਾਲ ਠੀਕ ਹੈ ਜਦੋਂ ਤੁਸੀਂ ਸਰਵਰ ਸਿਲੈਕਟ ਕਰ ਲਿਆ ਸੌਰੀ ਇੱਥੇ ਕਲਿੱਕ ਕਰਨੀ ਆ ਸਰਵਰ ਤੇ ਨੈਕਸਟ ਫਿਰ ਉੱਥੇ ਆ ਜਾਣਾ ਕਨੈਕਟ ਵਿਦ ਐਨ ਐਗਜ਼ਿਸਟਿੰਗ ਅਕਾਊਂਟ ਆਪਾਂ ਨਵਾਂ ਅਕਾਊਂਟ ਤਾਂ ਬਣਾਉਣਾ ਨਹੀਂ ਕਿਉਂਕਿ ਸਾਡਾ ਆਲਰੇਡੀ ਬਣਿਆ ਹੋਇਆ ਸੋ ਇੱਥੇ ਤੁਸੀਂ ਨੰਬਰ ਭਰਨੇ ਆ ਜਿਹੜਾ ਤੁਹਾਡਾ ਅਕਾਊਂਟ ਦਾ ਨੰਬਰ ਆ ਯੂਜ਼ਰ ਨੇਮ ਉਹ ਤੁਹਾਡਾ ਬਣ ਜਾਣਾ ਤੇ ਪਾਸਵਰਡ ਉਹਨੇ ਤੁਹਾਨੂੰ ਈਮੇਲ ਦੇ ਵਿੱਚ ਭੇਜਿਆ ਹੋਣਾ ਤੇ ਸਰਵਰ ਉਹ ਮੇਕ ਸ਼ੋਰ ਕਰਨਾ ਕਿ ਜਿਹੜਾ ਵੀ ਐਗਜ਼ੈਕਟ ਸਰਵਰ ਉਹਨੇ ਈਮੇਲ ਦੇ ਵਿੱਚ ਲਿਖਿਆ ਹੋਇਆ ਹੈ ਨਾ ਤੁਸੀਂ ਉਹ ਭਰਨਾ ਆ ਐਂਡ ਦੈਨ ਫਿਨਿਸ਼ ਜਦੋਂ ਫਿਨਿਸ਼ ਕਰ ਲਿਆ ਲੌਗਇਨ ਕਰ ਲਿਆ ਤਾਂ ਤੁਹਾਨੂੰ ਇਦਾਂ ਇੱਥੇ ਸਕਰੀਨ ਆ ਜਾਣੀ ਆ ਪੂਰੀ ਵਿੰਡੋ ਠੀਕ ਹੈ ਸੋ ਮੈਟਾ ਟ੍ਰੇਡਰ ਇਜ਼ ਵੈਰੀ ਈਜ਼ੀ ਮੇਰੇ ਕੋਲ YouTube ਦੇ ਉੱਤੇ ਮੈਂ ਲਿਸਟ ਬਣਾਈ ਹੋਈ ਆ ਆਪਣੀ ਮੈਟਾ ਟ੍ਰੇਡਰ 5 ਦੀ ਸੋ ਤੁਸੀਂ ਉਹਦੇ ਚ ਕਰ ਸਕਦੇ ਆ ਕੁਝ ਵੀ ਵੀਡੀਓਜ਼ ਦੇਖਣੀਆਂ ਦੇਖ ਸਕਦੇ ਆ ਸੋ ਜਦੋਂ ਵੀ ਤੁਸੀਂ ਇਹਦਾ ਮੈਪ ਖੋਲਦੇ ਆ ਆ ਦੇਖੋ I'm not sure if it's working today a demo account ਮੈਂ ਅੱਜ ਸਾਈਨ ਕੀਤਾ ਸੀ ਸਪੈਸ਼ਲੀ ਜਸਟ ਟੂ ਡੂ ਟ੍ਰੇਡਿੰਗ Oh, it's working. So here you go. So ਅੱਜ ਆਪਾਂ play around ਕਰ ਸਕਦੇ ਸੋ ਮੰਨ ਲਓ ਆ ਬਿਟਕੋਇਨ ਹੈ ਸੋ ਡੋਨਟ ਵਰੀ ਇਟਸ ਡੈਮੋ ਅਕਾਊਂਟ ਸੋ ਵੀ ਕੈਨ ਡੂ ਐਨੀਥਿੰਗ ਸੋ ਜਿੱਦਾਂ ਹੁਣ ਮੈਂ ਮੰਨ ਲਓ ਬਿਟਕੋਇਨ ਬਾਈ ਕੀਤਾ ਆ ਠੀਕ ਹੈ 42000 ਦੇ ਉੱਤੇ ਸੋ 42800 ਦੇ ਉੱਤੇ ਸੋ all I need to do is press buy and sell ਸੋ ਨਾਰਮਲੀ ਜਦੋਂ ਤੁਸੀਂ ਮੈਪ ਤੇ ਆਉਨੇ ਆ ਏਦਾਂ ਮੈਪ ਹੁੰਦਾ ਆ ਤੁਹਾਡਾ ਇੱਥੇ ਕੋਈ ਬਟਨ ਨਹੀਂ ਹੁੰਦਾ ਜਿਹੜਾ ਇਹ ਕੁਇਕ ਬਾਈ ਐਂਡ ਸੈਲ ਦਾ ਬਟਨ ਲੈ ਕੇ ਆਉਣਾ ਆ ਤੁਸੀਂ ਰਾਈਟ ਕਲਿੱਕ ਕਰਨਾ ਮੈਪ ਦੇ ਉੱਤੇ ਐਂਡ ਦੈਨ ਵਨ ਕਲਿੱਕ ਟ੍ਰੇਡਿੰਗ ਔਨ ਕਰ ਲੈਣਾ ਦੈਟਸ ਇਟ ਸੋ ਵਨ ਕਲਿੱਕ ਟ੍ਰੇਡਿੰਗ ਦੇ ਨਾਲ ਆ ਬਟਨ ਆ ਜਾਣੇ ਆ ਤੁਹਾਡੇ ਇੱਥੇ ਦੂਜਾ ਤੁਹਾਨੂੰ ਜਿਹੜੀਆਂ ਪੇਅਰਸ ਤੁਸੀਂ ਟ੍ਰੇਡ ਕਰਨੀਆਂ ਆ ਤੁਹਾਡੀਆਂ ਸਾਰੀਆਂ ਲਿਸਟ ਇੱਥੇ ਹੋਣੀਆਂ ਜਿਹੜੀ ਉਹਦੇ ਨਾਲ ਟ੍ਰੇਡ ਕਰ ਸਕਦੇ ਆ ਜੇ ਤੁਹਾਡੀ ਪੇਅਰਸ ਮਿਸਿੰਗ ਆ ਤੁਸੀਂ ਇੱਥੇ ਜਾ ਕੇ ਉਹਨੂੰ ਸਰਚ ਕਰਨਾ ਜੇ ਤੁਹਾਨੂੰ ਪਤਾ ਕਿ ਪੇਅਰ ਦਾ ਨਾਂ ਕੀ ਹੈ ਜਿੱਦਾਂ XAG ਆ ਮੈਂ ਇੱਥੇ ਕੀਤੀ ਐਡ ਇੱਥੇ XAG USD ਐਂਡ ਪਲੱਸ ਮੈਂ ਦੱਬ ਦੇਣਾ ਆ ਦੇਖੋ ਇੱਥੇ ਆ ਗਏ ਮੇਰੀ ਲਿਸਟ ਦੇ ਵਿੱਚ ਜਾਂ ਦੂਜਾ ਤਰੀਕਾ ਕੀ ਆ ਰਾਈਟ ਕਲਿੱਕ ਕਰਨਾ ਆ
ਰਾਈਟ ਕਲਿੱਕ ਕਰਨ ਤੋਂ ਬਾਅਦ ਸੈਟ ਆਲ, ਮੈਂ ਤਾਂ ਆਪਣੇ ਸੈਟ ਸੇਵ ਵੀ ਕਰਕੇ ਰੱਖੇ ਹੋਏ ਆ ਦੇਖੋ, ਐਂਡ ਦੈਨ ਆਲ ਕਰ ਦਿਓ। ਇੱਥੇ ਤੁਹਾਨੂੰ ਜਿੰਨੇ ਵੀ ਸੈਟ ਤੁਸੀਂ ਟ੍ਰੇਡ ਕਰ ਸਕਦੇ ਨਾ ਉਹ ਸਾਰੇ ਹੀ ਆ ਜਾਣੇ ਆ, ਵਿੱਚੇ ਸਟਾਕ ਵਿੱਚੇ ਕ੍ਰਿਪਟੋ ਸਾਰਾ ਕੁਝ ਉਹਦੇ ਵਿੱਚ ਹੋਣਾ ਹੈ। ਠੀਕ ਹੈ, ਸੋ ਤੁਹਾਡੇ ਲਈ ਲਾਈਫ ਜਿਹੜੀ ਆ ਬਹੁਤ ਈਜ਼ੀ ਹੋ ਜਾਣੀ। ਜੇ ਜ਼ਿਆਦਾ ਆ ਤੁਹਾਡੇ ਲਈ ਸੈਟ, ਇਹ ਤੁਸੀਂ ਇਕੱਲੇ ਫੋਰੈਕਸ ਦੇ ਲੈਣੇ ਆ, ਸੈਟਸ ਦੇ ਵਿੱਚ ਜਾ ਕੇ ਆਲ ਫੋਰੈਕਸ, ਠੀਕ ਆ, ਫੋਰੈਕਸ ਦੇ ਜਿੰਨੇ ਵੀ ਸੈਟ ਆ ਸਾਡੇ ਸਾਰੇ ਇੱਥੇ ਆ ਜਾਣੇ ਆ। ਜੇ ਤੁਸੀਂ ਉਹ ਡਿਫਰੈਂਟ ਜਿੱਦਾਂ ਹੁਣ ਤੁਸੀਂ ਮੇਰਾ ਦੇਖਣਾ ਕਿ ਮੈਂ ਕਿਹੜੇ ਸੇਵ ਕੀਤੇ ਆ ਮੇਰੇ ਸੈਟਸ ਆ, ਠੀਕ ਆ। ਸੋ ਇਦਾਂ ਤੁਸੀਂ ਇਸ ਦੇ ਵਿੱਚ ਆਪਣੇ ਸਾਰੇ ਸੈਟ ਲਿਆ ਸਕਦੇ। ਤੇ ਜਦੋਂ ਮੈਪ ਖੋਲਣਾ ਆ ਕਿਸੇ ਵੀ ਟ੍ਰੇਡ ਕਰਨਾ ਪੇਅਰ ਦਾ ਫੋਰ ਐਗਜ਼ਾਮਪਲ, ਸੋ ਤੁਸੀਂ ਜਿੱਦਾਂ ਹੁਣ ਮੰਨ ਲਓ ਆਪਾਂ ਬਿਟਕੋਇਨ ਦਾ ਜਾਂ ਆਪਾਂ ਬਿਟਕੋਇਨ ਤੇ ਡਬਲ ਕਲਿੱਕ ਕਰਦੇ ਆ, ਸੌਰੀ ਕਿਉਂਕਿ ਮੇਰੀ ਵੱਡੀ ਸਕਰੀਨ ਲੱਗੀ ਹੋਈ ਹੈ ਇਸ ਕਰਕੇ ਉਹ ਪੇਅਰ ਜਿਹੜੇ ਆ ਦੂਜੇ ਤੇ ਖੁੱਲੀ ਜਾਂਦੇ ਆ। ਸੋ ਡਬਲ ਕਲਿੱਕ ਕਰਨੀ ਆ, ਇਦਾਂ ਮੈਪ ਉਹਦਾ ਖੁੱਲ ਜਾਣਾ। ਮੈਪ ਖੋਲਣਾ ਆ, ਉੱਤੇ ਰਾਈਟ ਕਲਿੱਕ ਕਰਨੀ ਆ, ਚਾਰਟ ਵਿੰਡੋ, ਠੀਕ ਹੈ। ਚਾਰਟ ਵਿੰਡੋ ਹਮੇਸ਼ਾ ਇਸ ਕਲਰ 'ਚ ਖੁੱਲਦੀ ਹੈ। ਦੇਰ ਆਰ ਟੂ ਵੇਜ਼ ਤੁਸੀਂ ਕਲਰ ਚੇਂਜ ਕਰ ਸਕਦੇ ਆ। ਰਾਈਟ ਕਲਿੱਕ ਕਰਨਾ ਆ, ਪ੍ਰੋਪਰਟੀਜ਼ 'ਚ ਜਾਣਾ ਆ, ਸੋ ਆਹ ਵਿੰਡੋ ਖੁੱਲ ਜਾਣੀ ਸਾਡੀ ਸਕਰੀਨ ਦੇ ਉੱਤੇ, ਠੀਕ ਹੈ। ਸੋ ਇੱਥੇ ਜਾ ਕੇ ਤੁਸੀਂ ਕਲਰਸ ਦੇ ਵਿੱਚ ਚਲ ਜਾਣਾ ਆ, ਗ੍ਰੀਨ ਔਨ ਦਾ ਬਲੈਕ, ਤੁਸੀਂ ਕਰਨਾ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ। ਕਲਰ ਔਨ ਵਾਈਟ, ਬਲੈਕ ਐਂਡ ਵਾਈਟ ਕਰ ਸਕਦੇ ਆ, ਯੈਲੋ ਐਂਡ ਬਲੈਕ ਵੀ ਕਰ ਸਕਦੇ। ਸੋ ਤੁਹਾਡੇ ਤੇ ਡਿਪੈਂਡ ਕਰਦਾ ਤੁਹਾਨੂੰ ਕਿਹੜਾ ਕਲਰ ਵਧੀਆ ਲੱਗਦਾ। ਸੋ ਆਈ ਨੋਰਮਲੀ ਯੂਜ਼ ਗ੍ਰੀਨ ਐਂਡ ਰੈਡ, ਠੀਕ ਹੈ, ਸਿੰਪਲ। ਸੋ ਮੇਰਾ ਜਿਹੜਾ ਟ੍ਰੇਡ ਖੁੱਲਾ ਆ ਇਟਸ ਆਲਰੇਡੀ ਹੇਅਰ ਬਿਟਕੋਇਨ ਦਾ। ਸੋ ਜਦੋਂ ਤੁਹਾਡੀ ਜਿਹੜੀ ਦੇਖੋ, ਸੋ ਆਪਾਂ ਹੁਣੇ ਟ੍ਰੇਡ ਖੋਲਿਆ 2 ਬਿਟਕੋਇਨ ਆ ਵੀ ਇਨ ਪ੍ਰੋਫਿਟ ਆਫ $67 ਕਿਉਂਕਿ ਇਹ ਬਹੁਤ ਲੋਅਰ ਲੈਵਲ ਤੇ ਗਿਆ ਹੋਇਆ। ਸੋ ਦੇयर इज अ ਪੋਸਿਬਿਲਿਟੀ ਬਿਟਕੋਇਨ ਵਿਲ ਕਮ ਬੈਕ ਅਪ, ਪਰ ਹਲੇ ਵੀ ਜਸਟ ਸ਼ੋਇੰਗ ਆਪਾਂ, ਮੈਂ ਤੁਹਾਨੂੰ ਸਿਰਫ ਐਗਜ਼ਾਮਪਲਾਂ ਦੇਖ ਰਿਹਾ ਆ, ਠੀਕ ਹੈ। ਠੀਕ ਹੈ, ਸੋ ਬਣ ਗਿਆ ਹਾਂ, ਅਕਾਊਂਟ ਖੁੱਲ ਗਿਆ। ਲੈਟ ਮੀ ਸੀ ਵਾਟ ਹੈਲਸ ਵੀ ਗॉट ਅਕਾਊਂਟ MT5 ਲੌਗਇਨ। ਆਰਡਰ ਕਿੱਦਾਂ ਕਰਨਾ ਆ, ਸੋ ਆਪਾਂ ਨੂੰ ਪਤਾ ਲੱਗਿਆ ਆਰਡਰ ਇੱਥੋਂ ਕਿੱਦਾਂ ਕਰਨਾ। ਰਾਈਟ ਕਲਿੱਕ, ਵਨ ਕਲਿੱਕ ਟ੍ਰੇਡਿੰਗ, ਤੇ ਦੂਜਾ ਜਿਹੜਾ ਆਰਡਰ ਦਾ ਟਾਈਪ ਆ ਦੂਜਾ ਹੈਗਾ ਆ ਰਾਈਟ ਕਲਿੱਕ ਕਰਕੇ ਟ੍ਰੇਡਿੰਗ 'ਚ ਚਲ ਜਾਣਾ, ਨਿਊ ਆਰਡਰ। ਨਿਊ ਆਰਡਰ ਦੇ ਵਿੱਚ ਅਸੀਂ ਕਰਨਾ ਆ ਮਾਰਕੀਟ ਐਗਜ਼ੀਕਿਊਸ਼ਨ, ਜਿਹੜਾ ਕਰੰਟ ਆਰਡਰ ਜੇ ਪਲੇਸ ਕਰਨਾ। ਸਟਾਪ ਲਾਸ ਕਿੰਨੇ ਦੇ ਹੋਵੇ, 40,000 ਤੇ ਹੋਵੇ, ਠੀਕ ਹੈ। ਤੇ ਪ੍ਰੋਫਿਟ ਕਿੰਨੇ ਦੇ ਹੋਵੇ, 48,000 ਤੇ ਹੋਵੇ, ਠੀਕ ਹੈ। ਅਸੀਂ ਕਰਨਾ ਹੈ ਕਿੰਨਾ, ਇੱਕ ਬਿਟਕੋਇਨ ਬਾਏ ਕਰਨਾ, 2 ਬਾਏ ਕਰਨੇ ਆ ਅਸੀਂ, ਬਾਏ ਦਾ ਮਾਰਕੀਟ। ਸੋ ਇਹ ਇੱਕ ਤਰੀਕਾ ਆ ਬਾਏ ਕਰਨ ਦਾ, ਰਾਈਟ ਕਲਿੱਕ। ਦੂਜਾ ਤਰੀਕਾ ਹੈਗਾ ਪੈਂਡਿੰਗ ਆਰਡਰ। ਪੈਂਡਿੰਗ ਆਰਡਰ ਜਦੋਂ ਅਸੀਂ ਕੋਈ ਇੱਕ ਸਪੈਸੀਫਿਕ ਪ੍ਰਾਈਸ ਦੇ ਉੱਤੇ ਪਹੁੰਚ ਕੇ ਬਿਟਕੋਇਨ ਬਾਏ ਕਰਨਾ। ਸੋ ਫੋਰ ਐਗਜ਼ਾਮਪਲ ਅਸੀਂ ਪੈਂਡਿੰਗ ਆਰਡਰ ਲਾਉਣਾ ਆ, ਬਾਏ ਲਿਮਿਟ ਲਾਉਣੀ ਆ, ਠੀਕ ਹੈ। ਬਾਏ ਲਿਮਿਟ ਲਾਉਣ ਦੇ ਲਈ ਅਸੀਂ ਇੱਕ ਬਿਟਕੋਇਨ ਬਾਏ ਕਰਨਾ ਹੈ, ਕਿੰਨੀ ਪ੍ਰਾਈਸ ਹੋਵੇ, ਅਸੀਂ ਚਾਹੁੰਦੇ ਹਾਂ ਕਿ ਉਹ 40,000 ਤੇ 40,000, ਸਟਾਪ ਲਾਸ ਕਿੰਨਾ ਹੋਵੇ 38,000, ਪ੍ਰੋਫਿਟ ਕਿੰਨਾ ਹੋਵੇ 48,000, ਠੀਕ ਹੈ। ਪਲੇਸ ਕਰਤਾ ਇੱਥੇ। ਤੋਂ ਹੁਣ ਆਪਾਂ ਕਰਨਾ ਇਹਨੂੰ ਦੇਖੋ, ਸੋ ਆਪਾਂ ਇੱਥੋਂ ਮੈਪ ਤੋਂ ਸਾਈਡ ਤੋਂ ਨਾ ਮਾਊਸ ਦੇ ਨਾਲ ਆ ਦੇਖੋ ਉੱਪਰ ਥੱਲੇ ਕਰ ਸਕਦੇ ਹਾਂ। ਸੋ ਆ ਇੱਥੇ ਮੈਂ ਬਾਏ ਲਿਮਿਟ ਲਾਤੀ ਆ, ਠੀਕ ਹੈ। ਸੋ ਤੁਸੀਂ ਦੇਖੋ ਹੁਣ ਬਾਏ ਲਿਮਿਟ ਆ, ਇਹ ਟ੍ਰਿਗਰ ਨਹੀਂ ਹੋਇਆ ਟ੍ਰੇਡ ਹਲੇ। ਇਹ ਟ੍ਰਿਗਰ ਉਦੋਂ ਹੋਣਾ ਆ ਜਦੋਂ ਬਿਟਕੋਇਨ ਦੀ ਪ੍ਰਾਈਸ ਡ੍ਰੌਪ ਕਰਕੇ 40,000 ਤੇ ਪਹੁੰਚ ਗਈ, ਠੀਕ ਹੈ। ਪਰ ਪ੍ਰੋਬਲਮ ਇਹਦੀ ਮੇਨ ਚੀਜ਼ ਇਹ ਆ ਕਿ ਜੇ 40,000 ਤੇ ਪਹੁੰਚ ਕੇ ਟ੍ਰਿਗਰ ਹੋ ਗਿਆ ਪਰ ਪ੍ਰਾਈਸ ਹੱਲੇ ਵੀ ਡ੍ਰੌਪ ਕਰੀ ਗਈ, 38,000 ਤੋਂ ਥੱਲੇ ਚਲ ਗਈ, ਮਤਲਬ ਮੈਂ ਸਟਾਪ ਲਾਸ ਲਾਇਆ ਹੋਇਆ ਜਿਹੜਾ ਟ੍ਰਿਗਰ ਕਰ ਜਾਏਗਾ। ਸੋ ਮੈਂ ਇਹਨੂੰ ਸਟਾਪ ਲਾਸ ਨੂੰ ਡਰੈਗ ਕਰਕੇ ਚੇਂਜ ਕਰ ਸਕਦਾ ਇਦਾਂ, ਆ ਦੇਖੋ। ਸੋ ਜਿੱਥੇ ਮੈਂ ਛੱਡਤਾ ਇਹ ਤੁਹਾਨੂੰ ਦੱਸ ਦੇਣਾ ਕਿ ਇੰਨਾ ਇੱਥੇ ਮੈਨੂੰ 1,300 ਪਾਉਂਡ ਦਾ ਡਾਲਰ ਦਾ ਨੁਕਸਾਨ ਹੋਣਾ ਆ ਸਟਾਪ ਲਾਸ, ਇੱਥੇ ਮੇਰਾ $2,600 ਦਾ ਨੁਕਸਾਨ ਹੋਣਾ ਆ। ਦੇਖੋ ਨਾਲ ਹੀ ਮਾਊਸ ਤੇ ਉਹ ਲੇਬਲ ਆ ਜਾਂਦਾ ਕਿ ਕਿੰਨਾ ਨੁਕਸਾਨ ਹੋਣਾ ਉੱਥੇ। ਸੋ ਸਟਾਪ ਲਾਸ ਕਿੰਨਾ ਵੱਡਾ ਲਾਉਣਾ ਕਿੰਨਾ ਛੋਟਾ ਲਾਉਣਾ ਤੁਸੀਂ ਉੱਥੋਂ ਆਪ ਡਿਸਾਈਡ ਕਰ ਸਕਦੇ ਹੋ, ਠੀਕ ਹੈ। ਸੋ ਕਿਸੇ ਨੇ ਪੁੱਛਿਆ ਸੀ ਟ੍ਰਾਇਲਿੰਗ ਸਟਾਪ ਲਾਸ, ਸਪਰੈਡ ਹੁੰਦਾ ਆ ਦੇਖੋ ਜਦੋਂ ਆਪਾਂ ਛੋਟੇ ਚਾਰਟ ਦੇ ਵਿੱਚ ਜਾਂਦੇ ਨਾ, ਰਾਈਟ ਕਲਿੱਕ ਸਪਰੈਡ ਦੇਖਣ ਦੇ ਲਈ ਤੁਹਾਨੂੰ ਫਿਰ ਪ੍ਰੋਪਰਟੀਜ਼ ਜਾਣਾ ਪੈਣਾ ਚਾਰਟ ਦੀਆਂ ਚ, ਸ਼ੋ ਆਸਕ ਪ੍ਰਾਈਸ, ਬਿਡ ਪ੍ਰਾਈਸ, ਆਸਕ ਪ੍ਰਾਈਸ, ਠੀਕ ਹੈ। ਆ ਦੇਖੋ ਹੁਣ ਜਿਹੜੀਆਂ ਆਹ 2 ਲਾਈਨਾਂ ਨਾ ਇਹ ਸਪਰੈਡ ਹੈ, ਇਹ ਹਮੇਸ਼ਾ 2 ਲਾਈਨਾਂ ਔਨ ਕਰਕੇ ਰੱਖੀ ਦੀਆਂ ਆ। ਸੋ ਆ ਦੇਖੋ ਹੁਣ ਜਦੋਂ ਵੀ ਮੈਂ ਟ੍ਰੇਡ ਓਪਨ ਕਰਨਾ ਆ ਉਹਨੇ ਇਸ ਲਾਈਨ ਤੇ ਓਪਨ ਕਰਨਾ ਆ,
ਇਸ ਲਾਈਨ ਤੇ ਬਾਏ ਕਰਨਾ ਆ। ਤੇ ਉਹ ਜਦੋਂ ਪ੍ਰੋਫਿਟ ਚ ਆਉਣਾ, ਉਹਨੇ ਪ੍ਰੋਫਿਟ ਉਦੋਂ ਆਉਣਾ ਜਦੋਂ ਇਸ ਲਾਈਨ ਨੇ ਉੱਪਰ ਚਲ ਜਾਣਾ ਉਸ ਮੇਰੀ ਬਾਏ ਲਾਈਨ ਨੂੰ ਜਦੋਂ ਕਰਕੇ ਪਾਸ। ਸੋ ਆ ਦੇਖੋ, ਸੋ ਆਪਾਂ ਇਹਨੂੰ ਹੁਣ 1 ਮਿੰਟ ਦੇ ਚਾਰਟ ਦੇ ਵਿੱਚ ਆਪਾਂ ਗਏ ਹੋਏ ਆ, ਦੈਟਸ ਵਾਈ ਵੀ ਸੀ ਦ ਬਿਗਰ। ਠੀਕ ਹੈ, ਹੁਣ ਜਿੱਦਾਂ ਮੰਨ ਲਓ ਆਪਾਂ ਆਹ ਇੱਥੇ ਲਾ ਸਟਾਪ ਲਾਸ। ਠੀਕ ਹੈ, ਸੋ ਜਿਹਨੇ ਟ੍ਰਾਇਲਿੰਗ ਸਟਾਪ ਲਾਸ ਲਾਉਣਾ ਆ, ਉਹਦੇ ਲਈ ਪਹਿਲਾਂ ਸਟਾਪ ਲਾਸ ਲਾਉਣਾ ਜ਼ਰੂਰੀ ਆ। ਸੋ ਪਹਿਲਾਂ ਜਦੋਂ ਸਟਾਪ ਲਾਸ ਲਾਤਾ ਐਂਡ ਦੈਨ ਕਿਤੇ ਵੀ ਸਟਾਪ ਲਾਸ ਲਾਉਣਾ ਤੁਸੀਂ ਛੱਡ ਦਿਓ ਉਹਨੂੰ। ਠੀਕ ਹੈ, ਫਿਰ ਰਾਈਟ ਕਲਿੱਕ ਕਰਨਾ ਸਟਾਪ ਲਾਸ ਦੀ ਲਾਈਨ ਦੇ ਉੱਤੇ, ਰਾਈਟ ਕਲਿੱਕ ਕਰਨਾ, ਰਾਈਟ ਕਲਿੱਕ ਕਰਕੇ ਟ੍ਰਾਇਲਿੰਗ ਸਟਾਪ ਲਾਸ ਕਿੰਨੇ ਪੁਆਇੰਟ ਦਾ ਲਾਉਣਾ। ਸੋ 45 ਪੁਆਇੰਟ ਮਤਲਬ ਕੁਝ ਵੀ ਨਹੀਂ ਹੈਗੇ। ਸੋ ਵੀ ਜਸਟ ਸੇ ਜਸਟ ਸੇ 200 ਪੁਆਇੰਟ ਦੇ ਉੱਤੇ ਅਸੀਂ ਲਾਉਣਾ ਆ। ਪ੍ਰੈਸ ਓਕੇ, ਮਤਲਬ 200 ਪੁਆਇੰਟ 20 ਪਿਪਸ। ਜਿਹਨਾਂ ਨੂੰ ਨਹੀਂ ਪਤਾ ਪੁਆਇੰਟਸ ਤੇ ਪਿਪਸ ਕੀ ਫਰਕ ਆ, ਮੇਰੀ ਇੱਕ ਵੀਡੀਓ ਆ YouTube ਦੇ ਉੱਤੇ ਦੈਟ ਐਕਸਪਲੇਨਸ ਕਿ ਪਿਪਸ ਤੇ ਪੁਆਇੰਟਸ ਦੇ ਵਿੱਚ ਕੀ ਫਰਕ ਹੁੰਦਾ ਤੇ ਅਸੀਂ ਕਾਊਂਟ ਕਿੱਦਾਂ ਕਰਨੇ ਆ ਇਹਨਾਂ ਨੂੰ। ਓਕੇ, ਸੋ ਮੈਂ 200 ਪਿਪਸ ਦੇ ਉੱਤੇ ਲਾਤਾ, ਮਤਲਬ 20 ਪਿਪਸ ਤੇ ਲਾਤਾ 200 ਪੁਆਇੰਟ। ਪੁਆਇੰਟ ਜਿਹੜੇ ਹੁੰਦੇ ਉਹ ਜ਼ੀਰੋ ਕੱਟ ਦੇ ਦਿੰਦੀ ਹਮੇਸ਼ਾ। ਠੀਕ ਹੈ, ਹੁਣ ਜਿੱਦਾਂ ਇਹਦਾ ਇਹਦੀ ਬਿਟਕੋਇਨ ਦੀ ਪ੍ਰਾਈਸ ਉੱਪਰ ਨੂੰ ਜਾਣੀ ਆ, ਉਦਾਂ ਉਦਾਂ ਆ ਜਿਹੜਾ ਟ੍ਰਾਇਲਿੰਗ ਸਟਾਪ ਲਾਸ ਆ ਉਹਦੇ ਪਿੱਛੇ ਸ਼ੁਰੂ ਹੋ ਜਾਣਾ। ਦੇ ਜੀ ਆ ਦੇਖੋ ਆਪਣੇ ਆਪ ਚਲ ਗਿਆ ਨਾ। ਸੋ ਮੈਂ 200 ਆ 20 ਪਿਪਸ ਦਾ ਡਿਫਰੈਂਸ ਆ। ਸੋ ਇਹਨੇ ਕੀ ਕਰਨਾ, ਇਹਨੇ ਪਿੱਛੇ ਵਧੀ ਜਾਣਾ ਉਹਦੇ। ਸੋ ਜਿੱਦਾਂ ਦਾ ਪ੍ਰਾਈਸ ਬਿਟਕੋਇਨ ਦੀ ਉੱਪਰ ਜਾਈ ਜਾਣੀ ਆ, ਇਹਨੇ ਪਿੱਛੋਂ 20 ਪਿਪ ਦੇ ਡਿਫਰੈਂਸ ਨਾਲ ਉਹਨੂੰ ਚੇਜ਼ ਅਪ ਕਰੀ ਜਾਣਾ। ਜਿੱਦਾਂ ਹੀ ਉਹਦੀ ਬਿਟਕੋਇਨ ਦੀ ਪ੍ਰਾਈਸ ਡ੍ਰੌਪ ਹੋਈ, ਇਹਨੇ ਪਿੱਛੇ ਨਹੀਂ ਹਟਣਾ ਉੱਥੋਂ ਪੇ ਦੇ ਪੁੱਤ ਨੇ। ਇਹਨੇ ਕਹਿਣਾ ਮੈਂ ਇੱਥੇ ਖੜਨਾ, ਤੂੰ ਜੋ ਮਰਜ਼ੀ ਕਰ। ਸੋ ਜੇ ਬਿਟਕੋਇਨ ਵਾਪਸ ਆਇਆ, ਇਹਨੇ ਸਾਨੂੰ ਇੱਥੇ ਪ੍ਰੋਫਿਟ ਦੇ ਕੇ 93 ਪਾਉਂਡ ਦਾ ਪ੍ਰੋਫਿਟ ਆ ਇਹਨੇ ਦੇ ਕੇ ਬੰਦ ਹੋ ਜਾਣਾ। ਆ ਦੇਖੋ, ਆ ਨਾਲ ਹੀ ਵਧੀ ਜਾਂਦਾ ਨਾ, ਕਿਉਂਕਿ ਬਿਟਕੋਇਨ ਦੀ ਪ੍ਰਾਈਸ ਵਧੀ ਆ, ਉਹ ਵੀ ਨਾਲ ਹੀ ਵੱਧ ਗਿਆ। ਸੋ ਇਹ ਟ੍ਰਾਇਲਿੰਗ ਸਟਾਪ ਲਾਸ ਆ। ਇਹ ਸਟ੍ਰੈਟਜੀ ਦੇ ਨਾਲ ਮੈਂ ਪਤਾ ਨਹੀਂ ਕਿੰਨਾ ਪੈਸਾ ਬਣਾਇਆ ਹੋਣਾ। ਸਿੰਪਲ ਟ੍ਰੇਡ ਲਾ ਕੇ ਸਟ੍ਰੈਟਜੀ ਉਹਨੂੰ ਆਪਣੀ ਟ੍ਰਾਇਲਿੰਗ ਸਟਾਪ ਲਾਸ ਲਾ ਦਿਓ, ਯੂ ਨੈਵਰ ਫੇਲ। ਠੀਕ ਹੈ, ਸੋ 20 ਪਿਪ ਦਾ ਲਾ ਲਓ, 50 ਪਿਪ ਦਾ ਲਾ ਲਓ, ਜਿੰਨਾ ਵੀ ਤੁਸੀਂ ਲਾ ਸਕਦੇ ਆ, ਤੁਹਾਡੀ ਮਰਜ਼ੀ ਹੈ, ਕੰਪਲੀਟਲੀ ਡਿਪੈਂਡ ਆ। ਤੁਸੀਂ ਆਪਣੀ ਮਰਜ਼ੀ ਨਾਲ ਉਹਨਾਂ ਪ੍ਰੋਫਿਟ ਲਾ ਸਕਦੇ ਆ। ਸੋ ਹੁਣ ਜਦੋਂ ਮੰਨ ਲਓ ਆ ਤਾਂ ਹੋ ਗਿਆ ਕਿ ਟ੍ਰਾਇਲਿੰਗ ਸਟਾਪ ਲਾਸ ਲੱਗ ਗਿਆ, ਰਾਈਟ। ਸੋ ਜਦੋਂ ਮੰਨ ਲਓ ਕਿ ਇੱਕ ਟ੍ਰੇਡ ਆ ਤੁਸੀਂ ਖੋਲਿਆ ਹੋਇਆ, ਪਰ ਤੁਸੀਂ ਉਹਨੂੰ ਜਦੋਂ ਮੈਂ ਕਹਿੰਦਾ ਨਾ ਪਾਰਸ਼ਲ ਟ੍ਰੇਡ ਬੰਦ ਕਰ ਦਿਓ, ਮਤਲਬ ਅੱਧਾ ਟ੍ਰੇਡ ਬੰਦ ਕਰ ਦਿਓ, ਕਿੱਦਾਂ ਪ੍ਰੋਫਿਟ ਲੈਣਾ ਆ। ਸੋ ਉਹਦੇ ਲਈ ਤੁਸੀਂ ਪਹਿਲਾਂ ਟ੍ਰੇਡ ਦੇ ਵਿੱਚ ਚਲ ਜਾਣਾ ਇੱਥੇ ਬਾਟਮ ਤੇ। ਸੋ ਯੂ ਕਲਿੱਕ ਔਨ ਜਿੱਥੇ ਵੀ ਤੁਹਾਡਾ ਟ੍ਰੇਡ ਖੁੱਲਾ ਹੋਇਆ ਆ। ਠੀਕ ਹੈ, ਵੋਲਿਊਮ ਦੇ ਉੱਤੇ ਕਲਿੱਕ ਕਰ ਲਓ ਚਾਹੇ। ਸੋ ਇੱਥੇ 2 ਬਿਟਕੋਇਨ ਬਾਈ ਕੀਤੇ ਹੋਏ ਮੈਂ ਕੀ ਕਰਨਾ, ਮੈਂ ਇੱਕ ਬਿਟਕੋਇਨ ਵੇਚਣਾ ਆ। ਸੋ ਮੈਂ ਇੱਥੇ ਇੱਕ ਬਿਟਕੋਇਨ ਸਿਲੈਕਟ ਕਰ ਲਿਆ ਕਿ ਮੈਂ ਇੱਕ ਵੇਚਣਾ ਆ। ਮੈਂ ਇੱਥੇ ਕਰਤਾ ਕਲੋਜ਼। ਆ ਦੇਖੋ, ਉਹ ਅੱਛਾ ਉਹ ਪਹਿਲੇ ਬੰਦ ਹੋ ਗਿਆ ਮੇਰਾ ਟ੍ਰੇਡ ਕਿਉਂਕਿ ਉਹ ਆਪਣਾ ਟ੍ਰਾਇਲਿੰਗ ਸਟਾਪ ਲਾਸ ਲੱਗਾ ਸੀ ਨਾ। ਆ ਦੇਖੋ, ਉਹ ਇੱਕਦਮ ਹੀ ਬਿਟਕੋਇਨ ਥੱਲੇ ਡਿੱਗਿਆ, ਉਹਨੇ ਉਹ ਬੰਦ ਕਰਤਾ। ਆ ਦੇਖੋ ਇੱਥੇ ਲਾਈਨ ਲੱਗੀ ਆ ਗਈ, ਇੱਥੋਂ ਸਟਾਰਟ ਕੀਤਾ, ਇੱਥੇ ਵੇਚ ਦਿੱਤਾ ਉਹਨਾਂ ਨੇ। ਠੀਕ ਹੈ, ਸੋ ਡੋਂਟ ਵਰੀ, ਮੈਂ ਤੁਹਾਨੂੰ ਇਹ ਦੁਬਾਰਾ ਫੇਰ ਦਿਖਾਉਣਾ ਆ। ਸੋ ਜਦੋਂ ਹੁਣ ਆ ਬਿਟਕੋਇਨ ਆ ਹਨਾ, ਜਦੋਂ ਇੱਥੇ ਲਾਈਨ ਤੇ ਕਲਿੱਕ ਕਰੋਗੇ ਤੁਹਾਨੂੰ ਨਹੀਂ ਆਉਣਾ, ਪਰ ਜਦੋਂ ਇੱਥੇ ਵੋਲਿਊਮ ਤੇ ਕਲਿੱਕ ਕਰੋਗੇ ਦੈਨ ਯੂ ਕਮ ਅਕ੍ਰੋਸ ਦਿਸ ਵਿੰਡੋ। ਸੋ ਮੈਂ ਇੱਥੇ ਇੱਕ ਬਿਟਕੋਇਨ ਆ, ਮੈਂ ਅੱਧਾ ਬਿਟਕੋਇਨ ਬੰਦ ਕਰਨਾ ਹੈ। ਫॉर एग्जांपल मैं घाटे च बंद करना है, राइट। आई एम जस्ट शोइंग यू, पर नॉर्मली वी ओनली क्लोज जो आप प्रॉफिट चुनते हैं। सो अद्धा बिटकॉइन बंद करना, क्लोज 0 बिटकॉइन इस प्राइस ਦੇ ਉੱਤੇ बाय द मार्केट प्राइस एंड देन ਜਦੋਂ क्लोज ਕਰਨਾ ਆ। ਸੋ ਪਹਿਲਾਂ ਦੇਖੋ ਇੱਥੇ ਇੱਕ ਬਿਟਕੋਇਨ ਹੈ ਨਾ, ਬਾय ਆਪਾਂ ਇੱਕ ਬਿਟਕੋਇਨ ਬਾय ਕੀਤਾ ਆ। ਜਦੋਂ ਆਪਾਂ क्लोज ਕਰਨਾ ਹੈ, ਆ ਦੇਖੋ ਸਿਰਫ ਅੱਧਾ ਬਿਟਕੋਇਨ ਹੀ क्लोज ਹੋਇਆ, ਪੂਰਾ ਨਹੀਂ ਬਿਟਕੋਇਨ क्लोज ਹੋਇਆ। ਠੀਕ ਹੈ, ਯਾ ਸੋ ਤੁਸੀਂ ਜਦੋਂ ਚਾਰਟ ਜਿਹੜੇ ਹੁਣ ਚਾਰਟ ਦੇ ਵਿੱਚ ਇੱਕ ਚੀਜ਼ ਬਹੁਤ ਇੰਪੋਰਟੈਂਟ ਆ। ਸੋ ਜਿੱਦਾਂ ਇੱਕ ਤਾਂ ਹੋ ਗਿਆ ਤੁਸੀਂ ਰਾਈਟ ਕਲਿੱਕ ਕਰਕੇ ਪ੍ਰੋਪਰਟੀਜ਼ ਜਾ ਕੇ ਸੈਟਿੰਗ ਚੇਂਜ ਕਰ ਸਕਦੇ ਆ। ਪਰ ਕਈ ਵਾਰ ਇਦਾਂ ਹੁੰਦਾ ਕਿ ਤੁਸੀਂ ਜਦੋਂ ਬਾਰ-ਬਾਰ ਚਾਰਟ ਖੋਲਦੇ ਆ, ਤੁਹਾਡਾ ਹਰੇਕ ਵਾਰੀ ਚਾਰਟ ਜਿਹੜਾ ਆ ਬੇਸਿਕ ਬਲੈਕ ਐਂਡ ਵਾਈਟ ਹੀ ਖੁੱਲਦਾ ਆ। ਜਾਂ ਤੁਸੀਂ ਜਿਹੜਾ ਪੈਟਰਨ ਆ, ਜਿੱਦਾਂ ਤੁਸੀਂ 15 ਮਿੰਟ ਦਾ ਚਾਰਟ, 30 ਮਿੰਟ ਦਾ ਚਾਰਟ ਕੈਂਡਲ ਰੱਖਣੀ ਆ, ਉਹ ਪੈਟਰਨ ਚੇਂਜ ਹੋ ਜਾਂਦਾ ਐਵਰੀ ਟਾਈਮ ਹਨਾ। ਸੋ ਉਹਦੇ ਲਈ ਕੀ ਕਰਨਾ, ਜਦੋਂ ਆਪਾਂ ਨੂੰ ਚਾਰਟ ਇੱਕ ਚਾਰਟ ਖੋਲ ਕੇ ਉਹਨੂੰ ਆਪਾਂ ਸੈੱਟ ਕਰ ਲਿਆ ਕਿ ਆਹ ਕਲਰ ਚਾਹੀਦਾ ਆ। ਜੇ ਕੋਈ ਇੰਡੀਕੇਟਰ ਲਾਉਣਾ ਤੁਸੀਂ ਇੰਡੀਕੇਟਰ ਲਾ ਸਕਦੇ ਆ, ਕੁਝ ਵੀ ਆ। ਮੇਰਾ ਆਪ ਟਾਈਮ ਫਰੇਮ ਹੋਣਾ ਚਾਹੀਦਾ ਆ, ਇੰਨਾ ਜ਼ੂਮ ਹੋਣਾ ਚਾਹੀਦਾ ਆ, ਉਹਨੂੰ ਪ੍ਰੋਪਰ ਇਦਾਂ ਕਰ ਲੈਣਾ ਸੈੱਟ। ਠੀਕ ਹੈ, ਜਦੋਂ ਇੱਕ ਚਾਰਟ ਸੈੱਟ ਹੋ ਗਿਆ, ਰਾਈਟ ਕਲਿੱਕ ਕਰਨਾ ਆ, ਦੈਨ ਆਪਾਂ ਜਾਣਾ ਆ ਟੈਂਪਲੇਟ ਦੇ ਵਿੱਚ। ਠੀਕ ਹੈ, ਸੋ ਟੈਂਪਲੇਟ ਦੇ ਵਿੱਚ ਜਾਂਦੇ ਆ, ਸੇਵ, ਤੇ ਇੱਥੇ ਜਾ ਕੇ ਤੁਸੀਂ ਆਪਣੇ ਚਾਰਟ ਦਾ ਨਾਮ ਰੱਖ ਸਕਦੇ ਹੋ, ਚਾਰਟ ਟੈਸਟ। ਠੀਕ ਹੈ, ਸੇਵ।
ਠੀਕ ਹੈ, ਬਸ ਇੰਨਾ ਕੰਮ ਕਰਨਾ। ਸੋ ਹੁਣ ਜਦੋਂ ਮੈਂ ਕੋਈ ਵੀ ਚਾਰਟ ਖੋਲਦਾ, ਡਜ਼ਨਟ ਮੈਟਰ ਕਿਹੜੀ ਪੇਅਰ ਆ, ਉਹਨੇ ਡਿਫਾਲਟ ਇਦਾਂ ਹੀ ਖੁੱਲਣਾ ਆ। ਮੈਂ ਰਾਈਟ ਕਲਿੱਕ ਕਰਨਾ, ਟੈਂਪਲੇਟਸ 'ਚ ਜਾਣਾ ਆ, ਮੈਂ ਚਾਰਟ ਲੱਭਣਾ ਕਿੱਥੇ ਆ, ਚਾਰਟ ਟੈਸਟ ਆ ਬਣਾਇਆ ਸੀ ਨਾ ਆਪਾਂ ਹੁਣੇ, ਇਹ ਜੀ ਆਪਾਂ ਕਲਿੱਕ ਕੀਤਾ, 1 ਘੰਟੇ ਦਾ ਚਾਰਟ ਪੂਰੇ ਜ਼ੂਮ ਲੈਵਲ ਜਿੰਨੇ ਤੇ ਆਪਾਂ ਉਹਨੂੰ ਸੈੱਟ ਕੀਤਾ ਸੀਗਾ ਉਹਨੇ ਤੇ ਖੁੱਲਿਆ ਉਹ। ਠੀਕ ਹੈ, ਉਹਨੇ ਕੁਝ ਹੋਰ ਨਹੀਂ ਚੇਂਜ ਕਰਨਾ ਉਹਦੇ ਵਿੱਚ। ਐਡ ਕਰਨ ਦੇ ਲਈ ਸ਼ੇਰੋ ਮੈਂ ਜਿੱਦਾਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਆ, ਇਫ ਯੂ ਮਿਸਿੰਗ ਐਨੀ ਪੇਅਰ, ਇੱਥੇ ਐਡ ਕਰੋ ਇਸ ਥੱਲੇ ਐਰੋ ਪਲੱਸ ਦੇ ਨਾਲ BTC, ਐਂਡ ਦੈਨ ਕਿਉਂਕਿ ਇਹ ਚ ਆਲਰੇਡੀ ਬਿਟਕੋਇਨ ਐਡਡ ਆ, ਸੋ ਇਟਸ ਨੋਟ ਗੋਣਾ ਸ਼ੋ ਮੀ। ਲੈਟ ਮੀ ਸੀ, ਮੈਂ ਇਹਨੂੰ ਡਿਲੀਟ ਕਰ ਸਕਦਾ ਹਾਂ। Yeah, got it. Okay, because it's gonna show Bitcoin क्योंकि मेरा चार्ट खुला होया already ਹੁਣ। ਨਹੀਂ, ਇਸ ਹਿਡਨ ਆ ਦੇਖੋ ਇੱਥੇ ਉਹ ਇਦਾਂ ਹਿਡਨ ਹੋਇਆ ਆ, ਇਟ ਡਿਡਨਟ ਰਿਮੂਵ ਇਟ। ਉਦਾਂ ਮੈਂ ਤੁਹਾਨੂੰ ਦੱਸ ਦਿੰਦਾ, ਕੋਈ ਵੀ ਜਦੋਂ ਕੋਈ ਵੀ ਨਵਾਂ ਪੇਅਰ ਐਡ ਕਰਨਾ, ਜਸਟ ਗੋ ਐਟ ਦ ਬਾਟਮ, ਟਾਈਪ ਦੈਟ ਪੇਅਰ BTC USD। ਜੇ ਤਾਂ ਉਹ ਨਹੀਂ ਆ ਦੇਖੋ ਇੱਥੇ ਹੈਗਾ ਨਾ BTC USD, ਰਾਈਟ ਕਲਿੱਕ ਐਂਡ ਦੈਨ ਪਲੱਸ, ਲੈ ਜਿਓ। ਠੀਕ ਹੈ, ਸੋ ਉਹ ਇੱਥੇ ਆ ਜਾਣਾ ਤੁਹਾਡੇ ਸੈਂਡਿੰਗ ਆਟੋ ਦੇ ਨਾਲ, ਤੁਹਾਨੂੰ ਇੱਥੇ ਮਿਲ ਜਾਣਾ। ਠੀਕ ਹੈ, ਸੋ ਟ੍ਰਾਇਲਿੰਗ ਸਟਾਪ ਲਾਸ, ਆਪਾਂ ਸਟਾਪ ਲਾਸ ਵੀ ਦੇਖ ਲਿਆ, ਆਰਡਰ ਕਿੱਦਾਂ ਟ੍ਰਿਗਰ ਕਰਨੇ ਆ, ਵਨ ਕਲਿੱਕ ਟ੍ਰੇਡਿੰਗ ਕਿੱਦਾਂ ਕਰਨੀ ਆ, ਪੈਂਡਿੰਗ ਆਰਡਰ ਵੀ ਦੇਖ ਲਿਆ ਤੁਸੀਂ, ਪੈਂਡਿੰਗ ਆਰਡਰ ਕਿੱਦਾਂ ਲਾਉਣੇ ਆ। ਠੀਕ ਹੈ, TPSL ਕਿੱਦਾਂ ਸੈੱਟ ਕਰਨੇ ਆ, ਤੁਹਾਨੂੰ ਮੈਂ ਜੇ ਮੈਨੂਅਲੀ ਸੈੱਟ ਕਰਨੇ ਆ, ਤੁਹਾਨੂੰ ਪਤਾ ਕਿ ਰਾਈਟ ਕਲਿੱਕ ਕਰਕੇ ਤੁਸੀਂ ਜਿਹਦਾ ਇੱਕ ਤਾਂ ਲਾਈਨ ਜਿਹੜੀ ਆ ਟ੍ਰੇਡਿੰਗ ਦੀ ਲਾਈਨ ਆ, ਉੱਤੇ ਰਾਈਟ ਕਲਿੱਕ ਕਰਕੇ ਇੱਥੇ ਸੈੱਟ ਕਰ ਸਕਦੇ ਆ, ਸਟਾਪ ਲਾਸ 40,000 ਤੇ ਹੋਵੇ, ਪ੍ਰੋਫਿਟ 48,000 ਤੇ ਹੋਵੇ, ਬਸ ਉਹਨੂੰ ਓਕੇ ਕਰ ਦੇਣਾ। ਜੇ ਮੈਨੂਅਲੀ ਕਰਨੇ ਆ ਤੁਸੀਂ ਇਦਾਂ ਕਰ ਸਕਦੇ ਆ, ਉਹਨੂੰ ਲਾਈਨ ਤੇ ਜਾਣਾ ਆ, ਮਾਊਸ ਨੂੰ ਡਰੈਗ ਕਰਨਾ, ਜਦੋਂ ਇਹ ਡਬਲ ਐਰੋ ਸਾਈਨ ਆ ਗਿਆ ਨਾ, ਉਹਨੂੰ ਲਾਈਨ ਨੂੰ ਡਰੈਗ ਕਰ ਦੇਣਾ। ਤੇ ਜੇ ਤੁਸੀਂ ਇਸ ਏਰੀਆ 'ਚ ਦੇਖੋ ਨਾ, ਦੇਖੋ ਉੱਥੇ ਤੁਹਾਨੂੰ ਦੱਸ ਦੇਣਾ ਕਿ ਕਿੰਨਾ ਪ੍ਰੋਫਿਟ ਹੋਊਗਾ ਜੇ ਅਸੀਂ ਇਸ ਲੈਵਲ ਦੇ ਉੱਤੇ ਬਿਟਕੋਇਨ ਨੂੰ ਬੰਦ ਕਰਾਂਗੇ। ਸੋ ਜਦੋਂ ਆਪਾਂ 2000 ਪ੍ਰੋਫਿਟ ਲੈਣਾ ਹੈ, ਆਪਾਂ ਇਹਨੂੰ ਬਿਟਕੋਇਨ ਨੂੰ ਇੱਥੇ ਬੰਦ ਕਰ ਦੇਣਾ। ਠੀਕ ਹੈ, ਸੋ ਇਹਨੂੰ ਸਟਾਪ ਲਾਸ ਜਿਹੜਾ ਆ ਤਾਂ ਅਸੀਂ ਇੱਥੇ ਥੱਲੇ ਲਾ ਦੇਣਾ ਕਿ 300, ਮਤਲਬ ਜੋ ਵੀ 300 $350 ਜੋ ਵੀ ਪ੍ਰੋਫਿਟ ਲਾਸ ਆ, ਮਤਲਬ ਮੈਕਸਿਮਮ ਲਾਸ ਜਿਹੜਾ ਸਾਨੂੰ ਇੰਨਾ ਹੋਵੇ, ਪ੍ਰੋਫਿਟ ਜਿਹੜਾ ਸਾਡਾ 2000 ਤੋਂ ਉੱਪਰ ਹੋਵੇ, ਇਦਾਂ ਤੁਸੀਂ ਇਹਨੂੰ ਲਾ ਕੇ ਰੱਖ ਸਕਦੇ ਆ। ਠੀਕ ਹੈ, ਸੋ ਯੂ ਕੈਨ ਜਸਟ ਪਲੇ ਅਰਾਊਂਡ। ਇਹ ਡੈਮੋ ਦਾ ਮਤਲਬ ਇਹ ਹੀ ਹੁੰਦਾ ਆ, ਤਾਂ ਡੈਮੋ ਦਾ ਮਤਲਬ ਸਿੰਪਲ ਇਹ ਹੁੰਦਾ ਕਿ ਤੁਸੀਂ ਪਲੇ ਅਰਾਊਂਡ ਕਰ ਸਕਦੇ ਆ ਹਰੇਕ ਚੀਜ਼ ਨੂੰ ਉਹਦੇ ਨਾਲ। ਠੀਕ ਹੈ, ਸੋ ਵੀ ਡਨ। ਆਪਾਂ ਅਕਾਊਂਟ ਕਿੱਦਾਂ ਖੋਲਣਾ ਆ, MT5 ਡਾਊਨਲੋਡ ਕਰਨਾ ਆ, ਲੌਗਇਨ ਕਿੱਦਾਂ ਕਰਨਾ, ਆਰਡਰ ਕਿੱਦਾਂ ਪਲੇਸ ਕਰਨਾ, ਮੈਪ ਕਿੱਦਾਂ ਖੋਲਣੇ, ਟੈਂਪਲੇਟ ਕਿੱਦਾਂ ਬਣਾਉਣੇ। ਸੋ ਹੁਣ ਇੱਕ ਟੈਂਪਲੇਟ ਮੈਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਕਿੱਦਾਂ ਮੈਪ ਸੇਵ ਕਰਨੇ ਆ, ਸੋ ਮੈਂ ਕੀ ਕੀਤੇ ਹੋਏ ਆ ਦੇਖੋ, ਜਿੱਦਾਂ ਹੁਣ ਮੈਂ ਮੰਨ ਲਓ ਆ ਮੈਪ ਖੋਲੇ ਹੋਏ ਆ, ਸੋ ਮੈਂ ਕੀ ਕਰਨਾ, ਪਹਿਲਾਂ ਪ੍ਰੋਫਾਈਲ ਦੇ ਵਿੱਚ ਜਾਣਾ, ਫਾਈਲ, ਪ੍ਰੋਫਾਈਲ, ਐਂਡ ਦੈਨ ਮੈਂ ਇੱਥੇ ਸੇਵ ਐਸ ਕਰ ਲੈਣਾ। ਠੀਕ ਹੈ, ਸੌਰੀ ਮੇਰੀ ਵਿੰਡੋ ਜਿਹੜੀ ਆ ਦੂਜੀ ਸਕਰੀਨ ਤੇ ਖੁੱਲੀ ਜਾ ਰਹੀ ਹੈ। ਸੋ ਮੈਂ ਇੱਥੇ ਪ੍ਰੋਫਾਈਲ ਸੇਵ ਕਰ ਲਈ ਕ੍ਰਿਪਟੋ। ਓਕੇ, ਠੀਕ ਹੈ, ਸੋ ਹੁਣ ਮੈਂ ਕੀ ਕਰਨਾ, ਪਹਿਲਾਂ ਪ੍ਰੋਫਾਈਲ ਸੇਵ ਕਰਕੇ ਮੈਂ ਪਹਿਲਾਂ ਜਿਹੜੀਆਂ ਐਕਸਟਰਾ ਮੈਪ ਖੁੱਲੇ ਆ ਦੇਖੋ, ਜਿਹਨੇ ਮੈਨੂੰ ਪੁੱਛਿਆ ਸੀ ਨਾ ਮਲਟੀਪਲ ਮੈਪ ਦੇਖ ਸਕਦੇ ਆ, ਇੱਥੇ ਬਟਨ ਹੁੰਦਾ ਆ ਮਲਟੀਪਲ ਮੈਪ ਦਾ, ਇੱਥੇ ਕਲਿੱਕ ਕਰੋਗੇ ਯੂ ਕੈਨ ਸੀ ਆਲ ਯੂਰ ਮੈਪਸ, ਸੋ ਯੂ ਕੈਨ ਕਲੋਜ਼ ਆਲ ਦ ਮੈਪਸ। ਸੋ ਆਪਾਂ ਬਿਟਕੋਇਨ ਦਾ ਮੈਪ ਰਹਿਣ ਦੇਣਾ ਆ। ਠੀਕ ਹੈ, ਇੱਕ ਮੈਪ ਹੋ ਗਿਆ, ਸੋ ਵੀ ਸੀ ਇਫ ਦੇ ਗॉट ETH USD ETC Ethereum Classic ਜਾਂ ਸੋ ETC USD ਚਾਰਟ ਵਿੰਡੋ। ਸੋ ਆ ਦੇਖੋ ਇੱਥੇ ਚਾਰਟ ਖੁੱਲੀ, ਰਾਈਟ ਕਲਿੱਕ ਕਰਨਾ, ਟੈਂਪਲੇਟ, ਐਂਡ ਦੈਨ ਆਪਾਂ ਚਾਰਟ ਟੈਸਟ ਵਾਲਾ ਟੈਂਪਲੇਟ ਇੰਪਲੀਮੈਂਟ ਕਰ ਦੇਣਾ, ਸਿੱਧੀ ਜੀ ਗੱਲ ਦੇਖੋ ਜੀ। ਠੀਕ ਹੈ, ਸੋ
Let's see if they got XRP, USD. So right click the XRP the chart window, right click, template ਜਾਣਾ, and then chart test ਕਰ ਦੇਣਾ, there you go. So ਸਾਡਾ ਸਿੱਧਾ color template ਅਸਾਈਨ ਹੋ ਗਿਆ। ਸੋ ਇਹ ਸਾਡੇ ਹੁਣ ਆ ਬਿਟਕੋਇਨ ਦਾ ਪੋਰਟਫੋਲੀਓ ਬਣ ਗਿਆ, ਠੀਕ ਹੈ। ਮੰਨ ਲਓ ਮੈਂ ਜਾਣਾ ਪ੍ਰੋਫਾਈਲ 'ਚ ਸੇਵ ਕਰ ਦੇਣਾ ਇਹਨੂੰ, ਕਿਉਂਕਿ ਪਹਿਲਾਂ ਮੈਂ ਕ੍ਰਿਪਟੋ ਦਾ ਨਾਂ ਦਿੱਤਾ ਹੋਇਆ ਆਲਰੇਡੀ। ਸੋ ਹੁਣ ਮੇਰੇ ਕੋਲ ਪ੍ਰੋਫਾਈਲਾਂ ਜਦੋਂ ਬਣੀਆਂ ਹੋਈਆਂ, ਮੈਂ ਮੰਨ ਲਓ ਆਸਟ੍ਰੇਲੀਆ ਦੇ ਇਵੈਂਟ ਆ, ਦੇਖੋ ਮੈਂ ਸਾਰੀਆਂ ਪ੍ਰੋਫਾਈਲਾਂ ਬਣਾਈਆਂ ਹੋਈਆਂ ਹਰੇਕ ਡਿਫਰੈਂਟ ਇਵੈਂਟ ਦੀਆਂ। ਸੋ ਆਸਟ੍ਰੇਲੀਆ ਦਾ ਇਵੈਂਟ ਹੋਣਾ, ਮੈਂ AUT ਤੇ ਕਲਿੱਕ ਕਰਨਾ, ਠੀਕ ਆ। ਇਹ ਆਸਟ੍ਰੇਲੀਆ ਦੇ ਜਿੰਨੇ ਵੀ ਮੈਪ ਆ ਸਾਰੇ ਖੁੱਲ ਗਏ। ਹੁਣ ਮੈਂ ਵਾਪਸ ਕ੍ਰਿਪਟੋ ਵਾਲੇ ਜਾਣਾ, ਪ੍ਰੋਫਾਈਲਾਂ 'ਚ ਜਾ ਕੇ ਹੁਣ ਜਿੱਥੇ ਰੱਖਿਓ ਕਿ ਆਪਾਂ ਸਿਰਫ 3 ਕ੍ਰਿਪਟੋ ਦੇ 'ਚ ਖੋਲੀਆਂ ਸੀਗੀਆਂ, ETC, BTC ਐਂਡ XRP। ਸੋ ਕ੍ਰਿਪਟੋ ਤੇ ਕਲਿੱਕ ਕਰਨਾ, there you go, XRP, ETC, BTC। ਸੋ ਮੈਪ ਸੇਵ ਹੋ ਗਿਆ ਸਾਡੇ। ਸੋ ਸਾਨੂੰ ਬਾਰ-ਬਾਰ ਆਹ ਚੀਜ਼ਾਂ ਚੇਂਜ ਕਰਨ ਦੀ ਲੋੜ ਨਹੀਂ, ਕਲਰ ਚੇਂਜ ਕਰਨ ਦੀ ਲੋੜ ਨਹੀਂ। ਸੋ ਐਵਰੀ ਟਾਈਮ ਤੁਸੀਂ ਮੈਟਾਟ੍ਰੇਡਰ ਨੂੰ ਬੰਦ ਕਰਨਾ ਹੈ ਤੇ ਦੁਬਾਰਾ ਖੋਲਣਾ ਹੈ, ਯੂ ਗੋਟ ਐਵਰੀਥਿੰਗ ਇਜ਼ ਸੇਵਡ। ਸੋ ਤੁਸੀਂ ਬਸ ਸਿਰਫ ਪ੍ਰੋਫਾਈਲ ਤੇ ਕਲਿੱਕ ਕਰਨਾ ਹੈ ਐਂਡ ਜਸਟ ਡਾਊਨਲੋਡ, ਕਿ ਜਿਹੜੇ ਵੀ ਤੁਹਾਡਾ ਇਵੈਂਟ ਆ, ਜਿੱਦਾਂ ਹੁਣ ਅੱਜ UK ਦੇ ਇਵੈਂਟ ਆ, ਐਂਡ ਦੈਨ ਆਈ ਜਸਟ ਗੋ ਇਨ ਦੇयर GBP ਇਵੈਂਟਸ, ਇੱਥੇ ਕਲਿੱਕ ਕਰ ਦੇਣਾ। ਉਹ ਜਿੰਨੇ ਵੀ UK ਦੇ ਆ ਇਵੈਂਟਸ ਸਾਰੇ ਸੌਰੀ ਉਹ ਬਿਕੋਜ਼ ਇਟਸ ਉਹ ਮੈਂ ਡਿਫਰੈਂਟ ਬ੍ਰੋਕਰ ਸਾਈਨ ਅਪ ਕੀਤਾ ਨਾ, ਆਪਣੇ ਬ੍ਰੋਕਰ ਨਾਲ, ਇਸ ਡੈਮੋ ਅਕਾਊਂਟ। ਸੋ ਇਸ ਕਰਕੇ ਉਹ ਥੋੜਾ ਟਾਈਮ ਲੈਂਦਾ ਪਿਆ ਉਹਨੂੰ ਰੈਕਗਨਾਈਜ਼ ਕਰਦਾ। ਉਹ ਨੋਰਮਲੀ ਮੇਰੇ ਤੇ ਉਹ ਸਾਰੇ ਖੁੱਲ ਜਾਂਦੇ ਸਟ੍ਰੇਟ। Yeah, there you go. ਠੀਕ ਹੈ। ਸੋ ਸਾਰੇ GBP, AUD, GBP, CAD, CHF, JPY, ਸਾਰੇ GBP ਦੇ ਜਿੰਨੇ ਵੀ ਇਵੈਂਟ ਆ ਸਾਰੇ ਖੁੱਲ ਗਏ ਆ ਪੇਅਰਸ ਦੀਆਂ। There's no tool, brother, ਮੈਂ ਤੁਹਾਨੂੰ ਹੁਣੇ ਟੀਚ ਕਰਕੇ ਹਟਿਆ ਕਿ ਕਿੱਦਾਂ ਕੈਂਡਲਸ ਦੇਖਣੀਆਂ। ਲੁੱਕ ਐਟ ਦਿਸ ਕੈਂਡਲ ਹੇਅਰ, ਠੀਕ ਹੈ। ਸੋ ਆ ਦੇਖੋ, ਆ ਇੱਥੇ ਸਟਰਗਲ ਚੱਲ ਰਹੀ ਆ। ਸੋ ਦਿਸ ਇਜ਼ ਅ ਸਾਈਡਵੇਜ਼ ਚਾਰਟ ਚੱਲ ਰਿਹਾ ਆ। ਸੋ ਨੋਰਮਲੀ ਹਾਊ ਟੂ ਲੁੱਕ ਫॉर ਦ ਕੈਂਡਲਸ, ਸਾਨੂੰ ਚਾਰਟ ਪੜ੍ਹਨੇ ਪੈਂਦੇ ਆ, ਯੂ ਨੀਡ ਟੂ ਰੀਡ ਦ ਚਾਰਟਸ। ਕਿੱਥੇ ਜਾ ਕੇ ਤੁਹਾਨੂੰ ਵਧੀਆ ਆ ਦੇਖੋ, ਹੁਣ ਜਿੱਦਾਂ ਇੱਥੇ ਛੋਟੀ ਛੋਟੀ ਕੈਂਡਲਾਂ ਬਣੀ ਜਾਂਦੀਆਂ, ਮੀਨਸ ਜਿਹੜੀ ਬਾਇਰਸ ਤੇ ਸੈਲਰਸ ਆ, ਦੇ ਵੈਰੀ ਲੋਐਸਟ ਨੰਬਰ ਆਫ ਬਾਇਰਸ ਐਂਡ ਸੈਲਰਸ ਤੇ ਆ ਲਾਸਟ 3 ਘੰਟੇ ਤੋਂ। ਮਤਲਬ ਨਾ ਬਾਇਰਸ ਆ ਬਾਲੇ ਨਾ ਸੈਲਰਸ ਆ, ਕਿਉਂਕਿ ਉੱਥੇ ਗਈ ਮਾਰਕੀਟ ਘੁੰਮੀ ਜਾ ਰਹੀ ਆ। ਸੋ ਇਹ ਚੀਜ਼ਾਂ ਦੇਖਣੀਆਂ ਜ਼ਰੂਰੀ ਹੁੰਦੀਆਂ ਕਿ ਜਦੋਂ ਮਾਰਕੀਟ ਦੇ ਵਿੱਚ ਇਦਾਂ ਦੀ ਚੀਜ਼ਾਂ ਹੋਣ ਲੱਗ ਪੈਣ, ਮੀਨਸ ਇਟਸ ਗੋਣਾ ਹੈਪਨ ਵਿਦ ਵਨ ਬਿਗ ਬਾਰ ਗੋਣਾ ਕਮ ਐਂਡ ਉਹਨੇ ਸਾਰੀ ਡਾਇਰੈਕਸ਼ਨ ਚੇਂਜ ਕਰ ਦੇਣੀ ਆ। ਜਿਹੜੇ ਜਿਨ੍ਹਾਂ ਨੂੰ ਚੀਜ਼ ਨਹੀਂ ਪਤਾ ਲੱਗੀ, ਗੋ ਬੈਕ ਇਨਟੂ YouTube ਵੀਡੀਓ, ਤੁਸੀਂ ਉੱਥੇ ਜਾ ਕੇ ਚੇਂਜ ਕਰ ਸਕਦੇ ਆ, ਸਾਰਾ ਕੁਝ ਦੁਬਾਰਾ ਦੇਖ ਸਕਦੇ ਆ। ਸੋ ਡੋਂਟ ਵਰੀ ਅਬਾਊਟ ਇਟ, ਓਕੇ। ਸੋ ਆਮ ਗੋਣਾ ਮੂਵ ਔਨ ਵਿਦ ਦ ਚਾਰਟਸ, ਅਦਰ ਥਿੰਗਸ ਜਿਹੜੀਆਂ ਵੈਬਸਾਈਟਾਂ ਤੁਹਾਨੂੰ ਚਾਹੀਦੀਆਂ, ਠੀਕ ਹੈ। ਸੋ investing.com, I will post the video, so don't worry about that. ਸੋ ਪਹਿਲਾਂ ਜਦੋਂ investing.com ਖੋਲਦੇ ਆ, ਸਾਰਿਆਂ ਨੂੰ ਪਹਿਲਾਂ ਤੁਸੀਂ ਕੀ ਕਰਨਾ ਆ, ਝੰਡਾ ਚੇਂਜ ਕਰਨਾ ਆਪਣੀ ਕੰਟਰੀ ਦਾ। ਸੋ ਜਦੋਂ UK 'ਚ ਆ ਜਾਓਗੇ, ਸੋ ਇਹ ਆਟੋਮੈਟਿਕਲੀ ਸਾਡੇ ਟਾਈਮ ਜ਼ੋਨ ਦੇ ਵਿੱਚ ਆ ਜਾਏਗੀ ਵੈਬਸਾਈਟ। ਸੋ ਟੂਲਸ ਦੇ ਵਿੱਚ ਜਾਣਾ ਆ, ਇਕਨੋਮਿਕ ਕੈਲੰਡਰ, ਇਹ ਸਾਰਿਆਂ ਨਾਲ ਇੰਪੋਰਟੈਂਟ ਪਾਰਟ ਆ। ਤੁਸੀਂ ਜਦੋਂ ਵੀ ਰੋਜ਼ ਦੇ ਜਿਹੜੇ ਫੰਡਾਮੈਂਟਲਸ ਦੇਖਣੇ ਆ, ਕਿੱਦਾਂ ਦੇਖਣੇ ਆ, ਕਿੱਥੇ ਦੇਖਣੇ ਆ, ਸੋ ਦਿਸ ਇਜ਼ ਦ ਮੇਨ। ਸੋ ਦਿਸ ਇਜ਼ ਦ ਇਵੈਂਟਸ, ਠੀਕ ਹੈ। ਆ ਕੱਲ ਨੂੰ ਇਵੈਂਟ ਹੋਣੇ ਆ, ਕਿਉਂਕਿ ਅੱਜ ਤੱਕ ਕੋਈ ਇਵੈਂਟ ਹੈ ਨਹੀਂਗਾ, ਸੰਡੇ ਆ। ਕੱਲ ਨੂੰ ਇਵੈਂਟ ਕੀ ਆ, ਕੱਲ ਨੂੰ ਹੌਲੀਡੇ ਆ ਅਮਰੀਕਾ ਦੇ ਵਿੱਚ। ਸੋ ਦੇਰ ਯੂ ਗੋ, ਮਾਰਟਿਨ ਲੂਥਰ ਕਿੰਗ ਦਾ ਕੱਲ ਨੂੰ। ਸੋ ਕੱਲ ਨੂੰ ਜੇ ਅਮਰੀਕਨ ਸਟਾਕ ਤੁਸੀਂ ਬਾਈ ਕਰਨ ਦੀ ਟਰਾਈ ਕਰੋਗੇ ਤਾਂ ਚੱਲਣਾ ਨਹੀਂ। ਸੋ ਕੱਲ ਨੂੰ ਮਾਰਕੀਟ ਦੇ ਵਿੱਚ ਵੀ ਬਹੁਤ ਜ਼ਿਆਦਾ ਲਿਕੁਇਡਿਟੀ ਨਹੀਂ ਹੋਣੀ। ਸੋ ਇਟਸ ਗੋਣਾ ਬੀ ਬਿਟ ਕੁਆਇਟ ਡੇ ਟੁਮਾਰੋ, ਕੱਲ ਨੂੰ। ਸੋ ਕੱਲ ਨੂੰ ਸਵੇਰ ਨੂੰ ਇੰਡੀਆ ਦੀਆਂ ਪਹਿਲਾਂ ਆਉਣੀਆਂ ਆ, ਫਿਰ ਸਵਿਟਜ਼ਰਲੈਂਡ ਦਾ ਆਉਣਾ ਇਵੈਂਟ। ਸੋ ਆ ਦੇਖੋ ਸਟਾਰ ਰੇਟਿੰਗ ਤੁਸੀਂ ਦੇਖ ਲਓ, ਇੱਥੇ 2 ਸਟਾਰ ਆ। ਸੋ ਮਤਲਬ ਕੱਲ ਨੂੰ ਮਾਰਕੀਟ ਜਿਹੜੀ ਆ ਇੰਨੀ ਬੀਜ਼ੀ ਨਹੀਂ ਹੋਣੀ। ਸੋ ਵੈਨ ਵੀ ਸੇ ਦਿਸ ਵੀਕ ਐਵਰੇਜ ਅਰਨਿੰਗ ਇੰਡੈਕਸ ਹੋਣਾ ਇੰਗਲੈਂਡ ਦਾ ਟਿਊਜ਼ਡੇ ਨੂੰ 3 ਸਟਾਰ ਆ। ਯੂਰੋ ਦਾ, ਜਰਮਨ CPI 3 ਸਟਾਰ ਇਵੈਂਟ,
ठीक है। सो इदां देखी जांदे 3 स्टार इवेंट जिहड़े आ ज़्यादा इंपॉर्टेंट हुंदे आ। बेली जिहड़ा बैंक ऑफ इंग्लैंड दा प्रेजिडेंट आ बेली, ओहदी स्पीच आ। सो कई बार वो कुछ इदां दी गल कहंदे जिन्ना पाउंड नूं स्ट्रेंथ मिल सकदी या वीक हो सकदा पाउंड। सो इट्स इंपॉर्टेंट। सो दैन वैडनसडे नूं चाइना दा इवेंट आ। सो इदां मैं सारे वीक दी प्रैपरेशन करदा कि दिन इवेंट आ। Then what I do is I just make a note, I put the alarm on, alert is active, ठीक है। सो मेरे already ਇਹ alert active ਹੈ ਇਹਨਾਂ ਦੇ। ਸੋ ਤੁਸੀਂ ਜੇ ਤੁਹਾਡੇ ਨਹੀਂ ਹੈਗਾ ਅਲਰਟ, ਤੁਸੀਂ ਇੱਥੇ ਜਾ ਕੇ ਆ ਦੇਖੋ ਪਲੱਸ ਆ, ਇੱਥੇ ਤੁਸੀਂ ਉਹਨੂੰ ਕਰ ਸਕਦੇ ਆ ਕਿ ਕਦੋਂ ਆਵੇ, ਸੈਂਡ ਮੀ ਰਿਮਾਈਂਡਰ ਐਵਰੀ 15 ਮਿੰਟ ਜਾਂ ਵਾਂਸ, ਫ੍ਰੀਕੁਐਂਸੀ ਕਿੱਦਾਂ ਹੋਵੇ, ਇੱਕੋ ਵਾਰੀ ਹੋਵੇ ਜਾਂ ਰਿਕਰਿੰਗ ਮੀਨਸ ਦੁਆਰਾ ਦੁਆਰਾ ਜਦੋਂ ਵੀ ਇਹ ਇਵੈਂਟ ਹੁੰਦਾ ਆ ਸਾਨੂੰ ਉਸ ਵੇਲੇ ਇਹਦਾ ਇਵੈਂਟ ਦਾ ਪੌਪਅਪ ਆਈ ਜਾਵੇ, ਠੀਕ ਹੈ। ਵੈਬਸਾਈਟ ਪੌਪਅਪ, ਮੋਬਾਈਲ ਪੌਪਅਪ ਐਂਡ ਕ੍ਰੀਏਟ, ਦੈਟਸ ਇਟ। ਸੋ ਜੇ ਐਸ ਲੌਂਗ ਐਜ਼ ਤੁਸੀਂ ਸੇਮ ਯੂਜ਼ਰ ਨੇਮ ਨਾਲ ਲੌਗਇਨ ਹੋਏ ਹੋ ਆ ਹਨਾ, ਮੋਬਾਈਲ ਤੇ ਵੀ ਤੇ ਵੈਬਸਾਈਟ ਤੇ ਵੀ, ਤਾਂ ਉਹ ਤੁਹਾਨੂੰ ਮੋਬਾਈਲ ਤੇ ਵੀ ਅਲਰਟ ਦਊਗਾ। ਅਦਰਵਾਈਜ਼ ਇਟ ਵਿਲ ਓਨਲੀ ਗਿਵ ਯੂ ਅਲਰਟ ਔਨ ਦ ਵਨ ਵੈਬਸਾਈਟ ਜਿੱਥੇ ਤੁਸੀਂ ਲੌਗਇਨ ਹੋਏ ਆ, ਠੀਕ ਹੈ। ਸੋ ਹੁਣ ਤੁਹਾਨੂੰ ਚੇਤੇ ਰੱਖਣ ਦੀ ਲੋੜ ਨਹੀਂ ਇਹ ਸਾਰੇ ਇਵੈਂਟਸ ਨੂੰ, ਇਹ ਆਪਣੇ ਆਪ ਹੀ ਤੁਹਾਨੂੰ ਅਲਰਟਸ ਹੋਣਗੇ ਇਹਨਾਂ ਇਵੈਂਟਸ ਦੇ, ਠੀਕ ਹੈ। ਇਹ ਵੀ ਬਹੁਤ ਇੰਪੋਰਟੈਂਟ ਫੈਕਟਰ ਹੁੰਦਾ ਹੈ ਇਹ ਸਾਰੇ। ਫਰਾਈਡੇ ਨੂੰ ਇੰਗਲੈਂਡ ਦੇ ਜਾਂ ਕੋਰ ਰਿਟੇਲ ਸੇਲਸ ਹੋਣੀਆਂ ਜਾਂ ਰਿਟੇਲ ਸੇਲਸ ਹੋਣੀਆਂ, ਸੋ ਇਹ ਵੀ ਇੰਪੋਰਟੈਂਟ ਪਾਰਟ ਆ, ਹਨਾ। ਸੋ ਤੁਸੀਂ ਇਹਨੂੰ ਸਕਦੇ ਹੋ, ਠੀਕ ਹੈ। ਸੋ ਇਦਾਂ ਤੁਸੀਂ ਅਲਰਟ ਲਾ ਸਕਦੇ ਆ। ਸੋ ਦਿਸ ਇਜ਼ ਵਨ ਆਫ ਦਾ ਵੈਰੀ ਬੈਸਟ ਵੈਬਸਾਈਟ। ਇਹ ਹੁੰਦਾ ਇਕਨੋਮਿਕ ਕੈਲੰਡਰ, ਜਿੱਥੇ ਤੁਸੀਂ ਦੇਖਦੇ ਇਕਨੋਮਿਕ ਰਿਜ਼ਲਟ ਜਿਹੜੇ ਆ ਕੀ ਹੋਣੇ ਆ। ਦੂਜੇ ਹੁੰਦੇ ਆ ਅਰਨਿੰਗਸ ਕੈਲੰਡਰ, ਜਿਹੜਾ ਮੈਂ ਤੁਹਾਨੂੰ ਅਰਨਿੰਗਸ ਕਹਿੰਦਾ ਰਹਿੰਦਾ। ਇੱਥੋਂ ਤੁਸੀਂ ਸਾਰੇ ਹੀ ਕੈਲੰਡਰ ਦੇਖ ਸਕਦੇ ਆ, ਕਿਹੜੀਆਂ ਕੰਪਨੀ ਦੀ ਅਰਨਿੰਗਸ ਹੋਣੀਆਂ ਨੈਕਸਟ ਵੀਕ। ਤੁਸੀਂ ਮਾਰਕੀਟ ਕੈਪ ਦੇ ਹਿਸਾਬ ਨਾਲ ਉਹਨਾਂ ਨੂੰ ਅਪਡੇਟ ਕਰ ਸਕਦੇ ਕਿ ਮੈਨੂੰ ਵੱਡੀ ਮਾਰਕੀਟ ਕੈਪ ਦੀ ਪਹਿਲਾਂ ਅਰਨਿੰਗਸ ਦੱਸਣ, ਕਿਉਂਕਿ ਨੋਰਮਲੀ ਵੀ ਟਾਰਗੇਟ ਡਿਫਰੈਂਟ ਡਿਫਰੈਂਟ ਕੰਪਨੀ ਡਿਪੈਂਡ ਕਰਦਾ ਕਿ ਉਹ ਅਰਨਿੰਗ ਕੈਪ ਕਿੰਨੀ ਹੈ, ਕਿੰਨੀ ਵੱਡੀ ਕੰਪਨੀ ਹੈ। ਡਿਵੀਡੈਂਡ ਕਦੋਂ ਪੇ ਹੁੰਦਾ ਸਟਾਕਸ ਦਾ, ਯੂ ਕੈਨ ਸੀ ਕਿ ਡਿਵੀਡੈਂਡਸ ਜਿਹੜੇ ਆ ਮੋਰਲੇ ਵੀਕ ਮੋਰਲੇ ਹਫ਼ਤੇ ਕਿਹੜੀ ਕਿਹੜੀ ਕੰਪਨੀ ਨੇ ਡਿਵੀਡੈਂਡ ਪੇ ਕਰਨੇ। ਸੋ ਦੇयर ਓਨਲੀ 5 ਕੰਪਨੀਜ਼ ਪੇਇੰਗ ਡਿਵੀਡੈਂਡ ਨੈਕਸਟ ਵੀਕ। ਸਪਲਿਟਸ ਆ, ਆਈਪੀਓ ਆ, ਕਿਹੜੀਆਂ ਨਵੀਆਂ ਕੰਪਨੀਆਂ ਨੇ ਆਈਪੀਓ ਕਰਨੇ ਆ। ਸੋ ਨੈਕਸਟ ਵੀਕ ਸੋ ਦੇयर ਲਿਜ਼ਰਡਸ ਲਿਮਟਿਡ, ਆਈਟੈਕਸ, ਏਸੀਏ, ਦੋ ਯੂਕੇ ਦੇ ਵਿੱਚ ਆ, ਲੰਡਨ ਦੇ ਵਿੱਚ ਹੋਣੇ, ਇੱਕ ਨਿਊਯਾਰਕ ਸਟਾਕ ਐਕਸਚੇਂਜ ਹੋਣਾ ਆ, ਸਮਿਥ ਡੁਗਲਸ ਹੋਮਸ ਲਿਮਟਿਡ, ਸਮਿਥ ਡੁਗਲਸ ਹੋਮ ਲਿਮਟਿਡ, ਠੀਕ ਹੈ। ਸੋ ਦੈਟਸ ਦ ਵਨ ਪਾਰਟ। ਦੂਜਾ ਪਾਰਟ ਹੈਗਾ ਆ ਐਨਲਿਸਟ, ਡਿਫਰੈਂਟ ਡਿਫਰੈਂਟ ਐਨਲਿਸਟ ਦੀਆਂ ਨਹੀਂ ਜੀ ਪ੍ਰਾਈਜ਼ ਅਲਰਟ ਤੁਸੀਂ ਹਾਂ MT5 ਤੇ ਪ੍ਰਾਈਜ਼ ਅਲਰਟ ਲਾ ਸਕਦੇ ਹੋ। ਆ ਸ਼ੋ ਯੂ ਇਨ ਅ ਮਿੰਟ। ਸੋ ਯੂਕੇ ਇਨਵੈਸਟਰਸ ਤੇ ਉੱਥੇ ਜਾ ਕੇ ਆਪਣੀ FX ਸਟਰੀਟ ਜਿਹੜੀ ਮੇਨ ਵੈਬਸਾਈਟ ਆ, ਇਹ ਵੀ ਬਹੁਤ ਵਧੀਆ ਵੈਬਸਾਈਟ ਆ ਜੇ ਤੁਸੀਂ ਟ੍ਰੇਡਰ ਆ। ਯੂ ਨੀਡ ਟੂ ਸਟਾਰਟ ਪੁਟਿੰਗ ਅ ਹੈਬਿਟ ਰੀਡਿੰਗ ਦਾ ਆਲ ਦਾ ਰਿਪੋਰਟਸ ਜਿਹੜੀਆਂ ਆਉਂਦੀਆਂ ਇੱਥੇ, ਠੀਕ ਹੈ। ਸੋ ਬਹੁਤ ਸਾਰੇ ਡਿਫਰੈਂਟ ਡਿਫਰੈਂਟ ਐਨਲਿਸਟ ਆ, ਇਹਨਾਂ ਦੇ ਵੀ ਕੈਲੰਡਰ ਆ ਇੱਥੇ ਬਣੇ ਹੋਏ। ਸੋ ਤੁਸੀਂ ਸਾਰੇ ਹੀ ਡਿਫਰੈਂਟ ਡਿਫਰੈਂਟ ਲੈਵਲ ਦੀ ਹੈਲਪ ਲੈ ਸਕਦੇ ਆ ਇਸ ਵੈਬਸਾਈਟ ਤੋਂ, ਠੀਕ ਹੈ। ਇਕਨੋਮਿਕ ਕੈਲੰਡਰ ਇਹਨਾਂ ਦਾ ਵੀ ਹੈਗਾ ਆ। ਡੇਲੀ ਸਟਰੀਟ ਆ, ਇਹ FX ਸਟਰੀਟ ਆ। ਸੋ ਆਈ ਸ਼ੋ ਯੂ ਡੇਲੀ ਸਟਰੀਟ। Oh, sorry, not Daily Street, Daily FX. Because it was FX Street, so I just got confused. So Daily FX is the same like a FX Street, ਪਰ ਇਹਦੇ ਤੇ ਵੀ ਕਾਫੀ ਵਧੀਆ ਰਿਪੋਰਟਸ ਹੁੰਦੀਆਂ ਦੇ ਬ੍ਰਿੰਗ। ਸੋ ਯੂ ਨੀਡ ਟੂ ਗਿਵ ਯੋਰਸੈਲਫ ਹੈਬਿਟ, ਡਿਫਰੈਂਟ ਡਿਫਰੈਂਟ ਵੈਬਸਾਈਟਾਂ ਤੇ ਜਾ ਕੇ ਤੁਸੀਂ ਡਿਫਰੈਂਟ ਡਿਫਰੈਂਟ ਨਿਊਜ਼ ਰੀਡ ਕਰਨੀ ਆ, ਡਿਫਰੈਂਟ ਐਨਲਿਸਟ ਨੂੰ ਪੜ੍ਹਨਾ ਆ। ਸੋ ਇੱਥੇ ਆ ਦੇਖੋ ਸਾਰੀਆਂ ਨਿਊਜ਼ ਆਉਂਦੀਆਂ, ਗੋਲਡ ਪ੍ਰਾਈਸ ਵੀਕਲੀ ਫੋਰਕਾਸਟ। ਸੋ ਫੋਰਕਾਸਟ ਜ਼ਰੂਰੀ ਹੁੰਦੇ ਪੜ੍ਹਨੇ। ਯੂਰੋ ਦਾ ਵੀਕਲੀ ਫੋਰਕਾਸਟ ਕੀ ਆ, ਬ੍ਰਿਟਿਸ਼ ਪਾਉਂਡ ਦਾ ਵੀਕਲੀ ਫੋਰਕਾਸਟ ਕੀ ਆ। ਸੋ ਐਵਰੀ ਵੀਕ ਸੰਡੇ ਸ਼ਾਮ ਨੂੰ 2 ਘੰਟੇ ਤੁਸੀਂ ਸਪੈਂਡ ਕਰਨੇ ਆ ਪੂਰੇ ਵੀਕ ਲਈ ਪ੍ਰਪੇਅਰ ਕਰਦੇ। ਸੋ ਇਹ ਫੋਰਕਾਸਟ ਜਿਹੜੇ ਆ ਇਹ ਤੁਹਾਨੂੰ ਥੋੜੀ ਹੈਲਪ ਕਰ ਦਿੰਦੇ ਆ। ਦੇ ਨੋ 100% ਹੁੰਦੇ ਆ, ਪਰ ਦੇ ਵਿਲ ਹੈਲਪ ਯੂ ਟੂ ਅੰਡਰਸਟੈਂਡ ਕਿ ਮਾਰਕੀਟ ਜਿਹੜੀ ਆ ਕਿੱਧਰ ਨੂੰ ਮੂਵ ਹੋਏਗੀ, ਇਹ ਸਪੈਸਿਫਿਕ ਪੇਅਰ ਜਿਹੜੀ ਆ ਕਿੱਧਰ ਨੂੰ ਮੂਵ ਹੋਏਗੀ, ਕਿਹੜੇ ਰੀਜ਼ਨਸ ਆ ਉਹ ਕਿਉਂ ਇਹ ਬਲੀਵ ਕਰਦੇ ਆ, ਠੀਕ ਹੈ। ਨੈਕਸਟ ਵਨ ਇਜ਼ ਯਾਹੂ ਫਾਈਨੈਂਸ। ਦੇਰ ਆਰ ਸੋ ਮੈਨੀ ਵੈਬਸਾਈਟਸ, ਮੈਂ ਤੁਹਾਨੂੰ ਹਜ਼ਾਰਾਂ ਵੈਬਸਾਈਟਾਂ ਇਦਾਂ ਦਿਖਾ ਸਕਦਾ ਜਿਹੜੀਆਂ ਤੁਹਾਡੇ ਲਈ ਰੋਜ਼ ਤੁਹਾਨੂੰ ਫ੍ਰੀ ਦੇ ਵਿੱਚ ਹੈਲਪ ਕਰਨਗੀਆਂ ਟ੍ਰੇਡਿੰਗ ਕਰਨ ਦੇ ਵਿੱਚ, ਠੀਕ ਹੈ। ਆਲ ਯੂ ਨੀਡ ਟੂ ਡੂ ਇਜ਼ ਆਪਣੇ ਆਪ ਨੂੰ ਕਮਿਟ ਕਰਨਾ ਪੈਣਾ ਹੈ। ਯੂ ਨੀਡ ਟੂ ਮੇਕ ਅ ਹੈਬਿਟ ਆਫ ਰੀਡਿੰਗ ਥੀਸ ਰਿਪੋਰਟਸ, ਤਾਂ ਕਿ ਤੁਹਾਨੂੰ ਅੰਡਰਸਟੈਂਡਿੰਗ ਹੋਣ ਲੱਗ ਪਵੇ ਮਾਰਕੀਟ ਦੀ ਕਿ ਮਾਰਕੀਟ ਕਿੱਧਰ ਨੂੰ ਜਾ ਰਹੀ ਹੈ।
Yeah, so there you go. It's perfect, fresh news. All ਜਿਹੜੇ charts ਆ main top currencies, trending tickers, okay, gainers, losers, multinational mutual funds, futures. So ਸਾਰਾ ਕੁਝ ਹੈ ਇੱਥੇ। ਹਰੇਕ ਚੀਜ਼ ਤੁਹਾਨੂੰ ਫਿੰਗਰ ਟਿਪਸ ਦੇ ਉੱਤੇ ਆ ਤੁਹਾਡੇ, ਕਿ ਤੁਸੀਂ ਕਿੱਧਰ ਨੂੰ ਲੈ ਕੇ ਜਾਣਾ ਉਹਨੂੰ, ਕਿੱਧਰ ਨੂੰ ਨਹੀਂ। ਠੀਕ ਹੈ, ਸੋ time scales, yeah, so you learn all that. So let's go back to the, so time scale ਤੁਹਾਨੂੰ ਚੇਂਜ ਕਰਨੇ ਆ ਗਿਆ, ਰਾਈਟ? 15 ਮਿੰਟ, ਘੰਟਾ ਕਿੱਦਾਂ ਕਰਨੇ ਆ ਚੇਂਜ? Anything else you guys want to? ਮਾਰਜਨ ਇੱਥੇ ਹੁੰਦਾ ਆ, ਦੇਖੋ ਇਹ। ਸੋ ਜਦੋਂ ਮੈਂ ਆ ਇੱਕ ਬਿਟਕੋਇਨ ਬਾਈ ਕੀਤਾ, ਅੱਧਾ ਬਿਟਕੋਇਨ ਬਾਈ ਕੀਤਾ ਹੈ, ਰਾਈਟ? ਆ ਦੇਖੋ ਇੱਥੇ। ਸੋ ਇਹਦਾ ਮਾਰਜਨ ਹੈਗਾ 64.29। ਆ ਦੇਖੋ ਇੱਥੇ ਆ ਜਾਂਦਾ ਨਾਲ ਹੀ ਥੱਲੇ, ਮੋਬਾਈਲ ਦੇ ਵੀ ਉੱਤੇ ਆ ਜਾਣਾ 64.29। ਠੀਕ ਹੈ, ਸੋ ਹੁਣ ਮੈਂ ਜੇ ਮੈਂ ਦੂਜਾ ਟ੍ਰੇਡ ਕਰਨਾ ਆ, ਮੰਨ ਲਓ ਇਥੀਰੀਅਮ ਕਲਾਸਿਕ ਆ, ਮੈਂ 5 ਇਥੀਰੀਅਮ ਕਲਾਸਿਕ ਬਾਈ ਕਰਨੇ ਆ, ਬਾਏ। ਠੀਕ ਹੈ, ਸੋ ਹੁਣ ਆ ਦੇਖੋ ਮਾਰਜਨ, ਮਾਰਜਨ ਹੈ 203 ਪੁਆਇੰਟ ਹੋ ਗਿਆ। ਸੋ ਜੇ ਮਾਰਜਨ ਨੂੰ ਮੈਂ ਇਹ ਚੀਜ਼ਾਂ ਬਹੁਤ ਸੌਖੀਆਂ, ਇਟਸ ਜਸਟ ਔਨ ਯੂਰ ਫਿੰਗਰ ਟਿਪਸ। ਸੋ 203 ਆ ਦੇਖੋ, ਮਾਰਜਨ ਚੇਂਜ ਨਹੀਂ ਹੋਣਾ ਕਿਉਂਕਿ ਇਹ ਤਾਂ ਤੁਸੀਂ ਇੱਕ ਵਾਰੀ ਜਿਹੜਾ ਪੇ ਕੀਤਾ ਉਸ ਟ੍ਰੇਡ ਖੋਲਣ ਲਈ, ਇਹ ਉਹ ਮਾਰਜਨ ਆ, -64.29। ਦੇਖੋ, ਠੀਕ ਹੈ, ਸੋ ਆਪਣੇ 138.98 ਪੈਣੇ ਲੱਗੇ 5 ਇਥੀਰੀਅਮ ਕਲਾਸਿਕ ਬਾਈ ਕਰਨ ਲਈ। ਠੀਕ ਹੈ, ਸੋ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਆ ਕਿ ਇਹ ਤੁਹਾਨੂੰ ਕਿਸ ਹਿਸਾਬ ਨਾਲ ਲੀਵਰੇਜ ਦਿੰਦੇ ਆ, ਕਿਸ ਹਿਸਾਬ ਨਾਲ ਤੁਹਾਡੀ ਲੀਵਰੇਜ ਚਾਰਜ ਕਰਦੇ ਆ। ਠੀਕ ਹੈ, ਸੋ ਹਾਂਜੀ ਹਾਂਜੀ, ਮੈਟਾ 5 ਫੋਨ ਤੇ ਵੀ ਯੂਜ਼ ਕਰ ਸਕਦੇ ਆ। ਪ੍ਰਾਈਸ ਅਲਰਟ, ਜਾਂ ਸੋ ਮੰਨ ਲਓ ਅਥੀਰੀਅਮ ਕਲਾਸਿਕ ਆ, ਮੈਂ ਇਹਦਾ ਪ੍ਰਾਈਸ ਅਲਰਟ ਲਾਉਣਾ ਕਿ ਮੈਨੂੰ ਪਤਾ ਲੱਗੇ ਕਿ $30 ਤੇ ਅਥੀਰੀਅਮ ਕਲਾਸਿਕ ਕਦੋਂ ਪਹੁੰਚੂਗਾ। ਸੋ ਮੈਂ ਰਾਈਟ ਕਲਿੱਕ ਕਰਨਾ, ਪ੍ਰਾਈਸ ਦੇ ਕੋਲ ਜਾ ਕੇ ਟ੍ਰੇਡਿੰਗ ਦੇ ਵਿੱਚ ਆਣਾ, ਅਲਰਟ। ਠੀਕ ਹੈ, ਮੈਂ ਆ ਦੇਖੋ ਅਲਰਟ ਲਾਤਾ, ਮੈਂ ਇੱਥੇ ਜਾ ਕੇ ਅਲਰਟ ਦੇ ਉੱਤੇ ਡਬਲ ਕਲਿੱਕ ਕਰਨਾ ਇਹਨੂੰ, ਐਂਡ ਆ ਦੇਖੋ, ਸੋ ਮੈਂ ਇੱਥੇ 30080 ਬਣ ਗਿਆ। ਠੀਕ ਹੈ, ਆ ਦੇਖੋ ਮੈਂ ਇੱਥੇ 3 ਕਰਕੇ, ਸੋ ਲੈਟ ਮੀ ਓਪਨ ਦਾ ਵੋਲਿਊਮ, ਲੈਟ ਮੀ ਸੀ ਇਫ ਇਸ, ਆ ਦੇਖੋ ਮੈਂ ਟੈਸਟ ਕਰ ਸਕਦਾ ਕਿ ਇਹਦੀ ਵੋਲਿਊਮ ਕੀ ਹੋਣੀ, ਕਿਹੜੀ ਆਵਾਜ਼ ਆਉਣੀ ਹੈ। ਠੀਕ ਹੈ, ਤੁਸੀਂ ਸਾਊਂਡ ਨੂੰ ਚੇਂਜ ਵੀ ਕਰ ਸਕਦੇ ਆ, ਮੇਲ ਕਰ ਸਕਦੇ ਆ, ਨੋਟੀਫਿਕੇਸ਼ਨ ਕਰ ਸਕਦੇ ਆ, ਫਾਈਲ ਆ ਜਾਊਗੀ, ਸਾਊਂਡ ਕੀ ਤੁਹਾਨੂੰ ਚਾਹੀਦਾ, ਕਿੱਦਾਂ ਦਾ ਅਲਰਟ ਚਾਹੀਦਾ, ਤੁਸੀਂ ਉਦਾਂ ਦਾ ਅਲਰਟ ਸਿਲੈਕਟ ਕਰ ਸਕਦੇ ਆ ਪ੍ਰਾਈਸ ਦਾ। ਸੋ ਜਿਹਦਾ ਮੇਲ ਕਰ ਲਓ। ਠੀਕ ਹੈ, ਓਕੇ, ਓਬਵੀਅਸਲੀ ਇਹ ਤੁਹਾਡੀ ਜਿਹੜੀ ਮੇਲ ਦੇ ਉੱਤੇ ਤੁਹਾਡਾ ਐਸਕਿਊਐਲ ਦਾ ਇਹਦਾ MT5 ਦਾ ਅਕਾਊਂਟ ਬਣਿਆ, ਉੱਥੇ ਤੁਹਾਨੂੰ ਇਹਦਾ ਅਲਰਟ ਆਉਣਾ ਹੈ। ਠੀਕ ਹੈ, ਨੋਟੀਫਿਕੇਸ਼ਨ ਆ, I think it will only work on mobile phone if I'm not wrong. Notification ਇੱਥੇ ਨਹੀਂ, ਇੱਥੇ ਕਿਉਂਕਿ ਮੇਰੇ ਨੋਟੀਫਿਕੇਸ਼ਨ ਬੰਦ ਕੀਤੇ ਹੋਏ ਆ ਮੈਂ, so possibly it won't show me the notification. Let me see. Yeah, because notification ਮੈਂ do not disturb on ਕੀਤਾ ਨਾ, so it won't show me. But let me see. ਨਾ ਨਹੀਂ ਆਉਂਦਾ ਨੋਟੀਫਿਕੇਸ਼ਨ। So probably the best is the sound. ਮੈਂ try ਵੀ ਨਹੀਂ ਕੀਤਾ different, ਪਰ sound definitely this is one I always keep it on ਹਮੇਸ਼ਾ। File I have no idea, no clue, file ਨਾ ਕਰੀ try ਕੀਤਾ। Mail definitely it will go on your email, ਜਿਹੜੀ email ਦੇ ਨਾਲ ਤੁਸੀਂ ਇਹ login ਕੀਤਾ ਹੋਇਆ user, not the trading account, ਪਰ ਆ ਜਿਹੜਾ ਹੁੰਦਾ ਆ ਮਾਰਕੀਟ। ਸੋ ਜਦੋਂ ਤੁਸੀਂ ਮਾਰਕੀਟ ਤੇ ਜਾਂਦੇ ਆ, let's see. MQL5 ਹੈ ਵੈਬਸਾਈਟ, mql5.com। ਸੋ ਜਦੋਂ ਤੁਸੀਂ ਇਹਦੇ ਤੇ ਜਾ ਕੇ ਰਜਿਸਟਰ ਕਰ ਲਓਗੇ, ਸੋ ਯੂ ਕੈਨ ਜਸਟ ਲੌਗ ਇਨ, ਤੇ ਉਹਦੇ ਨਾਲ ਫਿਰ ਤੁਸੀਂ ਆਪਣਾ ਸਾਰੇ ਅਲਰਟਸ ਵਗੈਰਾ ਲਾ ਸਕਦੇ ਆ। ਇਸ ਈਮੇਲ ਦੇ ਉੱਤੇ ਫਿਰ ਤੁਹਾਡੇ ਅਲਰਟਸ ਜਿਹੜੇ ਆ ਸਾਰੇ ਆਉਣਗੇ ਇੱਥੇ। ਠੀਕ ਹੈ,
anything else? ਸਾਰੇ ਕੁਛ everything is in here. So ਜਿੰਨੇ ਵੀ ਤੁਸੀਂ ਆਪਣੇ ਲਾਉਣੇ ਆ indicators, here we go, ਸਾਰੇ Bolinger bands, everything, sorry, indicators, there you go, trends, ਜਿਹੜਾ ਮਰਜੀ trend ਲਾਓ, oscillator, momentum, volumes, Bill Williams, ਬਹੁਤ ਕੁਛ ਆ ਇੱਥੇ, ਆ ਦੇਖੋ। Yeah. So you can just pick like ਜਦੋਂ ਮੰਨ ਲਓ ਆਪਾਂ moving averages ਆਪਾਂ ਕਰਨੀਆਂ, moving average, so ਆਪਾਂ moving average, insert indicators, trend, moving average. So moving average ਜਦੋਂ ਆਉਣੀ ਆ, so 200 ਦਿਨ ਦੀ ਆ ਇੱਕ ਲਾ ਲਓ, ਅਸੀਂ orange color ਰੱਖ ਲਿਆ 200 ਦਿਨ ਦੀ ਦਾ, ਠੀਕ ਹੈ, insert indicator, trend, moving average, change the color to green, yeah, ਬਣਾ ਲਓ 50 days ਕਰ ਲਓ ਇਹਨੂੰ, you know, there you go, and then go and insert indicator, trend, moving average, just do it 10 days or 20 days, ਤੁਸੀਂ ਜਿਹੜਾ ਮਰਜ਼ੀ ਕਰ ਸਕਦੇ ਹੋ। It all depends on how quick you want your decision making to affect it. Okay, so there you go. So 10 ਦਿਨ ਦਾ ਆ, 50 ਦਿਨ ਦਾ ਆ, 200 ਦਿਨ ਦਾ ਆ। So 50 ਦਿਨ ਦਾ ਤੇ 10 ਦਿਨ ਦਾ ਥੱਲੇ ਆ 200 ਦਿਨ ਦਾ। So that mean this is maybe opportunity for us buy ਨਾ ਕਗਾ ਦੇਖੋ ਇਥੋਂ। So when this 10 days going to overtake, so normally I use 20 days. So 20 days, ਜੇ ਮੈਂ ਇੱਥੇ ਕਹਤਾ 20 ਦਿਨ, there you go. So ਆ 20 ਦਿਨ ਦਾ ਬਣ ਗਿਆ। So ਜਦੋਂ 20 ਦਿਨ ਨੇ 50 ਦਿਨ ਨੂੰ ਟੇਕ ਓਵਰ ਕਰ ਲਿਆ, so normally it produces an opportunity for me to buy. Yeah. ਸੋ ਮੈਂ ਉਹਨੂੰ ਬਾਏ ਕਰ ਸਕਦਾ ਹਾਂ, ਪਰ ਇਟ ਆਲ ਡਿਪੈਂਡ ਔਨ ਕਿ ਇਹਦੀ ਮੂਵਮੈਂਟ ਕਿੱਧਰ ਨੂੰ ਜਾ ਰਹੀ ਹੈ, ਠੀਕ ਹੈ। ਸੋ ਉਹਦੇ ਲਈ ਮੈਨੂੰ ਮਲਟੀਪਲ ਕੈਂਡਲਸ ਚੈੱਕ ਕਰਨੀਆਂ ਪੈਣੀਆਂ, ਟਾਈਮ ਫਰੇਮ ਦੇਖਣਾ ਪੈਣਾ, ਵੇਟ ਕਰਨੀ ਪੈਣੀ ਆ, ਠੀਕ ਹੈ। ਸੋ ਐਵਰੀਥਿੰਗ ਇਜ਼ ਈਜ਼ੀ। ਸੋ ਗਾਇਜ਼, ਜਿਹਨੂੰ ਰੈਫਰੈਂਸ ਚਾਹੀਦਾ ਮੇਰੇ ਬ੍ਰੋਕਰ ਦਾ, ਸਿੰਪਲੀ ਗੋ ਔਨ ਮਾਈ ਵੈਬਸਾਈਟ ਢਾਂਡਾ ਦੀ ਗ੍ਰੇਟ, ਠੀਕ ਹੈ। So you just go in broker, you see jeda broker we sign up karna, just click on it and then it will just comes up there. Okay, so that's something I was not expecting, but we home page te jaake, because I think that link might need updating. So there you go, AAA, there's a vintage one here. So ਤੁਸੀਂ ਕਿਤੇ ਵੀ click ਕਰ ਲਓ ਇਹਦੇ ਤੇ, it will take you to the vintage site to sign up, ਠੀਕ ਹੈ। So you don't need any code or anything from me, it's just you can do, just click on it and then make sure to sign up karna there and then, because just we close karta is window no dwara jaan layi, you just need to go back on my website again, click on it before you register. Sorry guys, oh god, it's hard to name bloggers. You just go on their website, because bloggers, they keep changing. There's different bloggers, you can always change, check, ਸਾਰਾ ਕੁਝ ਤੁਸੀਂ ਦੇਖ ਸਕਦੇ ਹੋ always. So there's nothing to, you know, ਕੋਈ ਦਾ specific blogger ਨਹੀਂ ਹੈਗਾ ਜਿਹਨੂੰ ਮੈਂ read ਕਰਦਾ anymore, because ਇਹ change ਹੁੰਦੇ ਰਹਿੰਦੇ ਆ, they keep changing the ਆਪਣੇ outlets, ਕਦੀ daily FX ਦਾ analyst FX street ਤੇ ਚਲੇ ਗਿਆ, FX street ਦਾ ਕਦੀ investing.com ਤੇ ਚਲੇ ਗਿਆ, there's a lot of changes happen. I used to have favorite ones, but when I realized sometimes ਤੁਸੀਂ ਇੱਕ ਦੋ favorite ਬਣ ਜਾਂਦੇ, then you can't find them again. So then what I start doing is I just start concentrating on key, rather than reading one, always try to put a habit of reading 3-4 of them. ਜਦੋਂ ਅਸੀਂ 3-4 blog analyst ਨੂੰ read ਕਰਦੇ ਆ, it gives you that idea of you know ਕਿ ਕਿੱਥੇ ਮਤਲਬ ਕਿੱਧਰ ਨੂੰ ਜਾ ਰਿਹਾ ਉਹਦਾ ਲੈਵਲ ਦਾ, ਠੀਕ ਹੈ। So you can do ਆ ਦੇਖੋ ਇੱਥੇ ਵੀ ਆ, so when you go in a commons, ਇੱਥੇ ਵੀ ਸਾਰੇ ਹੁੰਦੇ ਆ ਬਣੇ ਹੋਏ different market experts, indicators,
ਤੁਸੀਂ ਦੇਖ ਸਕਦੇ ਆ ਕਿ ਹੋਰ ਵੀ ਚੀਜ਼ਾਂ different examples ਨੇ MACD let's see. That's just an example. It's not giving. Trend. ਸੋ ਤੁਸੀਂ ਇੱਥੋਂ ਵੀ ਕਲਿੱਕ ਕਰਕੇ ਚੇਂਜ ਕਰ ਸਕਦੇ ਆ ਆਪਣੇ ਸਾਰੇ ਠੀਕ ਹੈ envelopes अपने number set करो and that's it just Bolinger band there you go it just shows you ठीक है so I hope that's it from me guys any problem you guys know you can message me anytime as well they um I have no plan but I will see training I will see if I can do it next week next month I can repeat it as well but I'm going to upload this training on YouTube anyway as well so don't worry about waiting for next month or anything ठीक है so सारी recording YouTube पे हो जाएगी so won't be today maybe it will take a couple of days for me to edit the videos and just upload the ones needed one properly then we can take it from there okay guys so thank you for spending Sunday with me and I hope training ਤੁਹਾਡੀ help ਕਰੂਗੀ this is just a basic ਇਹ basic training ਸੀ ਜਿੰਨੀਆਂ ਵੀ ਮੈਂ basic ਚੀਜ਼ਾਂ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਪਤਾ ਹੋਵੇ ਜਿਨ੍ਹਾਂ ਨੇ ਟ੍ਰੇਡਿੰਗ ਸ਼ੁਰੂ ਕਰਨੀ ਆ ਜਾਂ ਜਿਨ੍ਹਾਂ ਨੇ ਨਵੇਂ ਆ ਟ੍ਰੇਡਿੰਗ ਜਾਂ ਜਿਨ੍ਹਾਂ ਨੂੰ ਪਤਾ ਨਹੀਂ ਟ੍ਰੇਡਿੰਗ ਹੁੰਦੀ ਕੀ ਆ ਇਹ ਵਾਸ ਦਿਸ ਟ੍ਰੇਨਿੰਗ ਵਾਸ ਫॉर ਦੋਸ ਪੀਪਲ ਤਾਂ ਕਿ ਉਹਨਾਂ ਦੀ ਹੈਲਪ ਹੋ ਸਕੇ ਉਹ ਅੰਡਰਸਟੈਂਡ ਕਰ ਸਕਣ ਮਾਰਕੀਟ ਨੂੰ ਸੋ ਦੇਰ ਇਜ਼ ਅ ਲੋਟ ਮੋਰ ਇਨ ਅ ਟ੍ਰੇਡਿੰਗ ਹੌਲੀ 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 ਤੁਸੀਂ ਹੋਰ ਵੀ ਲਰਨ ਕਰੋਗੇ ਆਪ ਕੀਪ ਅਪਲੋਡਿੰਗ ਵੀਡੀਓ ਸੋ ਟਰਾਈ ਕਰਿਆ ਕਰੋ ਮੇਰੀ YouTube ਵੀਡੀਓ ਜਦੋਂ ਅਪਲੋਡ ਹੁੰਦੀ ਆ ਵਾਚ ਇਟ and give me some ideas ਕੀ learn ਕਰਨਾ ਤੁਸੀਂ always send me message on Telegram ਤੇ ਮੈਨੂੰ Instagram ਤੇ ਵੀ ਮੈਸੇਜ ਕਰ ਸਕਦੇ ਆ ਤੁਸੀਂ tell me give me ideas I will make some more videos ਜਿੰਨਾ ਵੀ ਹੋ ਸਕਦਾ I'm not a perfect one I have my own flaws ਪਰ ਹਲੇ ਤੱਕ ਜਿੰਨੀ ਵੀ ਮੇਰੀ success ਰਹੀ ਹੈ trading ਦੇ ਵਿੱਚ it's not by luck I do work hard do know what I'm doing every day so all I'm trying to do is pass it on to you this new generation of traders ਜਿਨ੍ਹਾਂ ਕੋਲ ਪੇਸ਼ੈਂਸ ਹੈ ਨਹੀਂਗਾ ਆਲਵੇਜ਼ ਸੇ ਨਵੀਂ ਜਿਹੜੀ ਪਨੀਰੀ ਆ ਜਨਰੇਸ਼ਨ ਟ੍ਰੇਡਿੰਗ ਦੀ ਆ ਉਹਨਾਂ ਕੋਲ ਪੇਸ਼ੈਂਸ ਹੈ ਨਹੀਂ ਦਿਸ ਇਜ਼ ਵਾਟ ਯੂ ਗਾਇਜ਼ ਨੀਡ ਟੂ ਲਰਨ ਮੋਰ ਪੇਸ਼ੈਂਸ ਕੰਸਿਸਟੈਂਸੀ ਡਿਸਪਲਿਨ ਇਹ ਚੀਜ਼ਾਂ ਸਾਡੀ ਨਵੀਂ ਜਨਰੇਸ਼ਨ ਦੇ ਵਿੱਚ ਬਿਲਕੁਲ ਨਹੀਂ ਆ ਰਹੀਆਂ ਸੋ ਗਾਇਜ਼ improve your mindsets ਵਧੀਆ ਬਣੋ and this is the only way you're going to grow you have to have patience you have to be consistent and you have to have a discipline ਇਹਨਾਂ ਤੋਂ ਬਿਨਾ ਤੁਸੀਂ ਕਦੀ ਵੀ ਲਾਈਫ ਦੇ ਵਿੱਚ ਗਰੋ ਨਹੀਂ ਕਰਦੇ ਚਾਹੇ ਕੋਈ ਵੀ ਪ੍ਰੋਫੈਸ਼ਨ ਆ ਠੀਕ ਹੈ ਸੋ always send me question fire away tell me if you want and learn about anything and I can make a video and upload it for you guys okay and thank you everyone for sticking around today and I hope I will see you guys soon in the groups thank you take care guys take care no worries, guys. Anytime. I'm always available. Anytime you guys need any help, just give me a shout. Okay? Okay, guys. Have a lovely Sunday, and I'll see you all tomorrow in the group. Take care, Ji.